उम्मीद कि फतेहवीर सिंह ठीक होण और जल्द बाहर आउण। बने रहो ओपन पंजाबी चैनल दे नाल। तुसीं देख रहे हो ओपन पंजाबी चैनल। तुहानूं इस रैस्क्यू ऑपरेशन दीयां तस्वीरां सब तो पहलां सब तो तेज़ ਕਮੈਂਟਾਂ ਦੇ ਵਿੱਚ ਫਤਿਹਵੀਰ ਸਿੰਘ ਨੂੰ ਦੁਆਵਾਂ ਕਿ ਫਤਿਹਵੀਰ ਸਿੰਘ ਜਲਦ ਬਾਹਰ ਆਉਣ। ਫਤਿਹਵੀਰ ਸਿੰਘ ਲਈ ਹੈਪੀ ਬਰਥਡੇ ਦੇ ਕਮੈਂਟ ਆ ਰਹੇ ਨੇ। ਫਤਿਹਵੀਰ ਸਿੰਘ ਲਈ ਪ੍ਰੇਅਰ ਕੀਤੀ ਜਾ ਰਹੀ ਹੈ। ਕਮੈਂਟਾਂ ਦੇ ਵਿੱਚ ਫਤਿਹਵੀਰ ਸਿੰਘ ਨੂੰ ਹੈਪੀ ਬਰਥਡੇ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਫਤਿਹਵੀਰ ਸਿੰਘ ਦੀ ਇਸ ਰੈਸਕਿਊ ਆਪਰੇਸ਼ਨ ਨੂੰ ਬਹੁਤ ਹੀ ਦੇਰ ਹੋ ਚੁੱਕੀ ਹੈ। 5 ਦਿਨ ਦਾ ਸਮਾਂ ਬਹੁਤ ਲੰਬਾ ਸਮਾਂ 1-2 ਸਾਲ ਦੇ ਬੱਚੇ ਲਈ, ਔਰ ਸਿਰਫ ਆਕਸੀਜਨ ਦੇ ਸਹਾਰੇ। ਫਤਿਹਵੀਰ ਸਿੰਘ ਡੀਹਾਈਡਰੇਸ਼ਨ ਦੇ ਨਾਲ ਜੂਝ ਰਿਹਾ ਹੋਣਾ। ਪਹਿਲਾਂ ਡਾਕਟਰਾਂ ਦਾ ਕਹਿਣਾ ਸੀ ਕਿ 48 ਆਵਰਸ ਤੱਕ ਬਿਨਾਂ ਖਾਧੇ ਪੀਤੇ ਬੱਚਾ ਰਹਿ ਸਕਦਾ, ਪਰ ਉਸ ਤੋਂ ਬਾਅਦ ਜਦੋਂ 48 ਆਵਰਸ ਦਾ ਸਮਾਂ ਨਿਕਲ ਚੁੱਕਾ, ਉਸ ਤੋਂ ਬਾਅਦ ਡਾਕਟਰਾਂ ਦਾ ਇਹ ਕਹਿਣਾ ਸੀ ਕਿ 76 ਘੰਟੇ ਦਾ ਸਮਾਂ ਅਤੇ ਲਗਭਗ ਹੁਣ 85 ਘੰਟੇ ਬੀਤ ਚੁੱਕੇ ਨੇ। ਪ੍ਰਸ਼ਾਸਨ ਦੀ ਢਿੱਲੀ ਕਾਰਵਾਈ, ਜਿਸ ਦੇ ਚੱਲਦੇ ਹੋਏ ਫਤਿਹਵੀਰ ਸਿੰਘ 5 ਦਿਨ ਤੋਂ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ। ਲੋਕਾਂ ਵੱਲੋਂ ਲਗਾਤਾਰ ਦੁਆਵਾਂ ਕਿ ਫਤਿਹਵੀਰ ਸਿੰਘ ਸਹੀ ਸਲਾਮਤ ਬਾਹਰ ਆਉਣ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸੁਨਾਮ ਤੋਂ। ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਅੱਜ ਫਤਿਹਵੀਰ ਸਿੰਘ ਦਾ ਜਨਮ ਦਿਨ, ਅਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਫਤਿਹਵੀਰ ਸਿੰਘ ਆਪਣੇ ਜਨਮ ਦਿਨ 'ਤੇ ਬਿਲਕੁਲ ਸਹੀ ਸਲਾਮਤ ਬਾਹਰ ਆਉਣ, ਤਾਂ ਕਿ ਉਹਨਾਂ ਦਾ ਇੱਕ ਨਵਾਂ ਜਨਮ ਹੋ ਸਕੇ।
ਰੈਸਕਿਊ ਆਪਰੇਸ਼ਨ ਆਖਰੀ ਪੜਾਅ ਤੇ ਆਖਰੀ ਪਲਾਂ ਤੇ ਉਮੀਦ ਕਿ ਫਤਿਹਵੀਰ ਸਿੰਘ ਬਹੁਤ ਹੀ ਜਲਦ ਬਾਹਰ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ, ਕਿਉਂਕਿ 3-4 ਹਜ਼ਾਰ ਲੋਕਾਂ ਦਾ ਇਕੱਠ, ਔਰ ਇੰਨੇ ਇਕੱਠ ਨੂੰ ਕਾਬੂ ਕਰਨ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਕਿਸੇ ਤਰ੍ਹਾਂ ਦਾ ਕੋਈ ਇੱਥੇ ਹੁੱਲੜਬਾਜ਼ੀ ਨਾ ਹੋਵੇ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਵਿਰੋਧ ਦੇ ਵਿੱਚ ਜਾਂ ਫਿਰ ਪਬਲਿਕ ਕਿਸ ਤਰ੍ਹਾਂ ਦਾ ਰਿਐਕਸ਼ਨ ਲਵੇ, ਕਿਉਂਕਿ ਪਰੇਸ਼ਾਨ ਨੇ ਪਬਲਿਕ ਇਸ ਵੇਲੇ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਸਮਾਂ ਲਿਆ। ਪਹਿਲਾਂ ਪ੍ਰਸ਼ਾਸਨ ਸੁੱਤਾ ਰਿਹਾ, ਉਸ ਤੋਂ ਬਾਅਦ ਮੀਡੀਆ ਦੇ ਵਿੱਚ ਖਬਰਾਂ ਆਉਣ ਤੋਂ ਬਾਅਦ ਪ੍ਰਸ਼ਾਸਨ ਦੀ ਨੀਂਦ ਖੁੱਲ੍ਹੀ ਔਰ ਇਸ ਆਪਰੇਸ਼ਨ ਦੇ ਲਈ ਟੀਮ ਪਹੁੰਚੀ। ਔਰ ਹਾਲੇ ਤੱਕ ਵੀ ਵੱਡੇ ਉੱਚ ਅਧਿਕਾਰੀਆਂ ਦਾ ਕੋਈ ਇਸ 'ਤੇ ਪ੍ਰਤੀਕਿਰਿਆ ਨਹੀਂ ਆਈ, ਕੋਈ ਫਤਿਹਵੀਰ ਸਿੰਘ ਦੇ ਲਈ ਦੁਆ ਸਲਾਮ ਨਹੀਂ ਆਈ। ਔਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਪੂਰਾ ਪੰਜਾਬ ਦੁਆਵਾਂ ਕਰ ਰਿਹਾ ਔਰ ਰਸੂਖਦਾਰ ਜੋ ਵੱਡੇ ਨੇਤਾ ਨੇ ਉਹਨਾਂ ਦਾ ਇਸ 'ਤੇ ਕੋਈ ਬਿਆਨ ਵੀ ਨਹੀਂ ਆਉਂਦਾ। ਬੜੀ ਸ਼ਰਮ ਵਾਲੀ ਗੱਲ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਫਤਿਹਵੀਰ ਸਿੰਘ ਰੈਸਕਿਊ ਆਪਰੇਸ਼ਨ। ਦਿਨ ਦੀ ਸ਼ੁਰੂਆਤ ਹੁੰਦੇ ਸਾਰ ਹੀ ਲੋਕਾਂ ਦਾ ਇਕੱਠ ਹੋਣਾ ਸ਼ੁਰੂ, ਔਰ ਸਵੇਰ ਤੋਂ ਹੀ ਭਾਰੀ ਇਕੱਠ ਨਜ਼ਰ ਆ ਰਿਹਾ, ਜਿਸ ਦੇ ਵਿੱਚ ਸਥਾਨੀ ਲੋਕਾਂ ਵੱਲੋਂ ਬਹੁਤ ਵੱਡਾ ਵਿਰੋਧ ਕੀਤਾ ਜਾ ਰਿਹਾ ਕਿ 5 ਦਿਨ ਤੋਂ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਫਤਿਹਵੀਰ ਸਿੰਘ, ਜਿਸ ਨੂੰ ਪੂਰੇ ਦਾ ਪੂਰਾ ਜ਼ਿੰਮੇਵਾਰ ਠਹਿਰਾਇਆ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਬਹੁਤ ਹੀ ਢਿੱਲੀ ਕਾਰਵਾਈ ਕੀਤੀ।
ਫਤਿਹਵੀਰ ਸਿੰਘ ਅੱਜ ਫਤਿਹਵੀਰ ਸਿੰਘ ਦਾ ਜਨਮ ਦਿਨ ਤੇ ਪ੍ਰਮਾਤਮਾ ਕਰੇ ਫਤਿਹਵੀਰ ਸਿੰਘ ਬਹੁਤ ਹੀ ਜਲਦ ਬਾਹਰ ਆਉਣ। ਸਾਡੇ ਵੱਲੋਂ ਇਹ ਪ੍ਰਮਾਤਮਾ ਅੱਗੇ ਦੁਆ। ਰੈਸਕਿਊ ਆਪਰੇਸ਼ਨ ਆਖਰੀ ਪਲਾਂ ਤੇ। ਉਮੀਦ ਕਿ ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆਉਣਗੇ ਸਹੀ ਸਲਾਮਤ। ਕਮੈਂਟਾਂ 'ਚ ਦੁਆਵਾਂ ਦਿੱਤੀਆਂ ਜਾ ਰਹੀਆਂ ਨੇ ਅਤੇ ਬਾਕੀ ਜੋ ਵਿਊਵਰ ਨੇ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਫਤਿਹਵੀਰ ਸਿੰਘ ਨੂੰ ਕਮੈਂਟਾਂ ਦੇ ਵਿੱਚ ਦੁਆਵਾਂ ਜ਼ਰੂਰ ਦੇਣ ਕਿ ਫਤਿਹਵੀਰ ਸਿੰਘ ਬਿਲਕੁਲ ਸੁਰੱਖਿਅਤ ਬਾਹਰ ਆਉਣ। ਤੁਸੀਂ ਦੇਖ ਰਹੇ ਹੋ ਫਤਿਹਵੀਰ ਸਿੰਘ ਰੈਸਕਿਊ ਆਪਰੇਸ਼ਨ ਓਪਨ ਪੰਜਾਬੀ ਚੈਨਲ 'ਤੇ ਔਰ ਓਪਨ ਪੰਜਾਬੀ ਚੈਨਲ ਤੁਹਾਨੂੰ ਨਿਰੰਤਰ ਜਦੋਂ ਤੱਕ ਇਹ ਰੈਸਕਿਊ ਆਪਰੇਸ਼ਨ ਚੱਲੇਗਾ ਉਸ ਦੀਆਂ ਤਸਵੀਰਾਂ ਦਿਖਾਉਂਦਾ ਰਹੇਗਾ ਲਾਈਵ। ਦਰਸ਼ਕਾਂ ਨੂੰ ਬੇਨਤੀ ਕਿ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਸਭ ਤੋਂ ਤੇਜ਼ ਤਸਵੀਰਾਂ ਜੋ ਓਪਨ ਪੰਜਾਬੀ 'ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। NDRF ਦੀ ਟੀਮ ਆਪਣੀ ਕੈਪੇਬਿਲਿਟੀ ਦੇ ਹਿਸਾਬ ਦੇ ਨਾਲ ਬਹੁਤ ਹੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ। ਲਗਾਤਾਰ ਕੰਟੀਨਿਊ NDRF ਦੀ ਟੀਮ ਲੱਗੀ ਹੋਈ ਹੈ। ਇਸ ਆਪਰੇਸ਼ਨ ਨੂੰ ਸਕਸੈਸ ਕਰਨ ਦੇ ਲਈ NDRF ਟੀਮ ਲਗਾਤਾਰ ਵਰਕ ਕਰ ਰਹੀ ਹੈ। ਰੈਸਕਿਊ ਆਪਰੇਸ਼ਨ ਦੇ ਵਿੱਚ ਹਲਚਲ ਜਾਰੀ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਫਤਿਹਵੀਰ ਸਿੰਘ ਬਹੁਤ ਹੀ ਜਲਦ ਬਾਹਰ ਆਉਣਗੇ। ਪਿਛਲੇ 5 ਦਿਨਾਂ ਤੋਂ ਫਤਿਹਵੀਰ ਸਿੰਘ ਸਿਰਫ ਆਕਸੀਜਨ ਦੇ ਸਹਾਰੇ
ਕਮੈਂਟਾਂ 'ਚ ਫਤਿਹਵੀਰ ਸਿੰਘ ਨੂੰ ਲਗਾਤਾਰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਜਨਮ ਦਿਨ ਦੀਆਂ, ਔਰ ਅਸੀਂ ਵੀ ਇਹ ਦੁਆ ਕਰਦੇ ਹਾਂ ਕਿ ਫਤਿਹਵੀਰ ਸਿੰਘ ਬਿਲਕੁਲ ਸਹੀ ਸਲਾਮਤ ਬਾਹਰ ਆਉਣ। ਦੋ ਸਾਲ ਦਾ ਬੱਚਾ ਜੋ ਪਿਛਲੇ 5 ਦਿਨਾਂ ਤੋਂ ਇਸ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ, ਸਿਰਫ ਆਕਸੀਜਨ ਦੇ ਸਹਾਰੇ, ਕਿਸੇ ਤਰ੍ਹਾਂ ਦਾ ਕੁਝ ਵੀ ਖਾਣ ਪੀਣ ਦੇ ਲਈ ਕਿਸੇ ਵੀ ਤਰ੍ਹਾਂ ਦਾ ਲਿਕੁਇਡ ਪਦਾਰਥ ਜਾਂ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਖਾਣ ਪੀਣ ਨੂੰ ਨਹੀਂ ਮਿਲਿਆ ਫਤਿਹਵੀਰ ਸਿੰਘ ਨੂੰ। ਸਿਰਫ ਆਕਸੀਜਨ ਦੇ ਸਹਾਰੇ ਫਤਿਹਵੀਰ ਸਿੰਘ ਸਮਾਂ ਬੀਤਣ ਦੇ ਨਾਲ ਨਾਲ ਜੋ ਆਸ ਹੈ, ਜੋ ਉਮੀਦ ਹੈ, ਉਹ ਵੀ ਕਿਤੇ ਨਾ ਕਿਤੇ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਪਰ ਅਸੀਂ ਇਹੀ ਦੁਆ ਕਰਦੇ ਹਾਂ ਕਿ ਫਤਿਹਵੀਰ ਸਿੰਘ ਬਿਲਕੁਲ ਤੰਦਰੁਸਤ ਬਾਹਰ ਆਉਣ। ਜੋ ਓਪਨ ਪੰਜਾਬੀ ਚੈਨਲ ਦੇ ਨਾਲ ਹੁਣੇ ਦਰਸ਼ਕ ਜੁੜੇ ਨੇ, ਉਹਨਾਂ ਨੂੰ ਦੱਸਦੇ ਹਾਂ ਕਿ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਫਤਿਹਵੀਰ ਸਿੰਘ ਰੈਸਕਿਊ ਆਪਰੇਸ਼ਨ। ਜੋ ਲੋਕਲ ਮਿਨਿਸਟਰ ਨੇ ਉਹਨਾਂ ਵੱਲੋਂ ਵਿਜ਼ਿਟ ਕੀਤੀ ਜਾ ਰਹੀ ਹੈ, ਪਰ ਕਿਸੇ ਵੱਡੇ ਮਿਨਿਸਟਰ ਦਾ ਹਾਲੇ ਤੱਕ ਇੱਥੇ ਕੋਈ ਵੀ ਨਹੀਂ ਪੈਰ ਪਿਆ, ਕਹਿ ਲਓ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਅਧਿਕਾਰੀ ਇੱਥੇ ਹਾਲੇ ਤੱਕ ਨਹੀਂ ਪਹੁੰਚਿਆ। ਤੇ ਵਜਿੰਦਰ ਸਿੰਗਲਾ ਜੀ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ ਦੇਖਦੇ ਹਾਂ ਜੀ। 120 ਫੁੱਟ ਤੇ ਥੱਲੇ ਜਿਸ ਤਰੀਕੇ ਦਾ ਸੋਇਲ ਸੀਗਾ, ਥੱਲੇ ਜਿਸ ਤਰੀਕੇ ਦੀ ਮਿੱਟੀ ਸੀ, ਇਹ ਕੰਮ ਮੈਨੂਅਲ ਹੀ ਹੋ ਸਕਦਾ ਸੀ। ਇਸ ਕਰਕੇ ਇਸ ਨੂੰ ਮੈਨੂਅਲੀ ਕੀਤਾ ਗਿਆ ਹੈ, ਕਿਉਂਕਿ ਸਭ ਤੋਂ ਪਹਿਲੇ ਦਿਨ ਤੋਂ ਇੱਕੋ ਹੀ ਟਾਰਗੇਟ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਬੱਚੇ ਦੀ ਜਾਨ ਨੂੰ ਬਚਾ ਸਕੀਏ। ਕੀ ਤੁਸੀਂ ਸੰਤੁਸ਼ਟ ਹੋ ਇਸ ਤਰ੍ਹਾਂ ਦੀ ਜਿਹੜਾ ਮੈਨੂਅਲੀ ਕੰਮ ਕੀਤਾ ਗਿਆ? ਨਹੀਂ, ਬਿਲਕੁਲ ਵੀ, ਜਦ ਕੋਈ ਹੋਰ ਆਪਸ਼ਨ ਹੀ ਨਹੀਂ ਹੈ। ਸੰਤੁਸ਼ਟੀ ਦੀ ਗੱਲ ਤਾਂ ਤਦੋਂ ਆਉਂਦੀ ਹੈ ਜੇ ਅਸੀਂ ਆਪਣੇ ਵੱਲੋਂ ਕਿਸੇ ਚੀਜ਼ ਨੂੰ ਅਵੇਲੇਬਿਲਿਟੀ ਹੋ, ਮਤਲਬ ਕੋਈ ਚੀਜ਼ ਦੇ ਕੰਮ ਹੋ ਸਕਦਾ ਸੀ, ਅਸੀਂ ਉਹਨੂੰ ਅਵੇਲੇਬਲ ਨਾ ਕਰਾ ਸਕੇ ਹੋਈਏ। ਇਹ ਪ੍ਰੋਜੈਕਟ, ਇਸ ਪੂਰੇ ਜਿਹੜਾ ਇਹ ਐਪੀਸੋਡ ਚੱਲਿਆ ਹੈ, ਇਸ ਦੇ ਵਿੱਚ ਮੈਨੂਅਲ ਕੰਮ ਕਰਨ ਦੇ ਨਾਲ ਹੀ ਅਸੀਂ ਬੱਚੇ ਨੂੰ ਰਿਟਰੀਵ ਕਰ ਸਕਦੇ। ਦੇयर ਇਜ਼ ਨੋ ਮਸ਼ੀਨਰੀ ਅਵੇਲੇਬਲ ਜਿਹਦੇ ਨਾਲ ਇਹਨੂੰ ਮਸ਼ੀਨ ਨਾਲ ਕੀਤਾ ਜਾ ਸਕਦਾ ਸੀ। ਸਿੰਗਲਾ ਸਾਹਿਬ, ਇਸ ਸਮੇਂ ਜਿਹੜਾ ਬੱਚਾ ਹੈ ਉਹ ਰੈਸਕਿਊ ਟੀਮ ਦੇ ਹੱਥ ਵਿੱਚ ਆ ਚੁੱਕਿਆ ਹੈ ਜਾਂ ਹਜੇ ਵੀ ਉਹ ਆਪਣੇ ਬੋਰ ਦੇ ਵਿੱਚ ਹੀ ਹੈ? ਨਹੀਂ, ਦੇਖੋ, ਜਿੱਥੇ ਤੱਕ ਉਹ ਆਪਣੇ ਬੋਰ ਦੇ ਵਿੱਚ ਹੈ, ਪਰ ਲੇਕਿਨ ਉਹਨੂੰ ਕਟਿੰਗ ਹੋ ਚੁੱਕੀ ਹੈ ਤੇ ਆਈ ਥਿੰਕ ਇਟਸ ਅ ਮੈਟਰ ਆਫ ਟਾਈਮ। ਕਿਸ ਤਰ੍ਹਾਂ ਦੀ ਲੱਗ ਰਹੀ ਹੈ? ਕੁਝ ਸਾਹ, ਕੁਝ ਧੜਕਨ, ਕੁਝ ਇਦਾਂ ਦਾ ਨਹੀਂ, ਇਸ ਤਰ੍ਹਾਂ ਨਹੀਂ। ਦੇਖੋ, ਆਈ ਵਿਲ ਨਾਟ ਬੀ ਏਬਲ ਟੂ ਕਮੈਂਟ ਔਨ ਦੈਟ। ਇੱਕ ਵਾਰ ਜਦ ਬੱਚਾ ਬਾਹਰ ਆਊਗਾ, ਉਹ ਡਾਕਟਰਸ ਹੀ ਕਮੈਂਟ ਕਰ ਸਕਦੇ हैं, ਮੈਂ ਨਹੀਂ ਕਰ ਸਕਦਾ ਉਸ ਦੇ ਉੱਪਰ ਕਮੈਂਟ। ਸਿਰਫ ਇੰਨੀ ਗੱਲ ਹੈ, ਟਾਰਗੇਟ ਸਿਰਫ ਇਹ ਸੀਗਾ ਕਿ ਆਪਾਂ ਸਾਰੇ ਇਹ 120 ਫੁੱਟ ਦੀ ਡੈਪਥ ਤੋਂ ਸਾਰਿਆਂ ਨੇ ਮਿਲ ਕੇ ਇਸ ਬੱਚੇ ਨੂੰ ਆਪਾਂ ਕੱਢਣ ਦਾ ਜੋ ਪ੍ਰਯਾਸ ਪਿਛਲੇ 3-4 ਦਿਨਾਂ ਤੋਂ ਚੱਲ ਰਿਹਾ ਸੀ, ਉਸ ਨੂੰ ਲਗਾਤਾਰ ਡੇ ਐਂਡ ਨਾਈਟ ਕਰਕੇ ਸਭ ਨੇ ਮਿਲ ਕੇ ਕੀਤਾ। ਇਹ ਸਭ ਤੋਂ ਵੱਡੀ, ਔਰ ਹੁਣ ਸਾਰਿਆਂ ਨੂੰ ਮਿਲ ਕੇ ਮੈਂ ਇਹੀ ਕਹਿਣਾ ਚਾਹੁੰਦਾ, ਲੈਟਸ ਆਲ ਪ੍ਰੇ ਕਿ ਆਪਾਂ ਬੱਚੇ ਨੂੰ ਰਿਟਰੀਵ ਕਰ ਸਕੀਏ ਔਰ ਅਲਾਈਵ ਕਰ ਸਕੀਏ। ਇਸ ਤੋਂ ਬਾਅਦ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਜਾਇਆ ਜਾਏਗਾ ਟ੍ਰੀਟਮੈਂਟ? ਆਈ ਥਿੰਕ ਦੈਟ ਸਿਵਲ ਸਰਜਨ ਵਿਲ ਟੇਕ ਅ ਕਾਲ। ਸਿਵਲ ਸਰਜਨ ਸਾਹਿਬ ਉਸ ਦੇ ਉੱਪਰ ਫੈਸਲਾ ਕਰਨਗੇ। ਜਿਹੜੀ ਮੈਡੀਕਲ ਡਾਕਟਰਸ ਦੀ ਟੀਮ ਡੀਐਮਸੀ ਤੋਂ ਹੈ ਜਾਂ ਸਿਵਲ ਸਰਜਨ ਸਾਹਿਬ ਦੀ ਪੂਰੀ ਟੀਮ ਉਰੇ ਸਟੇਸ਼ਨਡ ਹੈ, ਉਹ ਫੈਸਲਾ ਕਰਨਗੇ ਬੱਚੇ ਦੇ ਆਉਣ ਤੋਂ ਬਾਅਦ, ਕਿਉਂਕਿ ਵੀ ਆਲਰੇਡੀ ਹੈਵ ਐਂਬੂਲੈਂਸ ਜਿਹੜੀ ਕਿ ਫੁੱਲੀ ਇਕੁਇਪਡ ਹੈ। ਉਹ ਐਂਬੂਲੈਂਸ ਆਲਰੇਡੀ ਤਿਆਰ ਖੜੀ ਹੈ ਤੇ ਬੱਚੇ ਦੇ ਰਿਟਰੀਵ ਕਰਨ ਤੋਂ ਬਾਅਦ ਇਹ ਡਾਕਟਰਸ ਦੀ ਟੀਮ ਫੈਸਲਾ ਕਰੂ। ਇਸ ਤਰ੍ਹਾਂ ਦੀ ਘਟਨਾ ਪਹਿਲੀ ਵਾਰ ਨਹੀਂ ਘਟੀ ਹੈ, ਪਹਿਲਾਂ ਵੀ ਕਈ ਵਾਰ ਘਟ ਚੁੱਕੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਕੋਈ ਸਖਤ ਕਦਮ ਨਹੀਂ ਚੁੱਕਣਾ ਚਾਹੀਦਾ ਸੀ ਇਸ ਤੇ? ਜਿੱਥੇ ਤੱਕ ਸਰਕਾਰਾਂ ਦੀ ਗੱਲ ਹੈ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਬੋਰ ਹੈ 1984 ਚ ਲੱਗਿਆ ਸੀ ਤੇ ਜਿਹਨਾਂ ਦੇ ਪਰਿਵਾਰ ਦਾ ਬੱਚਾ ਫਸਿਆ ਉਹਨਾਂ ਦੇ ਘਰ 'ਚ ਬੋਰ ਲੱਗਿਆ ਹੋਇਆ ਸੀ ਔਰ 1991 'ਚ ਬੰਦ ਹੋ ਗਿਆ ਸੀ। ਸੋ 1991 ਦਾ ਬੰਦ ਹੋਇਆ ਬੋਰ 2019 ਤੱਕ ਇਸੇ ਤਰੀਕੇ ਨਾਲ ਉਸ ਪਰਿਵਾਰ ਦੇ ਆਪਣੇ ਘਰ ਦੇ ਮੂਹਰੇ ਸੀ। ਤੋ ਜਿੱਥੇ ਤੱਕ ਸਰਕਾਰ ਦੀ ਗੱਲ ਹੈ, ਅੱਜ ਇਸ ਗੱਲ ਦੇ ਉੱਪਰ ਕੋਈ ਗੱਲ ਕਹਿਣਾ ਸਹੀ ਨਹੀਂ, ਪਰ ਲੇਕਿਨ ਜਿੱਥੇ ਤੱਕ ਸਰਕਾਰ ਦੀ ਗੱਲ ਹੈ, ਜੋ ਕੰਮ ਇਸ ਬੱਚੇ ਨੂੰ ਰੈਸਕਿਊ ਕਰਨ ਵਾਸਤੇ ਜ਼ਿੰਮੇਵਾਰੀ ਨਾਲ ਹੋ ਸਕਦਾ ਸੀ, ਪਹਿਲੇ ਦਿਨ ਤੋਂ ਔਰ ਪਹਿਲੇ ਘੰਟੇ ਤੋਂ ਔਰ ਪਹਿਲੇ ਮਿੰਟ ਤੋਂ ਉਸ ਗੱਲ ਦੇ ਉੱਪਰ ਪੈਰਵਾਈ ਕੀਤੀ ਗਈ ਹੈ। ਥੈਂਕ ਯੂ ਜੀ, ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸੀ ਕੈਬਨਿਟ ਮਿਨਿਸਟਰ ਇਹ ਸੀ ਕੈਬਨਿਟ ਮਿਨਿਸਟਰ
ਤੁਸੀਂ ਹੁਣੇ ਹੀ ਕੈਬਨਿਟ ਮਿਨਿਸਟਰ ਦਾ ਤਾਜ਼ਾ ਬਿਆਨ ਸੁਣਿਆ ਕਿ ਉਹਨਾਂ ਦਾ ਇਹਨਾਂ ਦੇ ਬਾਰੇ ਕੀ ਕਹਿਣਾ ਸੀ। ਕਿਤੇ ਨਾ ਕਿਤੇ ਉਹ ਵੀ ਅਸੰਤੁਸ਼ਟ ਨਜ਼ਰ ਆਏ ਪ੍ਰਸ਼ਾਸਨ ਦੀ ਕਾਰਵਾਈ ਤੋਂ। ਫਿਲਹਾਲ ਉਹਨਾਂ ਨੇ ਦੱਸਿਆ ਕਿ ਮੈਨੂਅਲੀ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਉਹਨਾਂ ਨੇ ਇਸ ਚੀਜ਼ ਦਾ ਵੀ ਖੁਲਾਸਾ ਕੀਤਾ ਕਿ ਸ਼ਾਇਦ ਹਸਪੀਟਲ ਕਿਹੜਾ ਚੂਜ਼ ਕੀਤਾ ਜਾਵੇ, DMC ਜਾਂ ਫਿਰ PGI। ਉਹਨਾਂ ਨੇ ਦੱਸਿਆ ਕਿ ਇਹ ਤਾਂ ਡਾਕਟਰ ਡਿਸਾਈਡ ਕਰਨਗੇ ਕਿ ਬੱਚੇ ਨੂੰ PGI ਹਸਪੀਟਲ ਲੈ ਕੇ ਜਾਣਾ ਜਾਂ ਫਿਰ DMC। ਵਜਿੰਦਰ ਸਿੰਗਲਾ ਕੈਬਨਿਟ ਮਿਨਿਸਟਰ ਇਸ ਦਾ ਜਾਇਜ਼ਾ ਲੈਣ ਪਹੁੰਚੇ ਨੇ ਤੇ ਤੁਸੀਂ ਹੁਣੇ ਹੀ ਉਹਨਾਂ ਦਾ ਬਿਆਨ ਸੁਣਿਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਕੈਬਨਿਟ ਮਿਨਿਸਟਰ ਆਏ ਸੀ, ਉਹ ਬਿਆਨ ਲੈ ਰਹੇ ਸੀ। ਉਹ ਜਾਣ ਕੇ ਵੀ ਇਹ ਕਰਨਾ ਵੀ ਪੰਜਾਬ ਵੀ ਉਹਨੂੰ ਕਹੋ ਕਹਿੰਦੇ ਭਾਈ 15 ਮਿੰਟ ਤੋਂ ਥੱਲੇ ਰਹਿ ਨਹੀਂ ਸਕਦਾ, ਉਹ ਇੱਕ ਸੀਜ਼ਨ ਘੱਟ ਹੈ ਵੀ ਮਸਤ ਵੀ ਬਣਦਾ। ਉਹ ਕਹਿੰਦੇ ਇਹਨੂੰ ਵੜ ਦੁਆਰੇ, ਕਹਿੰਦੇ ਨੇ ਵਾਰ ਜਾਇਆ ਉਹਨੇ ਜਦੋਂ ਇੰਜਨੀ ਕੰਮ ਕਰਨ ਜਾਂਦਾ ਵੜ ਕੇ ਭਾਂਦੇ ਉਹ ਸਮਝਾਇਆ ਉਹ ਮਹਾ ਕੱਲੇ ਇੱਕ ਦਾ ਕੰਮ ਨਹੀਂ ਸੀ, ਨਾਮ ਆ ਕੰਮ ਕੰਮ ਤਾਂ ਸਾਰੀ ਵੀ ਐ ਮਾਨਤਾ ਦਾ ਕੰਮ ਰਿਹਾ ਹੁਣ ਇਹ ਸਾਡੇ ਹੋ ਰਿਹਾ ਉਹ ਵੀ ਕਹੋਗੇ ਵੀ ਆਹ ਕੰਮ ਆ ਹੈਲੋ ਹੁਣੇ ਪੁਲਿਸ ਉੱਚ ਅਧਿਕਾਰੀ ਵੀ ਪਹੁੰਚੇ ਨੇ ਇਸ ਮੌਕੇ ਦਾ ਜਾਇਜ਼ਾ ਲੈਣ। ਜਦੋਂ ਦਾ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ, ਵਜਿੰਦਰ ਸਿੰਗਲਾ ਪੰਜਾਬ ਦੇ ਇਕਲੌਤੇ ਕੈਬਨਿਟ ਮਿਨਿਸਟਰ ਹੈ ਜਿਹੜੇ ਕਿ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਨੇ। ਰਾਤ ਤਸਵੀਰਾਂ ਦਿਖਾਈਆਂ ਜਿਸ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ ਵਜਿੰਦਰ ਸਿੰਗਲਾ। ਸਿੰਗਲਾ ਜੀ ਕਿਹੋ ਜਿਹੇ ਹਾਲਾਤ ਨੇ, ਕੀ ਦੇਖਿਆ ਜਾ ਰਿਹਾ, ਕਦੋਂ ਤੱਕ ਮਾਸੂਮ ਬੱਚਾ ਤੇ ਸਰਕਾਰ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਆ ਮੈਡੀਕਲ ਫੈਸਿਲਿਟੀਜ਼ ਨੂੰ ਲੈ ਕੇ? ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਉਮੀਦ ਕਿ ਬਹੁਤ ਹੀ ਜਲਦ ਬਾਹਰ ਆ ਰਹੇ ਨੇ ਫਤਿਹਵੀਰ ਸਿੰਘ। ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ, ਤੁਹਾਨੂੰ ਲਾਈਵ ਤਸਵੀਰਾਂ ਨਿਰੰਤਰ ਪ੍ਰੋਵਾਈਡ ਕਰਵਾਏਗਾ ਓਪਨ ਪੰਜਾਬੀ ਚੈਨਲ।
ਜੀ ਜਿਸ ਤਰ੍ਹਾਂ ਤੁਸੀਂ ਦੇਖਿਆ ਪੰਜਾਬ ਦੇ ਕੈਬਨਿਟ ਮੰਤਰੀ ਬਚਿੰਦਰ ਸਿੰਘ ਸਾਡੇ ਨਾਲ ਸੀ, ਉਹਨਾਂ ਨੇ ਦੱਸਿਆ ਕਿ ਜਿਹੜਾ ਖਰਚਾ ਇੱਥੇ ਰੈਸਕਿਊ ਆਪਰੇਸ਼ਨ ਦੇ ਦੌਰਾਨ ਆ ਰਿਹਾ ਉਸ ਦਾ ਜ਼ਿੰਮਾ ਪੰਜਾਬ ਸਰਕਾਰ ਨੇ ਚੁੱਕਿਆ ਹੈ। ਨਾਲ ਦੀ ਨਾਲ ਜਿਹੜੀ ਮੈਡੀਕਲ ਫੈਸਿਲਿਟੀਜ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਕਿ ਇੱਥੇ ਐਂਬੂਲੈਂਸ ਡਾਕਟਰ ਦੀ ਟੀਮ ਜਿਹੜੀ ਤੈਨਾਤ ਕੀਤੀ ਗਈ ਹੋਈ ਹੈ। ਔਰ ਵਜਿੰਦਰ ਸਿੰਗਲਾ ਜੀ ਹੁਣੇ ਜਾਣਕਾਰੀ ਦੇ ਕੇ ਗਏ ਨੇ ਕਿ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਜੋ ਵੀ ਖਰਚਾ ਆਏਗਾ ਉਹ ਖਰਚਾ ਪੰਜਾਬ ਸਰਕਾਰ ਚੁੱਕੇਗੀ। ਉਹ ਭਾਜੀ ਮੈਸੇਜ ਕਰ ਜਲਦੀ 90562 2603 ਤੇ ਮੈਸੇਜ ਕਰ ਤੈਨੂੰ ਫਾਈਲ ਪਾਉਂ 62 मोबाइल स्टेबल रहे, हिले ना ज़्यादा, ठीक है? ये करना बेशक गिम्बल ला ला, जो मर्जी ला ला। ਤੁਸੀਂ ਦੇਖ ਰਹੇ ਹੋ ਓਪਨ ਪੰਜਾਬੀ ਚੈਨਲ। ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਇਸ ਰੈਸਕਿਊ ਆਪਰੇਸ਼ਨ ਨੂੰ ਲਗਾਤਾਰ ਦਿਖਾ ਰਿਹਾ ਓਪਨ ਪੰਜਾਬੀ ਚੈਨਲ। ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਵੀ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਨੇ। NDRF ਦੀ ਟੀਮ ਲਗਾਤਾਰ ਇਸ ਰੈਸਕਿਊ ਆਪਰੇਸ਼ਨ ਤੇ ਵਰਕ ਕਰ ਰਹੀ ਹੈ। ਕਿਤੇ ਨਾ ਕਿਤੇ ਟੈਕਨੋਲੋਜੀ ਦੀ ਕਮੀ ਮਹਿਸੂਸ ਹੋ ਰਹੀ ਹੈ। ਪੰਜ ਦਿਨ ਦਾ ਸਮਾਂ ਬਹੁਤ ਜ਼ਿਆਦਾ ਸਮਾਂ।
ਟੈਕਨੋਲੋਜੀ ਬਿਲਕੁਲ ਫੇਲ ਨਜ਼ਰ ਆਈ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ। 5 ਦਿਨ ਦਾ ਸਮਾਂ ਬਹੁਤ ਜ਼ਿਆਦਾ 2 ਸਾਲ ਦੇ ਬੱਚੇ ਦੇ ਲਈ। ਉਮੀਦ ਹੈ ਕਿ ਫਤਿਹਵੀਰ ਸਿੰਘ ਬਹੁਤ ਹੀ ਜਲਦ ਬਾਹਰ ਆ ਰਹੇ ਨੇ। ਆਊਟਸਾਈਡ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਦੇ ਨਾਲ ਜਗ੍ਹਾ ਖਾਲੀ ਕਰਵਾਈ ਜਾ ਰਹੀ ਹੈ ਤਾਂ ਕਿ ਫਤਿਹਵੀਰ ਸਿੰਘ ਨੂੰ ਬਾਹਰ ਨਿਕਲਦੇ ਸਾਰੇ ਜਲਦ ਤੋਂ ਜਲਦ ਐਂਬੂਲੈਂਸ ਦੇ ਵਿੱਚ ਸ਼ਿਫਟ ਕਰਕੇ ਹਸਪੀਟਲ ਪਹੁੰਚਾਇਆ ਜਾਵੇ। ਜੋ ਇਸ ਆਪਰੇਸ਼ਨ ਦੇ ਵਿੱਚ ਡਾਕਟਰ ਨੇ ਉਹਨਾਂ ਨੇ ਫਤਿਹਵੀਰ ਸਿੰਘ ਦੀ ਹਾਲਤ ਹੈ ਉਸ ਦੇ ਬਾਰੇ ਕਿਸੇ ਵੀ ਤਰ੍ਹਾਂ ਦਾ ਸਪਸ਼ਟ ਨਹੀਂ ਉਹਨਾਂ ਨੇ ਕੀਤਾ ਕਿ ਇਸ ਵੇਲੇ ਐਕਚੁਅਲ ਕੰਡੀਸ਼ਨ ਕੀ ਹੈ ਫਤਿਹਵੀਰ ਸਿੰਘ ਦੀ। ਤੇ ਉਹਨਾਂ ਨੇ ਦੱਸਿਆ ਕਿ ਐਂਬੂਲੈਂਸ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਡਿਸਾਈਡ ਕੀਤਾ ਜਾਏਗਾ ਕਿ ਫਤਿਹਵੀਰ ਸਿੰਘ ਨੂੰ PGI ਹਸਪੀਟਲ ਲੈ ਕੇ ਜਾਣਾ ਜਾਂ ਫਿਰ DMC। ਫਿਲਹਾਲ ਐਂਬੂਲੈਂਸ ਦੇ ਵਿੱਚ ਜੋ ਲੋੜਵੰਦ ਟ੍ਰੀਟਮੈਂਟ ਉਹ ਬਿਲਕੁਲ ਤਿਆਰ ਬਰ ਤਿਆਰ। ਫਤਿਹਵੀਰ ਸਿੰਘ ਬਾਹਰ ਆਉਂਦੇ ਸਾਰੇ ਫਤਿਹਵੀਰ ਸਿੰਘ ਨੂੰ ਐਂਬੂਲੈਂਸ ਦੇ ਵਿੱਚ ਸ਼ਿਫਟ ਕਰਕੇ ਹਸਪੀਟਲ ਲਿਜਾਇਆ ਜਾਏਗਾ। ਇਸ ਸਾਰੇ ਟੈਲੀਕਾਸਟ ਨੂੰ ਲਾਈਵ ਦੇਖਣ ਲਈ ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। ਓਪਨ ਪੰਜਾਬੀ ਚੈਨਲ 'ਤੇ ਤੁਹਾਨੂੰ ਨਿਰੰਤਰ ਗਰਾਊਂਡ ਜ਼ੀਰੋ ਤੋਂ ਇਹ ਆਪਰੇਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ। ਨਿਰੰਤਰ ਤਸਵੀਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਦਰਸ਼ਕਾਂ ਨੂੰ ਬੇਨਤੀ ਕਿ ਓਪਨ ਪੰਜਾਬੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਇਸ ਰੈਸਕਿਊ ਆਪਰੇਸ਼ਨ ਦੀਆਂ ਮਿਲ ਸਕਣ। ਕਮੈਂਟਾਂ ਦੇ ਵਿੱਚ ਹੈਪੀ ਬਰਥਡੇ ਫਤਿਹਵੀਰ ਸਿੰਘ, ਹੈਪੀ ਬਰਥਡੇ ਫਤਿਹਵੀਰ ਸਿੰਘ। ਓਪਨ ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਔਰ ਧੰਨਵਾਦ ਹੈ ਅਸੀਂ ਓਪਨ ਪੰਜਾਬੀ ਦੇਖ ਰਹੇ ਸਾਰੇ ਸਬਸਕ੍ਰਾਈਬਰ ਦਾ ਜਿਹੜੇ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਫਤਿਹਵੀਰ ਸਿੰਘ ਲਈ ਦੁਆਵਾਂ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਹੋਪ ਕਿ ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਅੱਜ ਫਤਿਹਵੀਰ ਸਿੰਘ ਦਾ ਜਨਮ ਦਿਨ। ਆਪਣੇ ਜਨਮ ਦਿਨ ਤੇ ਫਤਿਹਵੀਰ ਸਿੰਘ ਰੈਸਕਿਊ ਆਪਰੇਸ਼ਨ 'ਚ ਬਾਹਰ ਆਉਣਗੇ ਔਰ ਸਾਡੀਆਂ ਦੁਆਵਾਂ ਕਿ ਫਤਿਹਵੀਰ ਸਿੰਘ ਬਿਲਕੁਲ ਸਹੀ ਸਲਾਮਤ ਬਾਹਰ ਆਉਣ।
ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਦੇ ਲਈ ਲਗਭਗ 3 ਤੋਂ 4,000 ਪਰਸਨ ਡੇਲੀ ਆ ਰਹੇ ਨੇ, ਜਿਨ੍ਹਾਂ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ। ਔਰ ਇਸ ਰੈਸਕਿਊ ਆਪਰੇਸ਼ਨ ਦੇ ਹੀਰੋ ਰਹੇ ਜੱਗਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਕੰਮ ਕੀਤਾ। ਇੱਕ 2 ਸਾਲ ਦਾ ਬੱਚਾ ਪਿਛਲੇ 5 ਦਿਨ ਤੋਂ ਸਿਰਫ ਆਕਸੀਜਨ ਦੇ ਸਹਾਰੇ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ। ਔਰ ਜਿਸ ਤਰ੍ਹਾਂ ਸਮਾਂ ਬੀਤ ਰਿਹਾ ਉਸ ਦੇ ਨਾਲ ਹੀ ਜੋ ਬੱਚੇ ਦੀ ਸਹੀ ਸਲਾਮਤ ਹੋਣ ਦੀ ਉਮੀਦ ਹੈ ਉਹ ਘਟਦੀ ਜਾ ਰਹੀ ਹੈ। ਪਰ ਸਾਡੇ ਵੱਲੋਂ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਬਿਲਕੁਲ ਸਹੀ ਸਲਾਮਤ ਬਾਹਰ ਕੱਢਣ। ਕਿਤੇ ਨਾ ਕਿਤੇ ਸਿਸਟਮ ਦੀ ਨਲਾਇਕੀ, ਕਿਤੇ ਨਾ ਕਿਤੇ ਸਰਕਾਰਾਂ ਦੀ ਨਲਾਇਕੀ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਕਿ ਇਸ ਤਰ੍ਹਾਂ ਦੇ ਮਸਲਿਆਂ ਨੂੰ ਸੀਰੀਅਸ ਨਹੀਂ ਲਿਆ ਜਾ ਰਿਹਾ। ਇਸ ਤਰ੍ਹਾਂ ਦੇ ਹਾਦਸਿਆਂ ਲਈ ਪੂਰੀ ਤਰ੍ਹਾਂ ਅਸਫਲ ਰਹੀ ਟੀਮ। ਇਸ ਤਰ੍ਹਾਂ ਦੇ ਹਾਦਸਿਆਂ ਨੂੰ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਸੀ, ਉਹਦੇ ਵਿੱਚ ਬਹੁਤ ਹੀ ਅਸਫਲ ਰਹੀ ਟੀਮ। 5 ਦਿਨ ਦਾ ਸਮਾਂ ਬਹੁਤ ਜ਼ਿਆਦਾ ਸਮਾਂ। ਔਰ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਹਾਲੇ ਤੱਕ ਕਿਸੇ ਵੀ ਵੱਡੇ ਨੇਤਾ ਦੀ ਐਂਟਰੀ ਨਹੀਂ ਹੋਈ। ਕਿਸੇ ਵੱਡੇ ਨੇਤਾ ਦਾ ਕੋਈ ਹਾਲੇ ਤੱਕ ਬਿਆਨ ਨਹੀਂ ਆਇਆ। ਬੜੀ ਸ਼ਰਮਨਾਕ ਗੱਲ। ਔਰ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਕਿ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ। ਕਮੈਂਟਾਂ ਦੇ ਵਿੱਚ ਹੈਪੀ ਬਰਥਡੇ ਫਤਿਹਵੀਰ ਸਿੰਘ ਦੇ ਮੈਸੇਜ ਲਗਾਤਾਰ ਆ ਰਹੇ ਨੇ ਸਾਨੂੰ, ਤੇ ਨਾਲ ਹੀ ਆ ਰਹੀਆਂ ਨੇ ਦੁਆਵਾਂ ਫਤਿਹਵੀਰ ਸਿੰਘ ਲਈ, ਉਹਨਾਂ ਦੀ ਸਲਾਮਤੀ ਦੇ ਲਈ। ਬਹੁਤ ਬਹੁਤ ਦਰਸ਼ਕਾਂ ਦਾ ਧੰਨਵਾਦ। ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। ਸਭ ਤੋਂ ਤੇਜ਼ ਔਰ ਨਿਰੰਤਰ ਇਸ ਰੈਸਕਿਊ ਆਪਰੇਸ਼ਨ ਦਾ ਟੈਲੀਕਾਸਟ ਤੁਹਾਨੂੰ ਓਪਨ ਪੰਜਾਬੀ ਚੈਨਲ ਤੇ ਦੇਖਣ ਨੂੰ ਮਿਲੇਗਾ।
ਉੱਤੇ ਹੱਥ ਰੱਖ ਕੇ ਫਤਿਹ ਦੇ ਦਾਦਾ ਜੀ ਨੂੰ ਬਲਜਿੰਦਰ ਸਿੰਘਲਾ ਭੇਜੀ ਮੈਂ ਗੱਲਬਾਤ ਕਰ ਰਹੇ ਨੇ ਬਲਜਿੰਦਰ ਸਿੰਘਲਾ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਔਰ ਬਲਜਿੰਦਰ ਸਿੰਘਲਾ ਜਿਹੜੇ ਮੌਜੂਦ ਹੈ ਮੌਕੇ ਦੇ ਉੱਤੇ ਇਸ ਮੌਕੇ ਤੇ ਵਜਿੰਦਰ ਸਿੰਗਲਾ ਮਿਨਿਸਟਰ ਪਹੁੰਚੇ ਨੇ, ਜਿਨ੍ਹਾਂ ਵੱਲੋਂ ਫਤਿਹਵੀਰ ਸਿੰਘ ਦੇ ਦਾਦਾ ਜੀ ਦੇ ਮੋਢੇ ਤੇ ਹੱਥ ਰੱਖ ਕੇ ਬਲੈਸਿਸ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਤੁਸੀਂ ਖੋਲ ਨਾ ਦਿਓ ਐਵੇਂ ਜਾਂ ਫਿਰ ਨਾਮ ਨਾਗਰਿਕ ਆਪਣਾ ਦਫਤਰੀ ਨਾਮ ਚਾਹੇ ਤਾਂ ਕਰਕੇ ਬੈਰੀਕੇਡ ਕੀਤੀ ਜਾ ਰਹੀ ਹੈ ਪਰ ਆਪਣੀ ਜ਼ਿੰਮੇਵਾਰੀ ਨੂੰ ਬੰਦੇ ਸਮਝਦਾ ਹੈ। ਤੁਹਾਨੂੰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਤੋਂ ਇੱਥੇ ਲੋਹੇ ਦੀਆਂ ਬਾਰੀਆਂ ਬਣਾਉਣ ਦਾ ਕੰਮ ਕਰ ਰਹੇ ਸੀ। ਆਖਿਰਕਾਰ ਹੁਣ ਇੱਕ ਵੱਡਾ ਸਵਾਲ ਹੈ ਫਿਰ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਕਿਉਂਕਿ ਪਹਿਲਾਂ ਤਾਂ ਸਾਰਾ ਕੁਝ ਕਰਾਉਂਦੇ ਜੋ ਗਿਆ ਰੈਸਟੋਰੇਸ਼ਨ ਆਪਣੇ ਪੜਾ ਕੇ ਫਿਰ ਔਰ ਕਿਹੜੇ ਬੰਦਿਆਂ ਦੀ ਕੀ ਲੋੜ ਪੈ ਗਈ ਆਪਣੇ ਆਪ ਨੂੰ ਇੱਕ ਵੱਡਾ ਸਵਾਲ ਬਣ ਕੇ ਖੜੇ ਹੋਏ। ਛੋਟੀ ਰੱਸੀ ਲਗਾਤਾਰ ਭਾਜੀ ਫੋਨ ਗਿਰ ਜਾਣਾ ਭਾਜੀ ਹਲਾਓ ਨਾ ਇਹਨੂੰ ਫੋਨ ਗਿਰ ਜਾਣਾ ਜੀ ਟਾਵਰ ਲਗਾਇਆ ਹੈ ਨੈਟ ਤੇ ਚੱਲਦਾ ਭਾਜੀ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ।
ਕਿਰਪਾ ਕਰਨ ਔਰ ਜਲਦ ਸਹੀ ਸਲਾਮਤ ਹਾਂਜੀ ਬਾਹਰ ਭੇਜੋ ਫਤਿਹਵੀਰ ਜੀ ਐਸਾ ਹੈਗਾ ਮਿਲ ਗਿਆ ਟਾਈਮ ਹਾਂ ਓਪਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੋ ਹੁਣੇ ਜੁੜੇ ਨੇ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਦੇਖ ਰਹੇ ਹੋ ਲਾਈਵ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਰੈਸਕਿਊ ਆਪਰੇਸ਼ਨ ਆਖਰੀ ਪਲਾਂ ਤੇ ਬਹੁਤ ਹੀ ਜਲਦ ਬਾਹਰ ਆ ਰਹੇ ਨੇ ਫਤਿਹਵੀਰ ਸਿੰਘ। ਪਲ ਪਲ ਦੀ ਖਬਰ ਪਹੁੰਚਾ ਰਿਹਾ ਤੁਹਾਡੇ ਤੱਕ ਓਪਨ ਪੰਜਾਬੀ ਚੈਨਲ। ਸਾਜਨ ਥੋੜੀ ਜਿਹੀ ਸਾਊਂਡ ਜਰਾ ਕਰ ਦੇ। ਕੋਸ਼ਿਸ਼ ਕਰ ਰਹੇ ਕਿ ਪਲ ਦੀ ਜਾਣਕਾਰੀ ਦੇਣ ਦੀ ਸਾਡਾ ਚੈਨਲ ਗਲੋਬਲ ਪੰਜਾਬ ਟੀਵੀ ਜਿਸ ਨੂੰ ਤੁਸੀਂ ਬੇहद ਪਸੰਦ ਕਰ ਰਹੇ ਹੋ ਉਸ ਤਰੀਕੇ ਦੀ ਪਲ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਚੈਨਲ ਪੰਜਾਬੀ ਜੋ ਕਿ ਕੈਨੇਡਾ ਦੇ ਵਿੱਚ ਚੱਲਦਾ ਉਸ ਦੇ ਜ਼ਰੀਏ ਵੀ ਤੁਸੀਂ ਸਾਡੇ ਨਾਲ ਸੰਪਰਕ ਜਿਹੜਾ ਸਾਧਿਆ ਹੋਇਆ ਗਲੋਬਲ ਪੰਜਾਬ ਟੀਵੀ ਚੈਨਲ ਪੰਜਾਬੀ ਦੇ ਨਾਲ ਲਗਾਤਾਰ ਰਾਬਤਾ ਕਾਇਮ ਹੈ। ਪਿੱਛੇ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਲਗਾਤਾਰ ਜੰਗਲੇ ਲਗਾਏ ਜਾ ਰਹੇ ਨੇ। ਮੀਡੀਆ ਨੂੰ ਇੱਕ ਦਾਇਰਾ ਦਿੱਤਾ ਹੋਇਆ ਕਿ ਮੀਡੀਆ ਨੇ ਉਸ ਦਾਇਰੇ ਤੋਂ ਬਾਹਰ ਨਹੀਂ ਆਉਣਾ। ਲੋਕਾਂ ਦੇ ਵਿੱਚ ਉਸ ਵਕਤ ਕੋਈ ਖਰਬੜੀ ਨਾ ਮੱਚੇ, ਰੋਲਾ ਨਾ ਪਵੇ। ਅਜਿਹੇ ਹਾਲਾਤਾਂ ਨੂੰ ਮੱਦੇਨਜ਼ਰ ਆਉਂਦੇ ਹੋਏ ਇੱਥੇ ਜਿਹੜੇ ਪ੍ਰਸ਼ਾਸਨਿਕ ਪ੍ਰਬੰਧ ਹੈ ਉਹ ਮੁਕੰਮਲ ਕੀਤੇ ਜਾ ਰਹੇ ਨੇ। ਅੰਤਿਮ ਪੜਾਅ ਵੱਲ ਆਪਰੇਸ਼ਨ ਵਧਿਆ ਹੋਇਆ। ਸੋ ਹਰ ਇੱਕ ਪਲ ਦੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਕੁਝ ਹੀ ਸੈਕਿੰਡਸ ਦੇ ਵਿੱਚ ਤੁਹਾਨੂੰ ਉਸ ਸ਼ਖਸ ਦੇ ਦੀਦਾਰ ਹੋਣਗੇ। ਤੁਸੀਂ ਉਹ ਸ਼ਖਸ ਦੇਖੋਗੇ ਜੋ NDRF ਦਾ ਜਵਾਨ ਸੀਗਾ ਔਰ ਅੰਦਰ ਸੇਵਾ ਕਰਨ ਲਈ ਨਵੇਂ ਖੋਦੇ ਹੋਏ ਬੋਰ ਦੇ ਵਿੱਚ ਗਿਆ ਸੀਗਾ। ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਾਸੇ ਆਕਸੀਜਨ ਪਾਈਪ ਲੱਗੀ ਹੋਈ ਹੈ, ਉਸ ਨੂੰ ਬਾਹਰ ਖਿੱਚਿਆ ਜਾ ਰਿਹਾ, ਨਾਲ ਦੇ ਨਾਲ ਉਸ ਵਿਅਕਤੀ ਨੂੰ ਬਾਹਰ ਕੱਢਿਆ ਜਾ ਰਿਹਾ ਜੋ ਵਿਅਕਤੀ ਅੰਦਰ ਮੌਜੂਦ ਹੈ। ਹਾਲਾਤਾਂ ਨੂੰ ਦੇਖਦੇ ਹੋਏ ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਜਿਹੜੇ ਬੈਰੀਗੇਟ ਹੈ ਉਹ ਲਗਾਤਾਰ ਲਿਆਏ ਜਾ ਰਹੇ ਨੇ। ਪ੍ਰਸ਼ਾਸਨ ਨੂੰ ਕੋਈ ਅੰਦਰੂਨੀ ਜਾਣਕਾਰੀ ਜ਼ਰੂਰ ਹੈ ਜਿਸਨੇ ਜੋ ਕਿ ਹਜੇ ਤੱਕ ਸਾਡੇ ਮੀਡੀਆ ਕਰਮੀਆਂ ਨਾਲ ਸਾਂਝੀ ਨਹੀਂ ਕੀਤੀ ਗਈ, ਕਿਉਂਕਿ ਬੈਰੀਗੇਟਿੰਗ ਜਿਹੜੀ ਲਗਾਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ। ਲਗਾਤਾਰ ਲੋਹੇ ਦੇ ਬੈਰੀਗੇਡ ਤੁਸੀਂ ਦੇਖ ਸਕਦੇ ਹੋ। NDRF ਦਾ ਇੱਕ ਜਵਾਨ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਅੰਦਰ ਸੀਗਾ, ਆਖਿਰਕਾਰ ਉਹ ਲੰਬੇ ਸਮੇਂ ਤੋਂ ਬਾਅਦ ਭਾਰੀ ਮੁਸ਼ੱਕਤ ਦੇ ਚੱਲਦੇ ਹੁਣ ਬਾਹਰ ਆ ਚੁੱਕਿਆ ਹੈ। ਉਹ ਜਵਾਨ ਜੋ ਆਪਣੀ ਸੇਵਾ ਨਿਭਾ ਕੇ ਹੁਣੇ ਬਾਹਰ ਆਇਆ। NDRF ਦਾ ਜਵਾਨ ਅੰਦਰਲੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਬਾਹਰ ਆਇਆ ਔਰ ਆਪਣੇ ਸਾਥੀਆਂ ਦੇ ਨਾਲ ਗੱਲਬਾਤ ਕਰ ਰਿਹਾ, ਅੰਦਰ ਦੇ ਹਾਲਾਤਾਂ ਦੀ ਜਾਣਕਾਰੀ ਦੇ ਰਿਹਾ ਕਿ ਅੰਦਰ ਕਿਹੋ ਜਿਹੇ ਹਾਲਾਤ ਹੈ। ਸੋ ਤਾਜ਼ਾ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ
NDRF ਦਾ ਇੱਕ ਨੌਜਵਾਨ ਹੁਣੇ ਬਾਹਰ ਆਇਆ। ਇੱਕ ਪਲ ਦੀ ਜਾਣਕਾਰੀ ਸਾਡਾ ਚੈਨਲ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਪਦੀ ਧੁੱਪ ਦੇ ਵਿੱਚ ਵੀ ਬਜ਼ੁਰਗ ਵਿਅਕਤੀ, ਜਵਾਨ ਵਿਅਕਤੀ, ਨੌਜਵਾਨ, ਹਰ ਵਰਗ ਦਾ ਵਿਅਕਤੀ ਸੇਵਾ ਨਿਭਾ ਰਿਹਾ। ਔਰ ਜਿਹੜਾ ਰੱਸਾ ਹੈ ਉਹ ਨਾਇਲਨ ਦਾ ਬਣਿਆ ਹੋਇਆ, ਬਹੁਤ ਸਖਤ ਰੱਸਾ ਹੈ, ਕਿਉਂਕਿ ਬਹੁਤ ਜ਼ਰੂਰੀ ਹੁੰਦਾ ਕਿ ਅਜਿਹੇ ਰੱਸੇ ਦੇ ਵਿੱਚ ਮਜ਼ਬੂਤੀ ਹੋਣਾ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਹੋਰ NDRF ਦਾ ਜਵਾਨ ਥੱਲੇ ਜਾ ਰਿਹਾ ਹੈ, ਹੇਠਾਂ ਜਾ ਕੇ ਉਹ ਰੈਸਕਿਊ ਆਪਰੇਸ਼ਨ ਦੇ ਵਿੱਚ ਸਹਾਇਤਾ ਕਰੇਗਾ। ਇਹ ਜਿਹੜਾ ਜਵਾਨ ਹੁਣ ਰੀਸੈਂਟਲੀ ਥੱਲੇ ਜਾ ਰਿਹਾ, ਇਸ ਦਾ ਤਲਕ ਗ੍ਰੀਨ ਵੈਲਫੇਅਰ ਫੋਰਸ ਦੇ ਨਾਲ ਹੈ, ਜਾਣੀ ਕਿ ਸ਼ਾਹ ਸਤਨਾਮ ਜੀ ਦੇ ਨਾਲ ਜਿਹੜਾ ਡੇਰਾ ਜੁੜਿਆ ਹੋਇਆ, ਡੇਰਾ ਸਿਰਸਾ ਜੁੜਿਆ ਹੋਇਆ, ਉਹਨਾਂ ਦੇ ਨਾਲ ਹੈ। ਔਰ ਇਹ ਵਲੰਟੀਅਰ ਆਪਣੇ ਤੌਰ ਤੇ ਸੇਵਾ ਨਿਭਾਉਣ ਦੇ ਲਈ ਹੇਠਾਂ ਜਾ ਰਿਹਾ। ਇਸ ਤੋਂ ਪਹਿਲੇ NDRF ਦਾ ਜਿਹੜਾ ਜਵਾਨ ਸੀਗਾ ਉਹ ਗਿਆ ਸੀ, ਉਸ ਤੋਂ ਬਾਅਦ ਹੁਣ ਡੇਰਾ ਸੱਚਾ ਸੌਦਾ ਦਾ ਇਹ ਜਵਾਨ ਆਪਣੀ ਸੇਵਾ ਨਿਭਾਉਣ ਦੇ ਲਈ ਹੇਠਾਂ ਜਾਂਦਿਆਂ ਦਿਖਾਈ ਦੇ ਰਿਹਾ। ਸੋ ਤਾਜ਼ਾ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਝ ਹੀ ਪਲ ਬਾਕੀ ਨੇ। ਉਮੀਦ ਜਤਾਈ ਜਾ ਰਹੀ ਹੈ ਕਿ ਸਾਡਾ ਨੰਨਾ ਜਿਹਾ ਬੱਚਾ, ਸਾਡਾ ਨੰਨਾ ਜਿਹਾ ਪਿਆਰਾ ਜਿਹਾ ਦੋਸਤ, ਛੋਟਾ ਜਿਹਾ ਭਰਾ ਜਲਦੀ ਸਾਡੇ ਰੂਬਰੂ ਹੋ ਜਾਏਗਾ। ਡਾਕਟਰ ਜਿਹੜੇ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੈ ਔਰ ਉਹਨਾਂ ਦਾ ਇੰਤਜ਼ਾਰ ਵੀ ਰੰਗ ਲਿਆਏਗਾ। ਉਹਨਾਂ ਦਾ ਜਿਹੜਾ ਮਾਸੂਮ ਬੱਚਾ ਜਿਸ ਨੂੰ ਫਸਟ ਏਡ ਦੇਣ ਦੇ ਲਈ ਇਹ ਡਾਕਟਰ ਵੀ ਇੱਥੇ ਮੌਜੂਦ ਹੈ, ਜਲਦ ਹੀ ਉਹ ਬੱਚਾ ਬਾਹਰ ਆਏਗਾ। ਸੋ ਵੱਡਾ ਰੱਸਾ ਉਸ ਨੂੰ ਪਿੱਛੇ ਖਿੱਚਿਆ ਜਾ ਰਿਹਾ ਹੈ। ਉਸ ਬਾਲਟੀ ਦੇ ਜ਼ਰੀਏ ਵਿੱਚ ਪੈਰ ਰੱਖਦੇ ਹੋਏ ਡੇਰਾ ਸਿਰਸਾ ਦਾ ਸੇਵਕ ਆਪਣੀ ਸੇਵਾ ਨਿਭਾਉਣ ਦੇ ਲਈ ਹੇਠਾਂ ਜਾਏਗਾ। जर्नलिस्ट में ना पकड़ लगती है फॉर बगैटेड जर्नलिस्ट को मिट्टी का। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਜੋ ਕਿ ਭਗਵਾਨਪੁਰਾ ਪਿੰਡ ਦੀਆਂ, ਜਿਸ ਦੇ ਵਿੱਚ 2 ਸਾਲ ਦਾ ਮਾਸੂਮ ਬੱਚਾ, ਜਿਸ ਨੂੰ ਅੱਜ ਤੀਜਾ ਸਾਲ ਲੱਗ ਗਿਆ, ਤੀਜੇ ਸਾਲ ਦੇ ਵਿੱਚ ਦਾਖਲ ਹੋ ਗਿਆ। ਜੀ ਹਾਂ, ਤੁਹਾਨੂੰ ਦੱਸਦੇ ਚਲੀਏ ਫਤਿਹਵੀਰ ਦਾ ਅੱਜ ਜਨਮ ਦਿਨ ਹੈ। ਫਤਿਹਵੀਰ ਤੀਜੇ ਸਾਲ ਦੇ ਵਿੱਚ ਦਾਖਲ ਹੋ ਚੁੱਕਿਆ, ਜਿਸ ਦਾ ਜਨਮ ਦਿਨ ਹੈ। ਸੋ तमाम ਲੋਕ ਉਸ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਿਹਾ, ਉਸ ਨੂੰ ਹੈਪੀ ਬਰਥਡੇ ਵਿਸ਼ ਕਰ ਰਿਹਾ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਜਿਹੜਾ ਹੈ ਮਾਸੂਮ ਬੱਚਾ ਹੈ ਉਹ ਬਾਹਰ ਆ ਜਾਏ ਤੇ ਸਾਰੇ ਜਣੇ ਰਲ ਕੇ ਉਸ ਦੇ ਨਾਲ ਜਨਮ ਦਿਨ ਸਾਂਝੇ ਤੌਰ ਤੇ ਮਨਾ ਸਕਣ। ਜਿਵੇਂ ਜਿਵੇਂ ਸਮਾਂ ਵੱਧ ਰਿਹਾ ਤਿਵੇਂ ਤਿਵੇਂ ਧੁੱਪ ਵੀ ਆਪਣੇ ਜ਼ੋਹਰ ਦਿਖਾਣੇ ਸ਼ੁਰੂ ਕਰ ਰਹੀ ਹੈ। ਤਪਸ਼ ਜਿਹੜੀ ਤੇਜ਼ ਹੋ ਚੁੱਕੀ ਹੈ ਧੁੱਪ ਦੀ। ਤਾਜ਼ਾ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਭਗਵਾਨਪੁਰਾ ਪਿੰਡ ਦੇ, ਜਿੱਥੇ ਰੈਸਕਿਊ ਆਪਰੇਸ਼ਨ ਆਪਣੇ ਅੰਤਿਮ ਪੜਾਅ ਵੱਲ ਪਹੁੰਚ ਚੁੱਕਿਆ। ਉਮੀਦ ਹੈ ਕਿ ਉਹ ਮਾਸੂਮ ਬੱਚਾ ਸਹੀ ਸਲਾਮਤ ਜ਼ਰੂਰ ਬਾਹਰ ਆ ਜਾਵੇਗਾ, ਲੇਕਿਨ ਸਮਾਂ ਬਹੁਤ ਜ਼ਿਆਦਾ ਲੱਗ ਗਿਆ। ਉਹ ਕਿਤੇ ਨਾ ਕਿਤੇ ਆਪਣਾ ਇੱਕ ਸਵਾਲੀਆ ਨਿਸ਼ਾਨ ਪ੍ਰਸ਼ਾਸਨ ਦੇ ਉੱਤੇ ਬਣਿਆ ਕਿ ਇੰਨਾ ਸਮਾਂ ਨਹੀਂ ਲੱਗਣਾ ਚਾਹੀਦਾ ਸੀ। ਕਿ ਪ੍ਰਸ਼ਾਸਨ ਕੋਲ ਕਿਸੇ ਵਿਅਕਤੀਆਂ ਦੀ ਕਮੀ ਸੀ ਰੈਸਕਿਊ ਆਪਰੇਸ਼ਨ ਦੇ ਲਈ, ਕਿ ਪ੍ਰਸ਼ਾਸਨ ਕੋਲ ਇਕਵਿਪਮੈਂਟਸ ਦੀ ਘਾਟ ਸੀ। ਇਸ ਕਰਕੇ ਪ੍ਰਸ਼ਾਸਨ ਦੇ ਉੱਤੇ ਵੀ ਕਾਫੀ ਸਾਰੇ ਸਵਾਲ ਖੜੇ ਹੋ ਚੁੱਕੇ ਨੇ। ਪ੍ਰਸ਼ਾਸਨ ਨੂੰ ਜਵਾਬਦੇਹੀ ਹੋਣਾ ਹੋਵੇਗਾ। ਪ੍ਰਸ਼ਾਸਨ ਜਵਾਬ ਦੇਵੇਗਾ
ਕੀ ਕਾਰਨ ਹੈ ਜੀ ਸ਼ਾਮਿਲ ਕਿ ਜਿਹੜਾ ਇੰਨਾ ਸਮਾਂ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਗਿਆ? ਜੀ ਸ਼ਾਮਿਲ ਫਿਲਹਾਲ ਜਿਹੜਾ ਹੈਗਾ ਰੈਸਕਿਊ ਆਪਰੇਸ਼ਨ ਉਸੇ ਤਰ੍ਹਾਂ ਜਾਰੀ ਹੈ ਤੇ ਉਹਦੇ ਵਿੱਚੋਂ ਜਿਹੜਾ ਸਮਾਨ ਬਚਿਆ ਹੈਗਾ ਉੱਪਰ ਜ਼ਰੂਰ ਜਿਹੜਾ ਐਨਡੀਆਰਐਫ ਦਾ ਜਿਹੜਾ ਐਸੋਸੀਏਸ਼ਨ ਨੂੰ ਆਇਆ ਰੈਸਕਿਊ ਦੇ ਵਿੱਚ ਲੱਗਾ ਹੋਇਆ ਠੀਕ ਹੈ ਇਹ ਨੇ ਜੋ ਕਿ ਡੇਰਾ ਸਲਸਾ ਦੇ ਵਲੰਟੀਅਰ ਹੈ ਅੰਦਰ ਕੋਈ ਜਿਹੜਾ ਹੈਗਾ ਆਪਣਾ ਮੌਕੇ ਤੇ ਜਾ ਕੇ ਕਰਕੇ ਆਇਆ ਤੇ ਬਾਹਰ ਆਇਆ ਤੇ ਫਿਲਹਾਲ ਜਿਹੜਾ ਹੈਗਾ ਹੁਣ ਜਿਹੜਾ ਦੂਸਰਾ ਅੰਦਰ ਦਾ ਜਾਇਜ਼ਾ ਲੈ ਕੇ ਸਾਨੂੰ ਦੱਸਣਗੇ। ਸੋ ਤਾਜ਼ਾ ਉਹ ਜਾਣਕਾਰੀ ਹੁਣ ਅੰਦਰ ਗਿਆ ਔਰ ਬਹੁਤ ਹੈਗਾ ਕਾਫੀ ਤੇਜ਼ੀ ਐਕਸਕਲੂਸਿਵ ਤਸਵੀਰਾਂ ਤੁਸੀਂ ਸਾਡੇ ਚੈਨਲ ਤੇ ਦੇਖੋਗੇ ਕਿਸ ਤਰ੍ਹਾਂ ਮਾਸੂਮ ਨੰਨਾ ਬੱਚਾ ਔਰ ਸਾਡੇ ਮੁਖਾਤਿਬ ਹੋਵੇਗਾ, ਸਾਡੇ ਸਾਹਮਣੇ ਹੋਵੇਗਾ, ਜਲਦ ਖਤਮ ਕਰ ਅਸੀਂ ਇਸ ਨੂੰ ਦੇਖ ਪਾਵਾਂਗੇ ਜਿਸ ਦੀ ਉਡੀਕ ਅਸੀਂ ਦੱਸ ਰਹੇ ਕਿ ਜਿਵੇਂ ਕਿ ਸਾਨੂੰ ਅੱਗੋਂ ਕੁਝ ਹੀ ਪਲਾਂ ਦੇ ਵਿੱਚ ਜਲਦ ਖਤਮ ਕਰ ਉਹ ਨੰਨਾ ਬੱਚਾ ਸਾਡੇ ਸਾਹਮਣੇ ਹੋਵੇਗਾ। ਸਵਾਲ ਇਹ ਉੱਠ ਜਾਂਦਾ ਹੈ ਕਿ ਜਦੋਂ ਉਹ ਕਿਸੇ ਕੰਮ ਨੂੰ ਕਰਨ ਜਾਂਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਕਿਉਂਕਿ ਕਾਫੀ ਸੋ ਤਮਾਮ ਜਗ੍ਹਾ ਤੇ ਜਾ ਕੇ ਕੋਸ਼ਿਸ਼ਾਂ ਦੇ ਬਾਵਜੂਦ ਹਜੇ ਤੱਕ ਫਿਲਹਾਲ ਬੱਚਾ ਬਾਹਰ ਨਹੀਂ ਆ ਰਿਹਾ, ਪਰ ਜਿਹੜੀਆਂ ਤਿਆਰੀਆਂ ਦੇਖੀਆਂ ਜਾ ਰਹੀਆਂ ਉਸ ਨੂੰ ਦੇਖ ਕੇ ਸੰਭਾਵਨਾ ਲਗਾਈ ਜਾ ਰਹੀ ਹੈ ਕਿ ਸਾਰਾ ਕੰਮ ਮੁਕੰਮਲ ਹੈ। ਸਿਰਫ ਕੁਝ ਹੀ ਪਲ ਜਿਹੜੇ ਬਾਕੀ ਨੇ ਉਸ ਦੀ ਉਡੀਕ ਦੇ ਵਿੱਚ ਕੁਝ ਹੀ ਰਹਿੰਦੇ ਸਮੇਂ ਦੇ ਜਿਹੜਾ ਵਿੱਚ ਸਮਾਂ ਜਿਹੜਾ ਹੈਗਾ ਉਹ ਪਾਬੰਦ ਨਹੀਂ ਹੋ ਪਾ ਰਿਹਾ ਕਿ ਕਿੰਨਾ ਸਮਾਂ ਲੱਗੇਗਾ ਕਿ ਫਿਲਹਾਲ ਜਿਵੇਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਿਆ ਸੀ ਕਿ ਵਿੰਡੋ ਜਿਹੜੀ ਹੈਗੀ ਨੀਚੇ ਉਹ ਕੱਟੀ ਜਾ ਚੁੱਕੀ ਪਾਈਪ ਦੀ ਜਿਹੜੀ ਬਿਲਕੁਲ ਨਜ਼ਦੀਕ 3 ਫੁੱਟ ਦੀ ਦੂਰੀ ਤੇ ਹੈਗੀ ਹੈ ਜਿਹਦੇ ਵਿੱਚ ਫਤਿਹਵੀਰ ਸਿੰਘ ਜਿਹੜਾ ਹੈਗਾ ਫਸਿਆ ਹੋਇਆ ਤੇ ਲਗਭਗ ਉੱਥੋਂ ਮਿੱਟੀ ਵੀ ਕਾਫੀ ਕੱਢ ਦਿੱਤੀ ਗਈ ਹੈ ਤੇ ਹੁਣ ਜਿਹੜੇ ਐਂਗਲ ਸੀਗੇ ਐਂਗਲ ਵੀ ਅੰਦਰ ਜਾ ਚੁੱਕੇ ਨੇ ਕਿਸ ਤਰ੍ਹਾਂ ਐਂਗਲ ਬੜੇ ਹੀ ਟਾਈਟ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰੋਸੈਸ ਪੂਰਾ ਹੁੰਦਾ ਨਜ਼ਰ ਆ ਰਿਹਾ ਲੇਕਿਨ ਇਹਦੇ ਵਿੱਚ ਕੋਤਾਹੀ ਨਹੀਂ ਵਰਤੀ ਜਾ ਸਕਦੀ। ਅੱਜ ਸਮੇਂ ਜਿਵੇਂ ਕਿ ਅਗਰ ਕੋਤਾਹੀ ਇਹਦੇ ਵਿੱਚ ਦੋ ਜ਼ਿੰਦਗੀਆਂ ਨੇ, ਇੱਕ ਜਿਹੜਾ ਰੈਸਕਿਊ ਮੈਂਬਰ ਹੈਗਾ ਤੇ ਨਾਲ ਜਿਹੜਾ ਨੰਨਾ ਜਿਹੜਾ ਫਤਿਹਵੀਰ ਸਿੰਘ ਉਹ ਹੈ, ਇਸ ਕਰਕੇ ਇਹਦੇ ਵਿੱਚ ਟਾਈਮ ਦਾ ਜਿਹੜਾ ਹੈਗਾ ਜ਼ਿਆਦਾ ਲੱਗ ਰਿਹਾ ਕਿਉਂਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਹੀਂ ਸੋ ਲਾਈਵ ਤਸਵੀਰਾਂ ਤੁਸੀਂ ਸਾਡੇ ਟੀਵੀ ਚੈਨਲ ਤਾਂ ਤੇ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਹਰ ਇੱਕ ਬੰਦਾ ਹਰ ਇੱਕ ਔਰ ਮੈਂ ਕੈਮਰਾਮੈਨ ਪਿੰਡ ਦਾ ਭਾਵੇਂ ਸਾਰੀ ਤਸਵੀਰ ਤੋਂ ਵੀ ਆਇਆ ਉਹ ਆਪਣੀ ਜਗ੍ਹਾ ਦੇ ਬਾਰੇ ਪਹਿਲਾਂ ਸੂਬਾ ਪਰਿਵਾਰ ਵੱਲੋਂ ਇੱਕ ਪਾਠ ਪੂਜਾ ਜਿਹੜੀ ਆਰੰਭ ਕੀਤੀ ਗਈ ਸੀ ਕੁਝ ਸਾਜੋ ਸਮਾਨ ਲਿਆ ਕੇ ਜਿਸ ਦੇ ਵਿੱਚ ਪ੍ਰਸ਼ਾਦ ਤੇ ਹੋਰ ਚੀਜ਼ਾਂ ਸ਼ਾਮਲ ਸਨ। ਪੂਜਾ ਦਾ ਸਮਾਨ ਸੀਗੀ, ਸਮੱਗਰੀ ਸੀ, ਉਸ ਦੇ ਦੁਆਰਾ ਉਹਨਾਂ ਨੇ ਪਾਠ ਪੂਜਾ ਕੀਤੀ। ਕਰਦੇ ਹੋਏ ਵੈਰੀ ਹਰ ਉਹ ਕੰਮ ਕਰ ਰਿਹਾ ਪਰਿਵਾਰ ਜਿਸ ਦੇ ਨਾਲ ਉਸ ਨੂੰ ਉਮੀਦ ਜਾ ਸਕੇ ਕਿ ਉਸ ਦਾ ਬੱਚਾ ਸਹੀ ਸਲਾਮਤ ਵਾਪਸ ਆਏਗਾ, ਜੋ ਕਿ ਕਹਿ ਰਿਹਾ ਪਰਿਵਾਰ ਹਰ ਉਹ ਕੰਮ ਕਰਨ ਨੂੰ ਤਿਆਰ ਹੋ ਰਿਹਾ ਕਿਉਂਕਿ ਪਰਿਵਾਰ ਨੂੰ ਆਪਣੇ ਬੱਚੇ ਨਾਲ ਮਤਲਬ ਹੈ। ਪਰਿਵਾਰ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਨੰਨਾ ਮੁੰਨਾ ਪਿਆਰਾ ਹੈ ਹੋਰ ਵੀ ਉਹ ਉਹਨਾਂ ਦੇ ਨਾਲ ਉਹਨਾਂ ਦੀ ਅੱਖਾਂ ਦੇ ਸਾਹਮਣੇ ਜਲਦੀ ਵਾਪਸ ਆ ਜਾਏ। ਜੋ ਤੁਸੀਂ ਕੈਮਰਾ ਔਰ ਇਸ ਸਮੇਂ ਬਹੁਤ ਹੀ ਬਰੀਕੀ ਦੇ ਨਾਲ ਵੀਡੀਓ ਦੇਖਦੇ ਹੈ ਕਾਫੀ ਆਪਣਾ ਕੰਮ ਕਰਨ ਦੇ ਲਈ ਔਰ ਇੱਕ ਇੱਕ ਪਲ ਤੇ ਨਿਗਰਾਨੀ ਰੱਖੀ ਜਾ ਰਹੀ ਹੈ। ਕਮਾਂਡੋ ਫੋਰਸ ਲਗਾਈ ਗਈ ਹੈ, ਇਸ ਦੇ ਨਾਲ ਹੀ ਐਨਡੀਆਰਐਫ ਦੀ ਜਿਹੜੀ ਟੀਮ ਹੈ ਉਹ ਹੋਰ ਇੱਕ ਪਹੁੰਚ ਚੁੱਕੀ ਹੈ। ਜਿਸ ਵੇਲੇ ਇਸ ਟੀਮ ਨੂੰ ਸਨਮਾਨ ਕੀਤਾ ਜਾਵੇਗਾ ਉਸ ਤੋਂ ਬਾਅਦ ਓਪਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਤੁਸੀਂ ਦੇ ਰਹੇ ਹੋ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਲੋਕਾਂ ਦੇ ਭਾਰੀ ਇਕੱਠ ਨੂੰ ਦੇਖਦੇ ਹੋਏ ਇਸ ਆਪਰੇਸ਼ਨ ਦੇ ਆਲੇ ਦੁਆਲੇ ਜਿੱਥੇ ਵੀ ਆਪਰੇਸ਼ਨ ਹੋ ਰਿਹਾ ਇਹਦੇ ਆਲੇ ਦੁਆਲੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦੇ ਇਕੱਠ ਨੂੰ ਇੱਕ ਸਾਈਡ ਤੇ ਰੱਖਿਆ ਜਾਵੇ ਤੇ ਰੈਸਕਿਊ ਆਪਰੇਸ਼ਨ ਆਖਰੀ ਪਲਾਂ ਤੇ ਬਹੁਤ ਹੀ ਜਲਦ ਬਾਹਰ ਆ ਰਹੇ ਨੇ ਫਤਿਹਵੀਰ ਸਿੰਘ। ਗਰੁੱਪ 'ਚ ਮੈਸੇਜ ਪਾ ਦੇਣਾ ਕਿ ਕ੍ਰਿਸ਼ਨ ਦੇ ਫੋਨ ਤੋਂ ਕੋਈ ਫੋਨ ਨਾ ਕਰੇ ਜੀ ਕਿਉਂਕਿ ਸਪੀਡ ਘੱਟ ਜਾਂਦੀ ਉਹਦੇ ਨਾਲ। ਜਿਸ ਤਰ੍ਹਾਂ ਬੱਚਾ ਕ੍ਰਿਸ਼ਨ ਦੇ ਲੋਕਾਂ ਦਾ ਭਾਰੀ ਇਕੱਠ ਹੋਣਾ ਸ਼ੁਰੂ। 3 ਤੋਂ 4 ਹਜ਼ਾਰ ਲੋਕ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਬਹੁਤ ਹੀ ਭਾਰੀ ਗਿਣਤੀ 'ਚ ਮੌਜੂਦ।
ਅਜੇ ਤੱਕ ਬੈਰਿੰਗੇਟਿੰਗ ਨਹੀਂ ਕੀਤੀ ਗਈ ਸੀ ਇਸ ਰੈਸਕਿਊ ਆਪਰੇਸ਼ਨ ਦੀ, ਲੇਕਿਨ ਅੱਜ ਬੈਰਿੰਗੇਟਿੰਗ ਕੀਤੀ ਜਾ ਰਹੀ ਹੈ ਇਸ ਰੈਸਕਿਊ ਆਪਰੇਸ਼ਨ ਦੀ, ਤਾਂ ਕਿ ਲੋਕਾਂ ਦੇ ਇਕੱਠ ਨੂੰ ਇਸ ਰੈਸਕਿਊ ਆਪਰੇਸ਼ਨ ਤੋਂ ਦੂਰ ਰੱਖਿਆ ਜਾਵੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਆਪਰੇਸ਼ਨ ਫਤਿਹਵੀਰ ਸਿੰਘ। ਰੈਸਕਿਊ ਆਪਰੇਸ਼ਨ ਆਖਰੀ ਪਲਾਂ ਤੇ। ਇਸ ਲੋਕਾਂ ਦੇ ਭਾਰੀ ਇਕੱਠ ਨੂੰ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਫਤਿਹਵੀਰ ਸਿੰਘ ਜਿਸ ਤਰ੍ਹਾਂ ਬਾਹਰ ਆਉਂਦੇ ਨੇ ਤੇ ਉਹਨਾਂ ਨੂੰ ਇੱਕ ਵੱਖਰੀ ਲਾਈਨ ਬਣਾਈ ਗਈ ਹੈ ਪੁਲਿਸ ਪ੍ਰਸ਼ਾਸਨ ਦੀ। ਉਸ ਲਾਈਨ ਦੇ ਵਿੱਚ ਦੀ ਫਤਿਹਵੀਰ ਸਿੰਘ ਨੂੰ ਬਾਹਰ ਕੱਢਿਆ ਜਾਵੇਗਾ ਔਰ ਜਲਦ ਤੋਂ ਜਲਦ ਐਂਬੂਲੈਂਸ ਬਿਲਕੁਲ ਤਿਆਰ ਬਰ ਤਿਆਰ, ਲਗਭਗ 30 ਤੋਂ 50 ਮੀਟਰ ਦੀ ਦੂਰੀ ਤੇ ਐਂਬੂਲੈਂਸ ਮੌਜੂਦ। ਜਿਸੇ ਤਰ੍ਹਾਂ ਫਤਿਹਵੀਰ ਸਿੰਘ ਨੂੰ ਬਾਹਰ ਕੱਢਿਆ ਜਾਂਦਾ, ਜਲਦ ਤੋਂ ਜਲਦ ਐਂਬੂਲੈਂਸ ਦੇ ਵਿੱਚ ਪਾ ਕੇ ਹਸਪੀਟਲ ਲੈ ਕੇ ਜਾਇਆ ਜਾਏਗਾ। ਡਾਕਟਰਾਂ ਦੀ ਟੀਮ ਨੇ ਇਸ ਚੀਜ਼ ਦਾ ਖੁਲਾਸਾ ਨਹੀਂ ਕੀਤਾ ਕਿ ਫਤਿਹਵੀਰ ਸਿੰਘ ਨੂੰ ਕਿਹੜੇ ਹਸਪੀਟਲ ਲੈ ਕੇ ਜਾਇਆ ਜਾਏਗਾ, ਲੇਕਿਨ ਉਹਨਾਂ ਨੇ ਕਿਹਾ ਕਿ ਐਜ਼ ਪਰ ਫਤਿਹਵੀਰ ਸਿੰਘ ਦੀ ਕੰਡੀਸ਼ਨ ਤੇ ਹੋ ਸਕਦਾ ਇਹਨਾਂ ਨੂੰ ਫਤਿਹਵੀਰ ਸਿੰਘ ਨੂੰ ਡੀਐਮਸੀ ਹਸਪੀਟਲ ਲੈ ਕੇ ਜਾਇਆ ਜਾਵੇ ਜਾਂ ਫਿਰ ਪੀਜੀਆਈ। ਜਿਵੇਂ ਜਿਵੇਂ ਦਿਨ ਦੀ ਸ਼ੁਰੂਆਤ ਉਵੇਂ ਉਵੇਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ। ਹਰ ਇੱਕ ਪਲ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਈ ਜਾਵੇ। ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਹਰਕਤ ਦੇ ਵਿੱਚ ਤੁਹਾਨੂੰ ਪੂਰੀ ਤਾਜ਼ਾ ਅਪਡੇਟ ਦਿੱਤੀ ਹੈ ਕਿ ਜਿਹੜੇ ਬੈਰੀਕੇਡਸ ਲਗਾ ਦਿੱਤੇ ਗਏ ਨੇ, ਆਮ ਨਾਗਰਿਕਾਂ ਨੂੰ, ਆਮ ਜਨਤਾ ਨੂੰ ਪਿੱਛੇ ਕਰ ਦਿੱਤਾ ਗਿਆ। ਇਸ ਰੈਸਕਿਊ ਆਪਰੇਸ਼ਨ 'ਚ ਅੱਜ ਇੱਕ ਨਵਾਂ ਚੇਂਜਸ ਕੀਤਾ ਗਿਆ। ਇਸ ਰੈਸਕਿਊ ਆਪਰੇਸ਼ਨ ਨੂੰ ਬੈਰਿੰਗੇਟਿੰਗ ਦੇ ਨਾਲ ਕਵਰ ਕਰ ਦਿੱਤਾ ਗਿਆ ਤਾਂ ਕਿ ਆਮ ਲੋਕ ਜੋ ਹੈ ਉਹਨਾਂ ਨੂੰ ਇਸ ਰੈਸਕਿਊ ਆਪਰੇਸ਼ਨ ਦੇ ਲਾਗੇ ਨਾ ਆਉਣ ਦਿੱਤਾ ਜਾਵੇ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਬਹੁਤ ਹੀ ਭਾਰੀ ਗਿਣਤੀ ਵਿੱਚ ਮੌਜੂਦ। ਲੋਕਾਂ ਵੱਲੋਂ ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾ ਰਿਹਾ ਕਿ 5 ਦਿਨ ਹੋਣ ਦੇ ਬਾਅਦ ਵੀ ਇਸ ਰੈਸਕਿਊ ਆਪਰੇਸ਼ਨ ਨੂੰ ਸਿਰੇ ਨਹੀਂ ਚੜਾਇਆ ਗਿਆ। ਫਿਲਹਾਲ ਐਨਡੀਆਰਐਫ ਦੀ ਟੀਮ ਲਗਾਤਾਰ ਇਸ ਤੇ ਵਰਕ ਕਰ ਰਹੀ ਹੈ। ਇਸ ਰੈਸਕਿਊ ਆਪਰੇਸ਼ਨ ਦੇ ਹੀਰੋ ਰਹੇ ਜੱਗਾ ਸਿੰਘ, ਜੱਗਾ ਜਿਨ੍ਹਾਂ ਨੇ ਇਸ ਬੋਰਵੈਲ ਦੇ ਨਾਲ ਇੱਕ ਅਲੱਗ ਤੋਂ ਪਾਈਪ ਪਾਇਆ ਗਿਆ ਜਿਸ ਦੀ ਖੁਦਾਈ ਦੇ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਰੈਸਕਿਊ ਆਪਰੇਸ਼ਨ ਆਖਰੀ ਪਲਾਂ ਤੇ। ਬਹੁਤ ਹੀ ਜਲਦ ਬਾਹਰ ਆ ਰਹੇ ਨੇ ਫਤਿਹਵੀਰ ਸਿੰਘ।
ਇਸ ਰੈਸਕਿਊ ਆਪਰੇਸ਼ਨ ਨੂੰ ਬਹੁਤ ਜ਼ਿਆਦਾ ਸਮਾਂ 5 ਦਿਨ ਹੋ ਚੁੱਕੇ ਨੇ। ਫਤਿਹਵੀਰ ਸਿੰਘ ਬਿਨਾਂ ਕੋਈ ਲਿਕੁਇਡ ਲਏ ਸਿਰਫ ਆਕਸੀਜਨ ਦੇ ਸਹਾਰੇ ਹੀ ਟਾਈਮ ਸਪੈਂਡ ਕਰ ਰਹੇ ਨੇ। ਹੋਪ ਉਮੀਦ ਕਿ ਫਤਿਹਵੀਰ ਸਿੰਘ ਸੁਰੱਖਿਅਤ ਬਾਹਰ ਆਉਣ। ਤੁਸੀਂ ਦੇਖ ਰਹੇ ਹੋ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਇੱਥੇ ਧਿਆਨ ਰੱਖੀ ਹੈ, ਕੋਈ ਨਹੀਂ ਆਉਣ। मैं अपने कैमरा पर्सन को कहूँगा कि तस्वीरां थोड़ी जी वाइड करके दिखाई जान कि किस तरह ये आम लोग भी साथ दे रहे हैं। इस रेस्क्यू ऑपरेशन दे विच रस्सा खिंचण का काम कर रहे हैं। मैं अपने कैमरा पर्सन को रिक्वेस्ट करूँगा कि तस्वीरां दिखाई जान। जी हाँ, इस तरह रस्सा खिंच के जो खुदाई का काम किया जा रहा। आम लोग भी वध चढ़ के इस रेस्क्यू ऑपरेशन का हिस्सा बन रहे हैं। फिलहाल बैरिंगेटिंग तुहानूं दिखा रहे हैं। मैं अपने कैमरा पर्सन को रिक्वेस्ट करूँगा कि बैरिंगेटिंग जो की जा रही है या की गई है वो दिखाने की कोशिश करते हैं। जी हाँ दोस्तों, ये जो बैरिंगेटिंग तुसी देख रहे हो ये कल बिल्कुल नहीं सी, ये बिल्कुल अज चेंजिस किया गया। इस दे नाल आम पब्लिक है जो आम लोग ने उन्होंने इस रेस्क्यू ऑपरेशन तो दूर किया गया। पुलिस प्रशासन बहुत ही भारी गिनती दे विच मौजूद। ये जो टीम बैठी हुई है डेरा सिरसा की टीम, इस रेस्क्यू ऑपरेशन दे विच उन्हां दा वड्डा योगदान। पुलिस ਦੀਆਂ कई टीमां इस रेस्क्यू ऑपरेशन ਦੇ ਵਿੱਚ ਪਹੁੰਚੀਆਂ ਨੇ। ਵੀਰੇ ਮਾੜੇ ਜੇ ਸਾਈਡ ਤੇ ਵੀਰੇ। ਕੜਾਕੇ ਦੀ ਧੁੱਪ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਜੋ NDRF ਦੀ ਟੀਮ ਵਰਕ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ।
ਰੈਸਕਿਊ ਆਪਰੇਸ਼ਨ ਆਖਰੀ ਪਲਾਂ ਤੇ ਬਹੁਤ ਹੀ ਜਲਦ ਬਾਹਰ ਆ ਰਹੇ ਨੇ ਫਤਿਹਵੀਰ ਸਿੰਘ। ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਸਮਾਂ ਲਗਾਇਆ ਗਿਆ, 5 ਦਿਨ ਦਾ ਸਮਾਂ ਬੀਤ ਜਾਣ ਤੇ ਵੀ ਇਸ ਰੈਸਕਿਊ ਆਪਰੇਸ਼ਨ ਨੂੰ ਹਾਲੇ ਤੱਕ ਸਿਰੇ ਨਹੀਂ ਚੜਾਇਆ ਗਿਆ। ਸਿਸਟਮ ਟੈਕਨੋਲੋਜੀ ਲਗਭਗ ਫੇਲ ਨਜ਼ਰ ਆਈ ਇਸ ਰੈਸਕਿਊ ਆਪਰੇਸ਼ਨ ਦੇ ਲਈ। ਲਗਭਗ 13 ਸਾਲ ਪਹਿਲਾਂ ਜਦੋਂ ਪ੍ਰਿੰਸ ਬੋਰਵੈਲ ਦੇ ਵਿੱਚ ਡਿੱਗਿਆ ਸੀ, ਉਸ ਵੇਲੇ ਵੱਡੇ ਅਧਿਕਾਰੀਆਂ ਵੱਲੋਂ ਬੜੇ ਦਾਅਵੇ ਕੀਤੇ ਗਏ ਸੀ ਕਿ ਅਸੀਂ ਇਸ 'ਤੇ ਟੀਮਾਂ ਬਣਾਵਾਂਗੇ, ਇਸ ਤਰ੍ਹਾਂ ਦੇ ਰੈਸਕਿਊ ਆਪਰੇਸ਼ਨ ਕਰਨ ਲਈ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਏਗੀ, ਸਪੈਸ਼ਲ ਟੀਮ ਬਣਾਈਆਂ ਜਾਣਗੀਆਂ। ਤੇ ਨਤੀਜੇ ਬਿਲਕੁਲ ਤੁਹਾਡੇ ਸਾਹਮਣੇ। ਇਸ ਤਰ੍ਹਾਂ ਦੇ ਰੈਸਕਿਊ ਆਪਰੇਸ਼ਨ ਦੇ ਵਿੱਚ ਬਿਲਕੁਲ ਫੇਲ ਨਜ਼ਰ ਆਈ ਜੋ ਇਸ ਰੈਸਕਿਊ ਆਪਰੇਸ਼ਨ ਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹ ਟੀਮ। ਕਿਤੇ ਨਾ ਕਿਤੇ ਤਕਨੀਕੀ ਦੇ ਨਾਲ ਜੂਝ ਰਿਹਾ ਰੈਸਕਿਊ ਆਪਰੇਸ਼ਨ, ਤਕਨੀਕ ਦੀ ਘਾਟ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਉਮੀਦ ਕਿ ਫਤਿਹਵੀਰ ਸਿੰਘ ਬਿਲਕੁਲ ਸਹੀ ਹਾਲਤ ਦੇ ਵਿੱਚ ਬਾਹਰ ਆਉਣ, ਪਰ ਸਮਾਂ ਬੀਤਣ ਦੇ ਨਾਲ ਨਾਲ ਜੋ ਆਸ ਹੈ ਉਹ ਕਿਤੇ ਨਾ ਕਿਤੇ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਇੱਕ 2 ਸਾਲ ਦਾ ਬੱਚਾ 5 ਦਿਨ ਬਿਨਾਂ ਖਾਧੇ ਪੀਤੇ ਬਹੁਤ ਹੀ ਮੁਸ਼ਕਿਲ ਸਮਾਂ ਸਪੈਂਡ ਕਰ ਰਿਹਾ ਫਤਿਹਵੀਰ ਸਿੰਘ ਬੋਰਵੈਲ ਦੇ ਵਿੱਚ। ਪਾਸੇ ਮੌਜੂਦ ਦੇਖ ਸਕਦੇ ਹੋ, ਕੁਝ ਜਿਹੜੇ ਪੁਰਾਣੇ ਵਰਕਰਸ ਹੈ ਉਹ ਹਲਾ ਵੀ ਨੀਚੇ ਨੇ, ਪਰ ਜਿਹੜੀਆਂ ਨਵੇਂ ਟੀਮ ਮੈਂਬਰਸ ਹੈ ਉਹ ਹੁਣੇ ਬੱਸ ਦੇ ਜ਼ਰੀਏ ਇੱਥੇ ਪਹੁੰਚੇ ਨੇ ਤੇ ਲਗਾਤਾਰ ਟੀਮ ਦੇ ਵਿੱਚ ਜਾਣੀ ਕਿ ਵਿਸਤਾਰ ਕੀਤਾ ਗਿਆ। ਐਨਡੀਆਰਐਫ ਟੀਮ ਦੇ ਵਿੱਚ ਵਿਸਤਾਰ ਦੇਖਣ ਨੂੰ ਮਿਲਿਆ ਔਰ ਟੀਮ ਲਗਾਤਾਰ ਆਪੋ ਆਪਣਾ ਕੰਮ ਕਰ ਰਹੀ ਹੈ। ਡਿਵਾਈਡ ਕੀਤਾ ਗਿਆ ਕੰਮ ਵਿੱਚ ਇਸ ਤਰ੍ਹਾਂ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਜੋ ਕਿ ਇਸ ਵੇਲੇ ਐਨਡੀਆਰਐਫ ਦੀ ਟੀਮ ਕਿਸ ਤਰ੍ਹਾਂ ਮੁਕੰਮਲ ਕੀਤਾ ਜਾਣਾ ਹੋਰ ਕੁਆਂਟੀਟੀ ਦੇ ਵਿੱਚ ਐਡ ਕੀਤੀ ਗਈ ਹੈ। ਐਨਡੀਆਰਐਫ ਦੀ ਟੀਮ ਨੂੰ ਵਧਾਇਆ ਗਿਆ। ਪ੍ਰਸ਼ਾਸਨ ਨੂੰ ਉਹਨਾਂ ਦਾ ਕੰਮ ਕਰਨ ਦਿਓ ਕਿਉਂਕਿ ਇਸ ਵਕਤ ਜਿਹੜਾ ਬੋਰਵੈਲ ਨਵਾਂ ਖੋਲਿਆ ਗਿਆ ਉਸ ਦੇ ਇਰਦ ਗਿਰਦ ਦੇਖਿਆ ਜਾਏ ਤਾਂ ਉਮੀਦ ਕਿ ਰੈਸਕਿਊ ਆਪਰੇਸ਼ਨ ਬਹੁਤ ਹੀ ਜਲਦ ਸਕਸੈਸਫੁਲ ਹੋਵੇਗਾ। ਪੁਲਿਸ ਪ੍ਰਸ਼ਾਸਨ ਕੰਮ ਕਰਨ ਦੇ ਵਿੱਚ ਸੋ ਵੱਲੋਂ ਹਦਾਇਤ ਦਿੱਤੀ ਜਾ ਰਹੀ ਹੈ ਕਿ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਆਮ ਜੋ ਪਬਲਿਕ ਹੈ ਉਸ ਨੂੰ ਦੂਰ ਰੱਖਿਆ ਜਾਵੇ। ਆਕਸੀਜਨ ਦੀ ਕਮੀ ਪੈ ਰਹੀ ਹੈ ਥੱਲੇ ਔਰ ਕੜਕਦੀ ਧੁੱਪ ਦੇ ਵਿੱਚ ਐਨਡੀਆਰਐਫ ਦੀ ਟੀਮ ਕੰਮ ਕਰ ਰਹੀ ਹੈ। ਤੁਹਾਡੇ ਰੂਬਰੂ ਹੋਏਗਾ, ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗਾ ਮਾਸੂਮ ਬੱਚਾ ਜਿਸ ਦਾ ਨਾਮ ਫਤਿਹਵੀਰ ਹੈ। ਅੱਜ 10 ਜੂਨ ਹੈ, ਅੱਜ ਉਸ ਮਾਸੂਮ ਬੱਚੇ ਦਾ ਜਨਮ ਦਿਨ ਹੈ। ਕੁਝ ਹੀ ਸੈਕਿੰਡਸ ਦੀ, ਕੁਝ ਹੀ ਮਿੰਟਾਂ ਦੀ ਜਿਹੜੀ ਦੇਰੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਔਰ ਮਾਸੂਮ ਬੱਚਾ ਜਲਦ ਸਾਡੇ ਸਾਰੇ ਦੇ ਰੂਬਰੂ ਹੋਏਗਾ। ਜੈਸਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਵੇਲੇ ਬੋਰਵੈਲ ਦੇ ਵਿੱਚ ਇੱਕ ਵਿਅਕਤੀ ਨੂੰ ਭੇਜਿਆ ਜਾ ਰਿਹਾ ਔਰ ਬਿਲਕੁਲ ਦੀ ਉਹਨਾਂ ਨੂੰ ਥੱਲੇ ਭੇਜਿਆ ਜਾ ਰਿਹਾ। ਓਕੇ ਆਓ ਵੀ ਇੱਧਰ ਆਓ ਮੜਗਾ ਆ ਨਾਲ ਆ ਜਾਓ। ਜੀ ਹਾਂ, ਇੱਕ ਪਰਸਨ ਨੂੰ ਥੱਲੇ ਭੇਜਿਆ ਗਿਆ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ। ਜਿਸ ਬੋਰਵੈਲ ਦੇ ਵਿੱਚ ਫਤਿਹਵੀਰ ਸਿੰਘ ਡਿੱਗਿਆ ਬਿਲਕੁਲ ਉਸ ਦੇ ਨਾਲ ਹੀ ਇੱਕ ਅਲੱਗ ਤੋਂ ਬੋਰ ਕੀਤਾ ਗਿਆ ਜਿਸ ਦੀ ਡੂੰਘਾਈ ਉਨੀ ਹੀ ਹੈ ਜਿੰਨੀ ਫਤਿਹਵੀਰ ਸਿੰਘ ਦੀ ਇਸ ਵੇਲੇ ਬੋਰਵੈਲ ਦੀ ਡੂੰਘਾਈ ਹੈ ਤੇ ਉਸ ਦੇ ਬਰਾਬਰ ਬਿਲਕੁਲ ਬੋਰ ਕਰਕੇ ਉਸ ਦੇ ਨਾਲ ਦੀ ਫਤਿਹਵੀਰ ਸਿੰਘ ਨੂੰ ਕੱਢਿਆ ਜਾਏਗਾ।
ਟੀਮ ਦੇ ਵਿੱਚ ਹਲਚਲ ਨਜ਼ਰ ਆ ਰਹੀ ਹੈ। ਉਮੀਦ ਕਿ ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਐਕਟਿਵ ਨਜ਼ਰ ਆ ਰਿਹਾ। ਪੁਲਿਸ ਪ੍ਰਸ਼ਾਸਨ ਦੀ ਐਕਟੀਵਿਟੀ ਤੋਂ ਪਤਾ ਲੱਗ ਰਿਹਾ ਕਿ ਫਤਿਹਵੀਰ ਸਿੰਘ ਬਹੁਤ ਜਲਦ ਬਾਹਰ ਆ ਰਹੇ ਨੇ। ਪੁਲਿਸ ਦੀਆਂ ਟੀਮਾਂ ਡਿਵਾਈਡਡ ਕੀਤੀਆਂ ਜਾ ਰਹੀਆਂ ਨੇ ਥੋੜੀ ਡਿਸਟੈਂਸ ਦੇ ਉੱਪਰ। ਬੈਰਿੰਗੇਟਿੰਗ ਬਿਲਕੁਲ ਕਰ ਦਿੱਤੀ ਗਈ ਹੈ ਔਰ ਉਮੀਦ ਕਿ ਕੁਝ ਹੀ ਪਲਾਂ ਦੇ ਵਿੱਚ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਰੈਸਕਿਊ ਆਪਰੇਸ਼ਨ ਬਿਲਕੁਲ ਆਖਰੀ ਪਲਾਂ ਤੇ। ਤੁਸੀਂ ਦੇਖ ਰਹੇ ਹੋ ਲਾਈਵ ਆਪਰੇਸ਼ਨ ਫਤਿਹਵੀਰ ਸਿੰਘ। ਐਨਡੀਆਰਐਫ ਦੀ ਟੀਮ ਲਗਾਤਾਰ ਇਸ ਆਪਰੇਸ਼ਨ 'ਚ ਵਰਕ ਕਰ ਰਹੀ ਹੈ। ਹੁਣੇ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਅਲੱਗ ਬਣਾਏ ਇੱਕ ਪਾਈਪ ਜੋ ਅਲੱਗ ਬਣਾਇਆ ਹੋਇਆ ਉਸ ਦੇ ਵਿੱਚ ਇੱਕ ਪਰਸਨ ਨੂੰ ਭੇਜਿਆ ਗਿਆ ਜਾਇਜ਼ਾ ਲੈਣ ਕਿ ਫਤਿਹਵੀਰ ਸਿੰਘ ਕਿੱਥੇ ਅਵੇਲੇਬਲ ਹੈ ਔਰ ਉਸ ਨੂੰ ਕਿੱਥੋਂ ਚੱਕਿਆ ਜਾਵੇ। ਫਿਲਹਾਲ 5 ਦਿਨ ਤੋਂ ਇਸ ਰੈਸਕਿਊ ਆਪਰੇਸ਼ਨ ਦੇ ਦੌਰਾਨ ਫਤਿਹਵੀਰ ਸਿੰਘ ਸਿਰਫ ਆਕਸੀਜਨ ਦੇ ਸਹਾਰੇ ਜੀ ਰਿਹਾ। 2 ਸਾਲ ਦਾ ਫਤਿਹਵੀਰ ਸਿੰਘ ਉਮੀਦ ਇੱਕ ਆਸ ਕਿ ਸੁਰੱਖਿਅਤ ਬਾਹਰ ਆਏ। ਲੋਕਾਂ ਦਾ ਭਾਰੀ ਇਕੱਠ ਉਸ ਦੇ ਲਈ ਬੈਰਿੰਗੇਟਿੰਗ ਅੱਜ ਕੀਤੀ ਗਈ ਹੈ। ਫਿਲਹਾਲ ਇਸ ਤੋਂ ਪਹਿਲਾਂ ਨਹੀਂ ਕੀਤੀ ਗਈ ਸੀ। ਲੋਕਾਂ ਦਾ ਇਕੱਠ ਦਿਨੋਂ ਦਿਨ ਵੱਧ ਰਿਹਾ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਸ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਪੁਲਿਸ ਬਲ ਟੁਕੜਿਆਂ ਦੇ ਵਿੱਚ ਫੋਰਸਿਸ ਤੈਨਾਤ ਕਰ ਦਿੱਤੀਆਂ ਗਈਆਂ। ਡੇਰਾ ਵੱਲੋਂ ਜਿਹੜੇ ਵਲੰਟੀਅਰ ਆਏ ਗਏ ਸੀ ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਆਪੋ ਆਪਣੀਆਂ ਪੋਜੀਸ਼ਨਸ ਲੈ ਲਓ। ਸੋ ਇੱਕ ਚੰਗਾ ਸੰਕੇਤ ਦੇਖਿਆ ਜਾ ਰਿਹਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਜਿਸ ਦੀ ਉਡੀਕ ਕੀਤੀ ਜਾ ਰਹੀ ਸੀ, ਉਡੀਕ ਸੀ ਕਿ ਰਾਤ ਨੂੰ ਇਹ ਆਪਰੇਸ਼ਨ ਜਿਹੜਾ ਮੁਕੰਮਲ ਖਤਮ ਕਰ ਲਿਆ ਜਾਵੇਗਾ, ਖਤਮ ਹੋ ਜਾਏਗਾ, ਪਰ ਅਜਿਹਾ ਨਹੀਂ ਹੋ ਸਕਿਆ ਕਿਉਂਕਿ ਰਾਤ ਨੂੰ ਜਿਹੜੀ ਪਾਈਪ ਲੋਹੇ ਦੇ ਵਿੱਚ ਪਾਈ ਗਈ ਸੀਗੀ ਸਭ ਤੋਂ ਹੇਠਲੀ ਉਸ ਨੂੰ ਅਲਾਈਨਮੈਂਟ ਕਰਨ ਲੱਗਿਆ ਥੋੜੀ ਜਿਹੀ ਦਿੱਕਤ ਆਈ, ਉਹ ਥੋੜੀ ਜਿਹੀ ਹਿਲ ਗਈ ਸੀ ਆਪਣੀ ਜਗ੍ਹਾ ਤੋਂ, ਇਸ ਕਰਕੇ ਉਸ ਨੂੰ ਦੁਬਾਰਾ ਸੈੱਟ ਕੀਤਾ ਗਿਆ। ਸੋ ਇਸੇ ਚੀਜ਼ ਨੂੰ ਲੈ ਕੇ ਕਾਫੀ ਸਮਾਂ ਜਿਹੜਾ ਬਰਬਾਦ ਹੋਇਆ ਪ੍ਰਸ਼ਾਸਨ ਦਾ। ਸੋ ਆਖਿਰਕਾਰ ਦੇਰ ਆਏ ਦੁਰਸਤ ਆਏ, ਇਹ ਕਹਾਂਗੇ ਕਿ ਜੋ ਪ੍ਰਮਾਤਮਾ ਦੀ ਰਜ਼ਾ ਸੀ ਉਹ ਤਾਂ ਹੋ ਚੁੱਕਿਆ, ਪਰ ਹੁਣ ਜਿਹੜਾ ਮਾਸੂਮ ਬੱਚਾ ਉਸ ਦਾ ਬਾਹਰ ਆਣਾ ਬਹੁਤ ਹੀ ਲਾਜ਼ਮੀ ਹੋ ਚੁੱਕਿਆ ਕਿਉਂਕਿ ਲਗਾਤਾਰ ਪਿਛਲੇ 5 ਦਿਨਾਂ ਤੋਂ ਮਾਸੂਮ ਬੱਚਾ ਭੁੱਖਾ ਤੇ ਆਇਆ, ਕੁਝ ਖਾਧੇ ਪੀਤੇ ਬਿਨਾਂ ਉਸ ਬੋਤਲ ਦੇ ਵਿੱਚ ਫਸਿਆ ਹੋਇਆ, ਜਿਸ ਨੂੰ ਕਿ ਸਿਲੰਡਰ ਦੇ ਜ਼ਰੀਏ ਆਕਸੀਜਨ ਸਿਲੰਡਰ ਦੇ ਜ਼ਰੀਏ ਆਕਸੀਜਨ ਪਹੁੰਚਾਈ ਜਾ ਰਹੀ ਹੈ ਤਾਂ ਜੋ ਬੜੇ ਹੀ ਆਰਾਮ ਦੇ ਨਾਲ ਸਾਹ ਲੈ ਸਕੇ। ਪਰ ਡਾਕਟਰ ਕੁਝ ਵੀ ਕਹਿਣ ਤੋਂ ਗੁਰੇਜ਼ ਕਰ ਰਹੇ ਨੇ, ਡਾਕਟਰ ਕੁਝ ਨਹੀਂ ਦੱਸ ਰਹੇ ਕਿ ਬੱਚੇ ਦੇ ਹਾਲਾਤ ਕਿਹੋ ਜਿਹੇ ਨੇ। ਇਹ ਬੱਚੇ ਦੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਅੰਦਰ ਜੋ ਵੀ ਹਾਲਾਤ ਹੈ ਉਹ ਬੱਚੇ ਦੇ ਉੱਤੇ ਕੀ ਅਸਰ ਪਾਉਣਗੇ, ਬੱਚਾ ਕਿਸ ਤਰ੍ਹਾਂ ਉਸ ਨੂੰ ਰਿਕਵਰ ਕਰ ਪਾਏਗਾ। ਸੋ ਨਾਲ ਦੇ ਨਾਲ ਤੁਹਾਨੂੰ ਦੱਸਦੇ ਸੀਗੇ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ, ਸਾਰਾ ਇਲਾਕਾ ਬੈਰੀਕੇਡਿੰਗ ਦੇ ਵਿੱਚ ਤਬਦੀਲ ਹੋ ਗਿਆ। ਲਗਭਗ ਜਿਹੜਾ ਹੈਗਾ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਾਫੀ ਪੂਰਾ ਹੋ ਚੁੱਕਾ ਹੈ ਤੇ ਲਗਭਗ ਹੁਣ
ਕੁਝ ਹੋਰ ਸਮਾਂ ਲੱਗ ਸਕਦਾ ਹੈ, ਕੁਝ ਹੋਰ ਸਮਾਂ ਕੀ ਕਿਹਾ ਜਾ ਸਕਦਾ ਹੈ। ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿਸ ਦੇ ਵਿੱਚ ਹੁਣ ਜਿਹੜਾ ਹੈਗਾ ਕੁਝ ਮੌਕੇ ਘੰਟਿਆਂ ਦੀ ਦੇ ਗੱਲ ਤਾਜ਼ਾ ਹੈਗੀ, ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਹਨ। 2 ਦਿਨ ਤੋਂ ਕਿਹਾ ਜਾ ਰਿਹਾ ਸੀ ਘੰਟਿਆਂ ਦੀ ਗੱਲ ਕੀਤੀ ਜਾ ਰਹੀ, ਲੇਕਿਨ 2 ਦਿਨ ਬੀਤ ਕਿਸ ਗਏ, ਤਰ੍ਹਾਂ rescue 24 operation ਘੰਟੇ, ਚਲਾਇਆ ਜਾ ਰਿਹਾ, 36 rescue ਘੰਟੇ, operation 48 ਘੰਟੇ ਬੀਤ ਗਏ, ਫਿਲਮਾਂ ਦੇ ਲੇਕਿਨ ਵਿੱਚ ਦਿਖਾਇਆ ਜਾਂਦਾ ਹੈ, ਜਿਵੇਂ ਕਿ ਕੰਮ ਤੁਸੀਂ ਕਾਫੀ ਅੱਗੇ ਤੱਕ ਪਹੁੰਚ ਚੁੱਕਾ ਹੈ। ਹੁਣ ਮਹਿਜ਼ ਕੁਝ ਘੰਟਿਆਂ ਦੀ ਗੱਲ ਰਹਿ ਗਈ ਹੈ। ਕਿਸੇ ਟਾਈਮ ਵੀ ਜਿਹੜਾ ਹੈਗਾ ਰੈਸਕਿਊ ਮੈਂਬਰਸ ਨੂੰ ਅੰਦਰ ਤੇਜ਼ੀ ਮਿਲਦੀ ਹੈ ਤੇ ਤੁਰੰਤ ਜਿਹੜੀ ਹੈਗੀ ਹੈ ਇਹ ਜਿੰਦ ਜਾਨ ਦੇ ਨਾਲ ਮਿਹਨਤ ਦੇ ਨਾਲ ਜਿਹੜਾ ਕੀਤੀ ਹੋਈ ਹੈ, ਰੈਸਕਿਊ ਤੁਹਾਡੇ ਤੱਕ ਆਪਰੇਸ਼ਨ ਹੈਗਾ ਇਹ ਪੂਰਾ ਮੁਕੰਮਲ ਹੋ ਜਾਏਗਾ ਔਰ ਜੀ ਕੋਸ਼ਿਸ਼ ਸ਼ਾਬਾਸ਼। ਕੀਤੀ ਜਾ ਰਹੀ ਹੈ ਤੁਹਾਨੂੰ ਹਰ ਇੱਕ ਅਪਡੇਟ ਦਿੱਤੀ ਜਾਵੇ ਕਿਸ ਤਰ੍ਹਾਂ ਦੇ ਹਾਲਾਤ ਹੈ। ਸੋ ਤੁਹਾਨੂੰ ਇੱਕ ਵਾਰ ਮੁੜ ਤੋਂ ਜਾਣੂ ਕਰਵਾਉਣਾ ਹੈ ਕਿ ਜਨਤਾ ਪਿਛਲੀ ਬੀਤੇ ਦਿਨੀ ਕਾਫੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਸੋ ਅਜਿਹੇ ਦੇ ਵਿੱਚ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰੇ, ਸੋ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਲਗਾ ਦਿੱਤੀ ਗਈ ਹੈ। ਫੋਰਸਿਸ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਨੇ ਸੀਨੀਅਰ ਅਧਿਕਾਰੀਆਂ ਦੇ ਸਮੇਤ ਕਾਂਸਟੇਬਲ ਮੌਜੂਦ ਨਾਲ ਦੇ ਨਾਲ ਕਮਾਂਡੋ ਫੋਰਸ ਬਾਹਰ ਆ ਕੇ ਜੋ ਕਿ ਅਕਸਰ ਹੀ ਅਜਿਹੇ ਉਹਦੇ ਹਿਸਾਬ ਨਾਲ ਜਿਹੜੇ ਹੈਗੇ ਡਾਕਟਰਸ ਨੇ ਪੂਰੀਆਂ ਕਮਾਂਡੋ ਫੋਰਸ ਤੈਨਾਤ ਹੋ ਜਾਂਦੀਆਂ ਉਸੇ ਟਾਈਮ, ਲੇਕਿਨ ਫਿਰ ਜਦੋਂ ਦੂਸਰਾ ਮੈਂਬਰ ਜਾਂਦਾ ਹੈ ਉਹਨੂੰ ਕੋਈ ਹੋਰ ਅੰਦਰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹਦੇ ਕਰਕੇ ਜਿਹੜਾ ਹੈਗਾ ਕੁਝ ਸਮਾਂ ਲੱਗਦਾ ਹੈ। ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਡਾਕਟਰ ਹਜੇ ਵੀ ਨੀਚੇ ਮੌਜੂਦ ਨੇ। 2 ਘੰਟੇ ਪਹਿਲੇ ਆ ਡਾਕਟਰ ਨੀਚੇ ਉਤਰੇ ਸੀਗੇ, ਉਹਨਾਂ ਨੂੰ ਬੁਲਾ ਲਿਆ ਗਿਆ ਸੀ, ਪਰਿਵਾਰ ਬੁਲਾ ਲਿਆ ਗਿਆ ਸੀਗਾ, ਦਾਦਾ ਦਾਦੀ ਜਿਹੜੇ ਹੈਗੇ ਹੋਰ ਰਿਸ਼ਤੇਦਾਰ ਉਹਨਾਂ ਨੂੰ ਨੀਚੇ ਬੁਲਾ ਲਿਆ ਗਿਆ ਸੀ ਕਿ ਆ ਜਾਓ ਕਿ ਫਤਿਹਵੀਰ ਸਿੰਘ ਹੁਣ ਆ ਰਹੇ ਹਨ। ਲੇਕਿਨ ਫਿਰ ਕੁਝ ਸਮਾਂ ਲੱਗ ਰਿਹਾ, ਲੇਕਿਨ ਹਜੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਕਿਉਂਕਿ ਕਿਸੇ ਵੀ ਟਾਈਮ ਜਿਹੜਾ ਹੈਗਾ ਕਿਉਂਕਿ ਅੰਦਰ ਜਿਹੜੇ ਐਂਗਲ ਤਾਜ਼ਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਜਿਹੜੀ ਸ਼ੀਟ ਕਟਿੰਗ ਸੀ ਉਹ ਕੱਟੀ ਜਾ ਚੁੱਕੀ ਹੈ। ਕਿਸ ਤਰ੍ਹਾਂ ਮਿੱਟੀ ਜਿਹੜੀ ਹੈ ਉਹ ਕੱਟੀ ਜਾ ਚੁੱਕੀ ਹੈ। ਆਪਣਾ ਕੰਮ ਕਰ ਰਿਹਾ ਲਗਭਗ ਜਿਹੜਾ ਹੈਗਾ ਸਾਰਾ ਕੰਮ ਮੁਕੰਮਲ ਹੋ ਚੁੱਕਾ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਪਾਈਪ ਦੇ ਵਿੱਚੋਂ ਹੁਣ ਫਤਿਹਵੀਰ ਨੂੰ ਕੱਢਣਾ ਹੈ ਉਹਨੂੰ ਜਿਹੜਾ ਹੈ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਭਗਵਾਨਪੁਰਾ ਪਿੰਡ ਜੋ ਕਿ ਸਿਆਰੋ ਰੋਡ ਕੋਈ ਤੇ ਸਥਿਤ ਗਲਤੀ ਨਾ ਹੋ ਜਾਵੇ, ਕੋਈ ਮਿਸਟੇਕ ਸੁਨਾਮ ਨਾ ਹੋ ਜਾਵੇ ਤੇ ਬਿਲਕੁਲ ਹੀ ਨਜ਼ਦੀਕ ਹੈ ਪਿੰਡ ਪੈਂਦਾ ਲੱਗ ਰਹੀ ਹੈ ਤੇ ਪੂਰੀ ਸ਼ਹੀਦ ਊਧਮ ਸਿੰਘ ਦਾ ਸ਼ਹਿਰ ਜਿਹੜਾ ਹੈਗਾ ਕਿਹਾ ਜਾਂਦਾ ਹੈ। ਸੁਨਾਮ ਉਹਨਾਂ ਦੇ ਲਾਗੇ ਹੀ ਅਜੇ ਪਿੰਡ ਹੈ। ਵਿੱਚੋਂ ਅੱਜ ਬਹੁਤ ਹੀ ਅਹਿਮ ਦਿਨ ਹੈ। ਅਹਿਮ ਦਿਨ ਇਸ ਨਾਲ ਕਿ ਇੱਕ ਤਾਂ ਇਸ ਮਾਸੂਮ ਬੱਚੇ ਨੂੰ ਲੰਬੇ ਸਮੇਂ ਤੋਂ ਬਾਅਦ ਮੁਸ਼ੱਕਤ ਕਰਨ ਤੋਂ ਬਾਅਦ ਬਾਹਰ ਕੱਢਿਆ ਜਾ ਰਿਹਾ। ਦੂਜਾ ਅੱਜ ਉਸ ਬੱਚੇ ਦਾ ਜਨਮ ਦਿਨ ਵੀ ਹੈ, ਜਾਨੀ ਕਿ ਫਤਿਹ ਦਾ ਜਨਮ ਦਿਨ ਹੈ। ਅੱਜ ਫਤਿਹ ਜ਼ਿੰਦਗੀ ਤੇ ਮੌਤ ਦੀ ਜੰਗ ਨੂੰ ਫਤਿਹ ਕਰਕੇ ਸਾਡੇ ਸਾਰਿਆਂ ਦੇ ਰੂਬਰੂ ਹੋਵੇਗਾ। ਸਾਡੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲੇਗਾ। ਐਸੀ ਕਾਮਨਾ, ਐਸੀ ਉਮੀਦ ਅਸੀਂ ਉਸ ਪਰਵਰਦੀਗਾਰ ਤੋਂ ਕਰਦੇ ਹਾਂ। ਸਹਿਯੋਗ ਭਾਵੇਂ ਪ੍ਰਸ਼ਾਸਨਿਕ ਹੋਵੇ, ਐਨਡੀਆਰਐਫ ਟੀਮ ਸੋ ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਹਰ ਪਾਸੇ ਜਿਹੜੀਆਂ ਨਿਗਾਹਾਂ ਲੋਕਾਂ ਦੀਆਂ ਉਸ ਬੋਰਵੈਲ ਉੱਤੇ ਟਿਕੀਆਂ ਹੋਈਆਂ ਨੇ। ਹੁੰਦੀ ਹੈ ਜਦੋਂ ਐਡਾ ਬੀਤੇ ਦਿਨੀ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਵਲੰਟੀਅਰ ਮੌਜੂਦ ਸੀਗੇ, ਪਰ ਫਿਲਹਾਲ ਦੀ ਘੜੀ ਦੇ ਵਿੱਚ ਕੁਝ ਚੁਣਿੰਦਾ ਵਲੰਟੀਅਰ ਹੀ ਇੱਥੇ ਰੱਖੇ ਗਏ ਨੇ। ਉਹ ਫਸਿਆ ਹੋਵੇ ਤੇ ਰੈਸਕਿਊ ਟੀਮਸ ਅੰਦਰ ਜਾ ਰਹੀਆਂ ਹੋਣ ਤੇ ਹਰ ਵਾਰ ਨਾਕਾਮੀ ਮਿਲ ਰਹੀ ਹੋਵੇ, ਉਹਦੇ ਨਾਲ ਜਿਹੜਾ ਹੈਗਾ ਮਨੋਬਲ ਪ੍ਰਸ਼ਾਸਨ ਨੂੰ ਅਜਿਹਾ ਮਹਿਸੂਸ ਆਪਸੀ ਸਹਿਯੋਗ ਦੇ ਕਾਰਨ ਜਿਹੜਾ ਹੈਗਾ ਦੁਆਵਾਂ ਦੇ ਕਾਰਨ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਸਹਿਯੋਗ ਸੋ ਅੱਜ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਨੇ ਕੁਝ ਚੁਣਿੰਦਾ ਵਲੰਟੀਅਰ, ਚੁਣਿੰਦਾ ਅਧਿਕਾਰੀ, ਕੁਝ ਬਹੁਤ ਹੀ ਗਿਣੇ ਮਿਣੇ ਐਨਡੀਆਰਐਫ ਦੇ ਨੌਜਵਾਨਾਂ ਨੂੰ ਕਮਾਨ ਸੰਭਾਲਣ ਦਾ ਮੌਕਾ ਦਿੱਤਾ। ਇਸ ਵਕਤ ਲਗਾਤਾਰ ਜਿਹੜਾ ਰੈਸਕਿਊ ਆਪਰੇਸ਼ਨ ਹੈ ਉਹ ਜਾਰੀ ਹੈਗੀ ਲੋਕ ਹੈਗੇ ਨੇ ਉਹ ਬਹੁਤ ਹਰ ਇੱਕ ਅਧਿਕਾਰੀ ਨਜ਼ਰ ਰੱਖ ਕੇ ਬੈਠਾ ਹੋਇਆ ਔਰ ਦੇਖ ਰਿਹਾ ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਲਗਾਤਾਰ ਚੱਲ ਰਿਹਾ ਹੈ। ਇੱਥੇ ਪਹੁੰਚ ਚੁੱਕੀ ਹੈ। ਇੱਕ ਵਾਰੀ ਕੈਮਰਾਮੈਨ ਦੁਬਾਰਾ ਕਹੂੰਗਾ ਕਿ ਤੁਹਾਨੂੰ ਦਿਖਾਣਗੇ ਬੈਰੀਕੇਡਿੰਗ ਦੇਖੋ ਲਗਾਤਾਰ ਸਾਹਮਣੇ ਵੀ ਜਿਹੜੀ ਤਾਜ਼ੀ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਉਹ ਜ਼ਰੂਰ ਤੁਹਾਨੂੰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਤੇਜ਼ੀ ਨਾਲ ਚਾਰੋਂ ਪਾਸੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਬੀਤੀ ਕੱਲ੍ਹ ਅਜਿਹਾ ਇੱਥੇ ਕੁਝ ਵੀ ਨਹੀਂ ਸੀਗਾ, ਸਾਰਾ ਕੁਝ ਖੁੱਲ੍ਹਾ ਸੀ ਔਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਪੁਲਿਸ ਵੱਲੋਂ ਪਿੱਛੇ ਹੋ ਜਾਓ, ਪਰ ਲੋਹੇ ਦੀ ਬੈਰੀਕੇਡਿੰਗ ਬਿਲਕੁਲ ਨਹੀਂ ਕੀਤੀ ਗਈ ਸੀ। ਪਰ ਅੱਜ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਤਹਿਤ ਜਿਹੜੇ ਲੋਹੇ ਦੇ ਬੈਰੀਕੇਡ ਚਾਰੋਂ ਪਾਸੇ ਗੋਲ ਆਕਾਰ ਦੇ ਵਿੱਚ ਲਗਾ ਦਿੱਤੇ ਗਏ ਨੇ ਤਾਂ ਜੋ ਕੋਈ ਵੀ ਅਜਿਹੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ, ਜਿਸ ਕਾਰਨ ਲੋਕ ਸੁਭਾਵਿਕ ਹੈ ਭਾਵੁਕ ਹੋ ਜਾਣਗੇ ਜਿਸ ਵੇਲੇ ਉਹਨਾਂ ਦਾ ਚਹੇਤਾ, ਉਹਨਾਂ ਦਾ ਪਿਆਰਾ ਜਾਂ ਨੰਨਾ ਮੁੰਨਾ ਬੱਚਾ ਜਾਣੀ ਕਿ ਫਤਿਹ ਜਿਸ ਦਾ ਜਨਮ ਦਿਨ ਹੈ ਉਹਨਾਂ ਦੇ ਸਾਹਮਣੇ ਆਏਗਾ ਤਾਂ ਲੋਕ ਉਸ ਨੂੰ ਹੱਥ ਲਾਉਣ ਦੇ ਲਈ, ਉਸ ਨੂੰ ਦੇਖਣ ਦੇ ਲਈ ਜ਼ਰੂਰ ਅੱਗੇ ਵਧਣਗੇ। ਪਰ ਅਜਿਹਾ ਨਾ ਕਰਨ ਲੋਕਾਂ ਦੇ ਅੱਗੇ ਅਸੀਂ ਵੀ ਅਪੀਲ ਕਰਦੇ ਹਾਂ ਔਰ ਪ੍ਰਸ਼ਾਸਨ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਬੈਰੀਕੇਡਿੰਗ ਕਰ ਦਿੱਤੀ ਹੈ। ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜੀ ਹੈਗੀ ਹੈ ਕਰਿਓਸਿਟੀ ਔਰ ਹੋਈ ਪਈ ਹੈ। ਉਸ ਪਲ ਦਾ ਇੰਤਜ਼ਾਰ ਹੈ ਜਦ ਨੰਨੀ ਜਾਨ ਹੈਗੀ ਉਹ ਨੰਨੀ ਜਾਨ ਜਨਮ ਦਿਨ ਵੀ ਹੈਗਾ ਤੇ ਨੰਨਾ ਜਿਹਾ ਬੱਚਾ ਜਿਸ ਦਾ ਨਾਮ ਫਤਿਹ ਹੈ ਹਿਮਾਚਲ ਨੂੰ ਲਗਾਤਾਰ ਉਹ ਆਪਣੀ ਇਸ ਕਰਕੇ ਵੀ ਜਿਹੜੀ ਜ਼ਿੰਦਗੀ ਦੇ ਵਿੱਚ ਨਵਾਂ ਉਭਾਰ ਲੈ ਕੇ ਸਾਰਿਆਂ ਦੇ ਸਾਹਮਣੇ ਆਵੇਗਾ। ਸੋ ਤਾਜ਼ਾ ਅਪਡੇਟ ਤੁਹਾਡੇ ਨਾਲ ਇੱਕ ਪਲ ਦੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਦੂਸਰਾ ਜਨਮ ਦਿਨ ਵੀ ਹੁਣ ਉਹ ਵਿਅਕਤੀ
ਵਿਅਕਤੀ ਜੋ ਅੰਦਰ ਗਏ ਸਨ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਰੱਸੀ ਦੇ ਜ਼ਰੀਏ। ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਰੱਸੀ ਜਿਹੜੀ ਬਾਹਰ ਦੇ ਵਿੱਚ ਹੀ ਜਾ ਰਹੀ ਹੈ। ਬੇਸ ਲੱਗਿਆ ਹੋਇਆ, ਲੇਕਿਨ ਉਹਦੇ ਵਿੱਚ ਇੱਕ ਵੱਡੀ ਰਾਤ ਕੀ ਹੈ, ਉਹਦੇ ਕੁਝ ਪੋਜ਼ਿਟਿਵ ਸਾਈਨਸ ਹੈਗੇ ਨੇ, ਜਿੰਨਾ ਕਰਕੇ ਜਿਹੜਾ ਹੈਗਾ ਇਹ ਸੋ ਇੱਕ ਇੱਕ ਪਲ ਦੀ ਜਾਣਕਾਰੀ, ਇੱਕ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਜਿਵੇਂ ਕਿ ਪਾਠ ਜਿਹੜੇ ਹੈਗੇ ਨੇ, ਅਰਦਾਸ ਹੈ ਉਹ ਵੀ ਜਾਰੀ ਹੈ, ਬਜ਼ੁਰਗਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਲੜਕੇ ਬੱਚੇ ਦੇ ਤੁਹਾਨੂੰ ਦੱਸਣਾ ਚਾਹਾਂਗੇ ਪਰਿਵਾਰ ਹੈ ਕਿਸ ਉਹ ਤਰ੍ਹਾਂ ਲਗਾਤਾਰ ਅੰਦਰ ਪ੍ਰਸ਼ਾਦ ਲੈ ਕੇ ਇੱਕ ਤੁਸੀਂ ਜਿਹੜਾ ਨੌਜਵਾਨ ਕੁਝ ਸਮਾਂ ਪਹਿਲਾਂ ਦੇਖਿਆ ਸੀ ਅੰਦਰ ਗਿਆ, ਹੁਣ ਉਹ ਵਿਅਕਤੀ ਬਾਹਰ ਆ ਚੁੱਕਿਆ, ਅੰਦਰ ਦੇ ਹਾਲਾਤਾਂ ਦੀ ਜਾਣਕਾਰੀ ਬਾਹਰ ਆ ਕੇ ਸਾਂਝੀ ਕਰੇਗਾ ਔਰ ਇੱਕ ਇੱਕ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਹੁਣੇ ਦੇਖਿਆ ਕੁਝ ਸਮਾਂ ਪਹਿਲਾਂ ਉਹ ਵਿਅਕਤੀ ਅੰਦਰ ਗਿਆ ਸੀਗਾ, ਹੁਣ ਅੰਦਰ ਦਾ ਜਾਇਜ਼ਾ ਲੈਣ ਤੋਂ ਬਾਅਦ ਉਹ ਵਿਅਕਤੀ ਬਾਹਰ ਆ ਚੁੱਕਿਆ। ਸੋ ਤਾਜ਼ਾ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ। ਲਾਈਵ ਤਸਵੀਰਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਭਗਵਾਨਪੁਰਾ ਪਿੰਡ ਤੋਂ। ਕਿਸ ਕਦਰ ਸਾਰੇ ਪਿੰਡ ਵਾਸੀ, ਸਾਰੇ ਰੈਸਕਿਊ ਟੀਮ ਦੇ ਮੈਂਬਰ ਜੱਦੋ ਜਹਿਦ ਕਰਦੇ ਦਿਖਾਈ ਦੇ ਰਹੇ ਨੇ। ਲਗਾਤਾਰ ਦਿਨ ਰਾਤ ਇੱਕ ਬੀਤੀ ਗਈ ਹੈ ਇਸ ਬੱਚੇ ਦੇ ਖਾਤਰ। ਇਸ ਦੇ ਲਈ तमाम ਅਰਦਾਸਾਂ ਕੀਤੀਆਂ ਗਈਆਂ, ਮੰਨਤਾਂ ਮੰਗੀਆਂ ਗਈਆਂ ਨੇ, ਸੁਖਨਾ ਰੱਖੀਆਂ ਗਈਆਂ ਇਸ ਬੱਚੇ ਦੇ ਲਈ। ਜਿਹੜਾ ਹੈਗਾ ਮੂਵਮੈਂਟ ਤੋਂ ਬਾਅਦ ਜਿਹੜਾ ਅੱਜ ਹੈਗਾ, ਅਜੇ ਤੱਕ ਮੂਵਮੈਂਟ ਨਹੀਂ ਹੈਗੀ, ਲੇਕਿਨ ਬੱਚਾ 5 ਦਿਨ ਤੋਂ ਜਿਹੜਾ ਹੈਗਾ ਬਿਨਾਂ ਕੁਝ ਖਾਧੇ ਪੀਤੇ 5 ਦਿਨ ਪਹਿਲੇ ਉਹਨੇ ਸਿਰਫ ਦੁਪਹਿਰ ਨੂੰ ਸੋ ਡਾਕਟਰ ਰੈਡੀ ਨੇ, ਉਹਨਾਂ ਦੀ ਟੀਮ ਪੂਰੀ ਤਿਆਰ ਹੈ, ਜਿਸ ਦੇ ਵਿੱਚ ਚਾਈਲਡ ਸਪੈਸ਼ਲਿਸਟ, ਜਿਸ ਦੇ ਵਿੱਚ ਸੀਨੀਅਰ ਡਾਕਟਰ, ਉਹਨਾਂ ਦੇ ਨਾਲ ਜੂਨੀਅਰ ਡਾਕਟਰ, ਫਸਿਆ ਪਿਆ ਬੋਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਸਹਿਯੋਗੀ ਨਰਸਿੰਗ ਸਟਾਫ ਦੇ ਮੈਂਬਰ ਹੈ ਉਹ ਵੀ ਮੌਜੂਦ ਹੈ। ਹੋਊਗਾ ਜਾਂ ਉਹਨੂੰ ਕੋਈ ਤਕਲੀਫ ਜੋ ਕੋਈ ਆਊਗਾ ਉਹਦੇ ਨਾਲ ਹੀ ਉਹਨੂੰ ਸੋ ਹਰ ਇੱਕ ਪਲ ਦੀ ਜਾਣਕਾਰੀ ਤੁਹਾਡੇ ਤੱਕ ਦਿਮਾਗ ਚੱਲ ਰਿਹਾ ਮੁਹੱਈਆ ਕਰਾਈ ਜਾ ਰਹੀ ਹੈ। ਬੋਡੀ ਹੈਗੀ ਆ ਉਹ ਬਿਲਕੁਲ ਬੇਖੁਦ ਹੋ ਕੇ ਪਾਈ ਹੋਈ ਹੈ, ਇਸ ਕਰਕੇ ਜਿਹੜੀ ਬੋਡੀ ਦੇ ਉੱਪਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਭਗਵਾਨਪੁਰਾ ਪਿੰਡ ਤੋਂ, ਇੱਕ ਬੱਚਾ 5 ਦਿਨ ਬਾਅਦ ਬਹੁਤ ਹੁੰਦਾ ਸਰਵਾਈਵ ਕਰਨਾ ਉਹਦੇ ਲਈ ਬਹੁਤ ਔਖਾ, ਕਿਉਂਕਿ ਬੱਚੇ ਲਈ ਬੋਡੀ ਦੀ ਮੂਵਮੈਂਟ ਨਹੀਂ ਹੈ, ਬਹੁਤ ਔਖਾ ਹੈ ਬਿਨਾਂ ਕੁਝ ਖਾਧੇ ਪੀਤੇ ਲਗਾਤਾਰ 5 ਦਿਨਾਂ ਤੋਂ ਅੰਦਰ ਰਹਿਣਾ। ਤੇ ਇਹ ਪੋਜ਼ਿਟਿਵ ਸਾਈਨ ਹੈ। ਦੂਸਰਾ ਸਾਈਨ ਇਹ ਹੈ ਕਿ ਗਰਮੀ ਦਾ ਦਿਨ ਹੈ, ਇੱਕ ਪਲ ਵੀ ਸਾਡੇ ਵਰਗੇ ਜਿਹੜੇ ਸਿਆਣੇ ਵੀ ਆ ਉਹ ਵੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ। ਤੁਹਾਨੂੰ ਬੱਚਾ ਜਿਹੜਾ ਪਿਛਲੇ 5 ਦਿਨਾਂ ਤੋਂ ਇਸ ਮੁਸੀਬਤ ਦੀ ਘੜੀ ਦੇ ਵਿੱਚ ਫਸਿਆ ਹੋਇਆ ਹੈ। ਪੂਰੀ ਤਿਆਰ ਹੈ, ਪੂਰੀ ਕਨੈਕਟੀਵਿਟੀ ਜਿਵੇਂ ਕਿ ਬਲਜੀਤ ਸਿੰਘ ਦੀ ਕਲਾਸ ਦੇ ਵਿੱਚ ਹੋਈ ਹੈ। ਸੋ ਲਾਈਵ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਪਿੰਡ ਭਗਵਾਨਪੁਰਾ। ਉਹੀ ਜਿਹੜਾ ਹੈਗਾ ਅੱਗੇ ਲਈ ਜਿੱਥੇ ਵੀ ਮੂਵ ਕਰਨਾ ਪਿਆ ਉਹ ਸਾਰੀ ਕਨੈਕਟੀਵਿਟੀ ਬਣਾਉਣਗੇ, ਸਾਰੀ ਟੀਮਾਂ ਤੈਨਾਤ ਨੇ, ਇੱਥੇ ਦੀ ਐਂਬੂਲੈਂਸ ਵੀ ਕੋਈ ਆਮ ਐਂਬੂਲੈਂਸ ਨਹੀਂ ਹੈ, ਉਹ ਉਹਦੇ ਵਿੱਚ ਰੈਸਕਿਊ ਆਪਰੇਸ਼ਨ ਤੇਜ਼ ਹੋ ਚੁੱਕਾ ਹੈ। ਕੁਝ ਹੀ ਪਲਾਂ ਦੇ ਵਿੱਚ ਉਹ ਲੀਕ ਦੀ ਘੜੀ ਮੁੱਕ ਜਾਏਗੀ। ਹੋਰ ਵੀ ਕਾਫੀ ਜੋ ਕੁਝ ਹੁੰਦਾ ਹੈ ਬਾਰ-ਬਾਰ ਇਸ਼ਾਰਾ ਦਿੱਤਾ ਜਾ ਰਿਹਾ ਹੈ। ਲਗਭਗ ਕਹੀਏ ਕਿ ਐਮਰਜੈਂਸੀ ਦੇ ਵਿੱਚ ਉਹ ਸਾਰੀ ਦੇ ਵਿੱਚ ਸਹੂਲਤਾਂ ਸਵਾਸਥ ਨੂੰ ਲੈ ਕੇ ਪੂਰੇ ਹੈਗੇ, ਡਾਕਟਰ ਦੀ 3 ਤੋਂ 4 ਐਂਬੂਲੈਂਸ ਇੱਥੇ ਮੌਜੂਦ ਨੇ। ਲਗਭਗ ਜਿਹੜਾ ਹੈਗਾ ਕਿ ਸਾਰਾ ਡਾਕਟਰ ਦਾ ਕਹਿਣਾ ਕਿ ਅਸੀਂ ਹਰ ਤੁਸੀਂ ਦੇਖ ਸਕਦੇ ਹੋ ਤਿਆਰ ਹੈਗੇ ਬੱਚੇ ਦੇ ਉੱਪਰ ਤੇ ਅਗਰ ਇੱਕ ਵਿਅਕਤੀ ਜੋ ਕਿ ਅੰਦਰ ਜਾ ਕੇ ਆਇਆ, ਉਸ ਤੋਂ ਬਾਅਦ ਦਾ ਬੱਚਾ ਕੁਝ ਹੋਰ ਲੋਹੇ ਦੇ ਔਜ਼ਾਰ ਤਿਆਰ ਕੀਤੇ ਗਏ ਸਨ। ਲਗਾਇਆ ਜਾਏਗਾ। ਅਗਰ ਬੱਚੇ ਦੀ ਕੰਡੀਸ਼ਨ ਥੋੜੀ ਵੀ ਕ੍ਰਿਟੀਕਲ ਲੱਗਦੀ ਹੈ ਤੇ ਉਹਨੂੰ ਤੁਰੰਤ ਜਿਹੜਾ ਹੈਗਾ ਮੂਵ ਕੀਤਾ ਜਾਏਗਾ ਆਲ ਲੁਧਿਆਣਾ। ਹੌਲੀ-ਹੌਲੀ ਪਿੱਛੇ ਖਿੱਚਿਆ ਜਾ ਰਿਹਾ ਹੈ ਅਸੀਂ ਲਗਾਤਾਰ ਔਰ ਉਹ ਵਿਅਕਤੀ ਜੋ ਹੁਣੀ ਬਾਹਰ ਆਇਆ ਸੀਗਾ ਉਹ ਮੁੜ ਤੋਂ ਉੱਥੋਂ ਦੀ ਤਿਆਰੀ ਅੰਦਰ ਜਾ ਰਿਹਾ ਸੀਗਾ। ਜਿਵੇਂ ਸਾਨੂੰ ਉੱਥੋਂ ਵਲੰਟੀਅਰ ਹੈ, ਤੁਹਾਨੂੰ ਦੱਸਦੇ ਚਲੀਏ ਕਿ ਪਿਛਲੇ ਲੰਬੇ ਸਮੇਂ ਤੋਂ ਸੇਵਾ ਨਿਭਾ ਰਿਹਾ, ਕਈ ਦਫਾ ਅੰਦਰ ਜਾ ਕੇ ਬਾਹਰ ਆ ਚੁੱਕਿਆ। ਹੁਣ ਇੱਕ ਵਾਰ ਮੁੜ ਤੋਂ ਇੱਥੋਂ 1.5 ਘੰਟੇ ਦਾ ਰਾਹ ਇੱਕ ਵਾਰ ਮੁੜ ਤੋਂ ਵਿਅਕਤੀ ਵੀ ਹੋਏਗਾ, 1.5 ਘੰਟੇ ਫਿਰ ਅੰਦਰ ਜਾ ਰਿਹਾ। ਜਿਹੜਾ ਲੁਧਿਆਣੇ ਤੱਕ ਦਾ ਉੱਥੇ ਐਂਬੂਲੈਂਸ ਹੈ ਉਹਨੂੰ ਰਾਹ ਸਾਰੇ ਦੇ ਦਿੰਦੇ ਨੇ। ਇਸ ਕਰਕੇ ਜਿਹੜਾ ਹੈਗਾ ਕਿ ਇਹ ਐਂਬੂਲੈਂਸ ਨੂੰ 1.5 ਘੰਟੇ ਦੇ ਵਿੱਚ ਲੁਧਿਆਣੇ ਦੇ ਡੀਐਮਸੀ ਹਸਪਤਾਲ ਵਿੱਚ ਪਹੁੰਚਾ ਦੇਗੀ। ਉਹਦੀ ਦੇਰ ਤੱਕ ਜਿਹੜਾ ਬੱਚਾ ਹੈਗਾ ਉਹ ਡਾਕਟਰਾਂ ਦੀ ਸੀਨੀਅਰ ਡਾਕਟਰ ਦੀ ਦੇਖ ਰੇਖ ਦੇ ਵਿੱਚ ਐਂਬੂਲੈਂਸ ਵਿੱਚ ਰਹੇਗਾ। ਆਕਸੀਜਨ ਹਰ ਸਹੂਲਤ ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਵਿਅਕਤੀ ਜਿਹੜਾ ਹੁਣੇ ਬਾਹਰ ਆਇਆ ਸੀਗਾ, ਮੁੜ ਉਸ ਤੋਂ ਪੁੱਛਗਿੱਛ ਕੀਤੀ ਗਈ, ਅੰਦਰ ਦੇ ਹਾਲਾਤਾਂ ਦੀ ਜਾਣਕਾਰੀ ਲਈ ਗਈ। ਉਸ ਤੋਂ ਬਾਅਦ ਠੀਕ ਕੁਝ ਹੀ ਸਮੇਂ ਦੇ ਵਿੱਚ ਦੇਰੀ ਨਾ ਕਰਦੇ ਹੋਏ ਉਸ ਵਿਅਕਤੀ ਨੂੰ ਦੁਬਾਰਾ ਵਾਪਸ ਬੋਰਵੈਲ ਦੇ ਵਿੱਚ ਵਾਪਸ ਭੇਜ ਦਿੱਤਾ ਗਿਆ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਹੀ ਉਸੇ ਦੇ ਜ਼ਰੀਏ ਉਸੇ ਦੇ ਰਸਤੇ ਉਹ ਨੌਜਵਾਨ ਜਿਹੜਾ ਹੁਣੇ ਅੰਦਰ ਜਾ ਰਿਹਾ ਉਹ ਇੱਕ ਬੱਚੇ ਨੂੰ ਲੈ ਕੇ ਜਾਣੀ ਕਿ ਫਤਿਹਵੀਰ ਨੂੰ ਲੈ ਕੇ ਜਲਦੀ ਵਾਪਸ ਆ ਸਕਦਾ ਹੈ। ਐਸੀ ਉਮੀਦ ਜਤਾਈ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਤੁਸੀਂ ਦੇਖ ਸਕਦੇ ਹੋ ਲਗਾਤਾਰ ਇਸ ਆਪਰੇਸ਼ਨ ਦਾ ਜਾਇਜ਼ਾ ਲੈਣ ਪਹੁੰਚੇ ਹੋਏ ਹਨ ਔਰ ਇੱਕ ਪਲ ਦੀ ਜਾਣਕਾਰੀ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਵੱਲੋਂ ਲਈ ਜਾ ਰਹੀ ਹੈ। ਉਹਨਾਂ ਨੇ ਸਾਡੇ ਚੈਨਲ ਦੇ ਥਰੂ ਐਕਸਕਲੂਸਿਵ ਗੱਲਬਾਤ ਕਰਦੇ ਹੋਏ ਸਾਰੇ ਗੱਲਾਂ ਦਾ ਖੁਲਾਸਾ ਵੀ ਕੀਤਾ ਕਿ ਕਿਸ ਤਰ੍ਹਾਂ ਆਪਰੇਸ਼ਨ ਚੱਲ ਰਿਹਾ ਔਰ ਪੰਜਾਬ ਸਰਕਾਰ ਇਸ ਦਾ ਜਿੰਨਾ ਵੀ ਖਰਚਾ ਹੈ ਉਹ ਪੰਜਾਬ ਸਰਕਾਰ ਚੁੱਕ ਰਹੀ ਹੈ। ਕੈਬਨਿਟ ਮੰਤਰੀ ਨੇ ਦੱਸਿਆ ਕਿ ਮੁੱਖ ਮੰਤਰੀ ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਨਾਲ ਲਗਾਤਾਰ ਸੰਪਰਕ 'ਚ ਨੇ ਔਰ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਜੋ ਵੀ ਇੱਥੇ ਘਟਨਾ ਵਾਪਰ ਰਹੀ ਹੈ ਹਰ ਇੱਕ ਮੂਵਮੈਂਟ ਦਾ ਜਿਹੜਾ ਜ਼ਿਕਰ ਹੈ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸ਼ੇਅਰ ਕੀਤਾ। ਸੋ तमाम ਜਾਣਕਾਰੀ ਸਾਂਝੀ ਕੀਤੀ ਹੈ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਨੇ ਔਰ ਹੁਣ ਜਲਦ ਹੀ ਉਮੀਦ ਜਤਾਈ ਜਾ ਰਹੀ ਹੈ ਕਿ ਉਹ ਮਾਸੂਮ ਬੱਚਾ ਫਤਿਹਵੀਰ ਸਾਡੇ ਸਾਰਿਆਂ ਦੇ ਰੂਬਰੂ ਹੋਊਗਾ। ਜਦੋਜਹਿਦ ਪੂਰੇ ਸਿਖਰਾਂ ਤੇ ਹੈ। ਐਂਬੂਲੈਂਸ ਪੂਰੀ ਤਰ੍ਹਾਂ ਤਿਆਰ ਹੈ। ਵਿਜੇਂਦਰ ਸਿੰਗਲਾ ਇਸ ਵਾਰ ਫਤਿਹਵੀਰ ਦੇ ਘਰ ਦੇ ਬਾਹਰ ਮੌਜੂਦ ਹੈ ਔਰ ਘਰ ਦੇ ਅੰਦਰ ਜਾਂਦੇ ਹੋਏ ਦਿਖਾਈ ਦੇ ਰਹੇ। ਫਤਿਹਵੀਰ ਦੇ ਘਰ ਦੇ ਘਰ ਵਿਜੇਂਦਰ ਸਿੰਗਲਾ ਦਾਖਲ ਹੋ ਚੁੱਕੇ ਨੇ। ਦੱਸਦੇ ਚੱਲੀਏ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਜਦੋਂ ਦਾ ਆਪਰੇਸ਼ਨ ਚੱਲ ਰਿਹਾ ਹੈ ਉਹਨਾਂ ਦੇ ਘਰ ਵਿੱਚ ਜਾ ਕੇ ਲਗਾਤਾਰ ਪਰਿਵਾਰ ਨੂੰ ਭਰੋਸਾ ਦੇ ਰਹੇ ਨੇ, ਆਸ਼ਵਾਸਨ ਦੇ ਰਹੇ ਨੇ ਕਿ ਪ੍ਰਸ਼ਾਸਨ ਉਹਨਾਂ ਦੇ ਨਾਲ ਖੜਾ ਹੋਇਆ। ਜਿਸ ਤਰ੍ਹਾਂ ਦੀ ਵੀ ਪ੍ਰਸ਼ਾਸਨ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਲੋੜ ਹੈ, ਪਰਿਵਾਰਕ ਮੈਂਬਰ ਉਹਨਾਂ ਨੂੰ ਹਰ ਕਿਸਮ ਦੀ ਜਿਹੜੀ ਸੇਵਾ ਉਹ ਮੁਹੱਈਆ ਕਰਵਾਉਣਗੇ। ਸੋ ਵਿਜੇਂਦਰ ਸਿੰਗਲਾ ਇੱਕ ਵਾਰ ਮੁੜ ਤੋਂ ਫਤਿਹਵੀਰ ਦੇ ਘਰ ਦੇ ਵਿੱਚ ਦਾਖਲ ਹੋ ਚੁੱਕੇ ਨੇ। ਪਰਿਵਾਰਕ ਮੈਂਬਰਾਂ ਨੂੰ ਮੁਲਾਕਾਤ ਕਰਨਗੇ ਤੇ ਭਰੋਸਾ ਦੇਣਗੇ ਉਹਨਾਂ ਦੇ ਸਾਥੀਆਂ ਨੂੰ ਕਿ ਜਲਦ ਤੋਂ ਜਲਦ ਉਹਨਾਂ ਦਾ ਜਿਹੜਾ ਘਰ ਦਾ ਚਿਰਾਗ ਹੈ ਉਹ ਵਾਪਸ ਉਹਨਾਂ ਦੀ ਝੋਲੀ 'ਚ ਪੈ ਸਕੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਭਗਵਾਨਪੁਰਾ ਪਿੰਡ ਦੀਆਂ, ਜਿੱਥੇ ਵੱਖ-ਵੱਖ ਢੰਗ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸਿਰਫ ਐਸੇ ਪਿੰਡ ਦੇ ਨਹੀਂ ਬਲਕਿ ਦੂਰ ਦਰਾਡੇ ਜਿੰਨੇ ਵੀ ਪਿੰਡ ਹੈ, ਗੁਰਦੁਆਰੇ ਹੈ, ਉੱਥੋਂ ਇੱਥੇ ਲੰਗਰ ਪਹੁੰਚਾਇਆ ਜਾ ਰਿਹਾ ਹੈ, ਸੇਵਾ ਕੀਤੀ ਜਾ ਰਹੀ ਹੈ। ਕੋਈ ਆਪਣੇ ਢੰਗ ਦੇ ਨਾਲ ਪਾਣੀ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਬਿਸਕਿਟ ਖਵਾ ਰਿਹਾ। ਵੱਖ-ਵੱਖ ਜਿਹੜੇ ਢੰਗ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ ਤਾਂ ਜੋ तमाम ਜਿਹੜੇ ਲੋਕ ਇੱਥੇ ਭੁੱਖੇ ਤੇ ਸੇਵਾ ਕਰ ਰਹੇ ਨੇ ਉਹਨਾਂ ਨੂੰ ਕਿਸੇ ਕਿਸਮ ਦੀ એનર્ਜੀ ਦੀ ਜਿਹੜੀ ਕਮੀ ਨਾ ਆ ਸਕੇ। ਸੋ ਇੱਕ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ ਸਾਡੇ ਚੈਨਲ ਦੇ ਥਰੂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਰੇ ਉੱਚ ਅਧਿਕਾਰੀ ਸੀਨੀਅਰ ਅਧਿਕਾਰੀ ਮੌਜੂਦ ਹੈ ਮੌਕੇ ਤੇ। ਉਹ ਉਡੀਕ ਕਰ ਰਹੇ ਨੇ ਉਸ ਘੜੀ ਦੀ, ਉਸ ਪਲ ਦੀ ਜਦੋਂ ਫਤਿਹਵੀਰ ਸਾਹਮਣੇ ਆ ਜਾਏ। ਜਿਹੜੇ ਸਥਾਨਕ ਲੋਕ ਹੈ ਪੁਲਿਸ ਉਹਨਾਂ ਨੂੰ ਪਿੱਛੇ ਕਰਨ ਦਾ ਕੰਮ ਕਰ ਰਹੀ ਹੈ। ਬਿਲਕੁਲ ਨੇੜੇ ਨਹੀਂ ਆਉਣ ਦਿੱਤਾ ਜਾ ਰਿਹਾ, ਨਾ ਹੀ ਆਉਣ ਦੇਣਾ ਚਾਹੀਦਾ, ਕਿਉਂਕਿ ਅਜਿਹਾ ਕਰਕੇ ਚੱਲ ਰਹੇ ਕੰਮ ਦੇ ਵਿੱਚ ਵਿਘਨ ਪੈ ਸਕਦੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਪ੍ਰਸ਼ਾਸਨ ਵੀ ਆਮ ਨਾਗਰਿਕਾਂ ਨੂੰ ਬਿਨਾਂ ਕਿਸੇ ਲੋੜ ਤੇ ਨਜ਼ਦੀਕ ਨਹੀਂ ਆਉਣ ਦੇ ਰਿਹਾ। ਪਿੰਡ ਵਾਸੀ ਇਸ ਵਕਤ ਜੋ ਗੁਰੂ ਨਾਨਕ ਦੇਵ ਜੀ ਵੱਲੋਂ 20 ਰੁਪਏ ਦਾ ਲੰਗਰ ਚਲਾਇਆ ਗਿਆ ਸੀ, ਉਸੇ ਮੁਹਿੰਮ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਿੰਡ ਦੇ ਵਿਅਕਤੀ ਜਾਂ ਆਂਢ ਗੁਆਂਢ ਦੇ ਜਿਹੜੇ ਪਿੰਡਾਂ ਤੋਂ ਲੋਕ ਆਏ ਹੋਏ ਹਨ, ਉਸ ਦੇ ਵਿੱਚ ਇਹ ਨਹੀਂ ਦੇਖਿਆ ਜਾ ਰਿਹਾ ਕੌਣ ਅੰਮ੍ਰਿਤਧਾਰੀ ਹੈ, ਕੌਣ ਹਿੰਦੂ ਹੈ, ਕੌਣ ਸਿੱਖ ਹੈ, ਕੌਣ ਮੁਸਲਮਾਨ। ਹਰ ਕੋਈ ਇਨਸਾਨੀਅਤ ਦੇ ਨਾਤੇ ਤੇ ਉਸ ਪਰੰਪਰਾ ਨੂੰ, ਉਸ ਲੰਗਰ ਨੂੰ ਸਮਝਦੇ ਹੋਏ ਅੱਜ ਵੀ ਇੱਥੇ ਹਰ ਇੱਕ ਭੁੱਖੇ ਧਿਆਨ ਨੂੰ ਪਾਣੀ ਦੀ ਛਬੀਲ ਪਿਲਾਈ ਜਾ ਰਹੀ ਹੈ, ਲੰਗਰ ਖਵਾਇਆ ਜਾ ਰਿਹਾ। ਇਕੱਲੇ ਵਿਅਕਤੀ ਕੋਲ ਜਾਇਆ ਜਾ ਰਿਹਾ, ਨਾ ਕਿ ਵਿਅਕਤੀ ਉਹਨਾਂ ਕੋਲ ਜਾ ਰਹੇ ਨੇ ਲੰਗਰ ਲੈਣ ਦੇ ਲਈ। ਵੱਖ-ਵੱਖ ਜਥੇਬੰਦੀਆਂ ਇੱਥੇ ਆਈਆਂ ਹੋਈਆਂ ਨੇ ਔਰ ਲੋਕਾਂ ਨੂੰ ਲੰਗਰ ਖਵਾਉਣ ਦੀ ਜਿਹੜੀ
ਪ੍ਰਤੀਕਿਰਿਆ ਉਹ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਜੋ ਲੋਕ ਭੁੱਖੇ ਤੇ ਇੱਥੇ ਬੈਠੇ ਆ ਉਹਨਾਂ ਦੇ ਢਿੱਡ 'ਚ ਕੁਝ ਆਸਰਾ ਹੋ ਸਕੇ, ਉਹਨਾਂ ਦਾ ਪੇਟ ਭਰ ਸਕੇ, ਕਿਉਂਕਿ ਖਾਣ ਪੀਣ ਦੇ ਨਾਲ ਹੀ એનર્ਜੀ ਮਿਲਦੀ ਹੈ। ਸੋ ਉਸ એનર્ਜੀ ਦਾ ਕੰਮ ਇਹ ਪਿੰਡ ਵਾਲੇ ਕਰ ਰਹੇ ਆ। ਸ਼ਾਬਾਸ਼ ਇਹਨਾਂ ਨੂੰ, ਸਲੂਟ ਹੈ ਇਹਨਾਂ ਨੂੰ, ਸਲੂਟ ਉਹਨਾਂ ਸਾਰੇ तमाम ਵਲੰਟੀਅਰਸ ਨੂੰ, ਉਹਨਾਂ NDRF ਦੇ ਜਵਾਨਾਂ ਨੂੰ ਜਿਨ੍ਹਾਂ ਨੇ ਧੁੱਪ ਛਾਂ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਔਰ ਬਿਨਾਂ ਇੱਕ ਪਲ ਗਵਾਏ ਹੋਏ ਆਪਣੀ ਮਿਹਨਤ ਸਦਕਾ ਲਗਾਤਾਰ ਕੰਮ ਕਰਦੇ ਦਿਖਾਈ ਦੇ ਰਹੇ ਨੇ। ਮਿੱਤਰੋ ਕੁਝ ਹਿਲਚੁਲ ਦਿਖਾਈ ਦਿੰਦੀ ਹੈ ਤਾਂ ਦਿਲ ਦੀ ਧੜਕਨ ਸਾਰਿਆਂ ਦੀ ਵੱਧ ਜਾਂਦੀ ਹੈ ਕਿ ਵਾਕਈ ਹੁਣ ਫਤਿਹ ਵੀਰ ਸਾਹਮਣੇ ਦਿਸ ਪਿਆ। ਪਰ ਕੁਝ ਮਿੰਟਾਂ ਬਾਅਦ ਉਹ ਵਿਅਕਤੀ ਨਿਕਲ ਆਉਂਦਾ ਹੈ ਜਿਸ ਨੇ ਅੰਦਰ ਦਾ ਜਾਇਜ਼ਾ ਲਿਆ ਹੁੰਦਾ, ਅੰਦਰ ਦੇ ਹਾਲਾਤ ਦੱਸਦਾ। ਯਕੀਨਨ ਉਸ ਤੋਂ ਬਾਅਦ ਹੀ ਬੱਚੇ ਨੂੰ ਬਾਹਰ ਕੱਢਿਆ ਜਾ ਸਕੇਗਾ। ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਕਿਸ ਕਦਰ ਕਿਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ ਉਹਨਾਂ ਸਾਰੇ ਵਲੰਟੀਅਰਸ ਵੱਲੋਂ। ਹਰ ਇੱਕ ਬੰਦੇ ਦਾ ਧਿਆਨ ਰੱਖਿਆ ਜਾ ਰਿਹਾ, ਹਰ ਇੱਕ ਨਾਗਰਿਕ ਦਾ ਧਿਆਨ ਰੱਖਿਆ ਜਾ ਰਿਹਾ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। दिन रात एक की है इतने हर एक व्यक्ति ने जिसने अपना फर्ज समझिया, जिसने अपना धर्म समझिया। सो इस वक्त जड़ी रेस्क्यू टीम है वो बहुत मुस्तैद दिखाई दे रही है, बहुत ही फुर्ती के नाल काम किया जा रहा है। लाइव तस्वीर थोड़े नाल शेयर की जा रही की जा रही है उस मासूम नन्ही जान की जो घर का शहजादा अपने दादा दादी का जिगर का टुकड़ा कल उस टुकड़े में अपने सामने देखेंगे उसके परिवारक मैंबर इस्तेताम सारे ही लगी हुई है। सो एक पल की जानकारी तुहाडे तक पहुंचाई जा रही है। ਧਿਆਨ ਨਾਲ ਤਾਰ ਲੈ ਕੇ ਆ ਜਾ ਤੁਸੀਂ। ਨਹੀਂ ਤੁਹਾਨੂੰ ਤਾਰ ਪਿੱਛੇ ਦੇਖੋ ਜੋਰਾਂ ਆਣਾ ਨਹੀਂ ਆ, ਆਣਾ ਨਹੀਂ ਆ, ਜਿਵੇਂ ਟਾਈਮ ਵੱਧ ਰਿਹਾ ਉਸ ਤੋਂ ਪਰ ਇਸ ਤਾਪਮਾਨ ਦਾ ਅਸਰ ਆਮ ਜਨਤਾ ਨਾਗਰਿਕ ਤੁਹਾਡੀ ਬੱਚੇ ਦੇ ਲਈ ਕੈਮਰੇ ਦੇ ਕੇ ਨਾ ਕੋਸ਼ਿਸ਼ ਕਰ ਰਹੇ ਚਲੋ ਸਰ ਮੈਂ ਤੁਹਾਨੂੰ ਫੇਕ ਕਾਲ ਕਰਦਾ ਠੀਕ ਹੈ ਓਕੇ ਬਾਬਾ ਜੀ ਲਾਈਵ ਤਸਵੀਰਾਂ और भाई अपडेट किया जाएगा सारा जानकारी के बारे में। साढ़े कुछ और जाल दोनों को जानकारी लेके
ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ ਕਿ ਕਿਉਂ ਇੰਨਾ ਟਾਈਮ ਲੱਗ ਰਿਹਾ ਕਿ ਹਜੇ ਤੱਕ ਜਿਹੜਾ ਰੈਸਕਿਊ ਖਤਮ ਨਹੀਂ ਕੀਤਾ ਜਾ ਸਕਦਾ। ਉਹਦੇ ਭੇਜ ਦੇ तमाम उच्च अधिकारी ने मौके पर मौजूद है। सो इस वक्त की ताज़ा अपडेट तुहानूं दस रहे जो सूत्रों के बारे तो खबर आ रही है कि जिहड़ा पैरलर एक बोरवेल खोलिया गया सीगा उसकी खुदाई करने नाकाम हो गई है, जिस करके ਜਿਹੜੇ 4 सिगंजे पाए गए सन बच्चे ਨੂੰ ਬਾਹਰ ਕੱਢਣ ਦੇ ਲਈ ਉਹ ਉਸ ਦੇ ਬਿਲਕੁਲ ਬਰਾਬਰ ਨਹੀਂ ਪਹੁੰਚ ਸਕੇ ਕਿਉਂਕਿ ਜਿਹੜਾ ਪੈਰਲਰ ਜਿਹੜਾ ਖੱਡਾ ਖੋਦਿਆ ਗਿਆ ਸੀਗਾ ਉਹ ਜ਼ਿਆਦਾ ਡੂੰਘਾ ਹੋ ਗਿਆ, ਜਿਸ ਕਰਕੇ ਰੈਸਕਿਊ ਆਪਰੇਸ਼ਨ ਕੰਪਲੀਟ ਕਰਨ ਲੱਗੇ ਇੰਨਾ ਸਮਾਂ ਲੱਗ ਰਿਹਾ। ਤੁਹਾਨੂੰ ਜ਼ਿਆਦਾ ਜਾਣਕਾਰੀ ਦਿੱਤੀ ਜਾ ਰਹੀ ਹੈ ਸੂਤਰਾਂ ਦੇ ਬਾਰੇ ਤੋਂ ਖਬਰ ਆਈ ਹੈ ਕਿ ਜਿਹੜਾ ਰੈਸਕਿਊ ਆਪਰੇਸ਼ਨ ਦੇ ਵਿੱਚ ਦੇਰੀ ਹੋਈ ਹੈ ਉਸ ਦੇ ਵਿੱਚ ਇਹ ਕਾਰਨ ਹੈ ਕਿ ਜਿਹੜਾ ਖੱਡਾ ਖੋਦਿਆ ਗਿਆ ਸੀ ਬੋਰਵੈਲ ਦੇ ਬਿਲਕੁਲ ਪੈਰਲਰ ਉਹ ਜ਼ਿਆਦਾ ਡੂੰਘਾ ਖੋਦਿਆ ਗਿਆ, ਇਸ ਕਰਕੇ ਜਿਹੜਾ ਵਿਅਕਤੀ ਸੀਗਾ ਥੱਲੇ ਰੈਸਕਿਊ ਆਪਰੇਸ਼ਨ ਵਿੱਚ ਬੱਚੇ ਨੂੰ ਬਾਹਰ ਕੱਢਣ ਲਈ ਗਿਆ ਉਹ ਥੱਲੇ ਚਲੇ ਗਿਆ ਤੇ ਬੱਚਾ ਉੱਪਰ ਰਹਿ ਗਿਆ। ਜਿਹੜਾ ਸਾਹਮਣੇ ਵਾਲਾ ਪੈਰਲਰ ਬੋਰਵੈਲ ਸੀਗਾ ਜਿਸ ਨੂੰ ਉਹ ਪਹੁੰਚਾ ਡਿੱਗਿਆ ਸੀਗਾ। ਤਾਜ਼ਾ ਅਪਡੇਟ ਤੁਹਾਨੂੰ ਦੇ ਰਹੇ ਹਾਂ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਮਿਲੀ ਹੈ। ਸੋ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਤੇ ਸਵਾਲਿਆ ਨਿਸ਼ਾਨ ਖੜਾ ਹੋ ਗਿਆ ਕਿ ਪ੍ਰਸ਼ਾਸਨ ਨੇ ਜਿਹੜੀ ਮੇਅਰਮੈਂਟ ਕੀਤੀ ਸੀ NDRF ਦੀ ਟੀਮ ਨੇ ਜਿਹੜੀ ਮੇਅਰਮੈਂਟ ਕੀਤੀ ਸੀ ਉਸ ਦੇ ਵਿੱਚ ਚੂਕ ਕਿਉਂ ਕੀਤੀ ਗਈ। ਸਵਾਲ ਖੜੇ ਹੋ ਗਏ ਨੇ ਉਸ ਟੀਮ ਦੇ ਉੱਤੇ ਜਿਨ੍ਹਾਂ ਦੇ ਮੋਢਿਆਂ ਤੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ। ਮਨੀਸ਼ਾ ਦੇਖੀਏ ਨਾ ਬੰਦਾ ਕਮਾ ਲਿਆ ਤਾਜ਼ਾ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਜੋ ਆਈ ਹੈ ਉਹ ਹੈ ਕਿ ਜਿਹੜਾ ਗੱਡਾ ਖੋਦਿਆ ਗਿਆ ਸੀ ਜਿਸ ਦੇ ਵਿੱਚ ਬੱਚੇ ਨੂੰ ਬਾਹਰ ਕੱਢ ਕੇ ਲਿਆਉਣਾ ਸੀ ਉਸ ਨੂੰ ਜ਼ਿਆਦਾ ਖੁਦਾਈ ਕਰ ਲਈ ਗਈ। NDRF ਟੀਮ ਨੇ ਉਸ ਦਾ ਭਾਵੇਂ ਮੇਅਰਮੈਂਟ ਕੀਤਾ ਸੀ ਪਰ ਉਸ ਦੇ ਬਾਵਜੂਦ ਉਹ ਖੱਡਾ ਜ਼ਿਆਦਾ ਖੋਦਿਆ ਗਿਆ। ਉਸ ਤੋਂ ਬਾਅਦ ਜਿਹੜੀਆਂ ਵਿੰਡੋਜ਼ ਦੀਆਂ ਮੈਂ ਜ਼ਿਕਰ ਕਰਦਾ ਰਿਹਾ ਕਿ 8 ਸੱਚੇ ਬਣਾਏ ਗਏ ਸੀ, ਉਹਨਾਂ ਦੇ ਵਿੱਚੋਂ 4 ਸੱਚੇ ਜਿਹੜੇ ਥੱਲੇ ਭੇਜੇ ਗਏ ਸਨ ਉਹ ਖੁਦਾਈ ਜ਼ਿਆਦਾ ਹੋਣ ਕਰਕੇ ਉਸ ਨਿਸ਼ਾਨੇ ਤੱਕ ਨਹੀਂ ਪਹੁੰਚ ਸਕੇ ਜਿੱਥੋਂ ਬੱਚੇ ਨੂੰ ਬਾਹਰ ਕੱਢਿਆ ਜਾਣਾ ਸੀ। ਇਹੀ ਕਾਰਨ ਹੈ ਕਿ ਜਿਹੜਾ ਹਜੇ ਤੱਕ ਰੈਸਕਿਊ ਆਪਰੇਸ਼ਨ ਚੱਲ ਰਿਹਾ ਹਜੇ ਤੱਕ ਖਤਮ ਨਹੀਂ ਹੋ ਸਕਿਆ, ਜਿਸ ਦਾ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਸੀ ਕਿ ਕੁਝ ਹੀ ਪਲਾਂ 'ਚ ਰੈਸਕਿਊ ਆਪਰੇਸ਼ਨ ਖਤਮ ਹੋ ਜਾਏਗਾ, ਪਰ ਕਿਤੇ ਨਾ ਕਿਤੇ ਅਜਿਹੀ ਨਲਾਇਕੀ ਸਾਹਮਣੇ ਆਈ ਹੈ। ਉਹ ਜਲਦੀ ਉਮੀਦ ਕਰਦੇ ਹਾਂ ਜੋ ਵੀ ਕੁਝ ਹੋ ਗਿਆ ਉਸ ਨੂੰ ਦੁਬਾਰਾ ਤੋਂ ਰਿਵਿਊ ਕਰਦੇ ਹੋਏ NDRF ਦੀ ਟੀਮ ਮੁੜ ਤੋਂ ਆਪਣੀ ਗਲਤੀ ਨੂੰ ਨਾ ਦੁਹਰਾਉਂਦੇ ਹੋਏ ਬੱਚੇ ਨੂੰ ਜਲਦ ਬਾਹਰ ਕੱਢਣ 'ਚ ਸਫਲ ਹੋਏਗੀ। ਸਾਨੂੰ ਹੀ ਬੋਲਣਾ ਦਊਗਾ ਇਹ। ਹੁਣੇ ਤਾਜ਼ਾ ਅਪਡੇਟ ਆਏ ਨੇ ਕਿ ਜੋ ਰੈਸਕਿਊ ਆਪਰੇਸ਼ਨ ਦੇ ਵਿੱਚ ਇੱਕ ਅਲੱਗ ਤੋਂ ਖੱਡਾ ਖੋਦਿਆ ਗਿਆ ਸੀ, ਉਸ ਦੇ ਵਿੱਚ ਪਾਈਪ ਪਾਇਆ ਗਿਆ ਸੀ, ਉਸ ਦੀ ਡੂੰਘਾਈ ਜੋ ਫਤਿਹਵੀਰ ਸਿੰਘ ਹੈ ਉਹਦੇ ਨਾਲੋਂ ਕਿਤੇ ਜ਼ਿਆਦਾ ਹੋ ਚੁੱਕੀ ਹੈ। ਕਹਿ ਸਕਦੇ ਹਾਂ ਕਿ ਇਸ ਆਪਰੇਸ਼ਨ ਦੇ ਵਿੱਚ ਵੱਡੀ ਚੂਕ ਜ਼ਿਆਦਾ ਸਮਾਂ ਲੱਗਣ ਦਾ ਕਾਰਨ ਜੋ ਫਤਿਹਵੀਰ ਸਿੰਘ ਜਿਸ ਬੋਰਵੈਲ ਦੇ ਵਿੱਚ ਡਿੱਗਿਆ ਹੈ ਉਸ ਦੇ ਨਾਲ ਹੀ ਇੱਕ ਅਲੱਗ ਤੋਂ ਖੱਡਾ ਖੋਦਿਆ ਗਿਆ ਸੀ। ਉਸ ਖੱਡੇ ਨੂੰ ਖੋਦ ਕੇ ਉਸ ਦੇ ਨਾਲ ਇੱਕ ਪਾਈਪ ਪਾਇਆ ਗਿਆ ਸੀ, ਉਸ ਪਾਈਪ ਦੇ ਜ਼ਰੀਏ ਥੱਲੇ ਉਤਰ ਕੇ ਫਤਿਹਵੀਰ ਸਿੰਘ ਨੂੰ ਉਸ ਬੋਰਵੈਲ ਤੋਂ ਬਾਹਰ ਕੱਢਣਾ ਸੀ। ਲੇਕਿਨ ਇਹਨਾਂ ਦੁਆਰਾ ਜੋ ਨਵਾਂ ਇਸ ਰੈਸਕਿਊ ਆਪਰੇਸ਼ਨ ਦੁਆਰਾ ਜੋ ਨਵਾਂ ਖੱਡਾ ਖੋਦਿਆ ਗਿਆ ਸੀ ਉਸ ਦੀ ਡੂੰਘਾਈ ਜੋ ਫਤਿਹਵੀਰ ਸਿੰਘ ਦੀ ਡੂੰਘਾਈ ਉਸ ਦੇ ਨਾਲੋਂ ਕਿਤੇ ਜ਼ਿਆਦਾ ਹੋ ਚੁੱਕੀ ਹੈ ਤੇ NDR ਟੀਮ ਵੱਲੋਂ ਇਹ ਬਹੁਤ ਵੱਡੀ ਚੂਕ ਜਿਸ ਦੇ ਕਰਕੇ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ। ਫਤਿਹਵੀਰ ਸਿੰਘ ਪਿਛਲੇ 5 ਦਿਨਾਂ ਤੋਂ ਬਿਨਾਂ ਕੁਝ ਖਾਧੇ ਪੀਤੇ ਸਿਰਫ ਆਕਸੀਜਨ ਦੇ ਸਹਾਰੇ ਚੱਲ ਰਹੇ ਨੇ।
ਇਸ ਨੂੰ ਦੇਖਦੇ ਹੋਏ ਐਨਡੀਆਰਐਫ ਟੀਮ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੋਰ ਮੰਗਾਈ ਗਈ ਹੈ, ਜਿਨ੍ਹਾਂ ਨੇ ਆ ਕੇ ਮੋਰਚਾ ਸੰਭਾਲ ਲਿਆ। ਇੱਕ ਸਵਾਲ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਨੀਂਦ 5 ਦਿਨ ਬੀਤ ਜਾਣ ਤੋਂ ਬਾਅਦ ਕਿਉਂ ਖੁੱਲ੍ਹਦੀ ਹੈ? ਇਸ ਆਪਰੇਸ਼ਨ ਨੂੰ ਸੀਰੀਅਸ ਕਿਉਂ ਨਹੀਂ ਲਿਆ ਜਾ ਰਿਹਾ? ਇੱਕ ਸਵਾਲ ਸਾਡੀ ਕਾਬਲੀਅਤ ਦੇ ਉੱਤੇ, ਸਵਾਲ ਸਾਡੀ ਟੈਕਨੋਲੋਜੀ ਦੇ ਉੱਤੇ। ਟੈਕਨੀਕਲ ਤੌਰ ਤੇ ਮੈਂ ਕਹਿਣਾ ਚਾਹਾਂਗਾ ਕਿ ਅਸੀਂ ਬਿਲਕੁਲ ਫੇਲ ਰਹੇ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ। 5 ਦਿਨ ਬੀਤ ਜਾਣ ਤੋਂ ਬਾਅਦ ਵੀ ਰੈਸਕਿਊ ਆਪਰੇਸ਼ਨ ਅਜੇ ਤੱਕ ਤੁਰ ਨਹੀਂ ਚੜਿਆ। ਕਿਉਂਕਿ ਜਿਸ ਵਕਤ ਫਤਿਹਵੀਰ ਨੂੰ ਬਾਹਰ ਕੱਢਿਆ ਜਾਏਗਾ ਉਸ ਵਕਤ ਕਿਤੇ ਕੋਈ ਲੋਕ ਭਾਵੁਕ ਨਾ ਹੋ ਜਾਣ, ਉਸ ਦੇ ਨਾਲ ਮਿਲਣ ਦੇ ਲਈ ਇੱਕਦਮ ਹਜੂਮ ਅੱਗੇ ਨਾ ਆ ਜਾਵੇ। ਇਸ ਨੂੰ ਲੋਕਾਂ ਦੇ ਵੱਧਦੇ ਵਿਰੋਧ ਨੂੰ ਦੇਖਦੇ ਹੋਏ ਅੱਜ ਬੈਰੀਗੇਟਿੰਗ ਕੀਤੀ ਜਾ ਰਹੀ ਹੈ। ਬੈਰੀਗੇਟਿੰਗ ਕਰ ਦਿੱਤੀ ਗਈ ਹੈ। ਆਮ ਪਬਲਿਕ ਨੂੰ ਇਸ ਰੈਸਕਿਊ ਆਪਰੇਸ਼ਨ ਦੇ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਕਿਉਂਕਿ ਰਾਤ ਨੂੰ ਥੋੜਾ ਜਿਹਾ ਮਾਹੌਲ ਇੱਕ ਤਣਾਅਪੂਰਨ ਹੋ ਗਿਆ ਸੀਗਾ। ਪ੍ਰਸ਼ਾਸਨ ਦੇ ਖਿਲਾਫ ਸਥਾਨਕ ਲੋਕਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ ਸੀ, ਬਹੁਤ ਪ੍ਰਦਰਸ਼ਨ ਕੀਤਾ ਸੀ, ਜਿਸ ਤੋਂ ਬਾਅਦ ਭਾਰੀ ਮੁਸ਼ਕਲ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਜਾ ਕੇ ਮਾਮਲਾ ਥੋੜਾ ਸ਼ਾਂਤ ਹੋਇਆ, ਨਹੀਂ ਤਾਂ ਰਾਤ ਨੂੰ ਹਾਲਾਤ ਇੱਥੇ ਖਰਾਬ ਹੋ ਗਏ ਸਨ। ਸ਼ਾਇਦ ਉਸੇ ਕਰਕੇ ਜਿਹੜੀ ਮੀਟਿੰਗ ਹੋਈ ਹੋਵੇ ਸੀਨੀਅਰ ਉੱਚ ਅਧਿਕਾਰੀਆਂ ਦੀ, ਤੇ ਉਹਨਾਂ ਨੇ ਬੈਰੀਗੇਟਿੰਗ ਕਰਨ ਦਾ ਫੈਸਲਾ ਕੀਤਾ। तो तमाम तस्वीरें ਤੁਹਾਡੇ रूबरू करवा रहे हैं मौके ਦੀਆਂ, ਜਿਸ 'ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਨਡੀਆਰਐਫ ਦੀ ਪੁਰਾਣੀ ਟੀਮ ਤੇ ਨਵੀਂ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ ਔਰ ਮਿਲ ਕੇ ਇੱਕ ਜੁਆਇੰਟ ਆਪਰੇਸ਼ਨ ਕਰ ਰਹੇ हैं। ਸੋ ਇੱਕ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹਾਲਾਤ ਨਾਜ਼ੁਕ ਬਣਦੇ ਜਾ ਰਹੇ ਨੇ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਪਰ ਲੋਕ ਨਹੀਂ ਹਟ ਰਹੇ ਸੀ, ਜਿਸ ਦੇ ਕਰਕੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਔਰ ਥੱਲੇ ਲਗਾਤਾਰ ਜਿੱਥੇ ਬੋਰ ਦੇ ਲਾਗੇ ਇੰਸਟਰਕਸ਼ਨ ਦੇਣ ਲਈ ਇੱਕ ਵਿਅਕਤੀ ਖੜਾ ਹੋਇਆ ਹੈ, ਜੋ ਬੋਰਵੈਲ ਦੇ ਬਿਲਕੁਲ ਮਿਡਲ ਦੇ ਵਿੱਚ ਖੜਾ ਹੈ ਔਰ ਹਰ ਇੱਕ ਵਿਅਕਤੀ ਨੂੰ ਇੰਡੀਕੇਟ ਕਰ ਰਿਹਾ ਹੈ, ਇੰਸਟਰਕਸ਼ਨ ਦੇ ਰਿਹਾ ਕਿਸ ਤਰ੍ਹਾਂ ਰੱਸੀ ਨੂੰ ਤੁਸੀਂ ਪੁੱਲ ਕਰਨਾ, ਕਿਸ ਤਰ੍ਹਾਂ ਹੌਲੀ ਹੌਲੀ ਰੱਸੀ ਨੂੰ ਤੁਸੀਂ ਛੱਡਣਾ। ਸੋ ਲਾਈਵ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਇਸ ਸਮੇਂ ਪਿੰਡ ਭਗਵਾਨਪੁਰਾ ਤੋਂ। ਸਿੱਧੂ ਪਰਿਵਾਰ ਦੇ ਨਾਲ ਤਲਕ ਰੱਖਦਾ ਸੀ ਫਤਿਹਵੀਰ ਸਿੰਘ। ਹੁਣੇ ਸੂਤਰਾਂ ਤੋਂ ਜਾਣਕਾਰੀ ਜੋ ਸਾਨੂੰ ਪ੍ਰਾਪਤ ਹੋਈ ਹੈ, ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਕਿ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਵੱਡੀ ਚੂਕ ਹੋਈ ਹੈ। ਘਰ ਦੇ ਬਾਹਰ ਆਪਣੀ ਕਾਰ ਨੂੰ ਖੜੀ ਕਰਦੇ ਆ ਤੇ ਜਿਹੜਾ ਬੋਰਵੈਲ ਹੁੰਦਾ ਉਸ ਦੇ ਉੱਤੇ ਬੋਰੀ ਪਈ ਹੁੰਦੀ ਹੈ ਮਿੱਟੀ ਦੀ, ਤੇ ਜਿਸ ਬੋਰ ਦੇ ਵਿੱਚ ਫਤਿਹਵੀਰ ਸਿੰਘ ਡਿੱਗਿਆ ਉਸ ਦੇ ਨਾਲ ਹੀ ਇੱਕ ਅਲੱਗ ਬੋਰ ਕੀਤਾ ਗਿਆ ਸੀ। ਆਪਣੀ ਗੱਡੀ ਦੇ ਟਾਇਰ ਉਸ ਬੋਰ ਦੇ ਵਿੱਚ ਜਾ ਕੇ ਇੱਕ ਪਰਸਨ ਨੇ ਉਸ ਫਤਿਹਵੀਰ ਸਿੰਘ ਨੂੰ ਚੁੱਕਣਾ ਸੀ, ਪਰ ਇਸ ਗੱਲ ਨੂੰ ਲੇਕਿਨ ਜੋ ਨਵਾਂ ਬੋਰ ਕੀਤਾ ਗਿਆ ਉਸ ਦੀ ਡੂੰਘਾਈ ਕਿਤੇ ਪ੍ਰਿੰਸ ਦੇ ਨਾਲੋਂ ਜੋ ਫਤਿਹ ਸਿੰਘ ਹੈ, ਫਤਿਹਵੀਰ ਸਿੰਘ ਦੀ ਜੋ ਡੂੰਘਾਈ ਹੈ ਉਸ ਦੇ ਨਾਲੋਂ ਕਿਤੇ ਜ਼ਿਆਦਾ ਡੂੰਘਾਈ ਖੋਦ ਲਈ ਗਈ, ਜਿਸ ਕਰਕੇ ਇਸ ਰੈਸਕਿਊ ਆਪਰੇਸ਼ਨ ਨੂੰ ਜ਼ਿਆਦਾ ਸਮਾਂ ਲੱਗ ਰਿਹਾ। ਤੇ ਪਿਤਾ ਦੇ ਨਾਲ ਲਾਡ ਪਿਆਰ ਕਰਨ ਲਈ ਭੱਜਿਆ ਹੁੰਦਾ ਤੇ ਅਚਾਨਕ ਬੋਰਵੈਲ ਦੇ ਵਿੱਚ ਪੈਰ ਪੈ ਜਾਂਦਾ ਤੇ ਜਿਹੜੀ ਖੁੱਲੇ ਮੂੰਹ ਵਾਲੀ ਬੋਰੀ ਹੈ ਉਸ ਦੇ ਵਿੱਚ ਜਿਹੜੀ ਮਿੱਟੀ ਪਈ ਸੀ, ਜਦ ਬੱਚਾ ਡਿੱਗਿਆ ਤਾਂ ਮਿੱਟੀ ਉਸ ਉੱਪਰੋਂ ਡਿੱਗ ਪਈ, ਜਿਸ ਕਾਰਨ ਬੱਚਾ ਇਸ ਨੂੰ ਦੇਖਦੇ ਹੋਏ ਐਨਡੀਆਰਐਫ ਦੀ ਟੀਮ ਉਸ ਤੋਂ ਬਾਅਦ ਪਿਤਾ ਨੇ ਹੋਰ ਜ਼ਿਆਦਾ ਮੰਗਾਈ ਗਈ ਤੇ ਉਹਨਾਂ ਨੇ ਆਉਂਦੇ ਹੀ ਮੋਰਚਾ ਸੰਭਾਲ ਲਿਆ ਔਰ ਜਲਦ ਤੋਂ ਜਲਦ ਪ੍ਰਸ਼ਾਸਨ ਨੂੰ ਬੁਲਾ ਲਿਆ ਗਿਆ। ਔਰ ਕਿਤੇ ਨਾ ਕਿਤੇ એનર્ਜੀ ਦੀ ਵੀ ਪ੍ਰੋਬਲਮ ਆਉਂਦੀ ਹੈ, ਸ਼ਾਇਦ ਇਹ ਵੀ ਇੱਕ ਕਾਰਨ ਹੋਵੇ ਕਿ ਐਨਡੀਆਰਐਫ ਦੀ ਟੀਮ ਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਮੰਗਵਾਇਆ ਗਿਆ, ਕਿਉਂਕਿ ਲਗਾਤਾਰ ਵਰਕ ਕਰ ਰਹੇ ਸੀ ਐਨਡੀਆਰਐਫ ਦੀ ਟੀਮ। ਇੱਕ ਕਾਰਨ ਉਹ ਵੀ ਹੋ ਸਕਦਾ ਕਿ
ਐਨਡੀਆਰਐਫ ਦੀ ਟੀਮ ਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੋਰ ਬੁਲਾਇਆ ਗਿਆ। ਦੇ ਨਾਮ ਦੀ ਚੱਲ ਰਹੀ ਹੈ ਫਤਿਹਵੀਰ ਦੇ ਫਿਲਹਾਲ ਕੱਲ ਦੇ ਨਾਲੋਂ ਅੱਜ ਜਨਮ ਦਿਨ ਹੈ। ਜੋ ਪੁਲਿਸ ਦੀ ਐਕਟੀਵਿਟੀ ਹੈ ਉਹ ਜ਼ਿਆਦਾ ਨਜ਼ਰ ਆ ਰਹੀ ਹੈ। ਬੈਰਿੰਗੇਟਿੰਗ ਕੀਤੀ ਜਾ ਰਹੀ ਹੈ। ਸਾਡੀ ਅੱਖ ਬਣੀ ਹੋਈ ਹੈ ਆਮ ਪਬਲਿਕ ਨੂੰ ਇਸ ਸਿਆਸੀ ਲੀਡਰ ਆ ਰਿਹਾ ਹੈ, ਕਿਹੜਾ ਜਾ ਰਿਹਾ ਹੈ, ਕਿਹੜਾ ਆਪਰੇਸ਼ਨ ਦੇ ਉੱਤੇ ਜੂਨੀਅਰ ਅਧਿਕਾਰੀਆਂ ਨਹੀਂ ਆਉਣ ਦਿੱਤਾ ਜਾ ਰਿਹਾ। ਬੈਰਿੰਗੇਟਿੰਗ ਤੋਂ ਪਿੱਛੇ ਰੱਖਿਆ ਜਾ ਰਿਹਾ। ਕੀ ਪ੍ਰਬੰਧ ਕੀਤੇ ਜਾ ਰਹੇ ਆ, ਇਸ ਇੱਕ ਪਲ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਆਪਣੇ ਵਿਜ਼ੂਅਲ ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। ਦੇ ਵਿੱਚ ਸਾਫ਼ ਦੇਖ ਸਕਦੇ ਹੋ ਲਗਾਤਾਰ ਤੇਜ਼ ਧੁੱਪ ਦੇ ਬਾਵਜੂਦ ਵੀ ਪ੍ਰਸ਼ਾਸਨਿਕ ਅਧਿਕਾਰੀ ਵਲੰਟੀਅਰਸ ਕੋਈ ਵੀ ਪ੍ਰਵਾਹ ਨਹੀਂ ਕਰ ਰਹੇ ਇਸ ਆਪਰੇਸ਼ਨ ਦੇ ਦੌਰਾਨ ਟੈਂਪਰੇਚਰ ਦੀ। ਜਿੰਨੇ ਵੀ ਪੁਲਿਸ ਕਰਮੀ ਕੰਮ ਕਰਦੇ ਦਿਖਾਈ ਦੇ ਕੱਲ ਰਾਤ ਤੋਂ ਮੌਜੂਦ ਨੇ ਉਹਨਾਂ ਨੂੰ ਹਦਾਇਤ ਦਿੱਤੀ ਗਈ ਸੀ ਕਿ ਇਸ ਆਪਰੇਸ਼ਨ ਜਦ ਤੱਕ ਪੂਰਾ ਤੁਰ ਨਹੀਂ ਚੜਦਾ ਕਿਸੇ ਨੂੰ ਵੀ ਛੁੱਟੀ ਨਹੀਂ ਦਿੱਤੀ ਜਾਊਗੀ। ਪੁਲਿਸ ਪ੍ਰਸ਼ਾਸਨ ਬਹੁਤ ਭਾਰੀ ਕੁਆਂਟੀਟੀ ਦੇ ਵਿੱਚ ਇੱਥੇ ਮੌਜੂਦ। ਤੇਜ਼ ਧੁੱਪ ਦੇ ਵਿੱਚ ਕੰਮ ਕਰ ਰਹੀ ਹੈ ਐਨਡੀਆਰਐਫ ਦੀ ਟੀਮ ਔਰ ਉਸ ਦੇ ਨਾਲ ਆਕਸੀਜਨ ਦੀ ਕਮੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਜੋ ਬੋਰਵੈਲ ਹੈ ਕਾਫੀ ਡੂੰਘਾ ਹੈ। ਉਸ ਦੇ ਲਈ ਇੱਕ ਖੱਡ ਦੇ ਵਿੱਚ ਜਾਣਾ ਪੈ ਰਿਹਾ ਔਰ ਉੱਥੇ ਕਿਤੇ ਨਾ ਕਿਤੇ ਆਕਸੀਜਨ ਦੀ ਕਮੀ। ਫਿਲਹਾਲ ਆਕਸੀਜਨ ਪਾਈਪ ਦੇ ਜ਼ਰੀਏ ਜੋ ਫਤਿਹਵੀਰ ਸਿੰਘ ਹੈ ਉਸ ਨੂੰ ਆਕਸੀਜਨ ਪਹੁੰਚਾਈ ਜਾ ਰਹੀ ਹੈ ਪਰ ਕਿਸੇ ਵੀ ਤਰ੍ਹਾਂ ਦੀ ਕੋਈ ਖਾਣ ਵਾਸਤੇ ਚੀਜ਼ ਫਤਿਹਵੀਰ ਸਿੰਘ ਨੂੰ ਹਲੇ ਤੱਕ ਨਹੀਂ ਪ੍ਰੋਵਾਈਡ ਕੀਤੀ ਕਿਉਂਕਿ ਉਹਨਾਂ ਦੀ ਉਮਰ ਸਿਰਫ 2 ਸਾਲ ਹੈ। ਇੰਨੇ ਛੋਟੇ ਬੱਚੇ ਨੂੰ ਬਹੁਤ ਮੁਸ਼ਕਿਲ ਹੈ ਕੁਝ ਵੀ ਖਾਣ ਪੀਣ ਲਈ ਦੇਣਾ। ਔਰ ਸਵੇਰੇ ਡਾਕਟਰਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਇਸ ਚੀਜ਼ ਦਾ ਖੁਲਾਸਾ ਕੀਤਾ। ਉਹਨਾਂ ਨੇ ਕਿਤੇ ਨਾ ਕਿਤੇ ਜੋ ਫਤਿਹਵੀਰ ਸਿੰਘ ਦੀ ਹਾਲਤ ਹੈ ਉਸ ਦੇ ਬਾਰੇ ਖੁੱਲ੍ਹ ਕੇ ਉਹਨਾਂ ਨੇ ਖੁਲਾਸਾ ਨਹੀਂ ਕੀਤਾ ਕਿ ਉਹ ਕਿਸ ਤਰ੍ਹਾਂ ਦੀ ਉਹਨਾਂ ਦੀ ਸਥਿਤੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਫਤਿਹਵੀਰ ਸਿੰਘ ਬਿਲਕੁਲ ਤੰਦਰੁਸਤ ਹੋਣਗੇ ਔਰ ਜਲਦ ਬਾਹਰ ਆਉਣਗੇ। ਤੱਕ ਰੈਸਕਿਊ ਆਪਰੇਸ਼ਨ ਨਹੀਂ ਹੋਇਆ। ਸੂਤਰਾਂ ਦੇ ਬਾਰੇ ਜਿਹੜੀ ਜਾਣਕਾਰੀ ਮਿਲੀ ਹੈ ਉਸ ਦਾ ਜ਼ਿੰਮੇਵਾਰ ਐਨਡੀਆਰਐਫ ਹੈ ਜਿਹੜੀ ਫਤਿਹਵੀਰ ਦੇ ਘਰ ਦੇ ਵਿੱਚ ਬੈਰੀਕੇਡਿੰਗ ਕੀਤੀ ਜਾ ਰਹੀ ਹੈ। ਬੀਤੇ ਦਿਨੀ ਫਤਿਹਵੀਰ ਦੇ ਘਰ ਦੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਵੱਡੀ ਗਿਣਤੀ ਦੇ ਵਿੱਚ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਲੋਕ ਸਮਰਥਕ ਪਿੰਡ ਵਾਸੀ ਉਸ ਦੇ ਘਰ ਵੱਲ ਕੂਚ ਕਰ ਰਹੇ ਸਨ ਪਰ ਇਸ ਵਾਰ ਅਜਿਹਾ ਨਾ ਹੋਵੇ। ਪ੍ਰਸ਼ਾਸਨ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਘਰ ਦੇ ਬਾਹਰ ਵੀ ਸੁਰੱਖਿਆ ਬਲ ਤੈਨਾਤ ਕਰ ਦਿੱਤੇ ਹੈ। ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਕਈ ਸਿਆਸੀ ਲੀਡਰ ਕੋਈ ਸੰਤ ਕੋਈ ਪਿੰਡ ਵਾਸੀ ਕੋਈ ਸ਼ਹਿਰ ਵਾਸੀ ਜਿਸ ਦਾ ਦਿਲ ਕਰ ਰਿਹਾ ਆਪਣੇ ਵਤਨ ਨੂੰ ਮਿਲਣ ਦੇ ਲਈ ਉਹ ਇਸ ਪਿੰਡ ਦੇ ਵਿੱਚ ਪਹੁੰਚ ਰਿਹਾ। ਪਰ ਲੋਕਾਂ ਅੱਗੇ ਬੇਨਤੀ ਹੈ ਗੁਜ਼ਾਰਿਸ਼ ਹੈ ਦੇਖੋ ਫਰੇਮ ਦੇਖੋ ਠੀਕ ਹੈ ਓਕੇ ਮਿਹਰਬਾਨੀ ਕੋਈ ਵੀ ਠੀਕ ਹੈ ਕੰਮ ਦੇ ਵਿੱਚ ਲੋਕੀ ਮੈਂ 2-3 ਵਾਰ ਦਿਖਾ तो तमाम अपडेट मेरे सूत्रों के हवाले से जो जानकारी है जानकारी सुबह दिन चढ़ते हैं डॉक्टर साहब नाल गल करी और उन्होंने तमाम जूनियर डॉक्टर से उन्होंने नर्सिंग डिपार्टमेंट के इंपलॉयज़ भी जब उन्होंने सवाल किया गया कि सरकार का की कहना सरकार किस तरह की थोड़ी सहायता करने में सहायता हो रही है साफ क्या सीगा कि सरकार वालों लुधियाना का डीएमसी हस्पताल संगरूर का सिविल हस्पताल दोवां नूं पूरी तरह लैस कर दिया गया क्या किया गया कि जेकर मौजूदा वक्त के हालातों को देखते हुए जेकर लोड़ नहीं पैंदी लुधियाना जाने का बच्चे संगरूर के सिविल हस्पताल के दाखिल कराया जाएगा। जेकर बच्चे की हालत जी नाजुक होगी तो डीएमसी रैफर किया जाएगा। इस मुतलक मैं दसना चाहूँगा कि जितेंद्र सिंगला जो कि पंजाब के कैबिनेट मंत्री है और लगातार इतने बने हुए अपना कोई भी डिपार्टमेंट का काम नहीं कर रहे क्योंकि यह जो काम है डिपार्टमेंट नालों कई गुना बड़ा क्योंकि यह मासूम जुड़े हुए उन्होंने जानकारी दी गलबात के दौरान प्रशासन
ਸਾਰਾ ਕੰਮ ਆਪਣਾ ਮੁਕੰਮਲ ਕਰ ਲਿਆ। ਐਂਬੂਲੈਂਸ ਜਿਹੜੀਆਂ ਉਹਦਾ ਇੰਤਜ਼ਾਮ ਵੀ ਪੂਰੀ ਤਰ੍ਹਾਂ ਨਾਲ ਕਰ ਦਿੱਤਾ ਗਿਆ। ਐਂਬੂਲੈਂਸ ਜਿਹੜੀ ਹੈ ਉਸ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਮੈਡੀਕਲ ਦੇ ਨਾਲ ਜਿਹੜੀ ਲਗਾਈ ਗਈ ਹੈ, ਜਿਸ ਦੇ ਵਿੱਚ ਰੈਸਪੀਰੇਟਰੀ ਸਿਸਟਮ ਯਾਨੀ ਕਿ ਜਿਹੜੀ ਸਾਹ ਪ੍ਰਕਿਰਿਆ ਉਸ ਦੇ ਵਿੱਚ ਬੱਚੇ ਨੂੰ ਕੋਈ ਦਿੱਕਤ ਨਹੀਂ ਆ ਰਹੀ, ਉਸਦੀ ਹਾਰਟ ਅਟੈਕ ਜਾਂ ਫਿਰ ਹਾਰਟ ਰੇਟ ਦੋਵੇਂ ਹੀ ਸਹੀ ਚੱਲ ਰਹੇ ਨੇ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਮਸ਼ੀਨਾਂ ਦੀ ਵਰਤੋਂ ਕੀਤਾ ਗਿਆ ਨਾਮ ਦਾ ਸਿਸਟਮ, ਜਿਸ ਦੇ ਵਿੱਚ ਸਾਹ ਦਾ ਧਿਆਨ ਰੱਖਿਆ ਗਿਆ। ਸਾਹ ਦੀ ਆਕਸੀਜਨ ਲਗਾਈ ਗਈ ਹੈ। ਸਾਰੇ ਜਿਹੜੇ ਪੁਸਤਕ ਪ੍ਰਬੰਧ ਕੀਤੇ ਗਏ ਇੱਥੋਂ ਤੱਕ ਕਿ ਵੈਂਟੀਲੇਟਰ ਜੋ ਕਿ ਤਕਰੀਬਨ ਆਈਸੀਯੂ ਦੇ ਵਿੱਚ ਦੇਖੀ ਜਾਂਦੀ ਐਮਰਜੈਂਸੀ ਦੇ ਦੌਰਾਨ ਉਸ ਦਾ ਪ੍ਰਬੰਧ ਵੀ ਐਂਬੂਲੈਂਸ ਦੇ ਵਿੱਚ ਕੀਤਾ ਗਿਆ। ਉਸ ਐਂਬੂਲੈਂਸ ਦੇ ਵਿੱਚ ਕੀਤਾ ਗਿਆ। ਮੰਨ ਕੇ ਚੱਲੀਏ ਅਜਿਹਾ ਕਿਹਾ ਗਿਆ ਸੀਗਾ ਪੰਜਾਬ ਸਰਕਾਰ ਵੱਲੋਂ, ਅਜਿਹਾ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਜੇਕਰ ਲੋੜ ਪੈਂਦੀ ਹੈ ਤਾਂ ਪੰਜਾਬ ਸਰਕਾਰ ਏਅਰ ਐਂਬੂਲੈਂਸ ਨੂੰ ਮੁਹੱਈਆ ਕਰਵਾ ਦੇਵੇਗੀ ਬੱਚੇ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ, ਜਿਸ ਨੂੰ ਜਲਦੀ ਤੋਂ ਜਲਦੀ ਰੈਸਕਿਊ ਕਰਕੇ ਅੰਦਰ ਭੇਜ ਦਿੰਦੇ ਨੇ। ਪਰ ਲੋਕਾਂ ਨੇ ਦੱਸਦਾ ਕਿ ਉਹਨਾਂ ਦੇ ਏਅਰ ਐਂਬੂਲੈਂਸ ਦੀ ਨਹੀਂ ਪਏਗੀ, ਕਿਉਂਕਿ ਉਹਨਾਂ ਕੋਲ ਜਿਹੜੀ ਹੋਰ ਵੇਖ ਜਿਹੜੀ ਐਂਬੂਲੈਂਸ ਹੈ ਜਿਹੜੀ ਉਸ ਦੇ ਵਿੱਚ ਹਰ ਇੱਕ ਇਕਵਿਪਮੈਂਟ ਮੌਜੂਦ ਹੈ ਜਿਹੜਾ ਕਿ ਏਅਰ ਐਂਬੂਲੈਂਸ ਦੇ ਵਿੱਚ, ਭਾਵੇਂ ਇਸ ਦੇ ਵਿੱਚ ਕੋਈ ਗਲਤ ਨਹੀਂ ਹੈ ਕਿਉਂਕਿ ਜਿਹੜੀ ਏਅਰ ਐਂਬੂਲੈਂਸ ਉਸਨੇ ਵਕਤ ਜ਼ਰੂਰ ਬਚਾਉਣਾ ਸੀਗਾ, ਵਕਤ ਨੂੰ ਮੱਦੇਨਜ਼ਰ ਰੱਖਦੇ ਹੋਏ ਏਅਰ ਐਂਬੂਲੈਂਸ ਜ਼ਰੂਰੀ ਸੀ। ਪਰ ਜੇ ਗੱਲ ਕਰੀਏ 4 ਵੀਲਰ ਐਂਬੂਲੈਂਸ ਦੀ ਬੁਲਾ ਲਿਆ ਤਾਂ ਉਸ ਦੌਰਾਨ 4 ਐਂਬੂਲੈਂਸ ਦੇ ਜ਼ਰੀਏ ਡਾਕਟਰਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉਸ ਦੇ ਵਿੱਚ ਸਾਰੇ ਇਕਵਿਪਮੈਂਟ ਮੌਜੂਦ ਰਹੇ। ਇਸ ਕਰਕੇ ਬੱਚੇ ਨੂੰ 4 ਵੀਲਰ ਐਂਬੂਲੈਂਸ ਦੇ ਜ਼ਰੀਏ ਹੀ ਹਸਪਤਾਲ ਤੱਕ ਪਹੁੰਚਾਇਆ ਜਾਵੇਗਾ। ਪਰ ਡਾਕਟਰ ਕੁਝ ਵੀ ਕਹਿਣ ਤੋਂ ਗੁਰੇਜ਼ ਕਰ ਰਹੇ ਨੇ ਇਸ ਦੇ ਖਿਲਾਫ ਵਾਲੇ, ਕਿਉਂਕਿ ਪਿਛਲੇ ਲਗਾਤਾਰ 5 ਦਿਨ ਹੋ ਚੁੱਕੇ ਨੇ। ਉਹ ਮਾਸੂਮ ਨੰਨਾ ਬੱਚਾ 2 ਸਾਲ ਦਾ ਫਤਿਹ ਜਿਹੜਾ ਕਿ ਬੋਰਵੈਲ ਦੇ ਵਿੱਚ ਡਿੱਗਾ ਹੋਇਆ, ਦਿਨ ਦੇ ਵਿੱਚ ਮਾਂ ਕਈ ਵਾਰੀ ਉਸਨੂੰ ਦੁੱਧ ਪਿਲਾਉਂਦੀ ਹੈ, ਪਾਣੀ ਪਿਲਾਉਂਦੀ ਹੈ, ਨਵਾਉਂਦੀ ਹੈ, ਧਵਾਉਂਦੀ ਹੈ, ਪਰ ਉਹ ਬੱਚਾ ਮਾਸੂਮ ਆਪਣੀ ਮਾਂ ਤੋਂ ਦੂਰ ਬੈਠਾ ਹੋਇਆ, ਪਾਣੀ ਨੂੰ ਬਹੁਤ ਨਜ਼ਦੀਕ ਆਪਣੇ ਘਰ ਤੋਂ, ਪਰ ਸਭ ਕੁਝ ਹੋਣ ਦੇ ਬਾਵਜੂਦ ਉਹ ਬੱਚਾ ਬਹੁਤ ਦੂਰ ਹੈ। ਕਿਉਂਕਿ ਜਦ ਤੱਕ ਉਹ ਬੱਚਾ ਆਪਣੀ ਮਾਂ ਦੀ ਝੋਲੀ ਨਹੀਂ ਲਾ ਸਕਦਾ उसकी मां को शांति नहीं मिलेगी, जिसकी शांति नहीं मिलेगी। तो लंबे समय तो जाने की भी 5 दिनों तो लगातार उड़ीक की जा रही है उस मासूम की शांति, उस शहजादे की जिगर के टुकड़े की जिसकी हर कोई उड़ीक कर रहा, यानी कि फतेह की अज उसका जन्मदिन है। किस तरह फतेह अपना जन्मदिन सारे के नाम रल के मनाता है, इसकी आप और असी कोशिश करेंगे जल्द तो जल्द फतेह जोड़ा खुशखबरी देवे तो सही सलामत चंगी सेहत नाल वापस आवे और असी भी फतेह का जन्मदिन घूम घुमा के मनाएंगे। सब तो पहले परमात्मा का वाहिगुरू का शुकराना किया जाएगा जिसने उसने काले दौर के विच इस मासूम बच्चे का इन्ना साथ दिता ते अज उसका जन्मदिन बहुत वड्डी गल है। अज उसनूं बाहर कढ़िया जाए बीती रात गल की जाए तो कितना ना कितने जी लोहे की सब तो वड्डी जी पाई गई सी जिस कट के जेकर थोड़ी जी कोताही ना वरती जाती थोड़े से ध्यान से काम किया जाता तो शायद असी आप अपने करीब ना सी जां फिर मदद कर जितने पते भी इलाज करवाया पर अजिहा हो सकिया क्योंकि टीम वालों थोड़ा जा जोड़ा पॉइंट है उनको मिस कर दिता गया। क्लाइमेट नहीं हो सकी जिसके करके वो मासूम बच्चा तक पहुँच तो लगातार उच्च अधिकारी मंत्री समिति सारे फतेह वीर के घर पहुँच कर रहे हैं। फतेह वीर के माता पिता को हालात क्योंकि उन्होंने घर परमात्मा ने 6 साल बाद उन्होंने 6 साल बाद फतेह को बख्शिया सीगा पर उन्होंने इस गल का बिल्कुल इलम नहीं सीगा, इस गल का बिल्कुल अंदाजा नहीं सीगा कि फतेह 2 साल बाद उन्होंने नाल अजिहा कुछ कर सकेगा कि बोरवैल के विच टिक जाएगा। उन्होंने खुद नहीं सी पता उन्होंने घर के बाहर जो बोरवैल बनिया वो ऐसे थोड़ा मैं नज़र आती है साडा चैनल एक लाइव जानकारी दे रहा है और बताई जा रही है जल्द कुछ ना कुछ मूवमेंट देखने को मिलेगी। चलिए गर्मी बहुत ज़्यादा और लोगों को अपील की जा रही है प्रशासन वालों को जितना हो सके जे बेलोड़े उत्थे तुहाडी जरूरत नहीं है तो साइड प्रशासन को अपना काम काज करो। अजे रोड़ा रड़िका बनने की कोशिश कर की जा रही है। लाइव तस्वीर लगातार तुसीं साडे चैनल
ਜਾ ਰਹੀ ਹੈ ਲਗਾਤਾਰ ਕਿ ਉਹ ਮਾਸੂਮ ਬੱਚਾ ਕਦੋਂ ਬਾਹਰ ਆਵੇਗਾ। ਇੱਕ ਦੀ ਅੱਖ ਸੁੱਕੀ ਬਣੀ ਹੋਈ ਹੈ, ਸਾਰੇ ਜਾਣੇ ਤਾਂ ਲਗਾ ਕੇ ਬੈਠੇ ਹੋਏ ਨੇ ਕਦੋਂ ਮਾਸੂਮ ਫਤਿਹਵੀਰ ਬਾਹਰ ਆਵੇ। ਤੇ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਮਿਲੀ ਹੈ, ਜਿਹੜਾ ਬੋਰਵੈਲ ਖੋਦਿਆ ਗਿਆ ਸੀ, ਨਵਾਂ ਬੋਰਵੈਲ, ਉਹ ਜ਼ਿਆਦਾ ਡੂੰਘਾ ਖੋਦ ਦਿੱਤਾ ਗਿਆ ਸੀ। ਕਿਤੇ ਨਾ ਕਿਤੇ ਨਲਾਇਕੀ ਨਜ਼ਰ ਆ ਰਹੀ ਹੈ ਐਨਡੀਆਰਐਫ ਟੀਮ ਦੀ, ਜਿਸ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਸੀ ਔਰ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਐਨਡੀਆਰਐਫ ਜਾਂ ਅੰਤਿਮ ਜਿਹੜੀ ਕਮਾਂਡ ਉਹ ਸੌਂਪੀ ਜਾ ਰਹੀ ਹੈ। ਜੇਕਰ ਐਨਡੀਆਰਐਫ ਜਿਹੜੀ ਟੀਮ ਹੈ ਉਸਨੇ ਖੁਦਾਈ ਦੇ ਦੌਰਾਨ ਫੀਤਿਆਂ ਦੇ ਨਾਲ ਮੇਅਰਮੈਂਟ ਕੀਤੀ ਸੀ, ਫਿਰ ਕੀ ਕਾਰਨ ਹੋ ਗਿਆ ਕਿ ਅਜਿਹਾ ਜਿਹੜਾ ਖੱਡਾ ਉਹ ਜ਼ਿਆਦਾ ਖੋਦਿਆ ਗਿਆ, ਜਿਸ ਦੇ ਕਰਕੇ ਅਜੇ ਤੱਕ ਫਤਿਹਵੀਰ ਤੱਕ ਨਹੀਂ ਪਹੁੰਚ ਕੀਤੀ ਗਈ। ਸੋ तमाम ਸਵਾਲ ਖੜੇ ਹੋ ਗਏ ਨੇ ਐਨਡੀਆਰਐਫ ਟੀਮ ਦੇ ਖਿਲਾਫ ਵੀ, ਨਾਲ ਦੇ ਨਾਲ ਪ੍ਰਸ਼ਾਸਨ ਦੇ ਖਿਲਾਫ ਵੀ, ਕਿਉਂਕਿ ਪ੍ਰਸ਼ਾਸਨ ਤੋਂ ਵੀ ਲੋਕ ਖਫਾ ਕਿ ਪ੍ਰਸ਼ਾਸਨ ਵੀ ਕਿਉਂ ਖੁਦਾਈ ਕਰ ਰਿਹਾ, ਇੰਨਾ ਟਾਈਮ ਕਿਉਂ ਲੱਗ ਰਿਹਾ, ਜੇਕਰ ਕਿਸੇ ਚੀਜ਼ ਦੀ ਲੋੜ ਹੈ ਪ੍ਰਸ਼ਾਸਨ ਇਹ ਸਹਾਇਤਾ ਕਿਉਂ ਨਹੀਂ ਮੁਹੱਈਆ ਕਰਾ ਰਿਹਾ। ਨਾਲ ਦੀ ਨਾਲ ਸਵਾਲਾਂ ਦੇ ਘੇਰੇ ਦੇ ਵਿੱਚ ਗਿਰਦੀ ਹੋਈ ਨਜ਼ਰ ਆ ਰਹੀ ਹੈ ਐਨਡੀਆਰਐਫ ਟੀਮ, ਜਿਨ੍ਹਾਂ ਨੇ ਖੁਦਾਈ ਦੇ ਦੌਰਾਨ ਜਿਹੜਾ ਗੱਡਾ ਉਸ ਨੂੰ ਜ਼ਿਆਦਾ ਖੋਦ ਦਿੱਤਾ, ਬੋਰਵੈਲ ਖੁਦਾਈ ਜ਼ਿਆਦਾ ਕਰ ਦਿੱਤੀ ਹੈ, ਜਿਸ ਕਾਰਨ ਮਾਸੂਮ ਬੱਚਾ ਬਾਹਰ ਨਹੀਂ ਆ ਸਕਿਆ। ਸੋ ਅਜਿਹੀ ਹਰਕਤ ਤੇ ਲੋਕ ਵੀ ਖਫਾ ਨੇ, ਪਰਿਵਾਰਕ ਮੈਂਬਰ ਵੀ ਦੁਖੀ ਹੈ ਔਰ ਸਾਰਾ ਮੀਡੀਆ ਜਗਤ ਵੀ ਉਡੀਕ ਕਰ ਰਿਹਾ ਉਸ ਮਾਸੂਮ ਬੱਚੇ ਦੀ ਕਦੋਂ ਫਤਿਹਵੀਰ ਸਾਹਮਣੇ ਆਵੇ, ਕਦੋਂ ਫਤਿਹਵੀਰ ਅੱਜ ਆਪਣਾ ਜਨਮ ਦਿਨ ਮਨਾਵੇ। ਔਰ ਅਸੀਂ ਵੀ ਉਮੀਦ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ, ਉਸ ਵਾਹਿਗੁਰੂ ਦੇ ਅੱਗੇ ਕਿ ਜਲਦ ਤੋਂ ਜਲਦ ਉਹ ਬੱਚਾ ਸਾਰਿਆਂ ਦੇ ਰੂਬਰੂ ਹੋਵੇ। ਔਰ ਅਸੀਂ ਵੀ ਉਸ ਦੀ ਇੱਕ ਝਲਕ ਪਾਉਣ ਨੂੰ ਤਰਸ ਰਹੇ ਹਾਂ ਕਿ ਉਹ ਬੱਚਾ ਠੀਕ ਠਾਕ ਹੋ ਕੇ ਆਪਣੇ ਮਾਂ ਪਿਓ ਦੇ ਨਾਲ ਖੇਡੇ, ਉਸਦੇ ਵਿਹੜੇ ਵਿੱਚ ਖਿਡਾਰੀਆਂ ਜਿਹੜੀਆਂ ਪਹਿਲਾਂ ਦੁਨੀਆ ਭਰ ਤੋਂ ਦੁਬਾਰਾ ਤੋਂ ਦੇਖਣ ਨੂੰ ਮਿਲਣ। ਉਸਦੇ ਦਾਦਾ ਜੀ ਤੁਹਾਨੂੰ ਸੁਬਾਹ ਦੇ ਅਸੀਂ ਕਈ ਦਫਾ ਦਿਖਾ ਚੁੱਕੇ ਹਾਂ, ਹੱਥ ਜੋੜ ਕੇ ਬਾਰ-ਬਾਰ ਆਉਂਦੇ ਨੇ, ਸਥਾਨਕ ਲੋਕਾਂ ਅੱਗੇ ਬੇਨਤੀ ਕਰਦੇ, ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਜਿੰਨਾ ਹੋ ਸਕੇ ਫਤਿਹਵੀਰ ਦੇ ਨਾਮ ਦੇ ਲਈ ਪਾਠ ਕਰੋ, ਅਰਦਾਸ ਕਰੋ, ਕਿਉਂਕਿ ਜਿੱਥੇ ਦਵਾ ਕੰਮ ਨਹੀਂ ਆਉਂਦੀ ਉਸ ਜਗ੍ਹਾ ਤੇ ਦੁਆ ਕੰਮ ਆਉਂਦੀ ਹੈ। ਇਸ ਕਰਕੇ ਤੁਹਾਡੀ ਦੁਆ ਦਾ ਜ਼ਿਆਦਾ ਅਸਰ ਦਿਖੇਗਾ, ਤੁਹਾਡੀ ਦੁਆ ਜਿਹੜੀ ਜ਼ਿਆਦਾ ਮਾਇਨੇ ਰੱਖਦੀ ਹੈ ਇਸ ਵਕਤ। ਸੋ ਨਿਮਾਣੇ ਹੋ ਕੇ ਹੱਥ ਜੋੜ ਕੇ ਉਸਦੇ ਦਾਦਾ ਜੀ ਤੇ ਉਹਨਾਂ ਦਾ ਸਾਰਾ ਪਰਿਵਾਰ ਲਗਾਤਾਰ ਰਿਕੁਐਸਟ ਕਰਦਾ ਲੋਕਾਂ ਦੇ ਅੱਗੇ ਦਿਖਾਈ ਦਿੱਤਾ। ਸੋ ਬਹੁਤ ਨਾਮ ਅੱਖਾਂ ਦੇ ਨਾਲ ਉਸਦੇ ਦਾਦਾ ਜੀ ਦੇਖੇ, ਪਰਿਵਾਰ ਵੱਲੋਂ ਪਾਠ ਪੂਜਾ ਵੀ ਕੀਤੀ ਗਈ ਸਵੇਰੇ ਸਵੇਰੇ, ਉਸਦੇ ਮਦਰ, ਉਸਦੇ ਗ੍ਰੈਂਡ ਮਦਰ ਤੇ ਉਸਦੇ ਗ੍ਰੈਂਡਫਾਦਰ, ਜਾਣੀ ਕਿ ਫਤਿਹਵੀਰ ਦਾ ਕੁੱਲ ਮਿਲਾ ਕੇ ਸਾਰਾ ਹੀ ਪਰਿਵਾਰ ਪਾਠ ਪੂਜਾ ਕਰਦਾ ਵੀ ਨਜ਼ਰ ਆਇਆ। ਪਾਠ ਪੂਜਾ ਦੇ ਦੌਰਾਨ ਬੇਨਤੀ ਕੀਤੀ ਗਈ ਲੋਕਾਂ ਦੇ ਅੱਗੇ ਵੀ ਕਿ ਤੁਸੀਂ ਵੱਧ ਚੜ੍ਹ ਕੇ ਅਰਦਾਸ ਕਰੋ। ਔਰ ਲਾਈਵ ਸ਼ੋਅ ਚੱਲ ਰਿਹਾ ਸਾਡਾ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਕਮੈਂਟਸ ਦੇ ਜ਼ਰੀਏ ਵੀ ਤੁਸੀਂ ਬਰਥਡੇ ਵਿਸ਼ ਕਰ ਰਹੇ ਹੋ ਅੱਜ ਉਸ ਮਹਾਨ ਯੋਧੇ ਨੇ ਜੋ ਕਿ 5 ਦਿਨਾਂ ਤੋਂ ਲਗਾਤਾਰ ਨੰਨੀ ਮਾਸੂਮ ਜਾਨ ਬੋਰਵੈਲ ਦੇ ਵਿੱਚ ਫਸੀ ਹੋਈ ਹੈ। ਪ੍ਰਸ਼ਾਸਨ ਵੀ ਲਗਾਤਾਰ ਆਪਣੇ ਕੰਮ ਦੇ ਵਿੱਚ ਲਗਾਤਾਰ ਪ੍ਰਸ਼ਾਸਨ ਵੀ ਆਪਣਾ ਕੰਮ ਕਰਦਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਸਿਖਰ ਦੀ ਧੁੱਪ ਹੈ। ਸਮਾਂ ਜੇ ਅਸੀਂ ਸਮੇਂ ਦੀ ਗੱਲ ਕਰੀਏ ਤਾਂ ਫਿਲਹਾਲ ਭਾਰਤੀ ਸਮੇਂ ਦੇ ਮੁਤਾਬਿਕ 9:25 ਹੋ ਗਿਆ। ਜਿਵੇਂ ਜਿਵੇਂ ਸਮਾਂ ਵੱਧ ਰਿਹਾ ਧੀਰੇ ਧੀਰੇ ਧੁੱਪ ਜਿਹੜੀ ਤੇਜ਼ ਹੁੰਦੀ ਜਾ ਰਹੀ ਹੈ, ਪਰ ਧੁੱਪ ਦੀ ਪ੍ਰਵਾਹ ਨਹੀਂ ਕੀਤੀ ਜਾ ਰਹੀ। ਸਥਾਨਕ ਲੋਕ, ਪਿੰਡ ਵਾਸੀ ਪਾਣੀ ਲੈ ਕੇ ਆ ਰਹੇ ਨੇ ਤਾਂ ਜੋ ਲੋਕਾਂ ਨੂੰ ਇਸ ਦਾ ਅਹਿਸਾਸ ਨਾ ਹੋ ਸਕੇ ਔਰ ਆਪਣੀ ਸੇਵਾ ਜਿਹੜੀ ਹੈ ਉਹ ਕੰਟੀਨਿਊ ਰੱਖ ਸਕਣ। ਨੌਜਵਾਨ ਪੀੜ੍ਹੀ, ਹਰ ਵਰਗ ਦੇ ਲੋਕ ਇੱਥੇ ਬਜ਼ੁਰਗ ਉਹ ਵੀ ਸੇਵਾ ਨਿਭਾ ਰਹੇ ਨੇ। ਨਾਇਲਨ ਦੀ ਰੱਸੀ ਜਿਸ ਤਰ੍ਹਾਂ ਤੁਸੀਂ ਟੀਵੀ ਸਕਰੀਨ ਉੱਤੇ ਦੇਖ ਰਹੇ ਹੋ, ਉਹ ਰੱਸੀ ਬਹੁਤ ਹੀ ਮਜ਼ਬੂਤ ਅਤੇ ਕਠੋਰ ਹੁੰਦੀ ਹੈ ਜੋ ਕਿ ਇੱਕ ਵਿਅਕਤੀ ਨੂੰ ਅੰਦਰ ਲੈ ਕੇ ਜਾਂਦੀ ਹੈ, ਬਾਹਰ ਲੈ ਕੇ ਆਉਂਦੀ ਹੈ। ਉਹ ਨਾਇਲਨ ਦੀ ਰੱਸੀ ਨੂੰ ਲਗਾਤਾਰ ਬੜੇ ਖਿੱਚਿਆ ਜਾ ਰਿਹਾ। ਕੁਝ ਵਿਅਕਤੀਆਂ ਨੇ ਆਪਣੇ ਹੱਥ ਦੇ ਨਾਲ ਕੱਪੜਾ ਵੀ ਲਪੇਟਿਆ ਹੋਇਆ ਤਾਂ ਜੋ ਉਹਨਾਂ ਦੇ ਹੱਥ ਛਿੱਲੇ ਗਏ ਹੈ, ਪਰ ਉਹ ਫਿਰ ਵੀ ਇਹ ਸੇਵਾ ਕਰਨ ਤੋਂ ਪਿੱਛੇ ਨਹੀਂ ਹਟੇ, ਆਪਣੀ ਸੇਵਾ ਕੰਟੀਨਿਊ ਕਰਦੇ ਜਾ ਰਹੇ ਨੇ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਮਨੋਰਥ ਦੇ। ਉਹ ਇੱਕੋ ਹੀ ਮੰਗ ਕਰ ਰਹੇ ਨੇ ਕਿ ਜਿਹੜਾ ਉਹਨਾਂ ਦਾ ਪਿਆਰਾ ਫਤਿਹਵੀਰ ਹੈ ਉਹ ਜਲਦ ਤੋਂ ਜਲਦ ਸਾਹਮਣੇ ਆਵੇ। ਔਰ ਅੱਜ ਫਤਿਹਵੀਰ ਦਾ ਤੁਹਾਨੂੰ ਇੱਕ ਵਾਰ ਮੁੱਖ ਦੱਸਦੀ ਹੈ ਜਨਮ ਦਿਨ ਹੈ, ਅੱਜ 10 ਜੂਨ ਹੈ। ਖਦਸ਼ਾ ਲਗਾਇਆ ਜਾ ਰਿਹਾ ਸੀ ਕਿ 9 ਜੂਨ ਨੂੰ ਪ੍ਰਸ਼ਾਸਨ ਫਤਿਹਵੀਰ ਨੂੰ ਉਹਨਾਂ ਦੇ ਮਾਪਿਆਂ ਦੀ ਝੋਲੀ ਪਾ ਦੇਵੇਗਾ ਔਰ ਫਤਿਹਵੀਰ ਅੱਜ ਖੁਸ਼ੀ ਆਪਣਾ ਜਨਮ ਦਿਨ ਮਨਾਏਗਾ, ਪਰ ਪ੍ਰਸ਼ਾਸਨ ਦੇ ਨਿਆਜ਼ਦਾਰ ਹੈ ਇਹ ਸੰਭਵ ਨਹੀਂ ਹੋ ਸਕਿਆ। ਅੱਜ 10 ਜਨਮ ਦਿਨ ਵਾਲੇ ਦਿਨ ਅਜੇ ਤੱਕ ਫਤਿਹਵੀਰ ਸਾਹਮਣੇ ਨਹੀਂ ਆ ਰਿਹਾ। पानी पी
कहीं ना कहीं उनका लेवल आपको दिखाया जा रहा है और ताकि बच्चों को जल्द से जल्द बाहर निकाला जा सके। ਸੋ ਜੀ ਹਾਂ, ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਆਪਣਾ ਚੈਨਲ ਦੇ ਜ਼ਰੀਏ ਤੁਸੀਂ ਦੇਖ ਰਹੇ ਹੋ। ਪਲ ਪਲ ਦੀ ਇੱਕ ਇੱਕ ਅਪਡੇਟ, ਦਿਨ ਤੋਂ ਰਾਤ, ਰਾਤ ਤੋਂ ਦਿਨ, ਲਗਾਤਾਰ ਅਜਿਹਾ ਹੀ ਦੌਰ ਚੱਲਦਾ ਰਿਹਾ ਔਰ ਲਗਾਤਾਰ ਹੁਣ ਵੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜਿਸ ਦੇ ਵਿੱਚ NDRF ਆਪਣਾ ਕੰਮ ਕਰ ਰਹੀਆਂ ਨੇ ਔਰ ਬਾਰ-ਬਾਰ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਹੁਣ ਵੀ ਬੱਚਾ ਬਾਹਰ ਆਏਗਾ, ਹੁਣ ਵੀ ਬੱਚਾ ਬਾਹਰ ਆਏਗਾ। ਫਤਿਹਵੀਰ ਦੀ ਲੰਬੀ ਉਡੀਕ ਬਹੁਤ ਜ਼ਿਆਦਾ ਲੰਬੀ ਹੁੰਦੀ ਜਾ ਰਹੀ ਹੈ। ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਪ੍ਰਸ਼ਾਸਨ ਇੰਨਾ ਲੰਬਾ ਸਮਾਂ ਕਿਉਂ ਲਗਾ ਰਿਹਾ, ਕਿਉਂ ਇੰਨੀ ਲੰਬੀ ਉਡੀਕ ਕਰਨੀ ਪੈ ਰਹੀ ਹੈ। ਸੋ ਕਿਤੇ ਨਾ ਕਿਤੇ ਸਵਾਲ ਖੜੇ ਹੋ ਰਹੇ ਨੇ NDRF ਟੀਮ ਦੇ ਉੱਤੇ ਵੀ, ਕਿਉਂਕਿ ਇੰਨਾ ਸਮਾਂ ਨਹੀਂ ਲੱਗਣਾ ਚਾਹੀਦਾ ਸੀ ਜਿੰਨਾ ਲੱਗ ਰਿਹਾ ਹੈ। ਡਾਕਟਰ ਨੋਬਲ ਤੋਂ ਤਿਆਰ ਨੇ, ਐਂਬੂਲੈਂਸ ਤਿਆਰ ਕਰੀਆਂ ਨੇ। ਆਕਸੀਜਨ ਸਿਲੰਡਰ ਦੀ ਜਿਹੜੀ ਆ ਉਹ ਕਮੀ ਬਿਲਕੁਲ ਨਹੀਂ ਆਉਂਦੀ ਸੀ। ਜਿਹੜੀ ਆਕਸੀਜਨ ਸਿਲੰਡਰ ਜਿਹੜੇ ਆ ਪਾਈਪਾਂ ਦੇ ਜ਼ਰੀਏ ਜਿਹੜੀ ਆਕਸੀਜਨ ਹੈ ਸਾਹ ਲੈਣ ਲਈ ਜੋ ਕਿ ਬਹੁਤ ਹੀ ਮਿਹਨਤ ਜ਼ਰੂਰੀ ਹੁੰਦੀ ਹੈ, ਉਸ ਨੂੰ ਪਾਈਪਾਂ ਦੇ ਰਸਤੇ ਥੱਲੇ ਬੋਰ ਤੱਕ ਪਹੁੰਚਾਇਆ ਜਾ ਰਿਹਾ, ਜੋ ਕਿ ਫਤਿਹਵੀਰ ਹੈ ਕਿ ਜਿੱਥੇ ਇੱਕ ਨਵਾਂ ਬੋਰ ਖੋਲ੍ਹਿਆ ਗਿਆ ਸੀਗਾ ਉਸ ਤੱਕ। ਪਰ ਇਹਨਾਂ ਸਭ ਦੇ ਬਾਅਦ ਫਿਰ ਵੀ ਕਿਉਂ ਇੰਨਾ ਸਮਾਂ ਲੱਗ ਰਿਹਾ ਹੈ, ਆਪਣੇ ਆਪ 'ਚ ਇੱਕ ਪ੍ਰਸ਼ਨ ਚ ਬਣ ਕੇ ਰਹਿ ਗਿਆ। ਬਾਲਟੀ ਦੇ ਵਿੱਚ ਇੱਕ ਬੋਰੀ ਹੈ ਜਿਸ ਦੇ ਵਿੱਚ ਬੈਠ ਕੇ ਕੁਝ ਵਿਅਕਤੀ ਜਿਹੜੇ
डिफरेंस आ गया, जिसके कारण ऊपर नीचे होने के कारण पाइप को एक जिस सामान पहुंचना चाहिए था इंची टेप टेढ़ा हो रहा है नीचे पहुंचने तक, इसलिए जो बच्चे की लोकेशन वो नहीं मिल पा रही, क्योंकि लोग दर्शक भी सोच रहे हैं दोनों पाइप एक साथ नीचे गए हैं तो इंची टेप भी बराबर नीचे जाना चाहिए, यही डिसलोकेशन हुई है, जिसके कारण इंची टेप सही नहीं माना जा रहा, जिस हिसाब से इंची टेप बोरवेल वाली जगह पे मारा जा रहा है और उसकी जो तुलना दूसरे में की जा रही है वो बिल्कुल अलग आ रही है। तो कहीं ना कहीं अभी कटौती बनी हुई है, NDRF की टीम, NGOs और लोग बड़ी मुश्किल कर रहे हैं, बड़ी धूप में गर्मी में, और बिल्कुल हिम्मत के साथ काम किया जा रहा है ताकि बच्चे को बाहर निकाला जा सके। फिलहाल जो एक्सपर्ट टीम सभी लगे हुए हैं और एक साथ काम किया जा रहा है ताकि बच्चे को जल्द से जल्द बाहर निकाला जा सके। आप दोबारा देखिए, दोबारा सरिये काटे जा रहे हैं यहीं पर, और दोबारा से एक और ट्रेन बनाने की कोशिश की जाएगी, क्योंकि अगर ट्रेन पूरे हो गए तो ये ना दोबारा बनाते। यहाँ पर स्पेशल सरिये लाए गए थे और काफ़ी सरिये लाए गए थे, आप देख सकते हैं यहाँ पर लगातार अभी एक फ्रेम बनाएंगे और उस फ्रेम को लेकर अंदर जाया जाएगा, फिर उसको वहाँ पर किस तरह से फिट किया जा रहा है। अब ये आगे की रणनीति जो अंदर है या जो टीम ने बनाई है, क्या स्ट्रैटेजी बनाई है बच्चे को बाहर निकाला जा सके, तो काफ़ी कई मुश्किल का सामना करना पड़ रहा है। वो जो है वो इसकी चौड़ाई बहुत कम है, जिस कारण अंदर काम करने में काफ़ी दिक्कत का सामना करना पड़ रहा है। जी ਵੀਰ ਜੀ ਜਿਹੜੇ ਆ ਉੱਪਰ ਇੱਧਰ ਮਸ਼ੀਨ ਦੇ ਉੱਪਰ ਜਿੰਨੇ ਵੀ ਬੰਦੇ ਨੇ ਪਲੀਜ਼ ਪਿੱਛੇ ਹੋ ਜਾਓ ਵੀਰ ਜੀ। ਇਹ ਢੱਗ ਜਿਹੜੀ ਹੈ ਨੀਵੀਂ ਹੈ, ਇਧਰੋਂ ਕਿਸੇ ਟਾਈਮ ਵੀ ਖਤਰਾ ਹੋ ਸਕਦਾ ਹੈ। ਬੇਨਤੀ ਹੈ ਜੀ इधर कोई बंदा नहीं आता वीर जी, पिछे हो जाओ, कोई गल नहीं, इधर किसी ने नहीं आना फालतू।
ਬੰਦ ਕਰਤੀ ਉਹ ਦੱਸ ਦੇਣਾ ਸੀ ਗੱਲ ਕਰਤੀ ਲਾਈਵ ਕਰਤਿਆ ਬੰਦ ਹੋ ਗਿਆ ਨਾ ਡੈਡ ਹੋ ਗਈ ਰਹਿੰਦੀ
लगूगा माइक माइक वायर वाला जी लाली जी क्या तेरे सामने ही है लाली तेरे तो बहुत क्या है तो लंब पई भैन धुप्प बहुत है उधर काम हो गया जगह है नहीं लाली मैं तेन करदा अपना तो अपनी मर्जी उधर होगा बहुत लगी पुलिस प्रशासन वालों ये दोस्तों पुलिस प्रशासन वालों लाठी चार्ज शुरू किया गया बहुत ही मंदभागी घटना पुलिस प्रशासन नूं लाठी चार्ज का प्रयोग करना पिया ते बहुत ही मंदभागी घटना लोगों के विरोध करने तो बाद पंजाब पुलिस ने लाठी चार्ज का सहारा लिया पर लोगों का विरोध अजे भी लगातार जारी ਲੋਕਾਂ ਦਾ ਹਜੂਮ ਲਗਾਤਾਰ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਬਾਅਦ ਬੈਰੀਕੇਡਿੰਗ ਕੀਤੀ ਗਈ ਸੀ ਪੁਲਿਸ ਵੱਲੋਂ ਤਾਂ ਜੋ ਲੋਕ ਅੰਦਰ ਵੱਲ ਨਾ ਆ ਸਕਣ ਕਿਉਂਕਿ ਪ੍ਰਸ਼ਾਸਨ ਦੇ ਖਿਲਾਫ ਲਗਾਤਾਰ ਲੋਕ ਪ੍ਰੋਟੈਸਟ ਕਰ ਰਹੇ ਸਨ ਜਿਸ ਦੇ ਚੱਲਦੇ ਹੁਣ ਪ੍ਰਸ਼ਾਸਨ ਤੋਂ ਤੰਗ ਹੈ ਲੋਕਾਂ ਨੇ ਫਤਿਹਵੀਰ ਦੇ ਘਰ ਦਾ ਰੁਖ ਕੀਤਾ ਜਿਹੜੇ ਬੈਰੀਕੇਡ ਸੀ ਉਸ ਨੂੰ ਹੱਥ ਨਹੀਂ ਲਗਾਇਆ ਗਿਆ ਚੁੱਪ ਚਪੀਤੇ ਇੱਕਦਮ ਹਜੂਮ ਘੁੰਮਦਾ ਫਤਿਹਵੀਰ ਦੇ ਘਰ ਵੱਲ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਇੱਕਦਮ ਪੁਲਿਸ ਵੀ ਦੇਖ ਕੇ ਹੈਰਾਨ ਹੈ ਕਿ ਇੱਕਦਮ ਕੀ ਹੋ ਗਿਆ ਪੁਲਿਸ ਨੇ ਅਜਿਹਾ ਲਾਈਕ ਜਿਸ ਨੂੰ ਲਾਠੀ ਚਾਰਜ ਦਾ ਡਰਾਵਾ ਦਿੱਤਾ ਹੋਏਗਾ ਜਾਂ ਕੁਝ ਅਜਿਹੀ ਹਰਕਤ ਕੀਤੀ ਹੋਵੇਗੀ ਜਿਸ ਦੇ ਨਾਲ ਸਾਰਾ ਹਜੂਮ ਜਿਹੜਾ ਭੱਜ ਕੇ ਫਤਿਹਵੀਰ ਦੇ ਘਰ ਵੱਲ ਜਾ ਰਿਹਾ ਸੀਗਾ ਉਹ ਇੱਕਦਮ ਵਾਪਸੀ ਫਿਰ ਆਪਣੀ ਪੋਜੀਸ਼ਨ 'ਚ ਆ ਗਿਆ ਜੋ ਬਹੁਤ ਜ਼ਬਰਦਸਤ ਇੱਕ ਦੇਖੀ ਗਈ ਹੈ। तमाम लोग जिन्हों के विच बजुर्ग औरतां जवान बच्चे हर कोई शामिल सीगा उस हजूम नूं पुलिस ने भजा दिता वापस क्यों फतेहवीर के घर वाल जा रहे सन प्रोटेस्ट करते हुए तो पुलिस ने मौका देखते हुए हालात को काबू कर लिया और सारे लोगों को अपने अपने स्थानां वाल भजा दिता। तो ताज़ा अपडेट तुसीं देखिया किस तरह का वाक़या होने वापरिया हुणे तुसीं तस्वीरां देखियां कि पंजाब पुलिस ने किस तरह जो इस रेस्क्यू ऑपरेशन का विरोध कर रहा सी जो असंतुष्ट नज़र आ रहे सी उन्होंने विरोध करते हुए एक जगह ते पुलिस के सामने आके रोस प्रदर्शन किया। उस तो बाद पंजाब पुलिस ने लाठी चार्ज का डरावा देंदे हुए वो सारी जिन्ने लोग उत्थे विरोध कर रहे थे उन्होंने भजाया पर लोगों का जो विरोध है वो शांत होने का नाम नहीं ले रहा।
ਪੁਲਿਸ ਕਰਮੀ ਵੱਡੀ ਗਿਣਤੀ 'ਚ ਮੌਜੂਦ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਨਾ ਕੇ ਹੀ ਹੁਣ कितना वक्त लगेगा, क्योंकि आप देखेंगे कि सामने का जो एरिया है वो भी सील कर दिया गया है। NPR के जो नुमाइंदे हैं जो सूरत से हैं उनसे भी मिलने नहीं किया जा रहा है ताकि ये जान सके कि आखिर कितना और वक्त लगेगा। लेकिन लगातार कह सकते हैं रेस्क्यू ऑपरेशन जारी है और जिस तरह से पहले बता रहे थे कि थोड़ा जो है जो खुदाई पिछली तरफ से की गई थी बहुत ज़्यादा डूंगाई पर चलने खुदाई जो है ज़्यादा नीचे तक हो गई थी, जिसकी वजह से अब उसमें पाइप्स डाली गई हैं और इक्वल जो है करने की कोशिश की जा रही है जहाँ पे फतेहवीर जो है अभी अटके हुए हैं। आपको बता दें कि उसके बाद जो है क्रॉस जो है पाइप्स डाली जाएंगी ताकि जहाँ से फतेहवीर को निकाला जा सके। तो जो क्रॉस पाइप्स डालने का वक्त होता है वो बहुत ज़्यादा समय लेता है, क्योंकि ये पहले क्रॉस पाइप्स जो है नीचे डाल दी गई थी, उसमें वक्त ख़राब हुआ। अब दूसरी बार जो है दोबारा से सारा कह सकते हैं मेजर किया गया है, माप किया गया है और दोबारा से फिर से वो पाइप्स डाली जाएंगी क्रॉस करने के लिए। लेकिन यहाँ पे कह सकते हैं लोगों के सब्र का जो है वो टूट रहा है। लोग जो है लगातार खड़े जरूर हैं। वो देखिए कि आप किस तरह से इतनी गर्मी में 45 तारीख वक्त जो है वो
चलिए जी। जो दिक्कत आ रही है कि टेक्निकल चीज़ों में लेकर कहीं भी कोई गड़बड़ी नहीं कर सकते, और जो फतेहपुर की अपनी और इसी के चलते ही सारी चीज़ों को ध्यान में रखते हुए ही रेस्क्यू ऑपरेशन जो है वो जारी है। लेकिन यहाँ देख सकते हैं लोग लगातार जो है वो लगे हुए हैं जो है रेस्क्यू ऑपरेशन में। आम लोगों की का हिस्सा भी आप देख सकते हैं, आम लोगों की भागीदारी भी देख सकते हैं। अनिल जी सीट रखियो यार। ਇਸ ਮੌਕੇ ਤੇ ਲੁਧਿਆਣਾ ਤੋਂ ਵਿਧਾਇਕ ਪਹੁੰਚੇ ਨੇ। ਸਿਮਰਜੀਤ ਸਿੰਘ ਬੈਂਸ ਜੋ ਮੌਕੇ ਦਾ ਜਾਇਜ਼ਾ ਲੈ ਰਹੇ ਨੇ।
ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਸਿਮਰਜੀਤ ਸਿੰਘ ਬੈਂਸ ਹਾਲਾਤ ਦਾ ਜਾਇਜ਼ਾ ਲੈਂਦੇ ਹੋਏ ਔਰ ਕਮੈਂਟਾਂ 'ਚ ਦੁਆਵਾਂ ਮੰਗੀਆਂ ਜਾ ਰਹੀਆਂ ਨੇ ਫਤਿਹਵੀਰ ਸਿੰਘ ਲਈ ਔਰ ਬਹੁਤ ਸਾਰੇ ਕਮੈਂਟ ਆ ਰਹੇ ਨੇ ਜਿਹਦੇ ਵਿੱਚ ਹੈਪੀ ਬਰਥਡੇ ਟੂ ਫਤਿਹਵੀਰ ਸਿੰਘ। ਅੱਜ ਫਤਿਹਵੀਰ ਸਿੰਘ ਦਾ ਜਨਮ ਦਿਨ। ਅੱਜ 5ਵਾਂ ਦਿਨ ਫਤਿਹਵੀਰ ਸਿੰਘ ਨੂੰ ਬੋਰਵੈਲ ਦੇ ਵਿੱਚ ਡਿੱਗੇ ਹੋਏ। ਪ੍ਰਸ਼ਾਸਨ ਦੀਆਂ ਨਾਲਾਇਕੀਆਂ ਦੇ ਕਰਕੇ ਇਹ ਰੈਸਕਿਊ ਆਪਰੇਸ਼ਨ 'ਚ ਬਹੁਤ ਡਿਲੇ। ਕੁਝ ਘੰਟਿਆਂ ਦੇ ਰੈਸਕਿਊ ਆਪਰੇਸ਼ਨ ਨੂੰ 5 ਦਿਨ ਤੱਕ टाइम लगेगा। क्यास जरूर लगाए जा रहे हैं कि लगभग 1 घंटे का समा होर लगेगा। इस मौके ते सिमरजीत सिंह बैंस पहुंचे ने और इत्थे मौजूद टीम दे नाल गलबात करते हुए जी हाँ दोस्तों, तुसी देख रहे हो स्क्रीन के उत्ते सिमरजीत सिंह बैंस मौके ते पहुँच के देखने की कोशिश कर रहे हैं।
ਕੁਝ ਕਮੈਂਟਾਂ ਦੇ ਵਿੱਚ ਕਮੈਂਟ ਆ ਰਹੇ ਨੇ ਕਿ ਆਰਮੀ ਬੁਲਾਓ। ਜੀ ਹਾਂ ਦੋਸਤੋ, ਇਸੇ ਤਰ੍ਹਾਂ ਦਾ ਹੀ ਜੋ ਇੱਥੇ ਦੇ ਲੋਕਲ ਲੋਕ ਨੇ ਉਹਨਾਂ ਦੀ ਮੰਗ ਹੈ ਕਿ ਇਹ ਰੈਸਕਿਊ ਆਪਰੇਸ਼ਨ ਨੂੰ ਆਰਮੀ ਦੇ ਹਵਾਲੇ ਨਹੀਂ ਕੀਤਾ ਗਿਆ। ਔਰ ਦਾਦੂਵਾਲ ਜੀ ਵੀ ਇੱਥੇ ਮੌਕੇ 'ਤੇ ਅੱਜ ਪਹੁੰਚ ਗਏ। ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਇਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ। ਅਗਰ ਪੰਜਾਬ ਸਰਕਾਰ ਨੂੰ ਲੱਗਦਾ ਹੈ ਕਿ ਇਸ ਆਪਰੇਸ਼ਨ ਦੇ ਲਈ ਆਰਮੀ ਬੁਲਾਈ ਜਾਣੀ ਹੈ, ਅਤੇ ਉਹਨਾਂ ਵੱਲੋਂ ਆਰਮੀ ਬੁਲਾਈ ਜਾਣੀ ਸੀ, ਪਰ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕਦਮ ਨਹੀਂ ਚੁੱਕਿਆ, ਜਿਸ ਦਾ ਨਤੀਜਾ ਕਿ ਅੱਜ ਬੋਰਵੈਲ ਦੇ ਵਿੱਚ 5ਵਾਂ ਦਿਨ ਸਪੈਂਡ ਕਰ ਰਹੇ ਨੇ। ਫਤਿਹਵੀਰ ਸਿੰਘ ਅੱਜ ਬੋਰਵੈਲ ਦੇ ਵਿੱਚ 5ਵਾਂ ਦਿਨ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ 'ਚ ਸਿਮਰਜੀਤ ਸਿੰਘ ਬੈਂਸ। ਸੋ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ। ਅੱਜ 5ਵਾਂ ਦਿਨ ਔਰ ਦਿਨ ਔਰ ਰਾਤ ਕੰਮ ਕੀਤਾ ਜਾ ਰਿਹਾ, ਜਿਸ ਨੂੰ ਮਿਲਾ ਕੇ ਦੇਖੀਏ ਤੇ ਬਹੁਤ ਜ਼ਿਆਦਾ ਸਮਾਂ, ਬਹੁਤ ਜ਼ਿਆਦਾ। ਇੱਥੋਂ ਦੇ ਲੋਕਲ ਨਿਵਾਸੀ ਵੱਧ ਚੜ੍ਹ ਕੇ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਆਏ ਨੇ, ਜੋ ਤਪਦੀ ਧੁੱਪ ਦੇ ਵਿੱਚ ਵੀ ਦੇਖਿਓ ਫਤਿਹਵੀਰ ਦੇ ਸਪੈਲਿੰਗ ਇੱਥੋਂ ਦੇ ਲੋਕਲ ਨਿਵਾਸੀ ਵੱਧ ਚੜ੍ਹ ਕੇ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਆਏ ਨੇ, ਜੋ ਤਪਦੀ ਧੁੱਪ ਦੇ ਵਿੱਚ ਵੀ
ਟੀਮ ਲੱਗੀ ਹੋਈ ਹੈ। ਫਿਲਹਾਲ ਜ਼ੋਨਾਂ ਦੀ ਕੈਪੇਬਿਲਿਟੀ ਹੈ ਉਹਦੇ ਹਿਸਾਬ ਦੇ ਨਾਲ ਉਹ ਟੀਮ ਕੰਮ ਕਰ ਰਹੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਮਿਹਨਤ ਨਹੀਂ ਕਰ ਰਹੀ, ਮਿਹਨਤ ਕਰ ਰਹੀ ਹੈ, ਪਰ ਉਹ ਐਜ਼ ਪਰ ਕੈਪੇਬਿਲਿਟੀ। ਲੇਕਿਨ ਪੰਜਾਬ ਦੇ ਵਿੱਚ ਮਾਫੀ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਵੱਡੀਆਂ ਏਜੰਸੀਆਂ ਨੇ ਜੋ ਇਸ ਤਰ੍ਹਾਂ ਦੇ ਰੈਸਕਿਊ ਆਪਰੇਸ਼ਨ ਨੂੰ ਬਹੁਤ ਜਲਦੀ ਤੋਂ ਜਲਦੀ ਕੰਪਲੀਟ ਕਰਦੀਆਂ ਨੇ। ਉਹਨਾਂ ਨੂੰ ਇਸ ਰੈਸਕਿਊ ਆਪਰੇਸ਼ਨ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਅਤੇ ਇਸ ਦਾ ਕਾਰਨ ਸਿੱਧਾ ਸਿੱਧਾ ਪ੍ਰਸ਼ਾਸਨ ਦੇ ਉੱਤੇ ਕਿ ਉਹਨਾਂ ਨੇ ਇਸ ਮੁੱਦੇ 'ਤੇ ਪਹੁੰਚ ਕੇ ਇਹਦਾ ਜਾਇਜ਼ਾ ਨਹੀਂ ਲਿਆ ਜਾਂ ਫਿਰ ਜੀ ਇਹ ਲੜਕਾ ਜੋ ਡਿੱਗਿਆ ਉਹਦੀ ਪੈਰਵਾਈ ਨਹੀਂ ਕੀਤੀ, ਜਿਸ ਕਰਕੇ ਖਾਮਿਆਜ਼ਾ ਉਸ ਲੜਕੇ ਨੂੰ ਭੁਗਤਣਾ ਪੈ ਰਿਹਾ। ਅੱਜ 5 ਦਿਨਾਂ ਤੋਂ ਉਸ ਬੋਰਵੈਲ ਦੇ ਵਿੱਚ ਫਸਿਆ ਹੋਇਆ। ਬੜੀ ਬਰੀਕੀ ਦੇ ਨਾਲ ਜਾਇਜ਼ਾ ਲੈਂਦੇ ਹੋਏ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ 2 ਟੀਮਾਂ ਕੰਮ ਕਰ ਰਹੀਆਂ ਨੇ। ਇੱਕ ਡੇਰਾ ਸੱਚਾ ਸੌਦਾ ਤੋਂ ਇਹਨਾਂ ਦੇ ਨਾਲ ਲੱਗੀ ਹੋਈ ਸੀ, ਹੁਣ ਉਹਨੂੰ ਪਿੱਛੇ ਕਰ ਦਿੱਤਾ ਗਿਆ। ਇਸ ਵੇਲੇ NDR ਟੀਮ ਲੱਗੀ ਹੋਈ ਹੈ। ਪਰ ਕਿਸੇ ਤਰ੍ਹਾਂ ਦਾ ਹਾਲੇ ਤੱਕ ਕੋਈ ਬ੍ਰੇਕ ਥਰੂ ਹੱਥ ਨਹੀਂ ਲੱਗਾ।
ਹਾਲਾਂਕਿ ਟੀਮ ਮਿਹਨਤ ਤੇ ਬਹੁਤ ਕਰ ਰਹੀ ਹੈ, ਪਰ ਅਗਰ ਟੈਕਨੀਕਲ ਦੇਖਿਆ ਜਾਵੇ ਤੇ ਕਿਤੇ ਨਾ ਕਿਤੇ 2 ਵਾਰ ਫੇਲ ਰਹੀ ਹੈ ਇੰਡੀਆ ਦੀ ਟੀਮ। ਲੋਕਲ ਲੋਕਾਂ ਦਾ ਕਹਿਣਾ ਕਿ ਪ੍ਰਸ਼ਾਸਨ ਨੇ ਇਸ 'ਤੇ ਪੂਰੀ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅੱਜ 5ਵਾਂ ਦਿਨ नहीं तू आ तो सही इधर यार, कैमरे सेट करना है। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਆਫ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਆਫ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ
ਇਸ ਰੈਸਕਿਊ ਆਪਰੇਸ਼ਨ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਓਪਨ ਪੰਜਾਬੀ ਚੈਨਲ ਤੇ। ਲਗਾਤਾਰ ਇਸ ਰੈਸਕਿਊ ਆਪਰੇਸ਼ਨ ਦੇ ਨਾਲ ਜੁੜੇ ਰਹਿਣ ਲਈ, ਇਸ ਰੈਸਕਿਊ ਆਪਰੇਸ਼ਨ ਦੀ ਹਰ ਅਪਡੇਟ ਲੈਣ ਦੇ ਲਈ ਸਾਡਾ ਚੈਨਲ ਤੇ ਮਿਲਦਾ ਰਹੇਗਾ। ਜਦੋਂ ਤੱਕ ਇਹ ਰੈਸਕਿਊ ਆਪਰੇਸ਼ਨ ਚੱਲੇਗਾ ਉਦੋਂ ਤੱਕ ਸਾਡੇ ਇਸ ਓਪਨ ਪੰਜਾਬੀ ਚੈਨਲ ਤੇ ਤੁਸੀਂ ਲਾਈਵ ਕੰਟੀਨਿਊ ਦੇਖ ਸਕਦੇ ਹੋ। ਇਸ ਰੈਸਕਿਊ ਆਪਰੇਸ਼ਨ ਦਾ ਦਿਨ ਔਰ ਰਾਤ ਲਾਈਵ ਟੈਲੀਕਾਸਟ ਤੁਹਾਨੂੰ ਓਪਨ ਪੰਜਾਬੀ ਚੈਨਲ ਤੇ ਦੇਖਣ ਨੂੰ ਮਿਲੇਗਾ। ਜਦੋਂ ਤੱਕ ਇਹ ਰੈਸਕਿਊ ਆਪਰੇਸ਼ਨ ਸਕਸੈਸ ਨਹੀਂ ਹੁੰਦਾ ਉਦੋਂ ਤੱਕ ਓਪਨ ਪੰਜਾਬੀ ਚੈਨਲ ਤੇ ਇਹ ਰੈਸਕਿਊ ਆਪਰੇਸ਼ਨ ਲਾਈਵ ਚੱਲੇਗਾ। ਸੋ ਦਰਸ਼ਕਾਂ ਨੂੰ ਅਪੀਲ ਕਿ ਓਪਨ ਪੰਜਾਬੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਇਸ ਚੈਨਲ ਦੀ ਹਰ ਦਿਨ ਔਰ ਰਾਤ ਲਾਈਵ ਟੈਲੀਕਾਸਟ ਤੁਹਾਨੂੰ ਓਪਨ ਪੰਜਾਬੀ ਚੈਨਲ ਤੇ ਦੇਖਣ ਨੂੰ ਮਿਲੇਗਾ। ਜਦੋਂ ਤੱਕ ਇਹ ਰੈਸਕਿਊ ਆਪਰੇਸ਼ਨ ਸਕਸੈਸ ਨਹੀਂ ਹੁੰਦਾ ਉਦੋਂ ਤੱਕ ਓਪਨ ਪੰਜਾਬੀ ਚੈਨਲ ਤੇ ਰੈਸਕਿਊ ਆਪਰੇਸ਼ਨ ਲਾਈਵ ਚੱਲੇਗਾ। ਸੋ ਦਰਸ਼ਕਾਂ ਨੂੰ ਅਪੀਲ ਕਿ ਓਪਨ ਪੰਜਾਬੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਇਸ ਚੈਨਲ ਦੀ ਹਰ ਪਾਵਰ ਚੈੱਕ ਕਰੀ, ਪਾਵਰ ਹੀ ਲੱਗੀ ਡਿੱਗ ਜੀ ਭੈਣ ਦੀ ਕਿੱਡੀ ਫਿਰ ਗਏ ਨਿਮੇਸ਼ ਦਿੱਲੀ ਸੈਟ ਕਨੈਕਟ ਨਾ ਕਿੱਥੇ ਉਹ ਤੁਸੀਂ ਫੋਨ ਤੇ ਲੱਗੇ ਰਹੇ ਉਹ ਤਾਂ ਫੋਨ ਆ ਗਿਆ ਫੜ ਦਿੰਦਾ ਚਾਰਜ ਪਾਵਰ ਤਾਂ ਨਹੀਂ ਉਧਰੋਂ ਫੋਨ ਆ ਗਿਆ ਚੱਲਦੇ ਆ ਪਾਵਰ ਕਿੱਧਰੋਂ ਚੱਲ ਰਹੀ ਹੈ ਹੈ ਨਾ ਬੰਦ ਕਰ ਦੇ ਨਾ ਹਾਂ ਬੰਦ ਕਰ ਦੇ ਕਦੇ ਚੱਲ ਪਊ ਫਿਰ ਇੱਧਰ ਆ ਬੋਰਡ ਹੈ ਕਿੱਧਰੋਂ ਆ ਰਹੀ ਹੈ ਉਹ ਉਹਦੇ ਤੋਂ ਆ ਰਹੀ ਹੈ ਨਹੀਂ ਨਹੀਂ ਇਸ ਬੋਰਡ ਚੋਂ ਭਾਜੀ ਪਾਵਰ ਇਹ ਬੋਰਡ ਨੂੰ ਪਾਵਰ ਆ ਤਾਰਾਂ ਤੋਂ ਹੈ ਇਸ ਤੋਂ ਸਾਰੇ ਖਾਲੀ ਆ ਤੁਸੀਂ ਆ ਜਾਓ ਬਸ ਪਾਵਰ ਹੀ ਹੈ ਨਹੀਂ ਕੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ 'ਚ ਸਿਮਰਜੀਤ ਸਿੰਘ ਬੈਂਸ ਇਸ ਮੌਕੇ ਤੇ ਮੌਜੂਦ ਟੀਮ ਦੇ ਨਾਲ ਗੱਲਬਾਤ ਕਰਦੇ ਹੋਏ।
ਹੈਲੋ ਹੈ ਉਹ ਯਾਰ ਲਾਈਟ ਦਾ ਕਰਾਣਾ ਸੀ ਵਿਸ਼ਨ ਦਾ ਚਲਾ ਗਿਆ ਕਿਵੇਂ ਯਾਰ ਐਂਕਰ ਦੀ ਗੱਲ ਨਹੀਂ ਹੈ ਕ੍ਰਿਸ਼ਨ ਦੇ ਫੋਨ ਤੋਂ ਚੱਲ ਰਿਹਾ ਸੀ ਨਾ ਹਾਂ ਉਹ ਚਲਾ ਗਿਆ ਹੁਣ ਕਿਸੇ ਹੋਰ ਦਾ ਲਿਖਦਾ ਦੇਖੋ ਜੇ ਸਪੀਡ ਆ ਜੇ ਅੱਛਾ ਬਾਈ ਜੀ ਸਾਹਮਣੇ ਠਹਿਰ ਦਿਓ ਜੀ ਆਕਸੀਜਨ ਵਾਲੇ ਵੀਰਾਂ ਨੂੰ ਬੇਨਤੀ ਹੈ ਜੋ ਮੁਲਾਜ਼ਮ ਨੇ ਆਕਸੀਜਨ ਦਿਓ ਜੀ ਥੱਲੇ ਵੀਰ ਜੀ ਇੱਕ ਬੰਦਾ ਇੱਥੇ ਹੀ ਖੜੋ ਧਿਆਨ ਰੱਖੋ ਥੱਲੇ ਕੀ ਕਹਿ ਰਹੇ ਨੇ ਇੱਕ ਵਾਰ ਫੇਰ ਤੋਂ ਤੁਹਾਨੂੰ ਬੇਨਤੀ ਹੈ ਜੀ ਨੀਚੇ ਧਿਆਨ ਰੱਖੋ ਹੈ ਨਾ ਵੀ ਕੀ ਕਹਿ ਰਹੇ ਨੇ ਸਾਨੂੰ ਆਕਸੀਜਨ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ ਵੀਰ ਬਣ ਕੇ ਤੁਹਾਡੇ ਚਾਰਜਰ ਲਗਾਈਏ ਯੂਐਸਬੀ ਚੰਗਾ ਤੁਹਾਡਾ ਚਾਰਜਰ ਲੱਗਿਆ ਸੀ ਓਕੇ ਵਾਲਾ ਉਹ ਤੋਂ ਲੱਗਾ
ਹਾਂਜੀ ਡਾਕਟਰ ਸਾਹਿਬ ਜਿਹੜੇ ਸਿਵਲ ਸਰਜਨ ਜਾਂ ਐਸਐਮਓ ਸਾਹਿਬ ਨੇ ਉਹ ਧਿਆਨ ਰੱਖਣ, ਥੱਲੋਂ ਸ਼ਿਕਾਇਤ ਮਿਲ ਰਹੀ ਕਿ ਆਕਸੀਜਨ ਵਾਲੇ ਦਾ ਆਪਰੇਸ਼ਨ ਠੀਕ ਨਹੀਂ ਹੈ। ਆ ਮੁਲਾਜ਼ਮ ਇੱਥੋਂ ਜਗ੍ਹਾ ਖਾਲੀ ਕਰੋ, ਬਹੁਤ ਜ਼ਿਆਦਾ ਨੇ, ਇਹਦਾ ਪ੍ਰੋਬਲਮ ਆਉਂਦੀ ਹੈ। ਖਾਲੀ ਕਰੋ ਆਪਰੇਸ਼ਨ ਲਈ। ਇੱਕ ਡਾਕਟਰ ਸਾਹਿਬ ਆਕਸੀਜਨ ਤੇ ਜਗ੍ਹਾ ਤੇ ਬੈਠੇ ਰਹਿਣ, ਜਸਟ ਟੂ ਕਮਾਂਡ ਦਾ ਆਕਸੀਜਨ ਸਪਲਾਈ। ਮੇਰੇ ਬੇਨਤੀ ਆ ਵੀ ਆਪਦਾ ਰੌਲਾ ਘੱਟ ਕਰੋ ਯਾਰ, ਸ਼ਾਂਤੀ ਦੇ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਰੌਲਾ ਨਾ ਪਾਓ। ਸੀਨੀਅਰ ਜਿਹੜੇ ਭਾਵੇਂ ਮੇਰੇ ਵੀਰ ਚੁੱਪ ਦਾ ਦਾਨ ਬਖਸ਼ੋ ਪਲੀਜ਼ ਪਲੀਜ਼ ਪਲੀਜ਼। ਛੋਟੇ ਵੀਰ ਹਾਂ, ਜਿਹੜਾ ਕੋਈ ਬੋਲ ਰਿਹਾ ਉਹਨੂੰ ਸਗੋਂ ਮਨਾ ਕਰੋ ਵੀ ਕੱਕਾ ਚੁੱਪ ਰਹਿ। ਤੇ ਇੱਥੇ ਖੜ ਕੇ ਵੀਡੀਓ ਬਣਾਉਣੀ ਤੈਨੂੰ ਪਤਾ ਤਾਂ ਹੈ ਬਣਦੀ ਆ, ਹੋਰ ਕਿਤੇ ਪਾਸੇ ਬਣਾ ਲਾ। नहीं किसी और इसको ला दो। ਹਾਂ ਮੇਰਾ ਵੀਰ ਹੱਥ ਬੰਨ ਕੇ ਬੇਨਤੀ ਯਾਰ, ਪਲੀਜ਼ ਉੱਠ ਜਾਓ ਯਾਰ। ਕਿਉਂ ਛੋਟੇ ਵੀਰ, ਤੁਸੀਂ ਤਾਂ ਸਿਆਣੇ ਹੋ ਯਾਰ, ਸਾਰੇ ਸਮਝਦਾਰ ਹੋ। ਉਹ ਛਾਂ ਥੱਲੇ ਟੈਂਟ 'ਚ ਬਹਿ ਜਾਓ ਜਾ ਕੇ, ਉਹਦੇ ਕੋਲ ਟੈਂਟ ਜਿੱਥੇ ਉਹ ਸੇਵਾਦਾਰ ਭਰਾ ਬੈਠੇ ਉਹ ਚਲੇ ਜਾਓ। ਕੰਮ ਕਰਨ ਵਾਲਿਆਂ ਨੂੰ ਛੱਡ ਕੇ ਬਾਕੀ ਸਾਰੇ ਚਲੇ ਜਾਓ। ਉੱਠ ਜਾਓ, ਕਹਿਣਾ ਮੰਨੋ ਯਾਰ। 2 ਸਾਲ ਦੇ ਫਤਿਹਵੀਰ ਦਾ ਰੈਸਕਿਊ ਆਪਰੇਸ਼ਨ ਕਿਉਂ ਨਹੀਂ ਕਹਿਣਾ ਮੰਨਦੇ? दिन भी जारी है। दोपहर में ਉਹ ਟੈਂਟ ਥੱਲੇ ਚਲੋ, ਛਾਂ ਥੱਲੇ। NDRF के ਹੋਰ ਟੀਮਾਂ ਅੱਗੇ ਕਰਿਓ ਮੁਲਾਜ਼ਮ ਸਾਰੇ, ਅੱਗੇ ਉਹ ਛਾਂ ਦੇ ਟੈਂਟ ਥੱਲੇ ਕਰਿਓ ਇਹਨਾਂ ਨੂੰ। ਸ਼ਾਂਤੀ ਦਾ ਦਾਨ ਬਖਸ਼ੋ ਪਲੀਜ਼। 2 ਸਾਲ ਦੇ ਫਤਿਹਵੀਰ ਦਾ ਰੈਸਕਿਊ ਆਪਰੇਸ਼ਨ 5ਵੇਂ ਦਿਨ ਵੀ ਜਾਰੀ ਹੈ। ਇਹ ਤਸਵੀਰਾਂ ਰੈਸਕਿਊ ਆਪਰੇਸ਼ਨ ਦੀਆਂ ਤੁਸੀਂ ਦੇਖ ਰਹੇ ਹੋ ਕਿ 5ਵਾਂ ਦਿਨ ਵੀ ਜਿਹੜਾ ਹੈ ਉਹ ਅੱਧਾ ਬੀਤ ਚੁੱਕਿਆ ਹੈ, 4 ਰਾਤਾਂ ਬੀਤ ਚੁੱਕੀਆਂ, ਪਰ ਫਿਰ ਵੀ ਹਾਲੇ ਤੱਕ ਕੋਈ ਖਾਸ ਜਾਣਕਾਰੀ ਨਹੀਂ ਮਿਲ ਸਕੀ ਹੈ। 2 ਘੰਟੇ ਪਹਿਲੇ ਡੀਸੀ ਕਹਿ ਰਹੇ ਸੀ ਕਿ 1 ਘੰਟਾ ਪੂਰਾ ਲੱਗ ਜਾਏਗਾ। ਉਸ ਤੋਂ ਬਾਅਦ ਵਿਜੇਂਦਰ ਸਿੰਗਲਾ ਕੈਬਨਿਟ ਮਿਨਿਸਟਰ ਆਏ, ਉਹਨਾਂ ਨੇ ਕਿਹਾ ਕਿ ਅਸੀਂ ਪਤਾ ਲਗਾ ਰਹੇ ਹਾਂ ਕਿ ਜਿੱਥੇ 25 ਫੁੱਟ ਤੇ ਲਗਾਇਆ ਸੀ ਪਤਾ ਉੱਥੇ ਨਹੀਂ ਲੱਗ ਸਕਿਆ, ਹੁਣ 50 ਫੁੱਟ ਤੇ ਲਗਾ ਰਹੇ ਹਾਂ। ਕੁਝ ਵੀ ਐਗਜ਼ੈਕਟ ਪਤਾ ਨਹੀਂ ਲੱਗ ਪਾਇਆ ਹੁਣ ਤੱਕ ਵੀ। 5ਵਾਂ ਦਿਨ ਵੀ ਅੱਧਾ ਬੀਤ ਚੁੱਕਿਆ ਹੈ ਤੇ ਹੁਣ ਤੱਕ ਦੇ ਹਾਲਾਤਾਂ ਤੋਂ ਨਹੀਂ ਲੱਗਦਾ ਕਿ ਅੱਜ ਵੀ ਇਸ ਟੀਮ ਨੂੰ ਕੋਈ ਸਫਲਤਾ ਮਿਲੇਗੀ। ਲੋਕਾਂ 'ਚ ਮਾਯੂਸੀ ਵੱਧ ਰਹੀ ਹੈ, ਲੋਕ ਕਹਿ ਰਹੇ ਕਿ 5 ਦਿਨ ਕਿਵੇਂ ਲੱਗ ਗਏ। ਆਕਸੀਜਨ ਦੀ ਘਾਟ ਹੋ ਗਈ ਸੀ ਤਾਂ ਅਨਾਉਂਸਮੈਂਟ ਕਰਨੀ ਪਈ। ਜਿਹੜੇ ਉੱਪਰ ਬੈਠੇ ਨੇ ਡਾਕਟਰ ਆਕਸੀਜਨ ਦੇਖ ਰਹੇ ਨੇ, ਉਹ ਉੱਥੇ ਹੀ ਰਹਿਣ, ਮਤਲਬ ਕਿ ਉੱਥੇ ਸ਼ਾਇਦ ਕੋਈ ਨਹੀਂ ਸੀਗਾ ਕਿ ਆਕਸੀਜਨ ਥੱਲੇ ਜ਼ਿਆਦਾ ਨਹੀਂ ਜਾ ਸਕੀ, ਜਿੰਨੀ ਜਾਣੀ ਚਾਹੀਦੀ ਸੀ ਉਨੀ ਨਹੀਂ ਜਾ ਸਕੀ ਤੇ ਆਕਸੀਜਨ ਘੱਟ ਗਈ। ਉਸ ਤੋਂ ਬਾਅਦ ਐਮਰਜੈਂਸੀ ਕਾਲ 'ਚ ਉਹਨੂੰ ਉੱਪਰ ਕੀਤਾ ਗਿਆ, ਪਰ ਫਿਲਹਾਲ ਸਥਿਤੀ ਜਿਹੜੀ ਹੈ ਫਿਰ ਕੰਟਰੋਲ 'ਚ ਆ ਗਈ ਹੈ। ਜਿਹੜੇ ਉਹਨਾਂ ਨੇ ਅਨਾਉਂਸਮੈਂਟ ਕਰਤੀ ਸੀ ਫਿਲਹਾਲ ਕੰਮ ਦੇਰ ਲਈ ਥੋੜਾ ਇतना लगे कि दोबारा आ जाए रफ्तार वही कदों मतलब बाहर आएगा फिलहाल उसका जानकारी पहला आप ज़्यादा लगाया काम हो रहा है। 2 घंटे पहले पर पता नहीं लग सकता।
ਚੱਲ ਰਿਹਾ ਹੈ। ਹੁਣ ਦੇਖਣਾ ਹੋਗਾ ਕਿ ਅਗਲਾ ਕਦੋਂ ਇਹ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਫਤਿਹਵੀਰ ਹੈ ਉਹਦੀ ਹਾਲਤ ਕਿੱਦਾਂ ਦੀ ਹੈ ਤੇ ਕਦੋਂ ਤੱਕ ਕੱਢਿਆ ਜਾ ਸਕੇਗਾ। ਦੂਰ ਤੋਂ ਆਏਗੀ तू मेरे को कहते खड़ा मैंने तेरी समझ नहीं होगी जाना नहीं मुझे निकलना नहीं रोला पे इतों ही निकलना वो तो निकल खड़े उसको खाना है तेरा बंदा मैं नहीं मामे को क्या है भाई मैं पूछ रहा भला ठीक है भला ठीक है मुर्गे तो टिकली मारनी की किया अच्छा क्या मुर्गे तो टिकली मारनी की किया यही कर रहा दसिए तू है ही इधर अनिल जी विक्की कितने कपड़े तो हो गए पाप के आ गए ना जोर में करा रहे हैं
ਭਾਈ ਕੋਈ ਜਾ ਕੇ ਲੱਗਦਾ ਯਾ ਉਹ ਵੀ ਕੰਮ ਹੈ ਆ ਬਹੁਤ ਕੁਝ ਹੈ ਮੈਂ ਉੱਥੇ ਵੀ ਸਹੀ ਗੱਲ ਘੋਟੇ ਛਤਰੀ ਰਹਿਣ ਤੂੰ ਚੱਲੀ ਛੱਡ ਦੇ ਯਾਰ ਕੈਮਰੇ ਦੀ ਲੈਂਜ ਤੇ ਧੁੱਪ ਪੈਂਦੀ ਸਿੱਧੀ ਉਹ ਤਾਂ ਪੈਂਦੀ ਹੈ ਛਤਰੀ ਥੱਲੇ ਚੱਲੀ ਉਹ ਵੀ ਕੋਈ ਨਹੀਂ ਰਹਿਣ ਦੇ ਚੱਕ ਕੇ ਚੱਲ ਜਾਏ ਤਾਂ ਮੈਂ ਵੀ ਚੱਕ ਲੈਣੀ ਆ ਤੂੰ ਭਾਈ ਨਾਲ ਕੰਮ ਤੇ ਆਉਣਾ ਨਾ ਭਾਈ ਨਾਲ ਕੰਮ ਮੈਂ ਭਾਈ ਕੈਮਰੇ ਕੋਲ ਨਹੀਂ ਕੋਲਣਾ ਤੈਨੂੰ ਮੈਂ ਕੈਮਰੇ ਤੇ ਬਾਅਦ ਜਾਣ ਉਹ ਬੁਲਾ ਰਿਹਾ ਵੀਡੀਓ ਦੀਪੂ ਵੀਰੇ ਅੱਛਾ ਸਾਡੇ ਬੰਦੇ ਕਿਉਂ ਬਾਈ ਹੋਏ ਕੀ ਲੱਗਦਾ ਵੀਰੇ ਕੀ ਕੋਈ ਰੋਣ ਕਾਦੇ ਬੈ ਗਿਆ ਇਹ ਤੂੰ ਵੀ ਕੈਮਰਾਮੈਨ ਨੰਬਰ ਉਹ ਭਰਾਵਾ ਲਾਈਵ ਵਾਲਾ ਆ ਸਾਡੇ ਕੈਮਰਾਮੈਨ ਨਹੀਂ ਇਹ ਲਾਈਵ ਵਾਲੇ ਕੱਲੇ ਭਾਈ ਨਾਲ ਤਾਰਾ ਚਲਾਉਂਦੇ ਆ ਲਾਈਵ ਲਗਾਉਂਦੇ ਆ ਤਾਰਾ ਰੱਖਣ ਵਾਸਤੇ ਤੁਹਾਨੂੰ ਲਾਈਵ ਵਿਊ ਲਾਉਂਦੇ ਨੇ ਲਾਈਵ ਵਿਊ ਯੂਜ਼ ਕਰਦੇ ਲਾਈਵ ਪ੍ਰੋਗਰਾਮ ਲਾਉਂਦੇ ਆ ਤੁਸੀਂ ਕੈਮਰਾਮੈਨ ਹੋ ਤੇ ਐਡੀਟਰ ਕੌਣ ਹੈ ਤੁਹਾਡੇ ਐਡੀਟਰ ਭਾਈ ਐਡੀਟਿੰਗ ਕਰ ਲੈਂਦੇ ਆ अच्छा YouTube चैनल है किन्ने के आने मतलब किन्ने पांच जने पंजे तो तुसी हो रहे हो ऑफिस है किन्नी सैलरी सैलरी भाई मेरी दिहाड़ी अच्छा दिहाड़ी काम
ਪਰ ਡੇ ਜਿੱਦਾਂ ਕੰਮ ਤੇ ਜਿੱਦਣ ਗਏ ਅੱਛਾ ਹੁਣ ਜਿਹੜੇ ਅੱਜ ਕਿਤੇ ਤੁਹਾਡੇ 800 ਜਿੰਨੇ ਦਿਨ ਕੰਮ ਕਰਾਂਗੇ ਉਹਨੇ ਦਿਨ 800 ਮਹੀਨੇ ਦਾ ਕਿੰਨਾ ਬਣ ਜਾਂਦਾ ਧੁੱਪ ਆ ਗਈ ਯਾਰ ਸੂਰਜ ਹੈ ਦੱਸ ਦਿੰਦਾ ਇਹਨੂੰ ਕੀ ਕਰਨ ਜਾਂਦਾ ਮੈਨੂੰ ਸਮਝ ਨਹੀਂ ਆਉਂਦੀ ਭਾਜੀ ਇਹਨੂੰ ਠਾ ਲਿਆ ਸਰਾਣੇ ਆ ਗੱਲਾਂ ਕਰੀ ਜਾਂਦਾ ਕੈਮਰੇ 'ਚ ਆਵਾਜ਼ ਆਉਂਦੀ ਆ ਇਹਨੂੰ ਬਾਅਦ ਇੱਥੇ ਚੱਲ ਜਾ ਚੱਲ ਜਾ ਉਹ ਮੇਰੇ ਬੰਦੇ ਨੂੰ ਘਾਲੇ ਲਾਈਵ ਵਾਲਿਆਂ ਨੇ ਕੰਮ ਕੀਤਾ ਚੱਲ ਕੇ ਤਾਂ ਪੀਰ ਭਾਜੀ ਦੇਖੋ ਧਿਆਨ ਨਾਲ जल्दी आई जल्दी शटर खोल फटाफट शटर खोल तो फाइनली मिशन फतेह दे रेस्ट ਕੀਤਾ ਜਾ ਰਿਹਾ ਸੀ ਇਸ ਕਰਕੇ ਇੰਡੀਅਨ ਆਰਮੀ ਨੂੰ ਕਾਲ ਕੀਤੀ ਇੰਡੀਅਨ ਆਰਮੀ ਦੇ ਆਫੀਸਰਸ ਨੇ ਜਿਹੜੇ ਉਹ ਇੱਥੇ ਸਪੌਟ ਤੇ ਪਹੁੰਚ ਚੁੱਕੇ ਹੈ ਹਾਲਾਂਕਿ ਏਸੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਇੰਡੀਅਨ ਆਰਮੀ ਪਹਿਲਾਂ ਵੀ ਇੱਥੇ ਪਹੁੰਚੀ ਸੀ ਲੇਕਿਨ ਇੰਡੀਅਨ ਆਰਮੀ ਨੇ ਕਿਹਾ ਸੀ ਕਿ ਉਹ ਸਿਰਫ ਐਨਡੀਆਰਐਫ ਨੂੰ ਅਸਿਸਟ ਕਰਨਗੇ ਲੇਕਿਨ ਹੁਣ ਇੰਡੀਅਨ ਆਰਮੀ ਨੂੰ ਗਲਤ ਕਰ ਰਹੀ ਹੈ ਕਿਉਂਕਿ ਐਨਡੀਆਰਐਫ ਵੱਲੋਂ ਸਰੈਂਡਰ ਕੀਤਾ ਜਾ ਰਿਹਾ ਹੈ 5 ਦਿਨ ਬੀਤ ਚੁੱਕੇ ਆ 2 ਸਾਲ ਦੇ ਫਤਿਹ ਅਜੇ ਤੱਕ
ਵੀ ਨਹੀਂ ਆਈਡੈਂਟੀਫਾਈ ਹੋ ਰਹੀ ਕਿ ਆਖਿਰਕਾਰ ਹੈ ਕਿੱਥੇ ਉਹ 108 ਫੁੱਟ ਦਾ ਬੋਰ ਖੋਦਿਆ ਜਾ ਚੁੱਕਿਆ ਹੈ। ਸਪੈਕੂਲੇਸ਼ਨ ਹੋ ਰਹੀਆਂ ਨੇ ਕਿ ਸ਼ਾਇਦ ਬੋਰ ਦੇ ਵਿੱਚ ਅਬੰਡਨ ਹੋ ਰਿਹਾ ਹੈ। ਚੁੱਪ ਕਰੇ क्या चिक भी ना मारे बंदा रेडी है उधर डैडी ਸਾਰੇ ਦਰਸ਼ਕਾਂ ਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਗਲੋਬਲ ਪੰਜਾਬ ਤੇ ਚੈਨਲ ਪੰਜਾਬੀ ਦੇ ਜ਼ਰੀਏ। ਤੁਸੀਂ ਲਾਈਵ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ। ਉਹ ਰੈਸਕਿਊ ਆਪਰੇਸ਼ਨ ਜਿਹੜਾ ਪਿਛਲੇ ਲਗਾਤਾਰ 5 ਦਿਨਾਂ ਤੋਂ ਚੱਲ ਰਿਹਾ ਸੀਗਾ, ਉਸ ਰੈਸਕਿਊ ਆਪਰੇਸ਼ਨ ਨੂੰ ਹੁਣ ਆਪਰੇਸ਼ਨ ਸੀ ਐਨਡੀਆਰਐਫ ਦੇ ਹੱਥ ਸੀਗਾ। ਹੁਣੇ ਇੰਡੀਅਨ ਆਰਮੀ ਨੇ ਆ ਕੇ ਇੱਥੇ ਸੰਭਾਲ ਸੰਭਾਲੀ ਹੈ। ਲਗਾਤਾਰ ਸਾਡੇ ਚੈਨਲ ਵੱਲੋਂ ਇੱਕੋ ਹੀ ਗੱਲ ਕਹੀ ਜਾ ਰਹੀ ਸੀ, ਜੇਕਰ ਇੰਡੀਅਨ ਆਰਮੀ ਵਕਤ ਰਹਿੰਦੇ ਪਹਿਲੇ ਆ ਜਾਂਦੀ ਤਾਂ ਸ਼ਾਇਦ ਅੱਜ ਇਸ 5ਵੇਂ ਦਿਨ ਦੇ ਵਿੱਚ ਦਾਖਲ ਨਹੀਂ ਹੋ ਦੇਣਾ ਚਾਹੀਦਾ ਸੀਗਾ। ਬਾਰ-ਬਾਰ ਸਾਡੇ ਵੱਲੋਂ ਸਵਾਲ ਚੁੱਕੇ ਜਾ ਰਹੇ ਸੀ, ਇੰਡੀਅਨ ਆਰਮੀ ਕਿੱਥੇ ਹੈ, ਕਿਉਂ ਨਹੀਂ ਸੈਂਟਰ ਗਵਰਨਮੈਂਟ ਜਾਂ ਪੰਜਾਬ ਦੀ ਸਟੇਟ ਗਵਰਨਮੈਂਟ ਸੈਂਟਰ ਗਵਰਨਮੈਂਟ ਦੇ ਨਾਲ ਤਲਕ ਕਰਕੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਇੰਡੀਅਨ ਆਰਮੀ ਨੂੰ ਇੱਥੇ ਕਿਉਂ ਨਹੀਂ ਭੇਜ ਰਹੀ? ਕਿਉਂਕਿ ਲਗਾਤਾਰ ਤੁਸੀਂ ਵੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੋ। ਐਨਡੀਆਰਐਫ ਦੇ ਜਿਹੜੇ ਕਰਮੀ ਸੀਗੇ ਉਹ ਪਿਛਲੇ 5 ਦਿਨਾਂ ਤੋਂ ਲਗਾਤਾਰ ਆਪਣੇ ਹੱਥ ਦੇ ਵਿੱਚ ਜ਼ਿੰਮੇਵਾਰੀ ਲੈ ਕੇ ਔਰ ਆਸ਼ਵਾਸਨ ਭਰੋਸਾ ਦੇ ਰਹੇ ਸਨ ਕਿ ਜਲਦ ਤੋਂ ਜਲਦ ਇਸ ਰੈਸਕਿਊ ਆਪਰੇਸ਼ਨ ਨੂੰ ਖਤਮ ਕਰ ਦਿੱਤਾ ਜਾਵੇਗਾ, ਮੁਕੰਮਲ ਕਰ ਦਿੱਤਾ ਜਾਵੇਗਾ, ਪਰ ਹੁਣ ਅਜਿਹਾ ਨਹੀਂ ਹੋ ਰਿਹਾ। ਅਜਿਹੇ ਦੇ ਵਿੱਚ ਬਹੁਤ ਹੀ ਮੁਸ਼ਕਲ ਹੋਈ ਹੋਈ ਹੈ। ਇੰਡੀਅਨ ਆਰਮੀ ਦਾ ਇਸ ਵਕਤ ਆ ਕੇ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਚੱਲੇ ਜਿਹੜਾ ਰੈਸਕਿਊ ਆਪਰੇਸ਼ਨ ਪਹਿਲਾਂ ਐਨਡੀਆਰਐਫ ਦੇ ਹੱਥ ਸੀਗਾ, ਹੁਣ ਉਸ ਦੀ ਕਮਾਨ ਇੰਡੀਅਨ ਆਰਮੀ ਨੇ ਲੈ ਲਈ ਹੈ। ਤੁਹਾਨੂੰ ਦੱਸਦੇ ਚੱਲੇ ਕਿ ਜਿਹੜੇ ਇੱਥੋਂ ਦੇ ਡੀਸੀ ਨੇ ਸਾਫ਼ ਕਿਹਾ ਸੀਗਾ ਕਿ ਸਾਡੀ ਜਿਹੜੀ ਐਨਡੀਆਰਐਫ ਹੈ ਬਹੁਤ ਹੀ ਕਾਬਿਲ ਤਾਰੀਫ ਹੈ ਔਰ ਪੂਰੀ ਗੁਰਮੱਤਾ ਦੇ ਨਾਲ ਪੂਰੀ ਸੈਲ ਨਹੀਂ ਆ ਰਹੀ ਸੀ। ਤਾਂ ਕਰਕੇ ਜਦੋਂ ਸਾਡੇ ਵੱਲੋਂ ਲਗਾਤਾਰ ਸਵਾਲ ਚੁੱਕੇ ਗਏ, ਡੀਸੀ ਦੇ ਨਾਲ ਗੱਲਬਾਤ ਕੀਤੀ ਗਈ, ਹੋਰ ਜਿਹੜੇ ਮੰਤਰੀ ਮੰਡਲ ਦੇ ਜਿਹੜੇ ਇੱਥੇ ਸੀਨੀਅਰ ਉੱਚ ਅਧਿਕਾਰੀ ਆਏ ਸਨ ਉਹਨਾਂ ਦੇ ਨਾਲ ਜਦੋਂ ਗੱਲ ਕੀਤੀ ਗਈ, ਕਿਉਂ ਆਖਰ ਇੰਨਾ ਸਮਾਂ ਲੱਗ ਰਿਹਾ, ਲੋਕਾਂ ਦਾ ਪ੍ਰਦਰਸ਼ਨ ਜਿੱਥੇ ਪਾਰਾ ਟੈਂਪਰੇਚਰ ਕਹਿ ਲਈਏ ਜਿਹੜਾ ਕਿ ਕੁਦਰਤੀ ਜਿਹੜਾ ਟੈਂਪਰੇਚਰ ਉਹ 45 ਤੋਂ 46 ਡਿਗਰੀ ਸੀ ਤੇ ਲੋਕਾਂ ਦਾ ਜਿਹੜਾ ਪਾਰਾ ਸੀ ਉਹ 7ਵੇਂ ਅਸਮਾਨ ਤੇ ਸਵਾਰ ਸੀਗਾ। ਇੱਕ ਵਾਰ ਨਹੀਂ, 2 ਵਾਰ ਨਹੀਂ, ਬਲਕਿ 3 ਵਾਰ ਲੋਕਾਂ ਨੇ ਜ਼ਬਰਦਸਤ ਇੱਥੇ ਪ੍ਰਦਰਸ਼ਨ ਕੀਤਾ ਸਰਕਾਰ ਦੇ ਖਿਲਾਫ। ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਅੱਜ ਸਵੇਰ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੇ ਲਈ, ਆਮ ਜਨਤਾ ਨੂੰ ਰੋਕਣ ਦੇ ਲਈ ਇੱਥੋਂ ਦੀ ਜਿਹੜੀ ਆਵਾਮ ਹੈ ਉਹ ਗੁੱਸੇ ਦੇ ਵਿੱਚ ਸੀ। ਸਭ ਪੁਲਿਸ ਕਰਮੀਆਂ ਨੇ ਉਹਨਾਂ ਨੂੰ ਰੋਕਣ ਦੇ ਲਈ ਲੋਹੇ ਦੇ ਬੈਰੀਕੇਡ ਲਗਾ ਦਿੱਤੇ ਸੀਗੇ, ਜਿਸ ਤੋਂ ਬਾਅਦ ਲੋਕ ਕਾਫੀ ਨਾਰਾਜ਼ ਸੀਗੇ। ਉਹ ਚਾਹ ਰਹੇ ਸੀ ਕਿ ਜਿਹੜਾ ਫਤਿਹ ਵੀਰ ਹੈ ਉਸ ਨੂੰ ਕਿਉਂ ਨਹੀਂ ਕੱਢਿਆ ਜਾ ਰਿਹਾ, ਇੰਨਾ ਸਮਾਂ ਕਿਉਂ ਲੱਗ ਰਿਹਾ। ਲੋਕ ਪ੍ਰਸ਼ਾਸਨ ਤੋਂ ਸਵਾਲ ਕਰ ਰਹੇ ਸੀ। ਫਿਰ ਉਸ ਤੋਂ ਬਾਅਦ ਵੀ ਜੇਕਰ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਤਾਂ ਲੋਕਾਂ ਨੇ ਜੰਮ ਕੇ ਵਿਰੋਧ ਕੀਤਾ। ਅਜਿਹਾ ਵਿਰੋਧ ਕੀਤਾ ਗਿਆ ਕਿ ਹਾਰ ਕੇ ਇੱਕ ਵਾਰ ਤਾਂ ਪੁਲਿਸ ਨੂੰ ਲਾਠੀ ਚਾਰਜ ਕਰਨ ਦਾ ਇੱਕ ਡਰਾਮਾ ਵੀ ਕਰਨਾ ਪਿਆ ਲੋਕਾਂ ਨੂੰ ਡਰਾਉਣ ਦੇ ਲਈ, ਭਜਾਉਣ ਦੇ ਲਈ। ਸੋ ਇਸ ਤੋਂ ਬਾਅਦ ਲੋਕ ਨਾਰਾਜ਼ ਹੋ ਕੇ ਬਠਿੰਡਾ ਮਾਨਸਾ ਹਾਈਵੇ ਵਾਲਾ ਆਪਣਾ ਰੁਖ ਕਰ ਲਿਆ। ਉੱਥੇ ਜਾ ਕੇ ਸੁਨਾਮ ਦੇ ਨੇੜੇ ਬਠਿੰਡਾ ਉਸ ਨੂੰ ਜਾਮ ਕਰ ਦਿੱਤਾ ਗਿਆ। ਹਜੇ ਵੀ ਉੱਥੇ ਲਗਾਤਾਰ ਬਹੁਤ ਤਗੜਾ ਜਾਮ ਲਗਾ ਦਿੱਤਾ ਗਿਆ। ਆਉਣ ਜਾਣ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਕੋਈ ਵੀ ਉੱਥੇ ਟਰਾਂਸਪੋਰਟੇਸ਼ਨ ਮੂਵ ਨਹੀਂ ਕੀਤੀ ਜਾ ਰਹੀ ਕਿਉਂਕਿ ਸਾਡੇ ਜਿਹੜੇ ਸਹਿਯੋਗੀ ਪੱਤਰਕਾਰ ਉਹਨਾਂ ਨੇ ਜਾ ਕੇ ਮੌਕੇ ਦਾ ਸਾਰਾ ਜਾਇਜ਼ਾ ਲਿਆ। ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਸਨ। ਉੱਥੇ ਦੇ ਜਿਹੜੇ ਪ੍ਰਦਰਸ਼ਨਕਾਰੀ ਹਰ ਕੋਈ ਇੱਕੋ ਹੀ ਗੱਲ ਆਖ ਰਿਹਾ ਸੀਗਾ, ਜੇਕਰ ਸਰਕਾਰ ਜਲਦ ਤੋਂ ਜਲਦ ਇਸ ਰੈਸਕਿਊ ਆਪਰੇਸ਼ਨ ਨੂੰ ਖਤਮ ਨਹੀਂ ਕਰਦੀ, ਇਨਸਾਫ ਨਹੀਂ ਦਿੰਦੀ, ਉਸ ਬੱਚੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ ਤਾਂ ਉਹਨਾਂ ਦਾ ਪ੍ਰਦਰਸ਼ਨ ਇੱਕਦਮ ਇਸ ਤਰ੍ਹਾਂ ਹੀ ਜਾਰੀ ਰਹੇਗਾ। ਉਸ ਤੋਂ ਬਾਅਦ ਵੀ ਤੀਜੀ ਵਾਰ ਦੀ ਮੈਂ ਤੁਹਾਨੂੰ ਗੱਲ ਦੱਸਣਾ ਚਾਹਾਂਗਾ। ਤੀਜੀ ਵਾਰ ਜਦ ਆਮ ਲੋਕਾਂ ਨੇ ਦੇਖਿਆ ਕਿ ਪ੍ਰਸ਼ਾਸਨ ਹਜੇ ਵੀ ਢਿੱਲ ਵਰਤ ਰਿਹਾ, ਕਿਤੇ ਨਾ ਕਿਤੇ ਐਨਡੀਆਰਐਫ ਦੇ ਜਿਹੜੇ ਕਰਮੀ ਆ ਉਹ ਇਸ ਰੈਸਕਿਊ ਆਪਰੇਸ਼ਨ ਨੂੰ ਖਤਮ ਕਰਨ ਦੇ ਵਿੱਚ ਅਸਫਲ ਦਿਖਾਈ ਦੇ ਰਹੇ ਆ, ਤਾਂ ਲੋਕਾਂ ਨੇ ਫਿਰ ਬੈਰੀਕੇਡ ਵੱਲ ਰੁਕ ਨਹੀਂ ਸੀ ਕੀਤਾ। ਲੋਕੀ ਚੁੱਪ-ਚੁਪੀਤੇ ਆਪਣੀਆਂ ਸਲਾਹਾਂ ਕਰਦੇ ਹੋਏ ਪਿੱਛੇ ਦੇ ਰਸਤੇ ਰਾਹੀਂ ਜਿਹੜਾ ਕਿ ਫਤਿਹਵੀਰ ਦੇ ਘਰ ਨੂੰ ਰਸਤਾ ਜਾਂਦਾ ਹਵੇਲੀ ਦੇ ਰਸਤੇ ਨੂੰ ਹੋ ਕੇ ਲੋਕਾਂ ਨੇ ਇੱਕਦਮ ਹਜੂਮ ਜ਼ਬਰਦਸਤ, ਜਿਵੇਂ ਕਹਿ ਲਈ ਇੱਕ ਭੂਚਾਲ ਆਂਦਾ ਜਾਂ ਹੜ੍ਹ ਆਂਦਾ ਲੋਕਾਂ ਦਾ, ਇਸ ਤਰ੍ਹਾਂ ਸੈਲਾਬ ਦੇਖਣ ਨੂੰ ਮਿਲਿਆ ਔਰ ਸਾਰੇ ਲੋਕ ਫਤਿਹਵੀਰ ਦੇ ਘਰ ਵੱਲ ਪਹੁੰਚ ਗਏ। ਹੁਣ
ਮੌਜੂਦਾ ਹਾਲਾਤ ਨੇ ਇੰਡੀਅਨ ਆਰਮੀ ਇੱਥੇ ਪਹੁੰਚ ਚੁੱਕੀ ਹੈ। ਇਸ ਤੋਂ ਪਹਿਲਾਂ NDRF ਸਾਰਾ ਕਮਾਨ ਜਿਹੜੀ ਆਪਣੇ ਹੱਥ 'ਚ ਲੈ ਕੇ ਬੈਠੀ ਹੋਈ ਸੀਗੀ, ਪਰ ਕਿਤੇ ਨਾ ਕਿਤੇ ਲਗਾਤਾਰ ਅਸੀਂ ਇੱਕੋ ਗੱਲ ਕਹਿ ਰਹੇ ਸੀ, ਇੰਡੀਅਨ ਆਰਮੀ ਕਿੱਥੇ ਹੈ, ਕਿਉਂਕਿ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਇੰਡੀਅਨ ਆਰਮੀ ਹਰ ਇੱਕ ਉਸ ਖੇਤਰ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਦੀ ਹੈ ਜਿੱਥੇ ਤੱਕ ਇੱਕ ਆਮ ਨਾਗਰਿਕ, ਆਮ ਏਜੰਸੀ ਨਹੀਂ ਪਹੁੰਚ ਸਕਦੀ। ਸੋ ਬਹੁਤ ਵੱਡਾ ਸਵਾਲ ਸੀਗਾ ਜਿਸ ਨੂੰ ਹੁਣ ਦੇਖਦੇ ਹੋਏ, ਜਦ ਕਿ ਲੋਕ ਜਿਹੜੇ ਹਾਵੀ ਹੋ ਰਹੇ ਸੀ, ਲੋਕਾਂ ਦਾ ਗੁੱਸਾ ਦੇਖਦੇ ਹੋਏ ਮੰਤਰੀ ਨੇ ਹੁਣ ਆਖਰਕਾਰ ਸਲਾਹ ਕਰਕੇ ਉੱਚ ਅਧਿਕਾਰੀਆਂ ਦੇ ਨਾਲ ਇੱਥੇ ਇੰਡੀਅਨ ਆਰਮੀ ਨੂੰ ਬੁਲਾ ਹੀ ਲਿਆ। ਸੋ ਤੁਸੀਂ ਦੇਖ ਸਕਦੇ ਹੋ ਇੰਡੀਅਨ ਆਰਮੀ ਇਸ ਵਕਤ ਚਾਰਜ ਲੈ ਰਹੀ ਹੈ। ਕਿਹਾ ਤੇ ਇਹ ਵੀ ਜਾ ਰਿਹਾ ਸੀ ਪਹਿਲਾਂ DC ਵੱਲੋਂ ਕਿ ਇੰਡੀਅਨ ਆਰਮੀ ਇੱਥੇ ਸਿਰਫ ਤਾਂ ਕਰਕੇ ਸੱਦੀ ਗਈ ਹੈ ਕਿ ਜਿਹੜੇ NDRF ਦੇ ਵਿਅਕਤੀ ਇੱਥੇ ਕੰਮ ਕਰ ਰਹੇ ਨੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾ ਸਕਣ, ਕਿਸ ਤਰ੍ਹਾਂ ਦਾ ਕੰਮ ਕਰਨਾ ਹੈ, ਕਿਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਸ ਤਰ੍ਹਾਂ ਬੱਚੇ ਨੂੰ ਜਲਦ ਤੋਂ ਜਲਦ ਬਾਹਰ ਕੱਢਿਆ ਜਾਏਗਾ। ਪਰ ਹੁਣ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜਿਸ ਦੇ ਵਿੱਚ ਸਰੇਆਮ ਦਿਖ ਰਿਹਾ ਕਿ ਜਿਹੜੀ ਇੰਡੀਅਨ ਆਰਮੀ ਹੈ ਉਸਨੇ ਕਮਾਨ ਆਪਣੇ ਹੱਥ ਵਿੱਚ ਲੈ ਲਈ ਹੋਈ ਹੈ। ਜਿਹੜੇ NDRF ਦੇ ਜਿਹੜੇ ਕਰਮੀ ਹੈ ਉਹ ਢਿੱਲੇ ਮੂੰਹ ਦੇ ਨਾਲ ਸਾਹਮਣੇ ਖੜੇ ਹੋਏ ਹਨ। ਸ਼ਰਮ ਆ ਰਹੀ ਹੈ ਉਹਨਾਂ ਦੇ ਉੱਤੇ, ਕਿਉਂਕਿ ਜੇਕਰ ਤੁਹਾਡੇ ਤੋਂ ਨਹੀਂ ਕੰਮ ਹੋ ਰਿਹਾ ਸੀ ਤਾਂ ਜਿਹਾ ਪਹਿਲਾਂ ਹੀ ਕਹਿ ਦੇਣਾ ਚਾਹੀਦਾ ਸੀਗਾ, ਕਿਉਂਕਿ ਇੱਕ ਮਾਸੂਮ ਬੱਚੇ ਦਾ ਇੱਥੇ ਸਵਾਲ ਹੈ। ਹੋਰ ਕੋਈ ਆਪਣੇ ਘਰ ਆਪਣੇ ਘਰ-ਬਾਰ ਛੱਡ ਕੇ, ਕਾਰੋਬਾਰ ਛੱਡ ਕੇ, ਰੋਟੀ ਪਾਣੀ ਤਿਆਗ ਕੇ, ਸਭ ਕੁਝ ਛੱਡ ਕੇ ਇਸ ਫਤਿਹਵੀਰ ਨੂੰ ਅੱਜ ਕੱਢਣ ਦੀ ਕੋਸ਼ਿਸ਼ ਦੇ ਵਿੱਚ ਇੱਥੇ ਆ ਰਹੇ ਸਨ। ਪਰ ਲਗਾਤਾਰ NDRF ਦੀ ਜਿਹੜੀ ਟੀਮ ਸੀ ਉਹ ਆਸ਼ਵਾਸਨ ਦਿੰਦੀ ਸੀ, ਭਰੋਸਾ ਦਿੰਦੀ ਸੀ ਲੋਕਾਂ ਨੂੰ ਕਿ ਚੰਦ ਕੁਝ ਪਲਾਂ ਦੇ ਵਿੱਚ ਫਤਿਹਵੀਰ ਤੁਹਾਡੇ ਰੂਬਰੂ ਹੋਵੇਗਾ, ਜਿਹੜਾ ਕਿ ਹੁਣ ਤੱਕ ਯਾਨੀ ਕਿ ਭਾਰਤੀ ਸਮੇਂ ਦੇ ਮੁਤਾਬਿਕ ਇਸ ਵਕਤ 3:35 ਹੋ ਚੁੱਕੇ, ਹਜੇ ਤੱਕ ਉਹ ਬੱਚਾ ਬਾਹਰ ਨਹੀਂ ਆਇਆ। 5 ਦਿਨ, 5ਵਾਂ ਦਿਨ ਚੱਲ ਰਿਹਾ ਲਗਾਤਾਰ, ਤੇ ਅੱਜ ਉਸ ਬੱਚੇ ਦਾ ਜਨਮ ਦਿਨ ਵੀ ਹੈ। ਸੋ ਹਾਲਾਤਾਂ ਨੂੰ ਦੇਖਦੇ ਹੋਏ ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਸੁਚੇਤ ਹੋ ਗਿਆ, ਉਸ ਤੇ ਕਾਕੀ ਹੀ ਗਈ ਹੈ ਤੇ ਹੁਣ ਆਖਿਰਕਾਰ ਇੰਡੀਅਨ ਆਰਮੀ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ। ਸੋ ਤਾਜ਼ਾ ਅਪਡੇਟ ਤੁਹਾਨੂੰ ਦੱਸਿਆ ਕਿ ਇੰਡੀਅਨ ਆਰਮੀ ਆ ਚੁੱਕੀ ਹੈ ਇੱਥੇ। ਇੰਡੀਅਨ ਆਰਮੀ ਦੇ ਕੁਝ ਨੁਮਾਇੰਦੇ ਆ ਕੇ ਔਰ ਇੱਥੇ ਆਪਣਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਰਹੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸਣਾ ਚਾਹਾਂਗੇ NDRF ਜਿਹੜੀ ਟੀਮ ਸੀ ਉਸ ਤੇ ਕਮਾਂਡ ਤਾਂ ਬੜੇ ਭਰੋਸੇ ਨਾਲ ਲਈ ਸੀ, ਪਰ ਉਸ ਲੈਵਲ ਤੇ ਜਿਹੜਾ ਕੰਮ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਗਿਆ ਸੀ। ਸੋ ਤੁਹਾਨੂੰ ਲਗਾਤਾਰ ਦੱਸ ਰਹੇ ਇੰਡੀਅਨ ਆਰਮੀ ਇਸ ਵਕਤ ਮੌਕੇ ਤੇ ਮੌਜੂਦ ਹੈ। ਇੰਡੀਅਨ ਆਰਮੀ ਆਪਣੇ ਹੱਥ ਦੇ ਵਿੱਚ ਕਮਾਂਡ ਲੈ ਰਹੀ ਹੈ। ਸੋ ਇਸ ਵਕਤ ਦੀ ਤਾਜ਼ਾ ਖਬਰ, ਤਾਜ਼ਾ ਅਪਡੇਟ ਜਿਹੜਾ ਆ ਰਿਹਾ ਹੈ ਇੰਡੀਅਨ ਆਰਮੀ ਦੇ ਕੁਝ ਨੁਮਾਇੰਦੇ ਆ ਕੇ ਔਰ ਇੱਥੇ ਆਪਣਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਰਹੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਵਿੱਚ ਫਤਿਹਵੀਰ ਨੂੰ ਬਾਹਰ ਕੱਢਿਆ ਜਾਏਗਾ, ਪਰ ਅਜਿਹਾ ਕੁਝ ਵੀ ਹੁੰਦਾ ਨਾ ਦਿਖਾਈ ਦਿੰਦਾ ਹੋਇਆ ਲੋਕ ਸੜਕਾਂ ਤੇ ਉਤਰ ਆਏ, ਸੜਕਾਂ ਜਾਮ ਕਰ ਦਿੱਤੀਆਂ ਗਈਆਂ। 3 ਤੋਂ 4 ਵਾਰ ਪੁਲਿਸ ਦੇ ਖਿਲਾਫ ਹੱਲਾ ਬੋਲਿਆ ਗਿਆ ਆਮ ਨਾਗਰਿਕਾਂ ਵੱਲੋਂ, ਜਿਸ ਤੇ ਚੱਲਦੇ ਕਿ ਲੋਕ ਹੁਣ ਹਾਵੀ ਨਾ ਹੋਣ, ਪੱਤਰਕਾਰ ਇਹਨਾਂ ਤੋਂ ਸਵਾਲ ਨਾ ਪੁੱਛਣ, ਤਾਂ ਕਰਕੇ ਆਖਰਕਾਰ ਇੰਡੀਅਨ ਆਰਮੀ ਨੂੰ ਬੁਲਾਵਾ ਦੇ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਤਾਜ਼ਾ ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ ਦੀਆਂ। ਇੱਥੇ ਵੱਖ-ਵੱਖ ਸਿਆਸੀ ਲੀਡਰਾਂ ਨੇ ਵੀ ਪਹੁੰਚ ਕੀਤੀ ਹੈ। ਤੁਹਾਨੂੰ ਦੱਸਦੇ ਚੱਲੀਏ, ਜਦ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਇੱਥੇ ਆਏ ਤਾਂ ਉਹਨਾਂ ਨੇ ਵੀ ਸਰਕਾਰ ਨੂੰ ਕੜਰੇ ਹੱਥੀ ਲਿਆ। ਉਹਨਾਂ ਨੇ ਕਿਹਾ ਕਿ ਸਰਕਾਰ ਕਿੱਥੇ ਸੁੱਤੀ ਪਈ ਹੈ। ਕੈਪਟਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ AC ਨਹੀਂ ਛੱਡਦੇ, ਜ਼ਰਾ ਉਹ ਵੀ ਇੱਕ ਵਾਰ ਗਰਾਊਂਡ ਲੈਵਲ ਤੇ ਆ ਕੇ ਦੇਖਣ। ਇੱਥੇ ਜੋ ਅੱਗ ਵਰਸ ਰਹੀ ਹੈ ਅਸਮਾਨ ਤੋਂ, ਉਹ ਮਾਸੂਮ ਬੱਚਾ ਬੋਰ ਦੇ ਵਿੱਚ ਫਸਿਆ ਹੋਇਆ, ਉਸ ਦੇ ਪਰਿਵਾਰ ਦਾ ਜ਼ਰਾ ਆ ਕੇ ਇੱਥੇ ਹਾਲ ਪੁੱਛਣ। ਨਾਲ ਦੀ ਨਾਲ ਜੇ ਡਿਜੀਟਲ ਇੰਡੀਆ ਦੀ ਗੱਲ ਕਰ ਲਈਏ ਤਾਂ ਮੋਦੀ ਸਰਕਾਰ ਨੂੰ ਵੀ ਘੇਰਨ ਤੋਂ ਕੋਈ ਪਿੱਛੇ ਨਹੀਂ ਰਿਹਾ, ਕਿਉਂਕਿ ਡਿਜੀਟਲ ਇੰਡੀਆ ਸਾਡੇ ਪ੍ਰਧਾਨ ਮੰਤਰੀ ਪ੍ਰਦੀਪ ਜੀ ਨੀਚੇ ਆਉਣ ਦੀ ਜਲਦੀ ਤੋਂ ਜਲਦੀ ਪ੍ਰਦੀਪ ਕਹਿੰਦੇ ਨੇ ਕਿ ਅਸੀਂ ਡਿਜੀਟਲ ਇੰਡੀਆ ਐਡੀਐਮ ਦਫ਼ਤਰ ਸੁਨਾਮ ਸਦੀ ਦੇ ਸਾਡਾ ਇੰਡੀਆ ਬਹੁਤ ਅੱਗੇ। ਸ਼ਰਮ ਆਉਂਦੀ ਹੈ ਅਜਿਹੇ ਗੰਦੇ ਬਿਆਨਾਂ ਦੇ ਉੱਤੇ, ਜਦ ਇੱਥੇ ਇੱਕ ਮਾਸੂਮ ਬੱਚੇ ਦੀ ਜਿਹੜੀ ਜ਼ਿੰਦਗੀ ਉਹ ਲਗਾਤਾਰ ਮੌਤ ਕਰਨੇ ਆ ਡਿਜੀਟਲ ਇੰਡੀਆ ਦੀ। ਸੋ ਜਿਹੇ ਹਾਲਾਤਾਂ ਨੂੰ ਦੇਖਦੇ ਹੋਏ ਇੰਡੀਅਨ ਆਰਮੀ ਇੱਥੇ ਪਹੁੰਚ ਚੁੱਕੀ ਹੈ ਔਰ ਲਗਾਤਾਰ ਇਨਸਟਰਕਸ਼ਨਸ ਵੀ ਦੇ ਰਹੀ ਹੈ NDRF ਦੀ ਟੀਮ ਨੂੰ, ਤੇ ਨਾਲ ਦੀ ਨਾਲ ਉਹਨਾਂ ਤੋਂ ਚਾਰਜ ਲੈ ਕੇ ਆਪਣੇ ਹੱਥ ਦੇ ਵਿੱਚ ਕਮਾਨ ਲੈ ਰਹੀ ਹੈ ਔਰ ਉਮੀਦ ਜਤਾਈ ਜਾ ਰਹੀ ਹੈ ਜਲਦ ਹੀ ਉਹ ਮਾਸੂਮ ਬੱਚਾ ਸਾਡੇ ਸਾਰਿਆਂ ਦੇ ਸਾਹਮਣੇ ਹੋਵੇਗਾ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੁਨਾਮ ਦੇ ਲਾਗੇ ਸੇਰੋ ਰੋਡ ਸਥਿਤ ਭਗਵਾਨਪੁਰਾ ਪਿੰਡ ਦੀਆਂ, ਜਿੱਥੇ ਇੱਕ ਮਾਸੂਮ ਨੰਨੀ ਜਾਨ ਜਿਸ ਦਾ ਨਾਮ ਫਤਿਹ ਹੈ, ਉਹ ਬੋਰ ਦੇ ਵਿੱਚ ਫਸਿਆ ਹੋਇਆ। ਬੋਰਵੈਲ 'ਚ ਲਗਾਤਾਰ ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੰਮਾ ਪ੍ਰਯਾਸ ਚੱਲਿਆ, ਅੱਜ 5 ਦਿਨ ਲਗਾਤਾਰ ਹੋ ਗਏ। ਤੁਹਾਨੂੰ ਉਹ ਮਾਂ ਜੀ ਦਾ ਜਿਗਰਾ ਐਡਾ ਵੱਡਾ ਕਿ ਉਹ ਆਪਣੇ ਬੱਚੇ ਦੀ ਭੁੱਖ ਪਿਆਸ ਜਿਹੜੀ ਮਾਂ ਇੱਕ ਬਰਦਾਸ਼ਤ ਨਹੀਂ ਕਰ ਸਕਦੀ, ਉਸ ਦਾ ਬੱਚਾ ਪਿਛਲੇ ਲਗਾਤਾਰ 5 ਦਿਨਾਂ ਤੋਂ
ਇਸ ਬੋਰਵੈਲ ਦੇ ਵਿੱਚ ਪਿਆ ਹੋਇਆ ਹੈ। ਨਾ ਉਸਨੇ ਕੁਝ ਖਾਧਾ ਨਾ ਕੁਝ ਪੀਤਾ, ਸੋ ਲਗਾਤਾਰ ਪ੍ਰਸ਼ਾਸਨ ਵੀ ਕੋਸ਼ਿਸ਼ ਕਰ ਰਿਹਾ ਉਸ ਨੂੰ ਕੱਢਣ ਦੀ, ਪਰ ਅਜਿਹੇ 'ਚ ਕਿਤੇ ਨਾ ਕਿਤੇ NDRF ਦੀ ਟੀਮ ਹੈ ਉਹ ਅਸਫਲ ਜਿਹੜੀ ਹੈ ਸਾਬਤ ਹੋਈ ਹੈ। ਉਸ ਦੇ ਹੱਥ ਕੁਝ ਨਹੀਂ ਲੱਗਾ। ਸੋ ਜਲਦ ਤੋਂ ਜਲਦ ਉਮੀਦ ਜਤਾਈ ਜਾ ਰਹੀ ਹੈ, ਹੁਣ ਇੰਡੀਅਨ ਆਰਮੀ ਆ ਗਈ ਹੈ, ਉਹ ਕਿਤੇ ਨਾ ਕਿਤੇ ਆਪਣਾ ਆਪਰੇਸ਼ਨ ਸ਼ੁਰੂ ਕਰਕੇ ਬੱਚੇ ਨੂੰ ਜਲਦ ਤੋਂ ਨਾ ਜੀ ਨਾ ਹੁਣ ਪੰਜਾਬੀ ਰਹਿਮ ਆਉਂਦਾ ਯਾਰ ਬੱਚੇ ਦਾ ਰਹਿਮ ਦਾ ਹੁੰਦੀ ਹੈ ਜੇ 8 ਪੈਸੇ ਤੋਂ ਜਦੋਂ 8 ਪੈਸੇ ਤੋਂ ਹੀ ਬੰਦਾ ਘੱਟਦਾ ਵੀ ਕੋਈ ਹਰੀ 13 ਘੰਟੇ ਨਾ ਕੋਈ ਸਾਡੇ ਨਾਲ ਪੁੱਛ ਨਹੀਂ ਦੀ ਨਾ ਕੋਈ ਵਿਸਤਰੀ ਨਹੀਂ ਮੇਰੇ ਮੁੰਡੇ ਦੇ ਕੋਈ ਪਾਖਲਾ ਐਸਾ ਦੁਨੀਆ ਹੋਈ ਵਿੱਚ ਜਿਹੜੀ 5 ਦਿਨ ਹੋ ਗਏ ਕੋਈ 100 ਫੁੱਟ ਕੋਈ ਵੱਢ ਲੈ ਦੀ ਕਰਾਹਾਂ ਨਾਲੇ ਜਦੋਂ ਰਾਤ ਨੂੰ ਮੈਂ ਵਿੱਚ ਪੜ ਕੇ ਚੰਨ ਝੋਲੇ ਜਲ ਗਏ ਚੰਨ ਮਿੱਟੀਆਂ ਚੰਨੇ ਕਹਾਂ ਮੇਰੇ ਤੱਕ ਕਿਉਂ ਨਹੀਂ ਦਿੱਤੇ ਰਹੇ ਦੀ ਪਾਈ ਬੜਾ ਬੜਾ ਪੱਤੀ ਕਹਾਂ ਕਿ ਚੀਜ਼ ਤੋਂ ਕੀ ਕਾਜਾ ਜਾਣਦਾ ਬਹੁਤ ਚੌੜੀ ਕੋਈ ਚੀਜ਼ ਦੀ ਬਹੁਤ ਚੌੜੀ ਬੜੇ ਬੜੇ ਉਹ ਨਹੀਂ ਸਾਰੀ ਬੰਦਾ ਤਾਂ ਮਰ ਗਿਆ ਸੀ ਫਿਰ ਉਹ ਟਰਾਲੀ ਦਾ ਬਣ ਕੇ ਸਾਡੇ ਕੋਲ 10-20 ਹਜ਼ਾਰ ਰੁਪਏ ਉਹ ਕਰੀ ਦੇ ਮੈਂ ਹੁੰਦਾ ਕਰਕੇ ਕਦੇ ਵੀ 5 ਦਿਨ ਪਹਿਲਾਂ ਇਸ ਬੋਰਵੈਲ ਦੇ किलो हो चेक लोही आंदा है बाहर बस ਕੀ ਹੁੰਦਾ ਸਾਰੀ ਰਾਤ ਚੱਲਾ ਕਿੰਨਾ ਕੀ ਉੱਤੇ ਹੁੰਦਾ ਜੀ 8 ਰੁਪਏ ਲੱਗੇ ਉਹ ਵੀ ਕਹੇਗੀ 1000 ਰੁਪਏ ਮਹੀਨੇ ਦਾ ਨਾ ਵੱਧ ਕੰਮ ਉਹ ਕਰਨਾ ਜੱਟਾਂ ਜੇ ਆਪਣਾ ਘਰ ਦੇ ਕੰਮ ਕਰਨਾ ਇੰਨੀ ਕਿਲੋਮੀਟਰ ਆ ਗਈ 4 ਪ੍ਰੋਗਰਾਮ ਨਹੀਂ ਹੁੰਦਾ ਭਾਰਤ ਸਾਰੀ ਉਸ ਮੌਕੇ ਤੇ ਨਿਗਾਹ ਰੱਖਦੇ ਸਰਕਾਰ ਦੇ ਮੰਤਰੀ ਵੀ ਆ ਰਹੇ ਨੇ ਔਰ ਵੀ ਦੇ ਫੰਡ ਜਿਹੜੀ ਉਹ ਨਹੀਂ ਦਿਖ ਰਹੀ ਲੋਕਾਂ ਦੀ ਭਾਰੀ ਭੀੜ ਜਿਹੜੀ ਹੈ ਇਸ ਵੇਲੇ ਜਿਹੜੇ ਪ੍ਰਬੰਧ ਨੇ ਇੰਡੀਆ ਐਫਐਸ ਆਏ ਹੋਏ ਨੇ ਤੇ ਇੰਡੀਆ ਇਹ ਤੁਸੀਂ ਦੇਖ ਸਕਦੇ ਹੋ ਇਸ ਤਸਵੀਰ ਦੇ ਵਿੱਚ ਕਿੰਨਾ ਇੰਡੀਆ ਦਾ ਕਿਸ ਤਰ੍ਹਾਂ ਦੀ ਜਿਹੜੇ ਕਿ ਜਵਾਲੂ ਪ੍ਰਬੰਧ ਕੀਤੇ ਗਏ ਨੇ ਇੱਕ ਬਹੁਤ ਜ਼ਿਆਦਾ ਖਤਰੇ ਪਾਇਆ ਜਾ ਸਕਦਾ ਇਹ ਚੀਜ਼ਾਂ ਜਿਹੜੀਆਂ ਨੇ ਦੱਸਦੇ ਨੇ ਕਿ 5 ਦਿਨਾਂ ਦੇ ਵਿੱਚ ਸਰਕਾਰ ਕਿੰਨੀ ਕੁ ਸਰਕਾਰ ਇੰਨੇ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ 11 ਲੋਕ ਜਿਹੜੇ ਨੇ ਜੋ ਖੜੇ ਹੋਏ ਨੇ 5 ਦਿਨਾਂ ਤੋਂ ਕਰ ਰਹੇ ਨੇ ਲੱਖਾਂ ਲੋਕ ਜਿਹੜੇ ਨੇ ਆਪਣੇ ਆਪਣੇ ਘਰ ਇਸ ਬੱਚੇ ਨੂੰ ਬਾਹਰ ਉਸ ਵੇਲੇ ਇਸ ਸਮਝ ਸਕਦੇ ਕਿ ਸਰਕਾਰ ਕਿੰਨੀ ਕੁ ਇਸ ਦੇ ਜੇਕਰ ਇਸਦੀਆਂ ਤਸਵੀਰਾਂ ਦੇ ਵਿੱਚ ਬਾਹਰ ਦੇ ਉੱਤੇ ਕਿਸ ਤਰ੍ਹਾਂ ਉਸ ਬੋਰਵੈਲ ਦੇ ਵਿੱਚ ਸਰ ਹੈ ਜੋ ਸਮਾਨਾਂਤਰ ਬੋਰਵੈਲ ਦੇ ਨਾਲ ਦੇ ਵਿੱਚ ਅਜੇ ਵੀ ਫਸਿਆ ਹੋਇਆ ਹੈ ਪਰ ਇਹ ਵੀ ਦੱਸਦੀ ਹੈ ਕਿ ਸਵੇਰੇ ਸਭ ਤੋਂ ਜਦੋਂ ਫਿਲਟਰ ਤੱਕ ਤਕਨੀਕ ਦੀ
ਨਛੱਤਰ ਦਾ ਮੁੰਡਾ ਗੁਰਪ੍ਰੀਤ ਜਿੱਥੇ ਵੀ ਮੇਰੀ ਆਵਾਜ਼ ਸੁਣਦਾ ਹੋਵੇ ਉਹ ਥੱਲੇ ਪਹੁੰਚ ਜੇ ਜੀ। ਹੁਣ ਪ੍ਰਬੰਧਕ ਬੁਲਾ ਰਹੇ ਨੇ। ਜਾਂਦੇ ਆ ਕਿਸੇ ਨੂੰ ਹੱਥ ਕਰਨਾ ਵੱਡਾ ਜਾਵੇ ਹਾਂ
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਗਿਆ ਦੁਆਵਾਂ ਦਾ ਦੌਰੇ ਇੱਥੇ ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ ਆਗੂ ਵੀ ਪਹੁੰਚ ਰਹੇ ਨੇ ਤੇ ਹੁਣ ਲੀਡਰਸ਼ਿਪ ਵਾਲਾ ਜੋ ਸੋਸ਼ਲ ਮੀਡੀਆ ਤੇ ਇਸ ਕੋ ਕਰਦੇ ਉਹ ਇਹ ਕੀ ਕਰਤਾ ਉਹ ਬਾਈ ਜੀ ਹਿਲਾਤਾ ਉਹਨੂੰ ਮਾੜੇ ਨੀਚੇ ਕਰਕੇ ਲਾ ਦਿਓ ਬੰਦ ਨਹੀਂ ਹੋਇਆ ਹੋ ਗਿਆ ਉਹਨੂੰ ਦਬਾਇਓ ਬੰਦ ਹੋ ਕੈਮਰਾ ਬੰਦ ਹੋ ਗਿਆ ਹਾਂ ਦਾਦਾ ਨੂੰ मैंने देखा सी शटरा वाले ने चल रहा सी कहना मेरे अपने परिवार वाले ने जानदा मैनू भाई जानदा क्यों चीज लेके आए थे साढ़े लाख भाई जी पीछे आयो बाज मारी तो जाके ना कुर्सी ते बैठ जा ते लाइव देख ला देखण दा दे दो भी की करदा गा ओ नहीं होना या स्कूले भी जाना है ਜਦੋਂ ਥੱਲੇ ਜਿਹੜਾ ਪੈਰਲਲ ਬੋਰ ਬਣਾਇਆ ਗਿਆ ਥੱਲੋਂ ਇਹ ਆਇਡੈਂਟੀਫਾਈ ਕੀਤਾ ਗਿਆ ਕਿ ਉਹ ਨਾਕਾਮ ਸਾਬਤ ਹੋ ਰਹੀ ਸੀ ਇਸ ਦੇ ਵਿੱਚ ਕਿ ਪਾਈਪਾਂ ਚਾਰ ਪਾਈਪਾਂ ਲਗਾਤਾਰ ਕਿਹੜੇ ਦਿਨ ਦੇ ਵਿੱਚ ਵੀ ਇਹ ਜਿਹੜਾ ਰੈਸਕਿਊ ਆਪਰੇਸ਼ਨ ਪਹੁੰਚਿਆ ਸੀਗਾ ਉਸ ਦੇ ਵਿੱਚ ਅਜੇ ਤੱਕ ਸਫਲਤਾ ਜਿਹੜੀ ਹੱਥ ਨਹੀਂ ਲੱਗ ਰਹੀ ਸੀ ਜਿਸ ਤੇ ਚੱਲਦੇ ਹੋਏ ਆਰਮੀ ਦੇ ਦੁਪਹਿਰ ਨੂੰ ਪਤਾ ਲੱਗਿਆ ਪਹੁੰਚ ਚੁੱਕੀ ਹੈ ਇੰਡੀਅਨ ਆਰਮੀ ਸਾਰਾ ਮੌਕਾ ਆਪਣੇ ਹੱਥ ਦੇ ਵਿੱਚ ਲੈ ਲਿਆ ਸੋ ਇਸ ਦੇ ਵਿੱਚ ਦੋ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਸ਼ਟਰਾਂ ਵਾਲੇ ਜੋ ਕਿ ਜਲੰਧਰ ਤੋਂ ਆਏ ਲਗਾਤਾਰ ਇੱਕ ਸਟਾਰ ਪ੍ਰਚਾਰਕ ਬਣ ਗਏ ਇੱਕ ਕੱਲ ਕਹਿ ਸਕਦੇ ਹਾਂ ਕਿ ਉਹ ਵੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਸ ਕੋਈ ਦੋ ਰਾਏ ਦੇ ਵਿੱਚ ਵੋਟਾਂ ਦੀ ਇੱਕ ਜਿਹੜੀ ਵੀਡੀਓ ਉਹਨਾਂ ਨੂੰ ਘੱਟ ਪਈਆਂ ਸਨ ਉਸ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ ਜਿਸ ਤੋਂ ਬਾਅਦ ਉਹ ਕਾਫੀ ਚਰਚਾ ਦੇ ਵਿੱਚ ਆ ਗਏ ਸੀ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹ ਇਸ ਵਾਰ ਗਾਣੇ ਦਾ ਕਰਨਾ ਨਹੀਂ ਰਹਿੰਦਾ ਸ਼ਿਕੰਜੇ ਕਿੱਥੇ ਲਾਉਣੇ ਆ ਟੀਟੂ ਸ਼ਟਰਾਂ ਵਾਲਾ ਜੋ ਕਿ ਜਲੰਧਰ ਤੋਂ ਜਾ ਸਕਦਾ ਹੈ ਉਹ ਵੀ ਇੱਥੇ ਆ ਕੇ ਸਾਰਾ ਜਾਇਜ਼ਾ ਲੈ ਲੋਕਾਂ ਤੋਂ ਜੋ ਹਾਲਾਤ ਇੱਥੇ ਦੇਖੇ ਜਾ ਰਹੇ ਨੇ ਲੋਕਾਂ ਦੇ ਵਿੱਚ ਇਨਵੋਲਵ ਕਰ ਜੋ ਮਾਸੂਮ ਬੱਚਾ ਛੋਟਾ ਜਿਹਾ ਬੱਚਾ ਕਾਰਨ ਬਹੁਤ ਵੱਡੇ ਸਵਾਲ ਇਸ ਵੇਲੇ ਬਹੁਤ ਦੇ ਵਿੱਚ ਡਿੱਗਿਆ ਹੋਇਆ ਵੀਰੇ ਦੇਖਿਓ ਉਸ ਨੂੰ ਲਗਾਤਾਰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਟੀਟੂ ਸ਼ਟਰਾਂ ਵਾਲੇ ਵੀ ਜਿਹੜੇ ਇੱਥੇ ਪਹੁੰਚੇ ਨੇ ਸੈਲੇਬ੍ਰਿਟੀ ਬਣ ਕੇ ਤੋਂ ਇਲਾਵਾ ਹੁਣ 3 10 ਤੋਂ 12 ਆਏ ਨੇ ਇਸ ਤੋਂ ਇਲਾਵਾ ਪ੍ਰਸ਼ਾਸਨ ਦਾ ਯੋਗਦਾਨ ਕੀ ਹੈ ਸਾਨੂੰ ਸਮਝ ਨਹੀਂ ਆ ਰਿਹਾ ਜੇ ਇੱਥੇ ਕੋਈ ਲੰਗਰ ਪਾਣੀ ਚੱਲ ਰਿਹਾ ਲੋਕ ਆਪਦੇ ਪੈਸਿਆਂ ਦਾ ਬਰਬਾਦ ਕਰਕੇ ਬੈਠੇ ਬਰਫ਼ ਵੀ ਹੁਣ ਆਈ ਹੈ ਪ੍ਰਾਈਵੇਟ ਬੰਦੇ ਨੇ ਬਿਨਾਂ ਨਾਮ ਦੱਸੇ ਉਹਨੇ ਬਰਫ਼ ਭੇਜਦੀ ਕਿ ਲੋਕ ਇੱਥੇ ਪਿਆਸ ਦੇ ਵਿੱਚ ਨੇ ਚਲੋ ਇਹ ਗੱਲਾਂ ਵੀ ਸੈਕੰਡਰੀ ਰਹਿ ਜਾਂਦੀਆਂ ਜੇ ਅਸੀਂ 2 ਦਿਨ ਪਿਆਸੇ ਵੀ ਰਹਿ ਜਾਾਂਗੇ ਫਰਕ ਨਹੀਂ ਪੈਣਾ ਜਿਹੜਾ ਬੱਚਾ ਪਲ ਪਲ ਇੱਕ ਸੈਕਿੰਡ ਦੇ ਲਈ ਜ਼ਰੂਰੀ ਸੀਗਾ 5 ਦਿਨ ਅਸੀਂ ਲਾਤੇ ਉਹ ਅਸੀਂ ਕੱਢ ਨਹੀਂ ਸਕੇ ਪ੍ਰਸ਼ਾਸਨ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਦੇ ਨਾਲ
ਕਹਿ ਰਹੇ ਹੋ ਨਾ ਕਿ ਕੋਈ ਕਮਾਂਡ ਹੈ, ਕੋਈ ਨਾ ਤਾਂ ਕਮਾਂਡ ਹੈ, ਨਾ ਹੀ ਕਿਸੇ ਨੂੰ ਇੱਥੇ ਪ੍ਰਸ਼ਾਸਨ। ਟੈਂਪਰੇਚਰ ਦੀ ਗੱਲ ਕਰੀਏ ਤਾਂ 45 ਤੋਂ 46 ਡਿਗਰੀ ਟੈਂਪਰੇਚਰ ਇੱਥੇ ਐਕਚੁਅਲ ਦੇ ਵਿੱਚ ਲੋਕਾਂ ਦਾ ਸਥਾਨਕ ਲੋਕ ਕਹਿ ਰਹੇ ਹੈ ਕਿ ਹੋਇਆ ਕੀ ਹੈ। ਸਥਾਨਕ ਲੋਕ ਕਹਿ ਰਹੇ ਹੈ ਕਿ ਜਿਹੜੀ ਪੈਰਲਲ ਪਾਈਪ ਲਾਈ ਗਈ ਹੇਠਾਂ ਜਾਣ ਵਾਸਤੇ, ਉਹਦਾ ਕੰਪਸ ਨਹੀਂ, ਉਹਦਾ ਉਹ ਮੈਜਰ ਨਹੀਂ ਕਰ ਪਾਏ ਕਿ ਉਹ ਪੈਰਲਲ ਪਈ ਜਾਂ ਨਹੀਂ ਪਈ। ਉਸ ਕੜੀ ਦੀ ਮੈਂ ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਜਿਹੜੀ ਪਾਈਪ ਦੇ ਵਿੱਚ ਫਤਿਹਵੀਰ ਫਸਿਆ ਹੋਇਆ ਹੈ, ਉਹਦੇ ਪੈਰਲਲ ਜਿਹੜੀ ਵੱਡੀ ਇੱਕ ਬੋਰ ਕੀਤਾ ਗਿਆ ਜਿਹਦੇ 'ਚ ਉਹ ਸਾਰੇ ਵਿਅਕਤੀ ਥੱਲੇ ਜਾ ਕੇ ਬਾਹਰ ਆ ਰਹੇ ਨੇ, ਉਹ 2 ਫੁੱਟ ਦੀ ਦੂਰੀ ਤੱਕ ਰੱਖੀ ਗਈ ਕਿ 2 ਫੁੱਟ ਹੇਠਾਂ ਜਾ ਕੇ ਫਤਿਹਵੀਰ ਤੇ ਪੈਰਲਲ ਵਿੰਡੋ ਬਣਾ ਕੇ ਉਹਨੂੰ ਕੱਢ ਕੇ ਬਾਹਰ ਲਿਆਇਆ। ਲੋਕ ਪ੍ਰਦਰਸ਼ਨ ਕਰੋ ਬਾਹਰ, ਲੋਕ ਇੱਥੋਂ ਦੇ ਦੱਸ ਰਹੇ ਆ ਕਿ ਮਿੱਟੀ ਜਿਸ ਤਰ੍ਹਾਂ, ਕਿਉਂਕਿ ਹਮੇਸ਼ਾ ਤੋਂ ਉਹ ਬੋਰ ਡਿੱਗਿਆ ਹੁੰਦਾ ਗਿਆ ਪਾਈਪ ਬਾਹਰ ਕੱਢਣ ਦੀ ਉਹ 2 ਫੁੱਟ ਦੀ ਦੂਰੀ ਵੱਧ ਕੇ ਕਿੰਨੀ ਹੋ ਚੁੱਕੀ ਹੈ ਥੱਲੇ ਜਾ ਕੇ ਪਤਾ ਹੀ ਨਹੀਂ ਲੱਗ ਰਿਹਾ। ਇਸ ਕਰਕੇ ਹੁਣ ਜਿਸ ਤਰ੍ਹਾਂ ਸਾਨੂੰ ਸਾਡੇ ਸੋਰਸ ਬਿਲਕੁਲ ਸਾਡੇ ਕੋਲ ਐਸੇ ਉਪਕਰਨ ਹੋਣੇ ਚਾਹੀਦੇ ਸੀਗੇ, ਜਿਨ੍ਹਾਂ ਕੋਲ ਐਸੇ ਇੰਸਟਰੂਮੈਂਟਸ ਹੋਣੇ ਚਾਹੀਦੇ ਸੀਗੇ ਜਿਹਦੇ ਨਾਲ ਪੂਰਾ ਟੈਕਨੀਕਲੀ ਸਹਾਰਾ ਲਿਆ ਕੇ ਪਹਿਲੇ ਦਿਨ ਤੋਂ 5ਵੇਂ ਦਿਨ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ। ਇਹ ਸ਼ਰਮ ਦੀ ਗੱਲ ਹੈ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਾਰਿਆਂ ਨੂੰ ਕਿ ਇਹ ਪ੍ਰਸ਼ਾਸਨ ਨੇ ਜੋ ਕੀਤਾ 5ਵੇਂ ਦਿਨ ਅਸੀਂ ਟੈਕਨੀਕ ਦੀਆਂ ਗੱਲਾਂ ਕਰ ਰਹੇ ਹਾਂ। ਜੇ ਇਸ ਤਰ੍ਹਾਂ ਤੀਰ ਤੇ ਤੁੱਕੇ ਲਾਉਣੇ ਸੀ ਫਿਰ ਤਾਂ ਪਿੰਡ ਵਾਲੇ ਲਾ ਕੇ ਹੁਣ ਉਹ ਕਹਿ ਰਹੇ ਕਿ ਅਸੀਂ ਕੱਢ ਹੀ ਦਿੰਦੇ ਬੱਚੇ ਨੂੰ। ਜਦ ਕਿ ਸਾਡੇ ਚੈਨਲ ਦੇ ਮਾਧਿਅਮ ਲੰਬੇ ਚਿਰ ਅੱਜ 5 ਦਿਨ ਹੋ ਗਏ ਨੇ ਲਗਭਗ ਲਗਾਤਾਰ ਅਸੀਂ ਇਸ ਤੇ ਆਵਾਂਗੇ। ਹਲਚਲ ਹੋ ਰਹੀ ਹੈ। ਮੇਰਾ ਸਿਰਸਾ ਦੇ ਜਿਹੜੇ ਵਲੰਟੀਅਰ ਸੀ ਇਸ ਹਲਚਲ ਵਿੱਚ ਜਾਣੇ ਮਿਲ ਕੇ ਜ਼ਰੂਰ ਦੱਸੋ ਟੀਮਾਂ ਮਿਲ ਕੇ ਆਪਸ ਦੇ ਵਿੱਚ ਅਸੀਂ ਹਾਰਡ ਆਪਰੇਸ਼ਨ ਸਫਲ ਕਰਨ ਦਾ ਦਾਅਵਾ ਕਰ ਰਹੇ ਸਨ, ਪਰ ਲਗਾਤਾਰ ਕਿਤੇ ਨਾ ਕਿਤੇ ਦੋਵੇਂ ਹੀ ਟੀਮਸ ਤਾਂ ਕਰਕੇ ਜਿਹੜਾ ਚਾਰਜ ਸੀਗਾ ਉਹ ਹੁਣ ਇੰਡੀਅਨ ਆਰਮੀ ਨੂੰ ਦੇ ਦਿੱਤਾ ਗਿਆ। ਇੰਡੀਅਨ ਆਰਮੀ ਨੇ ਕਾਫੀ ਦੇਰ ਕਰ ਦਿੱਤੀ। ਕਸੂਰ ਇਹ 'ਚ ਇੰਡੀਅਨ ਆਰਮੀ ਦਾ ਨਹੀਂ ਹੈ, ਕਸੂਰ ਹੈ ਸਾਡੀ ਹੁਕੂਮਤ ਦਾ। ਜਿਹੜੀ ਹੁਕੂਮਤ ਸਾਡੀ ਪੰਜਾਬ ਦੀ ਸੱਤਾ ਦੇ ਵਿੱਚ ਬੈਠੀ ਹੈ, ਜਿਹੜੀ ਹੁਕੂਮਤ ਭੇਜਿਆ ਜਾਏ, ਪਰ ਹੁਣ ਜਦੋਂ ਹਾਲਾਤ ਜ਼ਿਆਦਾ ਖਰਾਬ ਹੋ ਗਏ, ਲਗਾਤਾਰ ਮੀਡੀਆ ਦੇ ਸਵਾਲ ਤਾਂ ਕਰਕੇ ਆਖਿਰਕਾਰ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਸਿਰਕਣੀ ਜਿਹੜੀ ਸ਼ੁਰੂ ਹੋ ਗਈ ਹੈ ਤੇ ਆਖਿਰਕਾਰ ਇੰਡੀਅਨ ਆਰਮੀ ਦਾ ਸਹਾਰਾ ਲੈਣਾ ਹੀ ਹੈ। ਕਿਉਂਕਿ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਸੀ ਬਾਰ-ਬਾਰ ਕਦੀ ਇੱਥੇ ਵਿੰਡੋਜ਼ ਬਣਾਈਆਂ ਜਾ ਰਹੀਆਂ ਸੀ ਲੋਹੇ ਦੀਆਂ, ਕਦੀ ਇੱਥੇ ਪਾਈਪਾਂ ਪਾਈਆਂ ਜਾ ਰਹੀਆਂ। ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਨਵੀਂ ਅਪਡੇਟ। ਜਿਸ ਤਰ੍ਹਾਂ ਸਵੇਰ ਦੀ ਅਸੀਂ ਚਰਚਾ ਕਰ ਰਹੇ ਸੀ ਕਿ ਆਪਰੇਸ਼ਨ ਆਰਮੀ ਨੂੰ ਨਹੀਂ ਦਿੱਤਾ ਗਿਆ, ਤੇ ਅਸੀਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਦੇ ਹਾਂ ਕਿ ਇਹ ਆਪਰੇਸ਼ਨ ਹੁਣ ਆਰਮੀ ਨੂੰ ਸਬਮਿਟ ਕਰ ਦਿੱਤਾ ਗਿਆ। ਆਰਮੀ ਦੀ ਟੀਮ ਇੱਥੇ ਪਹੁੰਚ ਚੁੱਕੀ ਹੈ ਤੇ ਉਹਨਾਂ ਨੇ ਕਮਾਂਡ ਆਪਣੇ ਹੱਥ 'ਚ ਲੈ ਲਈ ਹੈ। ਬਹੁਤ ਜਲਦ ਉਹ ਇਸ 'ਤੇ ਕਾਰਵਾਈ ਕਰਨੀ ਸ਼ੁਰੂ ਕਰਨਗੇ। ਆਖਿਰ 5ਵੇਂ ਦਿਨ ਹੀ ਕਿਉਂ, ਸਵਾਲ ਇੱਕ ਪੈਦਾ ਹੁੰਦਾ ਕਿ 5ਵੇਂ ਦਿਨ ਹੀ ਕਿਉਂ ਆਰਮੀ ਨੂੰ ਭੇਜਿਆ ਗਿਆ, ਇਸ ਤੋਂ ਪਹਿਲਾਂ ਕਿਉਂ ਨਹੀਂ ਭੇਜਿਆ ਗਿਆ। NDRF ਦੀ ਟੀਮ ਬਿਲਕੁਲ ਅਸਫਲ ਇਸ ਆਪਰੇਸ਼ਨ ਨੂੰ ਸਿਰੇ ਨਹੀਂ ਚਾੜ ਸਕੀ। ਟੈਕਨੀਕਲ ਤੌਰ ਤੇ ਬਿਲਕੁਲ ਫੇਲ ਰਹੀ ਟੀਮ, ਔਰ 5 ਦਿਨ ਬਿਲਕੁਲ ਖਰਾਬ ਕਰਨ ਤੋਂ ਬਾਅਦ 5 ਦਿਨ ਬੱਚੇ ਨੂੰ ਬਿਲਕੁਲ ਬੋਰਵੈਲ ਦੇ ਵਿੱਚ ਰੱਖਣ ਤੋਂ ਬਾਅਦ ਹੁਣ ਇਹ ਸਾਰਾ ਦਾ ਸਾਰਾ ਜੋ ਆਪਰੇਸ਼ਨ ਹੈ ਉਹ ਆਰਮੀ ਨੂੰ ਸਬਮਿਟ ਕਰ ਦਿੱਤਾ ਗਿਆ। ਬੜੀ ਸ਼ਰਮ ਵਾਲੀ ਗੱਲ ਹੈ ਕਿ 5ਵੇਂ ਦਿਨ ਆਰਮੀ ਨੂੰ ਹੈਂਡਓਵਰ ਕੀਤਾ ਗਿਆ। ਆਰਮੀ ਪਹੁੰਚ ਚੁੱਕੀ ਹੈ ਇਸ ਮੌਕੇ ਤੇ ਔਰ ਜਲਦੀ ਇਹ ਆਪਰੇਸ਼ਨ ਹੈਂਡਓਵਰ ਕਰਨਾ ਚਾਹੁੰਦੇ ਨੇ ਆਰਮੀ ਨੂੰ। ਇੰਡੀਅਨ ਆਰਮੀ ਦੇ ਟੀਮ ਇਸ ਵੇਲੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਬੜੀ ਸ਼ਰਮ ਵਾਲੀ ਗੱਲ ਹੈ ਕਿ 5 ਦਿਨ ਬੀਤ ਜਾਣ ਤੋਂ ਬਾਅਦ ਇਸ ਆਪਰੇਸ਼ਨ ਨੂੰ 5ਵੇਂ ਦਿਨ ਸਬਮਿਟ ਕੀਤਾ ਜਾਂਦਾ ਆਰਮੀ ਨੂੰ। ਸ਼ਰਮਨਾਕ ਗੱਲ। ਪ੍ਰਸ਼ਾਸਨ ਔਰ NDRF ਦੀ ਟੀਮ ਪਿਛਲੇ 5 ਦਿਨਾਂ ਤੋਂ असफल रही और ऑपरेशन सबमेंट टू इंडियन आर्मी।
NDRF ਦੀ ਪੂਰੀ ਟੈਕਨੀਕ ਬਿਲਕੁਲ ਫੇਲ ਰਹੀ। ਕਿਸੇ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹ ਆਖਿਰ ਕਰ ਕੀ ਰਹੇ ਨੇ। ਇੱਥੋਂ ਦੇ ਸਥਾਨੀ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਆਖਿਰ NDRF ਦੀ ਟੀਮ ਕਰ ਕੀ ਰਹੀ ਹੈ। ਔਰ 5ਵੇਂ ਦਿਨ ਇਹ ਸਾਰੇ ਦਾ ਸਾਰਾ ਆਪਰੇਸ਼ਨ ਆਰਮੀ ਦੇ ਹਵਾਲੇ ਕੀਤਾ ਜਾ ਰਿਹਾ। ਬੜੀ ਸ਼ਰਮ ਵਾਲੀ ਗੱਲ ਹੈ ਕਿ ਉਸ ਨੂੰ 5 ਦਿਨ ਲੱਗ ਗਏ। ਇਹ ਕੇਸ ਜੋ ਪਹਿਲੇ ਦਿਨ ਤੋਂ ਹੀ ਆਰਮੀ ਨੂੰ ਸਬਮਿਟ ਕਰ ਦੇਣਾ ਚਾਹੀਦਾ ਸੀ, ਉਸ ਦੇ ਲਈ ਪ੍ਰਸ਼ਾਸਨ ਨੇ 5 ਦਿਨ ਦਾ ਸਮਾਂ ਲਿਆ। ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਜੋ ਲੋਕਾਂ ਦਾ ਵਿਰੋਧ ਸੀ ਕਿ ਇੰਡੀਅਨ ਆਰਮੀ ਨੂੰ ਇਹ ਕੇਸ ਜੋ ਵੀ ਇਹ ਆਪਰੇਸ਼ਨ ਹੈ ਸਬਮਿਟ ਕਰ ਦੇਣਾ ਚਾਹੀਦਾ, ਲੋਕਾਂ ਦੇ ਵਿਰੋਧ ਤੋਂ ਬਾਅਦ ਇਹ ਸਾਰੇ ਦਾ ਸਾਰਾ ਆਪਰੇਸ਼ਨ ਆਰਮੀ ਨੂੰ ਸਬਮਿਟ ਕਰ ਦਿੱਤਾ ਗਿਆ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ 5ਵੇਂ ਜੋ ਲੋਕਾਂ ਦਾ ਵਿਰੋਧ ਸੀ ਕਿ ਇੰਡੀਅਨ ਆਰਮੀ ਨੂੰ ਇਹ ਕੇਸ ਜੋ ਵੀ ਇਹ ਆਪਰੇਸ਼ਨ ਹੈ ਸਬਮਿਟ ਕਰ ਦੇਣਾ ਚਾਹੀਦਾ, ਲੋਕਾਂ ਦੇ ਵਿਰੋਧ ਤੋਂ ਬਾਅਦ ਇਹ ਸਾਰੇ ਦਾ ਸਾਰਾ ਆਪਰੇਸ਼ਨ ਆਰਮੀ ਨੂੰ ਸਬਮਿਟ ਕਰ ਦਿੱਤਾ ਗਿਆ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ 5ਵੇਂ ਦਿਨ ਅਗਰ ਆਰਮੀ ਨੂੰ ਇਸ ਤਰ੍ਹਾਂ ਦਾ ਹੈਂਡਓਵਰ ਕੀਤਾ ਜਾਂਦਾ ਤੇ ਸਾਰੇ ਦਾ ਸਾਰਾ ਜੋ ਦਾਰੋਮਦਾਰ ਹੈ ਉਹ ਆਰਮੀ 'ਤੇ ਆ ਗਿਆ। ਪਰ ਅਗਰ ਪਹਿਲੇ ਦਿਨ ਤੋਂ ਹੀ ਆਰਮੀ ਨੂੰ ਇਹ ਕੋਸ਼ਿਸ਼ ਦਿੱਤੀ ਹੁੰਦੀ ਤੇ ਨਤੀਜੇ ਕੁਝ ਹੋਰ ਹੁੰਦੇ। ਇਹਨਾਂ 5 ਦਿਨਾਂ ਦੇ ਵਿੱਚ ਪ੍ਰਸ਼ਾਸਨ ਦਾ ਕੀ ਯੋਗਦਾਨ ਰਿਹਾ ਉਸ 'ਤੇ ਚਾਨਣਾ ਪਾਉਂਦੇ ਹਾਂ। ਸਿਰਫ 10 NDRF ਦੇ ਟੀਮ ਦੇ ਮੈਂਬਰ ਇੱਥੇ ਪਹੁੰਚੇ ਨੇ। ਇਸ ਤੋਂ ਇਲਾਵਾ ਜੋ ਮਿੱਟੀ ਪੁੱਟਣ ਦੇ ਲਈ ਮਸ਼ੀਨ ਜਾਂ ਫਿਰ ਉਹਨੂੰ ਰੱਸਾ ਖਿੱਚਣ ਦੇ ਲਈ ਇਹ ਸਾਰੇ ਦਾ ਸਾਰਾ ਦਾਰੋਮਦਾਰ ਹੁਣ ਇੰਡੀਅਨ ਆਰਮੀ ਦੇ ਹਵਾਲੇ ਕਰ ਦਿੱਤਾ ਗਿਆ। ਬਹੁਤ ਹੀ ਜਲਦ ਇੰਡੀਅਨ ਆਰਮੀ NDRF टीम बहुत ही जल्द कमांड सौंपेगी इंडियन आर्मी ਨੂੰ। बड़ी शर्म वाली गल है कि 5 दिन लगाने तो बाद भी अगर 5 दिन NDRF ने खराब ही करने सी और जवाब ही लास्ट ते देना सी ਜਾਂ ਉਹਨਾਂ ਦੇ ਹੱਥ ਕੋਈ ਬ੍ਰੇਕ ਥਰੂ ਲੱਗਣਾ ਹੀ ਨਹੀਂ ਸੀ ਤੇ 5 ਦਿਨ ਦਾ ਸਮਾਂ ਕਿਉਂ ਖਰਾਬ ਕੀਤਾ? ਫਸਟ ਦਿਨ ਤੋਂ ਕਿਉਂ ਨਹੀਂ ਇੰਡੀਅਨ ਆਰਮੀ ਨੂੰ ਕੇਸ ਸਬਮਿਟ ਕੀਤਾ ਗਿਆ? ਬੜੀ ਸ਼ਰਮ ਵਾਲੀ ਗੱਲ ਹੈ। ਰੈਸਕਿਊ ਆਪਰੇਸ਼ਨ ਬਹੁਤ ਲੰਬਾ ਖਿੱਚ ਗਿਆ ਔਰ ਇੱਕ ਬੋਰਵੈਲ ਦੇ ਵਿੱਚ 2 ਸਾਲ ਦੇ ਬੱਚੇ ਦੀ ਕੀ ਕੰਡੀਸ਼ਨ ਹੋਏਗੀ ਉਹ ਤੁਹਾਡੇ ਸਾਹਮਣੇ। ਕੱਲਾ ਹੀ ਦੇ ਦੇ। बीते दिन यानी कि 9 तरीक ਨੂੰ ਦਾਅਵਾ ਕੀਤਾ ਗਿਆ ਸੀ ਪ੍ਰਸ਼ਾਸਨ ਇੰਦਰਵੀਰ ਨੂੰ ਦੇ ਦਿਓ ਖੁਸ਼ਖਬਰੀ 1 ਲੱਖ ਤੋਂ ਉੱਪਰ ਹੋ ਗਈ। ਹਾਂਜੀ ਹਾਂਜੀ यहाँ पर बात की जा रही है टेक्निकल पॉइंट की कमी आ रही है यहाँ पर और बहुत ज़्यादा लोगों ने विश्वास किया कि कल 9 तरीक ਨੂੰ ਫਤਿਹਵੀਰ ਜਦੋਂ ਸਾਹਮਣੇ ਆਵੇਗਾ ਫਤਿਹਵੀਰ ਦਾ 10 ਤਰੀਕ ਨੂੰ ਸਾਰੇ ਜਾਣੇ ਰਲ ਕੇ ਜਨਮ ਦਿਨ ਮਨਾਉਣਗੇ ਪਰ ਉਹ ਦਿਨ ਨਹੀਂ ਆ ਸਕਿਆ ਕਿਉਂਕਿ ਹਜੇ ਤੱਕ ਫਤਿਹਵੀਰ ਜਿਹੜਾ ਉਹ ਲਗਾਤਾਰ ਬੋਰਿੰਗ ਦੇ ਵਿੱਚ ਫਸਿਆ ਹੋਇਆ ਉਸ ਨੂੰ ਕੱਢਣ ਦੀ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਫਤਿਹਵੀਰ ਸਿੰਘ ਪਿਛਲੇ 5 ਦਿਨਾਂ ਤੋਂ ਇਸ ਬੋਰਵੈਲ ਦੇ ਵਿੱਚ ਔਰ 5ਵੇਂ ਦਿਨ ਜਾ ਕੇ ਸ਼ਾਮ ਦੇ ਵੇਲੇ ਕਮਾਂਡ ਦਿੱਤੀ ਜਾਂਦੀ ਹੈ ਇੰਡੀਅਨ ਆਰਮੀ ਨੂੰ। ਬੜੀ ਸ਼ਰਮਨਾਕ ਗੱਲ ਪ੍ਰਸ਼ਾਸਨ ਦੇ ਲਈ ਔਰ ਬੜੀ ਸ਼ਰਮਨਾਕ ਗੱਲ ਹੈ ਕਿ ਕੈਪਟਨ ਦਾ ਇੱਕ ਬਿਆਨ ਟਵੀਟ ਹੋਇਆ ਜੋ 5ਵੇਂ ਦਿਨ ਕੋਸ਼ਿਸ਼ ਕਰਨੀ ਸੀ।
ਲੋਕ ਕਰ ਰਹੇ ਨੇ ਤੇ ਪ੍ਰਸ਼ਾਸਨ ਦਾ ਇਹਦੇ ਵਿੱਚ ਕੀ ਯੋਗਦਾਨ ਹੈ ਸਾਡੀ ਸਮਝ ਤੋਂ ਬਾਹਰ। ਇਸ ਮੌਕੇ ਤੇ ਨੀਟੂ ਸ਼ਟਰਾਂ ਵਾਲੇ ਮੌਕੇ ਦਾ ਜਾਇਜ਼ਾ ਲੈਣ ਆਏ ਨੇ। ਨੀਟੂ ਸ਼ਟਰਾਂ ਵਾਲੇ ਕੁਛ ਹੀ ਦੇਰ ਪਹਿਲਾਂ ਇਸ ਮੌਕੇ ਤੇ ਪਹੁੰਚੇ। ਨੀਟੂ ਸ਼ਟਰਾਂ ਵਾਲੇ ਕੁਛ ਹੀ ਦੇਰ ਪਹਿਲਾਂ ਇਸ ਮੌਕੇ ਤੇ ਪਹੁੰਚੇ। ਇਹਨਾਂ ਦੀ ਗੱਲ ਇੱਕ ਆਰਮੀ ਆਫੀਸਰ ਦੇ ਨਾਲ ਹੋਈ ਸੀ। ਆਰਮੀ ਆਫੀਸਰ ਨੇ ਕਿਹਾ ਸੀ ਕਿ ਸਾਡੇ ਹੱਥ ਬੰਨੇ ਹੋਏ ਨੇ, ਜੇਕਰ ਸਾਨੂੰ ਪਰਮਿਸ਼ਨ ਦਿੱਤੀ ਜਾਂਦੀ ਸਰਕਾਰ ਵੱਲੋਂ ਤਾਂ ਅਸੀਂ ਮਹਿਜ 4 ਘੰਟਿਆਂ ਦੇ ਵਿੱਚ ਇਸ ਆਪਰੇਸ਼ਨ ਨੂੰ ਅੰਜਾਮ ਦੇ ਦਿੰਦੇ ਤੇ ਫਤਿਹਵੀਰ ਨੂੰ ਸਹੀ ਸਲਾਮਤ ਬਾਹਰ ਕੱਢ ਲੈਂਦੇ। ਕੈਮਰਾਮੈਨ ਹੈਪੀ ਦੇ ਨਾਲ ਜੁਗਨੂ ਸ਼ਰਮਾ, ਦੈਨਿਕ ਸਵੇਰਾ ਟੀਵੀ, ਪਿੰਡ ਭਗਵਾਨਪੁਰਾ, ਸੁਨਾਮ। ਮੇਰਾ ਇੱਕਦਮ ਕੰਮ ਲੇਟ ਹੋਰ ਹੋ ਜਾਏ। ਬੱਚਿਆਂ ਨੂੰ ਕੁਛ ਨਾ ਹੋਵੇ, ਕਿਉਂਕਿ ਇਹ ਬੱਚਿਆਂ ਕਰਕੇ ਸਾਡੀ ਜ਼ਿੰਦਗੀ ਹੈ। ਸਾਨੂੰ ਸੋਨਾ ਚਾਂਦੀ ਪੈਸਾ ਸਾਡੇ ਕੋਲ ਜਦੋਂ ਸਾਡੇ ਬੱਚੇ ਦੇ ਜਾਨ ਬਣਦੀ ਨਾ ਤਦੋਂ ਆਪਾਂ ਸਾਰਾ ਕੁਝ ਪਲਟਿੰਗ ਕਰਦੇ ਹਾਂ ਡਾਕਟਰ ਦੇ ਅੱਗੇ ਵੀ ਆ ਲੈਣਾ ਸਾਡੇ ਬੱਚੇ ਨੂੰ। ਇਹ ਪ੍ਰਸ਼ਾਸਨ ਕਰਕੇ 4 ਦਿਨ ਸਾਡਾ ਅੱਜ 5ਵਾਂ ਦਿਨ ਆ ਸਾਡਾ ਬੇਟਾ। ਮੁੱਖ ਗਲਤੀ ਕੀ ਦੀ ਸਮਝਦੇ 5 ਦਿਨ ਸਰ 5 ਦੇਖੋ ਜੀ ਇੰਡੀਆ ਦੇ ਵਿੱਚ ਕੋਈ ਇੰਡੀਆ ਜਿਹੜਾ ਬਾਹਰਲੇ ਦੇਸ਼ ਦੀ ਕੋਈ ਚੀਜ਼ ਉੱਤੇ ਭੇਜਣ ਨਾਲ ਹੀ ਰਾਤੋਂ ਰਾਤ ਨਕਲ ਗਿਆ ਕਿ ਸਵੇਰੇ ਨਕਲ ਤੁਹਾਡੇ ਸਾਹਮਣੇ ਇੱਕ ਬੱਚਾ ਨਿਕਲ ਸਕਿਆ ਨਾ ਕਿਉਂ ਨਹੀਂ ਨਿਕਲ ਸਕਿਆ ਕਿਉਂਕਿ ਹੁਣ ਇਹਨਾਂ ਨੇ ਆਰਮੀ ਪਹਿਲੋਂ ਲਾ ਲਈ ਪਹਿਲੋਂ ਲਾ ਲਈ ਕਿੰਨਾ ਪ੍ਰਸ਼ਾਸਨ ਨਾਲ ਜ਼ਿਆਦਾ ਜਦੋਂ ਬਾੜ ਆਉਂਦੀ ਹੈ ਜਾਂ ਕੋਈ ਗੋਲ ਟੁੱਟਦਾ ਜਾਂ ਕੋਈ ਹੋਰ ਪਿਛਾੜ ਸਾਰੇ ਜ਼ਿਆਦਾ ਖਰਚ ਦਾ ਕੰਮ ਉਹ ਆਰਮੀ ਜਾਂ ਮਿਲਟਰੀ ਕਰਦੇ ਕੰਮ ਕਰਦੇ ਸਾਡੀ ਗੱਡੀ ਆ ਰਹੀ ਹੈ ਸਾਡੀ ਗੱਡੀ ਜਿਹੜੇ ਨੀਟੂ ਸ਼ਟਰਾਂ ਵਾਲੇ ਨੇ ਇਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਸਾਡੇ ਨਾਲ ਹੀ ਨੀਟੂ ਸ਼ਟਰਾਂ ਵਾਲਾ ਜੀ, ਨੀਟੂ ਜੀ ਤੁਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਆਪਣੇ ਘਰ ਜਾਵੇ ਖੁਸ਼ੀ ਖੁਸ਼ੀ ਲੋਕੀ ਸਾਰੇ ਜਾਣ। ਇੰਨੇ ਲੋਕਾਂ ਦੀਆਂ ਦੁਆਵਾਂ ਉਹ ਸਫਲ ਹੋ ਜਾਣਗੀਆਂ। ਔਰ ਹਰ ਕੋਈ ਬੰਦਾ ਦੇਖੋ ਕਿਸੇ ਨੂੰ ਇਹਨਾਂ ਸ਼ੌਕ ਨਹੀਂ, ਵਿਚਾਰੇ ਦਿਹਾੜੀਆਂ ਤੋੜ ਕੇ ਵਿਚਾਰੇ ਖੜੇ ਆ। ਇਹ ਇਹਨਾਂ ਨੂੰ ਕੋਈ ਇਹ ਚੀਜ਼ ਨਹੀਂ, ਉਹ ਫਤਿਹ ਸਿੰਘ ਦੀ ਜ਼ਿੰਦਗੀ ਦੇ ਵਾਸਤੇ ਅਰਦਾਸਾਂ ਕਰ ਰਹੇ ਆ।
ਲੰਗਰ ਲੱਗਿਆ, ਇਹ ਉਹਨਾਂ ਦੇ ਨਾਂ ਦੇ ਲੰਗਰ ਲੱਗ ਰਿਹਾ, ਠੀਕ ਹੈ ਜੀ। ਅਸੀਂ ਇਹ ਚਾਹੁੰਦੇ ਕਿ ਸਾਡਾ ਬੱਚਾ ਸਹੀ ਸਲਾਮਤ ਨਿਕਲੇ ਤੇ ਉਹਨਾਂ ਦੇ ਮਾਪੇ ਖੁਸ਼ ਹੋਣ। ਇੰਨਾ ਸਮਾਂ ਹੋ ਗਿਆ ਜਿਹੜਾ ਸਰਕਾਰ ਦੇ ਹੱਥ ਦੇ ਪ੍ਰਸ਼ਾਸਨ ਦੇ ਇਹਨਾਂ ਪਹਿਲੋਂ ਕਾਰਵਾਈ ਛੁੱਟੀ ਨਹੀਂ ਕੀਤੀ, ਪਹਿਲਾਂ ਟਾਈਟ ਕਰਕੇ ਕੰਮ ਰੱਖਿਆ ਹੁੰਦਾ। ਹੁਣ ਅੱਜ ਲਾਤੇ ਨਾ ਜਾਮ ਨੂੰ ਸੜਕ, ਹੁਣ ਹੋ ਗਏ ਨਾ ਸੜਕ ਬੰਦ, ਹੁਣ ਸਾਰੇ ਬੰਦੇ ਇੱਥੇ ਆ ਜਾਣ। ਹੁਣ ਘੰਟੇ ਤੱਕ ਦੇਖੋ ਸਾਰੇ ਇੱਥੇ, ਬਟ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਨੇ। ਮੈਂ ਕਿਹਾ ਜੀ ਆਰਮੀ ਨੂੰ ਬੁਲਾਉਣਾ ਚਾਹੀਦਾ ਸੀ ਉੱਥੇ, ਅਜੇ ਮੈਂ ਕਿਹਾ ਸੀਗਾ ਜਾਨੂੰ ਆਰਮੀ ਤੋਂ ਨਿਕਲ ਚੁੱਕੀ ਸੀ, ਔਰ ਮੈਂ ਇਸ ਗੱਲ ਦਾ ਬਹੁਤ ਖੁਸ਼ ਹਾਂ ਕਿ ਆਰਮੀ ਇੱਥੇ ਆ ਗਈ ਹੈ। ਹੁਣ ਮੇਰੇ ਦਿਲ ਨੂੰ ਵੀ ਹੈਗਾ ਕਿ ਇਹ ਕੰਮ ਹੋ ਗਿਆ। ਕੀ ਲੱਗਦਾ ਹੈਗਾ ਤੁਹਾਨੂੰ ਸਰਕਾਰ ਦਾ ਜਿਹੜਾ ਫੇਲੀਅਰ ਹੈ ਉਹ ਸਿੱਧ ਹੋ ਗਿਆ, ਪ੍ਰਸ਼ਾਸਨ ਦਾ ਜਿਹੜਾ ਫੇਲੀਅਰ ਹੈ ਉਹ ਸਿੱਧ ਹੋ ਗਿਆ, ਇਸੇ ਕਰਕੇ ਜਿਹੜਾ ਲਾਸਟ ਦੇ ਲਾਸਟ ਮੂਵਮੈਂਟ ਦੇ ਉੱਤੇ ਵੀ ਆਰਮੀ ਨੂੰ ਸੱਦਿਆ ਗਿਆ? ਜਨਤਾ ਬੜੀ ਪਰੇਸ਼ਾਨ ਹੈ, ਇਹਨਾਂ ਦਾ ਕੋਈ ਪ੍ਰਸ਼ਾਸਨ ਵੱਲ ਧਿਆਨ ਨਹੀਂਗਾ, ਕੋਈ ਸਿਰਫ ਇਹ ਆ ਕਿ ਇਹਨਾਂ ਨੂੰ ਕੁਰਸੀ ਚਾਹੀਦੀਆਂ, ਇਹਨਾਂ ਨੂੰ ਵੋਟ ਚਾਹੀਦੀ, ਇਹਨਾਂ ਨੂੰ ਪਾਵਣਾ ਚਾਹੀਦੀਆਂ, ਹੋਰ ਕੁਝ ਨਹੀਂ ਚਾਹੀਦਾ ਇਹਨਾਂ ਇਸ ਤੋਂ ਬਾਅਦ ਇਹਨਾਂ ਤੁਸੀਂ ਕੌਣ ਤੇ ਮੈਂ ਕੌਣ ਹੈ, ਇਸ ਮਸਲੇ ਦੇ ਵਿੱਚ ਆ, ਬਾਕੀ ਹੋਰ ਕੁਝ ਨਹੀਂ ਆਉਣਾ ਚਾਹੀਦਾ। ਇਹਨਾਂ ਨੇ ਆਹ ਮਸਲੇ ਚਾਹੀਦੇ ਜਿਹੜੇ ਰਾਜਨੀਤਿਕ ਲੀਡਰ ਕੋਈ ਨਹੀਂ ਲੈਣਾ ਚਾਹਾਂਗੇ, ਬੋਰਵੈਲ ਦੇ ਨਜ਼ਦੀਕ ਉਹਨਾਂ ਨੂੰ ਜਾਣ ਦਿੱਤਾ ਗਿਆ, ਤੁਹਾਨੂੰ ਕਿਹੜੀ ਰਾਜਨੀਤੀ ਇਹੀ ਤੇ ਵਿਚਾਰ ਲੈਣਾ ਚਾਹੀਦਾ। ਕੋਈ ਆਮ ਬੰਦਾ ਸਾਡੇ ਬਰਾਬਰ ਕੁਰਸੀ ਤੇ ਬੈਠਣਾ ਪਸੰਦ ਨਹੀਂ ਕਰਦੇ। ਜੇ ਪੁੰਜਾ ਬੈਠਾ ਜਾਨੇ ਕੋਈ ਕਦੀ ਸੁਣਿਆ ਰਿਕਸ਼ੇ ਵਾਲਾ ਕੌਂਸਲਰ ਬਣਿਆ, ਕਦੀ ਸੁਣਿਆ ਕੋਈ ਬੰਦਾ ਕਾਗਜ਼ ਚੁੱਕਣ ਵਾਲਾ ਪ੍ਰਧਾਨ ਬਣਿਆ, ਕਿਉਂ ਨਹੀਂ ਬਣੇ? ਕਿਉਂਕਿ ਸਿਆਸਤਾਂ ਇਹਨਾਂ ਦੀਆਂ ਜੇ ਉਹ ਬਣ ਗਏ ਤਾਂ ਸੱਚਾਈਆਂ ਸਾਹਮਣੇ ਆ ਜਾਣੀਆਂ, ਸਾਰੀ ਸੱਚਾਈਆਂ ਸਾਰੀਆਂ ਬੋਲਾਂ ਖੁੱਲ੍ਹ ਜਾਣੀਆਂ। ਅਸੀਂ ਰੱਬ ਨਹੀਂ ਹੈਗੇ, ਅਸੀਂ ਵੀ ਜਨਤਾ ਵਾਂਗੂ ਆਮ ਜਨਤਾ ਸਾਡੇ ਇਹਨਾਂ ਵਿੱਚ ਪਰਮਾਤਮਾ ਸਾਡੇ ਵਿੱਚ ਕੀ ਗੱਲ ਕਰਦਾ, ਆਤਮਾ ਨਾਲ ਇੰਨੇ ਬੰਦੇ ਔਰ ਵਾਹਿਗੁਰੂ ਮਾਤਾ ਰਾਣੀ ਵੀ ਇਹਨਾਂ ਦੀ ਅਰਦਾਸ ਖਾਲੀ ਨਹੀਂ ਕਰੇਗੀ, ਝੋਲੀਆਂ ਭਰ ਕੇ ਜਾਊਗੇ ਇੱਥੋਂ। ਤੁਹਾਨੂੰ ਕਿਵੇਂ ਪਤਾ ਲੱਗਿਆ ਤੁਸੀਂ ਕਿਸ ਚੀਜ਼ ਤੇ ਆਏ ਹੈਗੇ? ਸਰ ਮੈਂ ਤੇ ਬੱਸ ਤੇ ਆਇਆ ਸੀਗਾ ਤੇ ਅੰਗ ਦੇ ਵਿੱਚ ਸੀਗਾ, ਮੈਂ ਵਾਪਸ ਜਾ ਰਿਹਾ ਸੀ, ਮੈਂ ਕੋਈ ਨੰਗਾ ਨਹੀਂ ਦਿੱਤਾ ਮੈਨੂੰ, ਫਿਰ ਅੱਗੇ ਬਹੁਤ ਵਾਇਆ ਸੀਗਾ, ਨਾ ਕੋਈ ਅੱਗੇ ਸਾਧਨ ਸੀਗਾ। ਫਿਰ ਭਾਜੀ ਨੂੰ ਫੋਨ ਕੀਤਾ ਬਰਾੜ ਸਾਹਿਬ ਨੂੰ, ਇਹਨਾਂ ਨੇ ਕਿਹਾ ਵੀ ਮੈਂ ਲੁਧਿਆਣੇ ਆ, ਮੈਂ ਕਿਹਾ ਸਰ ਆਪਾਂ ਜਾਣਾ ਹੈਗਾ, ਫਿਰ ਇਹ ਮੇਰੇ ਨਾਲ ਇੱਥੇ ਆਏ। ਤੁਹਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈਗਾ ਸੀ ਕਿ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਵਾਂ, ਫਤਿਹਵੀਰ ਨੂੰ ਜਿਹੜਾ ਹੈਗਾ ਦੇਖ ਕੇ ਆਵਾਂ ਵੀ ਕਿਸ ਤਰ੍ਹਾਂ ਜਿਹੜਾ ਫਤਿਹਵੀਰ ਨੂੰ ਕੱਢਣ ਲਈ ਆ। ਸਰ ਮੇਰੀ ਕੁੜੀ ਵੀ ਦਾਖਲ ਆ ਸਿਵਲ ਹਸਪੀਟਲ ਦੇ ਅੰਦਰ, ਤੇ ਉਹਦਾ ਲੀਵਰ ਖਰਾਬ ਸੀ ਤੇ 4 ਦਿਨ ਮੈਂ ਪੂਰੇ ਉੱਤੇ ਅੱਛਾ ਸੀਗਾ तो कहीं सफलता नहीं मिल पा रही थी, लेकिन आज को देखकर ਆਉਂਦੇ ਆ ਕਮਾਈ ਜਾਂਦੇ। ਅੱਛਾ ਹੁਣ ਤੁਸੀਂ ਜੀ ਬੋਲਣਾ ਜਿੱਦਾਂ ਲਾਸਟ ਆ ਗਈ ਨਾ ਰੋਡ ਕਰਤੇ ਨਾ ਜਾਮ ਸਾਜਨ ਸਾਹਮਣੇ ਕੈਮਰਾ ਨੀਟੂ ਭਾਜੀ, ਇੱਧਰ ਕੈਮਰਾ ਨੀਟੂ ਭਾਜੀ ਸਾਹਮਣੇ। ਸਤਿ ਸ਼੍ਰੀ ਅਕਾਲ ਪੰਜਾਬੀਓ। ਇਸ ਮੌਕੇ ਤੇ ਅੱਜ ਨੀਟੂ ਸ਼ਟਰਾਂ ਵਾਲੇ ਪਹੁੰਚੇ ਜਾਇਜ਼ਾ ਲੈਣ ਤੇ ਇਸ ਰੈਸਕਿਊ ਆਪਰੇਸ਼ਨ ਦੇ ਬਾਰੇ ਉਹਨਾਂ ਦਾ ਕੀ ਕਹਿਣਾ ਉਹ ਜਾਣਦੇ ਆ ਜੀ। ਨੀਟੂ ਭਾਜੀ ਕੀ ਲੱਗ ਰਿਹਾ ਤੁਹਾਨੂੰ? ਸਰ ਹੁਣ ਦੇਖੋ ਕਿੰਨੀ ਪੰਜਾਬ ਪੁਲਿਸ, ਕਿੰਨੇ ਲੋਕੀ ਪਰੇਸ਼ਾਨ ਹੋਏ ਆ, ਕਿੰਨੀ ਟ੍ਰੈਫਿਕ ਪਰੇਸ਼ਾਨ ਹੋਈ ਆ ਹੈ। ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਹੀ ਆਰਮੀ ਮਿਲਟਰੀ ਨੂੰ ਇਹ ਕੰਮ ਸੌਂਪ ਦੇਣਾ ਚਾਹੀਦਾ ਸੀ ਮੇਰੇ ਹਿਸਾਬ ਨਾਲ। ਤਾਂ ਪਹਿਲੇ ਦਿਨ ਹੀ, ਜੇ ਪਹਿਲੇ ਦਿਨ ਤੇ ਦੂਜੇ ਦਿਨ ਤੇ ਗਲਤੀ ਨਾ ਕਰਦੇ। ਅੱਜ ਪੂਰੇ 5 ਦਿਨ ਹੋ ਗਏ ਆ ਇਸ ਵਿਸ਼ੇ 'ਚ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਉਹਨਾਂ ਨੇ ਦੇਖੋ ਲਾਤੇ ਨਾ ਰੋਡ ਜਾਮ ਕਰਤੇ ਨਾ। ਅੱਜ ਹੁਣ ਸਾਰੇ ਮੰਤਰੀ ਸੰਤਰੀ ਆ ਗਏ ਇੱਥੇ, ਕੀ ਕਰਨਾ ਹੈ ਇੱਥੇ? ਕਿਉਂਕਿ ਉਹਨਾਂ ਨੇ ਰੋਡ ਜਾਮ ਕੀਤੇ। ਜਦੋਂ ਜਨਤਾ ਨੂੰ ਹੱਕ ਨਹੀਂ ਮਿਲੂ, ਜਨਤਾ ਖੋਲੂਗੀ ਹੱਕ ਨੇ ਹੱਕ, ਫਿਰ ਜਨਤਾ ਨਿਕਲ ਪੈਂਦੀ ਹੈ, ਪੈਦਲ ਹੀ ਨਿਕਲ ਪੈਂਦੀ ਹੈ। ਇਹ ਇਸ ਗੱਲ ਨੂੰ ਭੁੱਲ ਬੈਠੇ ਆ, ਇਹ ਬਹੁਤ ਭੁੱਲ ਬੈਠੇ ਸੀਗੇ ਲੀਡਰ ਲੂਡਰ ਜਿੰਨੇ ਹੈਗੇ। ਤੇ ਬਾਕੀ ਆਪਾਂ ਅੱਜ ਹੁਣ ਸਾਰੇ ਮੰਤਰੀ ਸੰਤਰੀ ਆ ਗਏ ਇੱਥੇ, ਕੀ ਕਰਨਾ ਇੱਥੇ? ਕਿਉਂਕਿ ਉਹਨਾਂ ਨੇ ਰੋਡ ਜਾਮ ਕੀਤੇ। ਜਦੋਂ ਜਨਤਾ ਨੂੰ ਹੱਕ ਨਹੀਂ
ਵੇਲੇ ਜਨਤਾ ਖੋਲੂਗੀ ਆਪਣੇ ਆਪ ਤੇ ਜਨਤਾ ਨਿਕਲ ਪੈਂਦੀ ਹੈ, ਪੈਦਲ ਨਿਕਲ ਪੈਂਦੀ ਹੈ। ਇਹ ਇਸ ਗੱਲ ਨੂੰ ਭੁੱਲ ਬੈਠੇ ਆ, ਇਹ ਬਹੁਤ ਭੁੱਲ ਬੈਠੇ ਸੀ ਕਿ ਜਿੰਨੇ ਹੈਗੇ ਦਾ ਹੈ ਕਿ ਜੋ ਪਬਲਿਕ ਨੇ ਹੰਗਾਮਾ ਮਚਾਇਆ ਇਹ ਪਬਲਿਕ ਨੂੰ ਕ੍ਰੈਡਿਟ ਜਾਂਦਾ ਆਰਮੀ ਇੱਥੇ ਪਹੁੰਚਣ ਲਈ। ਹਾਂਜੀ, ਇਹ ਸਾਰਾ ਪਬਲਿਕ ਨੂੰ ਆ ਦੇਖੋ, ਸਾਰੇ ਭਰਾ ਸਾਡੇ ਖੜੇ ਸਾਰੇ ਇਹਨਾਂ ਦੇ ਸਾਥ ਨਾਲ ਅੱਜ ਜਿਹੜਾ ਇੱਥੇ ਕੰਮ ਹੋ ਰਿਹਾ ਇਹਨਾਂ ਨੇ ਕੀਤਾ ਜੀ। ਰੋਟੀ ਪਾਣੀ ਸਾਰਾ ਕੁਝ ਇਹੀ ਕਰ ਰਹੇ ਜੀ। ਇਹ ਸਰਕਾਰ ਦੇ ਵੱਲੋਂ ਕੋਈ ਕਿਸੇ ਵੱਲ ਦੀ ਕੋਈ ਗੱਲ ਹੀ ਨਹੀਂ, ਪਰ ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਮਿਲਟਰੀ ਨੂੰ ਸੱਦ ਕੇ ਕੰਮ ਕਰ ਦਿੰਦੇ, ਅੱਜ ਤੱਕ ਆਪਣਾ ਬੱਚਾ ਆਪਣਾ ਸਹੀ ਸਲਾਮਤ ਘਰ ਪਹੁੰਚਦਾ। ਤੁਹਾਨੂੰ ਕੀ ਲੱਗਦਾ ਜੋ ਪ੍ਰਸ਼ਾਸਨ ਨੇ ਹੁਣ ਤੱਕ ਦੀ ਕਾਰਵਾਈ ਕੀਤੀ ਹੈ ਉਹ ਬਿਲਕੁਲ ਫੇਲ ਹੈ ਜੀ? ਫੇਲ ਆ ਜੀ, ਇੱਕਦਮ ਜ਼ੀਰੋ ਆ। ਨਹੀਂ ਇਹਨਾਂ ਦਾ ਹੁਣ ਸਹੀ ਹੋ ਗਈ, ਕਿਉਂਕਿ ਉੱਥੇ ਆਰਮੀ ਆ ਕੇ ਚੁੱਕੀ ਆ। ਜਿੱਥੇ ਆਰਮੀ ਹੁੰਦੀ ਹੈ ਉੱਥੇ ਉਹ ਕੰਮ ਵਧੀਆ ਹੁੰਦਾ, ਉੱਥੇ ਕੰਮ ਮਾੜਾ ਨਹੀਂ ਹੁੰਦਾ, ਕਿਉਂਕਿ ਆਰਮੀ ਇੱਕ ਸੱਚੇ ਦਿਲੋਂ, ਆਰਮੀ ਮਿਲਟਰੀ ਹੀ ਕੰਮ ਸੱਚੇ ਦਿਲੋਂ ਕਰਦੀ। ਉਹ ਪੰਜਾਬ ਪੁਲਿਸ ਵੀ ਕਰਦੀ ਆ, ਪਰ ਹੁਣ ਫਾਇਦਾ ਕਿ ਇੰਨੇ ਦਿਨਾਂ ਬਾਅਦ ਵਿਚਾਰਿਆਂ ਨੂੰ ਉਹਨਾਂ ਨੂੰ ਵੀ ਖੱਜਲ ਕੀਤਾ ਇਹਨਾਂ ਨੇ। ਪਹਿਲੇ ਦਿਨ ਤੋਂ ਹੀ ਡਿਸੀਜਨ ਲੈਣਾ ਚਾਹੀਦਾ ਸੀ ਇਹਨਾਂ ਨੂੰ। ਹੁਣ 5ਵੇਂ ਦਿਨ ਜਾ ਕੇ ਆਰਮੀ ਨੂੰ ਕੇਸ ਸਬਮਿਟ ਕੀਤਾ ਜਾਂਦਾ ਹੈ ਤੇ ਆਰਮੀ ਦੇ ਲਈ ਵੀ ਇੱਕ ਚੁਣੌਤੀ ਹੈ, ਕਿਉਂਕਿ 5ਵੇਂ ਦਿਨ ਵੈਸੇ ਹੀ ਬੱਚੇ ਦੀ ਜੋ ਕੰਡੀਸ਼ਨ ਹੈ ਉਹ ਡਾਊਟਫੁਲ ਹੀ ਹੈ ਕਿ ਪਤਾ ਨਹੀਂ ਪਰਮਾਤਮਾ ਨੇ ਉਹਨੂੰ ਸਾਹ ਬਖਸ਼ਣੇ ਜਾਂ ਨਹੀਂ ਬਖਸ਼ਣੇ। ਚਲੋ ਅਸੀਂ ਤਾਂ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਸਾਹ ਬਖਸ਼ਣਗੇ। ਇੰਨੇ ਬੰਦੇ ਦੇ ਇੰਨੇ ਲੋਕਾਂ ਦੇ ਦੁਆਵਾਂ ਹੈਗੀਆਂ, ਇਹਨਾਂ ਦੇ ਨਾਲ ਸਾਰੇ ਦੁਆਵਾਂ ਵੱਧ ਚੜ ਕੇ ਲੋਕੀ ਦੁਆ ਕਰ ਰਹੇ ਆ ਔਰ ਅਰਜ਼ ਕਰ ਰਹੇ ਆ ਕਿ ਮਹਾਰਾਣੀ ਅੱਗੇ, ਕੋਈ ਬਾਬਿਆਂ ਅੱਗੇ, ਸਾਰੇ ਲੋਕਾਂ ਨੂੰ ਲੰਗਰ ਲਾਤੇ। ਇਹ ਉਹ ਬੰਦਾ ਜਿਹੜਾ ਜਿਹਦੇ ਨਾਂ ਤੇ ਲੰਗਰ ਲੱਗਦੇ ਨਾ ਉਹਨੂੰ ਪਰਮਾਤਮਾ ਵੀ ਦੇਦਾ, ਔਰ ਇਹਨੇ ਦਿਲੋਂ ਕੋਈ ਅਫਸਰਾਂ ਦਾ ਲੀਡਰ ਉਹਨੂੰ ਕਹਿੰਦਾ ਸਰ ਆਓ ਅੰਦਰ ਬੈਠੋ ਸਰ, ਇਦਾਂ, ਕਿਉਂਕਿ ਛੋਟਾ ਬੰਦਾ ਨਾ ਆਪਾਂ, ਕੋਈ ਗੱਲ ਨਹੀਂ ਅਸੀਂ ਵੱਡੇ ਹੋ ਜਾਾਂਗੇ ਫਿਰ ਇਹਨਾਂ ਨੂੰ ਦੱਸਾਂਗੇ ਆਪਾਂ ਵੀ ਕਿ ਅਸੀਂ ਉਹੀ ਬੰਦੇ ਆ ਜਿਹਨਾਂ ਨੂੰ ਤੁਸੀਂ ਪਿੱਛੇ ਧੱਕੇ ਮਾਰੇ ਸੀਗੇ। ਠੀਕ ਹੈ ਜੀ, ਇਹ ਸੀ ਨੀਟੂ ਸ਼ਟਰਾਂ ਵਾਲੇ ਜੀ, ਜਿਨ੍ਹਾਂ ਨੇ ਇਸ ਮੌਕੇ ਤੇ ਆ ਕੇ ਪੂਰਾ ਜਾਇਜ਼ਾ ਲਿਆ ਤੇ ਉਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਬਿਲਕੁਲ ਫੇਲ ਰਿਹਾ ਤੇ ਇਸ ਵਿਸ਼ੇ ਤੇ ਉਹਨਾਂ ਨੇ ਦੱਸਿਆ ਕਿ ਜੋ 5ਵੇਂ ਦਿਨ ਜਾ ਕੇ ਆਰਮੀ ਨੂੰ ਇਹ ਕੇਸ ਸਬਮਿਟ ਕੀਤਾ, ਉਹਨਾਂ ਆਰਮੀ ਨੂੰ ਪਹਿਲੇ ਦਿਨ ਤੋਂ ਹੀ ਇਹ ਕੇਸ ਦੇ ਦੇਣਾ ਚਾਹੀਦਾ ਸੀ। ਤੇ ਮੈਂ ਆਪਣਾ ਕੈਮਰਾ ਪਰਸਨ ਨੂੰ ਰਿਕੁਐਸਟ ਕਰੂੰਗਾ ਕਿ ਇੱਕ ਵਾਰੀ ਜੋ ਪਬਲਿਕ ਪਹੁੰਚੀ ਆ ਉਹਨੂੰ ਦਿਖਾਈ ਜਾਵੇ। ਇਹ ਦੇਖੋ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਮੌਕੇ ਤੇ ਲੋਕਾਂ ਦਾ ਇਕੱਠ। ਇਹਨਾਂ ਦੇ ਇਕੱਠ ਤੋਂ ਬਾਅਦ, ਇਹਨਾਂ ਦੇ ਜ਼ਬਰਦਸਤ ਵਿਰੋਧ ਕਰਨ ਤੋਂ ਬਾਅਦ, ਰੋਡ ਜਾਮ ਕਰਨ ਤੋਂ ਬਾਅਦ ਸਰਕਾਰ ਹਰਕਤ ਦੇ ਵਿੱਚ ਆਈ ਔਰ ਕੈਪਟਨ ਦਾ ਥੋੜੀ ਦੇਰ ਪਹਿਲਾਂ ਹੀ ਇੱਕ ਟਵੀਟ ਆਉਂਦਾ ਹੈ ਜੋ ਇਸ ਮੁੱਦੇ ਤੇ ਬੋਲਦੇ ਨੇ ਔਰ ਕੁਝ ਹੀ ਦੇਰ ਬਾਅਦ ਇੱਥੇ ਆਰਮੀ ਪਹੁੰਚ ਜਾਂਦੀ ਹੈ। ਬੜੀ ਸ਼ਰਮ ਵਾਲੀ ਗੱਲ ਹੈ ਕਿ ਜਦੋਂ ਲੋਕਾਂ ਦਾ ਵਿਰੋਧ ਹੁੰਦਾ ਹੈ ਜਾਂ ਫਿਰ ਲੋਕਾਂ ਵੱਲੋਂ ਕੋਈ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਹੀ ਸਰਕਾਰ ਕੁੰਭਕਰਨੀ ਨੀਂਦ ਤੋਂ ਜਾਗਦੀ ਹੈ ਔਰ ਕੈਪਟਨ ਜੀ ਜਾਗ ਚੁੱਕੇ ਨੇ। ਲੱਗਦਾ ਹੈ ਕਾਫੀ ਦਿਨਾਂ ਬਾਅਦ ਜਾਗੇ, 5 ਦਿਨਾਂ ਬਾਅਦ ਹੋ ਜਾਂਦੀ, ਪਰ ਹੁਣ 5ਵੇਂ ਦਿਨ ਦੇ ਵਿੱਚ ਬਹੁਤ ਮੁਸ਼ਕਿਲ ਹੈ ਕਿ ਬੱਚੇ ਦੇ ਸਾਹ ਹੋਣ। ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਬੱਚਾ ਤੰਦਰੁਸਤ ਹੋਵੇ, ਪਰ ਗੱਲ ਕਰਦੇ ਹਾਂ ਕਿ ਸਰਕਾਰਾਂ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੀਆਂ ਔਰ ਜ਼ਿੰਦਗੀ ਔਰ ਮੌਤ ਦੀ ਲੜਾਈ ਜੂਝ ਰਿਹਾ ਇਹ ਬੱਚਾ 2 ਸਾਲ ਦਾ। ਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਸਰਕਾਰਾਂ ਦੀ ਨੀਂਦ ਜਗਾਉਣ ਲਈ ਪਬਲਿਕ ਨੂੰ ਧਰਨੇ ਪ੍ਰਦਰਸ਼ਨ ਦੇਣੇ ਪੈਂਦੇ ਨੇ। ਆਰਮੀ ਦੀ ਟੀਮ ਇਸ ਰੈਸਕਿਊ ਆਪਰੇਸ਼ਨ ਦੇ ਉੱਤੇ ਪਹੁੰਚ ਚੁੱਕੀ ਹੈ, ਪਰ ਹਾਲੇ ਤੱਕ ਉਹਨਾਂ ਨੂੰ ਇਹ ਆਪਰੇਸ਼ਨ ਸਬਮਿਟ ਨਹੀਂ ਕੀਤਾ ਗਿਆ। ਇਸ ਤੇ ਨੀਟੂ ਸ਼ਟਰਾਂ ਵਾਲੇ ਨੇ ਪਹੁੰਚ ਕੇ ਦੱਸਿਆ ਕਿ ਜੋ ਕੰਮ ਸੀਗਾ ਪਹਿਲੇ ਦਿਨ ਤੋਂ ਹੀ ਆਰਮੀ ਨੂੰ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਦੇ ਚੱਲਦਿਆਂ ਬੱਚਾ 5 ਦਿਨ ਤੋਂ ਇਸ ਬੋਰਵੈਲ ਦੇ ਵਿੱਚ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ। ਲਾਈਵ ਹੈ ਸੂਰਜ ਜੀ, फ्रेम ਤੇ ਸੈੱਟ ਕਰ ਲਓ। ਉਹ ਰੁਕਿਓ ਤੇ ਫਰੇਮ ਐਵੇਂ ਤੇ ਨਾ ਪਹਿਲਾਂ ਵਿੱਚ ਆਉਂਗੇ। ਕਿਹੜਾ ਫਰੇਮ ਬਣਾਇਆ? ਬਣਾ ਲਾ ਲਾਈਵ ਹੈ ਬਸ। ਆਜੀ ਰੋਲ ਹੈ ਰੋਲ। ਜਿਸ ਵਕਤ ਅਸੀਂ ਮੌਜੂਦ ਹਾਂ ਸੁਨਾਮ ਦੇ ਨੇੜੇ ਸ਼ੇਰੋ ਰੋਡ ਦੇ ਸਥਿਤ ਭਗਵਾਨਪੁਰਾ ਪਿੰਡ ਦੇ ਉੱਤੇ, ਜਿੱਥੇ ਕਿ ਫਤਿਹਵੀਰ ਦਾ ਘਰ ਹੈ। ਤੁਸੀਂ ਲਾਈਵ ਤਸਵੀਰਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੇਖ ਸਕਦੇ ਹੋ। ਹਾਲਾਤ ਪਿੱਛੇ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਸਭ ਤੋਂ ਵੱਡੀ ਜਿਹੜੀ ਅਪਡੇਟ ਜਿਹੜੀ ਤਾਜ਼ਾ ਜਾਣਕਾਰੀ ਇਹ ਦਿੱਤੀ ਜਾ ਰਹੀ ਹੈ ਕਿ ਜਿਹੜੀ ਹੁਣ ਇਸ ਤੋਂ ਪਹਿਲਾਂ ਰੈਸਕਿਊ ਟੀਮ ਜਿਹੜੀ ਸੀ ਉਹ NDRF ਸੀਗੀ, ਪਰ ਹੁਣ ਜਿਹੜੀ ਸੈਨਾ ਇੱਥੇ ਭਾਰਤੀ ਸੈਨਾ ਜਾਣੀ ਕਿ ਪਹੁੰਚ ਚੁੱਕੀ ਹੈ। ਇੰਡੀਅਨ ਆਰਮੀ ਨੂੰ ਇੱਥੇ ਜਿਹੜੀ ਕਮਾਨ ਉਹ ਸੌਂਪ ਦਿੱਤੀ ਗਈ ਹੈ। ਇਸ ਤੋਂ ਪਹਿਲਾਂ NDRF ਦੇ ਹੱਥ ਇਹ ਸਾਰੀ ਕਮਾਂਡ ਸੀ ਔਰ ਲਗਾਤਾਰ ਇਹ ਆਪਰੇਸ਼ਨ ਜਿਹੜਾ 5ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਮਾਸੂਮ ਬੱਚਾ ਜਿਸ ਦਾ ਨਾਮ ਫਤਿਹਵੀਰ ਹੈ, ਪਿਛਲੇ ਲਗਾਤਾਰ 5 ਦਿਨਾਂ ਤੋਂ ਇਸ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ ਸੀਗਾ। नहीं गया सी। सो फाइनली ਅੱਜ ਸਵੇਰ ਜਦ ਵਿਜੇ ਇੰਦਰ ਸਿੰਗਲਾ ਜੋ ਕਿ ਪੰਜਾਬ ਦੇ ਕੈਬਨਿਟ ਮਿਨਿਸਟਰ ਹੈ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ NDRF ਦੀ ਜਿਹੜੀ ਟੀਮ ਹੈ ਉਹ ਲਗਾਤਾਰ ਆਪਣਾ ਕੰਮ ਕਰ ਰਹੀ ਹੈ। ਵੋਲੰਟੀਅਰਸ ਜਿਹੜੇ ਇੱਥੇ ਪਹੁੰਚੇ ਹੋਏ ਆ, ਨਾਲ ਦੀ ਨਾਲ ਤੁਸੀਂ ਵਿਜ਼ੂਅਲਸ ਦੇ ਵਿੱਚ ਦੇਖ ਸਕਦੇ ਹੋ ਡੇਰਾ ਸਿਰਸਾ ਦੇ ਵੱਲੋਂ ਇੱਥੇ तमाम ਵੋਲੰਟੀਅਰਸ ਜਿਹੜੇ ਹਾਜ਼ਰ ਨੇ। ग्रीन वेलफेयर सोसाइटी के सारे वर्कर्स है, सारे वॉलंटियर है। इतने जद्दोजहद की जा रही है जल्द तो जल्द जो रेस्क्यू ऑपरेशन उसको खत्म किया जाए, पर अज 5 दिन पूरे हो चुके हैं। 5वां दिन चल रहा लगातार। वो मासूम बच्चा बोरवेल ਦੇ ਵਿੱਚ ਡਿੱਗਿਆ ਹੋਇਆ, ਉਹ बोरवेल जो कि ਅੱਜ ਤੋਂ 1984 ਦੇ ਵਿੱਚ ਖੋਦਿਆ ਗਿਆ ਸੀ। ਬੇਸ਼ੱਕ ਉਸ ਨੂੰ ਦੁਬਾਰਾ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਉਸ ਨੂੰ ਬੰਦ ਕਰ ਦਿੱਤਾ ਗਿਆ ਸੀ ਔਰ ਫਿਰ ਵੀ ਜਿਹੜਾ ਉਸ ਨੂੰ ਇੱਕ ਬੋਰੀ ਦੇ ਨਾਲ ਢੱਕਿਆ ਗਿਆ ਸੀ ਜਿਸ ਦੇ ਵਿੱਚੋਂ ਬੋਰੀ ਹਟ ਗਈ ਸੀ ਤੇ ਖੇਡਦਾ ਉਸ ਬੋਰਵੈਲ ਦੇ ਵਿੱਚ ਡਿੱਗ ਪਿਆ ਸੀ। ਸੋ ਬੋਰਵੈਲ ਦੇ ਵਿੱਚ ਹਜੇ ਵੀ ਬੱਚਾ ਫਸਿਆ ਹੋਇਆ। 5ਵਾਂ ਦਿਨ ਜਾਰੀ ਹੈ। ਸ਼ਿਖਰ ਦੀ ਗਰਮੀ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਲੋਕਾਂ ਦੇ ਹਜੂਮ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ तमाम ਲੋਕ ਨਾ ਸਿਰਫ ਇਸ ਪਿੰਡ ਦੇ ਭਗਵਾਨਪੁਰਾ ਪਿੰਡ ਦੇ ਬਲਕਿ ਲਾਗੇ ਬੰਨੇ ਜਿੰਨੇ ਵੀ ਪਿੰਡ ਲੱਗਦੇ ਨੇ ਲੋਕ ਉੱਥੋਂ ਆਏ ਹੋਏ ਹਨ। ਲੋਕ ਆਪਣੇ ਘਰਾਂ ਚੋਂ ਖਾਣਾ ਪਾਣੀ ਨਾਲ ਦੀ ਨਾਲ ਸ਼ਰਬਤ ਛਬੀਲ ਅਜਿਹੀਆਂ ਚੀਜ਼ਾਂ ਲੈ ਕੇ ਆ ਰਹੇ ਕਿਉਂਕਿ ਜਿਹੜੇ ਇੱਥੇ ਵਲੰਟੀਅਰ ਕੰਮ ਕਰ ਰਹੇ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆ ਸਕੇ ਕਿਉਂਕਿ ਧੁੱਪ ਬਹੁਤ ਜ਼ਿਆਦਾ ਤਿੱਖੀ ਹੈ। ਟੈਂਪਰੇਚਰ ਜਿਹੜਾ ਇਸ ਵਕਤ 45 ਤੋਂ 46 ਡਿਗਰੀ ਸੈਲਸੀਅਸ ਹੈ ਜਿਸ ਦੇ ਚੱਲਦੇ ਹੋਏ ਲੋਕ ਲਗਾਤਾਰ ਪਾਣੀ ਪਿਲਾ ਰਹੇ ਆ ਉਹਨਾਂ ਵਲੰਟੀਅਰਸ ਨੂੰ। ਹਰ ਇੱਕ ਵਿਅਕਤੀ ਨੂੰ ਜੋ ਕਿ ਉਡੀਕ ਕਰ ਰਿਹਾ ਆਪਣੇ ਪਿਆਰੇ ਫਤਿਹਵੀਰ ਦੀ। ਤੁਸੀਂ ਦੇਖ ਸਕਦੇ ਹੋ ਨੀਚੇ ਲਗਾਤਾਰ ਵਲੰਟੀਅਰਸ ਰੱਸੀ ਖਿੱਚਣ ਦਾ ਕੰਮ ਕਰ ਰਹੇ ਆ। ਡੇਰਾ ਸਿਰਸਾ ਦੀ ਜੇ ਗੱਲ ਕਰੀਏ ਉਹਨਾਂ ਦੇ ਵੱਲੋਂ ਵੀ ਗ੍ਰੀਨ ਸੁਸਾਇਟੀ ਵੈਲਫੇਅਰ ਦੇ ਜਿਹੜੇ ਉੱਥੇ ਮੈਂਬਰ ਹੈ ਸੇਵਾਦਾਰ ਉਹ ਵੀ ਪਹੁੰਚ ਗਏ ਆ। ਸਭ ਤੋਂ ਅਹਿਮ ਗੱਲ ਇਸ ਵਕਤ ਜਿਹੜੀ ਕਮਾਨ ਹੈ ਉਹ ਇੰਡੀਅਨ ਆਰਮੀ ਨੇ ਆਪਣੇ ਹੱਥ ਦੇ ਵਿੱਚ ਲਈ ਹੋਈ ਹੈ। ਜੀ ਹਾਂ, ਇੰਡੀਅਨ ਆਰਮੀ ਮੌਕੇ ਤੇ ਮੌਜੂਦ ਹੈ। ਅੱਜ 5ਵਾਂ ਦਿਨ ਹੈ ਇਸ ਰੈਸਕਿਊ ਆਪਰੇਸ਼ਨ ਦਾ। 5ਵੇਂ ਦਿਨ ਤੱਕ ਜਿਹੜਾ ਰੈਸਕਿਊ ਆਪਰੇਸ਼ਨ ਖਤਮ ਨਹੀਂ ਹੋ ਸਕਿਆ ਸੀਗਾ ਤਾਂ ਕਰਕੇ ਆਖਰਕਾਰ ਸਰਕਾਰ ਨੂੰ ਮਜਬੂਰਨ ਹੋਣਾ ਪਿਆ। ਮਜਬੂਰ ਹੋ ਕੇ ਇੰਡੀਅਨ ਆਰਮੀ ਸੱਦਣੀ ਪਈ। ਸੂਬਾ ਜਦ ਪੰਜਾਬ ਦੇ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਉਹਨਾਂ ਦੇ ਨਾਲ ਗੱਲ ਕੀਤੀ ਗਈ ਤਾਂ ਵਿਜੇਂਦਰ ਸਿੰਗਲਾ ਦਾ ਕਹਿਣਾ ਸੀ ਕਿ ਕੋਈ ਡਾਊਟ ਨਹੀਂ ਹੈ, ਸਾਨੂੰ ਆਪਣੀ ਟੀਮ ਦੇ ਉੱਤੇ ਪੂਰਾ ਵਿਸ਼ਵਾਸ ਹੈ ਜੋ ਕਿ NDRF ਦੀ ਟੀਮ ਹੈ ਉਹ ਲਗਾਤਾਰ ਬਹੁਤ ਹੀ ਜੱਦੋਜਹਿਦ ਕਰ ਰਹੀ ਹੈ। ਦਿਨ ਰਾਤ ਇੱਕ ਕਰਕੇ ਟੀਮ ਵੱਲੋਂ ਕੰਮ ਕੀਤਾ ਜਾ ਰਿਹਾ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਤਾਂ ਸ਼ਾਇਦ ਅੱਜ ਅਜਿਹੇ ਹਾਲਾਤ ਦੇਖਣ ਨੂੰ ਨਾ ਮਿਲਦੇ ਕਿਉਂਕਿ ਇਸ ਤੋਂ ਪਹਿਲਾਂ ਵੀ ਕਾਫੀ ਦਿਨਾਂ ਤੋਂ ਇਹ ਟੀਮ ਲਗਾਤਾਰ ਇਸੇ ਤਰ੍ਹਾਂ ਕੰਮ ਕਰਦੀ ਆ ਰਹੀ ਹੈ। ਜੇਕਰ ਬਿਲਕੁਲ ਵੈਲ ਪਲਾਨਡ ਸਾਰਾ ਕੁਝ ਹੋਇਆ ਹੁੰਦਾ ਤਾਂ ਮਾਯੂਸ ਹੋकर बैठी है ਝੋਲੀ ਦੇ ਵਿੱਚ ਸਵਾਸ ਸੀਗਾ। कुछ ना कुछ यहाँ पर फेरबदल हो गया। जैसे ही प्रोजेक्ट्स बनाए गए कई आवाम जिस तरह से आगे अंदर आ रही थी तो लोगों का मनोबल जैसे पूरा बढ़ता हुआ नजर आ रहा था। किस तरह से आर्मी के जब 10 से 12 जवान पूरी भीड़ को चीरते हुए नजर आ रहे थे तो कहीं ना कहीं आर्मी के ऊपर लोगों को पूरा भरोसा पूरा विश्वास है। तो जिस तरह से कहा जा रहा है कि 2 लेजर साथ लेके आए हैं ताकि उनको जो बच्चे को है फतेहवीर को लेजर के साथ लोकेट किया जा सके। फिलहाल जो है यहाँ पर जिस तरह से बच्चे दिखा रहे हैं आप देख रहे हैं जो आप देख रहे हैं यहाँ पर देख सकते हैं किस तरह से आर्मी जो है अपनी सेकंड सिंगला जरिए ਬੱਚੇ ਨੂੰ ਇੱਕ ਪੁਲ ਦੇ ਰਸਤੇ ਬਾਹਰ ਖਿੱਚ ਲਿਆ ਜਾਵੇਗਾ। ਸੋ ਤਾਜ਼ਾ ਤਸਵੀਰਾਂ ਤੁਸੀਂ ਆਪਣੇ ਚੈਨਲ ਦੇ ਉੱਤੇ ਦੇਖ ਰਹੇ ਹੋ। ਉਹੀ NDRF ਦੀ ਟੀਮ ਜੋ ਅੱਜ 5ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕੀ ਹੈ ਰੈਸਕਿਊ ਆਪਰੇਸ਼ਨ ਪਰ ਫਿਲਹਾਲ ਟੀਮ ਦੇ ਹੱਥ ਖਾਲੀ ਨੇ। ਰੈਸਕਿਊ ਆਪਰੇਸ਼ਨ ਦੇ ਵਿੱਚ ਹਜੇ ਤੱਕ ਬੱਚਾ ਸਾਹਮਣੇ ਨਹੀਂ ਆ ਰਿਹਾ। ਸੋ ਫਾਈਨਲੀ ਹੁਣ ਇੱਥੇ ਸੈਨਾ ਪਹੁੰਚ ਚੁੱਕੀ ਹੈ, ਇੰਡੀਅਨ ਆਰਮੀ ਪਹੁੰਚ ਚੁੱਕੀ ਹੈ।
ਸਾਰਾ ਚਾਰਜ ਲੈਣ ਤੋਂ ਬਾਅਦ ਇੰਡੀਅਨ ਆਰਮੀ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਸਥਾਨਕ ਲੋਕਾਂ ਦੀ ਗੱਲ ਕਰੀਏ ਤਾਂ ਬਹੁਤ ਪ੍ਰਭਾਵ ਹੁੰਗਾਰਾ ਦੇ ਰਹੇ ਆ। ਲੋਕ ਚਾਹੁੰਦੇ ਕਿ ਉਹ ਇੱਕ ਮਾਸੂਮ ਦੀ ਝਲਕ ਪਾਉਣ। ਅੱਜ ਜਲਦ ਉਹ ਛੋਟਾ ਜਿਹਾ ਬੱਚਾ ਸਾਹਮਣੇ ਆਉਣ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਤਮਾਮ ਲੋਕ ਇੱਥੇ ਕਿੰਨੇ ਇਕੱਠੇ ਦੇ ਮੈਂ ਕਹਾਂਗਾ ਰਿਕੁਐਸਟ ਕਰਾਂਗਾ ਇੱਕ ਵਾਰੀ ਫਿਰ ਕੈਮਰਾ ਘੁਮਾ ਕੇ ਤੁਹਾਨੂੰ ਨਜ਼ਾਰਾ ਦਿਖਾਇਆ ਜਾਵੇ, ਕਿਉਂਕਿ ਇੱਥੇ ਜਿਹੜੀ ਧੁੱਪ ਹੈ ਬੇਸ਼ੱਕ ਸ਼ਾਮ ਦੇ ਇਸ ਵਕਤ 4:30 ਦਾ ਸਮਾਂ ਹੋ ਰਿਹਾ ਪਰ ਟੈਂਪਰੇਚਰ ਸਟਿਲ ਹਜੇ ਤੱਕ 45 ਤੋਂ 46 ਡਿਗਰੀ ਦਰਜ ਕੀਤਾ ਜਾ ਰਿਹਾ। तमाम ਪਿੱਛੇ ਤੁਸੀਂ ਲੋਕ ਦੇਖ ਸਕਦੇ ਹੋ ਕਿਵੇਂ ਪਿੰਡ ਦੇ ਲੋਕ ਇਕੱਠੇ ਹੋਏ ਹਨ। ਇਹ ਸਿਰਫ ਇੱਕ ਪਿੰਡ ਦੇ ਲੋਕ ਨਹੀਂ ਹੈ, ਲਾਗੇ ਬੰਨੇ ਬਹੁਤ ਦੂਰੋਂ ਵੀ ਲੋਕ ਇਸ ਪਿੰਡਾਂ ਤੋਂ ਇਕੱਠੇ ਹੋ ਕੇ ਇੱਥੇ ਆਏ। ਨਾਲ ਦੀ ਤੁਹਾਨੂੰ ਦੱਸਣਾ ਚਾਹਾਂਗਾ ਸਵੇਰੇ ਕੁਝ ਵਿਅਕਤੀਆਂ ਨਾਲ ਅਸੀਂ ਗੱਲ ਕਰਵਾਈ ਸੀ ਤੁਹਾਡੇ ਨਾਲ, ਜਿਹੜੇ ਦੋ ਦੋਸਤ ਸਨ ਤੇ ਲੁਧਿਆਣਾ ਤੋਂ ਉਹਨਾਂ ਦਾ ਤਲਕ ਸੀ, ਲੁਧਿਆਣੇ ਤੋਂ ਇੱਥੇ ਆਏ ਸੀਗੇ। ਉਹਨਾਂ ਦੇ ਇੱਕੋ ਇੱਕ ਕਹਿਣਾ ਸੀਗਾ ਅਸੀਂ ਕਿਸੇ ਧਰਮ ਨਾਲ ਰਿਲੇਟ ਨਹੀਂ ਹੈ, ਅਸੀਂ ਕਿਸੇ ਜਾਤ ਪਾਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਇਨਸਾਨੀਅਤ ਦੇ ਵਿਸ਼ਵਾਸ ਰੱਖਦੇ ਹਾਂ। ਤਾਂ ਹੀ ਕਰਕੇ ਅਸੀਂ ਇੱਥੇ ਅੱਜ ਆਏ ਹਾਂ। ਲੁਧਿਆਣੇ ਤੋਂ ਸਫ਼ਰ ਤੈਅ ਕਰਕੇ ਲੁਧਿਆਣੇ ਤੋਂ ਇੱਥੇ ਤੱਕ ਦਾ ਸਫ਼ਰ ਹੈ ਜਿਹੜਾ ਉਹ 3 ਤੋਂ 4 ਘੰਟੇ ਦਾ ਰਸਤਾ ਲੱਗ ਜਾਂਦਾ ਹੈ। ਔਰ ਉਸ ਰਸਤੇ ਦੀ ਪਰਵਾਹ ਕੀਤੇ ਬਿਨਾਂ ਉਹ ਦੋ ਦੋਸਤ ਇੱਥੇ ਆਏ ਸਨ ਮਹਿਜ਼ ਇੱਕ ਫਤਿਹਵੀਰ ਦੇ ਲਈ, ਉਸ ਦੇ ਲਈ ਅਰਦਾਸਾਂ ਕੀਤੀਆਂ। ਐਨਡੀਆਰਐਫ ਦੀ ਟੀਮ ਨੇ ਆਰਮੀ ਨੂੰ ਆਪਰੇਸ਼ਨ ਹੈਂਡਓਵਰ ਨਹੀਂ ਕੀਤਾ। ਬਹੁਤ ਹੀ ਜਲਦ ਆਰਮੀ ਆਪਣੇ ਹੱਥਾਂ 'ਚ ਵਰਕ ਲੈ ਰਹੀ ਹੈ। ਇਸ ਤੋਂ ਇਲਾਵਾ ਆਰਮੀ ਨੂੰ ਅਗਰ ਲੱਗਾ ਤੇ ਐਨਡੀਆਰਐਫ ਦੀ ਟੀਮ ਦਾ ਸਹਿਯੋਗ ਲਏਗੀ ਤੇ ਕੁਝ ਹੀ ਦੇਰ ਦੇ ਵਿੱਚ ਆਰਮੀ ਇਸ ਆਪਰੇਸ਼ਨ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਨ ਲਈ ਤਿਆਰ ਬਰ ਤਿਆਰ। कोई ब्रेक थ्रू नहीं हाथ लगा और एक मासूम दी जान जोखिम दे विच और एडा वड्डा रिस्क प्रशासन ने लिया। एक बच्चे दी जान दी कीमत ढीठपुणा प्रशासन दा। बड़ी शर्म वाली गल है कि एक बच्चे दी कीमत इन्हां सरकारां लई कोई नहीं। चरणों ਦੇ ਵਿੱਚ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਸ਼ਾਂਤੀ ਬਣਾਏ ਰੱਖੋ। ਅੱਜ 5ਵੇਂ ਦਿਨ ਜਾ ਕੇ कैप्टन की नींद खुली और उन्होंने ट्वीट किया। बड़ी शर्म की गल है कि एक बच्चा पिछले 5 दिन तो जिंदगी और मौत की लड़ाई लड़ रहा और कैप्टन साहब का 5वें दिन एक ट्वीट आता है।
ਲੋਕਾਂ ਦੇ ਜ਼ਬਰ नींद खुली और इस मुद्दे ਨੂੰ ਗੰਭੀਰਤਾ ਨਾਲ ਲੈਂਦੇ ਹੋਏ ਆਰਮੀ ਨੂੰ ਭੇਜਿਆ ਗਿਆ। ਆਰਮੀ ਆਫੀਸਰ ਨੂੰ ਦੇਖਦੇ ਹੀ ਇੱਥੋਂ ਦੇ ਸਥਾਨੀ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਔਰ ਗਮੀ ਦੋਨੋਂ ਹੀ। ਗਮ ਇਸ ਚੀਜ਼ ਦਾ ਕਿ 5 ਦਿਨ ਤੋਂ ਫਤਿਹਵੀਰ ਸਿੰਘ ਬੋਰਵੈਲ ਦੇ ਵਿੱਚ ਹੈ ਔਰ ਉਹਨੂੰ ਇੰਨੀਆਂ ਟੀਮਾਂ ਰਲ ਕੇ ਵੀ ਨਹੀਂ ਕੱਢ ਸਕੀਆਂ, ਔਰ ਖੁਸ਼ੀ ਇਸ ਗੱਲ ਦੀ ਕਿ ਇਸ ਸਾਰੇ ਰੈਸਕਿਊ ਆਪਰੇਸ਼ਨ ਦਾ ਚਾਰਜ ਜੋ ਆਰਮੀ ਨੂੰ ਮਿਲੇਗਾ। NDRF ਦੀ ਟੀਮ ਤਕਰੀਬਨ ਕੱਲ ਸ਼ਾਮ ਤੋਂ ਹੀ ਇਸ ਚੀਜ਼ ਦਾ ਦਾਅਵਾ ਕਰ ਰਹੇ ਸੀ ਕਿ ਅੱਧੇ ਘੰਟੇ ਦੇ ਵਿੱਚ ਫਤਿਹਵੀਰ ਸਿੰਘ ਬਾਹਰ ਆ ਰਿਹਾ, ਅੱਧੇ ਘੰਟੇ ਦੇ ਵਿੱਚ ਫਤਿਹਵੀਰ ਸਿੰਘ ਬਾਹਰ ਆ ਰਿਹਾ, ਲੇਕਿਨ ਉਹ ਅੱਧਾ ਘੰਟਾ ਕਰਦੇ ਕਰਦੇ ਅੱਜ ਪੂਰੇ 24 ਘੰਟੇ ਬੀਤ ਚੁੱਕੇ ਨੇ। ਪੂਰੀ ਤਰ੍ਹਾਂ ਅਸਫਲ ਰਹੀ NDRF ਦੀ ਟੀਮ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ, ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਪ੍ਰਸ਼ਾਸਨ ਹਰਕਤ ਦੇ ਵਿੱਚ ਆਈ ਔਰ ਇਹ ਰੈਸਕਿਊ ਆਪਰੇਸ਼ਨ ਹੈਂਡ ਓਵਰ ਟੂ ਇੰਡੀਅਨ ਆਰਮੀ। ਡਰੈਗਨ ਲਾਈਟ ਦਾ ਉਹਦਾ ਚਾਰਜਰ ਹੈਗਾ ਤਾਂ ਲੈ ਕੇ ਆਓ, ਡਰੈਗਨ ਦਾ ਚਾਰਜਰ, ਡਰੈਗਨ ਲਾਈਟ ਦਾ। ਚੈੱਕ ਕਰੋ ਜੀ, ਇਹੀ ਹੈ।
ਗੱਲ ਕਰੀਏ ਪਰਮਿੰਦਰ ਸਿੰਘ ਢੀਂਡਸਾ ਦੀ, ਤਾਂ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਬੱਚੇ ਦਾ ਰੈਸਕਿਊ ਆਪਰੇਸ਼ਨ ਬਹੁਤ ਹੀ ਰਾਜੀ ਬਹੁਤ ਹੀ ਜ਼ਰੂਰੀ ਹੈ, ਜਿਸ ਦੇ ਵਿੱਚ ਐਨਡੀਆਰਐਫ ਦੀ ਟੀਮ ਵਰਤਾ ਰਹੀ ਹੈ ਤੇ ਇਸ ਦਾ ਕਾਲਾ ਵਿਗੜਵਾਲ ਇਸ ਕਬੀਰ ਬਾਤ ਸੁਣਦਾ ਹੋਏ ਜਾਤੀ ਕਿਉਂ ਦੀ ਕਿਰਪਾ ਨਾ ਕਰੇ ਕਾਲਾ ਵਿਗੜਵਾਲ ਇੰਡੀਅਨ ਆਰਮੀ ਨੂੰ ਤੈਨਾਤ ਕੀਤਾ ਜਾਵੇ। ਇੰਡੀਅਨ ਆਰਮੀ ਠੀਕ ਹੈ ਦੇਸ਼ ਭਾਰਤ ਦੇ ਵਿੱਚ ਕੋਈ ਸਿਚੁਏਸ਼ਨ ਸਾਹਮਣੇ ਜਾ ਕੇ ਇੰਡੀਅਨ ਆਰਮੀ ਵਿੱਚ ਭਾਵੇਂ ਬਹੁਤ ਵੱਡੀ ਇੰਡੀਅਨ ਆਰਮੀ ਭਾਵੇਂ ਕਿ ਤੱਕ 10 ਤੋਂ 12 ਇੰਡੀਅਨ ਆਰਮੀ ਦੇ ਵਿਅਕਤੀ ਜਿਹੜੇ ਉੱਥੇ ਪਹੁੰਚੇ ਨੇ, ਪਰ ਇਹ ਵੀ ਇੰਸਟਰਕਸ਼ਨਸ ਦੇਣੀਆਂ ਦਿਸ਼ਾ ਦੇਣੀ ਕਿ ਆਪਣੇ ਆਪ ਕਰਦੇ ਆ ਉਦਾਂ ਨਹੀਂ ਲਾਜ਼ਮਾ ਘੁਮਾ ਦੇ ਘੁਮਾ ਕੇ ਫੇਰ ਲਾ ਦੇ। ਇੱਕ ਫਤਿਹ ਦੇ ਘਰ ਦੀਆਂ ਉਹ ਬੋਰ ਹੈ ਜਿਸ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਹਾਂ, ਤੁਸੀਂ ਸਹੀ ਸੁਣਿਆ। ਸੂਚਨਾ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਹੀ ਪਲਾਂ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇੱਥੇ ਆ ਸਕਦੇ ਆ, ਕਿਉਂਕਿ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਕਿ ਵਿਰੋਧੀ ਧਿਰਾਂ ਸਾਰੇ ਇੱਥੇ ਪਹੁੰਚ ਰਹੇ ਸਨ। ਤੋਂ ਸੂਚਨਾ ਦੇ ਹਵਾਲੇ ਤੋਂ ਕਿਤੇ ਨਾ ਕਿਤੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਹੋ ਸਕਦਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਇੱਥੇ ਪਹੁੰਚ ਸਕਦੇ ਨੇ ਬੱਚੇ ਦਾ ਹਾਲ ਜਾਣਨ ਲਈ। ਭਾਵੇਂ ਕਾਫੀ ਲੰਬਾ ਸਮਾਂ ਬੀਤ ਗਿਆ, 4 ਤੋਂ 5 ਦਿਨ ਹੋ ਚੁੱਕੇ ਨੇ, ਅੱਜ 5ਵੇਂ ਦਿਨ ਦੇ ਵਿੱਚ ਰੈਸਕਿਊ ਆਪਰੇਸ਼ਨ ਪਹੁੰਚ ਚੁੱਕਿਆ ਹੈ। ਅਜੇ ਤੱਕ ਮੁੱਖ ਮੰਤਰੀ ਨੇ ਜਿਹੜਾ ਕਸ਼ਟ ਨਹੀਂ ਕੀਤਾ ਸੀ ਇੱਥੇ ਪਹੁੰਚਣ ਦਾ, ਪਰ ਹੁਣ ਜਿਹੜੇ ਤਾਜ਼ਾ ਹਾਲਾਤ ਹੈ, ਤਾਜ਼ਾ ਜਾਣਕਾਰੀ ਮਿਲੀ ਹੈ, ਉਸ ਤੋਂ ਇਹ ਸਾਹਮਣੇ ਆ ਰਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇੱਥੇ ਪਹੁੰਚ ਸਕਦੇ। ਤੁਹਾਨੂੰ ਦੱਸਣਾ ਚਾਹਾਂਗੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕੈਪਟਨ ਅਮਰਿੰਦਰ ਸਿੰਘ ਇੱਥੇ ਪਹੁੰਚ ਸਕਦੇ ਹੋਏ ਇਸ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕਰ ਸਕਦੇ ਆ। ਲਗਾਤਾਰ ਤੁਹਾਨੂੰ ਦੱਸਦੇ ਜਾ ਰਹੇ ਹਾਂ ਸੁਬਾਹ ਤੋਂ ਵਿਰੋਧੀ ਧਿਰ ਦੇ ਆਗੂ ਵੀ ਇੱਥੇ ਪਹੁੰਚੇ ਸਨ, ਕਈਆਂ ਨੇ ਨਿਸ਼ਾਨੇ ਸਾਧੇ ਕੈਪਟਨ ਅਮਰਿੰਦਰ ਭੱਜਿਆ ਬੜਾ ਸੋ ਲਗਾਤਾਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਹੁਣ ਖਬਰ ਮਿਲ ਰਹੀ ਹੈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਮੌਕੇ ਦਾ ਜਾਇਜ਼ਾ ਲੈਣ ਲਈ ਪਹੁੰਚ ਸਕਦੇ ਨੇ। ਸੋ ਤਾਜ਼ਾ ਅਪਡੇਟ ਆ ਰਹੀ ਹੈ ਸਾਹਮਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜੁੜੀ ਹੋਈ, ਕਿਉਂਕਿ ਹਰ ਕੋਈ ਨਾਰਾਜ਼ ਚੱਲ ਰਿਹਾ ਸੀ ਆਪਣੇ ਸੀਐਮ ਤੋਂ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ, ਕਿਉਂਕਿ ਇੱਕ ਸੂਤਰਾਂ ਦੇ ਮੁਤਾਬਿਕ ਇੱਕ ਜਾਣਕਾਰੀ ਮਿਲੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਬਹੁਤ ਹੀ ਜਲਦ ਇਸ ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈਣਗੇ। ਵਿਰੋਧੀ ਧਿਰਾਂ ਵੱਲੋਂ ਲਗਾਤਾਰ ਨਿਸ਼ਾਨੇ ਖਿੱਚੇ ਜਾ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ।
ਜਿਸ ਨੂੰ ਦੇਖਦੇ ਹੋਏ ਸੂਤਰਾਂ ਮੁਤਾਬਿਕ ਖਬਰ ਮਿਲੀ ਹੈ ਕਿ ਬਹੁਤ ਹੀ ਜਲਦ ਕੈਪਟਨ ਅਮਰਿੰਦਰ ਸਿੰਘ ਇਸ ਘਟਨਾ ਦਾ ਵੇਰਵਾ ਲੈਣ ਆ ਸਕਦੇ ਨੇ, ਪਰ ਇਸ ਖਬਰ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਲਗਾਤਾਰ ਕੰਮਕਾਜ ਕਰ ਰਹੇ ਨੇ, ਲਗਾਤਾਰ ਰੈਸਕਿਊ ਆਪਰੇਸ਼ਨ ਹਜੇ ਵੀ ਚੱਲ ਰਿਹਾ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਫਤਿਹਵੀਰ ਸਿੰਘ ਨੂੰ ਜਲਦ ਤੋਂ ਜਲਦ ਬਾਹਰ ਕੱਢਿਆ ਜਾ ਸਕੇ। ਸੋ ਲਗਾਤਾਰ ਪੰਜਵੇਂ ਦਿਨ ਦੇ ਵਿੱਚ ਜਿਹੜਾ ਰੈਸਕਿਊ ਆਪਰੇਸ਼ਨ ਉਹ ਪਹੁੰਚ ਚੁੱਕਿਆ ਔਰ ਲਗਾਤਾਰ ਕੋਸ਼ਿਸ਼ ਕੀਤੀ ਰਹੀ ਹੈ ਕਿ ਉਸ ਮਾਸੂਮ ਬੱਚੇ ਨੂੰ ਅੱਜ ਉਸ ਦੇ ਜਨਮ ਦਿਨ ਵਾਲੇ ਦਿਨ ਬਾਹਰ ਆਖਰਕਾਰ ਕੱਢ ਲਿਆ ਜਾਵੇ। ਇਸ ਵਿੱਚ ਇਸ ਰੈਸਕਿਊ ਆਪਰੇਸ਼ਨ ਤੇ ਆਰਮੀ ਆਫੀਸਰਸ, ਆਰਮੀ ਜਵਾਨ ਪਹੁੰਚ ਚੁੱਕੇ ਨੇ। ਬਹੁਤ ਹੀ ਜਲਦ ਕਮਾਂਡ ਆਪਣੇ ਹੱਥਾਂ 'ਚ ਲੈ ਰਹੇ ਨੇ। ਕਈ ਵਾਰ ਇੱਥੇ ਚੇਂਜਸ ਕੀਤੇ ਗਏ ਪਰ ਅਜਿਹਾ ਪੋਸੀਬਲ ਨਹੀਂ ਹੋ ਸਕਿਆ। ਪਰ ਹੁਣ ਤੁਹਾਨੂੰ ਦੱਸ ਦਈਏ NDRF ਦੀ ਟੀਮ ਬਿਲਕੁਲ ਫੇਲ ਰਹੀ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਰੈਸਕਿਊ ਆਪਰੇਸ਼ਨ ਦੇ ਲਈ। ਸੂਤਰਾਂ ਦੇ ਹਵਾਲੇ ਤੋਂ 5 ਦਿਨ ਬੀਤ ਚੁੱਕੇ ਨੇ ਔਰ NDRF ਦੇ ਹੱਥ ਅਜੇ ਤੱਕ ਕੋਈ ਵੀ ਬ੍ਰੇਕ ਥਰੂ ਨਹੀਂ ਲੱਗਾ। ਕਿਸ ਤਰ੍ਹਾਂ ਥੱਲੇ SDM ਮੈਡਮ, ਤਹਿਸੀਲਦਾਰ ਔਰ तमाम ਉੱਚ ਅਧਿਕਾਰੀ ਇੱਥੇ ਮੌਜੂਦ ਹੈ। ਡਾਕਟਰਾਂ ਦੀ ਟੀਮ ਦੀ ਗੱਲ ਕਰੀਏ ਤਾਂ ਡਾਕਟਰ ਵੀ ਇੱਥੇ ਆ ਚੁੱਕੇ ਨੇ ਔਰ ਡਾਕਟਰ ਬੀਤੀ ਰਾਤ ਤੋਂ ਹੀ ਇੱਥੇ ਪਹੁੰਚੇ ਹੋਏ ਨੇ ਕਿਉਂਕਿ ਲਗਾਤਾਰ ਜਦੋਂ ਦਾ ਵੀ ਸਰਚ ਆਪਰੇਸ਼ਨ ਚੱਲ ਰਿਹਾ ਉਦੋਂ ਤੋਂ ਹੀ ਕਿਹਾ ਜਾ ਰਿਹਾ ਕਿ ਬੱਚੇ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਔਰ ਕੁਝ ਹੀ ਪਲਾਂ ਦੇ ਵਿੱਚ ਜਿਹੜਾ ਬੱਚਾ ਬਾਹਰ ਆ ਜਾਵੇਗਾ। ਪਰ ਫਿਲਹਾਲ ਅਜਿਹਾ ਹਜੇ ਤੱਕ ਨਹੀਂ ਸੰਭਵ ਹੋ ਸਕਿਆ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਕਿ ਰੈਸਕਿਊ ਆਪਰੇਸ਼ਨ ਜਲਦ ਤੋਂ ਜਲਦ ਖਤਮ ਹੋ ਜਾਏ, ਬੱਚੇ ਨੂੰ ਬਾਹਰ ਕੱਢ ਲਿਆ ਜਾਵੇ। ਸੋ ਅੱਜ 10 ਜੂਨ ਹੈ, ਜਾਣੀ ਕਿ ਅੱਜ ਇਸ ਰੈਸਕਿਊ ਆਪਰੇਸ਼ਨ ਤੇ ਨਜ਼ਰ ਰੱਖ ਰਹੇ ਹਾਂ। ਬੜੀ ਸ਼ਰਮ ਵਾਲੀ ਗੱਲ ਹੈ ਕਿ 5 ਦਿਨ ਤੋਂ ਕੈਪਟਨ ਅਮਰਿੰਦਰ ਸਿੰਘ ਇਸ ਰੈਸਕਿਊ ਆਪਰੇਸ਼ਨ ਨੂੰ ਦੇਖ ਰਿਹਾ ਸੀ ਔਰ 5ਵੇਂ ਦਿਨ ਜਾ ਕੇ ਇਹ ਜਿਹੜਾ ਰੈਸਕਿਊ ਆਪਰੇਸ਼ਨ ਹੈ ਆਰਮੀ ਦੇ ਹਵਾਲੇ ਕੀਤਾ ਜਾਂਦਾ। ਕੈਪਟਨ ਅਮਰਿੰਦਰ ਸਿੰਘ ਇਸ ਟਵੀਟ ਦੇ ਜ਼ਰੀਏ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮੈਂ ਤਾਂ ਪਹਿਲੇ ਦਿਨ ਤੋਂ ਹੀ ਇਸ ਰੈਸਕਿਊ ਆਪਰੇਸ਼ਨ ਨੂੰ ਮੇਰੀ ਨਿਗਰਾਨੀ ਦੇ ਵਿੱਚ ਹੋ ਰਿਹਾ। ਲੋਕਾਂ ਦੇ ਜ਼ਬਰਦਸਤ ਵਿਰੋਧ ਨੂੰ ਦੇਖਦੇ ਹੋਏ, GT ਰੋਡ ਨੂੰ ਜਾਮ ਨੂੰ ਦੇਖਦੇ ਹੋਏ, ਜੋ ਪਬਲਿਕ ਵੱਲੋਂ GT ਰੋਡ ਜਾਮ ਕੀਤਾ ਗਿਆ, ਉਸ ਜਾਮ ਨੂੰ ਦੇਖਦੇ ਹੋਏ ਮੁੱਖ ਮੰਤਰੀ ਦੀ ਅੱਜ ਕੁੰਭਕਾਨੀ ਨੀਂਦ ਖੁੱਲੀ। ਉਸ ਦੇ ਨਾਲ ਹੀ ਉਹਨਾਂ ਨੇ ਰੈਸਕਿਊ ਆਪਰੇਸ਼ਨ ਦੇ ਲਈ ਆਰਮੀ ਅਰੇਂਜ ਕਰਵਾਈ ਔਰ ਉਹਨਾਂ ਨੂੰ ਟਵੀਟ ਕਰਨ ਲਈ ਮਜਬੂਰ ਕੀਤਾ, ਜੋ ਆਮ ਲੋਕ, ਜੋ ਆਮ ਪਬਲਿਕ ਹੈ ਉਸ ਦੇ ਵਿਰੋਧ ਤੋਂ ਬਾਅਦ। ਤੁਸੀਂ ਦੇਖ ਰਹੇ ਹੋ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਆਰਮੀ ਪਹਿਲਾਂ ਪੂਰਾ ਸਮਝਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਪੂਰਾ ਮਾਮਲਾ ਕੀ ਹੈ। ਉਸ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਕਿ NDRF ਦੀ ਟੀਮ ਦੇ ਨਾਲ ਮਿਲ ਕੇ ਇਸ ਰੈਸਕਿਊ ਆਪਰੇਸ਼ਨ ਨੂੰ ਸਿਰੇ ਚੜਾਇਆ ਜਾਊਗਾ ਤੇ ਆਮ ਲੋਕ, ਜੋ ਆਮ ਪਬਲਿਕ ਹੈ, ਕਿਤੇ ਨਾ ਕਿਤੇ ਸੰਤੁਸ਼ਟ ਆਰਮੀ ਆਫੀਸਰਸ ਨੂੰ, ਆਰਮੀ जवानों ਨੂੰ देख के लोकल पब्लिक जो है वो शांत दिखाई दे रही है। सबसे जो टेक्नोलॉजी इंस्ट्रूमेंट जो है वो इक्विपमेंट्स है वो आर्मी के पास होते हैं, तो क्योंकि आर्मी हमारी रक्षा भी करती है, तभी हम चैन से सोते भी हैं। तो कहीं उम्मीद जताई जा रही है कि वो जरूर फतेह को निकालने में दोवें जाने मिल के सर्च ਆਪਰੇਸ਼ਨ ਜਿਹੜਾ ਕਰ ਰਹੇ ਨੇ ਬੱਚੇ ਨੂੰ ਲੱਭਣ ਦਾ ਔਰ ਜਲਦੀ ਆਪਣਾ ਰੈਸਕਿਊ ਆਪਰੇਸ਼ਨ ਖਤਮ ਕਰ ਲਿਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਡਾਕਟਰਾਂ ਦੀ ਇੱਥੇ ਟੀਮ ਹੈ ਉਹ ਕਈ ਦਿਨਾਂ ਤੋਂ ਇੱਥੇ ਮੌਕੇ ਤੇ ਮੌਜੂਦ ਹੈ। ਉਹਨਾਂ ਦੇ ਨਾਲ ਸੀਨੀਅਰ ਡਾਕਟਰ
ਪੂਰੀ ਤਰ੍ਹਾਂ ਤਾਇਨਾਤ ਕੀਤੀ ਹੈ ਔਰ ਇੱਕ ਐਂਬੂਲੈਂਸ ਬਿਲਕੁਲ ਰੈਡੀ, ਕਿਸੇ ਵੀ ਸਮੇਂ ਅਗਰ ਫਤਿਹਵੀਰ ਸਿੰਘ ਨੂੰ ਬੋਰਵੈਲ ਤੋਂ ਕੱਢਿਆ ਜਾਂਦਾ ਤੇ ਕੁਛ ਹੀ ਦੂਰੀ ਤੇ ਲਗਭਗ 30 ਤੋਂ 50 ਗਜ ਦੀ ਦੂਰੀ ਤੇ ਇਹ ਐਂਬੂਲੈਂਸ ਮੌਜੂਦ, ਜਿਸ ਵਿੱਚ ਹਰ ਟ੍ਰੀਟਮੈਂਟ ਦਾ ਸਮਾਨ ਰੈਡੀ ਵਰ ਰੈਡੀ। ਡਾਕਟਰ ਸਾਹਿਬ ਨੇ ਫਤਿਹਵੀਰ ਸਿੰਘ ਦੀ ਜੋ ਸਿਹਤ ਹੈ ਉਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਖੁਲਾਸਾ ਨਹੀਂ ਕੀਤਾ। ਡਾਕਟਰ ਸਾਹਿਬ ਨੇ ਕਿਹਾ ਕਿ ਇਸ ਦੀ ਕੋਈ ਜਾਣਕਾਰੀ ਨਹੀਂ ਕਿ ਫਤਿਹਵੀਰ ਸਿੰਘ ਇਸ ਵੇਲੇ ਉਹਨਾਂ ਦਾ ਜੋ ਹੈਲਥ ਹੈ ਉਹ ਕਿਸ ਤਰ੍ਹਾਂ ਦੀ ਹੈ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਗੱਡੀ ਦੇ ਵਿੱਚ ਐਂਬੂਲੈਂਸ ਦੇ ਵਿੱਚ ਅਸੀਂ ਤੈਅ ਕਰਾਂਗੇ ਕਿ ਫਤਿਹਵੀਰ ਸਿੰਘ ਅਗਰ ਬਾਹਰ ਨਿਕਲਦੇ ਨੇ ਤੇ ਉਹਨਾਂ ਦੀ ਕੰਡੀਸ਼ਨ ਨੂੰ ਦੇਖਦੇ ਹੋਏ, ਉਹਨਾਂ ਦੇ ਹਾਲਾਤ ਨੂੰ ਦੇਖਦੇ ਹੋਏ ਤੈਅ ਕਰਾਂਗੇ ਕਿ ਫਤਿਹਵੀਰ ਸਿੰਘ ਨੂੰ ਕਿਹੜੇ ਹਸਪੀਟਲ ਲਿਜਾਇਆ ਜਾਏਗਾ। ਮਤਲਬ ਕਿ ਪਹਿਲਾਂ ਤੋਂ ਕੋਈ ਪ੍ਰੀ ਪਲਾਨਿੰਗ ਨਹੀਂ ਹੈ ਕਿ ਫਤਿਹਵੀਰ ਸਿੰਘ ਨੂੰ ਕਿਹੜੇ ਹਸਪੀਟਲ ਲਿਜਾਇਆ ਜਾਏਗਾ। ਫਤਿਹਵੀਰ ਸਿੰਘ ਪਿਛਲੇ 5 ਦਿਨਾਂ ਤੋਂ ਲਗਾਤਾਰ ਇਸ ਬੋਰਵੈਲ ਦੇ ਵਿੱਚ ਬਿਨਾਂ ਕੁਝ ਖਾਧੇ ਪੀਤੇ ਇੱਕ 2 ਸਾਲ ਦਾ ਬੱਚਾ, ਜ਼ਾਹਿਰ ਕਿ ਡੀਹਾਈਡਰੇਸ਼ਨ ਦਾ ਸ਼ਿਕਾਰ ਹੋ ਚੁੱਕਾ ਹੋਏਗਾ। ਪਰਮਾਤਮਾ ਉਹਨਾਂ ਦੀ ਸਿਹਤ ਤੰਦਰੁਸਤ ਬਖਸ਼ੇ ਔਰ ਬਹੁਤ ਜਲਦ ਬਾਹਰ ਆਉਣ। ਔਰ ਇਸ ਮੌਕੇ ਤੇ ਲੋਕਾਂ ਦਾ ਭਾਰੀ ਇਕੱਠ, ਲਗਭਗ 3 ਤੋਂ 4 ਹਜ਼ਾਰ ਬੰਦਾ, 3 ਤੋਂ 4 ਹਜ਼ਾਰ ਲੋਕਾਂ ਦਾ ਇਕੱਠ ਇਸ ਮੌਕੇ ਤੇ ਮੌਜੂਦ, ਜੋ ਲਗਾਤਾਰ ਇਸ ਰੈਸਕਿਊ ਆਪਰੇਸ਼ਨ ਤੇ ਨਜ਼ਰ ਬਣਾਏ ਹੋਏ। ਔਰ 5ਵੇਂ ਦਿਨ ਲੋਕਾਂ ਦੇ ਜ਼ਬਰਦਸਤ ਵਿਰੋਧ ਕਰਨ ਤੋਂ ਬਾਅਦ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਨੀਂਦ ਖੁੱਲੀ। ਉਹਨਾਂ ਨੇ ਇਸ ਮੁੱਦੇ ਤੇ ਟਵੀਟ ਵੀ ਕੀਤਾ ਔਰ ਇਸ ਰੈਸਕਿਊ ਆਪਰੇਸ਼ਨ ਦੇ ਲਈ ਆਰਮੀ ਆਫੀਸਰ ਵੀ ਅਰੇਂਜ ਕਰਵਾਏ। ਸਵਾਲ ਕਿ ਇਸ ਦੇ ਲਈ 5 ਦਿਨਾਂ ਦਾ ਇੰਤਜ਼ਾਰ ਕਿਉਂ ਕੀਤਾ ਗਿਆ। ਤਰ੍ਹਾਂ ਦੀ ਜ਼ੈਨਾ ਨੇਤਾਵਾਂ ਦੀ ਨੀਂਦ ਖੁੱਲਦੀ ਹੈ। ਔਰ ਨਾਲ ਲੱਗਦਾ ਹੀ ਕੈਪਟਨ ਦਾ ਇਹ ਵੀ ਬਿਆਨ ਹੈ ਕਿ ਮੈਂ ਹਰ ਤਰ੍ਹਾਂ ਦੀ ਉੱਥੇ ਸਹੂਲਤ ਜਿਹੜੀ ਮੁਹੱਈਆ ਕਰਵਾਈ, ਪਰ ਸਾਨੂੰ ਇਸ ਤਰ੍ਹਾਂ ਦੀ ਸਹੂਲਤ ਕੋਈ ਇੱਥੇ ਨਜ਼ਰ ਨਹੀਂ ਆਈ। ਇੱਕ NDRF ਦੇ 10 ਜਵਾਨ ਜ਼ਰੂਰ ਇੱਥੇ ਸਾਨੂੰ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਜੋ ਮਸ਼ੀਨ ਹੈ ਉਹ ਪ੍ਰਾਈਵੇਟ ਆਈ ਹੋਈ ਹੈ ਔਰ ਨਾਲ ਉਹਨਾਂ ਦੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਲ ਲੋਕ ਲੱਗੇ ਹੋਏ ਨੇ ਜੋ ਬਿਲਕੁਲ ਫ੍ਰੀ ਦੇ ਵਿੱਚ, ਬਿਲਕੁਲ ਮੁਫਤ ਦੇ ਵਿੱਚ ਇਸ ਰੈਸਕਿਊ ਆਪਰੇਸ਼ਨ ਦੇ ਲਈ ਜ਼ੋਰ ਲਗਾ ਰਹੇ ਨੇ। ਤੇ ਕੈਪਟਨ ਸਾਹਿਬ ਕਿਸ ਸਹੂਲਤ ਮੁਹੱਈਆ ਕਰਵਾਈ ਹੈ, ਕਿਸ ਸਹੂਲਤ ਦਾ ਜ਼ਿਕਰ ਕਰ ਰਹੇ ਨੇ, ਉਹ ਸਾਨੂੰ ਇੱਥੇ ਨਜ਼ਰ ਨਹੀਂ ਆਈ। ਮੈਂ ਆਪਣੇ ਕੈਮਰਾਮੈਨ ਨੂੰ ਰਿਕੁਐਸਟ ਕਰੂੰਗਾ ਕਿ ਉਹ ਜੋ ਸਥਾਨੀ ਲੋਕ ਹੈ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਮਦਦ ਕਰ ਰਹੇ ਨੇ ਉਹ ਦਿਖਾਈ ਜਾਣ। ਜੀ ਹਾਂ, ਤੁਸੀਂ ਦੇਖ ਰਹੇ ਹੋ ਇਹ ਸਾਰੇ ਸਥਾਨੀ ਲੋਕ, ਇਹ ਲੋਕਲ ਲੋਕ ਨੇ ਜੋ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਬਿਲਕੁਲ ਮੁਫਤ ਦੇ ਵਿੱਚ ਇਸ ਰੈਸਕਿਊ ਆਪਰੇਸ਼ਨ ਦੇ ਲਈ ਜ਼ੋਰ ਲਗਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਦੂਸਰੀ ਗੱਲ ਰਹੀ ਕਿ ਇਸ ਮੌਕੇ ਤੇ ਲੰਗਰ ਪਾਣੀ ਜਾਂ ਚਾਹ ਦੀ ਵਿਵਸਥਾ ਜਿਹੜੀ ਆ ਉਹ ਇੱਥੋਂ ਦੇ ਲਾਗੇ ਛਾਗੇ ਦੇ ਟਰਸਟ ਕਰ ਰਹੇ ਨੇ ਜਾਂ ਗੁਰਦੁਆਰਿਆਂ ਤੋਂ ਸੇਵਾ ਆ ਰਹੀ ਹੈ ਲੰਗਰ ਦੀ, ਤੇ ਕੈਪਟਨ ਸਾਹਿਬ ਇੱਥੇ ਕੀ ਪ੍ਰੋਵਾਈਡ ਕਰ ਰਹੇ ਨੇ ਉਹ ਸਾਨੂੰ ਨਹੀਂ ਸਮਝ ਆਇਆ। ਇਸ ਮੌਕੇ ਤੇ ਆਰਮੀ ਆਫੀਸਰਸ ਡਿਸਕਸ ਕਰਦੇ ਹੋਏ ਬੜੇ ਹੀ ਵਿਸਤਾਰ ਦੇ ਨਾਲ, ਬੜੇ ਹੀ ਪਿਆਰ ਦੇ ਨਾਲ, ਸੰਜਮ ਦੇ ਨਾਲ ਸਾਰਾ ਕੁਝ
ਤੇ ਚੈਨਲ ਪੰਜਾਬੀ ਟੀਵੀ ਦੇ ਜ਼ਰੀਏ ਇੱਕ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਸੋ ਤਾਜ਼ਾ ਤਸਵੀਰਾਂ 'ਚ ਤੁਸੀਂ ਦੇਖਿਆ ਉਡਾਨ ਨਾਮਕ ਇੱਕ ਸੰਸਥਾ ਵੱਲੋਂ ਚਾਂਦ ਦੇ ਇੱਥੇ ਕੁਝ ਵਿਅਕਤੀ ਵੀ ਆਏ ਹਨ ਔਰ ਖਦਸ਼ਾ ਲਗਾਇਆ ਜਾ ਰਿਹਾ ਹੈ ਕਿ ਉਹ ਵਿਅਕਤੀ ਹਨ ਜਿਹੜੇ ਮਾਸੂਮ ਬੱਚੇ ਨੂੰ ਪੰਜਵੇਂ ਦਿਨ ਦੇ ਵਿੱਚ ਰੈਸਕਿਊ ਆਪਰੇਸ਼ਨ ਪਹੁੰਚ ਚੁੱਕਿਆ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਬੱਚਿਆਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਜਾਵੇ। ਪਿਛਲੇ 5 ਦਿਨਾਂ ਤੋਂ ਮਾਸੂਮ ਬੱਚਾ ਭੁੱਖਾ ਤੇ ਆਇਆ ਬੋਰ ਦੇ ਵਿੱਚ ਫਸਿਆ ਹੋਇਆ। ਸੋ ਉਮੀਦ ਜਤਾਈ ਜਾ ਰਹੀ ਹੈ ਕਿਉਂਕਿ ਪਰਮਾਤਮਾ ਦੇ ਹੱਥ ਸਾਰੀ ਡੋਰ ਹੁੰਦੀ ਹੈ। ਜਨਮ ਤੇ ਮਰਨ ਦੋਵੇਂ ਹੀ ਚੀਜ਼ਾਂ ਪਰਮਾਤਮਾ ਦੇ ਹੱਥ ਹੁੰਦੀਆਂ। ਸੋ ਵਾਹਿਗੁਰੂ ਕਰੇ ਅੱਛੀ ਸਿਹਤ ਨਸੀਬ ਹੋਵੇ, ਵਾਹਿਗੁਰੂ ਕਰੇ ਤੰਦਰੁਸਤ ਬਾਹਰ ਆਵੇ। ਇਸ ਨੂੰ ਭਾਵੇਂ ਫਸਟ ਏਡ ਦਿੱਤੀ ਜਾਵੇ। ਫਸਟ ਏਡ ਤੋਂ ਬਾਅਦ ਇਹ ਬੱਚਾ ਸਾਰਿਆਂ ਦੇ ਵਿੱਚ ਖੁਸ਼ੀ ਆਪਣਾ ਜਨਮ ਦਿਨ ਹੈ ਜਿਹੜਾ ਉਹ ਜ਼ਰੂਰ ਸੈਲੀਬ੍ਰੇਟ ਕਰੇ। ਇਹ ਤੁਹਾਡੀ ਦਾ ਹਰ ਇੱਕ ਵਿਅਕਤੀ ਜਿਹੜਾ ਦੁਆ ਕਰ ਰਿਹਾ ਹੈ ਪਿਆਰੇ ਛੋਟੇ ਜਿਹੇ ਬੱਚੇ ਫਤਿਹ ਦੇ ਲਈ ਜੋ ਕਿ ਇਸ ਵਕਤ ਮੌਤ ਅਤੇ ਜ਼ਿੰਦਗੀ ਦੀ ਜੰਗ ਲਗਾਤਾਰ ਲੜਿਆ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਸਦੇ ਘਰ ਦੇ ਬਾਹਰੋਂ। ਘਰ ਦੇ ਅੰਦਰ ਫਿਲਹਾਲ ਕਿਸੇ ਵੀ ਮੀਡੀਆ ਕਰਮੀ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਕਿਉਂਕਿ ਪਰਿਵਾਰ ਕੁਝ ਵੀ ਕਹਿਣ ਤੇ ਮਾਹੌਲ ਦੇ ਵਿੱਚ ਨਹੀਂ ਹੈ। ਪਰਿਵਾਰ ਦੇ ਵਿੱਚ ਇਸ ਵਕਤ ਦੁੱਖ ਦੀ ਲਹਿਰ ਚੱਲ ਰਹੀ ਹੈ ਪਰ ਫਤਿਹਵੀਰ ਜਦ ਬਾਹਰ ਆ ਜਾਏਗਾ ਸਹੀ ਸਲਾਮਤ ਤਾਂ ਉਹ ਸਾਰਾ ਦੁੱਖ ਭੁੱਲ ਲਿਆ ਜਾਵੇਗਾ ਔਰ ਖੁਸ਼ੀ ਰੱਸੀ ਖਿੱਚਣ ਦੇ ਵਿੱਚ ਐਜ਼ ਅ ਵਲੰਟੀਅਰ ਆਪਣੀ ਸੇਵਾ ਨਿਭਾ ਰਿਹਾ। ਇਸ ਦੇ ਵਿੱਚ ਕੋਈ ਛੋਟੀ ਉਮਰ ਦਾ ਵਿਅਕਤੀ ਹੈ, ਕੋਈ ਸਿਆਣੀ ਉਮਰ ਦਾ ਵਿਅਕਤੀ ਹੈ, ਹਰ ਕੋਈ ਇੱਥੇ ਵੱਧ ਚੜ ਕੇ ਹਿੱਸਾ ਅਪਣਾ ਰਿਹਾ ਔਰ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਦੇ ਨਾਲ ਸਹਿਯੋਗ ਦਿੱਤਾ ਜਾਵੇ। ਤੁਹਾਨੂੰ ਦੱਸਣਾ ਚਾਹਾਂਗਾ ਜਿਹੜੀ ਨਾਇਲਨ ਦੀ ਰੱਸੀ ਇਹਨਾਂ ਨੇ ਹੱਥ ਵਿੱਚ ਫੜੀ ਹੋਈ ਹੈ ਬਹੁਤ ਹੀ ਸਖਤ ਹੁੰਦੀ ਹੈ ਔਰ ਮਜ਼ਬੂਤ ਰੱਸੀ ਹੁੰਦੀ ਹੈ। ਜਿਸ ਵਕਤ ਉਸ ਨੂੰ ਪ੍ਰੈਸ਼ਰ ਦੇ ਨਾਲ ਖਿੱਚਿਆ ਜਾਂਦਾ ਤਾਂ ਹੱਥਾਂ ਦੇ ਵਿੱਚ ਕਈ ਦਫਾ ਛਾਲੇ ਪੈ ਜਾਂਦੇ ਆ, ਕਈ ਦਫਾ ਜਿਹੜੀ ਸਕਿਨ ਛਿੱਲੀ ਜਾਂਦੀ ਹੈ ਪਰ ਇਹਨਾਂ ਨੂੰ ਇਸ ਚੀਜ਼ ਦੀ ਬਿਲਕੁਲ ਪਰਵਾਹ ਨਹੀਂ ਹੈ ਕਿਉਂਕਿ ਇਹਨਾਂ ਦਾ ਧਿਆਨ ਸਿਰਫ ਫਤਿਹਵੀਰ ਨੂੰ ਬਚਾਉਣ ਦੇ ਵਿੱਚ ਹੈ। ਉਹ ਮਾਸੂਮ ਬੱਚਾ ਜੋ ਕਿ ਪਿਛਲੇ 5 ਦਿਨਾਂ ਤੋਂ ਸੰਘਰਸ਼ ਕਰ ਰਿਹਾ ਹੈ, ਲਗਾਤਾਰ ਆਪਣੀ ਮੌਤ ਅਤੇ ਜ਼ਿੰਦਗੀ ਦੇ ਵਿੱਚ ਜੰਗ ਕਰ ਰਿਹਾ ਕਿ ਉਹ ਆਪਣੀ ਇਸ ਜ਼ਿੰਦਗੀ ਨੂੰ ਦੁਬਾਰਾ ਹਾਸਲ ਕਰ ਸਕੇ। ਸੋ ਅੱਜ ਉਮੀਦ ਜਤਾਈ ਜਾ ਰਹੀ ਹੈ ਰੈਸਕਿਊ ਆਪਰੇਸ਼ਨ ਖਤਮ ਹੋ ਜਾਏਗਾ, ਫਤਿਹਵੀਰ ਸਹੀ ਸਲਾਮਤ ਬਾਹਰ ਆ ਜਾਏਗਾ ਤੇ ਇੱਕ ਖੁਸ਼ੀ ਦੀ ਮਾਹੌਲ ਜਿਹੜਾ ਖੁਸ਼ੀ ਦਾ ਮਾਹੌਲ ਹੈ ਉਹ ਦੇਖਣ ਨੂੰ ਮਿਲੇਗਾ। ਜਾਣਕਾਰੀ ਲਈ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਫਤਿਹਵੀਰ ਆਪਣੇ ਮਾਤਾ ਪਿਤਾ ਦੀ ਇੱਕ ਇਕਲੌਤੀ ਔਲਾਦ ਹੈ ਤੇ ਆਪਣੇ ਮਾਤਾ ਪਿਤਾ ਦੇ ਜਿਹੜੇ ਵਿਆਹ ਤੋਂ 6 ਸਾਲ ਬਾਅਦ ਫਤਿਹਵੀਰ ਆਪਣੀ ਮਾਤਾ ਦੇ ਕੋਲੋਂ ਉਸਨੇ ਜਨਮ ਲਿਆ ਸੀਗਾ। ਸਭ ਪਰਿਵਾਰ ਦੇ ਵਿੱਚ ਬਹੁਤ ਫਤਿਹਵੀਰ ਧਰਤੀ ਤੇ ਆਇਆ ਸੀਗਾ। ਉਸ ਤੋਂ ਬਾਅਦ ਪਰਿਵਾਰ ਨੂੰ ਸ਼ਾਇਦ ਇਸ ਗੱਲ ਦਾ ਭੋਰਾ ਵੀ ਅੰਦਾਜ਼ਾ ਨਹੀਂ ਸੀਗਾ ਕਿ 2 ਸਾਲ ਬਾਅਦ ਫਤਿਹਵੀਰ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਦੁਖਦਾਈ ਮੋੜ ਆ ਸਕਦਾ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਤਿਹਵੀਰ ਦੇ ਘਰ ਦੇ ਬਾਹਰ ਸੋ ਤੁਹਾਨੂੰ ਇੱਕ ਪਲ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਚੈਨਲ ਦੇ ਥਰੂ। ਫਤਿਹਵੀਰ ਦੀ ਜਾਨ ਇਸ ਵਕਤ ਆ ਗਿਆ ਸਾਹਮਣੇ ਜੰਗ ਲੜ ਰਹੀ ਹੈ ਔਰ ਉਮੀਦ ਹੈ ਕਿ ਫਤਿਹਵੀਰ ਜਲਦ ਹੀ ਬਾਹਰ ਆਵੇਗਾ ਔਰ ਸਾਰਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੋਏਗਾ ਕਿਉਂਕਿ ਹੁਣ ਇੱਥੇ ਕਿਸੇ ਚੀਜ਼ ਦੀ ਸਾਡੇ ਮੁਤਾਬਿਕ ਕਮੀ ਨਹੀਂ ਕਿਉਂਕਿ ਇੱਥੇ ਇੰਡੀਅਨ ਆਰਮੀ ਪਹੁੰਚ ਚੁੱਕੀ ਹੈ, ਸੀਨੀਅਰ ਅਧਿਕਾਰੀ ਮੌਜੂਦ ਹੈ, INDRF ਦੇ ਜਿਹੜੇ ਕਰਮਚਾਰੀ ਹੈ ਉੱਥੇ ਤੈਨਾਤ ਹੈ। ਨਾਲ ਦੀ ਨਾਲ ਉਡਾਨ ਇੱਕ ਸੰਸਥਾ ਜਿਸ ਦੇ ਕੁਝ ਕਰਮਚਾਰੀ ਉਹ ਵੀ ਇੱਥੇ ਆਏ ਹਨ ਆਪਣੇ ਨਾਲ ਰੱਸੀਆਂ ਤੇ ਹੋਰ ਸਾਜ਼ੋ ਸਮਾਨ ਜੋ ਕਿ ਮਦਦ ਕਰੇਗਾ ਮਾਸੂਮ ਫਤਿਹਵੀਰ ਨੂੰ। ਬਾਹਰ ਕੱਢਿਆ ਜਾਵੇ। ਸੋ ਲੰਬੇ ਸਮੇਂ ਦਾ ਇੰਤਜ਼ਾਰ ਆਖਰਕਾਰ ਅੱਜ ਖਤਮ ਹੋ ਸਕਦਾ ਕਿਉਂਕਿ ਇੱਥੇ ਨਾ ਸਿਰਫ INDRF ਬਲਕਿ ਇੰਡੀਅਨ ਆਰਮੀ ਨਾਲ ਦੀ ਨਾਲ ਹੋਰ ਨਿੱਜੀ ਸੰਸਥਾਵਾਂ ਵੀ ਉਹਨਾਂ ਦੇ ਨਾਲ ਸ਼ਾਮਲ ਹੈ ਔਰ ਉਮੀਦ ਜਤਾਈ ਜਾ ਰਹੀ ਹੈ ਕੁਝ ਹੀ ਸਮੇਂ ਦੇ ਬਾਅਦ ਇਹ ਰੈਸਕਿਊ ਆਪਰੇਸ਼ਨ ਖਤਮ ਹੋ ਜਾਵੇਗਾ ਕਿਉਂਕਿ ਪੂਰਾ ਮੈਪ ਤਿਆਰ ਕੀਤਾ ਗਿਆ, ਪੂਰਾ ਨਕਸ਼ਾ ਤਿਆਰ ਕਰ ਲਿਆ ਗਿਆ ਕਿ ਕਿਸ ਤਰ੍ਹਾਂ ਫਤਿਹਵੀਰ ਨੂੰ ਬਾਹਰ ਕੱਢਣਾ ਕਿਉਂਕਿ ਇਸ ਤੋਂ ਪਹਿਲਾਂ 2 ਵਾਰ
NDRF ਦੀ ਟੀਮ ਵੱਲੋਂ ਲਗਾਤਾਰ 2 ਵਾਰ ਗਲਤੀਆਂ ਕੀਤੀਆਂ ਜਾ ਚੁੱਕੀਆਂ, ਸੋ ਉਹ ਗਲਤੀ ਦੁਬਾਰਾ ਨਾ ਦੁਹਰਾਈ ਜਾ ਸਕੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਪੂਰੀ ਪਲੈਨਿੰਗ ਦੇ ਨਾਲ ਹੁਣ ਕੰਮ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਨਵਾਂ ਬੋਰ ਖੋਦਿਆ ਗਿਆ ਸੀ ਉਸ ਤੇ ਸਭ ਤੋਂ ਥੱਲੇ ਲੋਹੇ ਦੀ 36 ਇੰਚ ਪਾਈਪ ਪਾਈ ਗਈ ਸੀ, ਜਿਸ ਦੇ ਰਸਤੇ ਵਿੱਚ ਸਭ ਤੋਂ ਐਂਡ ਤੇ ਜਾ ਕੇ ਪੈਰਲਰ ਬਿਲਕੁਲ ਉਸੇ ਜਿੱਥੇ ਬੱਚਾ ਡਿੱਗਿਆ ਹੋਇਆ ਉਸ ਤੇ ਪੈਰਲਰ ਉਸ ਪਾਈਪ ਨੂੰ ਕੱਟਿਆ ਜਾਣਾ ਸੀਗਾ। ਇੱਕ ਦਰਵਾਜ਼ੇ ਦੇ ਸ਼ੇਪ 'ਚ, ਇੱਕ ਬਾਰੀ ਦੀ ਸ਼ੇਪ 'ਚ ਉਸ ਤੇ ਰਾਹੀਂ ਮਿੱਟੀ ਨੂੰ ਖੋਦ ਕੇ ਬੱਚੇ ਨੂੰ ਬਾਹਰ ਕੱਢ ਲਿਆ ਜਾਣਾ ਸੀਗਾ, ਪਰ ਅਲਾਈਨਮੈਂਟ ਸੈੱਟ ਨਹੀਂ ਹੋ ਸਕੀ ਤੇ ਦਰਵਾਜ਼ਾ ਬਿਲਕੁਲ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਚਲਾ ਗਿਆ। ਸੋ ਉਸ ਹਾਲਾਤਾਂ ਦੇ ਵਿੱਚ ਜਿਹੜਾ ਫਤਿਹ ਵੀਰ ਉਹ ਬਾਹਰ ਨਹੀਂ ਆ ਸਕਿਆ। तमाम ਜਾਣਕਾਰੀ ਸਾਡੇ ਚੈਨਲ ਦੇ ਰਾਹੀਂ ਤੁਸੀਂ ਪਲ ਪਲ ਦੀ ਅਪਡੇਟ ਸਾਡੇ ਤੋਂ ਲੈ ਰਹੇ ਹੋ। ਤੁਹਾਨੂੰ ਤਾਜ਼ਾ ਤਸਵੀਰਾਂ ਦਿਖਾਈਆਂ ਜਾ ਰਹੀਆਂ ਕੀ ਹਾਲਾਤ ਨੇ। ਮੀਟਿੰਗ ਕੀਤੀ ਗਈ, ਹੁਣ ਤੁਸੀਂ ਦੇਖ ਸਕਦੇ ਹੋ ਕੁਝ ਇਕਵਿਪਮੈਂਟਸ ਜੋ ਮੇਅਰਮੈਂਟ ਦੇ ਲਈ ਯੂਜ਼ ਕੀਤੇ ਜਾਂਦੇ। ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਰਾਜ ਮਿਸਤਰੀ ਜਦ ਘਰਾਂ ਦੇ ਵਿੱਚ ਕੰਸਟਰਕਸ਼ਨ ਕਰਦਾ ਤਾਂ ਉਸ ਦੌਰਾਨ ਜਿਹੜੀ ਉਹ ਮੇਅਰਮੈਂਟ ਕੀਤੀ ਜਾਂਦੀ ਹੈ। ਸੋ ਅਜਿਹਾ ਇੱਕ ਔਜ਼ਾਰ ਇੱਥੇ ਲੈ ਕੇ ਮੇਅਰਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮੁੜ ਤੋਂ ਟੀਮ ਉੱਥੇ ਜਾ ਰਹੀ ਹੈ। ਜਿਸ ਥਾਂ ਦੇ ਉੱਤੇ ਨਵਾਂ ਬੋਰ ਕੀਤਾ ਗਿਆ ਸੀ ਉਸ ਦੇ ਵਿੱਚ ਇੱਕ ਫੀਤੇ ਦੇ ਜ਼ਰੀਏ ਮੇਅਰਮੈਂਟ ਦੇ ਜ਼ਰੀਏ ਉੱਥੇ ਨਾਪਿਆ ਜਾਵੇਗਾ ਕਿੰਨੀ ਡੂੰਘਾਈ ਹੈ ਤੇ ਫਿਰ ਉਸ ਦੇ ਉੱਤੇ ਕੀ ਨਵਾਂ ਇਕਵਿਪਮੈਂਟ ਯੂਜ਼ ਕਰਨਾ। ਸੋ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਹਾਲ ਹੀ ਦੇ ਵਿੱਚ ਨਵੇਂ ਇਕਵਿਪਮੈਂਟਸ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਆ। ਸੋ ਤਾਜ਼ਾ ਤਸਵੀਰਾਂ ਤੁਹਾਡੇ ਸਾਹਮਣੇ ਨੇ ਜਿਸ ਦੇ ਵਿੱਚ ਸੈਨਾ, ਇੰਡੀਅਨ ਆਰਮੀ ਜਿਸ ਨੂੰ ਕਿਹਾ ਜਾਂਦਾ, ਨਾਲ ਦੀ ਨਾਲ INDRF ਤੇ ਨਾਲ तमाम ਉਹ ਵੋਲੰਟੀਅਰਸ ਮੌਜੂਦ ਹੈ ਜਿਹੜੇ ਲਗਾਤਾਰ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਫਤਿਹ ਵੀਰ ਨੂੰ ਬਾਹਰ ਕੱਢਣ ਦੀ ਜਦੋਜਹਿਦ ਕਰ ਰਹੇ ਨੇ। ਸੋ ਲਾਈਵ ਤਸਵੀਰਾਂ ਤੁਸੀਂ ਸਾਡੇ ਚੈਨਲ ਦੇ ਰਾਹੀਂ ਦੇਖ ਰਹੇ ਹੋ ਜਿਸ ਦੇ ਵਿੱਚ NDRF, ਇੰਡੀਅਨ ਆਰਮੀ, ਡੇਰਾ ਸੱਚਾ ਸੌਦਾ ਦੇ ਵਲੰਟੀਅਰ, ਪਿੰਡ ਵਾਸੀ ਤੇ तमाम ਉਹ ਲੋਕ ਜਿਹੜੇ ਫਤਿਹ ਵੀਰ ਨੂੰ ਪਿਆਰ ਕਰਦੇ ਜਲਦ ਤੋਂ ਜਲਦ ਬਾਹਰ ਕੱਢਿਆ ਜਾਵੇ। ਸੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਹੀ ਪਲਾਂ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇੱਥੇ ਪਹੁੰਚ ਸਕਦੇ ਹਨ। ਸੋ ਲਾਈਵ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਪਰ ਅਜਿਹਾ ਕਹਿਣਾ ਹਜੇ ਸੰਭਵ ਨਹੀਂ ਹੈ ਕਿਉਂਕਿ ਸੂਤਰਾਂ ਦੀ ਜਾਣਕਾਰੀ ਹੈ, ਪਰ ਖਦਸ਼ਾ ਲਗਾਇਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇੱਥੇ ਆ ਸਕਦੇ ਨੇ। ਕਾਲਾ ਜੀ ਚਾਰਜ ਆ ਗਿਆ ਜੀ ਨੀਚੇ। ਟੀਟੂ ਜੀ ਕਾਲੇ ਨੂੰ ਕਹੋ ਚਾਰਜ ਥੱਲੇ ਆ ਗਿਆ ਜੀ, ਉਹ ਬੈਟਰੀ ਚੱਲ ਉਹ ਬਾਕੀ ਨੇ ਚਾਹੇ ਚਾਰਜ ਲੈ ਜਾਓ ਜੀ। ਇੱਕ ਹੋਰ ਜਿਹੜੀ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਥੇ ਕੁਝ ਹੀ ਦੂਰੀ ਦੇ ਉੱਤੇ ਇੱਕ ਚੌਪਰ ਜਿਹੜਾ ਉਹ ਮੌਜੂਦ ਹੈ ਜਿਹਨੂੰ ਕਿ 에ਅਰ ਐਂਬੂਲੈਂਸ ਕਿਹਾ ਜਾ ਰਿਹਾ, ਜਿਸ ਦੇ ਜ਼ਰੀਏ ਬੱਚਾ ਜਦੋਂ ਵੀ ਨਿਕਲਿਆ ਜਾਏਗਾ ਉਸ ਨੂੰ 에ਅਰ ਐਂਬੂਲੈਂਸ ਦੇ ਰਸਤੇ ਲੁਧਿਆਣਾ ਦੇ DNC ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਵੇਗਾ। ਸੋ ਕੁਝ ਹੀ ਦੂਰੀ ਦੇ ਉੱਤੇ ਚੌਪਰ ਆ ਚੁੱਕਿਆ। ਸੂਤਰਾਂ ਦੇ ਮੁਤਾਬਿਕ ਜਾਣਕਾਰੀ ਮਿਲੀ ਹੈ ਜਿਹੜਾ ਚੌਪਰ ਹੈ ਉਸ ਦੇ ਜ਼ਰੀਏ ਜਦੋਂ ਬੱਚਾ ਬਾਹਰ ਨਿਕਲੇਗਾ ਉਸ ਨੂੰ DMC ਹਸਪੀਟਲ ਲਿਜਾਇਆ ਜਾ ਸਕੇਗਾ। ਸੋ ਵਕਤ ਨੂੰ ਜ਼ਾਇਆ ਨਹੀਂ ਕੀਤਾ ਜਾਏਗਾ। ਤੁਹਾਨੂੰ ਦੱਸਦੇ ਚੱਲੀਏ ਸਵੇਰ ਜਦ ਡਾਕਟਰਾਂ ਦੀ ਟੀਮ ਦੇ ਨਾਲ ਗੱਲਬਾਤ ਕੀਤੀ ਗਈ ਸੀ ਤਾਂ ਸੀਨੀਅਰ ਡਾਕਟਰ ਸੋ ਕਿਤੇ ਨਾ ਕਿਤੇ ਜਿਹੜੇ ਹਾਲਾਤ ਥੋੜੇ ਜਿਹੇ ਨਾਜ਼ੁਕ ਹੈ ਔਰ ਤਾਂ ਕਰਕੇ ਸਰਕਾਰ ਨੇ ਫੈਸਲਾ ਲਿਆ ਕਿ 에ਅਰ ਐਂਬੂਲੈਂਸ ਹੀ ਇੱਕ ਅਜਿਹਾ ਮਾਧਿਅਮ ਹੈ ਜਿਸ ਦੇ ਵਿੱਚ ਸਮਾਂ ਜ਼ਾਇਆ ਨਹੀਂ ਕੀਤਾ ਜਾਏਗਾ, ਸਮਾਂ ਵੇਸਟ ਨਹੀਂ ਹੋਏਗਾ। ਸੋ 에ਅਰ ਦੇ ਰਸਤੇ ਜਾਣੀ ਕਿ 에ਅਰ ਐਂਬੂਲੈਂਸ ਦੇ ਰਸਤੇ ਬੱਚੇ ਨੂੰ ਇੱਥੋਂ ਦੀ ਰੈਸਕਿਊ ਕਰਦੇ ਹੋਏ ਹਸਪਤਾਲ ਲੈ ਜਾਇਆ ਜਾਵੇਗਾ। ਸੋ ਲਗਾਤਾਰ तमाम ਤਸਵੀਰਾਂ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਸਾਡੇ ਚੈਨਲ ਦੇ ਥਰੂ ਤੁਸੀਂ ਇੱਕ ਰੂਮ ਦੇ ਵਿੱਚ ਖੜਿਆ ਜੀ, ਟਾਰਚ ਲਈ ਮੁੰਡਾ ਉਹਨੂੰ ਟਾਰਚ ਲੈ ਕੇ ਨੀਚੇ ਭੇਜ ਦਿਓ। ਪ੍ਰਸ਼ਾਸਨ ਵੱਲੋਂ ਸਰਚ ਲਾਈਟਸ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਇੱਕ ਪਲ ਦੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
आर्मी ने संभाल रही है। फिलहाल कह लीजिए कि जो NGO पिछले 4 दिन ਤੋਂ ਕੰਮ ਚਲਾ ਰਹੀ है अपने कर्मचारी है और NDRF ਜਿਹੜੀ ਹੈ ਉਹ आर्मी ਜਿਹੜੀ है ਉਹ ਪਿਛਲੇ ਪੌਣੇ ਘੰਟੇ ਤੱਕ ਪਹੁੰਚੀ ਹੋਈ ਹੈ। आर्मी ਦੇ ਜਵਾਨ ਜਿਹੜੇ ਨੇ ਅਧਿਕਾਰੀਆਂ ਨਾਲ ਆਪਣੇ ਜਿਹੜਾ ਘਟਨਾਕ੍ਰਮ ਨੂੰ ਸਮਝਣ ਤੋਂ ਬਾਅਦ ਉਸ ਤੋਂ ਬਾਅਦ ਆਰਮੀ ਜਿਹੜੀ ਹੈ ਸਾਈਡ ਦੇ ਵਿੱਚ ਅਵੇਲੇਬਲ ਹੋ ਗਈ ਹੈ। ਆਰਮੀ ਦੇ ਜਵਾਨ ਜਿਹੜੇ ਨੇ ਉਹ ਇਸ ਆਪਰੇਸ਼ਨ ਦੇ ਵਿੱਚ ਜੁਟ ਗਏ ਨੇ ਔਰ ਇਸ ਤੋਂ ਇਲਾਵਾ ਗੱਲ ਕਰੀਏ ਕਿ ਉਮੀਦ ਜਿਹੜੀ ਹੈ ਉਹ ਬੱਚੀ ਹੈ ਕਿਉਂਕਿ ਹੁਣ ਤੱਕ ਜਿਹੜਾ
ਬਾਅਦ ਜਿਹੜਾ ਹੈਗਾ ਸਟੇਟਸ ਹੈਗਾ ਉਹਨਾਂ ਨੂੰ ਹੈਂਡਓਵਰ ਕਰਨਾ ਪਏਗਾ। ਆਰਮੀ ਨੂੰ ਜਗ੍ਹਾ ਖਾਲੀ ਕਰਨੀ ਹੈ, ਨਹੀਂ ਹੋਣਾ ਕੰਮ ਨਹੀਂ ਹੋਣਾ, ਉਹ ਦੁਬਾਰਾ ਜਗ੍ਹਾ ਪੁੱਟੇਗੀ। ਜਿਵੇਂ ਕਿ ਗੱਲ ਕੀਤੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਭਗਵਾਨਪੁਰਾ ਪਿੰਡ ਦੇ ਵਿੱਚ ਜਿੱਥੇ ਕਿ ਫਤਿਹਪੁਰ ਜ਼ਿਲ੍ਹੇ ਤੱਕ ਬੋਰਵੈਲ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਗਿਆ ਜਾਂਦਾ। ਸਿਆਸੀ ਲੀਡਰ ਇੱਥੇ ਰੁਕ ਕਰ ਰਹੇ ਨੇ। ਹੁਣ ਤੇ ਗੱਲ ਦੀ ਰਕਸ਼ਾ ਕਰਦੇ ਨੇ ਕਿ ਜਾਣਾ ਸੀ ਲੱਖਾਂ ਦੀ ਅਲੱਗ ਸਟ੍ਰੈਟਜੀ ਹੈ, ਉਹਨਾਂ ਨੂੰ ਜ਼ਰੂਰਤ ਨਹੀਂ ਕਿਸੇ ਦੀ ਨਾਲ ਮਿਲਾਉਣ ਦੀ। ਅਗਰ ਉਹ ਚਾਹ ਤਾਂ ਖੁਦ ਹੀ ਇਸ ਭਗਵਾਨਪੁਰਾ ਦੇ ਵਿੱਚ ਪਹੁੰਚ ਚੁੱਕੇ ਨੇ। ਨਾਲ ਦੀ ਨਾਲ ਉਹ ਲੋਕ ਪਰਿਵਾਰ ਦੇ ਨਾਲ ਕਹਿਣਾ ਸੀਗਾ ਕਿ ਸ਼ੇਖੀ ਉਹਨਾਂ ਵੱਲੋਂ ਜਸਟ ਬਾਅਦ ਉਹਨਾਂ ਨੂੰ ਬੁਲਾਇਆ ਗਿਆ। ਅਗਰ ਕਿਤੇ ਪਹਿਲੇ ਉਹਨਾਂ ਨੂੰ ਇਹ ਸਿਸਟਮ ਸਾਰਾ ਦੱਸਿਆ ਹੁੰਦਾ, ਉਹ ਪਹਿਲੇ ਪਹੁੰਚੇ ਹੁੰਦੇ ਤਾਂ ਅੱਜ ਸਾਰਾ ਹੁੰਦਾ। ਪਰਿਵਾਰ ਦੇ ਨਾਲ ਸਾਂਝਾ ਕਰਨ ਭਗਵਾਨਪੁਰਾ ਪਿੰਡ ਦੇ ਵਿੱਚ ਪਹੁੰਚੇ ਨੇ, ਜਿਸ ਦੇ ਵਿੱਚ ਉਹ ਜਾਇਜ਼ਾ ਲੈਣ ਦੇ ਜਿੱਥੇ ਜਵਾਨ ਕਮੀ ਹੈ ਜਿਸ ਕਰਕੇ ਉਹਨਾਂ ਨੂੰ ਆਪਣੇ ਤੁਸੀਂ ਦੇਖ ਰਹੇ ਹੋ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਇੰਡੋਜ਼ ਟੀਵੀ ਤੇ ਲਾਈਵ ਦੇਖ ਰਹੇ ਹੋ। ਬਜ਼ੁਰਗ ਜਿਸ ਤਰ੍ਹਾਂ ਸਿਆਸੀ ਅਲੱਗ ਕਾਲਾ ਹਰੀਪੁਰ ਵਾਲਾ ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਜੰਗੀ ਪੱਧਰ ਤੇ ਜਾਰੀ ਹੈ। ਨੀਚੇ ਆਕਸੀਜਨ ਦੀ ਜਿਹੜੀ ਪਾਈਪ ਹੈ ਉਹ ਪਾਈ ਗਈ ਹੈ। ਨਾਲ ਦੀ ਨਾਲ ਬਹੁਤ ਹੀ ਤਜਰਬੇਕਾਰ ਐਕਸਪੀਰੀਅੰਸਡ NDRF ਦੇ ਮੁਲਾਜ਼ਮ ਨਾਲ ਦੇ ਨਾਲ ਇੰਡੀਅਨ ਆਰਮੀ ਇੱਥੇ ਦਿਸ਼ਾ ਨਿਰਦੇਸ਼ ਦੇਣ ਨੂੰ ਬੁਲਾਈ ਗਈ ਹੈ। ਡਾਇਰੈਕਸ਼ਨਸ ਦਿੱਤੀਆਂ ਜਾ ਰਹੀਆਂ ਕਿਸ ਤਰ੍ਹਾਂ ਜਿਹੜਾ ਕੰਮ ਕਰਨਾ ਤਾਂ ਜੋ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ, ਵਕਤ ਜਿਹੜਾ ਬਰਬਾਦ ਹੋ ਨਾ ਹੋ ਸਕੇ, ਕਿਉਂਕਿ ਆਲਰੇਡੀ ਪੰਜਵੇਂ ਦਿਨ ਦੇ ਵਿੱਚ ਲਗਾਤਾਰ ਰੈਸਕਿਊ ਆਪਰੇਸ਼ਨ ਪਹੁੰਚ ਚੁੱਕਿਆ। ਸੋ ਐਂਬੂਲੈਂਸ ਇੱਥੇ ਆਲਰੇਡੀ 3 ਤੋਂ 4 ਮੌਜੂਦ ਹੈ। ਇੱਕ ਹੋਰ ਐਂਬੂਲੈਂਸ ਇੱਥੇ ਆ ਚੁੱਕੀ ਹੈ। ਕੁਝ ਹੀ ਦੂਰੀ ਦੇ ਉੱਤੇ 에ਅਰ ਐਂਬੂਲੈਂਸ ਦਿੱਤੀ ਗਈ ਹੈ, ਕਿਉਂਕਿ ਜਿਸ ਦੇ ਜ਼ਰੀਏ 에ਅਰ ਐਂਬੂਲੈਂਸ ਦੇ ਰਸਤੇ ਬੱਚੇ ਨੂੰ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਲਿਜਾਇਆ ਜਾਵੇਗਾ। ਤੁਹਾਨੂੰ ਦੱਸਦੇ ਚੱਲੀਏ 에ਅਰ ਐਂਬੂਲੈਂਸ ਜਿਹੜੀ ਹੈ ਠੀਕ ਹੈ ਇਸ ਜਗ੍ਹਾ ਤੋਂ ਜਾਣੀ ਕਿ ਫਤਿਹਵੀਰ ਦੇ ਘਰ ਤੋਂ, ਜਿੱਥੇ ਫਤਿਹਵੀਰ ਬੋਰਵੈਲ ਦੇ ਵਿੱਚ ਫਸਿਆ ਹੋਇਆ ਹੈ, ਉਸ ਕੁਝ ਹੀ ਦੂਰੀ ਦੇ ਉੱਤੇ 에ਅਰ ਐਂਬੂਲੈਂਸ ਵੀ ਜਿਹੜੀ ਲੈਂਡ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਵੱਲੋਂ ਆਪਣੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਨੇ। ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਨੇ ਸਵੇਰੇ ਜਾਣਕਾਰੀ ਦਿੱਤੀ ਸੀ ਕਿ ਜਿੰਨਾ ਵੀ ਖਰਚਾ ਹੈ 에ਅਰ ਐਂਬੂਲੈਂਸ ਦੇ ਰਸਤੇ ਸਾਰੀ ਡਾਕਟਰਾਂ ਦੀ ਟੀਮ ਉਸ ਨੂੰ ਲੈ ਕੇ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਪਹੁੰਚ ਜਾਏਗੀ। ਸੋ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਇੱਕ ਪਲ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਕੜਾ ਸਿਆਸੀ ਲੀਡਰ, ਕੜਾ ਧਾਰਮਿਕ ਆਗੂ ਇੱਥੇ ਪਹੁੰਚ ਕੇ ਇਸ ਘਟਨਾ ਸਥਲ ਦੀ ਜਿਹੜਾ ਜਾਇਜ਼ਾ ਲੈ ਰਿਹਾ ਔਰ ਦੁੱਖ ਸਾਂਝਾ ਕਰ ਰਿਹਾ ਫਤਿਹਵੀਰ ਦੇ ਪਰਿਵਾਰ ਦੇ ਨਾਲ। ਸੋ ਮੀਡੀਆ ਨੂੰ ਦੂਰ ਰੱਖਿਆ ਗਿਆ ਫਤਿਹਵੀਰ ਦੇ ਪਰਿਵਾਰ ਤੋਂ, ਔਰ ਨਾ ਹੀ ਫਤਿਹਵੀਰ ਦਾ ਪਰਿਵਾਰ ਸਾਹਮਣੇ ਆ ਰਿਹਾ, ਸਿਵਾਏ ਉਹਨਾਂ ਦੇ ਦਾਤਾ ਜੀ ਤੋਂ, ਜਾਣੀ ਕਿ ਗ੍ਰੈਂਡਫਾਦਰ ਲਗਾਤਾਰ ਉਹਨਾਂ ਦੇ ਸਵੇਰ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਹੱਥ ਜੋੜ ਕੇ ਅਪੀਲ ਕਰਦੇ ਆਏ ਨੇ ਕਿ ਲੋਕ ਉਹਨਾਂ ਦਾ ਇਸ ਆਪਰੇਸ਼ਨ ਦੇ ਵਿੱਚ ਸਾਥ ਦੇਣ, ਰੈਸਕਿਊ ਆਪਰੇਸ਼ਨ ਜਲਦ ਤੋਂ ਜਲਦ ਜਿਹੜਾ ਖਤਮ ਕੀਤਾ ਜਾ ਸਕੇ। ਔਰ 2-3 ਵਾਰ ਉਹਨਾਂ ਨੇ ਨਮ ਗਲੇ ਦੇ ਨਾਲ ਲੋਕਾਂ ਦੇ ਅੱਗੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਆਪਰੇਸ਼ਨ ਤਾਂ ਹੀ ਖਤਮ ਕੀਤਾ ਜਾ ਸਕਦਾ ਜੇਕਰ ਲੋਕ ਵੀ ਉਹਨਾਂ ਦਾ ਸਾਥ ਦੇਣਗੇ, ਕਿਉਂਕਿ ਕੁਝ ਲੋਕ ਜਿਹੜੇ ਨਾਰਾਜ਼ ਚੱਲਦੇ ਸਨ ਪ੍ਰਸ਼ਾਸਨ ਦੀ ਕਾਰਵਾਈ ਤੇ ਉਹਨਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਚੱਲਦੇ ਬਹੁਤ ਹੀ ਮੁਸ਼ਕਲ ਹੋ ਗਿਆ ਸੀ ਕੁਝ ਵਕਤ ਇੱਕ ਦਿਨ ਦੇ ਵਿੱਚ 2 ਤੋਂ 3 ਵਾਰ ਅਜਿਹਾ ਸਾਹਮਣਾ, ਕਿਉਂਕਿ ਹਾਲਾਤ ਇੱਥੇ ਲੋਕਾਂ ਦੀ ਭੀੜ ਦੇ ਵਿੱਚ ਕਾਬੂ ਪਾਉਣ 'ਚ ਸਫਲ ਹੋਈ ਗਈ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ ਦੀਆਂ, ਜੋ ਕਿ ਭਗਵਾਨਪੁਰਾ ਪਿੰਡ ਦੀਆਂ ਨੇ, ਜਿੱਥੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। ਹੁਣੇ ਲੱਖਾਂ ਸੁਦਾਨਾ ਵਿੱਚ ਪਹੁੰਚ ਚੁੱਕੇ ਹਨ ਔਰ 에ਅਰ ਐਂਬੂਲੈਂਸ ਕੁਝ ਹੀ ਦੂਰੀ ਦੇ ਉੱਤੇ ਲੈਂਡ ਕੀਤੀ ਗਈ ਹੈ। ਜਲਦ ਤੋਂ ਜਲਦ ਇਹ ਬੱਚੇ ਦਾ ਨਿਕਲੇਗਾ ਤੇ ਡਾਕਟਰਾਂ ਦੀ ਟੀਮ 1 ਮਿੰਟ ਵੇਸਟ ਨਾ ਕਰਦੇ ਹੋਏ ਫਟਾਫਟ ਬੱਚੇ ਨੂੰ ਇੱਥੋਂ ਕੱਢ ਕੇ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਲੈ ਜਾਵੇਗੀ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਸਿਚੁਏਸ਼ਨ ਤੁਹਾਨੂੰ ਦਿਖਾਈ ਜਾ ਰਹੀ ਹੈ।
किस हालात में ਕੀ ਕੁਝ ਹੋ ਰਿਹਾ ਹੁਣ ਫਿਲਹਾਲ ਲੱਖਾ ਸਿਧਾਣਾ ਕੋਈ ਵੀ ਆ ਇਸ ਮੌਕੇ ਤੇ ਆਏ ਹੋਏ ਹਨ ਔਰ ਤੁਹਾਡੇ ਸਾਹਮਣੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ इंडियन आर्मी सीनियर अधिकारी तमाम डॉक्टरों की वो टीम मौके पर मौजूद है जिस वक्त बच्चा बाहर आ जाएगा उसे वक्त ही फटाफट बच्चे एयर एंबूलेंस के रस्ते लुधियाना के DMC हस्पताल के लिया जाया जाएगा। तुसी वेख सकते हो थले डॉक्टरों की टीम लगातार जायजा ले रही है हालातों का और सुबह भाई अरे ना लड़का आ रहा है इसको फ्रेम में ले लेना मेरे साथ भाई ना पता ਸਾਰੇ ਦੇਖ ਰਹੇ ਨੇ ਕਿ 4 ਦਿਨ ਦਾ ਪੂਰੇ ਹੋ ਚੁੱਕੇ ਨੇ ਤੇ 5ਵਾਂ ਦਿਨ ਵੀ ਬੀਤਣ ਤੇ ਆ ਗਿਆ ਹੈ ਪਰ ਅਜੇ ਤੱਕ ਮਿਸ਼ਨ ਫਤਿਹ ਬਾਰੇ ਕੁਝ ਨਹੀਂ ਕਿਹਾ ਜਾ ਰਿਹਾ। इधरों आ जाओ इधर नींबू पानी की करते की अपने इलाके में ये सुरक्षा के बंदोबस्त लोगों के लिए चाहिए वो फायदे हैं देखिए वो फायदे कहाँ खुद चीफ मिनिस्टर ऑफ पंजाब का क्यों कह रहा है कि वो उनके टच में बने हुए हैं। ये है टच, आप देख लीजिए। तो पॉलिटिशियंस को यही लोग इसलिए नहीं चुनते हैं कि आप सिर्फ ट्वीट करके अपना गुजारा कर लीजिए। भाई साहब जिम्मेवारी आपकी भी बनती है और इस चीज़ का तमाशा दूसरे के सिर पर नहीं डाला जा सकता कि ये SDM की ड्यूटी है, ये पटवारी की ड्यूटी है, ये SSP की ड्यूटी है। तो चीफ मिनिस्टर की क्या ड्यूटी है, कैबिनेट मंत्री की क्या ड्यूटी है? फिर काहे को आपने पोर्टफोलियो बनाए हैं? क्यों उनको पोर्टफोलियो देते हैं? क्यों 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 लोगों के पैसे पे डिजास्टर मैनेजमेंट वाला कैबिनेट मंत्री सिरसा साहब आप ये बताइए कि डिजास्टर मैनेजमेंट का मंत्री क्यों लगाया जाता है? क्यों डिजास्टर मैनेजमेंट पे आप मंत्री को लगाते हैं? अगर उसने कुछ करना ही नहीं तो पटवारी को क्यों नहीं? एक मासूम बच्चे के नाले गल होंदी और 6वीं कैमरा सारा पट नहीं
ਸਾਹਸੀ ਗਰੁੱਪ ਹੈ ਇਹ ਪਹੁੰਚਿਆ ਹਿਮਾਲਿਆ ਦੇ ਵਿੱਚ ਰੈਸਕਿਊ ਕਰਦਾ ਹੈ ਪੂਰੀ ਟੀਮ ਇਹਨਾਂ ਦੀ ਪਹੁੰਚੀ ਅਸੀਂ ਵੇਖਿਆ ਕਾਫੀ ਸਮਾਨ ਲੈ ਕੇ ਆਏ ਨੇ ਆਪਣੇ ਨਾਲ ਇਹ ਰੈਸਕਿਊ ਕਰਨ ਲਈ ਬੱਚੇ ਨੂੰ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਣੀ ਸਟ੍ਰੈਟੇਜੀ ਦੱਸੀ ਹੈ ਕਿ ਕੱਲ ਕੀ ਸਟ੍ਰੈਟੇਜੀ ਇਹ ਲੈ ਕੇ ਆਏ ਸੀ ਲੇਕਿਨ ਪੂਰੀ ਨਾ ਕਰਤੀ ਗਈ ਸੀ ਲੇਕਿਨ ਆਰਮੀ ਨੂੰ ਸ਼ਾਇਦ ਟੇਕ ਓਵਰ ਕਰਨ ਤੋਂ ਪਹਿਲਾਂ ਐਨਡੀਆਰਐਫ ਚਾਹੁੰਦੀ ਹੈ ਕਿ ਸ਼ਾਇਦ ਉਹ ਬੱਚੇ ਨੂੰ ਰੈਸਕਿਊ ਕਰ ਲੈਣ ਕਿਤੇ ਨਾ ਕਿਤੇ ਉਹਨਾਂ ਦਾ ਮਨੋਬਲ ਆਪ ਦਾ ਉੱਚਾ ਹੋ ਜਾਏਗਾ ਅਗਰ ਆਰਮੀ ਇਸ ਨੂੰ ਟੇਕ ਓਵਰ ਕਰਦੀ ਹੈ ਤੇ ਆਰਮੀ ਫਿਰ ਪੂਰਾ ਜਗ੍ਹਾ ਖਾਲੀ ਕਰਵਾਉਂਦੀ ਹੈ ਤੇ ਉਹ ਇਸ ਨੂੰ ਪੂਰਾ ਸੀਲ ਕਰਦੀ ਹੈ ਉਹਦੀ ਆਪਣੀ ਇੱਕ ਸਟ੍ਰੈਟੇਜੀ ਹੈ ਕਿਸ ਤਰ੍ਹਾਂ ਕੰਮ ਕਰਨਾ ਹੈ ਤੇ ਉਹ ਫਿਰ ਕਿਸੇ ਦੀ ਇੰਟਰਫੇਰੈਂਸ ਬਿਲਕੁਲ ਨਹੀਂ ਲੈਂਦੀ ਜਿਸ ਕਰਕੇ ਸੈਨਾ ਦਾ ਕਹਿਣਾ ਕਿ ਸਾਨੂੰ ਪ੍ਰਸ਼ਾਸਨ ਇੱਕ ਵਾਰ ਹੈਂਡ ਓਵਰ ਕਰਦੇ ਅਸੀਂ ਆਪਣੇ ਆਪ ਇਹਨੂੰ ਪੂਰਾ ਰੈਸਕਿਊ ਆਪਰੇਸ਼ਨ ਨੂੰ ਪੂਰਾ ਇਹਨੂੰ ਨਜਿੱਠਣ ਲਈ ਤਿਆਰ ਆ ਹੁਣ ਵੇਖਣ ਵਾਲੀ ਗੱਲ ਹੈ ਫਿਰ ਇੱਕ ਵਾਰ ਕਵਾਂਗੇ ਇੰਤਜ਼ਾਰ ਕਿ ਇੰਤਜ਼ਾਰ ਹੋਊਗਾ ਕਿ ਹੁਣ ਇਹ ਟੀਮ ਚੱਲੀ ਹੈ ਨੀਚੇ ਜਿਵੇਂ ਕਿ ਇਹਨਾਂ ਨੂੰ ਇਜਾਜ਼ਤ ਮਿਲ ਚੁੱਕੀ ਹੈ ਉਹਨੇ ਨੀਚੇ ਜਾਣਗੇ ਤੇ ਦੇਖਣਗੇ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਬੱਚੇ ਨੂੰ ਜਿਵੇਂ ਕਿ ਸਟ੍ਰੈਟੇਜੀ ਦੱਸੀ ਹੈ ਕਿ 4 ਫੁੱਟ ਨੀਚੇ ਜਾ ਕੇ ਇਹ ਬੱਚੇ ਨੂੰ ਰੈਸਕਿਊ ਕਰਨਗੇ
ਆਰਮੀ ਦੇ ਪਹੁੰਚਣ ਤੋਂ ਬਾਅਦ ਵੀ ਇਸ ਰੈਸਕਿਊ ਆਪਰੇਸ਼ਨ ਨੂੰ NDRF ਦੀ ਟੀਮ ਆਰਮੀ ਨੂੰ ਸਬਮਿਟ ਨਹੀਂ ਕਰ ਰਹੀ। ਕਿਤੇ ਨਾ ਕਿਤੇ ਟਰਾਈ ਕਰ ਰਹੀ ਹੈ ਕਿ ਸ਼ਾਇਦ ਸਾਡੀ ਜਿਹੜੀ ਸਾਖ ਬਚ ਜਾਵੇ, ਜੋ ਸਾਡਾ ਮਨੋਬਲ ਇੰਨਾ ਡਾਊਨ ਨਾ ਜਾਵੇ। ਕਿਤੇ ਨਾ ਕਿਤੇ ਟਰਾਈ ਕਰ ਰਹੀ ਹੈ, ਪਰ ਇਹ ਡਿਲੇ ज़्यादा ठीक नहीं। आर्मी चाहती है कि सानू पहला टेक ओवर करन, उस तो बाद अपना एक प्लान करिए, प्लान करके इस चीज़ नू जगह खाली करवा के असी अपना पूरे का पूरा जिहड़ा वर्क है अपने अंडर प्रोसैस लईए। तो उस तो बाद आर्मी दी टीम किसी भी तरह का इंटरफेयर किसी का बर्दाश्त नहीं करेगी। वो अपने लैवल के नाल अपने हिसाब के नाल इस रैसक्यू ऑपरेशन नू कामयाब करेगी। तो उस तो पहला NDRF की टीम हले ट्राई कर रही है कि शायद इस रैसक्यू ऑपरेशन की कोई कड़ी उन्होंने हथ लगे, कोई ब्रेक थ्रू उन्होंने मिले। पर इस तरह इंतज़ार कराना भी किते ना किते ठीक नहीं, क्योंकि समा भी बीतता जा रहा और जो दिन का समा है वो भी ढलता जा रहा। ਰੈਸਕਿਊ ਆਪਰੇਸ਼ਨ ਦੇ ਜ਼ਰੀਏ ਨਿਕਾਲ ਲਏ ਜਾਂਦੇ ਨੇ, ਕੱਢ ਲਏ ਜਾਂਦੇ ਨੇ ਤੇ ਉਹਨਾਂ ਨੂੰ 에ਅਰ ਐਂਬੂਲੈਂਸ ਦੇ ਜ਼ਰੀਏ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਏਗਾ। 에ਅਰ ਐਂਬੂਲੈਂਸ ਦੀ ਟੀਮ ਇੱਥੇ ਪਹੁੰਚ ਚੁੱਕੀ ਹੈ। 에ਅਰ ਐਂਬੂਲੈਂਸ ਦੀ ਟੀਮ ਹਾਜ਼ਰ, ਆਰਮੀ ਹਾਜ਼ਰ, ਪਰ NDRF ਦੀ ਟੀਮ ਹਜੇ ਤੱਕ हैंड ओवर नहीं कर रही। ये सारे का सारा प्रोसैस आर्मी फिलहाल वेट कर रही है, जो किते ना किते ठीक नहीं, इन्ना डिले ठीक नहीं, क्योंकि दिन भी ढलता जा रहा और शाम के वेले अगर आर्मी नूं असीं दिन्ने हो तो किते ना किते उस दिन का जिहड़ा जो दिन दे विच वर्क हुंदा है ਉਹਦਾ ਬੈਨੀਫਿਟ ਉਹਨਾਂ ਨੂੰ ਮਿਲਣਾ ਚਾਹੀਦਾ, ਪਰ ਉਹ ਕਿਤੇ ਨਾ ਕਿਤੇ ਫਿਰ ਉਹਨਾਂ ਲਈ ਪ੍ਰੋਬਲਮ ਵੀ ਕ੍ਰੀਏਟ ਕਰੇਗਾ ਜਾਂ ਸਮਾਂ ਵੱਧ ਲੱਗੇਗਾ। ਤੇ ਫਿਲਹਾਲ ਆਰਮੀ ਦੇ ਆਫੀਸਰਸ, ਆਰਮੀ ਦੇ ਜਵਾਨ ਵੇਟ ਕਰ ਰਹੇ ਨੇ ਕਿ ਕਦੋਂ ਟੇਕ ਓਵਰ ਕੀਤਾ ਜਾਂਦਾ ਉਹਨਾਂ ਨੂੰ ਇਹ ਰੈਸਕਿਊ ਆਪਰੇਸ਼ਨ। ਤੁਸੀਂ ਦੇਖ ਰਹੇ ਹੋ ਓਪਨ ਪੰਜਾਬੀ ਚੈਨਲ, ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ। इस मौके पर लखा सिधाना पहुँचे ने। लखा सिधाना ने रोस जताया कि प्रशासन ने बहुत डिले किया, बहुत देरी की इस तरह के डिसीजन लैन।
ਲੱਖੇ ਭਾਜੀ ਇੱਥੇ ਆਣਾ ਗੱਬੇ 'ਚ ਆ ਜਾਓ ਇੱਥੇ ਇੱਕ ਵਾਰੀ ਕਰ ਲਓ ਫਿਰ ਬਾਅਦ ਉਧਰ ਜਾਣਾ ਪੈਣਾ ਕਿਉਂਕਿ ਉਧਰ ਤੂੰ ਇੱਧਰ ਆ ਯਾਰ ਤੂੰ ਉਧਰ ਭਾਜੀ ਕੋਲ ਚਲੇ ਜਾ ਭਾਜੀ ਕੋਲ ਚਲਾ ਜਾ ਲੱਕੀ ਜੀ ਲੱਖਾ ਸੁਦਾਨਾ ਜੀ ਅੱਜ ਰੈਸਕਿਊ ਆਪਰੇਸ਼ਨ ਦਾ 5ਵਾਂ ਦਿਨ ਹੈ ਲਗਾਤਾਰ ਪ੍ਰਸ਼ਾਸਨ ਕਿਤੇ ਨਾ ਕਿਤੇ ਅਸਫਲ ਰਿਹਾ ਕੀ ਕਹਿਣਾ ਚਾਹੋਗੇ ਇੰਨਾ ਲੰਬਾ ਸਮਾਂ ਲੱਗ ਰਿਹਾ ਨਹੀਂ ਕਿਤੇ ਨਾ ਕਿਤੇ ਸਫਲ ਨਹੀਂ ਪੂਰਾ ਹੀ ਸਫਲ ਹੈ ਪੂਰਾ ਹੀ ਫੇਲ ਹੈ ਪੂਰੀ ਮੈਂ ਕਹਿੰਦਾ ਬੇਸ਼ਰਮੀ ਢੀਠਤਾਈ ਜਿਹੜੀ ਅਪਣਾਈ ਹੋਈ ਹੈ ਐਦੂ ਘਟੀਆ ਰੋਲ ਨਹੀਂ ਨਿਭਾ ਸਕਦਾ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਅੱਜ 6ਵੇਂ ਦਿਨ ਜਾ ਕੇ ਪੰਜਾਬ ਦਾ ਮੁੱਖ ਮੰਤਰੀ ਇੱਕ ਟਵੀਟ ਕਰੇ ਯਾਰ ਉਹ ਵੀ ਇਕੱਲਾ ਟਵੀਟ 6ਵੇਂ ਦਿਨ ਉਹ ਵੀ ਉਦੋਂ ਜਦੋਂ ਪੂਰੇ ਪੰਜਾਬ 'ਚ ਅੱਗ ਮੱਚ ਗਈ ਹਾਹਾਕਾਰ ਮੱਚ ਗਈ ਮੀਡੀਆ ਲਗਾਤਾਰ ਕਵਰੇਜ ਕਰ ਰਿਹਾ ਹੈ ਲਗਾਤਾਰ ਲੋਕਾਂ ਦੇ ਵਿੱਚ ਲੋਕਾਂ ਦਾ ਧਿਆਨ ਪੂਰੇ ਪੰਜਾਬ ਦਾ ਧਿਆਨ ਨਹੀਂ ਪੂਰੇ ਪੰਜਾਬੀਆਂ ਦਾ ਧਿਆਨ ਜਿੱਥੇ ਵੀ ਬੈਠੇ ਨੇ ਤਾਂ ਉਹ ਇਸ ਪਿੰਡ ਦੇ ਵਿੱਚ ਇਸ ਬੋਰ ਤੇ ਇਸ ਬੱਚੇ ਦੀ ਜ਼ਿੰਦਗੀ ਦੇ ਉੱਤੇ ਲੱਗਿਆ ਹੋਇਆ ਦੁਆਵਾਂ ਕਰ ਰਹੇ ਨੇ ਲੋਕ ਕਿ ਬੱਚਾ ਸਹੀ ਸਲਾਮਤ ਜਿਉਂਦਾ ਨਿਕਲਿਆ ਵੇ ਮੁੱਖ ਮੰਤਰੀ ਦਾ ਫਰਜ਼ ਨਹੀਂ ਸੀ ਬਣਦਾ ਇਸ ਘਟਨਾ ਦੇ ਵਿੱਚ ਆ ਕੇ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਐਦੂ ਘਟੀਆ ਮੁੱਖ ਮੰਤਰੀ ਨਹੀਂ ਹੋ ਸਕਦਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨੂੰ ਕਿੰਨਾ ਲਫ਼ਜ਼ਾਂ ਦੇ ਵਿੱਚ ਨਿੰਦਿਆ ਕਰਾਂ ਉਸ ਬੰਦੇ ਦੀ ਯਾਰ ਕਿ ਹਰਿਆਣੇ ਦੇ ਵਿੱਚ ਆਪਾਂ ਦੇਖਿਆ ਕਿ 8-10 ਸਾਲ ਪਹਿਲਾਂ ਇੱਕ ਪ੍ਰਿੰਸ ਨਾਂ ਦਾ ਬੱਚਾ ਡਿੱਗਦਾ ਹੈ ਤਾਂ ਨਾਲ ਦੀ ਨਾਲ ਉੱਥੋਂ ਦਾ ਮੁੱਖ ਮੰਤਰੀ ਆਰਮੀ ਨੂੰ ਬੁਲਾ ਕੇ ਕਾਰਵਾਈ ਸ਼ੁਰੂ ਕਰਦਾ ਕੁਝ ਘੰਟਿਆਂ ਦੇ ਵਿੱਚ ਉਹਨੂੰ ਜਿਉਂਦਾ ਕੱਢ ਲਿਆ ਜਾਂਦਾ ਅੱਜ 6ਵੇਂ ਦਿਨ ਜਾ ਕੇ ਸਨਾਮ ਜਾਮ ਲੱਗਿਆ ਸਿਰੋਂ ਜਾਮ ਲੱਗਿਆ ਤਾਂ ਜਾ ਕੇ ਹੁਣ ਇਹਨਾਂ ਨੇ ਜਾ ਕੇ ਆਰਮੀ ਬੁਲਾਈ ਹੈ ਤਾਂ ਹਰਕਤ 'ਚ ਆਇਆ ਪਹਿਲੇ 2 ਦਿਨ ਤਾਂ ਇੱਥੇ ਮੈਨੂੰ ਪਤਾ ਲੱਗਿਆ ਕੁਝ ਨੌਜਵਾਨਾਂ ਤੋਂ ਕਿ 2 ਦਿਨ ਤਾਂ ਪਹਿਲੇ ਪ੍ਰਸ਼ਾਸਨ ਨੇ ਕੋਈ ਹਰਕਤ ਹੀ ਨਹੀਂ ਕੀਤੀ ਇੱਕ ਸਰਸਰੀ ਲੈ ਰਹੇ ਆ ਅੱਜ ਹੀ ਮੈਂ ਦੇਖਦਾ ਇੱਥੇ ਵਿਜੇਂਦਰ ਸਿੰਘਲਾ ਵੀ ਬੈਠਾ ਹੈ ਡੀਸੀ ਬੈਠਾ ਹੈ ਐਸਡੀ ਬੈਠਾ ਹੈ ਮੋਬਾਈਲ ਤੇ ਕੋਈ ਗੇਮ ਖੇਡ ਰਿਹਾ ਕੋਈ ਹੱਸੀ ਜਾ ਰਿਹਾ ਉਹ ਦਰਦ ਦਿਲ 'ਚ ਜਾਂ ਉਹ ਚਿਹਰੇ 'ਚ ਦੁੱਖ ਨਹੀਂ ਨਜ਼ਰ ਆਉਂਦਾ ਕਿ ਯਾਰ ਇੱਕ ਬੱਚਾ ਡਿੱਗਿਆ ਹੋਇਆ ਪ੍ਰਧਾਨ ਮੰਤਰੀ ਮੋਦੀ ਲਗਾਤਾਰ ਗੱਲ ਕਰਦੇ ਡਿਜੀਟਲ ਇੰਡੀਆ ਦੇ ਕਿ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਕੋਈ ਨੈਸ਼ਨਲ ਦੇ ਵਿੱਚ ਜਿਹੜੇ ਕੋਈ ਕੈਬਨਿਟ ਮਿਨਿਸਟਰ ਆਂਦਾ ਜਾਂ ਫਿਰ ਆਰਮੀ ਭੇਜੀ ਜਾਂਦੀ ਅੱਜ 5ਵੇਂ ਦਿਨ ਜਾ ਕੇ ਆਰਮੀ ਦੀ ਯਾਦ ਆਈ ਹੈ ਕਿ ਉਹਨਾਂ ਦਾ ਵੀ ਕੋਈ ਫਰਜ਼ ਨਹੀਂ ਸੀ ਕਿਹੜੇ ਡਿਜੀਟਲ ਇੰਡੀਆ ਦੀ ਗੱਲ ਕਰਦੇ ਹੋ ਗੁਜਰਾਤ ਦੇ ਵਿੱਚ 20 ਦਿਨ ਪਹਿਲਾਂ ਅੱਗ ਲਾ ਕੇ 20-22 ਵਿਦਿਆਰਥੀ ਮੱਚ ਕੇ ਮਰ ਜਾਂਦੇ ਨੇ ਸਾਲਾਂ ਮਾਰ ਕੇ ਉੱਤੋਂ ਮਰ ਜਾਂਦੇ ਨੇ 3000 ਕਰੋੜ ਲਾ ਕੇ ਇਹ ਮੂਰਤੀ ਦਾ ਬਣਾ ਸਕਦੇ ਆ ਪਟੇਲ ਦੀ ਪਰ ਇਹਨਾਂ ਕੋਲੇ 250-300 ਫੁੱਟ ਹਲੇ ਲੰਬੀ ਪੌੜੀ ਨਹੀਂ ਬਣਾਈ ਜਾ ਸਕੀ ਇਹਨਾਂ ਕੋਲ ਕੋਈ ਇਹੋ ਜਿਹਾ ਯੰਤਰ ਨਹੀਂ ਬਣਾਇਆ ਜਾ ਸਕਿਆ ਜਿਹਦੇ ਨਾਲ ਕੋਈ ਖੂਹਾਂ 'ਚ ਕੋਈ ਟੋਇਆਂ 'ਚ ਕੋਈ ਬੰਦੇ ਡਿੱਗੇ ਹੁਣ ਉਹਨਾਂ ਨੂੰ ਬਚਾਇਆ ਜਾ ਸਕੇ ਕਿਹੜਾ ਡਿਜੀਟਲ ਇੰਡੀਆ ਡਰਾਮੇ ਨੇ ਜੁਮਲੇਬਾਜ਼ੀਆਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ ਤੁਸੀਂ ਦੇਖਿਆ ਕਿ ਲੱਖਾ ਸਿਧਾਣਾ ਇੱਕ ਸਰ ਜੀ ਕੈਪਟਨ ਅਮਰਿੰਦਰ ਸਿੰਘ ਦਾ 5ਵੇਂ ਦਿਨ ਟਵੀਟ ਆਉਂਦਾ ਹੈ ਤੇ ਉਹ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੇ ਕਿ ਮੈਂ ਤਾਂ ਪਹਿਲੇ ਦਿਨ ਤੋਂ ਇਸ ਰੈਸਕਿਊ ਆਪਰੇਸ਼ਨ ਤੇ ਕਰੋ ਅਸਰੀ ਨਾਲ ਗੱਲ ਕੀਤੀ ਕਹਿੰਦਾ ਡੀਸੀ ਨਾਲ ਗੱਲ ਕਰੋ ਡੀਸੀ ਕਹਿੰਦਾ ਕੋਈ ਗੱਲ ਨਹੀਂ ਕਰਦੇ 2 ਦਿਨ ਦਾ ਪ੍ਰਸ਼ਾਸਨ ਹਰਕਤ 'ਚ ਹੀ ਨਹੀਂ ਆਇਆ 6ਵੇਂ ਦਿਨ ਜਾ ਕੇ ਅੱਜ 6ਵੇਂ ਦਿਨ ਜਾ ਕੇ ਕੋਈ ਟਵੀਟ ਕਰਦਾ ਸਿਰਫ ਟਵੀਟ ਹਾਲਾਂਕਿ ਉਹਦਾ ਫਰਜ਼ ਬਣਦਾ ਸੀ ਕਿ ਪੂਰੇ ਪੰਜਾਬ ਦੇ ਲੋਕ ਇੱਥੇ ਪਹੁੰਚੇ ਹੋਏ ਨੇ ਪੂਰਾ ਪੰਜਾਬ ਦੁਆਵਾਂ ਕਰ ਰਿਹਾ ਅਰਦਾਸਾਂ ਕਰ ਰਿਹਾ ਦੁੱਖ ਮਨਾ ਰਿਹਾ ਪੂਰਾ ਪੰਜਾਬ ਕਿ ਉਹਦਾ ਫਰਜ਼ ਨਹੀਂ ਸੀ ਬਣ ਸਕਦਾ ਕਿ ਇੱਥੇ ਪਹੁੰਚਦਾ ਉਹ ਜਾਂ ਕੋਈ ਕਾਰਵਾਈ ਕਰਦਾ ਅੱਜ ਆਰਮੀ ਕਦੋਂ ਆਈ ਹੈ ਇਹ ਕੈਪਟਨ ਦੇ ਕਹਿਣ ਤੇ ਨਹੀਂ ਆਰਮੀ ਆਈ ਇਹ ਆਰਮੀ ਉਦੋਂ ਜਦੋਂ ਅੱਕੇ ਹੋਏ ਲੋਕ ਪ੍ਰਸ਼ਾਸਨ ਦੇ ਗਲਾਂ ਨੂੰ ਪਏ ਨੇ ਤੇ ਸੜਕਾਂ ਦੇ ਉਤਰੇ ਨੇ ਸੜਕਾਂ ਜਾਮ ਕੀਤੀਆਂ ਨੇ ਇਹ ਸੀ ਲੱਖਾ ਸਿਧਾਣਾ ਜਿਨ੍ਹਾਂ ਨੇ ਇਸ ਵਿਸ਼ੇ ਤੇ ਦੱਸਿਆ ਕਿ ਉਹ ਵੀਰ ਸੈਂਟਰਾਂ ਦੇ ਸੂਬਿਆਂ ਦੇ ਹਜ਼ਾਰਾਂ ਡਿਸਪਿਊਟ ਹੋਣਗੇ ਰਹਿਣਗੇ ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ ਯਾਰ ਇੱਥੇ ਨਹੀਂ ਰਾਜਨੀਤੀਆਂ ਕਰਨੀਆਂ ਚਾਹੀਦੀਆਂ ਠੀਕ ਹੈ ਨਾ 2 ਸਾਲ ਦਾ ਬੱਚਾ ਉਹ ਕਿਹੜੀ ਰਾਜਨੀਤੀ ਦਾ ਹੋ ਸਕਦਾ ਉਹ ਮੋਦੀ ਨਾਲ ਹੋ ਸਕਦਾ ਕਾਂਗਰਸੀ ਹੋ ਸਕਦਾ ਕੌਣ ਆ ਵਿਚਾਰਾ ਉਹ ਇੱਥੇ ਹੀ ਰਾਜਨੀਤੀ ਚਾਹੀਦੀ ਯਾਰ ਇਹੋ ਜਿਹੀਆਂ ਗੱਲਾਂ ਦੇ ਉੱਤੇ ਨਹੀਂ ਸਾਨੂੰ ਸਿਆਸਤਾਂ ਕਰਨੀਆਂ ਚਾਹੀਦੀਆਂ ਅਸੀਂ ਜਿਹੜੀ ਮਰਜ਼ੀ ਪਾਰਟੀ ਦੇ ਆ ਸਭ ਤੋਂ ਪਹਿਲ ਸਾਡੀ ਇਹ ਹੋਣੀ ਚਾਹੀਦੀ ਕਿ ਬੱਚਾ ਸਹੀ ਸਲਾਮਤ ਕਿਵੇਂ ਨਿਕਲ ਸਕਦਾ ਇਸੇ ਲੱਖਾ ਸਿਧਾਣਾ ਜਿਨ੍ਹਾਂ ਨੇ ਇਸ ਪੂਰਾ
ਬਾਬਾ ਜੀ ਕੀ ਹੋ ਗਿਆ? ਹਾਂਜੀ ਹਾਂਜੀ ਆ ਜਾਓ ਜੀ। ਹਾਂਜੀ ਹਾਂਜੀ ਬਾਬਾ ਜੀ ਅੱਗੇ ਆਓ। ਅਸੀਂ ਡੇਰਾ ਬਿਆਸ 20 ਲੱਖ ਦੇ ਇਕੱਠੇ ਜਾਂਦੇ ਬਾਈ। ਅਸੀਂ ਤਾਂ ਭਾਈ ਪੈਂਦੇ ਨੇ ਅਸੀਂ ਕਿਵੇਂ ਧੱਕਾ ਕਰਨਾ? ਕੁਝ ਕਰਦੇ ਨਹੀਂ। ਆਹ ਦੇਖ ਲਓ ਐਸਆਈ ਆ ਭਾਈ ਪੈਂਦਾ। ਆਹ ਦੇਖ ਲਓ ਜੀ ਉਡ ਪੈਂਦਾ ਲੋਕਾਂ ਕਿ ਨਹੀਂ। ਆਹ ਦੇਖ ਲਓ ਭਾਈ ਪੈਂਦਾ। ਪਿਆਰ ਮਾੜਾ ਮੋਟਾ ਪਿਆਰ ਦੇ ਇਹ ਜਗ੍ਹਾ ਪਿਆਰ ਦੀ ਪਿਆਰ ਦੇ ਬੋਲੀ ਦਾ ਸੁਧਾਰੋ ਇਹਨਾਂ ਦੀ। ਆਹ ਦੇਖ ਲਓ ਪਿਆਰ ਦੇ ਬਾਈ। ਦੇਖੋ ਕੀ ਹੈ ਬਾਈ ਪਿਆਰ ਦੇ ਬੋਲੀ ਦਾ ਦਿਖਾ ਲਓ ਇਹਨਾਂ ਦੀ। ਘੱਟੋ ਘੱਟ ਬੋਲੀ ਦਾ ਦੇਖਣ ਵੀ ਕੀ ਹੈ। ਪਿਆਰ ਦੇ ਮਾੜਾ ਮੋਟਾ ਜੇ ਰੱਬ ਨੇ ਤੇਰੇ ਢਿੱਡ 'ਚ ਰੱਖੇਗਾ। ਬੋਲੀ ਦਾ ਅਫਸਰ ਦੀ ਬੋਲੀ ਦੇਖੋ ਵੀ ਕੀ ਹੈ ਬਾਈ। ਬਸ ਭਾਈ ਪੈਂਦਾ ਦੀ ਬੋਲੀ ਦੇਖੋ ਵੀ ਕੀ ਹੈ। ਲੋਕਾਂ ਦੀ ਪਾਵਰ ਕਾਲੀ ਬੋਲੀ ਹੈ। ਨਹੀਂ ਕੋਈ ਗੱਲ ਨਹੀਂ ਇਹਦਾ ਬਸ ਇਹਨੇ ਆਏ ਕਹਤਾ ਵੀ ਇਹਨੂੰ ਖਿੱਚੋ ਨਾ। ਖਿੱਚਦਾ ਸੀ ਹੈ ਜੀ ਇਹਨੂੰ। ਇਹਦਾ ਐਸਐਸਪੀ ਨੂੰ ਚਾਹੀਦਾ ਇਹ ਜੇ ਮੁਲਾਜ਼ਮਾਂ ਨੂੰ ਲਾਉਂਦਾ ਇਹਨਾਂ ਨੂੰ ਕੋਈ ਮਾੜਾ ਮੋਟਾ ਨੂੰ ਕਿਉਂ ਲਾਉਂਦੀ ਆ ਪੂਰੇ? ਤੁਸੀਂ ਵੇਖੋ ਕੋਈ ਮਾਹੌਲ 'ਚ ਖੜੇ ਹੋ। ਕੋਈ ਦੇਖੇ ਕੋਈ ਦੇਖ ਕੇ ਚੱਜ ਦੇ ਬੰਦਿਆਂ ਨੂੰ ਲਾਵੇ। ਮਾਹੌਲ ਕਰਕੇ ਆਹ ਕੋਈ ਮੁਲਾਜ਼ਮ ਨੇ ਲਾਉਣ ਵਾਲੇ ਜਿਹੜੇ ਉੱਥੇ ਲਾਏ ਨੇ। ਕਿ ਸਿਆਪਾ ਬੜਬੜ ਖਾਣ ਆਵਾਂਗੇ। ਇਹ ਮੁਲਾਜ਼ਮ ਨੇ ਲਾਉਣ ਵਾਲੇ ਜਿਹੜੇ ਲਾਏ ਨੇ ਉਰੇ ਪਬਲਿਕ ਨੂੰ ਦਾ ਡੀਲ ਕਰਨ ਘੱਟੋ ਘੱਟ। ਆਹ ਦੇਖ ਲਓ ਕੀ ਇਹਨਾਂ ਦੀ ਬੋਲੀ ਆ। ਕੀ ਇਹ ਲੋਕਾਂ ਨੂੰ ਪਬਲਿਕ ਨੂੰ ਸੁਧਾਰਨਗੇ? ਭਾਈ ਪੈਂਦੇ ਨੂੰ ਉਹੀ ਰੱਸੀ ਲਵੇ ਲਾ ਕੇ। ਮੈਂ ਬਾਈ ਆਇਆ ਕਰਕੇ ਖੜ ਗਿਆ। ਮੈਨੂੰ ਕਹਿੰਦਾ ਖਿੱਚਣਾ ਇਸ ਨੂੰ। ਇਹਦਾ ਮੈਨੂੰ ਵੀ ਪਤਾ ਵੀ ਇਹ ਚੀਜ਼ ਖਿੱਚਣ ਵਾਲੀ ਹੈ ਨਹੀਂ। ਇਹਦਾ ਪਬਲਿਕ ਨੂੰ ਰੋਕਣ ਵਾਸਤੇ ਲਾਈ ਹੋਈ ਹੈ। ਇਹਦਾ ਮੈਨੂੰ ਵੀ ਪਤਾਗਾ ਪਬਲਿਕ ਦੀ ਹੁੰਦੀ ਆ ਪਬਲਿਕ ਨੂੰ ਡੀਲ ਕਰਨ। ਠੀਕ ਹੈ ਇਕੱਠੋਰੇ ਬਹੁਤ ਹੈ। ਲੋਕ ਬੱਚੇ ਦੇ ਹਮਦਰਦੀ ਵਿੱਚ ਆਏ ਨੇ। ਕੀ ਹੈ ਜਿਹੜੀਆਂ ਸਰਕਾਰਾਂ ਤੋਂ ਕਰਾਉਣਾ? ਬਾਈ ਅਸਾਂ 20 ਲੱਖ ਦੇ ਇਕੱਠੇ ਜਾਂਦੇ ਆ। ਅਸਾਂ ਕਦੇ ਉੱਥੇ ਆਏ ਝੜਕਾ ਨਹੀਂ ਖਾਦੇ ਜਿਵੇਂ ਤੂੰ ਝੜਕਾ ਮਾਰ ਰਿਹਾ ਹੈ। ਆਹ ਦੇਖੋ ਇਹ ਮੁਲਾਜ਼ਮ ਕੀ ਇਹ ਮੁਲਾਜ਼ਮ ਲਾਉਣ ਵਾਲੇ ਨੇ। ਇਹ ਸੀ ਆਮ ਪਬਲਿਕ ਜੋ ਪੁਲਿਸ ਪ੍ਰਸ਼ਾਸਨ ਤੋਂ ਪੁਲਿਸ ਤੋਂ ਪਰੇਸ਼ਾਨ। ਭਾਬੀ ਨਾ ਫੜ ਲੈ ਮਗਰ ਭਾਬੀ ਪਿੱਛੇ ਹੋਏ ਮੜੇ ਆ ਗੱਲ ਹੋਈ ਆ ਕੁਝ ਆਪਣੇ ਬਜ਼ੁਰਗ ਨੇ ਬਜ਼ੁਰਗ ਮਗਰ ਨੇ ਮਾ ਭਈਆ ਛੱਡ ਦੋ। ਚਲੋ ਬਾਬਾ ਜੀ ਦਾ ਬਜ਼ੁਰਗ ਰਹੇ ਹੋ ਭਾਈ ਸਾਹਿਬ। ਉਹ ਭਾਈ ਸਾਹਿਬ ਸਾਰੇ ਰੱਸੀ ਤੋਂ ਪਰਾਂ ਕਰੇ ਨੇ। ਹੋਰ ਕੀ ਸਾਡੇ ਨਾਲ ਕੋਈ ਦੁਸ਼ਮਣੀ ਤਾਂ ਇਹਨਾਂ ਦੀ। ਅਸੀਂ ਬੱਚੇ ਦੇ ਮਾਰੀ ਖੜੇ। ਸਾਡਾ ਬੱਚਾ ਹੈ। ਅਸੀਂ ਬਾਲ ਬੱਚੇ ਵਾਲੇ ਆ। ਅਸੀਂ ਵੀ ਦੁਆ ਕਰਦੇ ਹਾਂ ਬੱਚੇ। ਨੇ ਉਸੇ ਵੇਲੇ ਇਸ ਦਾ ਵਿਰੋਧ ਕੀਤਾ। ਆਮ ਪਬਲਿਕ ਪੂਰੀ ਤਰ੍ਹਾਂ ਪਰੇਸ਼ਾਨ। ਦੋਸਤੋ ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਤੇ ਹਰ ਤਰ੍ਹਾਂ ਦੀ ਖਬਰ ਲੈਣ ਲਈ, ਹਰ ਤਰ੍ਹਾਂ ਦੀ ਅਪਡੇਟ ਲੈਣ ਲਈ ਸਬਸਕ੍ਰਾਈਬ ਜ਼ਰੂਰ ਕਰੋ। ਆਵਾਜ਼ ਆ ਰਹੀ ਭਾਜੀ? ਤਾਰ ਨਿਕਲਣ ਦੇ ਉਹ ਹਾਂਜੀ ਭਾਜੀ ਹੈਲੋ ਹੈਲੋ मैं उधर बिजी ही मैं बैटरी ਇੰਡੋਸ ਟੀਵੀ ਤੇ ਤੁਸੀਂ ਦੇਖ ਰਹੇ ਹੋ ਫਤਿਹਵੀਰ ਸਿੰਘ ਨੂੰ ਬੋਰ ਵਿੱਚੋਂ ਕੱਢਣ ਲਈ ਕਿੰਨੀ ਜਹਿਦ ਕੀਤੀ ਜਾ ਰਹੀ ਹੈ ਤੇ ਅੱਜ 5 ਦਿਨ ਹੋ ਚੁੱਕੇ ਨੇ।
ਆ ਤੁਹਾਡੀ ਆਵਾਜ਼ ਆ ਰਹੀ ਹੈ ਇੱਥੇ ਲਿਆਉਣੀ ਹੈ ਜੀ ਆ ਤੁਹਾਡੀ ਆ ਰਹੀ ਹੈ ਹਾਂ ਇਹਨੂੰ ਪਰਨਾਂ ਨੂੰ ਘੁਮਾ ਦਈਏ ਆਪਾਂ ਇਕੱਠੀ ਕਰਕੇ ਕਰ ਲਓ ਅੱਛਾ ਬੰਦ ਇਹ ਵੀ ਸਾਡੀ ਹੈ ਕਹਿੰਦੇ ਨਾ ਭਾਈ ਆਉਂਦੇ ਯਾਰ ਇਹਦੇ ਪੈਰਾਂ ਚਾਹੀਦੇ ਖਰਚੋ ਇਹਨੂੰ ਤਾਂ ਇਹਨੂੰ ਬਾਹਰ ਹੀ ਲਿਆਉਣਾ ਮੇਰਾ ਇਹ ਕਹਿੰਦਾ ਪੈਰਾਂ ਨੂੰ ਹੁਣ ਮੇਰਾ ਉੱਥੇ ਹਾਂਜੀ ਜਾਓ ਜਾਓ ਗਿਰਿਆ ਹੋਇਆ ਏ ਹੱਥ ਬਗਾ ਲੈ ਹੋ ਗਿਆ ਕੁਛ ਨਹੀਂ ਤੁਹਾਡਾ ਹੋ ਗਿਆ ਸਟਾਰਟ ਚੱਕ ਲਿਆ ਉਧਰ ਯਾਰ ਕੁਰਸੀ ਚੱਕਿਓ कैमरे से ढंग कोई लोड नहीं होता यार अड्डा दोपहर करता क्या और क्या पापा जी पानी दो पानी
ਤੁਸੀਂ ਬਾਈ ਸਾਲੇ ਲੱਗੇ ਦੋ ਦਿਨਾਂ ਦੇ ਕਮਰੇ ਗਏ ਤੁਹਾਡੇ ਵੀ ਸਾਰੇ ਦੀ ਕੋਈ ਨਹੀਂ रात में मेरे अंदर आएंगे रात में मेरी बात नहीं मैं देखिए कल नहीं आए थे बंद हो गया हाँ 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 ओ हिलाओ ना हाँ चल पे फिलहाल तो नहीं लाइट चलता था चलो आयो हेलो
ਉਹਦਾ ਤਾਂ ਨੰਬਰ ਹੀ ਨਹੀਂ ਲੱਗਿਆ। दो साल का एक ऐसे अटका हुआ है मतलब हम बता नहीं सकते वो दृश्य मतलब देख के मतलब जो हमारा आत्मा है वो घबराहट होती है। तो लगातार ऑपरेशन रेस्क्यू जारी है, अंतिम पड़ाव है, बेशक ये अंतिम पड़ाव है लेकिन समय का
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰੈਸਕਿਊ ਆਪਰੇਸ਼ਨ ਬਿਲਕੁਲ ਹੀ ਅੰਤਿਮ ਪੜਾਅ ਵਾਲਾ ਹੈ। ਅੰਤਿਮ ਪੜਾਅ ਹੁਣ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਇਸ ਵਕਤ ਨਾ ਸਿਰਫ NDRF ਬਲਕਿ ਇੰਡੀਅਨ ਆਰਮੀ ਵੀ ਇਸ ਮਿਸ਼ਨ ਦੇ ਵਿੱਚ, ਇਸ ਆਪਰੇਸ਼ਨ ਦੇ ਵਿੱਚ ਪਹੁੰਚ ਚੁੱਕੀ ਹੈ। ਜੀ ਹਾਂ, ਤੁਹਾਨੂੰ ਦੱਸਣਾ ਚਲੇ ਕਿ NDRF ਦੇ ਨਾਲ ਇੰਡੀਅਨ ਆਰਮੀ ਵੀ ਮੌਕੇ ਤੇ ਮੌਜੂਦ ਹੈ, ਜਿਸ ਕਰਕੇ ਹੁਣ ਉਮੀਦ ਹੈ ਕਿ ਜਲਦ ਹੀ ਇਹ ਆਪਰੇਸ਼ਨ ਖਤਮ ਕਰ ਦਿੱਤਾ ਜਾਵੇਗਾ, ਜਾਣੀ ਕਿ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਜਾਏਗਾ। ਜਿਹੜਾ ਸਾਡਾ ਸਾਰਿਆਂ ਦਾ ਹੀ ਚਹੇਤਾ ਮਾਸੂਮ ਨੰਨਾ ਜਿਹਾ ਬੱਚਾ ਜਾਣੀ ਕਿ ਫਤਿਹ ਸਿੰਘ ਜਿਹੜਾ ਬਾਹਰ ਆ ਜਾਏਗਾ। ਜੀ ਹਾਂ, ਲਗਾਤਾਰ ਤੁਹਾਨੂੰ ਦੱਸਦੇ ਚਲੇ ਕਿ ਅੱਜ 5ਵਾਂ ਦਿਨ ਹੈ। 5ਵੇਂ ਦਿਨ ਦੇ ਵਿੱਚ ਇੱਕ ਮਾਸੂਮ ਨੰਨੀ ਜਿਹੀ ਜਾਨ ਬੋਰਵੈਲ ਵਿੱਚ ਡਿੱਗ ਪਈ ਸੀ। ਬੋਰਵੈਲ ਵਿੱਚ ਡਿੱਗੇ ਹੋਣ ਕਰਕੇ ਲਗਾਤਾਰ ਸਥਾਨਕ ਪ੍ਰਸ਼ਾਸਨ, NDRF ਦੀ ਟੀਮ, ਡੇਰਾ ਸਿਰਸਾ ਵੱਲੋਂ ਇੱਥੇ ਵੋਲੰਟੀਅਰਸ ਆਏ ਸਨ, ਉਹ ਮੌਜੂਦ ਹੈ। ਇਸ ਦੇ ਨਾਲ ਹੋਰ ਕਈ तमाम ਜਿਹੜੇ ਪਿੰਡ ਵਾਸੀ ਸਨ ਉਹ ਵੀ ਮੌਕੇ ਤੇ ਮੌਜੂਦ ਨੇ। ਹਰ ਇੱਕ ਕੋਈ ਆਪੋ ਆਪਣੇ ਢੰਗ ਦੇ ਨਾਲ ਇੱਥੇ ਮਦਦ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੀ NDRF ਦੀ ਟੀਮ ਹੈ, ਬੇਸ਼ੱਕ ਉਹ ਇਸ ਆਪਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਸਫਲ ਨਹੀਂ ਹੋ ਸਕੀ, ਪਰ ਫਿਰ ਵੀ ਕਿਤੇ ਨਾ ਕਿਤੇ ਰੈਸਕਿਊ ਆਪਰੇਸ਼ਨ ਉਹਨਾਂ ਵੱਲੋਂ ਲਗਾਤਾਰ ਜਾਰੀ ਰੱਖਿਆ ਗਿਆ। ਦਿਨ ਤੋਂ ਲੈ ਕੇ ਰਾਤ ਤੱਕ ਇੱਕ ਪਲ ਉਹ ਰੈਸਕਿਊ ਆਪਰੇਸ਼ਨ ਦੇ ਵਿੱਚ ਜੂਝੇ ਰਹੇ। ਨਾਲ ਦੀ ਨਾਲ ਤੁਹਾਨੂੰ ਦੱਸਦੇ ਚੱਲੀਏ ਕਿ ਹੁਣ ਇੰਡੀਅਨ ਆਰਮੀ ਇੱਥੇ ਪਹੁੰਚ ਚੁੱਕੀ ਹੈ। ਇੰਡੀਅਨ ਆਰਮੀ ਸਿਰਫ ਉਡੀਕ ਕਰ ਰਹੀ ਹੈ ਕਿਸ ਵਕਤ ਜਿਹੜੀ NDRF ਦੀ ਟੀਮ ਹੈ ਉਹਨਾਂ ਨੂੰ ਕਮਾਨ ਦੇਵੇ, ਉਹਨਾਂ ਨੂੰ ਓਕੇ ਕਰ ਦੇਵੇ ਕਿ ਉਹ ਜਿਹੜਾ ਪ੍ਰੋਜੈਕਟ ਹੈ ਉਹ ਆਪਣੇ ਹੱਥ ਦੇ ਵਿੱਚ ਲੈ ਲੈਣ। ਸੋ ਇਸ ਵਕਤ ਦੀ ਵੱਡੀ ਖਬਰ ਤੁਹਾਨੂੰ ਦੱਸਦੇ ਚੱਲੇ ਕਿ ਰੈਸਕਿਊ ਆਪਰੇਸ਼ਨ ਬਿਲਕੁਲ ਹੀ ਆਪਣੇ ਅੰਤਿਮ ਪੜਾਅ ਵੱਲ ਪਹੁੰਚ ਚੁੱਕਿਆ ਹੈ। ਨਾਲ ਦੀ ਨਾਲ ਤੁਹਾਨੂੰ ਦੱਸਦੇ ਚੱਲੇ ਕਿ ਕੁਝ ਹੀ ਦੂਰੀ ਤੇ 에ਅਰ ਐਂਬੂਲੈਂਸ ਕੀਤੀ ਜਾ ਰਹੀ ਸੀ ਸੁਬਾਹ ਕਿ ਜੇਕਰ ਲੋੜ ਪੈਂਦੀ ਹੈ ਤਾਂ 에ਅਰ ਐਂਬੂਲੈਂਸ ਦਾ ਵੀ ਪ੍ਰਬੰਧ ਕੀਤਾ ਜਾਵੇਗਾ, ਜਿਸ ਦੇ ਵਿੱਚ ਮਾਸੂਮ ਨੰਨੇ ਬੱਚੇ ਨੂੰ ਕੱਢ ਕੇ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਲਿਜਾਇਆ ਜਾਵੇਗਾ। ਤੁਹਾਨੂੰ ਦੱਸਦੇ ਚੱਲੇ ਕਿ ਇਸ ਵਕਤ ਰੈਸਕਿਊ ਆਪਰੇਸ਼ਨ ਬਿਲਕੁਲ ਹੀ ਅੰਤਿਮ ਪੜਾਅ ਦੇ ਵੱਲ ਵੱਧ ਚੁੱਕਿਆ ਹੈ। ਲਗਾਤਾਰ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਆਪਣੇ TV ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਔਰ ਕੁਝ ਹੀ ਪਲਾਂ ਦੇ ਬਾਅਦ ਸਾਰਿਆਂ ਦਾ ਫਤਿਹ ਵੀ ਆਪਣੇ ਮਾਪਿਓ ਦੀ ਇੱਕ ਅਲੋਤੀ ਜਿਹੜੀ ਔਲਾਦ ਹੈ ਉਹ ਆਪਣੇ ਮਾਪਿਓ ਦੀ ਗੋਦ ਦੇ ਵਿੱਚ ਫਿਰ ਤੋਂ ਆ ਜਾਵੇਗੀ। ਸੋ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ। ਆਰਮੀ ਵੀ ਮੌਕੇ ਤੇ ਮੌਜੂਦ ਹੈ ਕਿਉਂਕਿ ਬਿਨਾਂ ਆਰਮੀ ਤੋਂ ਜਿਹੜਾ ਇਹ ਆਪਰੇਸ਼ਨ ਸੀਗਾ ਉਹ ਬਹੁਤ ਹੀ ਕਠਿਨ ਸੀਗਾ। ਅਸੀਂ ਸਵੇਰ ਤੋਂ ਗੁਜ਼ਾਰਿਸ਼ ਕਰ ਰਹੇ ਸੀ ਕਿ ਲਗਾਤਾਰ ਸਰਕਾਰ ਇਸ ਗੱਲ ਵੱਲ ਧਿਆਨ ਦੇਵੇ ਕਿਉਂਕਿ NDRF ਭਾਵੇਂ ਆਪਣੇ ਵੱਲੋਂ ਮੁਸ਼ੱਕਤ ਕਰ ਰਹੀ ਸੀ, ਉਸ ਦੇ ਬਾਵਜੂਦ ਵੀ ਜਿਹੜਾ ਆਪਰੇਸ਼ਨ ਹੈ ਉਹ ਮੁਕੰਮਲ ਤੌਰ ਤੇ ਖਤਮ ਨਹੀਂ ਕੀਤਾ ਜਾ ਸਕਿਆ ਸੀ। ਬੱਚਾ ਜਿਹੜਾ ਹਜੇ ਵੀ ਅੰਦਰ ਸੀਗਾ। ਸੋ ਕਿਤੇ ਨਾ ਕਿਤੇ ਲੋਕਾਂ ਦੇ ਦਬਾਅ ਨੂੰ ਦੇਖਦੇ ਹੋਏ, ਸਮਝਦਾਰੀ ਦਿਖਾਉਂਦੇ ਹੋਏ ਸਰਕਾਰ ਨੇ ਆਖਰਕਾਰ ਸੈਨਾ ਸ਼ਾਮਲ ਹੋ ਚੁੱਕੀ ਹੈ। ਨਾਲ ਦੀ ਨਾਲ ਤੁਹਾਨੂੰ ਦੱਸੀਏ ਕਿ ਉਡਾਨ ਵਾਲੇ ਵੀ ਇੱਥੇ ਪਹੁੰਚ ਚੁੱਕੇ ਨੇ। ਇਹ ਉਹ ਸੰਸਥਾ ਜੋ ਕਿ ਰੈਸਕਿਊ ਆਪਰੇਸ਼ਨ ਦੇ ਵਿੱਚ ਮਦਦ ਕਰਦੀ ਹੈ। ਇਹਨਾਂ ਦੇ ਉੱਤਰਾਖੰਡ, ਹਿਮਾਚਲ ਦੇ ਵਿੱਚ ਅਜਿਹੀ ਮੁਸੀਬਤਾਂ ਦੇ ਵਿੱਚ ਇਹ ਬਹੁਤ ਸਹਾਇਕ ਹੁੰਦੇ ਨੇ। ਉਹਨਾਂ ਲੋਕਾਂ ਲਈ ਮਦਦਗਾਰ ਸਾਬਤ ਹੁੰਦੇ ਨੇ ਜੋ ਲੋਕ ਇਸ ਅਨਸੁਖਾਵੀ ਘਟਨਾ ਦਾ ਸ਼ਿਕਾਰ ਹੋ ਜਾਂਦੇ ਆ, ਕੋਈ ਨੈਸ਼ਨਲ ਡਿਜ਼ਾਸਟਰ ਦਾ ਸ਼ਿਕਾਰ ਹੋ ਜਾਂਦੇ ਤਾਂ ਉਸ ਦੌਰਾਨ ਇਹ ਲੋਕ ਇਹਨਾਂ ਦਾ ਕੰਮ ਕਰਦੇ। ਸੋ ਹਰ ਇੱਕ ਵੱਖਰੀ ਜਿਹੜੀ ਟੁਕੜੀ ਇੱਥੇ ਬਣਾਈ ਗਈ ਹੈ। NDRF ਇੱਕ ਹੈ, ਡੇਰਾ ਸਿਰਸਾ ਵੱਲੋਂ ਸ਼ਾਹ ਮਸਤਾਨ ਜੀ ਦੇ ਡੇਰੇ ਵੱਲੋਂ ਗ੍ਰੀਨ ਵੈਲਫੇਅਰ ਸੁਸਾਇਟੀ ਆਈ ਹੋਈ ਹੈ। ਇੰਡੀਅਨ ਆਰਮੀ ਮੌਕੇ ਤੇ ਮੌਜੂਦ ਹੈ, ਉਡਾਨ ਵਾਲੇ ਇੱਥੇ ਮੌਜੂਦ ਹੈ, ਪੁਲਿਸ ਪ੍ਰਸ਼ਾਸਨ, ਨਾਰਮਲ ਵਲੰਟੀਅਰਸ ਜੋ ਕਿ ਸਥਾਨਕ ਵਾਸੀ ਨੇ, ਹਰ ਇੱਕ ਵਿਅਕਤੀ ਇੱਥੇ ਮੌਕੇ ਤੇ ਮੌਜੂਦ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ। ਉਹ ਬੋਰਵੈਲ ਵੱਲ ਖੁਦਾਈ ਜਿਹੜੀ ਮੁਕੰਮਲ ਕਰ ਲਈ ਗਈ ਹੈ, ਉਸ ਦੇ ਵਿੱਚ ਸਭ ਤੋਂ ਹੇਠਾਂ ਲੋਹੇ ਦੀ ਇੱਕ ਪਾਈਪ ਪਾਈ ਗਈ ਸੀ, ਜਿਸ ਦੇ ਜ਼ਰੀਏ ਇੱਕ ਰਸਤਾ ਰੱਖਿਆ ਗਿਆ ਸੀ, ਇੱਕ ਖਿੜਕੀ ਰੱਖੀ ਗਈ ਸੀ, ਜਿਸ ਦੇ ਵਿੱਚ ਮਾਸੂਮ ਬੱਚਾ ਜਿਹੜਾ ਕਿ ਉਸ ਦੇ ਬਿਲਕੁਲ ਹੀ ਆਪੋਜ਼ਿਟ ਡਾਇਰੈਕਸ਼ਨ 'ਚ ਜਿਹੜਾ ਬੋਰ ਆਲਰੇਡੀ ਪਹਿਲਾਂ ਦਾ ਖੁਦਿਆ ਹੋਇਆ ਸੀ, ਜਿਸ ਦੇ ਵਿੱਚ ਡੁੱਬ ਗਿਆ ਸੀਗਾ, ਉਸ ਦੇ ਵਿੱਚ ਉਸ ਨੂੰ राइट मूवमेंट दी जाए कैमरा को, मैं गुजारिश करूंगा।
हाँ, ऊपर ऊपर पैन किया जाए, ये आपको तस्वीरें मैं दिखाऊं, ये घटना घटी कैसे, पूरा ये घटनाक्रम जो है। हाँ, पीछे इसका मैं दिखाऊंगा, फतेह का घर है। ये देखिए, ये सब लोग यहाँ बैठे हैं। ये जो दरवाज़ा आप देख रहे हैं, ये मुख्य दरवाज़ा है। ये देख रहे हैं, ये एक एम्बुलेंस खड़ी, एम्बुलेंस के पीछे ये उसका फतेहवीर का घर है, जहां आपको हम तस्वीरें लगातार दिखा रहे हैं। ये घर है, अब थोड़ा वाइड करके दिखाएं। यहाँ ये घर है, यहाँ शाम को 4 बजे वीरवार 6 तारीख थी, बच्चा घर से फतेह अपने घर से बाहर खेलता खेलता चला गया। और मैं अब 100 कदम मुश्किल से होंगे, 100 या 120 कदम की दूरी है जहाँ ये बच्चा खेलता खेलता पहुँच गया था। अचानक खेलते खेलते बच्चे का जो पाँव है वो एक बोरवेल था, जो बताया जा रहा है पिछले कई 10-12 सालों से ये बोरवेल जो बंद किया गया था, लेकिन इसको टेम्परेरी बंद किया गया था, इसको परमानेंटली इसका बंद नहीं किया गया था। ये जहां आप देख रहे हैं तस्वीरों के माध्यम से हम आपको दिखा रहे हैं, ये जो पाइप है वो आप देख रहे हैं कपड़े के साथ ढकी हुई है। ये आप, हाँ, पीछे ग्रीनहाउस के पीछे जो एक पाइप देख रहे हैं आप, इस पाइप को कपड़े से ढका गया। यही वो बोरवेल है जिसके अंदर फतेह अपनी मौत और ज़िंदगी के साथ खेल रहा है। ये इसकी चौड़ाई आपको बता दूं तो 8 इंच 8.25 इंच की इसकी चौड़ाई है ये बोरवेल की, और जाकर इसकी चौड़ाई है सिकुड़ जाती है। बताया ये जा रहा है कि नीचे जाकर इसकी चौड़ाई महज 6.5 या 7 इंच तक इसकी चौड़ाई रह जाती है। तो 7 इंच कितने होते हैं शायद हमें बताने की ज़रूरत नहीं है। 7 इंच में 2 साल का बच्चा कैसे अपनी मतलब किस प्रकार अटका होगा, ये हम सोचकर भी रूह हमारी कांप उठती है। उसी के साथ आप तस्वीरों में ये सिमटेड पाइप आप देख रहे हैं, शायद 2-2.5 फुट की दूरी पर जिस बोरवेल में ये फतेह बचा हुआ है, जहाँ से ये मिट्टी निकाली जा रही है, सिमटेड पाइप है। ये इसको खुदाई की गई थी। इसको खुदाई करने का पूरा काम जो है ग्रीनहाउस के जवानों ने किया था। खासकर जग्गा यहाँ बहुत नाम फेमस हुआ है, जग्गा इंसान। अभी वो यहाँ मौके पे नहीं है, उसकी तबीयत काफ़ी ठीक नहीं है, स्वास्थ्य उसका ठीक नहीं है। यहीं जो सुनाम है उधम सिंह वाला है, यहीं पास में जो 3-4 किलोमीटर की दूरी पर हॉस्पिटल है जग्गा, वहाँ एडमिट है। बताया जा रहा है जल्द से जल्द, हम उसके लिए भी दुआ करते हैं भी जग्गा भी जल्द से जल्द ठीक होकर हमारे। तो जग्गा वो शख्स है जिसने जो इस खुदाई को खोदने में सबसे अहम भूमिका उसने निभाई है, क्योंकि 8 जो ये पाइप थी, जो वो जग्गा इंसान ग्रीनहाउस का जो मेंबर है, डेरा का अनुयायी है, ये 8 सिमटेड पाइप जो है इनकी लंबाई 8 फुट की थी, 8.5 फुट की इसकी लंबाई थी। उन 8 पाइपों को खोदने का काम जो एक ही शख्स ने किया, काबिल तारीफ़ वो जगह है, और हम उसकी सलामती के लिए भी दुआ कर रहे हैं जल्द से जल्द वो ठीक हो, वो हमारे बीच हो। जग्गे के सिवाय संदीप ग्रीनहाउस का एक मेंबर था और गगन, कई ऐसे योद्धा थे, इनको योद्धा मैं बोलूँगा, जो अंदर गए थे, अंदर जाके इन्होंने खुदाई की है। ये ऐसे योद्धा हैं जिन्होंने धूप की परवाह नहीं की। सबसे बड़ी बात इन्होंने बताना चाहूँगा, खाना इन्होंने बहुत कम खाया। 2 दिनों में शायद जग्गे की बात करूं और संदीप लोगों की, जो शख्स ये नीचे गए थे, ये सिर्फ पानी पी पी कर ही गुजारा कर रहे थे, क्योंकि खाना जब ये ज़्यादा खाते थे तो
चाहिए, वो असेंबलिंग यहाँ की जारी है। ये वही NDRF का जवान जो सबसे पहले अंदर गए थे। ये एक और जो मशीन है हाथ में, ब्लू टी शर्ट में जो वो खड़े हैं, उनके हाथ में जो इक्विपमेंट है वो इक्विपमेंट था, वो लोकेट करने का इक्विपमेंट था। ये आप देख रहे हैं, ये इक्विपमेंट है। बताया जा रहा है कि ये इक्विपमेंट नीचे भेजा गया था, ये लोकेट करने का इक्विपमेंट था कि फतेह की कोई लोकेशन पता चल पाए, वो कहाँ है, कितनी दूरी पर वो फंसा हुआ है। लोकेशन चेक करने के लिए ये इक्विपमेंट बताया जा रहा है कि ये नीचे डाला गया था। अब जितने भी लोग हमें देख रहे हैं, हम लोगों से यही अपील कर रहे हैं कि आप जहाँ कहीं भी हैं, अपने घर पे हैं, परिवार में हैं, अकेले हैं, तस्वीरों के माध्यम से जो भी हमें लाइव देख पा रहा है, हम यही गुजारिश करते हैं कि इस बच्चे को जल्द से जल्द कटर के साथ ये इसकी कटिंग की जा रही है। पल पल की ताज़ा अपडेट हम आप तक पहुंचा रहे हैं। हमारा मकसद सिर्फ यही है, जितने भी लोग हमें देख रहे हैं, हमारी पूरी कोशिश रहेगी कि जैसे ही फतेहवीर को बाहर निकाला जाएगा, सबसे पहली तस्वीर हम आपको हमारे चैनल के माध्यम से, सच कहूं के माध्यम से हम आप तक पहुंचाएंगे। ये हमारी कोशिश रहेगी। सबसे पहले हम आपको ताज़ा अपडेट जो भी होगी आप तक मुहैया करवाएंगे, क्योंकि लोग बहुत जुड़े हुए हैं। लगातार कमेंट्स आ रहे हैं, कब ये ऑपरेशन कंप्लीट होगा, कब फतेह का रेस्क्यू किया जाएगा। हम जितने भी कमेंट्स आ रहे हैं, एक ही लाइन में उनका जवाब दूंगा। देखिए, लगातार प्रयास जारी हैं, हर संभव सहायता यहाँ प्रयास जो है किए जा रहे हैं। तमाम जितने दल हैं बचाव के लिए, जो यहाँ जितने मौजूद हैं, हर संभव प्रयास किया जा रहा है। समय का हम आपको अभी कुछ नहीं बता सकते, क्योंकि हम 2 दिन से आपको बता रहे थे कि फतेह अब आएगा, फतेह 1 घंटे बाद आएगा, आधे घंटे बाद फतेह आ जाएगा, 2 घंटे बाद फतेह की खुशखबरी हमें मिलेगी। लेकिन हम एक चीज़ ज़रूर बता रहे हैं, क्योंकि अब एक्सपर्ट्स जो हैं एक दल के नहीं, तमाम 4-5 दल के एक्सपर्ट्स यहाँ अब मौके पे मौजूद हैं, सरकार ने भेज दिए हैं। अब सिचुएशन को हर तरफ से अंडर कंट्रोल कर लिया जाएगा, लेकिन समय का हम आपको कुछ नहीं बता सकते कि कितना समय लगेगा। 6:30 बजने वाले हैं और अंधेरा सर पर आ चुका है, आने वाला है। तो यही हम आपसे समय का हम आपसे कोई वायदा नहीं करेंगे कि अब 1 घंटे में फतेह आएगा, 2 घंटे में। समय देखिए लग रहा है, समय इसलिए ही लग रहा है क्योंकि अब स्थिति बड़ी नाजुक हो चुकी है। नीचे जो बताया जा रहा रेत है वो बड़ा दलदली सा जो रेत निकल रहा है, तो बहुत कठिन हो चुका है ये करना। लेकिन फिर भी ये डॉक्टर्स की टीम हर पर तैयार बैठी है। तस्वीर में आप देख रहे हैं ये डॉक्टर बैठे हैं, ताकि फतेह को जैसे ही निकाला जाए तुरंत उसको जो है रेस्क्यू करके जो जैसे ही बाहर उसको लाया जाएगा तो उसको जो है फर्स्ट एड दी जाएगी। तो हर संभव हर वर्ग के लोग, इलेक्ट्रिशियंस भी यहाँ मौके पे मौजूद हैं। पल पल की लाइट की यहाँ बहुत बड़ी जो अभी कुछ देर बाद लाइट की जरूरत पड़ेगी। ट्रांसफार्मर्स यहाँ जो बिजली विभाग है उसके द्वारा यहाँ लगाए गए हैं। तो हर विभाग एकजुट होकर यहाँ लगा हुआ है। हर संभव प्रयास हर विभाग की तरफ से। ये टीम शायद मेडिकल टीम है और डॉक्टरी विभाग है। ये लगातार हम आपको दिखा रहे हैं, हर विभाग मौके पे मौजूद है ताकि बच्चे को है जल्द से जल्द रेस्क्यू कर जो है उसको फर्स्ट एड दी जाए।
ਆਖਿਰ ਕਿਉਂ ਇੰਨਾ ਟਾਈਮ ਲੱਗ ਰਿਹਾ? 120 ਹੋਟਲ ਦੇ ਵਿੱਚ ਕਿਉਂ ਚੰਗੀ ਤਕਨੀਕ ਦਾ ਇਸਤੇਮਾਲ ਕੀਤਾ ਗਿਆ? ਆਰਮੀ ਪ੍ਰਸ਼ਾਸਨ ਵੱਲੋਂ 5ਵੇਂ ਮੁਲਾਜ਼ਮ ਨੂੰ ਬੁਲਾਇਆ ਜਾ ਰਿਹਾ, ਪਹਿਲਾਂ ਕਿਉਂ ਨਹੀਂ ਬੁਲਾਇਆ ਗਿਆ? ਅਗਰ ਪਹਿਲਾਂ ਹੀ ਬੁਲਾਇਆ ਗਿਆ ਹੁੰਦਾ ਤੇ ਹੁਣ ਤੱਕ ਜਿਹੜਾ ਹੈਗਾ, ਜਿਹੜਾ ਜਿਸ ਵਕਤ ਰੈਸਕਿਊ ਆਪਰੇਸ਼ਨ ਖਤਮ ਹੋ ਚੁੱਕਾ ਹੁੰਦਾ ਤੇ ਫਤਿਹਵੀਰ ਬਾਹਰ ਹੁੰਦਾ। ਤੁਸੀਂ ਦੇਖ ਸਕਦੇ ਹੋ ਕੱਲ ਵੀ ਜਿਹੜਾ ਸਾਹਸੀ ਟੀਮ ਜਿਹੜੀ ਯਾਦਵਾਨ ਅੰਦਰ ਜਿਹੜੇ ਜਾ ਕੇ ਆਏ ਨੇ ਤੇ ਉਹਨਾਂ ਨੇ ਵੀ ਦੇਖਿਆ ਗਿਆ ਕਿ ਅੰਦਰ ਦੇ ਹਾਲਾਤ ਕੀ ਨੇ। ਫਿਲਹਾਲ ਸਾਡੇ ਨਾਲ ਕੀਤੀ ਜਾ ਰਹੀ ਹੈ, ਪੋਜੀਸ਼ਨ ਹੈਗੀ ਹੈ ਤੇ ਕਿਸ ਤਰ੍ਹਾਂ ਚੱਲੇਗਾ ਤੁਸੀਂ ਦੇਖ ਸਕਦੇ ਹੋ। ਕੁਝ ਹੀ ਸਮੇਂ ਬਚ ਗਿਆ, ਹਨੇਰਾ ਹੋਣ ਵਾਲਾ ਹੈ। ਲਾਈਟਸ ਲੱਗ ਚੁੱਕੀਆਂ ਨੇ, ਹਰ ਪਾਸੇ ਜਿਹੜੀਆਂ ਲਾਈਟਸ ਲਾਤੀਆਂ ਹੋਈਆਂ ਨੇ ਕਿਉਂਕਿ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਹਨੇਰਾ ਹੋਣ ਨੂੰ ਤੇ ਜਨਤਾ ਦਾ ਸੈਲਾਬ ਜਿਹੜਾ ਹੈ ਉਹ ਹਰ ਪਾਸੇ ਵੱਧਦਾ ਹੀ ਜਾ ਰਿਹਾ ਹੈ। ਸਮਝ ਨਹੀਂ ਆ ਰਹੀ ਕਿ ਪ੍ਰਸ਼ਾਸਨ ਕਿਸ ਤਰ੍ਹਾਂ ਐਡੇ ਵੱਡੇ ਸੈਲਾਬ ਨੂੰ ਹਨੇਰੇ ਦੇ ਵਿੱਚ ਸਾਂਭੇਗਾ। ਲੋਕ ਕਿਉਂਕਿ ਜਨਮ ਦਿਨ ਵੀ ਜਿਹੜਾ ਹੈਗੇ ਅੱਜ ਫਤਿਹਵੀਰ ਸਿੰਘ ਦਾ ਸੀਗਾ, ਕਾਫੀ ਖੁਸ਼ੀ ਨਾਲ ਇੱਥੇ ਪਹੁੰਚੇ ਸੀਗੇ ਕਿ ਅੱਜ ਫਤਿਹਵੀਰ ਸਿੰਘ ਬਾਹਰ ਆ ਜਾਏਗਾ, ਕਿਉਂਕਿ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਸੀ ਪ੍ਰਸ਼ਾਸਨ ਵੱਲੋਂ ਤੇ ਟੀਮਾਂ ਵੱਲੋਂ, NDRF ਵੱਲੋਂ ਕਿ ਬੱਚਾ ਜਲਦੀ ਆ ਜਾਏਗਾ, 1 ਘੰਟੇ ਆ ਜਾਏਗਾ, 2 ਘੰਟੇ ਆ ਜਾਏਗਾ। ਲੋਕ ਅੱਜ ਪਹੁੰਚੇ ਸੀ। ਅਗਰ ਫਤਿਹਵੀਰ ਸਿੰਘ ਹੁਣ ਤੱਕ ਬਾਹਰ ਹੁੰਦਾ ਤੇ ਇੱਥੇ ਇੱਕ ਬਹੁਤ ਵੱਡਾ ਮੇਲੇ ਦੀ ਸਥਿਤੀ ਬਣ ਜਾਂਦੀ। ਪੰਜਾਬ ਦਾ ਇੱਕ ਮੇਲਾ ਜਾਪਦਾ ਇਹ ਜਗ੍ਹਾ, ਜਿਹੜਾ ਕਿ ਇਸ ਵਕਤ ਅਸਮੰਜਸ ਦੀ ਸਥਿਤੀ ਬਣਿਆ ਹੋਇਆ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਅਸਮੰਜਸ ਦੀ ਸਥਿਤੀ ਬਣਿਆ ਹੋਇਆ ਪੂਰਾ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤੁਹਾਨੂੰ ਇੱਧਰ ਵੀ ਦਿਖਾਉਣਗੇ ਕਿ NDRF ਦੀ ਜਿਹੜੀ ਟੀਮਾਂ ਲੱਗੀਆਂ ਹੋਈਆਂ ਨੇ। तमाम जानकारी ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਔਰ ਹਾਲਾਤ ਤੁਸੀਂ ਆਪਣੇ ਅੱਖੀਂ ਦੇਖ ਰਹੇ ਹੋ। ਹਰ ਕਿਸੇ ਦਾ ਮੰਨਿਆ ਜਾ ਸਕਦਾ ਕਿ ਇੱਥੇ ਆਉਣਾ ਪੋਸੀਬਲ ਨਹੀਂ ਹੈ, ਕੋਈ ਰੁਝੇਵੇ ਹੋਣਗੇ, ਪਰ ਤੁਹਾਡਾ ਜਿਹੜਾ ਪਿਆਰ ਉਹ ਫਤਿਹਵੀਰ ਦੇ ਨਾਲ ਉਹਨਾਂ ਹੀ ਬਣਿਆ ਹੋਇਆ ਜਿੰਨਾ ਸਾਡਾ ਤੁਸੀਂ ਵੀ ਉਸ ਨੂੰ ਉਸਨਾ ਹੀ ਪਸੰਦ ਕਰ ਰਹੇ ਹੋ, ਉਸ ਦੇ ਲਈ ਉਤਨੀ ਹੀ ਅਰਦਾਸ ਕਰ ਰਹੇ ਹੋ ਜਿਤਨੀ ਸਾਰੇ ਵਿਸ਼ਵ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਇਸੇ ਲਈ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇਸ ਦੀ ਪੂਰੀ ਜਾਣਕਾਰੀ ਦੇ ਰਹੇ ਹਾਂ। अधिकारी मौजूद है, CRC कुछ कह लिए आर्मी मौजूद है, कमांडो के सामने के लिए मैं इधर ठीक है भाई, आ रही है भाई, ठीक है चल रहे चलो ठीक निर्देश दिए जा रहे हैं आर्मी को, क्योंकि काम करना आदेश दिए जा रहे हैं। किस रेस्क्यू ऑपरेशन लगातार जारी भाई जी मिट्टी बहुत गिर रही है जी इस साइड तो, कृपा करके पिछे हो जाओ जी। सारे मुलाजिम वीरों को स्पैशल बेनती की जाती है भी कृपा करके पिछे हट जाओ जी। बहुत बहुत धन्यवाद। जो
लेट जो रेस्क्यू ऑपरेशन हो गया तो आप सारी जानकारी बता रहे हैं, आप देख सकते हो। और सुबह तो लेकर शाम तक कई मंत्री आए, कई ने एक दूसरे से दुश्मनबाजी की, आपको अपने राह बुलाई, एक दूसरे का विरोध भी किया। तो लाइव डॉक्टर एक पल की जानकारी जिसके जरिए बच्चे को रेस्क्यू तो बाद फटाफट हस्पताल के विच ले जाया जाएगा। और एयर एम्बुलेंस के हर तरह की सहायता मौजूद है जो कि उसमें लकड़ी हाँ कितने आ गया है ਖਰਾਬ ਹੁੰਦੇ ਨਜ਼ਰ ਆਏ। ਫਿਰ ਤੋਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਉਹ ਸਾਈਡ ਜਿੱਥੇ ਪੁਲਿਸ ਬਲ ਨੇ ਰੱਸੀਆਂ ਲਗਾਈਆਂ ਹੋਈਆਂ, ਉਸ ਥਾਂ ਤੇ ਜਿੱਥੇ ਬੈਰੀਕੇਡਿੰਗ ਨਹੀਂ ਕੀਤੀ ਗਈ, ਲਗਾਤਾਰ ਸਥਾਨਕ ਲੋਕ ਜੋ ਕਿ ਵਿਰੋਧ ਕਰ ਰਹੇ ਆ ਪ੍ਰਸ਼ਾਸਨ ਦਾ, ਬਾਰ-ਬਾਰ ਉਸੇ ਹੀ ਏਰੀਏ ਦੇ ਵਿੱਚ ਜਾ ਕੇ ਲੋਕ ਰੋਸ ਮੁਜ਼ਾਹਰਾ ਕਰਦੇ ਨਜ਼ਰ ਆ ਰਹੇ ਨੇ। ਜਿਸ ਪਾਸੇ ਫਤਿਹ ਉਹਨਾਂ ਦੀ ਹਵੇਲੀ ਹੈ, ਘਰ ਦੇ ਨਾਲ ਲੱਗਦੀ ਉਹਨਾਂ ਦੀ ਹਵੇਲੀ ਹੈ, ਉਸ ਪਾਸੇ ਲੋਕ ਜਾਂਦਾ ਤਾਂ ਲੋਕ ਉੱਥੋਂ ਫਿਰ ਭੱਜਦੇ ਨੇ। ਲਗਾਤਾਰ ਅਜਿਹਾ ਕਰਕੇ ਲੋਕ ਗਲਤ ਕੰਮ ਕਰ ਰਹੇ ਨੇ ਕਿਉਂਕਿ ਪ੍ਰਸ਼ਾਸਨ ਦੇ ਵਿੱਚ ਅਜਿਹੀਆਂ ਹਰਕਤਾਂ ਕਰਕੇ ਅਰਚਨਾ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਸੋ ਲੋਕਾਂ ਅੱਗੇ ਵੀ ਅਪੀਲ ਹੈ ਅਜਿਹਾ ਕੰਮ ਨਾ ਕੀਤਾ ਜਾਏ, ਪ੍ਰਸ਼ਾਸਨ ਜੋ ਆਪਣਾ ਕੰਮ ਕਰ ਰਿਹਾ ਉਸ ਦਾ ਸਾਥ ਦਿੱਤਾ ਜਾਏ। ਇੱਕ ਇੱਕ ਪਲ ਦੀ ਜਾਣਕਾਰੀ, ਇੱਕ ਇੱਕ ਪਲ ਦਾ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਾਜ਼ਾ ਹਾਲਾਤ ਤੁਸੀਂ ਦੇਖ ਰਹੇ ਹੋ, ਪੁਲਿਸ ਮੌਕੇ ਤੇ ਮੁਸ਼ਤੈਦ ਹੈ, ਕਮਾਂਡੋ ਫੋਰਸ ਵੀ ਪਹੁੰਚੀ ਹੋਈ ਹੈ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਜਿੱਧਰ ਜਿੱਧਰ ਧਿਆਨ ਜਾਂਦਾ, ਦੂਰ ਦੂਰ ਟਰਾਲੀਆਂ ਦੇ ਉੱਤੇ ਤੁਸੀਂ ਖੜ ਕੇ ਦੇਖੋ ਲੋਕ ਖੜੇ ਹੋਏ ਹਨ। ਬੈਰੀਕੇਡਿੰਗ ਦੇ ਉੱਪਰ ਲੋਕਾਂ ਨੇ ਭਾਰ ਪਾ ਕੇ ਖੜੇ ਹੋਇਆ, ਜਦ ਕਿ ਬੈਰੀਕੇਡਿੰਗ ਦੇ ਉੱਤੇ ਬੈਰੀਕੇਡਿੰਗ ਦੇ ਉੱਤੇ ਭਾਰ ਨਹੀਂ ਪਾਉਣਾ ਚਾਹੀਦਾ। ਪ੍ਰਸ਼ਾਸਨ ਵੀ ਅਜਿਹਾ ਕਈ ਵਾਰ ਕਹਿ ਚੁੱਕਿਆ ਕਿਉਂਕਿ ਅਜਿਹਾ ਕਰਕੇ ਕਿਤੇ ਨਾ ਕਿਤੇ ਹੋ ਸਕਦਾ ਹੈ ਬੈਰੀਕੇਡ ਡਿੱਗ ਜਾਏ ਔਰ ਕਿਸੇ ਨੂੰ ਸੱਟ ਪੇਟ ਲੱਗ ਸਕਦੀ ਹੈ। ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਪਰ ਲੋਕ ਇਸ ਦੇ ਬਾਵਜੂਦ ਨਹੀਂ ਸੁਣ ਰਹੇ। ਬੈਰੀਕੇਡਿੰਗ ਅੱਜ ਹੀ ਕੀਤੀ ਗਈ ਹੈ ਸਵੇਰ, ਕਿਉਂਕਿ ਜਿਸ ਵੇਲੇ ਫਤਿਹਵੀਰ ਨੂੰ ਬਾਹਰ ਕੱਢਿਆ ਜਾਣਾ ਤਾਂ ਹੋ ਸਕਦਾ ਹੈ ਉਸ ਵਕਤ ਕੋਈ ਅਣਸੁਖਾਵੀ ਘਟਨਾ ਵਾਪਰ ਨਾ ਜਾਵੇ। ਇਸ ਕਰਕੇ ਬੈਰੀਕੇਡਿੰਗ ਕੀਤੀ ਗਈ ਹੈ ਕਿਉਂਕਿ ਲੋਕਾਂ ਦਾ ਹਜੂਮ ਯਕੀਨਨ ਫਤਿਹਵੀਰ ਨੂੰ ਦੇਖਣ ਦੇ ਲਈ ਭੱਜਣ ਲਈ ਅੱਗੇ ਆਏਗਾ। ਸੋ ਅਜਿਹਾ ਕੁਝ ਨਾ ਹੋ ਸਕੇ ਤਾਂ ਕਰਕੇ ਬੈਰੀਕੇਡਿੰਗ ਪਹਿਲਾਂ ਤੋਂ ਹੀ ਸਵੇਰ ਤੋਂ ਹੀ ਕਰ ਦਿੱਤੀ ਗਈ ਹੈ। ਸੋ ਲਾਈਵ ਫੁਟੇਜ ਤੁਸੀਂ ਦੇਖ ਰਹੇ ਹੋ, ਇੱਕ ਇੱਕ ਪਲ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। मेरा मोबाइल पढ़ाओ इधर जिस वे भीड़ पेगी उस वे ध्यान रखना। मैं बाहर निकलना उस वे ध्यान रखियो बिल्कुल तेरे फोन में कुछ नहीं होता सिमरन आज फिर कुलवंत जी ने कुछ नहीं किया। आटा बड़ा आटा बड़ी याद लगी है, आटा बड़ी याद लगी मतलब एनपीएन से 50-15 मिनट लगा नहीं मैं कह रहा हूँ मैंने पता नहीं मैं इधर गया बस इधर अच्छा बड़ा कुत्ते खानी करता मेरे नाल कल बड़ी लड़ाई हुई। सिमरन जी मैं एक गल कहां गुस्सा नहीं करो, तुम पहले वाले सिमरन नहीं रह गए। मैं कुलवंत जी मैं भी एक गल कहां तुम पहले वाले कुलवंत नहीं रह गए। देखा तुम किस तरह मेरा जवाब यादव से रेस्क्यू ऑपरेशन
ਆਪਰੇਸ਼ਨ ਦਾ ਲਗਾਤਾਰ ਹਿੱਸਾ ਬਣੇ ਹੋਏ ਹੈ। ਉਹਨਾਂ ਦੇ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਰੈਸਕਿਊ ਆਪਰੇਸ਼ਨ ਚੱਲ ਰਿਹਾ ਔਰ ਕਿੰਨਾ ਕੁ ਸਮਾਂ ਬਾਕੀ ਰਹਿ ਗਿਆ ਫਤਿਹਵੀਰ ਦੇ ਬਾਹਰ ਆਉਣ ਤੇ। ਐਕਚੁਅਲੀ ਕੁਝ ਪ੍ਰੋਬਲਮ ਆਈ ਸੀ ਥੱਲੇ ਜਾ ਕੇ ਐਕਚੁਅਲੀ ਜਿਹੜੀ ਡਾਇਰੈਕਸ਼ਨ ਹੈ ਉੱਤਰ ਦਿਸ਼ਾ ਚ ਅਸੀਂ ਦਕਸ਼ਿਣ ਦਿਸ਼ਾ ਵਿੱਚ ਅਸੀਂ ਕਿਸ ਦਿਸ਼ਾ ਵਿੱਚ ਉਹਨਾਂ ਕੋਲ ਕੰਪਾਸ ਨਹੀਂ ਸੀ, ਇਸ ਕਰਕੇ ਉਹਨਾਂ ਨੇ ਜਿਹੜਾ ਹੋਲ ਹੈ ਉੱਤਰ ਦੀ ਬਜਾਏ ਦੂਜੀ ਦਿਸ਼ਾ ਚ ਕਰਤਾ। ਤੇ ਜਿਹੜੇ ਵਲੰਟੀਅਰਸ ਨੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਜੋ ਚਾਹ ਪਾਣੀ ਦੀ ਸੇਵਾ ਕਰ ਰਹੇ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਟੈਕਨੀਸ਼ੀਅਨਸ ਨੂੰ ਦੇਖ ਸਕਦੇ ਹੋਗੇ। ਉੱਥੇ ਤੁਸੀਂ ਪਿੱਛੇ ਜਿੱਥੇ ਰੇਲਿੰਗਸ ਲਗਾਈਆਂ ਗਈਆਂ ਨੇ, ਜਿੱਥੇ ਇੱਕ ਬੈਰੀਗੇਡ ਲਗਾਈ ਗਈ ਹੈ ਕਿ ਲੋਕਾਂ ਨੂੰ ਇੱਕ ਕੰਟਰੋਲ ਜਿਹੜਾ ਕਰਾਊਡ ਆ ਕੰਟਰੋਲ ਕਰਨਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਉੱਥੇ ਵੀ ਨਜ਼ਰ ਮਾਰ ਸਕਦੇ ਹੋ ਜਿਹੜੇ ਲੋਕ ਨੇ ਬੜੇ ਧਿਆਨ ਦੇ ਨਾਲ ਇਸ ਆਪਰੇਸ਼ਨ ਨੂੰ ਦੇਖ ਰਹੇ ਨੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਹੀ ਆਸ ਆ ਕਿ ਜਲਦੀ ਤੋਂ ਜਲਦੀ ਅਸੀਂ ਫਤਿਹਵੀਰ ਨੂੰ ਬਾਹਰ ਆਉਂਦਾ ਹੋਇਆ ਦੇਖ ਸਕੀਏ, ਕਿਉਂਕਿ ਲੋਕ ਰੋਜ਼ ਆਉਂਦੇ ਨੇ, ਉਮੀਦਾਂ ਆਸਾਂ ਲੈ ਕੇ ਰੋਜ਼ ਆਉਂਦੇ ਨੇ ਤੇ ਸ਼ਾਇਦ ਅੱਧੀ ਰਾਤ ਨੂੰ ਥੋੜੇ ਜਿਹੇ ਨਿਰਾਸ਼ ਹੋ ਕੇ ਫਿਰ ਘਰੇ ਚਲੇ ਜਾਂਦੇ ਨੇ ਤੇ ਰਾਤ ਨੂੰ ਸੌਂਦੇ ਵੀ ਇਸੇ ਆਸ ਨਾਲ ਨੇ ਕਿ ਸ਼ਾਇਦ ਸਾਨੂੰ ਜਦੋਂ ਅਸੀਂ ਤੜਕੇ ਸੁਬਾਹ ਉੱਠੀਏ ਤਾਂ ਸਾਨੂੰ ਇਲੈਕਟ੍ਰੋਨਿਕ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਸਾਨੂੰ ਇਹ ਖਬਰ ਮਿਲੇ ਕਿ ਬੱਚਾ ਜਿਹੜਾ ਉਹ ਸਹੀ ਸਲਾਮਤ ਬਾਹਰ ਆ ਗਿਆ ਹੈ। ਪਰ ਜਦੋਂ ਉਹ ਲੋਕ ਸੁਬਾਹ ਉੱਠਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਆਪਰੇਸ਼ਨ ਹਜੇ ਵੀ ਲਗਾਤਾਰ ਚੱਲ ਰਿਹਾ ਤਾਂ ਫਿਰ ਉਹਨਾਂ ਦੇ ਦਿਲ 'ਚ ਉਦਾਸੀ ਛਾ ਜਾਂਦੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਇਹ ਲਲਕ ਵੀ ਦੁਬਾਰਾ ਫਿਰ ਪੈਦਾ ਹੋ ਜਾਂਦੀ ਹੈ ਕਿ ਅਸੀਂ ਉਸ ਸਪੌਟ ਦੇ ਉੱਤੇ ਦੁਬਾਰਾ ਪਹੁੰਚੀਏ, ਅਸੀਂ ਆਪਣੀ ਅੱਖਾਂ ਨਾਲ ਦੇਖੀਏ ਕਿ ਕੋਈ ਕਮੀ ਤਾਂ ਨਹੀਂ ਰਹੇਗੀ, ਕਿੱਦਾਂ ਆਪਰੇਸ਼ਨ ਚੱਲ ਰਿਹਾ ਹੈ, ਕੌਣ ਲੋਕ ਕਿੱਦਾਂ ਕੰਮ ਕਰ ਰਹੇ ਨੇ। ਸੋ ਇਹ ਇੱਕ ਭਾਵਨਾਵਾਂ ਜੋ ਲੋਕ ਨੇ ਉਹਨਾਂ ਦੇ ਦਿਲ ਦੀਆਂ ਅਸੀਂ ਬਿਆਨ ਕਰਾਂਗੇ ਫਤਿਹਵੀਰ ਦੀ ਕਹਾਣੀ ਤਸਵੀਰਾਂ ਦੀ ਜ਼ੁਬਾਨੀ। ਹੋਰ ਹੈ ਤੇ ਥੱਲੇ ਐਕਚੁਅਲੀ ਰੇਤ ਬਹੁਤ ਸਪੀਡ ਨਾਲ ਨਿਕਲ ਰਿਹਾ, ਜਿਵੇਂ ਪਾਣੀ ਨਿਕਲਦਾ ਬਹੁਤ ਰੇਤ ਨਿਕਲ ਰਿਹਾ। ਉਸ ਰੇਤ ਨੂੰ ਰੋਕਣ ਵਾਸਤੇ ਇੱਕ ਹੋਰ ਛੋਟਾ ਕੈਪਸੂਲ ਬਣਵਾਇਆ, ਉਹ ਤਿਆਰ ਹੋ ਗਿਆ। ਉਹ ਕੈਪਸੂਲ ਹੁਣ 3 ਟੁਕੜਿਆਂ 'ਚ ਅਸੀਂ ਪਾ ਰਹੇ ਹਾਂ ਉੱਥੇ, ਤਾਂ ਕਿ ਰੇਤ ਉੱਪਰੋਂ ਜਿਹੜੀ ਸਪੀਡ 'ਚ ਰੇਤ ਆ ਰਿਹਾ ਉਹਨੂੰ ਰੋਕਿਆ ਜਾ ਸਕੇ। ਤੇ ਜੇ ਉਹ ਕੈਪਸੂਲ ਸਕਸੈਸਫੁਲ ਹੋ ਗਿਆ ਮੈਨੂੰ ਲੱਗਦਾ 2-2.5 ਘੰਟੇ ਬਾਅਦ ਅਸੀਂ ਉੱਥੇ ਤੱਕ ਪਹੁੰਚਾਂਗੇ। ਤੇ ਹੁਣ ਕਿੰਨਾ ਕੁ ਸਮਾਂ ਲੱਗੇਗਾ ਫਤਿਹਵੀਰ ਨੂੰ ਬਾਹਰ ਆਉਣ ਲਈ? ਮੈਨੂੰ ਤਾਂ ਉਮੀਦ ਹੈ ਜੇ ਉਹ ਸਕਸੈਸਫੁਲ ਹੋ ਗਿਆ ਸਾਡਾ ਇਹ ਵਾਲਾ ਕੈਪਸੂਲ, ਅਸੀਂ 2-2.5 ਘੰਟੇ ਬਾਅਦ ਜੀ ਬਹੁਤ ਬਹੁਤ ਸ਼ੁਕਰੀਆ ਯਾਦਵਿੰਦਰ ਜੀ ਜਾਣਕਾਰੀ ਦੇਣ ਦੇ ਲਈ। ਜੋ ਜਿਸ ਤਰ੍ਹਾਂ ਕਿ ਰੈਸਕਿਊ ਟੀਮ ਦਾ ਇਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਦਿੰਦਾ ਹੈ। ਸੋ ਇਹਨਾਂ ਨੇ ਸਾਫ਼ ਜਾਣਕਾਰੀ ਦਿੱਤੀ ਹੈ ਕਿ ਜੇਕਰ ਪਹਿਲਾਂ ਹੀ ਇਹ ਰੈਸਕਿਊ ਟੀਮ ਦਾ ਜਿਹੜਾ ਕਹਿਣਾ ਮੰਨ ਲੈਂਦੇ ਤਾਂ ਜੋ ਜਿਹੜੀ ਇੰਨੀ ਦੇਰੀ ਹੋ ਚੁੱਕੀ ਹੈ ਹਜੇ ਤੱਕ ਉਹ ਨਾ ਹੁੰਦੀ ਤਾਂ ਬੱਚਾ ਜਿਹੜਾ ਹਜੇ ਤੱਕ ਵਾਪਸ ਆ ਜਾਣਾ ਸੀ। ਉਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਗਾਤਾਰ ਕੰਮ ਲਗਾਤਾਰ ਜਾਰੀ। ਜਿਸ ਇਹਨਾਂ ਨੇ ਦੱਸਿਆ ਕਿ ਇਹਨਾਂ ਕੋਲ ਕਈ ਤਮਾਮ ਅਜਿਹੇ ਇਕਵਿਪਮੈਂਟ ਹਨ ਜਿਨ੍ਹਾਂ ਦੇ ਜ਼ਰੀਏ ਬੱਚੇ ਨੂੰ ਬਹੁਤ ਹੀ ਆਸਾਨੀ ਦੇ ਨਾਲ ਵਾਪਸ ਕੱਢਿਆ ਜਾ ਸਕਦਾ ਸੀਗਾ, ਪਰ ਉਸ ਸਮੇਂ ਜੋ ਅਧਿਕਾਰੀ ਮੌਜੂਦ ਸੀ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ ਸੀਗਾ ਕਿ ਤੁਹਾਡੀ ਲੋੜ ਇੱਥੇ ਨਹੀਂ ਹੈ। ਫਿਰ ਆਖਿਰਕਾਰ ਜਦੋਂ ਅੱਜ ਪ੍ਰਸ਼ਾਸਨ ਦੇ ਆਪਣੇ ਖੜੇ ਹੋ ਗਏ ਤਾਂ ਉਸ ਦੌਰਾਨ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਯਾਦਵਿੰਦਰ ਹੋਣਾ ਦੀ ਟੀਮ ਦੀ ਯਾਦ ਆ ਗਈ ਤੇ ਉਸ ਤੋਂ ਬਾਅਦ ਯਾਦਵਿੰਦਰ ਹੋਣਾ ਨੂੰ ਮੁੜ ਤੋਂ ਇੱਥੇ ਵਾਪਸ ਬੁਲਾਇਆ ਗਿਆ। ਸੋ ਜੋ ਇਹਨਾਂ ਨੇ ਪਹਿਲਾਂ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀ, ਠੀਕ ਉਸੇ ਤਰ੍ਹਾਂ ਅੱਜ ਪ੍ਰਸ਼ਾਸਨ ਨੇ ਇਹਨਾਂ ਦੀ ਰਾਏ ਨੂੰ ਮੰਨਿਆ ਔਰ ਜਿਸ ਤਰ੍ਹਾਂ ਦਾ ਇਹਨਾਂ ਨੇ ਕੈਪਸੂਲ ਦੱਸਿਆ ਕਿ ਅਸੀਂ ਬਣਵਾ ਕੇ ਥੱਲੇ ਸੈੱਟ ਕਰ ਰਹੇ ਹਾਂ ਜਿਹੜਾ ਰੇਤ ਹੈ ਉਸ ਨੂੰ ਰੋਕਿਆ ਜਾ ਸਕੇ ਤੇ ਬੱਚਾ ਬੜੀ ਆਸਾਨੀ ਦੇ ਨਾਲ ਬਾਹਰ ਆ ਸਕੇ। ਸੋ ਤੁਸੀਂ ਆਪਣੇ ਅੱਖੀਂ ਦੇਖਿਆ ਤੇ ਕੰਨੀ ਸੁਣਿਆ ਇਸ ਤਰ੍ਹਾਂ ਜੇ ਪ੍ਰਸ਼ਾਸਨ ਅਣਗਹਿਲੀਆਂ ਨਾ ਕਰਦਾ ਤਾਂ ਪ੍ਰਸ਼ਾਸਨ ਇਹਨਾਂ ਦਾ ਕਹਿਣਾ ਮੰਨ ਲੈਂਦਾ ਤੇ ਸ਼ਾਇਦ ਹਜੇ ਤੱਕ ਫਤਿਹਵੀਰ ਬਾਹਰ ਆ ਚੁੱਕਾ ਹੋਣਾ ਸੀਗਾ। ਪਰ ਸਾਡੀ ਪ੍ਰਸ਼ਾਸਨ ਨੇ ਪਤਾ ਨਹੀਂ ਕਿਸ ਚੀਜ਼ ਦੀ ਆਕੜਾ ਕਿਉਂ ਜਿਹੜੀ ਸਹੀ ਰਾਏ ਉਸ ਨੂੰ ਨਹੀਂ ਮੰਨਿਆ ਜਾਂਦਾ ਔਰ ਆਪਣੀ ਚਲਾਈ ਜਾਂਦੀ ਹੈ। ਜਦ ਉਹ ਕੰਮ ਨਹੀਂ ਹੁੰਦਾ ਤਾਂ ਮੁੜ ਤੋਂ ਅਜਿਹੇ ਅਧਿਕਾਰੀਆਂ ਦੀ ਲੋੜ ਮਹਿਸੂਸ ਕਰਦੇ ਹੋਏ ਇਹਨਾਂ ਨੂੰ ਵਾਪਸ ਬੁਲਾ ਲਿਆ। ਲਗਭਗ
ਜਿਹੜਾ ਬੱਚਾ ਹੈ ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ 36 ਫੁੱਟ ਦੇ ਕਰੀਬ ਜਿਹੜਾ ਸੌਰੀ ਮਾਫ ਦੇਣਾ 36 ਇੰਚ ਦੇ ਲਾਗੇ ਚੱਕੇ ਜਿਹੜਾ ਇੱਕ ਵੱਡਾ ਪਾਈਪ ਉਸ ਨੂੰ ਖੋਦਿਆ ਗਿਆ, ਉਸ ਨੂੰ ਜ਼ਮੀਨ ਦੇ ਵਿੱਚ ਖੋਦ ਕੇ ਕੱਢਿਆ ਗਿਆ ਔਰ ਉਸ ਦੇ ਵਿੱਚ ਲਗਾਤਾਰ ਜਿਹੜੀ ਰੇਤ ਕੱਢੀ ਜਾ ਰਹੀ ਹੈ ਬਾਲਟੀਆਂ ਦੇ ਜ਼ਰੀਏ ਰੇਤ ਕੱਢਣਾ ਕਿੰਨਾ ਕੁ ਸਹੀ ਹੈ ਤੁਸੀਂ ਦੇਖ ਸਕਦੇ ਹੋ। ਟੀਚਰ ਨਹੀਂ ਹੈ, ਸੋ ਮੈਂ ਤਾਂ ਇਸ ਤੇ ਕੁਝ ਟਿੱਪਣੀ ਨਾ ਹੀ ਕਰਾਂ ਤਾਂ ਚੰਗਾ। ਤੁਸੀਂ ਖੁਦ ਹੀ ਸੋਚ ਸਮਝ ਸਕਦੇ ਹੋ ਅਸੀਂ ਕਿੰਨੀ ਕੁ ਤਰੱਕੀ ਕਰ ਚੁੱਕੇ है वो उस पर अब वर्क किया जा रहा है। लास्ट मोमेंट है, ये अंतिम पड़ाव है। किसी भी पल हमें खुशखबरी जो है हासिल हो सकती है। प्राप्त जानकारी अनुसार हमें मिल सकती है एनडीआरएफ के जवान क्यों ना हो, जितने भी अनेक दल यहाँ आए हुए हैं, चाहे वो सिख जत्थेबंदियाँ क्यों ना हो, एसजीपीसी के लोग हों, ब्रह्म कुमारी समाज हो, सुखदुआ समाज हो, जितने भी समाज के लोग हैं आज एक हैं और एक होकर उसी एकता का प्रतीक पूरे पंजाब में आज दिया जा रहा है। क्योंकि बच्चे को निकालना है तो सब लोग यहाँ, हर समाज से यहाँ, सब लोग यहाँ हर समाज से यहाँ आए हुए हैं। एनएस के जवान हैं, उनसे हम बातचीत करेंगे। क्या लग रहा है? गुरप्रीत सिद्धू इस वक्त हमारे साथ हैं। सर कहाँ से आए हैं? सबसे पहले आप बताएं। धन सतपुत्री आश्रय। सबसे पहले तो मैं फिरोजपुर डिस्ट्रिक्ट पंजाब से, मुदगी टाउन है मेरा जी। तो कैसे आपको ये सूचना मिली? ऑलरेडी आपके जवान जो हैं काम ये गति दे रहे थे, जो पैरेलल जो पाइपलाइन डाली गई है, आपके जो टीम के मेंबर्स हैं उन्होंने ये डाली है, तो कैसे सूचना आपको प्राप्त मिली? सूचना तो मतलब ये सिखाया जाता नहीं ऐसा कि जैसे भी कहीं पे भी कोई आफत आती है तो अपने आप और जैसे ड्यूटी है हमारी जाना है। अच्छा, हाँ जी। तो कितने लोग आपके साथ आए हुए हैं? आप एक बहुत बड़ी टीम है जी, 3000 के आसपास के सेवादार हैं जो इधर पहुंचे हुए हैं सेवा के लिए। और परिवार के लिए बहुत दुख की घड़ी है, उनके लिए आप क्या कहेंगे? उनके लिए तो अरदास विनती कर रहा है कि उनके जख्मों पे मरहम लगाया जाए, वो करेंगे जी। जो इतने लोगों की दुआएं हैं जी परिवार के साथ। आप एक चर्चित चेहरा हैं क्योंकि आप सोशल मीडिया पे बहुत एक्टिव रहते हैं। सोशल मीडिया पे आप क्या अपील लोगों से करेंगे, जो लोग अभी ताज़ा हमें वो व्यूज़ हमें देख रहे हैं, व्यूअर्स हैं, क्या गुजारिश उनसे आप करेंगे कि इस फतेह को, एक जो फतेह है, शायरी भी करते हैं, आप कंटेंट राइटर भी हैं जी, तो मैं चाहूँगा 2 लाइनें उस परिवार के लिए इस दुख की घड़ी में जो रामबाण साबित हो, उसके लिए मतलब क्या आप कहेंगे? जैसे सारे कायनाती उसके लिए अरदास दुआ विनती कर रहे हैं जी, और सारे जो भी लाइव लोग देख रहे हैं इस तानो मासूम बच्चा निक्की जी जिंदड़ी जिहड़ी कि अपने माँ बाप को चंद कदमां दी दूरी ते है, पर वो दूरी ऐसी है जिस दे विच उसकी माँ चाह के भी अपने बच्चे नूं छू के महसूस नहीं कर सकती, ते बच्चा अपनी माँ दे हत्थी नहीं आ सकता। सो कुछ ही पलों की वो दूरी जिहड़ी खत्म होने वाली है। 5 दिन लगातार बीत चुके हैं। 5 दिनों बाद अज 10 जून
2019 ਜੀ ਹਾਂ 10 ਜੂਨ 2019 ਅੱਜ ਦੇ ਦਿਨ ਹੀ ਫਤਿਹ ਦਾ ਜਨਮ ਦਿਨ ਵੀ ਹੈ ਔਰ ਅਸੀਂ ਗੁਜ਼ਾਰਿਸ਼ ਕਰ ਰਹੇ ਹਾਂ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਹਾਂ ਕਿ ਪ੍ਰਮਾਤਮਾ ਉਸ ਨੂੰ ਅੱਛੀ ਸਿਹਤ ਬਖਸ਼ਦੇ ਹੋਏ ਮੁੜ ਤੋਂ ਇੱਕ ਨਵੀਂ ਜ਼ਿੰਦਗੀ ਦੇ ਦਿਓ ਕਿ ਅੱਜ ਉਹ ਮੁੜ ਤੋਂ ਸਾਰਿਆਂ ਦੇ ਵਿੱਚ ਸਾਹਮਣੇ ਆਵੇ ਔਰ ਜਿੰਨੇ ਲੋਕ ਖੜੇ ਹੈ ਉਹ ਰਲ ਕੇ ਉਸ ਦਾ ਜਨਮ ਦਿਨ ਮਨਾ ਸਕਣ। ਲਗਾਤਾਰ ਆਪਣੇ ਅਧਿਕਾਰੀਆਂ ਦੇ ਨਾਲ ਆਪਣੇ ਹਮਰੁਤਬਿਆਂ ਦੇ ਨਾਲ ਗੱਲ ਕਰ ਰਹੇ ਆ, ਡਿਸਕਸ਼ਨਸ ਕਰ ਰਹੇ ਆ ਕਿ ਕੀ ਹਾਲਾਤ ਨੇ, ਕਿਸ ਤਰ੍ਹਾਂ ਇਹਨਾਂ ਹਾਲਾਤਾਂ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਔਰ ਕਿਸ ਤਰ੍ਹਾਂ ਇਹਨਾਂ ਸਭ ਪ੍ਰਕ੍ਰਿਆ ਨੂੰ ਕਾਬੂ ਕੀਤਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਐਸਟੀਐਮ ਮੈਡਮ ਖੜੇ ਹੋਏ ਆ ਔਰ ਸਮੇਂ ਦਾ ਇੰਤਜ਼ਾਰ ਹੈ, ਉਸ ਪਲ ਦਾ ਇੰਤਜ਼ਾਰ ਹੈ ਜਿਸ ਵਕਤ ਇਹ ਬੱਚਾ ਸਾਰਿਆਂ ਦੇ ਸਾਹਮਣੇ ਆਵੇਗਾ। ਉਸ ਵਕਤ ਇਹ ਪਰਿਵਾਰ ਖੁਸ਼ੀ ਨਾਲ ਝੂਮ ਉੱਠੇਗਾ। ਉਮੀਦ ਕਰਦੇ ਹਾਂ ਪਰਮਾਤਮਾ ਕਰੇ ਇਹ 5 ਦਿਨਾਂ ਤੋਂ ਫਸਿਆ ਹੋਇਆ ਬੱਚਾ ਸਹੀ ਸਲਾਮਤ ਬਾਹਰ ਆ ਜਾਏ। ਬੇਸ਼ੱਕ ਉਸ ਨੂੰ ਫਸਟ ਏਡ ਦਿੱਤੀ ਜਾਣੀ ਹੈ, ਬੇਸ਼ੱਕ ਉਸ ਨੂੰ ਹਸਪਤਾਲ ਲਿਜਾਇਆ ਜਾਣਾ, ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਉਹ ਬੱਚਾ ਜਿਉਂਦਾ ਬਾਹਰ ਆਉਣਾ ਕਿ 5 ਦਿਨਾਂ ਦਾ ਸਮਾਂ ਹੋ ਚੁੱਕਿਆ ਇਸ ਬੱਚੇ ਨੂੰ ਬੋਰਵੈਲ ਦੇ ਵਿੱਚ ਫਸੇ ਹੋਏ। ਅਸੀਂ 5 ਮਿੰਟ ਬਾਹਾਂ ਜਿਹੜੀ ਆਪਣੀ ਉੱਪਰ ਲਗਾਤਾਰ ਨਹੀਂ ਰੱਖ ਸਕਦੇ ਕਿਉਂਕਿ ਬਲੱਡ ਸਰਕੂਲੇਸ਼ਨ ਜਿਹੜਾ ਬਾਂਹ ਦਾ ਉਹ ਰੁਕ ਜਾਂਦਾ, ਮਜਬੂਰਨ ਸਾਨੂੰ ਬਾਂਹ ਆਪਣੀ ਨੀਚੇ ਕਰਨੀ ਪੈਂਦੀ ਹੈ ਤਾਂ ਉਹ ਮਾਸੂਮ ਜਲਦੀ ਨੀਚੇ ਉੱਪਰ ਜਿਹੜਾ ਲਗਾਤਾਰ ਪਿਛਲੇ 5 ਦਿਨਾਂ ਤੋਂ ਇੱਕੋ ਪੋਜੀਸ਼ਨ ਦੇ ਵਿੱਚ ਹੱਥ ਉੱਪਰ ਕਰਕੇ ਜ਼ਮੀਨ ਦੇ ਅੰਦਰ ਫਸਿਆ ਹੋਇਆ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਰੇ ਕੁਰਤੇ ਪਜਾਮੇ ਦੇ ਵਿੱਚ ਸੰਤਾਂ ਦੇ ਬਿਲਕੁਲ ਨਜ਼ਦੀਕ ਖੜੇ ਹੋਏ ਜਿਨ੍ਹਾਂ ਦਾ ਜ਼ਿਕਰ ਦਾ ਟੁਕੜਾ ਉਹਨਾਂ ਦਾ ਪੋਤਾ ਫਤਿਹ ਵੀਰ 5 ਦਿਨਾਂ ਤੋਂ ਬੋਰ ਦੇ ਵਿੱਚ ਡਿੱਗਾ ਹੋਇਆ ਬੋਰਵੈਲ ਦੇ ਵਿੱਚ 5 ਦਿਨਾਂ ਤੋਂ ਫਸਿਆ ਹੋਇਆ ਹੈ। ਤੇ ਲਗਾਤਾਰ ਉੱਤੇ ਦਾਦਾ ਜੀ ਇੱਥੇ ਅਪੀਲ ਵੀ ਕਰਦੇ ਰਹੇ ਨੇ ਲੋਕਾਂ ਦੇ ਅੱਗੇ ਜਾ ਕੇ ਕਿ ਲੋਕ ਵੱਧ ਕਰਕੇ ਸਾਥ ਦੇਣ। ਤੁਸੀਂ ਦੇਖ ਰਹੇ ਹੋ ਉਹਨਾਂ ਦੇ ਨਾਲ ਬਾਵਾ ਕੱਪੜਿਆਂ ਦੇ ਵਿੱਚ ਬਾਵਾ ਰੰਗ ਦੇ ਪੋਸ਼ਾਕ ਦੇ ਵਿੱਚ ਸੰਤ ਮੌਜੂਦ ਹੈ ਜਿਨ੍ਹਾਂ ਦੇ ਨਾਲ ਫਤਿਹ ਵੀਰ ਦੇ ਦਾਦਾ ਜੀ ਵੀ ਵਿਰਾਜਮਾਨ ਬਾਵਾ ਕਲਰ ਦੇ ਪਹਿਰਾਵੇ ਦੇ ਵਿੱਚ ਸੰਤ ਨੇ ਜੋ ਸੁਬਹ ਤੋਂ ਇੱਥੇ ਪਾਠ ਪੂਜਾ ਕਰ ਰਹੇ ਨੇ, ਅਰਦਾਸ ਕਰ ਰਹੇ ਨੇ ਫਤਿਹ ਵੀਰ ਦੀ ਸਹੀ ਸਲਾਮਤੀ ਦੇ ਲਈ। ਤੇ ਦੂਜੇ ਪਾਸੇ ਗ੍ਰੇਟ ਅਰਬਨ ਦੇ ਵਿੱਚ ਤੇ ਨਾਲ ਉਹਨਾਂ ਦੇ ਮਾਰਕੀਟ ਦੇ ਵਿੱਚ ਜਿਹੜੇ ਵਿਅਕਤੀ ਬੈਠੇ ਹੋਏ ਹਨ ਉਹ ਸੀਨੀਅਰ ਡਾਕਟਰ ਹੈ ਜਿਨ੍ਹਾਂ ਦੇ ਨਾਲ ਅਸੀਂ ਤੁਹਾਨੂੰ ਸੁਬਹ ਵੀ ਮੁਲਾਕਾਤ ਕਰਵਾਈ ਸੀ। ਸਭ ਤੋਂ ਪਹਿਲੇ ਐਕਸਕਲੂਸਿਵ ਜਿਹੜੀ ਗੱਲਬਾਤ ਸੀ ਡਾਕਟਰ ਸਾਹਿਬ ਨੇ ਸਾਡੇ ਨਾਲ ਕੀਤੀ ਸੀ ਔਰ ਉਸ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਸੀਗਾ ਕਿ ਉਹ ਫਤਿਹ ਵੀਰ ਦੀ ਹਾਲਤ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਤੱਕ ਰੈਸਕਿਊ ਆਪਰੇਸ਼ਨ ਮੁਕੰਮਲ ਨਹੀਂ ਹੋ ਜਾਂਦਾ, ਜਦੋਂ ਤੱਕ ਫਤਿਹ ਵੀਰ ਬਾਹਰ ਨਹੀਂ ਆ ਜਾਂਦਾ, ਉਦੋਂ ਤੱਕ ਉਸ ਦੀ ਹਾਲਤ ਬਾਰੇ ਕੁਝ ਵੀ ਕਹਿਣਾ ਸੰਭਵ ਨਹੀਂ ਹੈ। ਪਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਉਹਨਾਂ ਦੀ ਟੀਮ 9/9 ਤਿਆਰ ਹੈ ਕਿ ਕੋਈ ਵੀ ਜੇਕਰ ਸਥਿਤੀ ਹੁੰਦੀ ਹੈ ਤਾਂ ਉਸ ਸਥਿਤੀ ਨਾਲ ਨਜਿੱਠਣ ਦੇ ਲਈ ਉਹਨਾਂ ਕੋਲ ਹਰ ਇੱਕ ਮੈਡੀਕਲ ਫੈਸਿਲਿਟੀ ਅਵੇਲੇਬਲ ਹੈ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਉਸ ਬੋਰਵੈਲ ਦੀਆਂ ਜਿਸ ਦੇ ਉੱਪਰ ਹਰ ਇੱਕ ਦੀ ਅੱਖ ਟਿੱਕੀ ਹੋਈ ਹੈ। ਨਾਲ ਦੀ ਨਾਲ ਇੱਕ ਹਰੇ ਰੰਗ ਦਾ ਮੇਜ਼ਰਮੈਂਟ ਕਰਨ ਲਈ ਇੱਕ ਇਕਵਿਪਮੈਂਟ ਲਗਾਇਆ ਗਿਆ ਜਿਸ ਦੀ ਕੱਲ੍ਹ ਤੋਂ ਲੈ ਕੇ ਅੱਜ ਤੱਕ ਇੱਕ ਫੁਟੇਜ ਤੁਹਾਡੇ ਸਾਹਮਣੇ ਦਿਖਾਈ ਜਾ ਰਹੀ ਹੈ। ਸੋ ਤੁਹਾਨੂੰ ਦੱਸਦੇ ਜਾਵਾਂ ਇਸ ਵਕਤ ਭਾਰਤੀ ਸਮੇਂ ਦੇ ਮੁਤਾਬਿਕ ਜਿਹੜਾ ਸਮਾਂ ਹੈ ਉਹ 6:50 ਦਾ ਹੋ ਚੁੱਕਿਆ ਹੈ, ਮਤਲਬ ਕਿ 10 ਮਿੰਟ ਤੱਕ 7 ਵੱਜ ਚੁੱਕੇ ਨੇ ਔਰ ਸੂਰਜ ਢਲਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਉਹ ਲਾਈਟਸ ਲਗਾ ਦਿੱਤੀਆਂ ਗਈਆਂ ਜਿਸ ਦੀ ਮਦਦ ਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਵੀ ਇੱਥੇ ਰੈਸਕਿਊ ਆਪਰੇਸ਼ਨ ਨਹੀਂ ਰੁਕੇਗਾ
ਪਰ ਅਸੀਂ ਉਮੀਦ ਕਰਦੇ ਹਾਂ ਰਾਤ ਇੱਥੇ ਗੱਲ ਹੈ ਤੇ ਉਸ ਤੋਂ ਪਹਿਲਾਂ ਫਤਿਹਵੀਰ ਬੋਰਵੈਲ ਦੇ ਵਿੱਚੋਂ ਬਾਹਰ ਆ ਜਾਵੇ। ਸੋ ਜਦੋਂ ਤੱਕ ਫਤਿਹਵੀਰ ਬਾਹਰ ਨਹੀਂ ਆਉਂਦਾ ਉਸ ਤੋਂ ਪਹਿਲਾਂ ਤੱਕ ਦੀਆਂ ਲਾਈਵ ਤਸਵੀਰਾਂ ਸਾਡੇ ਚੈਨਲ ਦੇ ਦੇਖ ਸਕਦੇ ਹੋ ਕਿ ਪਲ ਦੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਜਾ ਰਹੀ ਹੈ। ਜੇਕਰ ਸਰਕਾਰ ਸਮਝਦਾਰੀ ਦਿਖਾਉਂਦੀ, ਜੇਕਰ ਪਹਿਲਾਂ ਹੀ ਤੇਰੇ ਹੱਥ ਨਹੀਂ ਇੱਥੇ ਆਰਮੀ ਤੈਨਾਤ ਕੀਤੀ ਜਾਂਦੀ ਤਾਂ ਸ਼ਾਇਦ ਇੰਨਾ ਲੰਬਾ ਸਮਾਂ ਨਹੀਂ ਲੱਗਣਾ ਸੀ। ਸੋ ਇੱਕ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਚੈਨਲ ਦੇ। ਤੁਹਾਡਾ ਬਹੁਤ ਹੀ ਪਸੰਦੀਦਾ ਚੈਨਲ ਹੈ ਜਿਸ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਤੱਕ ਹਰ ਇੱਕ ਪਲ ਦੀ ਜਿਹੜੀ ਜਾਣਕਾਰੀ ਹੈ ਉਹ ਭੇਜੀ ਜਾ ਸਕੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਤਿਹਵੀਰ ਦੇ ਪਿੰਡ ਦੀ। ਇੱਕ ਪਲ ਦੀ ਜਾਣਕਾਰੀ ਤੁਹਾਡੇ ਤੱਕ ਭੇਜੀ ਜਾ ਰਹੀ ਹੈ ਕਿਸ ਤਰ੍ਹਾਂ ਫਤਿਹਵੀਰ ਜ਼ਿੰਦਗੀ ਦੇ ਮੌਤ ਦੀ ਜੰਗ ਲੜਦਾ ਦਿਖਾਈ ਦੇ ਰਿਹਾ। ਸੋ ਲਾਈਵ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫਤਿਹਵੀਰ ਦੀ ਜ਼ਿੰਦਗੀ ਦਾ ਸੰਘਰਸ਼ ਜਾਰੀ ਹੈ। तो हम आपको इक्विपमेंट जिसका सहारा लिया जाएगा। एक कैप्सूल तैयार किया जा चुका है और एक ऑलरेडी कुछ और इंस्ट्रूमेंट तैयार किया जा रहा है वेल्डिंग करके जिससे चढ़िया हुआ लोग उड़ीक कर रहे हैं उस नन्हे शहजादे की जो कि पिछले 5 दिनों तो बोरवेल के संघर्ष कर रहा। संघर्ष का दौर अजे भी नहीं थमिया। जिंदगी की जी जंग वो अजे भी फतेहवीर लड़ रहा है। जंग है बहुत ही लंबी हो गई है। 5 दिनों की जंग के फतेहवीर अजे भी उस नाल फाइट करता हुआ दिखाई दे रहा और उम्मीद जताई जा रही है कि जल्द ही फतेहवीर रेस्क्यू ऑपरेशन खत्म हो जाए, डॉक्टरों के हाथ आएगा और जिसके चलते डॉक्टर उसका इलाज करेंगे। लाइव तस्वीर तुहाडे तक पहुंचाने की कोशिश की जा रही है। कल की अपडेट तुहाडे नाल साझी की जा रही है। प्रशासन किते ना किते देरी कर बैठा जिस तक हमें आता उसके प्रभाव में भुगतना पड़ रहा है। जो पिछले लंबे समय तो इतने तैनात सन और तुम देख सकते हो एक व्यक्ति जो कि अंदर जाके आया, रेत कट के आया बाहर। डेरा सिरसा का शाह सतनाम जी के डेरे नाल उसका तल्लक है, वलंटियर है। बिना किसी मोह के बिना किसी लालच के निकलदे होया संस्था जी इतने लगातार सेवा कर रही है। सो लाइव तस्वीर तुम देख रहे हो। हुण तुहानूं एक तस्वीर दिखाने जा रहे हैं JCB मशीन। JCB मशीन जो कि एक पाइप लैके पिछे जा रही है। यह वही JCB मशीन है जो कि यह तमाम टनल्स नुमा सुरंग नुमा जड़ियाँ पाइप से लैके कल तो आई सी। उसके जी स्पेयर एक पाइप बची सी उसनूं हुण वापस ले जाया जा रहा है क्योंकि जेकर अजिहा प्रशासन पहला ही सब कुछ देखा हेलो बहुत ही ध्यान दे नाल जेकर पहला तो फूक के कदम रखता बहुत सही तरीके का मैनेजमेंट करता नहीं पैनी सी। तो लाइव तस्वीर तुम देख सकते हो। इस वक्त एक होर NDRF का जवान जड़ा वो नीचे जा रहा है। बार बार इतने
ਰੇਤ ਕੱਢਣ ਦਾ ਕੰਮ ਕੀਤਾ ਜਾ ਰਿਹਾ। ਔਰ ਤੁਹਾਨੂੰ ਦੱਸਦੇ ਚੱਲੇ ਕਿ ਥੱਲੇ ਜਾਣਾ ਬਹੁਤ ਆਸਾਨ ਨਹੀਂ ਹੈ, ਜਿੰਨਾ ਕੁ ਆਸਾਨ ਤੁਹਾਨੂੰ ਦਿਖ ਰਿਹਾ ਉਸ ਤੋਂ ਕਈ ਗੁਣਾ ਮੁਸ਼ਕਿਲ ਹੁੰਦਾ, ਕਿਉਂਕਿ ਨੀਚੇ ਆਕਸੀਜਨ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਹੈ, ਨੀਚੇ ਸਾਹ ਨਹੀਂ ਆਉਂਦਾ। ਇਸ ਕਰਕੇ ਆਰਟੀਫਿਸ਼ੀਅਲ ਆਕਸੀਜਨ ਯਾਨੀ ਕਿ ਸਿਲੰਡਰ ਦੇ ਥਰੂ ਆਕਸੀਜਨ ਭੇਜੀ ਜਾਂਦੀ ਹੈ। ਜਿਹੜਾ ਵਿਅਕਤੀ ਨੀਚੇ ਜਾ ਰਿਹਾ ਉਸ ਨੂੰ ਸਾਹ ਲੈਣ ਦੇ ਵਿੱਚ ਕੋਈ ਮੁਸ਼ਕਲ ਨਾ ਪੇਸ਼ ਆਵੇ, ਇਸ ਕਰਕੇ ਪਾਈਪ ਦੇ ਜ਼ਰੀਏ ਇੱਥੇ ਆਕਸੀਜਨ ਭੇਜੀ ਜਾਂਦੀ ਹੈ। ਨਾਲ ਦੀ ਨਾਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਥੱਲੇ ਮਹਿਜ਼ 15 ਤੋਂ 20 ਮਿੰਟ ਤੱਕ ਹੀ ਵਿਅਕਤੀ ਥੱਲੇ ਰਹਿ ਸਕਦਾ, ਉਸ ਤੋਂ ਬਾਅਦ ਉਸਦਾ ਰਹਿਣਾ ਸੰਭਵ ਨਹੀਂ ਹੁੰਦਾ, ਕਿਉਂਕਿ ਥੱਲੇ ਹਾਲਾਤ ਕੁਝ ਹੋਰ ਹੁੰਦੇ ਨੇ। ਥੱਲੇ ਇੱਕਦਮ ਮੋਇਸਚਰਾਈਜ਼ਰ ਹੁੰਦਾ, ਨਮੀ ਹੁੰਦੀ ਹੈ, ਸਾਹ ਲੈਣਾ ਬਹੁਤ ਔਖਾ ਹੁੰਦਾ, ਕਿਉਂਕਿ ਤੁਸੀਂ 150 ਫੁੱਟ ਥੱਲੇ ਜਾਣਾ ਇੱਕ ਛੋਟੀ ਗੱਲ ਨਹੀਂ ਹੈ, ਬਹੁਤ ਡੂੰਘਾਈ ਹੁੰਦੀ ਹੈ। ਮੈਂ ਜਿੱਥੇ ਅਸੀਂ ਖੜੇ ਹਾਂ, ਇਹ ਜੇ ਗੱਲ ਕੀਤੀ ਜਾਵੇ ਤਾਂ ਲਗਭਗ 12 ਤੋਂ 15 ਫੁੱਟ ਦਾ ਖੱਡਾ ਜੋ ਤੁਸੀਂ ਦੇਖ ਰਹੇ ਹੋ। ਪਰ ਇਸ ਤੋਂ ਇਲਾਵਾ ਜੇ 150 ਫੁੱਟ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਡੂੰਘਾਈ ਵਿੱਚ ਜਾਣਾ ਪੈਂਦਾ ਉਸ ਤੱਕ ਪਹੁੰਚ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਮੁੜ ਤੋਂ NDRF ਦੀ ਹੋਰ ਮੁਲਾਜ਼ਮ ਦੁਬਾਰਾ ਤੋਂ ਆ ਰਹੇ ਨੇ। ਸਵੇਰੇ ਕੁਝ 12 ਕੁ ਮੁਲਾਜ਼ਮ ਹੀ ਸਨ ਜਦੋਂ ਤੁਹਾਨੂੰ ਮੈਂ ਲਾਈਵ ਜਾਣਕਾਰੀ ਦੇ ਰਿਹਾ ਸੀ। ਉਸ ਦੇ ਵਿੱਚ ਤੁਹਾਨੂੰ ਉਦੋਂ ਵੀ ਦੱਸਿਆ ਗਿਆ ਸੀਗਾ ਕਿ NDRF ਦੇ ਜਿਹੜੇ ਜਵਾਨ ਸਿਰਫ ਉਹਨਾਂ ਦੀ ਗਿਣਤੀ 10 ਤੋਂ 12 ਹੀ ਹੈ, ਜਦਕਿ ਇੱਥੇ ਹੋਰ ਮੁਲਾਜ਼ਮਾਂ ਦੀ ਸਖਤ ਲੋੜ ਹੈ, ਕਿਉਂਕਿ ਜਿਹੜਾ ਰੈਸਕਿਊ ਆਪਰੇਸ਼ਨ ਹੈ ਬੜਾ ਹੀ ਸਲੋ ਚੱਲ ਰਿਹਾ ਸੀ। ਪਰ ਲਗਾਤਾਰ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਜਿਹੜਾ ਸਿਆਸਤਦਾਨਾਂ ਦੇ ਉੱਤੇ ਦਬਾਅ ਬਣਾਇਆ ਗਿਆ ਪ੍ਰਸ਼ਾਸਨ ਵੱਲੋਂ, ਲੋਕਾਂ ਵੱਲੋਂ, ਉਸ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਸਰਕਾਰਾਂ ਦੇ ਕੰਨ ਤੇ ਜੂੰ ਸਿਰਕੀ ਹੈ। ਆਰਮੀ ਨੂੰ ਸੱਦ ਲਿਆ ਗਿਆ। ਬੇਸ਼ੱਕ ਤੁਸੀਂ ਦੇਖ ਸਕਦੇ ਹੋ ਆਰਮੀ ਇੱਕ ਸਾਈਡ ਤੇ ਖੜੀ ਹੈ, ਸਿਰਫ ਉਹਨਾਂ ਦੀ ਹੈਲਪ ਕੀਤੀ ਗਈ ਹੈ NDRF ਟੀਮ ਦੀ। ਆਰਮੀ ਦੀ ਇੱਕ ਸ਼ਰਤ ਸੀਗੀ, ਜੇਕਰ ਵਾਕਈ NDRF ਉਹਨਾਂ ਨੂੰ ਪੂਰਾ ਚਾਰਜ ਦੇ ਦਿੰਦਾ ਹੈ ਤਾਂ ਹੀ ਆਰਮੀ ਆਪਣਾ ਕੰਮ ਕਰੇਗੀ। ਉਸ ਤੋਂ ਪਹਿਲਾਂ ਆਰਮੀ ਕਿਸੇ ਕੰਮ ਨੂੰ ਹੱਥ ਨਹੀਂ ਲਾਏਗੀ। ਸਿਰਫ ਨਿਰਦੇਸ਼ ਜ਼ਰੂਰ ਦੇ ਦਿੱਤੇ ਜਾਏਗੇ, ਸੁਝਾਅ ਜ਼ਰੂਰ ਦਿੱਤੇ ਜਾਣਗੇ ਕਿ ਇਸ ਤਰ੍ਹਾਂ ਕੰਮ ਕਰ ਲਓ, ਇਸ ਤਰ੍ਹਾਂ ਨਾ ਕਰੋ। ਬਾਕੀ ਹੋਰ ਆਰਮੀ ਇਸ ਦੇ ਵਿੱਚ ਕੁਝ ਨਹੀਂ ਕਰੇਗੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ। NDRF ਦੇ ਹੋਰ ਮੁਲਾਜ਼ਮ ਆ ਚੁੱਕੇ ਹਨ ਜੋ ਕਿ ਰੈਸਕਿਊ ਆਪਰੇਸ਼ਨ ਦਾ ਹਿੱਸਾ ਨੇ। ਕੁਝ ਮੁਲਾਜ਼ਮ ਥੱਲੇ ਬਾਰ-ਬਾਰ ਜਾ ਕੇ ਰੇਤ ਕੱਢ ਕੇ ਵਾਪਸ ਆ ਰਹੇ ਨੇ, ਕਿਉਂਕਿ 10 ਤੋਂ 15 ਤੋਂ 20 ਮਿੰਟ, ਜ਼ਿਆਦਾ ਤੋਂ ਜ਼ਿਆਦਾ 20 ਮਿੰਟ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਸੂਰਜ ਢਲਦਾ ਜਾ ਰਿਹਾ, ਸਵੇਰ ਤੋਂ ਲੈ ਕੇ ਸ਼ਾਮ ਪੈ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਇੱਕ ਵਾਰ ਫਿਰ ਤੋਂ ਫਤਿਹਵੀਰ ਦੇ ਗ੍ਰੈਂਡਫਾਦਰ, ਫਤਿਹਵੀਰ ਦੇ ਦਾਦਾ ਜੀ ਮੈਦਾਨ ਦੇ ਵਿੱਚ ਆ ਚੁੱਕੇ ਨੇ। ਠੀਕ ਉਸੇ ਬੋਰਵੈਲ ਦੇ ਨਜ਼ਦੀਕ ਖੜੇ ਹੋਏ ਹਨ। ਚੈੱਕ ਪਟਕਾ ਉਹਨਾਂ ਨੇ ਸਿਰ ਦੇ ਉੱਤੇ ਬੰਨਿਆ ਹੋਇਆ। ਫਤਿਹਵੀਰ ਦੇ ਦਾਦਾ ਜੀ ਜੋ ਕਿ ਲਗਾਤਾਰ ਸਵੇਰ ਤੋਂ ਸ਼ਾਮ ਤੱਕ ਦਿਨ ਰਾਤ ਇੱਕ ਕਰ ਰਹੇ ਨੇ, ਕਿਉਂਕਿ ਮੂਲ ਦੇ ਨਾਲੋਂ ਵਿਆਜ ਪਿਆਰਾ ਹੁੰਦਾ ਇਹਨਾਂ ਦਾ ਪੋਤਰਾ ਇਸ ਆਪਾਤਕਾਲੀਨ ਸਥਿਤੀ ਦੇ ਵਿੱਚ ਫਸਿਆ ਹੋਇਆ। ਸੋ ਨਾਲ ਦੀ ਨਾਲ ਫਤਿਹ ਦੇ ਪਰਿਵਾਰਕ ਮੈਂਬਰ ਹੋਰ ਵੀ ਮੌਜੂਦ ਹੈ ਜੋ ਕਿ ਫਤਿਹਵੀਰ ਨੂੰ ਦੇਖਣ ਦੇ ਲਈ ਤਰਸ ਰਹੇ ਨੇ। ਪਰਿਵਾਰਕ ਮੈਂਬਰ ਲਗਾਤਾਰ ਸਵੇਰ ਤੋਂ ਕਈ ਤਰ੍ਹਾਂ ਦੇ ਪਾਠ ਪੂਜਾ ਵੀ ਕੀਤੀ ਗਈ, ਕਈ ਤਰ੍ਹਾਂ ਦੇ ਪ੍ਰਸ਼ਾਦ ਬਣਾਏ ਗਏ। ਬੇਸ਼ੱਕ ਤੁਸੀਂ ਦੇਖਿਆ ਕਿ ਉਸ ਦੌਰਾਨ ਉਹਨਾਂ ਨੇ ਕਿਸੇ ਵੀ ਮੀਡੀਆ ਕਰਮੀ ਦੇ ਨਾਲ ਨਜ਼ਦੀਕੀ ਨਹੀਂ ਬਣਾਈ, ਉਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ, ਪਰ ਤਸਵੀਰਾਂ ਦੇ ਵਿੱਚ ਸਾਫ਼ ਦੇਖ ਤੁਸੀਂ ਕੈਮਰੇ ਤੇ ਦੇਖ ਰਹੇ ਹੋ ਫਤਿਹਵੀਰ ਸਿੰਘ ਦੇ ਦਾਦਾ ਜੀ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਪਹੁੰਚ ਕੇ ਦੇਖ ਰਹੇ ਨੇ ਕਿ ਕੰਮ ਕਿੱਥੇ ਤੱਕ ਪਹੁੰਚਾ।
ਆਖਰੀ ਪਲਾਂ ਤੇ। ਇਸ ਰੈਸਕਿਊ ਆਪਰੇਸ਼ਨ ਨੂੰ ਹਾਲੇ ਤੱਕ NDRF ਦੀ ਟੀਮ ਚਲਾ ਰਹੀ ਹੈ। NDRF ਦੀ ਟੀਮ ਨੇ ਹਾਲੇ ਤੱਕ ਰੈਸਕਿਊ ਆਪਰੇਸ਼ਨ ਨੂੰ ਆਰਮੀ ਨੂੰ ਹਾਲੇ ਓਵਰਟੇਕ ਨਹੀਂ ਕੀਤਾ। ਆਰਮੀ ਅਗਰ ਇਸ ਰੈਸਕਿਊ ਆਪਰੇਸ਼ਨ ਨੂੰ ਓਵਰਟੇਕ ਕਰਦੀ ਹੈ ਉਸ ਤੋਂ ਬਾਅਦ ਹੀ ਆਰਮੀ ਇਹਨਾਂ ਦੀ ਕੋਈ ਹੈਲਪ ਕਰ ਪਾਵੇਗੀ। ਔਰ ਇੱਕ ਵਾਰ ਅਗਰ ਆਰਮੀ ਇਸ ਰੈਸਕਿਊ ਆਪਰੇਸ਼ਨ ਨੂੰ ਓਵਰਟੇਕ ਕਰਦੀ ਹੈ ਤੇ ਫਿਰ ਉਸ ਤੋਂ ਬਾਅਦ ਆਰਮੀ ਕਿਸੇ ਵੀ ਤਰ੍ਹਾਂ ਦੀ ਹਸਤਕਸ਼ੇਪ ਨਹੀਂ ਲੈਗੀ, ਉਹ ਆਪਣੇ ਤਰੀਕੇ ਦੇ ਨਾਲ ਇਸ ਨੂੰ ਹੈਂਡਲ ਕਰੇਗੀ। ਟੀਮ ਨੇ ਕਿ ਸਾਨੂੰ 2-2.5 ਘੰਟੇ ਦਾ ਟਾਈਮ ਐਕਸਟਰਾ ਦਿੱਤਾ ਜਾਵੇ। ਅਗਰ ਉਹਨਾਂ 2-2.5 ਘੰਟਿਆਂ ਦੇ ਵਿੱਚ ਅਸੀਂ ਨਹੀਂ ਕਰ ਪਾਏ ਤੇ ਉਸ ਤੋਂ ਬਾਅਦ ਫਿਰ ਹੋ ਸਕਦਾ ਕਿ NDRF ਦੀ ਟੀਮ ਇਹ ਸਾਰੇ ਦਾ ਸਾਰਾ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਆਰਮੀ ਨੂੰ ਸਬਮਿਟ ਕਰ ਦੇਵੇ। ਪਰ ਹਾਲੇ ਤੱਕ ਆਰਮੀ ਨੂੰ ਇਸ ਤਰ੍ਹਾਂ ਦਾ ਕੋਈ ਰੈਸਕਿਊ ਆਪਰੇਸ਼ਨ ਦਾ ਚਾਰਜ ਨਹੀਂ ਸੰਭਾਲਿਆ ਗਿਆ। ਫਿਲਹਾਲ ਆਰਮੀ ਦੇ ਆਫੀਸਰ, ਆਰਮੀ ਦੇ ਜਵਾਨ ਤਿਆਰ ਬਰ ਤਿਆਰ ਰੈਸਕਿਊ ਆਪਰੇਸ਼ਨ ਦੇ ਲਈ। ਪਰ ਕਿਤੇ ਨਾ ਕਿਤੇ NDRF ਦੀ ਟੀਮ ਨੇ ਥੋੜ੍ਹਾ ਜਿਹਾ ਸਮਾਂ ਮੰਗਿਆ ਔਰ ਇਹ ਸਮਾਂ ਸਹੀ ਵੀ ਸਾਬਿਤ ਹੋ ਸਕਦਾ ਔਰ ਇਹ ਸਮਾਂ ਗਲਤ ਵੀ ਸਾਬਿਤ ਹੋ ਸਕਦਾ। ਅਗਰ ਰੈਸਕਿਊ ਆਪਰੇਸ਼ਨ 2-2.5 ਘੰਟੇ 'ਚ ਕੰਪਲੀਟ ਕਰ ਲਿਆ ਜਾਂਦਾ ਤੇ ਸਮਾਂ ਸਹੀ, ਅਗਰ ਰੈਸਕਿਊ ਆਪਰੇਸ਼ਨ ਅਧੂਰਾ ਛੱਡਿਆ ਜਾਂਦਾ ਤੇ ਇਹ ਸਮਾਂ ਗਲਤ। ਇਹ ਤਾਂ ਆਉਣ ਵਾਲਾ ਵਕਤ ਦੱਸੇਗਾ ਕਿ ਇਸ ਰੈਸਕਿਊ ਆਪਰੇਸ਼ਨ ਨੂੰ ਕੌਣ ਸਿਰੇ ਚੜਾਉਂਦਾ, ਆਰਮੀ ਜਾਂ ਫਿਰ NDRF ਦੀ ਟੀਮ। ਫਿਲਹਾਲ ਦਿਨ ਢਲਦਾ ਨਜ਼ਰ ਆ ਰਿਹਾ ਔਰ ਕੁਛ ਹੀ ਟਾਈਮ ਦੇ ਵਿੱਚ ਲਾਈਟਿੰਗ ਔਨ ਔਰ ਲਾਈਟਿੰਗ ਦੇ ਵਿੱਚ ਕੰਮ ਦਾ ਜਿਹੜਾ ਪ੍ਰੋਸੈਸ ਹੈ ਥੋੜਾ ਜਿਹਾ ਸਲੋ। ਫਿਲਹਾਲ NDRF ਦੀ ਟੀਮ ਇਸ ਰੈਸਕਿਊ ਆਪਰੇਸ਼ਨ ਨੂੰ ਅੱਗੇ ਚਲਾ ਰਹੀ ਹੈ। ਇਸ ਰੈਸਕਿਊ ਇਸ ਦੀ ਕੋਈ ਵੀ ਜਾਣਕਾਰੀ ਕਿਸੇ ਵੀ ਮੀਡੀਆ ਕਰਮੀ ਨੂੰ ਨਹੀਂ ਦਿੱਤੀ ਜਾ ਰਹੀ। ਸਿਰਫ ਕਿਆਸ ਲਗਾਏ ਜਾ ਰਹੇ ਨੇ ਕਿ ਰੈਸਕਿਊ ਆਪਰੇਸ਼ਨ ਅੱਧੇ ਘੰਟੇ 'ਚ ਖਤਮ ਹੋ ਜਾਏਗਾ, ਰੈਸਕਿਊ ਆਪਰੇਸ਼ਨ 1 ਘੰਟੇ 'ਚ ਖਤਮ ਹੋ ਜਾਏਗਾ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ
ਪਹੁੰਚੀਆਂ ਨੇ ਟੀਮਾਂ। ਅੱਜ ਇਸ ਮੌਕੇ ਤੇ ਦਰਸ਼ਨ ਲੱਖੇਵਾਲਾ, ਲੱਖਾ ਸਿਧਾਣਾ, ਨੀਟੂ ਸ਼ਟਰਾਂਵਾਲਾ ਤੇ ਸਿਮਰਜੀਤ ਸਿੰਘ ਬੈਂਸ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਇਸ ਆਪਰੇਸ਼ਨ ਦਾ ਹਾਲ ਚਾਲ ਜਾਣਿਆ। हैंग हो गया हो वो हैंग हो गया वो सीधा डाउन है ਇਹਦਾ ਸਿਮ ਬੰਦ ਕਰ ਬਹੁਤ ਹੀ ਧੀਮੀ ਗਤੀ ਦੇ ਨਾਲ ਰੈਸਕਿਊ ਆਪਰੇਸ਼ਨ NDRF ਦੀ ਟੀਮ ਵੱਲੋਂ ਅੱਗੇ ਚਲਾਇਆ ਜਾ ਰਿਹਾ। ਫਿਲਹਾਲ ਬਾਲਟੀਆਂ ਦੇ ਨਾਲ ਰੇਤਾ ਕੱਢੀ ਜਾ ਰਹੀ ਹੈ ਔਰ ਹੱਥਾਂ ਦੇ ਨਾਲ ਕਿਤੇ ਨਾ ਕਿਤੇ ਸਾਡੀ ਤਕਨੀਕ ਤੇ ਸਾਡੀ ਟੈਕਨੀਕਲ ਹੋਣ ਤੇ ਸਵਾਲੀਆ ਨਿਸ਼ਾਨ। ਲਾਈਟਿੰਗ ਔਨ ਹੋ ਚੁੱਕੀ ਹੈ। ਹੁਣ ਜਿੰਨਾ ਵੀ ਕੰਮ ਅੱਗੇ ਵਧੇਗਾ ਉਹ ਲਾਈਟਿੰਗ ਦੇ ਨਾਲ ਚੱਲੇਗਾ। ਸੂਰਜ ਦੀ ਰੋਸ਼ਨੀ 'ਚ ਹੋਣ ਵਾਲਾ ਕੰਮ ਹੁਣ ਇਹਨਾਂ ਲਾਈਟਾਂ ਤੇ ਚੱਲੇਗਾ ਤੇ ਉਸ ਦੇ ਨਾਲ ਕੰਮ ਦੀ ਸਪੀਡ ਨੂੰ ਫਿਰ ਜ਼ਰੂਰ ਫਰਕ ਪਏਗਾ। ਛੋਟੇ ਵੀਰ ਆ ਜਿਹੜਾ ਏਰੀਆ ਤੁਹਾਡਾ ਥੱਲੇ ਹੈਗਾ ਇਹਦੇ 'ਚ ਬਹੁਤ ਸਫੋਕੇਸ਼ਨ ਹੋ ਰਹੀ ਹੈ। ਤੁਸੀਂ ਦੇਖੋ ਉੱਪਰ ਬੈਠ ਕੇ ਇਹ 60 ਫੁੱਟ ਥੱਲੇ ਹੈ। ਪਿੱਛੇ ਹੋ ਜਾਓ, ਪਿੱਛੇ ਚਲੇ ਜਾਓ। ਆ ਪ੍ਰੇਮੀ ਵੀਰ ਵੀ ਸੇਵਾਦਾਰ ਵੀ ਜੇ ਜਿਵੇਂ ਕੱਲ ਉਹੀ ਆਪਾਂ ਖਾ ਰਹੇ ਹਾਂ। ਕੰਮ ਕਰਨ ਵਾਲਿਆਂ ਨੂੰ ਆਕਸੀਜਨ ਚਾਹੀਦੀ ਹੈ। ਤੁਸੀਂ ਉੱਪਰ ਸਗੋਂ ਹਾਈਟ ਤੇ ਚਲੇ ਜਾਓ, ਤੁਹਾਨੂੰ ਸਾਹ ਵੀ ਆਏਗਾ ਤੇ ਨਾਲੇ ਜਿਹੜੇ ਥੱਲੇ ਕੰਮ ਕਰ ਰਹੇ ਨੇ 60 ਫੁੱਟ ਥੱਲੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਤੁਸੀਂ ਦੇਖ ਰਹੇ ਹੋ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ। ਦੋ ਸਾਲ ਦਾ ਬੱਚਾ ਜੋ 5 ਦਿਨਾਂ ਤੋਂ ਬੋਰਵੈਲ ਦੇ ਵਿੱਚ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ। ਪਬਲਿਕ ਦੇ ਵਿਰੋਧ ਕਰਨ ਤੋਂ ਬਾਅਦ, ਪਬਲਿਕ ਦੇ ਰੋਡ ਜਾਮ ਕਰਨ ਤੋਂ ਬਾਅਦ ਪ੍ਰਸ਼ਾਸਨ ਦੀ ਆਲਾ ਅਧਿਕਾਰੀਆਂ ਦੀ ਨੀਂਦ ਖੁੱਲੀ ਤੇ ਉਹਨਾਂ ਨੇ ਇਸ ਨਿਕੰਮੇ ਸਿਸਟਮ ਦੀ ਭੇਂਟ ਚੜ ਰਿਹਾ 2 ਸਾਲ ਦਾ ਫਤਿਹਵੀਰ ਸਿੰਘ।
साजन पर्चर पुर्चर देख जरा, लाइटिंग ऑन हुई है, दोबारा देखो वाइट बैलेंस। कटआउट का ਹੋ ਸਕਦਾ ਤੁਹਾਨੂੰ ਥੋੜੀਆਂ ਜਿਹੀਆਂ ਤਸਵੀਰਾਂ ਧੁੰਦਲੀਆਂ ਨਜ਼ਰ ਆਉਂਦੀਆਂ ਹੁਣ, ਉਹਦਾ ਕਾਰਨ ਹੈ ਕਿ ਥੱਲੇ ਡਸਟ ਉੱਡਦੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਆਫ ਫਤਿਹਵੀਰ ਸਿੰਘ। ਸਾਰਿਆਂ ਦੀ ਹਾਰ ਪੈ ਗਈ, ਚਾਹੇ ਝਾੜੂ ਵਾਲੇ ਨੇ ਚਾਹੇ ਕੋਈ ਨਹੀਂ ਬਾਤ। आज की ताज़ा स्थिति, आज की ताज़ा बंद कर दो ना, आज कुछ चलता रहेगा ऐसा। मैं एम्बुलेंस डोर के पास, एम्बुलेंस डोर के पास बैटरी बड़ी दबा लो। अरे ताजा देखिए परां तो उठा था पता नहीं क्या ला रहा है कोई गड्डियां रेता यार ਇਹਦਾ ਬਹੁਤ ਔਖਾ ਕਰ ਰਿਹਾ ਹੈ। ਕੰਮ ਕਰਨਾ ਮੌਤ ਵਰਗਾ ਜ਼ੋਰ ਨਾਲ ਸਾਹ ਲੈਂਦੇ। हेलो बस लिटिल लिटिल लर्न दिस चाप ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲਗਾਤਾਰ ਸਾਡੀ ਟੀਮ ਤੁਹਾਡੇ ਨਾਲ ਜੁੜੀ ਹੋਈ ਹੈ, ਦਿਨ ਰਾਤ ਇੱਕ ਕੀਤਾ ਹੋਇਆ, ਕਿਉਂਕਿ ਤੁਹਾਡੇ ਤੱਕ ਖਬਰ ਪਹੁੰਚਾਉਣਾ ਸਾਡਾ ਅਧਿਕਾਰ ਹੈ। ਸੋ ਤੁਸੀਂ ਕਿਤੇ ਵਿਦੇਸ਼ ਦੇ ਵਿੱਚ ਬੈਠੇ ਹੋਏ ਹੋ, ਕਿਤੇ ਭਾਰਤ ਦੇ ਦੂਰ ਦਰਾਡੇ ਇਲਾਕਿਆਂ 'ਚ ਹੋ, ਇਸ ਦਾ ਮਤਲਬ ਹੈ ਨਹੀਂ ਕਿ ਤੁਹਾਡੀਆਂ ਭਾਵਨਾਵਾਂ ਫਤਿਹਵੀਰ ਨਾਲ ਨਹੀਂ ਜੁੜੀਆਂ। ਜੀ ਹਾਂ, ਬਿਲਕੁਲ ਜਿਵੇਂ ਕਿ ਤੁਹਾਡਾ ਦਿਲ ਵੀ ਫਤਿਹ ਲਈ ਅਰਦਾਸ ਕਰ ਰਿਹਾ, ਇਸੇ ਦੇ ਦਿਲ ਵੀ ਫਤਿਹ ਲਈ ਅਰਦਾਸ ਕਰ ਰਿਹਾ। ਇਸੇ ਦੇ ਚੱਲਦੇ ਅਸੀਂ ਤੁਹਾਨੂੰ ਇੱਕ ਇੱਕ ਪਲ ਦੀ ਜਿਹੜੀ ਜਾਣਕਾਰੀ ਦੇ ਰਹੇ ਹਾਂ ਕਿ ਕੀ ਹਾਲਾਤ ਨੇ, ਕੀ ਕੁਝ ਹੋ ਰਿਹਾ ਔਰ ਕੀ ਕੁਝ ਹੋ ਸਕਦਾ ਹੈ। ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਨੇ, ਇੱਕ ਇੱਕ ਪਲ ਦੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ। ਤੁਹਾਨੂੰ ਦੱਸਦੇ ਚਾਹੀਏ ਕਿ ਮੈਡੀਕਲ ਫੈਸਿਲਿਟੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ 3 ਐਂਬੂਲੈਂਸ ਇੱਥੇ
ਤਿਆਰ ਰੱਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ DMC ਲੁਧਿਆਣਾ ਤੇ ਸਿਵਲ ਹਸਪੀਟਲ ਸੰਗਰੂਰ ਦੀ ਐਂਬੂਲੈਂਸ ਹੈ, ਜਿਸ ਦੇ ਵਿੱਚ ਰੈਸਪੀਰੇਟਰੀ ਸਿਸਟਮ ਜਾਂਚਣ ਦੇ ਲਈ ਇੱਕ ਉਪਕਰਨ ਜਾਣੀ ਕਿ ਲਗਾਇਆ ਗਿਆ ਹੈ। ਐਂਬੂਲੈਂਸ ਦੇ ਵਿੱਚ ਵੈਂਟੀਲੇਟਰ ਸਿਸਟਮ ਵੀ ਮੌਜੂਦ ਹੈ, ਆਕਸੀਜਨ ਸਿਲੰਡਰ ਵੀ ਹੈ। ਉਸ ਤੋਂ ਇਲਾਵਾ ਹੋਰ ਕਈ ਚੀਜ਼ਾਂ ਅਜਿਹੀਆਂ ਇਕਵਿਪਮੈਂਟਸ ਮੈਡੀਕਲ ਦੇ ਨਾਲ ਜੁੜੀਆਂ ਹੋਈਆਂ ਜੋ ਕਿ ਬੱਚੇ ਨੂੰ ਫਸਟ ਏਡ ਦੇਣ ਦੇ ਲਈ ਸਭ ਤੋਂ ਜ਼ਰੂਰੀ ਹੈ। ਇਸ ਦੇ ਨਾਲ ਤੁਹਾਨੂੰ ਦੱਸਦੇ ਜਾਵਾਂ ਕਿ 에ਅਰ ਐਂਬੂਲੈਂਸ ਦਾ ਵੀ ਪ੍ਰਬੰਧ ਕੁਝ ਹੀ ਦੂਰੀ ਤੇ ਹੈਲੀਕਾਪਟਰ ਇੱਕ ਖੜਾ ਹੋਇਆ, ਜਿਸ ਨੂੰ 에ਅਰ ਐਂਬੂਲੈਂਸ ਕਿਹਾ ਜਾਂਦਾ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਮੈਡੀਕਲ ਇਕਵਿਪਮੈਂਟਸ ਜਿਹੜੇ ਲਗਾਏ ਗਏ ਨੇ ਤੇ ਉਸ ਦੇ ਜ਼ਰੀਏ ਸਮਾਂ ਬਚਾਉਂਦੇ ਹੋਏ, ਸਮੇਂ ਨੂੰ ਜਾਇਜ਼ ਬਰਬਾਦ ਨਾ ਕਰਦੇ ਹੋਏ ਇਸ ਵੇਲੇ ਤੁਹਾਨੂੰ ਇੱਕ ਹੋਰ ਤਾਜ਼ਾ ਜਾਣਕਾਰੀ ਦੇ ਦਈਏ ਜੋ ਕਿ ਇਸ ਵਕਤ ਸੂਤਰਾਂ ਦੇ ਹਵਾਲੇ ਤੋਂ ਅਪਡੇਟ ਆ ਰਹੀ ਹੈ। ਜਿਹੜਾ ਹੈਲੀਕਾਪਟਰ, ਜਿਹੜੀ 에ਅਰ ਐਂਬੂਲੈਂਸ ਦੀ ਕੁਝ ਸੈਕਿੰਡ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਉਹ 에ਅਰ ਐਂਬੂਲੈਂਸ ਉਸ ਮੌਕੇ ਤੋਂ ਗਾਇਬ ਹੋ ਚੁੱਕੀ ਹੈ। ਜੀ ਹਾਂ, ਜਿੱਥੇ 에ਅਰ ਐਂਬੂਲੈਂਸ ਨੂੰ ਲੈਂਡ ਕੀਤਾ ਗਿਆ ਸੀਗਾ, ਜਿੱਥੇ 에ਅਰ ਐਂਬੂਲੈਂਸ ਉਤਾਰੀ ਗਈ ਸੀ, ਉਹ 에ਅਰ ਐਂਬੂਲੈਂਸ ਉੱਥੇ ਨਹੀਂ ਦਿਖਾਈ ਦੇ ਰਹੀ। ਫਿਲਹਾਲ ਉਸ ਸਥਾਨ ਤੇ ਜਿੱਥੇ ਇਸ ਨੂੰ ਲੈਂਡ ਕੀਤਾ ਗਿਆ ਸੀ, 에ਅਰ ਐਂਬੂਲੈਂਸ ਨੂੰ ਉੱਥੋਂ ਕਿਉਂ ਹਟਾ ਦਿੱਤਾ ਗਿਆ, ਕਿੱਥੇ ਉਹ ਹੈਲੀਕਾਪਟਰ ਚਲੇ ਗਿਆ ਜਿਸ ਦੇ ਵਿੱਚ DMC ਹਸਪੀਟਲ ਤੱਕ ਇਸ ਬੱਚੇ ਨੂੰ ਪਹੁੰਚਾਇਆ ਜਾਣਾ ਸੀ, ਇਹ ਸਵਾਲੇ ਨਿਸ਼ਾਨ ਬਣੇ। ਕਾਲਾ ਜੀ, ਕਾਲਾ ਵਿਗੜਵਾਰ ਦੱਸ ਰਹੇ ਸਨ ਹੁਣੇ ਕਿ 에ਅਰ ਐਂਬੂਲੈਂਸ ਪ੍ਰਸ਼ਾਸਨ ਵੱਲੋਂ ਇੱਥੇ ਲਿਆਂਦੀ ਗਈ ਸੀ, ਖੇਤਾਂ ਦੇ ਵਿੱਚ ਉਤਾਰੀ ਗਈ ਸੀ, ਹੁਣ ਉੱਥੋਂ ਸੌਰੀ ਕਾਲਾ ਨਾਗਰੀ ਜੀ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਉਹ 에ਅਰ ਐਂਬੂਲੈਂਸ ਕਿੱਥੇ ਗਈ, ਕਿਉਂ ਗਈ, ਪਰ ਇੰਨਾ ਜ਼ਰੂਰ ਹੈ ਜਿੱਥੇ ਉਹ ਐਂਬੂਲੈਂਸ ਖੜੀ ਹੋਈ ਸੀ, ਜਿੱਥੇ ਸਾਡੇ ਸਹਿਯੋਗੀ ਉਸ ਦਾ ਜਾਇਜ਼ਾ ਲੈ ਕੇ ਆਏ ਸਨ, ਉਹ 에ਅਰ ਐਂਬੂਲੈਂਸ ਹੁਣ ਉੱਥੇ ਮੌਜੂਦ ਨਹੀਂ ਹੈ। ਸੋ ਤੁਹਾਡੇ ਤੱਕ ਹਰ ਇੱਕ ਸੋ ਤੁਹਾਨੂੰ ਦੱਸਦੇ ਚੱਲੀਏ ਕਿ ਸਵੇਰੇ ਜਿਸ ਤਰ੍ਹਾਂ ਡਾਕਟਰਾਂ ਦੀ CMO ਸਾਹਿਬ ਪ੍ਰਬੰਧਕਾਂ ਨਾਲ ਸੰਪਰਕ ਕਰਨ ਜੀ। CMO ਸਾਹਿਬ, 에ਅਰ ਐਂਬੂਲੈਂਸ ਜਿਹੜੀ ਇੱਥੇ ਮੌਜੂਦ ਹੈ ਉਸੇ ਰਸਤੇ ਹੀ ਲਿਜਾਇਆ ਜਾਵੇਗਾ, ਪਰ ਕਿਉਂਕਿ ਹੁਣ ਮਾਨਸਾ ਬਠਿੰਡਾ ਹਾਈਵੇ ਜਿਹੜਾ ਉਸ ਨੂੰ ਜਾਮ ਕਰ ਦਿੱਤਾ ਗਿਆ ਅਧਿਕਾਰੀਆਂ ਵੱਲੋਂ, ਤਾਂ ਕਰਕੇ ਇੱਥੇ 에ਅਰ ਐਂਬੂਲੈਂਸ ਮੁੜ ਤੋਂ ਲਿਆਂਦੀ ਗਈ ਸੀ, ਪਰ ਹੁਣ ਉਹ 에ਅਰ ਐਂਬੂਲੈਂਸ ਕਿੱਥੇ ਗਈ ਇਸ ਬਾਰੇ ਹੋਰ ਜਗ੍ਹਾ ਤੇ ਸ਼ਿਫਟ ਕਰ ਦਿੱਤੀ ਗਈ ਹੋਵੇ, ਪਰ ਜਿਸ ਸਥਾਨ ਤੇ ਉਸ ਨੂੰ ਲੈਂਡ ਕੀਤਾ ਗਿਆ ਸੀ ਉਸ ਸਥਾਨ ਤੇ ਫਿਲਹਾਲ ਉਹ 에ਅਰ ਐਂਬੂਲੈਂਸ ਮੌਜੂਦ ਨਹੀਂ ਹੈ। ਕੁਝ ਹੀ ਦੂਰੀ ਤੇ ਖੇਤ ਸਨ ਜਿਸ ਦੇ ਵਿੱਚ 에ਅਰ ਐਂਬੂਲੈਂਸ ਨੂੰ ਪਹੁੰਚਾਇਆ ਗਿਆ ਸੀਗਾ। ਔਰ ਤੁਹਾਨੂੰ ਦੱਸ ਚੱਲੀਏ ਕਿ ਹੁਣੇ ਅਨਾਉਂਸਮੈਂਟ ਕੀਤੀ ਗਈ ਹੈ ਜਿਸ ਦੇ ਵਿੱਚ CMO ਸਾਹਿਬ ਨੂੰ ਬੁਲਾਇਆ ਗਿਆ, ਡਾਕਟਰਾਂ ਦੀ ਇੰਟਾਇਰ ਟੀਮ ਨੂੰ ਸੱਦਿਆ ਗਿਆ ਨੀਚੇ। ਉਮੀਦ ਹੈ ਕਿ ਬੱਚਾ ਜਿਹੜਾ ਬਾਹਰ ਆ ਸਕਦਾ, ਕਿਉਂਕਿ ਡਾਕਟਰ ਥੱਲੇ ਜਾ ਚੁੱਕੇ ਨੇ, ਜੋ ਡਾਕਟਰ ਉੱਪਰ ਠੀਕ ਕਰ ਰਹੇ ਸਨ, ਉਹਨਾਂ ਡਾਕਟਰਾਂ ਨੂੰ ਆਵਾਜ਼ ਦਿੱਤੀ ਗਈ ਕਿ ਥੱਲੇ ਬੋਰਡ ਤੇ ਨਜ਼ਦੀਕ ਆਉਣ ਦਿੱਤਾ ਗਿਆ और डॉक्टर से फिर कल रात को बनती है वही 13 पाइप की डिसलोकेट होने के कारण आज उनको सेट कर दिया गया था। लेकिन फिर एक त्रासदी आई कि जिस पाइप में जो बच्चा पाइप में गिरा हुआ है उस पाइप में लोकेशन ही नहीं मिल पाई। तमाम डॉक्टर जो कि दिन रात ਇੱਥੇ ਸਾਡੇ ਨਾਲ ਸਾਡੀ ਅੱਖਾਂ ਦੇ ਸਾਹਮਣੇ ਹਾਜ਼ਰ ਰਹੇ ਨੇ, ਕਿਉਂਕਿ ਪਤਾ ਨਹੀਂ ਲੱਗਦਾ एनजीओ है वो ਮਾਸੂਮ ਬੱਚਾ ਨਿਕਲੇਗਾ ਬਾਹਰ तो उससे नहीं डॉक्टर बिना किसी देरी दे डॉक्टर उसनू रेस्क्यू करके फर्स्ट एड दे ਲਈ ਲੈ ਜਾਣਗੇ। ਸੋ आरजी को बुलाया जाता है, प्रशासन की कैबिनेट मंत्री विजेंद्र सफल ਕੀਤੀ ਜਾ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ ਉਹਨਾਂ ਦੇ ਨਾਲ, ਡਾਕਟਰਸ ਦੇ ਨਾਲ ਕੀ ਤਾਜ਼ਾ ਹਾਲਾਤ ਹੈ ਉਹ ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੇ। जब तक उसे हैंड ओवर प्रशासन नहीं करता, एनडीआरएफ अपने हाथ नहीं खड़ा करता, लेकिन एनडीआरएफ बहुत सीरियस तरीके से नाम की हुई है। यादविंਦਰ ਜਾਦੂ ਜੀ ਜਗਤ ਇੰਡਸਟਰੀ ਵਾਲੇ ਨੇ ਜੀ, ਜਗਜੀਤ ਇੰਡਸਟਰੀ ਵਾਲੇ ਜਾਦੂ ਜੀ ਜਲਦੀ ਵਿੱਚ ਆਉਣ ਜੀ। सिमरनजीत डॉक्टर की टीम आज नीचे जाके आई है, कल आपको बुलाया गया था और चोरी ना कर दी गई थी एनडीआरएफ आपकी मदद लेने के लिए, लेकिन आज दोबारा डीएसपी की ओर से न्योता भेजा गया एनडीआरएफ की हवाला देते हुए। क्या कहेंगे सारे नीचे भी आप जाके सारी बात ਡਾਕਟਰ ਉਹਨਾਂ ਨੂੰ ਕੁਝ ਇਸ਼ਾਰਿਆਂ ਦੇ ਨਾਲ ਡਾਕਟਰ ਸਾਹਿਬ ਨੇ ਜੀ, ਪ੍ਰਦੀਪ ਜੀ ਮੜਕਣ ਸਾਹਿਬ ਤੁਸੀਂ ਦੇਖ ਸਕਦੇ ਹੋ
ਸੰਦੀਪ ਮੜਕਨ ਜੀ, ਡਾਕਟਰ ਬਰੋਜ ਜੀ, ਨਰਸਿੰਗ ਵਿਭਾਗ ਤੋਂ ਨੀਚੇ ਆਉਣ ਦੀ ਕਿਰਪਾਲਤਾ ਕਰਨ, ਬਹੁਤ ਬਹੁਤ ਧੰਨਵਾਦ। ਮੌਜੂਦ ਨੇ 2 ਸੀਨੀਅਰ ਡਾਕਟਰ ਜਿਹੜੇ ਕਿ ਚਾਈਲਡ ਸਪੈਸ਼ਲਿਸਟ ਹੈ, ਉਹਨਾਂ ਨੂੰ ਇੱਥੇ ਹਰ ਵਕਤ ਹਾਜ਼ਰ ਰੱਖਿਆ ਗਿਆ ਸੀਗਾ। ਉਹ ਡਾਕਟਰ ਹੁਣ ਇੱਕ ਵਾਰ ਫਿਰ ਤੋਂ ਹੇਠਾਂ ਚਲੇ ਗਏ ਨੇ ਕੈਬਨਿਟ ਮੰਤਰੀ ਵਿਜੇਂਦਰ ਸਿੰਘਲਾ ਦੇ ਨਾਲ। ਨੇ ਤੇ ਬੱਚਾ ਸਹੀ ਸਲਾਮਤ ਕੁਝ ਹੀ ਪਲਾਂ ਦੇ ਵਿੱਚ ਬਾਹਰ ਆ ਜਾਵੇਗਾ। ਡਾਕਟਰਾਂ ਨੂੰ ਨੀਚੇ ਬੁਲਾ ਲਿਆ ਗਿਆ, ਉਹਨਾਂ ਦੇ ਨਾਲ ਕਿਤਨੀ ਆਪਕੋ ਕਾਮਯਾਬੀ ਮਿਲੀ ਹੈ, ਉਹਨਾਂ ਦੇ ਸਹਿਯੋਗੀ ਨਰਸਿੰਗ ਸਟਾਫ ਦੇ ਮੈਂਬਰ ਵੀ ਮੌਜੂਦ ਹੈ। ਸੋ तमाम ਡਾਕਟਰਾਂ ਦੀ ਟੀਮ ਤੁਸੀਂ ਦੇਖ ਸਕਦੇ ਹੋ। ਲਗਭਗ 4 ਤੋਂ 5 ਜਿਹੜੇ ਡਾਕਟਰਸ ਆ ਥੱਲੇ ਪਹੁੰਚ ਚੁੱਕੇ ਨੇ। ਐਸਐਸਪੀ ਜ਼ਿਲ੍ਹੇ ਦੇ ਐਸਐਸਪੀ ਉੱਥੇ ਹਾਜ਼ਰ ਨੇ, ਡੀਸੀ ਹਾਜ਼ਰ ਨੇ, ਐਸਡੀਐਮ ਮੈਡਮ ਹਾਜ਼ਰ ਨੇ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਮੀਦ ਕਰ ਰਹੇ ਹਾਂ ਸਭ ਕੁਝ। ਬਹੁਤ ਸਾਰੇ ਲੋਕਾਂ ਨੇ ਆਪਣੇ ਘਰਾਂ ਦੇ ਨੇੜੇ ਨਹਿਰੀ ਪਾਣੀ ਦੀ ਸੰਭਾਲ ਕਰਨ ਵਾਸਤੇ ਜਿਹੜੀਆਂ ਡੱਗੀਆਂ ਪੱਟੀਆਂ ਹੁੰਦੀਆਂ ਨੇ, ਉੱਥੇ ਵੀ ਕਈ ਵਾਰ ਅਜਿਹੀਆਂ ਜਿਹੜੀਆਂ ਕੁਦਰਤੀ ਆਫਤਾਂ ਵਾਪਰ ਜਾਂਦੀਆਂ ਨੇ, ਕਿਸੇ ਦਾ ਕੋਈ ਇਹ ਚੇਤਾ ਵੀ ਨਹੀਂ ਹੁੰਦਾ। ਤੇ ਇਹੀ ਘਰ ਦੇ ਵਿੱਚ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰੀ ਸੀ, ਅੱਜ ਜਨਮ ਦਿਨ ਦੀ ਪਾਰਟੀ ਹੋਣੀ ਸੀ, ਪਰ ਕੁਦਰਤ ਦਾ ਜੋ ਇਹ ਕਹਿਰ ਵਾਪਰਿਆ ਹੋਇਆ ਹੈ ਤੇ ਅੱਜ ਇੱਥੇ ਲੱਖਾਂ ਲੋਕ ਉਸ ਫਤਿਹਵੀਰ ਦੇ ਦੁਬਾਰਾ ਜਨਮ ਦੀਆਂ ਦੁਆਵਾਂ ਕਰ ਰਹੇ ਨੇ ਤੇ ਸਭ ਦੀਆਂ ਦੁਆਵਾਂ ਨੂੰ ਫਲ ਪਵੇ। ਪ੍ਰਮਾਤਮਾ ਕਰੇ ਫਤਿਹ ਹੈ ਜਿਹੜਾ ਆਪਣੇ ਮਾਪਿਆਂ ਦੀ ਨਜ਼ਰ ਦੇ ਸਾਹਮਣੇ ਆਵੇ, ਤਾਂ ਕਿ ਉਸ ਮਾਂ ਦੇ ਕਲੇਜੇ ਨੂੰ ਠੰਡ ਪਵੇ। ਜਿਸ ਮਾਂ ਨੇ ਆਪਣੇ ਬੱਚੇ ਨੂੰ 9 ਮਹੀਨੇ ਪੇਟ 'ਚ ਰੱਖਿਆ, 9 ਮਿੰਟ ਦੂਰ ਨਹੀਂ ਕਰ ਸਕਦੀ ਤੇ ਅੱਜ ਬੜੇ ਹੀ ਘੰਟੇ ਉਸ ਦੀਆਂ ਅੱਖਾਂ ਤੋਂ ਓਲੇ ਹੋਇਆ ਤੇ ਉਸ ਮਾਂ ਦੀਆਂ ਅੰਦਰਾਂ ਹੀ ਜਾਣਦੀਆਂ ਨੇ ਕਿ ਉਹ ਆਪਣੇ ਬੱਚੇ ਦਾ ਉਹਨੂੰ ਕਿੰਨਾ ਦੁੱਖ ਹੈ। ਦੁੱਖ ਹਰ ਕਿਸੇ ਨੂੰ ਹੈ, ਪਰ ਮਾਂ ਪਿਓ ਜਿਸ ਦੇ ਬੱਚਾ ਬੇੜੇ ਦੀ ਰੌਣਕ ਹੁੰਦਾ ਹੈ, ਉਹਨਾਂ ਦੀ ਰੌਣਕ ਜਿਹੜੀ ਇਸ ਸਮੇਂ ਸੁੰਨ ਪਸਰੀ ਹੋਈ ਹੈ। ਤੇ ਪ੍ਰਮਾਤਮਾ ਸਾਰੇ ਜਿੰਨੇ ਵੀ ਸੇਵਾਦਾਰ ਲੱਗੇ ਹੋਏ ਆ ਉਹਨਾਂ ਦੀਆਂ ਮਿਹਨਤਾਂ ਨੂੰ ਫਲ ਪਾਵੇ। ਲੋਕਾਂ ਦਾ ਹਜੂਮ ਕਿੰਨਾ ਇਕੱਠਾ ਹੋ ਚੁੱਕਿਆ ਹੈ, ਤੁਸੀਂ ਦੇਖ ਰਹੇ ਹੋ ਲੋਕ ਕਿੰਨੇ ਭਾਰੀ ਸੰਖਿਆ ਦੇ ਵਿੱਚ ਆ ਚੁੱਕੇ ਨੇ। ਤੁਸੀਂ ਗੱਲ ਕੀ ਉਹ ਰੌਣਕ, ਉਹ ਇੱਕ ਐਸੀ ਰੌਣਕ ਸੀ ਫਤਿਹ, ਉਹਦਾ ਨਾਮ ਵੀ ਕਿੱਡਾ ਪਰਿਵਾਰ ਨੇ ਸੋਹਣਾ ਰੱਖਿਆ, ਫਤਿਹ ਵੀਰ, ਵੀਰਾਂ ਦਾ ਵੀਰ ਹੈ ਉਹ, ਹੈ ਨਾ। ਫਤਿਹ ਉਹਦੇ ਅੱਗੇ ਨਾਮ ਦੇ ਅੱਗੇ ਹੈ। ਉਹ ਐਸੀ ਰੌਣਕ ਸੀ, ਇਕਲੌਤੀ ਸੰਤਾਨ ਸੀ ਪਰਿਵਾਰ ਦੀ, ਔਰ 7 ਸਾਲਾਂ ਬਾਅਦ ਬੜੇ ਦੁਆਵਾਂ ਨਾਲ ਮਾਪਿਆਂ ਨੇ ਮੰਗਿਆ ਸੀ, ਉਹ ਆਪਦੇ ਮਾਪਿਆਂ ਦੇ ਉਹਨੇ ਜਨਮ ਲਿਆ ਸੀਗਾ। ਇਹ ਸਾਨੂੰ ਜਾਣਕਾਰੀ ਪਰਿਵਾਰ ਤਰਫੋਂ ਮਿਲੀ ਹੈ। ਤਾਂ ਅੱਜ ਪੂਰੀ ਦੁਨੀਆ ਉਸ ਨੂੰ ਦੇਖ ਰਹੀ ਹੈ, ਹਰ ਅਪਡੇਟ ਸਾਡੇ ਤੋਂ ਪਲ ਪਲ ਮੰਗੀ ਜਾ ਰਹੀ ਹੈ ਵੀ ਕੀ ਅਪਡੇਟ ਹੈ, ਕਦੋਂ ਨਿਕਲੇਗਾ। ਉਹ ਬੱਚਾ ਜਿਹੜਾ 7 ਸਾਲਾਂ ਬਾਅਦ ਜਿਹਨੇ ਜਨਮ ਲਿਆ ਸੀ, ਅੱਜ ਉਹ ਮੌਤ ਦੀ ਦੁਨੀਆ ਦੇ ਵਿੱਚ ਹੈ, ਥੱਲੇ ਪਤਾਲ ਦੇ ਵਿੱਚ ਘੁਸਿਆ ਹੋਇਆ ਹੈ। 7 ਇੰਚ ਦੀ ਪਾਈਪ ਵਿੱਚ ਉਹ ਬੱਚਾ ਕਿਵੇਂ ਬੈਠਾ ਹੋਵੇਗਾ, ਉਹਦਾ ਕੋਈ ਸਾਨੂੰ ਮੂਵਮੈਂਟ ਨਹੀਂ ਦਿਖਾਈ ਦਿੱਤੀ ਗਈ। ਤਾਂ ਕਿਵੇਂ ਲੱਗ ਰਿਹਾ ਹੈ ਨਾ, ਐਡੀ ਔਖੀ ਘੜੀ ਹੈ ਪਰਿਵਾਰ ਦੇ ਲਈ। ਲੇਕਿਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ, ਉਹਨਾਂ ਦੇ ਹੰਝੂ ਸੁੱਕ ਗਏ ਨੇ, ਲੇਕਿਨ ਉਹਨਾਂ ਦਾ ਹੌਸਲਾ ਵੀ ਕਿਤੇ ਨਾ ਕਿਤੇ ਅੱਜ ਪੂਰਾ ਪੰਜਾਬ ਨਹੀਂ, ਪੂਰਾ ਦੇਸ਼ ਨਹੀਂ, ਹਿੰਦੁਸਤਾਨ ਨਹੀਂ, ਹੌਸਲਾ ਵੀ ਬਹੁਤ ਵੱਡਾ ਉਹਨਾਂ ਨੂੰ ਮਿਲਿਆ ਹੋਇਆ ਹੈ। ਬਿਲਕੁਲ ਜੀ, ਦੇਖੋ ਹੌਸਲੇ ਨਾਲ ਹੀ ਜ਼ਿੰਦਗੀ ਜੀ ਜਾਂਦੀ ਹੈ। ਪ੍ਰਮਾਤਮਾ ਕਰੇ ਵੀ ਇਹਨਾਂ ਦੇ ਹੌਸਲੇ ਜਿਹੜੇ ਇਸੇ ਤਰ੍ਹਾਂ ਬੁਲੰਦ ਰਹਿਣ ਤੇ ਉਹ ਕਦੋਂ ਉਹ ਮੈਸੇਜ ਆ ਜਿਹੜਾ ਉਸ ਡੰਗਾਈ ਤੋਂ ਉੱਪਰ ਨੂੰ ਆਵੇ ਵੀ ਫਤਿਹ ਨੂੰ ਜਿਹੜਾ ਉਹ ਬਾਹਰ ਕੱਢ ਲਿਆ ਗਿਆ। ਹਰ ਕਿਸੇ ਦੀਆਂ ਅੱਖਾਂ, ਨਜ਼ਰਾਂ, ਦਿਲ ਉਧਰ ਹੀ ਸਭ ਦੇ ਲੱਗੇ ਹੋਏ ਨੇ ਤੇ ਉਮੀਦ ਹੈ ਜਿਸ ਤਰ੍ਹਾਂ ਨਾਲ NDRF ਤੇ ਫੌਜ ਦੇ ਜਵਾਨ ਜਿਸ ਤਰ੍ਹਾਂ ਪੂਰੀ ਬਾਕੀ ਸੇਵਾਦਾਰ ਲੱਗੇ ਹੋਏ ਨੇ, ਉਹ ਪਲ ਛੇਤੀ ਆਉਣ। ਹਰ ਕਿਸੇ ਨੂੰ ਇਸ ਚੀਜ਼ ਦੀ ਉਡੀਕ ਹੈ। ਇੱਕ ਜ਼ਰੂਰੀ ਨਹੀਂ ਹੈ ਵੀ ਜੋ ਇੱਥੇ ਇਕੱਠ ਹੋਇਆ ਵੀ ਉਹਨਾਂ ਦੀਆਂ ਨੇ, TV ਚੈਨਲਾਂ ਦੇ ਮਾਧਿਅਮ ਰਾਹੀਂ ਲੋਕ ਜਿਹੜੇ ਉਹ ਲਗਾਤਾਰ ਜੁੜੇ ਹੋਏ ਨੇ। ਹਰ ਘਰ ਦੇ ਵਿੱਚ ਮੈਂ ਦੇਖਿਆ ਸੀ, ਮੈਂ ਅੱਜ ਇੱਥੇ ਲੇਟ ਪਹੁੰਚਿਆ, ਘਰਾਂ ਦੇ ਵਿੱਚ ਮਹਿਲਾਵਾਂ ਰੋਟੀ ਛੱਡ TV ਦੇ ਵੱਲ ਨੂੰ ਆ ਰਹੀਆਂ ਵੀ ਸ਼ਾਇਦ ਹੁਣ ਵੀ ਸਕਰੀਨ ਤੇ ਉਹ ਖਬਰ ਦਿਖਾਈ ਦੇਵੇ ਵੀ ਫਤਿਹ ਨੂੰ ਬਾਹਰ ਕੱਢ ਲਿਆ ਗਿਆ। ਪਰ ਬਦਕਿਸਮਤੀ ਆਪਾਂ ਮੰਨ ਸਕਦੇ ਹਾਂ ਵੀ ਤਕਨੀਕਾਂ ਦੀ ਘਾਟ ਹੈ ਜੋ ਭਾਰਤ ਦੇ ਵਿੱਚ ਉਹ ਆਪਾਂ ਨੂੰ ਆੜੇ ਆ ਰਹੀ ਹੈ। ਜਿਹੜੀਆਂ ਤਕਨੀਕਾਂ ਨਾਲ ਪੂਰੇ ਵਿਦੇਸ਼ ਲੈਂਸ ਨੇ, ਆਪਾਂ ਚਾਹੇ ਕੁਝ ਵੀ ਕਰ ਰਹੇ ਹਾਂ, ਪਰ ਅਜਿਹੀਆਂ ਜਿਹੜੀਆਂ ਕੁਦਰਤੀ ਆਫਤਾਂ ਨਾਲ ਨਜਿੱਠਣ ਵਾਲੀ ਮਸ਼ੀਨਰੀ ਹੈ, ਇਹਦਾ ਹੋਣਾ ਬਹੁਤ ਲਾਜ਼ਮੀ ਹੈ। ਸ਼ਾਇਦ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਦੇਖਦਿਆਂ ਸਰਕਾਰਾਂ ਜਿਹੜੀਆਂ ਇਸ ਤੋਂ ਸਬਕ ਲੈਣਗੀਆਂ ਤੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਲੋਕਾਂ ਨੂੰ ਵੀ ਇਹਦੇ ਸੰਬੰਧੀ ਟ੍ਰੇਨਿੰਗ ਦੇਵੇਗੀ। ਲਾਈਵ ਤਸਵੀਰਾਂ ਸੁਖਜੀਤ ਮੈਂ ਤੁਹਾਨੂੰ ਗਾਈਡ ਕਰ ਰਿਹਾ। ਉਹ ਦੇਖੋ NDRF ਦਾ ਜਵਾਨ ਅੰਦਰੋਂ ਨਿਕਲ ਕਰ, ਦੇਖੋ ਕਿੱਡੀ ਮੁਸ਼ਕਿਲ ਹੈ
ਸਰੀਰ ਬੜਾ ਇਕੱਠਾ ਕਰਨਾ, ਇੱਕ ਪੈਰ ਤੇ ਬਹਿਣਾ, ਉੱਥੇ ਟਨਲ ਬਣਾਈ ਜਾ ਰਹੀ ਹੈ। ਇਹ ਉਹ ਜਵਾਨ ਨੇ, ਸ਼ਾਇਦ ਕਾਬਲੇ ਤਾਰੀਫ ਹੈ, ਇਹਨਾਂ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੈ। ਇਹ ਉਹ ਜਵਾਨ ਨੇ ਜਿਹੜੇ ਲਗਾਤਾਰ ਨਿਰੰਤਰ ਬਿਨਾਂ ਰੁਕੇ, ਬਿਨਾਂ ਥੱਕੇ, ਬਿਨਾਂ ਖਾਧੇ ਪੀਤੇ ਇਹ ਲਗਾਤਾਰ ਕੰਮ ਕਰ ਰਹੇ ਨੇ। ਇੱਕ ਲਕਸ਼ ਨੇ ਨਿਰਧਾਰਿਤ ਕਰ ਲਿਆ ਕਿ ਸਾਡਾ ਜਿਹੜਾ ਕੁਝ ਵੀ ਹੋ ਜਾਏ, ਸਾਨੂੰ ਬੇਸ਼ੱਕ ਚੋਟ ਕਿਉਂ ਨਾ ਲੱਗ ਜਾਏ, ਕਈ ਚੋਟਾਂ ਵੀ ਲੱਗਦੀਆਂ ਅੰਦਰ ਜਾ ਕੇ, ਕਿਉਂਕਿ ਜਿਹੜੇ ਚੌੜਾਈ ਬਹੁਤ ਘੱਟ ਹੈ, ਲੇਕਿਨ ਮੋਟਿਵ ਇਹਨਾਂ ਦੇ ਇਹੀ ਹੈ ਵੀ ਨਿਸ਼ਾਨਾ ਜਿਹੜਾ ਸਾਡਾ ਹੈਗਾ ਕਿਤੇ ਨਾ ਕਿਤੇ ਸਹੀ ਥਾਂ ਤੇ ਲੱਗੇ। ਫਤਿਹਵੀਰ ਕੋਲੇ ਸਾਡੀ ਕੋਈ ਆਵਾਜ਼, ਫਤਿਹਵੀਰ ਦੀ ਕੋਈ ਆਵਾਜ਼ ਸਾਨੂੰ ਸੁਣਾਈ ਦੇ ਕੇ। ਦੱਸਿਆ ਵੀ ਜਾ ਰਿਹਾ ਸੀ ਕਿ ਕੱਲ ਸਵੇਰੇ ਜੋ 5 ਵਜੇ ਲੱਖੇ ਦੁਆਰਾ ਹੀ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਸੀ ਕਿ ਫਤਿਹ, ਜਦੋਂ ਮੈਂ ਅੰਦਰ ਖੁਦਾਈ ਕਰ ਰਿਹਾ ਸੀ, ਮੈਨੂੰ ਇੱਕ ਰੋਣ ਦੀ ਆਵਾਜ਼ ਸੁਣਾਈ ਦਿੱਤੀ ਹੈ। ਤਾਂ ਇਹ ਸ਼ੁਭ ਸੰਕੇਤ ਵੀ ਹੈ। ਤੇ ਇੱਕ ਡਾਕਟਰਾਂ ਦਾ ਹੀ ਵੀ ਸਾਨੂੰ ਪਤਾ ਚੱਲਿਆ ਸੀਗਾ 2 ਦਿਨ ਪਹਿਲਾਂ, ਸਾਨੂੰ ਦੱਸਿਆ ਸੀ ਵੀ ਸਵੈਲਿੰਗ ਆਈ ਹੋਈ ਹੈ ਬੱਚੇ ਦੇ ਜਿਹੜੇ ਵੀ ਸਵੈਲਿੰਗ ਆਈ ਹੋਈ ਹੈ ਬੱਚੇ ਦੇ ਜਿਹੜੇ ਹੱਥਾਂ ਤੇ। ਉਹ ਵੀ ਕਿਤੇ ਨਾ ਕਿਤੇ ਸ਼ੁਭ ਸੰਕੇਤ ਹੈ ਵੀ ਬੱਚਾ ਸਹੀ ਸਲਾਮਤ ਹੈ। ਤੇ ਦੂਜੀ ਗੱਲ, ਡਾਕਟਰਾਂ ਤੋਂ ਅਸੀਂ ਅੱਜ ਆਫ ਰਿਕਾਰਡ ਪੁੱਛਿਆ ਸੀ ਤੇ ਡਾਕਟਰਸ ਕਹਿ ਰਹੇ ਸੀ ਬੇਸ਼ੱਕ ਦਿਨ ਬਹੁਤ ਜ਼ਿਆਦਾ ਹੋ ਚੁੱਕੇ ਨੇ। ਮੈਂ ਉਹਨਾਂ ਤੋਂ ਇਹ ਪੁੱਛਿਆ ਸੀ ਜਿਵੇਂ ਫੀਡ ਬੱਚੇ ਨੂੰ ਨਹੀਂ ਮਿਲ ਰਹੀ, ਕੁਝ ਖਾਣ ਪੀਣ ਨੂੰ ਨਹੀਂ ਦਿੱਤਾ ਜਾ ਰਿਹਾ। 2 ਸਾਲ ਦਾ ਬੱਚੇ ਦੀ ਫੀਡ ਬਹੁਤ ਇੰਪੋਰਟੈਂਸ ਹੁੰਦੀ ਹੈ। ਡਾਕਟਰ ਸਾਹਿਬ ਦਾ ਇਹ ਕਹਿਣਾ ਸੀ ਜਿਹੜਾ ਫੈਟ ਹੁੰਦਾ ਹੈ, ਲੇਕਿਨ ਫੈਟ ਵੀ ਕਿੰਨਾ ਕੁ ਹੋਏਗਾ 2 ਸਾਲ ਦੇ ਬੱਚੇ ਤੇ, ਉਹ ਬਾਡੀ ਕੰਜ਼ਿਊਮ ਕਰਦੀ ਹੈ। ਇਹ ਵੀ ਇੱਕ ਫੈਕਟ ਹੈ, ਲੇਕਿਨ ਕਦੋਂ ਤੱਕ ਕੰਜ਼ਿਊਮ ਕਰੇਗੀ? ਦਿਨ ਬਹੁਤ ਹੋ ਚੁੱਕੇ ਹੈ। ਅੱਜ 6ਵਾਂ ਦਿਨ ਲੱਗ ਗਿਆ ਹੈ, 6ਵਾਂ ਦਿਨ ਅੱਜ ਸਿਰ ਤੇ ਆਣ ਖੜੋਤਾ ਹੈ, ਲੇਕਿਨ ਹਲੇ ਤੱਕ ਉਹ ਬੱਚਾ, ਉਹ ਨੰਨੀ ਜਾਨ ਆਪਦੇ ਪੂਰੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਨਹੀਂ, ਪੂਰੀ ਦੁਨੀਆ ਦੀ ਅੱਜ ਉਹ ਆਨ ਬਾਨ ਸ਼ਾਨ ਬਣਿਆ ਹੋਇਆ ਹੈ। ਜਲਦੀ ਅਸੀਂ ਰੱਬ ਅੱਗੇ ਦੁਆ ਕਰਦੇ ਹਾਂ, ਵਾਹਿਗੁਰੂ ਅੱਗੇ ਦੁਆ ਕਰਦੇ ਹਾਂ, ਹੇ ਸੱਚੇ ਪਾਤਸ਼ਾਹ ਉਸ ਬੱਚੇ ਨੂੰ ਜਲਦੀ ਬਾਹਰ ਕੱਢਿਆ ਜਾਵੇ। ਪਰਿਵਾਰ ਦੇ ਜੋ ਕਲੇਜੇ ਆ ਠੰਡ ਪਵੇ, ਪੂਰੇ ਹਿੰਦੁਸਤਾਨੀਆਂ ਦੇ ਕਲੇਜੇ ਠੰਡ ਦਿਖ ਰਹੀ ਹੈ, ਉਹਨਾਂ ਦੇ ਕਲੇਜੇ ਠੰਡ ਪਵੇ। ਤਾਂ ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਬਿਲਕੁਲ ਰਵਿੰਦਰ, ਦੇਖੋ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਖੁਰਾਕ ਦੀ, 2 ਸਾਲ ਦੀ ਉਮਰ ਦਾ ਬੱਚਾ ਹੈ ਵੀ ਉਹ ਜ਼ਿਆਦਾ ਸਮਾਂ ਭੁੱਖਾ ਨਹੀਂ ਰਹਿ ਸਕਦਾ, ਪਰ ਜਦੋਂ ਕੁਦਰਤ ਨੂੰ ਮਨਜ਼ੂਰ ਹੋਵੇ ਤਾਂ ਕਹਿੰਦੇ ਵੀ ਉਹ ਪੱਥਰਾਂ ਦੇ ਵਿੱਚ ਵੀ ਜ਼ਿੰਦਗੀ ਬਖਸ਼ ਦਿੰਦਾ ਹੈ। ਜਿਸ ਤਰ੍ਹਾਂ ਆਪਾਂ ਗੁਜਰਾਤ ਦੇ ਵਿੱਚ ਦੇਖਿਆ ਸੀ, ਭੁਚਾਲ ਆਇਆ ਸੀ ਤਾਂ ਉੱਥੇ ਕਈ ਦਿਨਾਂ ਦੇ ਬਾਅਦ ਸਾਲ ਦਾ ਬੱਚਾ ਮਿਲਿਆ ਸੀ। ਉਹਨੇ ਦੱਸਿਆ ਸੀਗਾ ਵੀ ਉਹ ਸੌਂ ਵੀ ਜਾਂਦਾ ਸੀ ਤੇ ਉਹਨੂੰ ਜਾਗ ਵੀ ਆ ਜਾਂਦੀ ਸੀ। ਜਿਹੜੀ ਖੁਰਾਕ ਸੀ ਉਹਦੀ ਕੁਦਰਤ ਵੱਲੋਂ ਪੂਰੀ ਹੋ ਰਹੀ ਸੀ। ਕੁਦਰਤ ਮਿਹਰਬਾਨ ਹੋਵੇ ਤਾਂ ਕਈ ਦਿਨ ਜਿਹੜੇ ਭੁੱਖ ਵੀ ਕੱਟੀ ਜਾ ਸਕਦੀ ਹੈ। ਬਿਲਕੁਲ, ਜੋ ਇੱਕ ਕਹਾਵਤ ਹੈ, ਸ਼ਾਇਦ ਬਾਣੀ 'ਚ ਵੀ ਲਿਖਿਆ ਹੈ, ਜਾਕੋ ਰਾਕੇ ਸਾਈਆਂ ਮਾਰਸ ਕੇ ਨਾ ਕੋਏ, ਬਾਲ ਨਾ ਬਾਂਕਾ ਕਰ ਸਕੇ, ਚਾਹੇ ਸਭ ਜਗ ਵੈਰੀ ਹੋਏ। ਇਹ ਜਿਹੜੀ ਲਾਈਨ ਹੈ ਜਾਕੋ ਰਾਕੇ ਸਾਈਆਂ ਵਾਲੀ, ਮਤਲਬ ਡਾਕਟਰਸ ਵੀ ਕਹਿ ਰਹੇ ਆ ਮਤਲਬ ਟਾਈਮ ਬਹੁਤ ਜ਼ਿਆਦਾ ਹੋ ਗਿਆ, ਲੇਕਿਨ ਚਮਤਕਾਰ ਹੋਏਗਾ ਹੁਣ, ਹੈ ਨਾ। ਬਿਲਕੁਲ 100%, 1000% ਹੋਏਗਾ, ਕਿਉਂਕਿ ਕਰੋੜੋਂ ਲੋਕਾਂ ਦੀ ਦੁਆਵਾਂ ਹੈ। ਇਹ ਭਾਰਤ ਦੇਸ਼ ਹੈ ਜਿਹੜਾ, ਇਹ ਧਾਰਮਿਕ ਦੇਸ਼ ਹੈ। ਇੱਥੇ ਧਰਮ ਦੀ ਬਹੁਤ ਜ਼ਿਆਦਾ ਮਾਨ ਸਨਮਾਨ ਕੀਤਾ ਜਾਂਦਾ ਹੈ। ਸਿੱਖ ਧਰਮ ਦੀ ਤਾਂ ਗੱਲ ਹੀ ਵੱਖਰੀ ਹੈ। ਸਿੱਖ ਕੌਮ ਦੀ ਇੰਨੀ ਜਿਹੜੀ ਧਾਰਮਿਕ ਜਿਹੜਾ ਇਤਿਹਾਸ ਹੈ, ਉਹਨਾਂ ਦੀ ਦੁਆਵਾਂ, ਪੂਰੇ ਹਿੰਦੂ ਸਮਾਜ ਦੀਆਂ ਦੁਆਵਾਂ, ਜਿੰਨੇ ਵੀ ਆਪਣੇ ਦੇਸ਼ ਦੇ ਅੰਦਰ ਸਾਲ ਦਾ ਬੱਚਾ ਮਿਲਿਆ ਸੀ। ਉਹਨੇ ਦੱਸਿਆ ਸੀਗਾ ਵੀ ਉਹ ਸੌਂ ਵੀ ਜਾਂਦਾ ਸੀ ਤੇ ਉਹਨੂੰ ਜਾਗ ਵੀ ਆ ਜਾਂਦੀ ਸੀ। ਜਿਹੜੀ ਖੁਰਾਕ ਸੀ ਉਹਦੀ ਕੁਦਰਤ ਵੱਲੋਂ ਪੂਰੀ ਹੋ ਰਹੀ ਸੀ। ਕੁਦਰਤ ਮਿਹਰਬਾਨ ਹੋਵੇ ਤਾਂ ਕਈ ਦਿਨ ਜਿਹੜੇ ਭੁੱਖ ਵੀ ਕੱਟੀ ਜਾ ਸਕਦੀ ਹੈ। ਬਿਲਕੁਲ, ਜੋ ਇੱਕ ਕਹਾਵਤ ਹੈ, ਸ਼ਾਇਦ ਬਾਣੀ 'ਚ ਵੀ ਲਿਖਿਆ ਹੈ, ਜਾਕੋ ਰਾਕੇ ਸਾਈਆਂ ਮਾਰਸ ਕੇ ਨਾ ਕੋਏ, ਬਾਲ ਨਾ ਬਾਂਕਾ ਕਰ ਸਕੇ, ਚਾਹੇ ਸਭ ਜਗ ਵੈਰੀ ਹੋਏ। ਇਹ ਜਿਹੜੀ ਲਾਈਨ ਹੈ ਜਾਕੋ ਰਾਕੇ ਸਾਈਆਂ ਵਾਲੀ, ਮਤਲਬ ਡਾਕਟਰਸ ਵੀ ਕਹਿ ਰਹੇ ਆ ਮਤਲਬ ਟਾਈਮ ਬਹੁਤ ਜ਼ਿਆਦਾ ਹੋ ਗਿਆ, ਲੇਕਿਨ ਚਮਤਕਾਰ ਹੋਏਗਾ ਹੁਣ, ਹੈ ਨਾ। ਬਿਲਕੁਲ 100%, 1000% ਹੋਏਗਾ, ਕਿਉਂਕਿ ਕਰੋੜੋਂ ਲੋਕਾਂ ਦੀ ਦੁਆਵਾਂ ਹੈ। ਇਹ ਭਾਰਤ ਦੇਸ਼ ਹੈ ਜਿਹੜਾ, ਇਹ ਧਾਰਮਿਕ ਦੇਸ਼ ਹੈ। ਇੱਥੇ ਧਰਮ ਦੀ ਬਹੁਤ ਜ਼ਿਆਦਾ ਮਾਨ ਸਨਮਾਨ ਕੀਤਾ ਜਾਂਦਾ ਹੈ। ਸਿੱਖ ਧਰਮ ਦੀ ਤਾਂ ਗੱਲ ਹੀ ਵੱਖਰੀ ਹੈ। ਸਿੱਖ ਕੌਮ ਦੀ ਇੰਨੀ ਜਿਹੜੀ ਧਾਰਮਿਕ ਜਿਹੜਾ ਇਤਿਹਾਸ ਹੈ, ਉਹਨਾਂ ਦੀ ਦੁਆਵਾਂ, ਪੂਰੇ ਹਿੰਦੂ ਸਮਾਜ ਦੀਆਂ ਦੁਆਵਾਂ, ਜਿੰਨੇ ਵੀ ਆਪਣੇ ਦੇਸ਼ ਦੇ ਅੰਦਰ ਧਰਮ ਨੇ, ਮੈਨੂੰ ਨਹੀਂ ਲੱਗਦਾ ਇਸ ਦੇਸ਼ ਦੇ ਅੰਦਰ ਦੁਆਵਾਂ ਜਿਹੜੀਆਂ ਹੈ ਵਿਅਰਥ ਜਾਣਗੀਆਂ। ਬਿਲਕੁਲ ਰਵਿੰਦਰ, ਦੇਖੋ ਕਿਸੇ ਦੇ ਵੀ ਕੋਈ ਵੀ ਪ੍ਰੋਗਰਾਮ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਪੂਰੇ ਆਲ ਇੰਡੀਆ, ਉੱਥੇ ਫਤਿਹ ਦੀ ਗੱਲ ਛਿੜ ਰਹੀ ਹੈ। ਉਹ ਹਰ ਥਾਂ, ਚਾਹੇ ਉਹ ਖੁਸ਼ੀ ਦਾ ਸਮਾਗਮ ਹੈ, ਚਾਹੇ ਉਹ ਗਮੀ ਦਾ ਸਮਾਗਮ ਹੈ, ਉੱਥੇ ਸਭ ਰਲ ਮਿਲ ਕੇ ਜਿਹੜੇ ਉਹ ਦੁਆਵਾਂ ਕਰ ਰਹੇ ਨੇ, ਕਿਉਂਕਿ ਦੁਆਵਾਂ ਬਹੁਤ ਵੱਡਾ ਯੋਗਦਾਨ ਪਾਉਂਦੀਆਂ।
ਔਰ ਉਹਨਾਂ ਨੂੰ ਉੱਚ ਅਧਿਕਾਰੀਆਂ ਵੱਲੋਂ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਕੁਝ ਆਦੇਸ਼ ਇੰਸਟਰਕਸ਼ਨਸ ਦਿੱਤੀਆਂ ਜਾਣ ਕਰਕੇ ਸਾਰੇ ਪ੍ਰਬੰਧਾਂ ਨੂੰ ਤੇ ਹੁਣ ਦੇ ਪ੍ਰਬੰਧਾਂ ਨੂੰ ਦੇਖਿਆ ਜਾਏ ਕਿਤੇ ਨਾ ਕਿਤੇ ਆਸ ਕਿ ਸਾਰੇ ਜਿਹੜੇ ਪ੍ਰਬੰਧ ਜਾ ਰਹੇ ਨੇ ਜਿਹੜੀ ਗੱਲ ਦੇਰ ਤੋਂ ਕਿ ਸਾਰੇ ਦੋਸਤੋਂ ਨੂੰ ਸਬਕ ਸਿੱਖਿਆ ਜਾ ਰਿਹਾ ਹੈ ਕਿਸੇ ਵੀ ਤਰ੍ਹਾਂ ਦੀ ਦੇਰੀ ਨਾ ਹੋਵੇ ਚਾਹੇ ਸਾਡੇ ਵੀਰ ਦੀ ਸਿਹਤ ਨੂੰ ਲੈ ਕੇ ਚਾਹੇ ਇੱਥੇ ਦੇ ਪ੍ਰਬੰਧਾਂ ਨੂੰ ਲੈ ਕੇ लगातार हम आपको तस्वीर दिखा रहे हैं। एसपी साहब हम आपको दिखा रहे हैं, मौके का जायज़ा लेके ऊपर जा रहे हैं। लगातार हम आपको लाइव तस्वीरें पल पल की अपडेट जो है हम आप तक पहुंचा रहे हैं। फतेहवीर का रेस्क्यू ऑपरेट है जो लगातार 6 तारीख से लगातार चल रहा है। हम आपको जो भी ਸਾਰੇ ਦੋਸਤੋਂ ਸਬਕ ਸਿੱਖਿਆ ਜਾ ਰਿਹਾ ਹੈ ਕਿਸੇ ਵੀ ਤਰ੍ਹਾਂ ਦੀ ਦੇਰੀ ਨਾ ਹੋਵੇ ਚਾਹੇ ਸਾਡੇ ਵੀਰ ਦੀ ਸਿਹਤ ਨੂੰ ਲੈ ਕੇ ਚਾਹੇ ਇੱਥੇ ਦੇ ਪ੍ਰਬੰਧਾਂ ਨੂੰ ਲੈ ਕੇ लगातार हम आपको तस्वीर दिखा रहे हैं। एसपी साहब हम आपको दिखा रहे हैं, मौके का जायज़ा लेके ऊपर जा रहे हैं। लगातार हम आपको लाइव तस्वीरें पल पल की अपडेट जो है हम आप तक पहुंचा रहे हैं। फतेहवीर का रेस्क्यू ऑपरेट है जो लगातार 6 तारीख से लगातार चल रहा है। हम आपको जो भी अपडेट हमारे पास आ रही है हम आपको लगातार तस्वीरों के माध्यम से इस वक्त हम दिखा रहे हैं। पंजाब पुलिस जो है मौके पर ਬਿਲਕੁਲ ਰਵਿੰਦਰ ਉਹ ਪੰਜਾਬੀ ਦੇ ਵਿੱਚ ਕਹਿੰਦੇ ਨੇ ਵੀ ਹਾਕਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਜਿਹੜੇ ਦਿੱਤੇ ਜਾ ਰਹੇ ਹੈ ਕਿਉਂਕਿ ਰੋਟੀ ਅਗਰ ਖਾਣਗੇ ਤਾਂ ਕੰਮ ਨਹੀਂ ਹੋਏਗਾ, ਖੜਿਆ ਨਹੀਂ ਜਾਵੇਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਲੋਕਾਂ ਲਈ ਹੁਣ ਵੱਖ-ਵੱਖ ਸੰਸਥਾਵਾਂ ਜਿਹੜੀਆਂ ਹੈਗੀਆਂ ਉਹ ਫਰੂਟ ਲੈ ਕੇ ਆ ਰਹੀਆਂ, ਪਾਣੀ ਨਿੰਬੂ ਪਾਣੀ ਇਹਨਾਂ ਨੂੰ ਪਿਆਇਆ ਜਾ ਰਿਹਾ ਹੈ, ਤਰਲ ਪਦਾਰਥ ਜ਼ਿਆਦਾ ਤੋਂ ਜ਼ਿਆਦਾ ਦਿੱਤਾ ਜਾ ਰਿਹਾ ਹੈ। ਤਸਵੀਰਾਂ ਦੇ ਰਾਹੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਨਹੀਂ ਸੁਖਜੀਤ, ਕਿੱਦਾਂ ਲੱਗ ਰਿਹਾ ਤੁਹਾਨੂੰ ਬਿਨਾਂ ਰੁਕੇ ਇਹ ਜਿਹੜਾ ਕਾਰਵਾਂ ਚੱਲੀ ਜਾਂਦਾ ਹੈ? ਐਕਸਪਰਟਸ ਨੇ, ਸਰਕਾਰ ਨੇ ਉਹ ਵੀ ਇੱਥੇ ਸੱਦ ਲਏ ਗਏ ਨੇ। ਸਮੇਂ ਅਸੀਂ ਫਿਰ ਦਰਸ਼ਕਾਂ ਨੂੰ ਅਸੀਂ ਗੁਜ਼ਾਰਿਸ਼ ਕਰਾਂਗੇ, ਹੱਥ ਬਣ ਕੇ ਅਸੀਂ ਮਾਫੀ ਚਾਹੁੰਦੇ, ਅਸੀਂ ਸਮੇਂ ਦਾ ਤੁਹਾਨੂੰ ਨਹੀਂ ਦੱਸ ਸਕਦੇ ਕਿੰਨਾ ਸਮਾਂ ਲੱਗੇਗਾ ਕਿਉਂਕਿ ਇਹ ਜਿਹੜਾ ਦੌਰ ਹੈ ਇਹ ਅੰਤਿਮ ਦੌਰ ਹੈ, ਇੱਕ ਆਖਰੀ ਸਟੈਪ ਹੈ। ਇਸ ਤੋਂ ਬਾਅਦ ਕਿਸੇ ਵੀ ਪਲ ਸਾਨੂੰ ਸੂਚਨਾ
ਤੱਕ ਜਿਹੜੇ ਕਰ ਰਹੇ ਨੇ ਕੁਝ ਗੱਡੀਆਂ ਖੜੀਆਂ ਹੋ ਗਏ ਕਟਵਾ ਦਿਓ ਜਗਮੀਤ ਨੂੰ ਪੇਸ਼ ਹੋ ਮਨਜੋਤ ਸਰ ਮਨਜੋਤ ਕਿੱਥੇ ਗਿਆ ਮਨਜੋਤ ਵੀਰੇ ਕੋਈ ਵੀ ਮੈਂਬਰ ਇੱਧਰ ਉੱਧਰ ਮੂਵ ਨਾ ਕਰੇ ਬਿਨਾਂ ਦੱਸੇ ਹੋਏ ਕਿਉਂਕਿ ਲੋਕਾਂ ਨੇ ਫੋਨ ਦੇਖਣ ਦੇ ਅੱਗੇ ਨਾ ਆਹ ਟੁੱਟੂਗਾ ਮੇਰੇ ਹੋਰ ਟੁੱਟੇਗਾ ਭੱਜਣਗੇ ਸਾਰੇ ਉਹਦਾ ਧਿਆਨ ਰੱਖਿਓ ਬਸ ਕਿਹਦਾ ਧਿਆਨ ਰੱਖਿਓ ਕਿਉਂਕਿ ਜਿਸ ਵੇਲੇ ਬਾਹਰ ਆਉਣਾ ਲੋਕਾਂ ਨੇ ਭੱਜਣ ਦੀ ਕੋਸ਼ਿਸ਼ ਕਰਨੀ ਤੇ ਮੋਬਾਈਲ ਨਾਲ ਵਿੱਚ ਜਾਵੇ ਐਂਬੂਲੈਂਸ ਨੇੜੇ ਆ ਜਗਮੀਤ ਨੂੰ ਕਹਿਣਾ ਜਿਸ ਵੇਲੇ ਫਟਾਫਟ ਕੱਟ ਕੀਤਾ ਜਾਏਗਾ ਤਾਂ ਉਸ ਵੇਲੇ ਬਸ ਹਾਂ ਕਿਉਂਕਿ ਉਸ ਵੇਲੇ ਕੁਝ ਨਹੀਂ ਖਿਲਾਫ ਥੱਲੇ ਉਸ ਲੋਕਾਂ ਨੇ ਭੱਜ ਕੇ ਦੇਖਿਆ ਬੰਦ ਹੋ ਵੀਡੀਓ ਮੀਡੀਆ ਰਾਹੀਂ ਲੈ ਰਹੇ ਨੇ। ਬਿਲਕੁਲ ਹਲਚਲ ਵੱਡੇ ਪੱਧਰ ਤੇ ਸਾਨੂੰ ਦਿਖਾਈ ਦੇ ਰਹੀ ਹੈ। ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਹੈ ਉਹ ਮੌਕੇ ਤੇ ਅੰਦਰ ਉਹਨਾਂ ਨੂੰ ਬੁਲਾਇਆ ਗਿਆ ਹੈ, ਸ਼ਾਇਦ ਬਾਉਂਡਰੀ ਕ੍ਰੀਏਟ ਕੀਤੀ ਜਾਵੇ ਕਿਉਂਕਿ ਸੁਖਜੀਤ ਭੀੜ ਬਹੁਤ ਜ਼ਿਆਦਾ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਜਿੱਥੇ ਖੇਤਾਂ ਦੇ ਵਿੱਚ ਜਨਤਾ ਖੜੀ ਹੈ, ਬਾਹਰ ਜਿੱਥੇ ਵੀ ਸਾਡੀ ਨਿਗਾਹ ਜਾ ਰਹੀ ਉਹ ਪਿੱਛੇ ਕਿੰਨੇ ਗੱਡੀਆਂ ਖੜੀਆਂ, ਉਹਨਾਂ ਦੇ ਗੱਡੀਆਂ ਤੇ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਸ਼ਾਇਦ ਉਸ ਸਮੇਂ ਮੈਨੂੰ ਲੱਗਦਾ ਪ੍ਰਮਾਤਮਾ ਲੈ ਕੇ ਆ ਰਿਹਾ ਜਲਦ ਤੋਂ ਜਲਦ। ਔਰ ਜਿਹੜੀ ਪੰਜਾਬ ਪੁਲਿਸ ਦੀ ਮੈਂ ਗਗਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਪੰਜਾਬ ਪੁਲਿਸ ਦਾ ਜਿਹੜਾ ਸਾਰਾ ਇਕੱਠ ਹੈ ਉਹ ਦਿਖਾਇਆ ਜਾਵੇ। ਮਹਿਲਾ ਪੁਲਿਸ ਹੈ ਉਹ ਵੀ ਇੱਥੇ ਮੌਕੇ ਤੇ ਮੌਜੂਦ ਹੈ। ਇੱਕ ਵੱਡੀ ਜਿਹੜੀ ਹਲਚਲ ਇੱਥੇ ਦੇਖੀ ਜਾ ਰਹੀ ਹੈ। ਸਾਨੂੰ ਲੱਗਦਾ ਕਿ ਜਲਦ ਤੋਂ ਜਲਦ ਜਿਹੜਾ ਫਤਿਹਵੀਰ ਨੂੰ ਹੈ ਜਲਦ ਤੋਂ ਜਲਦ ਰੈਸਕਿਊ ਉਹਦਾ ਕੀਤਾ ਜਾਵੇਗਾ ਤੇ ਸਭ ਤੋਂ ਪਹਿਲਾਂ ਉਹਨੂੰ ਮੈਡੀਕਲ ਜਿਹੜੀ ਹੈ ਫਸਟ ਏਡ ਦਿੱਤੀ ਜਾਏਗੀ। ਤਸਵੀਰਾਂ ਰਾਹੀਂ ਇਹਦੀ ਪਲ ਪਲ ਦੀ ਜਾਣਕਾਰੀ ਤੁਹਾਡੇ ਤਾਈਂ ਅਸੀਂ ਮੁਹੱਈਆ ਕਰਵਾ ਰਹੇ ਹਾਂ। ਬਿਲਕੁਲ ਰਵਿੰਦਰ, ਇੱਥੇ ਜਿਹੜਾ ਡੂੰਘਾਈ ਦੇ ਵਿੱਚ ਇਹ ਹਮਦਰਦੀ ਦਾ ਦਰਿਆ ਵਗ ਰਿਹਾ, ਜਿੰਨੀ ਡੂੰਘਾਈ ਦੇ ਵਿੱਚ ਇਹ ਹਮਦਰਦੀ ਦਾ ਦਰਿਆ ਵਗ ਰਿਹਾ, ਲੋਕਾਂ ਦੀਆਂ ਹਮਦਰਦੀ ਦੀਆਂ ਜਿਹੜੀਆਂ ਭਾਵਨਾਵਾਂ ਉਹ ਪਰਿਵਾਰ ਦੇ ਨਾਲ ਜੁਟੀਆਂ ਹੋਈਆਂ। ਮਹਿਲਾਵਾਂ ਫਤਿਹਵੀਰ ਦੇ ਫਾਦਰ ਨੂੰ, ਗ੍ਰੈਂਡਫਾਦਰ ਨੂੰ ਦੇਖੋ, ਇੱਕ ਪੋਤੇ ਦੇ ਲਈ ਇੱਕ ਪੋਤਾ ਇੱਕ ਦਾਦੇ ਤੋਂ ਜਿਹੜਾ ਉਹ ਕੁਝ ਸਮੇਂ ਲਈ ਦੂਰ ਹੋਇਆ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਭਾਵਨਾਵਾਂ ਨੇ। ਸਭ ਹੌਸਲੇ ਦੇ ਵਿੱਚ ਉਹਨਾਂ ਨੂੰ ਕਹਿ ਰਹੇ ਨੇ ਵੀ ਜਲਦੀ ਉਹਨਾਂ ਨੂੰ ਮਿਲੇਗਾ ਤੇ ਪ੍ਰਮਾਤਮਾ ਕਰੇ ਸਭ ਦੀਆਂ ਦੁਆਵਾਂ ਦੇ ਸਦਕਾ ਉਹ ਟਾਈਮ ਉਹ ਪਲ ਜਿਹੜੇ ਜਲਦੀ ਆਉਣ। ਜਿਸ ਤਰ੍ਹਾਂ NDRF ਦੇ ਜਾਂ ਹੋਰ ਸੇਵਾਦਾਰ ਲੱਗੇ ਹੋਏ ਨੇ, ਉਮੀਦ ਹੈ ਵੀ ਹੁਣ ਛੇਤੀ ਹੀ ਜਿਹੜੀ ਮੰਜ਼ਿਲ ਆ ਉਹ ਨਸੀਬ ਹੋਵੇਗੀ। ਬਿਲਕੁਲ ਮਹਿਲਾ ਪੁਲਿਸ ਤੁਸੀਂ ਦੇਖ ਰਹੇ ਹੋ, ਪੰਜਾਬ ਪੁਲਿਸ ਦੇ ਅਧਿਕਾਰੀ ਜਿਹੜੇ ਥੱਲੇ ਵੱਧ ਤੋਂ ਵੱਧ ਭਾਰੀ ਸੰਖਿਆ 'ਚ ਅੰਦਰ ਉਤਾਰੇ ਜਾ ਰਹੇ ਹੈ। ਤਾਂ ਇਹੀ ਲੱਗ ਰਿਹਾ ਕਿ ਸ਼ਾਇਦ ਉਹ ਭਾਗਾਂ ਵਾਲਾ ਸਮਾਂ ਜਿਹੜਾ ਸੀਗਾ ਉਹ ਨੇੜੇ ਆ ਚੁੱਕਿਆ ਹੈ ਤੇ ਕੁਝ ਹੀ ਦੇਰ ਬਾਅਦ ਉਹ ਜਿਹੜਾ ਫਤਿਹ ਹੈ ਉਹਦੀ ਫਤਿਹ ਪ੍ਰਵਾਨ ਮਾਲਕ ਜ਼ਰੂਰ ਕਰੇਗਾ। ਤਾਂ ਤਸਵੀਰਾਂ ਰਾਹੀਂ ਅਸੀਂ ਪਲ ਪਲ ਦੀ ਜਾਣਕਾਰੀ ਦਿਖਾ ਰਹੇ ਹਾਂ। ਹਲਚਲ ਵੱਡੇ ਸਤਰ ਤੇ ਦੇਖੀ ਗਈ ਹੈ। ਤਰਲ ਪਦਾਰਥ ਜਿਹੜੇ ਇੱਥੋਂ ਦੇ ਜਿਹੜੇ ਵੋਲੰਟੀਅਰਸ ਨੇ ਐਂਬੂਲੈਂਸ ਸਟਾਰਟ। ਇਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਬਹੁਤ ਹੀ ਜਲਦ ਫਤਿਹਵੀਰ ਸਿੰਘ ਨੂੰ ਬਾਹਰ ਕੱਢਿਆ ਜਾ ਰਿਹਾ ਔਰ ਐਂਬੂਲੈਂਸ ਪੂਰੀ ਤਰ੍ਹਾਂ ਤਿਆਰ ਔਰ ਰਸਤਾ ਖਾਲੀ ਕਰਵਾ ਲਿਆ ਗਿਆ। ਸਿਰਫ 1 ਮਿੰਟ ਤੁਹਾਨੂੰ ਤਸਵੀਰਾਂ ਦੇਖਣ ਨੂੰ ਮਿਲਣਗੀਆਂ ਫਤਿਹਵੀਰ ਸਿੰਘ ਦੀਆਂ, ਕਿਉਂਕਿ 1 ਮਿੰਟ ਤੋਂ ਵੱਧ ਟੀਮ ਨਹੀਂ ਲਾਏਗੀ ਉਹਨਾਂ ਨੂੰ ਐਂਬੂਲੈਂਸ ਤੱਕ ਪਹੁੰਚਾਉਣ ਦੇ ਲਈ। ਇਸ ਰੈਸਕਿਊ ਆਪਰੇਸ਼ਨ ਦਾ ਆਖਰੀ ਮੂਮੈਂਟ, ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਬਿਲਕੁਲ
ਫਤਿਹਵੀਰ ਸਿੰਘ ਬਹੁਤ ਜਲਦ ਬਾਹਰ ਆ ਰਹੇ ਨੇ। ਦੇ ਲਈ ਸਭ ਤੋਂ ਪਹਿਲਾਂ ਜਾਣਕਾਰੀ ਦਿੱਤੀ ਜਾ ਰਹੀ ਹੈ ਗਲੋਬਲ ਪੰਜਾਬ ਦੇ ਉੱਤੇ D5 ਚੈਨਲ ਪੰਜਾਬੀ ਦੇ ਉੱਤੇ ਨਾਲ ਦੀ ਨਾਲ ਚੈਨਲ ਪੰਜਾਬੀ ਦੇ ਤੁਹਾਨੂੰ ਦੱਸਣਾ ਚਾਹਾਂਗਾ ਜਿਹੜੀਆਂ ਐਂਬੂਲੈਂਸ ਹੈ ਉਹ ਹਰਕਤ ਦੇ ਵਿੱਚ ਆ ਚੁੱਕੀਆਂ। ਜਿਹੜੀਆਂ ਐਂਬੂਲੈਂਸ ਬਿਲਕੁਲ ਸਟਾਰਟ ਔਰ ਐਂਬੂਲੈਂਸ ਦਾ ਰਸਤਾ ਬਿਲਕੁਲ ਕਲੀਅਰ ਤਾਂ ਕਿ 1 ਮਿੰਟ ਦਾ ਵੀ ਸਮਾਂ ਨਾ ਲੱਗੇ ਫਤਿਹਵੀਰ ਸਿੰਘ ਨੂੰ ਇੱਥੋਂ ਹਸਪੀਟਲ ਲਿਜਾਣ ਦੇ ਲਈ। ਤੁਸੀਂ ਦੇਖ ਰਹੇ ਹੋ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ ਬਿਲਕੁਲ ਆਖਰੀ ਪੜਾਅ ਤੇ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਪੁਲਿਸ ਦੀਆਂ ਟੀਮਾਂ ਥੱਲੇ ਉਤਾਰ ਲਈਆਂ ਗਈਆਂ ਔਰ ਹਰਕਤ ਦੇ ਵਿੱਚ ਪੂਰੀ ਪੰਜਾਬ ਪੁਲਿਸ। ਇਸ ਦੇ ਨਾਲ ਹੀ ਮਿਲਟਰੀ ਨੂੰ ਵੀ ਥੱਲੇ ਉਤਾਰ ਲਿਆ ਗਿਆ, ਆਰਮੀ ਦੇ ਆਫੀਸਰਸ ਨੂੰ, ਔਰ ਉਹਨਾਂ ਦੀ ਹੈਲਪ ਕਰੇਗੀ ਫਤਿਹਵੀਰ ਸਿੰਘ ਨੂੰ ਉੱਪਰ ਲਿਆਉਣ ਦੇ ਲਈ। ਜੀ ਹਾਂ, ਬਿਲਕੁਲ ਇੱਕ ਲਾਈਨ ਬਣਾ ਲਈ ਗਈ ਹੈ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। रास्ता क्लियर करवा लिया गया। एम्बुलेंस स्टार्ट, एम्बुलेंस के दरवाजे बिल्कुल खुले और एम्बुलेंस स्टार्ट अपनी मूवमेंट दे विच तैयार। फतेहवीर सिंह कभी भी बाहर आ सकते नहीं। इस रेस्क्यू ऑपरेशन का आखिरी पड़ाव, आखिरी तस्वीरां, लास्ट मूवमेंट ते रेस्क्यू ऑपरेशन। बहुत ही जल्द फतेहवीर सिंह बाहर आ रहे हैं। मैं अपना कैमरा पर्सन को कहूँगा कि एक बार एंबुलेंस जो स्टार्ट है वो दिखाई जाए ताकि दर्शकों को पता लग सके कि बिल्कुल तैयार वर तैयार आखिरी तस्वीरां। और 2 तरीके शुभकामनावां लोगों ਦੀਆਂ ਸਾਹਮਣੇ ਆ ਰਹੀਆਂ और मिठा ਵੱਜ के एक संकेत ਦਿੱਤਾ ਜਾ ਰਿਹਾ कि खुशी खुशी ਜਿਹੜਾ रेस्क्यू ऑपरेशन ਦੇ आखिरी पल। बने रहो ओपन पंजाबी चैनल ਦੇ ਨਾਲ। बहुत ही जल्द फतेहवीर सिंह बाहर आ रहे ने। रेस्क्यू ਕਰ ਰਹੇ ऑपरेशन ਨੇ। ਦਵਾਵਾਂ ਦਾ ਮੁੱਲ ਹੈ ਜਿਹੜਾ ਉਹ ਛੇਤੀ ਪੈਂਦਾ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰੀ ਸੀ, ਆਰਮੀ ਦੀਆਂ NDRF ਦੀਆਂ ਜਿਹੜੀਆਂ ਸਪੀਡ ਹੈ ਉਹਦੇ 'ਚ ਗਤੀ 'ਚ ਲਗਾਤਾਰ ਵਾਧਾ ਹੋ ਰਿਹਾ, ਕਿਉਂਕਿ ਉਹਨਾਂ ਨੂੰ ਆਸ ਦੀ ਕਿਰਨ ਹੈ ਜਿਹੜੀ ਉਹ ਵਿਖਾਈ ਦੇ ਰਹੀ ਹੈ ਤੇ ਉਮੀਦਾਂ ਦੇ ਨਾਲ ਹੀ ਜਿਹੜੇ ਉਹ ਲਗਾਤਾਰ ਅੱਗੇ ਵਧੇ ਹੋਏ ਨੇ। ਬਿਲਕੁਲ। ਮੈਂ ਦੂਜੀ ਗੱਲ, ਇੱਕ ਅਪਡੇਟ ਸਾਡੇ ਕੋਲ ਜਾਣਕਾਰੀ ਆਈ ਹੈ। ਬੇਨਤੀ ਹੈ ਜੀ, ਇੱਕ ਸ਼ਾਂਤੀ ਬਣਾਏ ਰੱਖੋ। ਰਸਿਆਂ ਨੂੰ ਆਵਾਜ਼ ਨਹੀਂ ਪਤਾ ਲੱਗਦੀ, ਆਪਸ ਚ ਤਾਲਮੇਲ ਨਹੀਂ ਬੈਠਦਾ ਇਹਨਾਂ ਦਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਸ਼ਾਂਤੀ ਬਣਾਏ ਰੱਖੋ ਜੀ। ਜਿਹੜੀ ਲੋਕ ਇੱਥੇ ਇਕੱਠੇ ਹੋਏ ਹੈ ਭਾਰੀ ਸੰਖਿਆ ਦੇ, ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਅਨਾਉਂਸਮੈਂਟ ਕੀਤੇ ਜਾ ਰਹੇ ਹੈ ਕਿ
शांति बनाए रखो। बिल्कुल असी भी अपील कर रहे हैं जिन्ने भी दर्शक सानू इस वेले देख रहे हैं या इत्थों के जिहड़े लोग है शांति बनाए रखने की अपील असी भी कर रहे हैं। दुआवां करो जिन्नियां वध तो वध हो सकदियां। प्रशासन द्वारा पूरे पुख्ता इंतजाम तैयार किए जा चुके हैं। एंबूलेंस लाइन से ला ली गई है। 2 एंबूलेंस इत्थे खड़ियां ने। एक DMC लुधियाना तो एंबूलेंस मंगवाई गई है। एक ऑलरेडी जिहड़ी संगरूर की एंबूलेंस है वो विजेंद्र सिंगला जी इस वक्त आ रहे हैं। प्रशासन ने पूरी तैयारी कर ली गई है। पूरा जो ਜਿਹੜੇ ਵੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਜਿਹੜਾ ਮੁੱਖ ਅਧਿਕਾਰੀ ਹੈ ਉਹਨਾਂ ਦੀ ਜਿਹੜੀ ਗੱਡੀਆਂ ਨੇ ਉਹ ਸਾਰੀਆਂ ਲਾਈਨ ਤੇ ਲਾ ਲਈਆਂ। ਐਂਬੂਲੈਂਸ ਦੇ ਕੇ ਲਾ ਲਈਆਂ ਗਈਆਂ ਕਿਉਂਕਿ ਕਾਫਲੇ ਦੇ ਰਾਹੀਂ ਫਤਿਹ ਨੂੰ ਲਿਜਾਇਆ ਜਾਏਗਾ। ਟ੍ਰੈਫਿਕ ਪੁਲਿਸ ਨੂੰ ਵੀ ਸੁਚੇਤ ਕਰ ਦਿੱਤਾ ਗਿਆ ਕਿਉਂਕਿ ਜਿਹੜਾ ਰਾਸਤਾ ਹੈ ਉਹ ਇੱਥੇ 8 ਤੋਂ 9 ਕਿਲੋ 10 ਕਿਲੋਮੀਟਰ ਦਾ ਉਹ ਰਾਹ ਹੈ ਦੱਸਿਆ ਜਾ ਰਿਹਾ ਹੈ ਤਾਂ ਕਿ ਕੋਈ ਟ੍ਰੈਫਿਕ ਦੀ ਕੋਈ ਐਸੀ ਉਹ ਨਾ ਆ ਜੇ ਅੜਚਨ ਨਾ ਅੜ ਜੇ। ਤਾਂ ਹਰ ਸੰਭਵ ਜਿਹੜੇ ਤਿਆਰੀਆਂ ਇੱਥੇ ਪੂਰੀਆਂ ਅਸੀਂ ਦਰਸ਼ਕਾਂ ਨੂੰ ਦੱਸ ਰਹੀ ਕਰ ਲਈਆਂ ਗਈਆਂ ਨੇ। ਬਸ ਸਮੇਂ ਉਹ ਜਲਦੀ ਹੀ ਨੇੜੇ ਹੈ, ਉਹ ਪਲ ਜਲਦੀ ਹੀ ਨੇੜੇ ਹੈ ਜਦੋਂ ਫਤਿਹਵੀਰ ਸਾਡੇ ਵਿੱਚ ਹੋਏਗਾ। ਬਿਲਕੁਲ ਰਵਿੰਦਰ, ਦੇਖੋ ਜਿਹੜਾ ਹਸਪੀਟਲ ਦਾ ਰਸਤਾ ਹੋਏਗਾ ਉਹ ਇਸ ਸਮੇਂ ਦੇ ਨਾਲੋਂ ਵੀ ਕੀਮਤੀ ਹੋਏਗਾ ਕਿਉਂਕਿ ਜਦੋਂ ਵੀ ਫਤਿਹ ਨੂੰ ਬਾਹਰ ਕੱਢਿਆ ਜਾਵੇਗਾ ਤਾਂ ਉਹਨੂੰ ਜਿਹੜੇ ਉੱਪਰੀ ਤਾਪਮਾਨ ਦਾ ਸਹਿਣ ਕਰਨਾ ਪਵੇਗਾ ਕਿਉਂਕਿ ਹੇਠਾਂ ਦਾ ਤਾਪਮਾਨ ਹੈ ਜਿਹੜੇ ਉਹ ਉੱਪਰੀ ਤਾਪ ਗੱਡੀ ਜਿਸ ਤਰ੍ਹਾਂ VIP ਕਾਫਲਿਆਂ ਦੇ ਅੱਗੇ ਚੱਲਦੀ ਹੈ ਉਸੇ ਤਰ੍ਹਾਂ ਪਾਇਲਟ ਗੱਡੀ ਜਿਹੜੀ ਰਸਤਾ ਸਾਫ਼ ਕਰੇਗੀ ਤਾਂ ਕਿ ਬਿਨਾਂ ਕਿਸੇ ਦੇਰੀ ਤੇ ਰੁਕਾਵਟ ਦੇ ਜਿਹੜੇ ਹੈਗੇ ਆ ਉਹਨੂੰ ਮੁੱਢਲੀ ਫਸਟ ਏਡ ਤੋਂ ਬਾਅਦ ਉੱਥੇ ਜਿਹੜਾ ਪਹੁੰਚਾਇਆ ਜਾ ਸਕੇ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜਾ ਹੁਣ ਲਾਸਟ ਮੂਮੈਂਟ ਨੂੰ ਉਹ ਫਾਈਨਲ ਟੱਚ ਦਿੱਤਾ ਜਾ ਰਿਹਾ NDRF ਦੇ ਜਵਾਨਾਂ ਰਾਹੀਂ, ਗ੍ਰੀਨੈਸ ਦੇ ਜਵਾਨਾਂ ਰਾਹੀਂ ਉਹ ਇੱਕ ਜਿਹੜੀ ਰੇਤ ਹੈ ਉਹ ਕੱਢੀ ਜਾ ਰਹੀ ਹੈ। ਇੱਕ ਤੁਹਾਨੂੰ ਦੱਸ ਦਈਏ ਆਖਰੀ ਇਹ ਪੜਾਵ ਹੈ। ਉਸ ਤੋਂ ਬਾਅਦ ਕਿਸੇ ਵੀ ਪਲ NDRF ਦੇ ਜਵਾਨ ਅੰਦਰ ਜਾ ਕੇ ਫਤਿਹਵੀਰ ਨੂੰ ਕੱਢ ਕੇ ਪੂਰੀ ਦੁਨੀਆ ਦੇ ਇੱਕ ਝਲਕ ਹੈ ਜਿਹੜੀ ਫਤਿਹ ਦੀ ਉਹ ਦਿਖਾਈ ਜਾਵੇਗੀ। ਇੱਥੋਂ ਜਿਵੇਂ ਹੀ ਫਤਿਹ ਨੂੰ ਕੱਢਿਆ ਜਾਵੇਗਾ ਮੈਡੀਕਲ ਜਿਹੜੇ ਡਾਕਟਰਸ ਨੇ ਉਹ ਥੱਲੇ ਖੜੇ ਨੇ ਉਹਨਾਂ ਨੂੰ ਕੱਪੜੇ ਦੇ ਅੰਦਰ ਬਲੇਟ ਕੇ ਜਿਵੇਂ ਕੱਢਿਆ ਜਾਵੇਗਾ ਤੁਰੰਤ ਉਹਨਾਂ ਨੂੰ ਹੈ ਜੋ ਮੈਡੀਕਲ ਫਸਟ ਏਡ ਦਿੱਤੀ ਜਾਏਗੀ। ਉਸ ਤੋਂ ਬਾਅਦ ਐਂਬੂਲੈਂਸ ਆਲਰੇਡੀ ਤਿਆਰ ਖੜੀਆਂ ਨੇ। ਪੂਰਾ ਪ੍ਰਸ਼ਾਸਨ ਨੇ ਜੋ ਹੈ ਗੱਡੀਆਂ ਤਿਆਰ ਇੱਕ ਕਾਫਿਲਾ ਰੈਡੀ ਕਰ ਲਿਆ ਗਿਆ ਹੈ। ਜਿਹੜੀ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਭਾਰੀ ਸੰਖਿਆ 'ਤੇ ਆਈ ਹੋਈ ਸੀ ਉਹਨੂੰ ਵੀ ਸਾਈਡ 'ਤੇ ਕਰਨ ਦੀ ਹਦਾਇਤ ਦੇ ਦਿੱਤੀ ਗਈ ਹੈ ਪੁਲਿਸ ਦੁਆਰਾ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਅੜਚਨ ਨਾ ਆ ਜਾਏ ਇੱਦਾਂ ਦੀ। ਬਿਲਕੁਲ ਰਵਿੰਦਰ, ਇਹ ਬਹੁਤ ਲਾਜ਼ਮੀ ਹੈ ਕਿਉਂਕਿ ਲੋਕਾਂ ਨੂੰ ਵੀ ਇਸ 'ਚ ਸਹਿ ਤੇਜ਼ੀ ਨਾਲ ਵਧਾਇਆ ਜਾ ਸਕੇ ਤੇ ਲੋਕਲ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਇਸ ਦੇ ਵਿੱਚ ਜੁਟਿਆ ਹੋਇਆ ਹੈਗਾ ਤੇ ਉਮੀਦ ਦੀ ਜਿਹੜੀ ਕਿਰਨ ਹੈ ਉਹ ਲਗਾਤਾਰ ਵਿਖਾਈ ਦੇ ਰਹੀ ਹੈ ਤੇ ਛੇਤੀ ਹੀ ਜਿਹੜੀ ਉਹ ਪਤਾ ਲੱਗੇਗਾ। ਦੇਖੋ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੀ ਜਿਹੜਾ ਉਹ ਮੌਕੇ ਤੇ ਜਾਇਜ਼ਾ ਲੈ ਰਹੇ ਨੇ ਜਿਸ ਤਰ੍ਹਾਂ ਇਹ ਲਾਸਟ ਮੂਵਮੈਂਟ ਵੱਲ ਜਿਹੜਾ ਮਿਸ਼ਨ ਹੈ ਉਹ ਵੱਧ ਰਿਹਾ ਹੈਗਾ। ਉਮੀਦ ਹੈ ਵੀ ਫਤਿਹ ਨੂੰ ਜਿਹੜੀ ਹਾਸਲ ਕਰਨ ਦੀ ਉਹ ਆਖਰੀ ਹੈ ਜਿਹੜੀ ਪੌੜੀ ਹੈ ਉਹ ਜਲਦੀ ਮਿਲੇਗੀ। ਬਿਲਕੁਲ ਹਰ ਸੰਭਵ ਪ੍ਰਯਾਸ ਇੱਥੇ ਵੱਖ-ਵੱਖ ਸੰਸਥਾਵਾਂ ਤਰਫੋਂ ਜਿਹੜੇ NDRF ਦੀ ਟੀਮ ਹੈ, ਸੈਨਾ ਦੇ ਜਵਾਨ ਹੈ ਮੌਕੇ ਤੇ ਇੱਥੇ ਆਪਣਾ ਜਿਹੜਾ ਆਖਰੀ ਪੜਾਅ ਹੈ ਰੈਸਕਿਊ ਆਪਰੇਸ਼ਨ ਦਾ ਜਿਹੜਾ ਲਾਸਟ ਮੂਮੈਂਟ ਹੈ ਉਹਨੂੰ ਟੱਚ ਦਿੱਤਾ ਜਾ ਰਿਹਾ ਹੈ। ਇੱਕ ਪਲਾਨ ਕੀਤਾ ਆਲਰੇਡੀ ਜਾ ਚੁੱਕਿਆ ਹੈ ਕਿ ਕਿਵੇਂ ਫਤਿਹ ਨੂੰ ਬਾਹਰ ਕੱਢ ਕੇ ਲਿਆਇਆ ਜਾ ਸਕਦਾ ਹੈ। ਤਸਵੀਰਾਂ ਰਾਹੀਂ ਅਸੀਂ ਪਲ ਪਲ ਦੀ ਜਾਣਕਾਰੀ ਤੁਹਾਨੂੰ ਅਸੀਂ ਆਪਦੇ ਚੈਨਲ ਦੇ ਰਾਹੀਂ ਪਹੁੰਚਾ ਰਹੇ ਹਾਂ। ਅੰਧੇਰਾ ਹੋ ਚੁੱਕਿਆ ਹੈ ਔਰ ਪਬਲਿਕ ਜਿਉਂ ਦੀ ਤਿਉਂ ਖੜੀ ਹੈ। ਜਿੱਥੇ ਪਬਲਿਕ ਨੂੰ ਜਗ੍ਹਾ ਮਿਲ ਰਹੀ ਹੈ ਹੁਮਸ ਬਹੁਤ ਹੋ ਚੁੱਕੀ ਹੈ ਕਿਉਂਕਿ गर्मी का दिन है और गर्मी का मौसम है, बहुत गर्मी है, उमस है, हवा भी नहीं चल रही, पत्ता भी नहीं पेड़ का हिल कह सकता है। ਜਿਹੜੇ ਲੋਕ ਇੱਥੇ ਖੜੇ ਹੈ ਉਹਨਾਂ ਦਾ ਜਿਹੜਾ ਸਬਰ ਹੈ ਇੱਕ ਨਿਸਵਾਰਥ ਭਾਵ ਨਾਲ ਉਹ ਇੱਥੇ ਖੜੇ ਹੈ ਤਾਂ ਕਿ ਇੱਕ ਜਿਹੜਾ ਬੱਚਾ ਮਾਸੂਮ ਇਕਲੌਤੀ ਜਿਹੜੀ ਰੂਹ ਹੈ ਆਪਦੇ ਮਾਪਿਓ ਦੀ ਉਹ ਜਲਦੀ ਜਲਦੀ ਆਪਦੇ ਜਿਹੜੇ ਮੌਤ ਦੇ ਮੂੰਹ ਚੋਂ ਨਿਕਲ ਕੇ ਸਾਰਿਆਂ ਦੇ ਸਾਹਮਣੇ ਹੋਵੇ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜਾ
ਪੂਰਾ ਵਿਊ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਬਲਿਕ ਭਾਰੀ ਸੰਖਿਆ ਦੇ ਅੰਦਰ ਇਕੱਠੀ ਹੋਈ ਹੋਈ ਹੈ ਫਤਿਹ ਦੇ। ਇਹ ਉਹ ਲੋਕ ਨੇ ਜਿਹੜੇ ਬਿਨਾਂ ਕਿਸੇ ਸਹੀ ਸਲਾਮਤ ਉਸ ਬੋਰ ਦੇ ਵਿੱਚੋਂ ਕੱਢੋ ਜਿਸ ਦੇ ਵਿੱਚ ਉਹ ਪਿਛਲੇ 5 ਦਿਨਾਂ ਤੋਂ ਤਪੱਸਿਆ ਕਰ ਰਿਹਾ, ਤੜਫ ਰਿਹਾ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ। ਉਹ ਮਾਸੂਮ ਨੰਨੀ ਜਾਨ ਬੇਸ਼ੱਕ ਉਸ ਨੂੰ ਦੁਨੀਆ ਦਾ ਇਲਮ ਨਹੀਂ ਹੈ, ਬੇਸ਼ੱਕ ਉਹ ਦੁਨੀਆ ਤੋਂ ਜਾਣੂ ਨਹੀਂ ਹੈ। ਇਸ ਰੈਸਕਿਊ ਆਪਰੇਸ਼ਨ ਦਾ ਆਖਰੀ ਪਲ ਕਿਸੇ ਵੀ ਵੇਲੇ ਫਤਿਹਵੀਰ ਸਿੰਘ ਬਾਹਰ ਆ ਰਿਹਾ। ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। ਕਿਸੇ ਨੇ ਧਰਮ ਨਹੀਂ ਦੇਖਿਆ, ਕਿਸੇ ਨੇ ਜਾਤ ਨਹੀਂ ਦੇਖੀ, ਨਾ ਪੁੱਛੀ। ਹਰ ਇਨਸਾਨੀਅਤ ਦੇ ਮੱਦੇ ਨਜ਼ਰ ਉਸ ਬੱਚੇ ਦੀ ਰਹਿਮਤ ਦੀ ਅਰਦਾਸ, ਉਸ ਰਹਿਮਤ ਦੀ ਅਪੀਲ ਉਸ ਪਰਵਰਦਿਗਾਰ ਦੇ ਅੱਗੇ ਕਰਦਾ ਆਇਆ। ਸੋ ਬੀਤੇ ਦਿਨ ਇੱਕ ਵਿਅਕਤੀ ਜੋ ਸਥਾਨਕ ਹੈਲੋ ਹੈਡਫੋਨ ਲਾ ਕੇ ਦੇਖਾਂ। ਇਸ ਰੈਸਕਿਊ ਆਪਰੇਸ਼ਨ ਦੇ ਆਖਰੀ ਪਲ ਕੁਝ ਹੀ ਸਮੇਂ 'ਚ ਫਤਿਹਵੀਰ ਸਿੰਘ ਬਾਹਰ ਆ ਰਿਹਾ। ਐਂਬੂਲੈਂਸ ਬਿਲਕੁਲ ਤਿਆਰ ਬਰ ਤਿਆਰ, ਐਂਬੂਲੈਂਸ ਬਿਲकुल स्टार्ट, ਰਸਤਾ ਕਲੀਅਰ ਕਰਵਾ ਲਿਆ ਗਿਆ। ਪੁਲਿਸ ਫੋਰਸ ਨੂੰ ਥੱਲੇ ਉਤਾਰ ਲਿਆ ਗਿਆ। पूरा सचेत कर दिया गया है। आप देख सकते हैं इस हलचल ही बता रही है कि यहाँ पर कुछ जरूर मूवमेंट हुई है जो फतेहवीर सिंह के लिए यहाँ पर जो एम्बुलेंस और देख सकते हो कि टीम उसमें रेडी ਐਂਬੂਲੈਂਸ ਸਟਾਰਟ ਔਰ ਐਂਬੂਲੈਂਸ ਦੇ ਦਰਵਾਜ਼ੇ ਬਿਲਕੁਲ ਖੁੱਲੇ। ਰੈਸਕਿਊ ਆਪਰੇਸ਼ਨ ਬਿਲਕੁਲ ਆਖਰੀ ਪੜਾਅ ਤੇ, ਆਖਰੀ ਪਲਾਂ ਤੇ। ਤੁਸੀਂ ਆਖਰੀ ਤਸਵੀਰਾਂ ਦੇਖ ਰਹੇ ਹੋ। ਕੁਝ ਹੀ ਦੇਰ ਵਿੱਚ ਫਤਿਹਵੀਰ ਸਿੰਘ ਬਾਹਰ ਆ ਰਿਹਾ। ਪਹੁੰਚ ਚੁੱਕਿਆ ਹੈ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਆ ਜਿਹੜਾ ਸਾਨੂੰ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਹੈ ਜਿਹੜਾ ਜ਼ਰੂਰ ਮਿਲੇਗਾ। ਕਿਉਂਕਿ ਦੋਸਤੋ ਜੋ ਇਹ ਮਾਹੌਲ ਇਸ ਟਾਈਮ ਬਣ ਚੁੱਕਿਆ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਇੱਥੇ ਜਿਹੜੇ ਚਾਰੇ ਪਾਸੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਹੈ, ਉਹਨਾਂ ਦੀਆਂ ਅੱਖਾਂ ਵਿੱਚ ਦੇਖਣ ਵਾਲਾ ਹੈ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਇੰਨੀ ਉਮੀਦ ਆ ਗਈ ਕਿ ਉਹ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਉਹ ਉਸ ਬੱਚੇ ਨੂੰ ਬਾਹਰ ਆਉਂਦੇ ਦੇਖਣਾ ਚਾਹੁੰਦੇ ਨੇ। ਦੋਸਤੋ ਜੋ ਇੱਥੇ ਕਰਾਊਡ ਦੀ ਗੈਦਰਿੰਗ ਹੈ ਉਹ ਹਜੇ ਤੱਕ ਵੱਧਦੀ ਤੁਰੀ ਜਾ ਰਹੀ ਹੈ, ਘਟਣ ਦਾ ਨਾਂ ਨਹੀਂ ਲੈ ਰਹੀ। ਲਗਾਤਾਰ ਜੋ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਨੇ ਨਾ, ਉਹ ਲਗਾਤਾਰ ਇਸ ਜਿਹੜਾ
ਦੋਸਤੋ ਲਗਾਤਾਰ ਤੁਹਾਡੇ ਨਾਲ ਜੁੜੇ ਹੋਏ ਹਾਂ ਅਸੀਂ, ਲਗਾਤਾਰ ਤੁਹਾਨੂੰ ਪਲ ਪਲ ਦੀ ਜਿਹੜੀ ਅਪਡੇਟ ਆ ਦੇ ਰਹੇ ਹਾਂਗੇ। ਮਿਸ਼ਨ ਕਿਹਾ ਜਾ ਰਿਹਾ ਹੈ ਕਿ ਜੋ ਇਹ ਕਾਫੀ ਦਿਨਾਂ ਤੋਂ ਅਸੀਂ ਉਹਨੂੰ ਇਸ ਚੀਜ਼ ਨੂੰ ਬਾਰ-ਬਾਰ ਰਿਪੀਟ ਕਰ ਰਹੇ ਹਾਂ ਕਿ ਆਖਰੀ ਪੜਾਅ ਪਰ ਜਿਹੜਾ ਜਿੱਦਾਂ ਹੀ ਬੱਚਾ ਬਾਹਰ ਆਉਂਦਾਗਾ ਉਹਨੂੰ ਸੇਫਲੀ ਪਹਿਲਾਂ ਐਂਬੂਲੈਂਸ ਵਿੱਚ ਪਹੁੰਚਾਇਆ ਜਾਏਗਾ। ਐਂਬੂਲੈਂਸ ਵਿੱਚ ਪਹੁੰਚਾ ਕੇ ਉਹਨੂੰ ਫਸਟ ਏਡ ਦਿੱਤੀ ਜਾਏਗੀ ਤੇ ਫਿਰ ਇਹ ਐਂਬੂਲੈਂਸ ਹੈ ਇੱਥੋਂ ਡਾਇਰੈਕਟਲੀ ਜਿਹੜਾ ਹੈਗਾ ਚੌਪਰ ਵਾਲੀ ਪਲੇਸ ਦੇ ਉੱਤੇ ਆ ਗਈ, ਜਿੱਥੇ ਚੌਪਰ ਲੈਂਡ ਕੀਤਾ ਗਿਆ ਉੱਥੇ ਇਹ ਜਿਹੜਾ ਪਹੁੰਚੇਗਾ ਐਂਬੂਲੈਂਸ ਤੇ ਉੱਥੋਂ ਉਸ ਬੱਚੇ ਨੂੰ 에ਅਰ ਲਿਫਟ ਕੀਤਾ ਜਾਏਗਾ। ਦੇਖੋ ਦੋਸਤੋ ਜਿਹੜਾ ਹੁਣ ਤਕਰੀਬਨ ਜਿੰਨੇ ਇੰਤਜ਼ਾਮ ਨੇ ਜਿਹੜਾ ਪ੍ਰਸ਼ਾਸਨ ਵੱਲੋਂ ਮੁਕੰਮਲ ਕਰ ਲਿੱਤੇ ਗਏ ਨੇ ਤੇ ਚੌਂਪਰ ਵਾਲੀ ਜਿਹੜੀ ਜਗ੍ਹਾ ਗਈ ਉੱਥੇ ਤੱਕ ਪਹੁੰਚਾਉਣ ਲਈ ਵੀ ਜਿਹੜੇ ਪੁਲਿਸ ਨੇ ਆਪਣੀ ਸਕਾਟ ਹੈ ਜਿਹੜੀ ਬਿਲਕੁਲ ਤਿਆਰ ਰੱਖੀ ਹੈ। ਮੈਡੀਕਲ ਟੀਮਾਂ ਨੇ ਜਿਹੜੀਆਂ ਉਹ ਬਿਲਕੁਲ ਤਿਆਰ ਨੇ, ਹਰ ਚੀਜ਼ ਹੈ ਜਿਹੜੀ ਸਟੈਂਡ ਬਾਈ ਹੈ, ਸਿਰਫ ਹੁਣ ਇੰਤਜ਼ਾਰ ਹੈ ਤਾਂ ਉਸ ਨੰਨੇ ਫਰਿਸ਼ਤੇ ਦੇ ਬਾਹਰ ਆਉਣ ਦਾ। ਉਮੀਦ ਕਰਦੇ ਹਾਂ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਪਲ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਉਹ ਪਲ ਸਾਡੇ ਵਿਚਕਾਰ ਜਲਦੀ ਆਵੇ ਤੇ ਉਹ ਨੰਨਾ ਬੱਚਾ ਜਿਹੜਾ ਹੈਗਾ ਜਲਦੀ ਤੋਂ ਜਲਦੀ ਡਾਕਟਰਾਂ ਦੇ ਹੱਥ ਵਿੱਚ ਜਾਵੇ, ਜਿੱਥੇ ਉਹਨੂੰ ਫਸਟ ਏਡ ਦਿੱਤੀ ਜਾਵੇ ਤੇ ਫਰਦਰ ਜਿਹੜੀ ਉਹਨੂੰ ਜਿਹੜਾ ਹੈਗਾ ਟ੍ਰੀਟਮੈਂਟਸ ਲਈ ਉਹਨੂੰ 에ਅਰ ਲਿਫਟ ਕੀਤਾ ਜਾਵੇ ਤੇ ਸਾਡੇ ਕੋਲ ਜਲਦੀ ਤੋਂ ਜਲਦੀ ਦੋਸਤੋ ਇੱਕ ਚੰਗੀ ਖਬਰ ਆਵੇ। ਡਾਕਟਰ ਸਾਨੂੰ ਇਹ ਕਹਿਣ ਕਿ ਜੋ ਬੱਚਾ ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। ਕੁਝ ਹੀ ਸਮੇਂ 'ਚ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਕੁਝ ਹੀ ਸਮੇਂ ਪਹਿਲਾਂ, ਇਸ ਤੋਂ 15-20 ਮਿੰਟ ਅੱਧਾ ਘੰਟਾ ਪਹਿਲਾਂ ਪੁਲਿਸ ਇੰਨੀ ਵੱਡੀ ਗਿਣਤੀ ਦੇ ਵਿੱਚ ਥੱਲੇ ਰੈਸਕਿਊ ਆਪਰੇਸ਼ਨ ਦੇ ਵਿੱਚ ਨਹੀਂ ਮੌਜੂਦ ਸੀ। NDRF ਦੀ ਟੀਮ ਦੇ ਇਸ਼ਾਰੇ ਤੋਂ ਬਾਅਦ ਹੀ ਇਹ ਪੁਲਿਸ ਫੋਰਸ ਜ਼ਿਆਦਾ ਕੁਆਂਟੀਟੀ ਦੇ ਵਿੱਚ ਥੱਲੇ ਉਤਾਰੀ ਗਈ ਔਰ ਜੋ ਬਾਹਰ ਪੁਲਿਸ ਹੈ ਉਹ ਵੀ ਪੂਰੀ ਐਕਟਿਵ ਦਿਖਾਈ ਦੇ ਰਹੀ ਹੈ। ਬਿਲਕੁਲ ਆਖਰੀ ਤਸਵੀਰਾਂ ਫਤਿਹਵੀਰ ਸਿੰਘ ਦੀਆਂ ਇਸ ਰੈਸਕਿਊ ਆਪਰੇਸ਼ਨ ਦੀਆਂ। ਇਸ ਰੈਸਕਿਊ ਆਪਰੇਸ਼ਨ ਲੋਕਾਂ ਨੇ ਇੱਥੇ ਜੋ ਟੀਮ ਵਰਕ ਕੀਤਾ ਅਸੀਂ ਉਹਨਾਂ ਨੂੰ ਅਪਰੀਸ਼ੀਏਟ ਕਰਦੇ ਹਾਂ। ਬਹੁਤ ਵਧੀਆ ਟੀਮ ਵਰਕ ਹੋਇਆਗਾ। ਤੁਸੀਂ ਦੇਖ ਰਹੇ ਹੋ ਦੋਸਤੋ NDRF ਦੀ ਟੀਮ ਦੇ ਨਾਲ ਕੰਧਾ ਮਿਲਾ ਕੇ ਜੇ ਕੋਈ ਖੜਾ ਹੈ ਤਾਂ ਉਹ ਗ੍ਰੀਨਨੈਸ ਹੈ। ਅਸੀਂ ਕਿਸੇ ਨੂੰ ਪ੍ਰਮੋਟ ਨਹੀਂ ਕਰ ਰਹੇ ਦੋਸਤੋ, ਅਸੀਂ ਕਿਸੇ ਤੇ ਕਨਸੈਂਟਰੇਟ ਨਹੀਂ ਕਰ ਰਹੇ। ਸਾਡਾ ਇੱਕੋ ਇੱਕ ਮਕਸਦ ਹੈ ਸੱਚ ਨੂੰ ਦਿਖਾਉਣਾ ਤੇ ਅਸੀਂ ਸੱਚ ਦਿਖਾ ਰਹੇ ਹਾਂ। ਜੋ ਅੱਜ ਦਾ ਇਹ ਕੰਪਲੀਟ ਆਪਰੇਸ਼ਨ ਹੈ ਹੁਣ ਤੱਕ ਦਾ, ਇਸ ਦੇ ਵਿੱਚ ਜੇ ਫਰੰਟ ਫੁੱਟ ਤੇ ਜੋ ਕੋਈ ਟੀਮ ਰਹੀ ਹੈ ਤਾਂ ਗ੍ਰੀਨਨੈਸ ਰਹੀ ਹੈ, ਵਾਕਈ ਕਾਬਿਲੇ ਤਾਰੀਫ ਹੈ। ਇੱਦਾਂ ਦੀਆਂ ਆਰਗੇਨਾਈਜੇਸ਼ਨ ਨੂੰ ਅਸੀਂ ਸਾਰੇ ਸਮਾਜ ਨੂੰ ਕਹਾਂਗੇ ਕਿ ਜੋ ਜਿੱਦਾਂ ਇਸ ਆਰਗੇਨਾਈਜੇਸ਼ਨ ਦਾ ਜੋ ਜਜ਼ਬਾ ਹੈ ਇਸੇ ਤਰ੍ਹਾਂ ਹਰ ਇੱਕ ਜੋ ਆਰਗੇਨਾਈਜੇਸ਼ਨ ਹੈ ਵੈਲਫੇਅਰ ਆਰਗੇਨਾਈਜੇਸ਼ਨ ਹੈ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ, ਹਿੰਦੂ ਮੁਸਲਿਮ ਸਿੱਖ ਈਸਾਈ, ਤੇ ਚਾਹੇ ਉਹ ਧਾਰਮਿਕ
ਇਸ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਤਸਵੀਰਾਂ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਪੰਜਾਬ ਪੁਲਿਸ ਆਪਣੀ ਪੋਜੀਸ਼ਨ ਦੇ ਵਿੱਚ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਫੜਾ ਤਫੜੀ ਦੋਸਤੋ ਜਿਸ ਤਰ੍ਹਾਂ ਜਿਹੜਾ ਮਾਹੌਲ ਹੈ ਉਹ ਗਰਮਾਉਂਦਾ ਜਾ ਰਿਹਾ ਹੈ, ਜਿੱਥੇ ਕਿ ਲੋਕਾਂ ਦੇ ਦਿਲਾਂ ਦੀਆਂ ਧੜਕਣਾਂ ਵੱਧ ਚੁੱਕੀਆਂ ਨੇ ਇਸ ਆਪਰੇਸ਼ਨ ਨੂੰ ਲੈ ਕੇ। ਉੱਥੇ ਜੋ ਐਟਮੋਸਫੇਅਰ ਹੈ ਉਹ ਵੀ ਉਸ ਦੇ ਵਿੱਚ ਵੀ ਹਿਊਮਿਡਿਟੀ ਆ ਚੁੱਕੀ। ਬਿਲਕੁਲ ਆਖਰੀ ਤਸਵੀਰਾਂ ਫਤਿਹਵੀਰ ਸਿੰਘ ਨੂੰ ਬਾਹਰ ਲਿਆਉਣ ਦੀਆਂ ਬਣਾਇਆ ਦੋਸਤੋ, ਕਿਉਂਕਿ ਹਰ ਇੱਕ ਦੀ ਜਿਹੜੀ ਨਜ਼ਰ ਆ ਗਈ ਉਹ ਬੋਰਵੈਲ ਤੇ ਟਿਕੀ ਹੋਈ ਹੈ, ਉਸ ਮੈਨ ਹੋਲ ਤੇ ਟਿਕੀ ਹੋਈ ਹੈ ਜਿੱਥੋਂ ਦੀ ਉਸ ਬੱਚੇ ਨੂੰ ਰੈਸਕਿਊ ਕਰਨਾ ਹੈ। ਦੋਸਤੋ ਪਲ ਪਲ ਦੀ ਖਬਰ ਤੁਹਾਨੂੰ ਦੇ ਰਿਹਾ, ਤੁਸੀਂ ਦੇਖ ਸਕਦੇ ਹੋਗੇ ਜੋ NDRF ਦੀ ਟੀਮ ਦੇ ਨਾਲ ਗ੍ਰੀਨੈਸ ਵੈਲਫੇਅਰ ਫੋਰਸ ਦੇ ਜੋ ਨੌਜਵਾਨ ਨੇ ਲਗਾਤਾਰ ਆ ਜਿਹੜਾ ਇਹ ਮੁਸ਼ੱਕਤ ਕਰ ਰਹੇ ਨੇ, ਲਗਾਤਾਰ ਇਹ ਮਿਹਨਤ ਕਰ ਰਹੇ ਨੇ ਤੇ ਜਲਦੀ ਅਸੀਂ ਉਮੀਦ ਲਗਾ ਸਕਦੇ ਹਾਂ ਕਿ ਜਿਨ੍ਹਾਂ ਚੀਜ਼ਾਂ ਦਾ ਅਸੀਂ ਇੰਤਜ਼ਾਰ ਕਾਫੀ ਸਮੇਂ ਤੋਂ ਕਰ ਰਹੇ ਸੀਗੇ ਉਹ ਜਿਹੜਾ ਪਲ ਆ ਜਲਦੀ ਆਉਣ ਵਾਲਾ ਹੈ। ਦੋਸਤੋ ਪਲ ਪਲ ਦੀ ਖਬਰ ਤੁਹਾਨੂੰ ਦੇ ਰਿਹਾ, ਫਤਿਹਵੀਰ ਦੀ ਕਹਾਣੀ ਕੈਮਰੇ ਦੀ ਜ਼ੁਬਾਨੀ। ਦੋਸਤੋ ਤੁਸੀਂ ਦੇਖ ਰਹੇ ਹੋ ਲਾਈਵ ਪ੍ਰਸਾਰਨ ਭਗਵਾਨਪੁਰੇ ਤੋਂ ਫਤਿਹਵੀਰ ਦੀ ਜ਼ਿੰਦਗੀ ਨੂੰ ਫਤਿਹ ਕਰਨ ਲਈ ਜੋ ਮਿਸ਼ਨ ਚਲਾਇਆ ਗਿਆ ਹੈ। ਇਹ ਬਹੁਤ ਹੀ ਇੱਕ ਆਪਣੇ ਆਪ ਦੇ ਵਿੱਚ ਜਿਹੜਾ ਇਹ ਮਿਸ਼ਨ ਇੱਕ ਮਿਸਾਲ ਦੇ ਤੌਰ ਤੇ ਰਿਹਾ ਹੈ, ਕਿਉਂਕਿ ਦੋਸਤੋ ਜਿੱਥੇ ਅਸੀਂ ਗੱਲ ਕਰੀਏ ਲੋਕਾਂ ਦੇ ਸਹਿਯੋਗ ਦੀ ਤਾਂ ਹਰ ਇੱਕ ਬੰਦੇ ਨੇ, ਚਾਹੇ ਉਹ ਦੂਰੋਂ ਸੀ ਚਾਹੇ ਉਹ ਨੇੜੇ ਸੀ, ਚਾਹੇ ਉਹ ਬੰਦਾ ਟੈਕਨੀਕਲ ਸੀਗਾ ਜਾਂ ਫਿਰ ਉਹ ਇੱਕ ਆਮ ਇਨਸਾਨ ਸੀਗਾ, ਇਹਨਾਂ ਸਾਰਿਆਂ ਲੋਕਾਂ ਨੇ ਬਹੁਤ ਹੀ ਵਧੀਆ ਯੋਗਦਾਨ ਦਿੱਤਾ ਹੈ। और लग सकता है क्योंकि ये प्रशासन की बात करें तो ये रेस्क्यू ऑपरेशन नहीं, ये पुलिस पूरी एक्टिव दिखाई देती। उम्मीद कि फतेहवीर सिंह जल्द बाहर आ रहे हैं। जो है वो यहाँ पर काम आती नहीं दिखाई दे रही। आपको बता दें कि अभी भी उस रेस्क्यू ऑपरेशन को पूरा नहीं किया गया, अभी भी इनको ये श्योरिटी नहीं है कि वो टनल जो है जो गवर्नमेंट इनको दिखाई ये है हमारा डिजिटल इंडिया, ये भारत की 100 साल से ज़्यादा और
सो दिनों से ज़्यादा जो है ਦੋਸਤੋ ਲਗਾਤਾਰ ਤੁਹਾਨੂੰ ਜਿਹੜੀ ਅਪਡੇਟ ਅਸੀਂ ਦੇ ਰਹੇ ਹਾਂ। माफ़ कीजिएगा। ਤੁਸੀਂ ਦੋਸਤੋ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਆਪਰੇਸ਼ਨ ਹੈਗਾ ਆਪਣੇ ਅੰਜਾਮ ਵੱਲ ਵੱਧ ਰਿਹਾ ਹੈ। ਜਿਹੜਾ ਪ੍ਰਸ਼ਾਸਨ ਹੈ ਉਹ ਵੀ ਪੱਬਾਂ ਪਾਰ ਹੋ ਚੁੱਕਿਆ ਹੈ ਕਿ ਇਸ ਆਪਰੇਸ਼ਨ ਨੂੰ ਜਿਹੜਾ ਸਕਸੈਸਫੁਲੀ ਨੇਪਰੇ ਚਾੜਨ ਲਈ। ਤੁਸੀਂ ਦੇਖ ਸਕਦੇ ਹੋ ਦੋਸਤੋ, ਤੁਹਾਨੂੰ ਅਸੀਂ ਕੈਮਰੇ ਦੀ ਜ਼ੁਬਾਨੀ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿ ਜੋ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਆਗਾ। ਇਹ ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਜਾਏ ਜਿੱਥੇ ਬਿਲਕੁਲ ਰੇਲਿੰਗਸ ਲੱਗੀ ਹੋਈਆਂ ਉਹਦੇ ਅੰਦਰ ਆ ਜਿਹੜਾ ਉਸ ਨੂੰ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਜਿਹੜੇ ਜਵਾਨ ਆ ਉਸ ਦੀ ਸਹਾਇਤਾ ਲੈ ਕੇ ਉਹਨਾਂ ਦੀ ਇੱਕ ਲੇਅਰ ਤੁਹਾਨੂੰ ਕਹੂੰਗਾ ਕਿ ਥੋੜਾ ਇਹ ਰੈਸਕਿਊ ਆਪਰੇਸ਼ਨ ਇਸ ਰੱਸੀ ਦੇ ਥਰੂ ਫਤਿਹਵੀਰ ਸਿੰਘ ਨੂੰ ਉੱਪਰ ਲਿਆ ਜਾਏਗਾ। ਤੁਸੀਂ ਦੇਖ ਰਹੇ ਹੋ ਫਤਿਹਵੀਰ ਸਿੰਘ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਪਲਾਂ ਦੀਆਂ ਤਸਵੀਰਾਂ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ। ਕੁਝ ਹੀ ਸਮੇਂ ਦੇ ਵਿੱਚ ਇਸ ਰੈਸਕਿਊ ਆਪਰੇਸ਼ਨ ਨੂੰ ਸਕਸੈਸਫੁਲ ਹੋ ਜਾਣਾ ਔਰ ਤਸਵੀਰਾਂ ਬਿਲਕੁਲ ਤੁਹਾਡੇ ਸਾਹਮਣੇ ਹੋਣਗੀਆਂ। ਸਿਰਫ 1 ਮਿੰਟ ਦੇ ਲਈ ਦਰਸ਼ਕਾਂ ਨੂੰ ਫਤਿਹਵੀਰ ਸਿੰਘ ਦੇਖਣ ਨੂੰ ਮਿਲੇਗਾ ਕਿਉਂਕਿ ਫਤਿਹਵੀਰ ਸਿੰਘ ਨੂੰ ਬਾਹਰ ਕੱਢਦੇ ਹੀ ਜਲਦ ਤੋਂ ਜਲਦ ਐਂਬੂਲੈਂਸ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਣਾ। ਆਪਰੇਸ਼ਨ ਬਾਰੇ ਕੁਛ ਨਾ ਕੁਛ ਸਾਨੂੰ ਅਪਡੇਟ ਮਿਲਦੀ ਰਹੇ ਬਟ ਇਸ ਜੋ ਆਪਰੇਸ਼ਨ ਹੈ ਉਸ ਦਾ ਅੰਜਾਮ ਹਜੇ ਕੁਛ ਨਹੀਂ ਕਹਿ ਸਕਦੇ ਕਿ ਇਸ ਦਾ ਅੰਜਾਮ ਹਜੇ ਕੀ ਹੋ ਸਕਦਾ ਹੈ, ਕਿੰਨਾ ਹੋਰ ਟਾਈਮ ਲੱਗ ਸਕਦਾ ਹੈ ਕਿਉਂਕਿ ਸਾਡੇ ਕੋਲੇ ਇਸ ਦੀ ਅਪਡੇਟ ਤਾਂ ਜ਼ਰੂਰ ਹੈ ਪਰ ਇਸ ਦੇ ਜੋ ਇਸ ਨੂੰ ਇਸ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਤਸਵੀਰਾਂ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਉਹ ਸਮਾਂ ਹੀ ਗਿਆ ਜਦੋਂ ਫਤਿਹਵੀਰ ਸਿੰਘ ਨੂੰ ਬਾਹਰ ਕੱਢਿਆ ਜਾਣਾ। ਫਤਿਹਵੀਰ ਸਿੰਘ ਦੀ ਸਲਾਮਤੀ ਦੀਆਂ ਦੁਆਵਾਂ ਜਾਰੀ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ ਔਰ ਪੁਲਿਸ ਪ੍ਰਸ਼ਾਸਨ, ਐਂਬੂਲੈਂਸ, ਡਾਕਟਰਾਂ ਦੀ ਟੀਮ ਤਿਆਰ ਵਰ ਤਿਆਰ। ਕਿਸੇ ਵੀ ਸਮੇਂ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਇਸ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਪਲ ਦੀਆਂ ਤਸਵੀਰਾਂ। ਇਸ ਐਂਬੂਲੈਂਸ ਦੇ ਵਿੱਚ ਅਵੇਲੇਬਲ ਹੈ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਅੱਜ ਆਖਰੀ
दिन ही होवे परमात्मा करे इस रेस्क्यू ऑपरेशन दा। और जो तस्वीरां जो एक्टिविटी नज़र आ रही है उस तो क्यास लगाए जा रहे हैं कि फतेहवीर सिंह बहुत ही जल्द बाहर आ रहे हैं। पुलिस पूरी एक्टिव नज़र आ रही है। इस रेस्क्यू ऑपरेशन ਦੀਆਂ ਆਖਰੀ ਪਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਓਪਨ ਪੰਜਾਬੀ ਚੈਨਲ ਤੇ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਅੱਜ ਲੋਕਾਂ ਦੇ ਭਾਰੀ ਵਿਰੋਧ ਤੋਂ ਬਾਅਦ ਲੋਕਾਂ ਦੇ ਰੋਡ ਜਾਮ ਕਰਨ ਤੋਂ ਬਾਅਦ ਸਰਕਾਰ ਹਰਕਤ ਦੇ ਵਿੱਚ ਆਈ ਔਰ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ। ਉਹਨਾਂ ਨੇ ਟਵੀਟ ਕੀਤਾ, ਉਸ ਤੋਂ ਬਾਅਦ ਆਰਮੀ ਆਫੀਸਰ ਨੂੰ ਭੇਜਿਆ ਗਿਆ। ਇਸ ਦੇ ਚੱਲਦੇ ਹੋਏ NDRF ਟੀਮ ਨੇ ਇਸ ਰੈਸਕਿਊ ਆਪਰੇਸ਼ਨ ਨੂੰ ਕੁਝ ਹੀ ਪਲਾਂ ਦੇ ਵਿੱਚ ਅੰਜਾਮ ਦੇ ਦੇਣਾ। ਬਹੁਤ ਹੀ ਜਲਦ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ। ਔਰ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਆਏ ਦਰਸ਼ਕ ਆਪਣੇ ਦਿਲਾਂ ਤੇ ਹੱਥ ਥਾਮ ਕੇ ਬੈਠੇ ਹੋਏ ਨੇ ਔਰ ਬਿਲਕੁਲ ਇਸ ਰੈਸਕਿਊ ਆਪਰੇਸ਼ਨ ਤੇ ਨਿਗਾਹ ਬਣਾਏ ਹੋਏ। ਭਾਰੀ ਇਕੱਠ ਇਸ ਰੈਸਕਿਊ ਆਪਰੇਸ਼ਨ ਦੇ ਉੱਤੇ ਲੋਕਾਂ ਦਾ ਔਰ ਬਾਲਟੀ ਬਿਲਕੁਲ ਸਾਫ਼ ਕੀਤੀ ਜਾ ਰਹੀ ਹੈ, ਚੰਗੀ ਤਰ੍ਹਾਂ ਸਾਫ਼ ਕੀਤੀ ਜਾ ਰਹੀ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਫਤਿਹਵੀਰ ਸਿੰਘ ਸ਼ਾਇਦ ਇਸ ਵਾਰ ਰੱਸਾ ਖਿੱਚਣ ਤੇ ਆਵੇ। ਇਹ ਸਿਰਫ ਕਿਆਸ ਲਗਾਏ ਜਾ ਰਹੇ ਨੇ ਸਾਡੇ ਵੱਲੋਂ, ਪਰ ਹਰਕਤ ਤੋਂ ਐਕਟੀਵਿਟੀ ਤੋਂ ਇਹੀ ਲੱਗ ਰਿਹਾ ਕਿ ਫਤਿਹਵੀਰ ਸਿੰਘ ਬਹੁਤ ਹੀ ਜਲਦ ਬਾਹਰ ਆ ਰਹੇ ਨੇ। ਇੱਥੇ ਕੱਢਣਾ ਬੜਾ ਬਿਜਲੀ ਉਹਦਾ ਕੈਮਰਾ ਲੱਗਿਆ ਹੈ ਔਰ ਇਹ ਭਾਜੀ ਖਾਲੀ ਉਹ ਤਾਂ ਸਾਰਾ ਖਾਲੀ ਆ। ਨਹੀਂ ਭਾਜੀ ਇੱਥੇ ਨਹੀਂ ਖੜੋ, ਇੱਥੇ ਨਹੀਂ। ਕੁਛ ਹੀ ਪਲਾਂ ਦੇ ਵਿੱਚ ਫਤਿਹਵੀਰ ਸਿੰਘ ਬਾਹਰ ਆਉਣ ਦੀ ਉਮੀਦ। ਔਰ ਅੱਜ ਫਤਿਹਵੀਰ ਸਿੰਘ ਦੇ ਜਨਮ ਦਿਨ ਤੇ, ਇਸ ਬੱਚੇ ਦੇ ਜਨਮ ਦਿਨ ਤੇ ਇਹ ਰੈਸਕਿਊ ਆਪਰੇਸ਼ਨ ਕਾਮਯਾਬ ਰਹੇ ਔਰ ਪਰਮਾਤਮਾ ਉਹਨਾਂ ਦੀ ਹੈਲਥ ਅੱਛੀ ਹੋਵੇ, ਇਸ ਦੀ ਕਾਮਨਾ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲਾਈਵ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ, ਬਿਲਕੁਲ ਲਾਈਵ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ। ਕੁਛ ਹੀ ਪਲਾਂ ਦੇ ਵਿੱਚ ਫਤਿਹਵੀਰ ਸਿੰਘ ਬਾਹਰ ਆ ਰਹੇ ਨੇ
और इस रेस्क्यू ऑपरेशन का जो सक्सैसफुल एंड होएगा इस रेस्क्यू ऑपरेशन दियां लाइव तस्वीरां तुसी देख रहे हो ओपन पंजाबी चैनल ते। एक एक पल का एक एक सैकेंड का अपडेट लैन दे लई बने रहो ओपन पंजाबी चैनल दे नाल। कुछ ही समय फतेहवीर सिंह वो बच्चा जो पिछले 5 दिनों तो जिंदगी और मौत की लड़ाई लड़ रहा, रेस्क्यू ऑपरेशन कंप्लीट होने जा रहा। कुछ ही समय फतेहवीर सिंह बाहर आ रहे हैं, उस दे लिए एंबूलेंस बिल्कुल तैयार और एंबूलेंस स्टार्ट। एंबूलेंस के लिए रास्ता बिल्कुल क्लीयर करवाया गया और इस रेस्क्यू ऑपरेशन तो लैके एंबूलेंस तक पहुंचने के लिए बिल्कुल रास्ता क्लीयर। पंजाब पुलिस दोनों पासे तैनात ताकि कोई भी किसी तरह का भी आम आदमी या आम परसन या लोगों चों कोई निकल के उस फतेहवीर सिंह तक पहुंच ना सके, ताकि उन्होंने जल्द तो जल्द इस रेस्क्यू ऑपरेशन दे इस रेस्क्यू ऑपरेशन दी आखिरी तस्वीरां बहुत ही जल्द फतेहवीर सिंह बाहर आ रहे हैं। इस रेस्क्यू ऑपरेशन दी आखिरी तस्वीरां ओपन पंजाबी चैनल ते। फतेहवीर सिंह जो पिछले 5 दिनों तो जिंदगी और मौत की लड़ाई लड़ रहे हैं, कुछ ही समय बाहर आ रहे हैं और बिल्कुल लाइव तस्वीरां तुहानूं ओपन पंजाबी चैनल ते सब तो पहला दिखा रहा। बने रहो ओपन पंजाबी चैनल दे नाल। इस रेस्क्यू ऑपरेशन दी आखिरी तस्वीरां इस रेस्क्यू ऑपरेशन दी आखिरी तस्वीरां बहुत ही जल्द फतेहवीर सिंह बाहर आ रहे हैं। भाजी सिर्फ कैमरा पर्सन ही अगे रहन, बाकी पीछे आ जाओ मेरे वीर। सारे पीछे कर दो भाई, जेडे कैमरा ऑपरेट नहीं करते पीछे आ जाओ सारे मेरे वीर।
ਤਸਵੀਰਾਂ ਖਰਾਬ ਹੋ ਜਾਂਦੀਆਂ ਇਹਨਾਂ 'ਚ ਕਿਸੇ ਨੇ ਦਰਸ਼ਕ ਨਹੀਂ ਦੇਖੀ ਵਿੱਚ ਬੜੇ ਹੋਏ ਦਰਸ਼ਕ ਜੇ ਡਿੱਗਣ ਵਾਲਾ ਹੋਇਆ ਇਹਨੂੰ ਕਰਾਂ ਕਰਦੇ ਮੇਰਾ ਕੋਈ ਵੀ ਵੀਰ ਮੋਰੇ ਨਾ ਆਵੇ ਤਸਵੀਰਾਂ ਦੇ ਹੈ ਖਿਆਲ ਰੱਖਿਓ ਆਪਣਾ ਤਫੜੀ ਨਾ ਮਚੇ ਬੈਠ ਜਿਓ ਬੈਠ ਕੇ ਦੇਖ ਲਿਓ ਇਸ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਤਸਵੀਰਾਂ ਫਤਿਹਵੀਰ ਸਿੰਘ ਕਦੀ ਵੀ ਥੱਲੇ ਬੋਰਵੈਲ ਜਿਹਾ ਨਹੀਂ ਦਿਸਿਆ ਥੋੜੇ ਉਹ ਵੀ ਦਿਖਾ ਨਾ ਉਹੀ ਡਾਕਟਰ ਨੇ ਜਿੰਨਾ ਥੱਲੇ ਬੋਰਵੈਲ ਜਿਹਾ ਦਿਸਿਆ ਨਹੀਂ ਚੌਲ ਜੀ ਸਰ ਸਾਰੇ ਕੋਈ ਸਰ ਚੌਲ ਜਿਹੜੇ ਵੀਰੇ ਇਹਨਾਂ ਨੇ ਸਾਰੀ ਟੀਮ ਦੇ ਨਾਲ ਮੁਲਾਕਾਤ ਕਰਵਾਈ ਸੀ ਆਪਣਾ ਨਰਸਿੰਗ ਸਟਾਫ ਵੀ ਇਹਨਾਂ ਦੇ ਨਾਲ ਮੌਜੂਦ ਹੈ ਜੋ ਗਲਵ ਮਾਸਕ ਹਰ ਇੱਕ ਚੀਜ਼ ਇਹਨਾਂ ਨੇ ਤਿਆਰ ਰੱਖੀ ਹੋਈ ਹੈ ਰੈਸਕਿਊ ਆਪਰੇਸ਼ਨ ਬਿਲਕੁਲ ਆਖਰੀ ਪੜਾਅ ਤੇ ਕੁਛ ਇਸ਼ਾਰਾ ਕੀਤਾ ਜਾ ਰਿਹਾ ਰੈਸਕਿਊ ਆਪਰੇਸ਼ਨ ਬਿਲਕੁਲ ਆਖਰੀ ਪੜਾਅ ਤੇ ਫਤਿਹਵੀਰ ਸਿੰਘ ਕਦੀ ਵੀ ਬਾਹਰ ਆ ਰਹੇ ਨੇ ਇਸ ਰੈਸਕਿਊ ਆਪਰੇਸ਼ਨ ਦੀਆਂ ਬਿਲਕੁਲ ਆਖਰੀ ਤਸਵੀਰਾਂ ਸਰ ਭਾਜੀ ਤੁਸੀਂ ਆਪਣੀ ਕੁਰਸੀ ਥੋੜੀ ਇੱਧਰ ਕਰ ਲਓਗੇ ਮੇਰਾ ਇੱਥੇ ਫਰੇਮ ਬਣ ਜਾਏਗਾ ਥੋੜਾ ਜਿਹਾ ਉੱਧਰ ਲੈ ਲਓਗੇ ਕੁਰਸੀ ਪਰੇ ਕਰ ਦੋ ਚੈੱਕ ਉਹਨਾਂ ਦੀ ਸਹਾਇਤਾ ਲੈ ਕੇ ਇਸ ਬੱਚੇ ਨੂੰ ਬਾਹਰ ਕੱਢਿਆ ਗਿਆ ਇੰਜੀਨੀਅਰ ਮੌਜੂਦ ਰਹੇ ਜਿਨ੍ਹਾਂ ਨੇ ਸਾਰੀਆਂ ਟ੍ਰੇਨਿੰਗ ਜਾਣੀਆਂ ਮਾੜੀ ਕਿਸਮਤ ਦੀ ਕਿਉਂਕਿ ਇਹ ਗੱਲ ਜਿਹੜਾ ਲਾਈਵ ਪਾਇਆ ਗਿਆ ਸੀਗਾ ਉਹਦਾ ਡਾਇਰੈਕਸ਼ਨ ਜਿਹੜਾ ਥੋੜਾ ਜਿਹਾ ਚੇਂਜ ਹੋ ਗਿਆ ਸੀ ਅਲਾਈਨਮੈਂਟ ਹਿਲ ਗਈ ਸੀ ਜਿਸ ਦੇ ਕਾਰਨ ਤਕਰੀਬਨ 5 ਘੰਟੇ ਦੀਆਂ ਬਿਲਕੁਲ ਆਖਰੀ ਪਲ ਦੀਆਂ ਤਸਵੀਰਾਂ ਫਤਿਹਵੀਰ ਸਿੰਘ ਕਦੀ ਵੀ ਬਾਹਰ ਆ ਰਹੇ ਨੇ
ਔਰ ਦਰਸ਼ਕਾਂ ਦਾ, ਇੱਥੋਂ ਦੇ ਲੋਕਾਂ ਦਾ, ਸਥਾਨੀ ਲੋਕਾਂ ਦਾ ਜੋ ਫਤਿਹਵੀਰ ਸਿੰਘ ਲਈ ਦੁਆਵਾਂ ਕਰ ਰਹੇ ਨੇ, ਉਹ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਨੇ ਔਰ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਆਏ ਨੇ। ਤੁਸੀਂ ਦੇਖ ਰਹੇ ਹੋ ਰੈਸਕਿਊ ਆਪਰੇਸ਼ਨ ਦੀਆਂ ਬਿਲਕੁਲ ਆਖਰੀ ਤਸਵੀਰਾਂ। और एम्बूलेंस के लिए रास्ता खाली करवा लिया गया और एम्बूलेंस बिल्कुल स्टार्ट। किसी भी समय बाहर आ रहे ने फतेहवीर सिंह। इस रेस्क्यू ऑपरेशन दी बिल्कुल आखिरी तस्वीरां, कुछ ही समय फतेहवीर सिंह बाहर आ रहे हैं। ਤੁਸੀਂ ਦੇਖ ਰਹੇ ਹੋ ਓਪਨ ਪੰਜਾਬੀ ਚੈਨਲ ਔਰ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ ਦੀਆਂ ਆਖਰੀ ਪਲ ਦੀਆਂ ਤਸਵੀਰਾਂ ਸਭ ਤੋਂ ਤੇਜ਼, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਰਿਹਾ ਓਪਨ ਪੰਜਾਬੀ ਚੈਨਲ। ਬਣੇ ਰਹੋ ਓਪਨ ਪੰਜਾਬੀ ਚੈਨਲ ਦੇ ਨਾਲ ਇਸ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਤਸਵੀਰਾਂ ਦੇਖਣ ਦੇ ਲਈ। कोशिशें जारी ने ते 1 ਤੋਂ 1.5 घंटा किया जा रहा है। इस रेस्क्यू ऑपरेशन दियां आखिरी तस्वीरां देखने दे लई लोकां दा भारी इकट्ठ और इन्नी ज़्यादा गर्मी दे विच भी 45 डिग्री टैंपरेचर दे विच भी लोकां दा भारी इकट्ठ। इस रेस्क्यू ऑपरेशन के आखिरी पल पंजाब पुलिस पूरी एक्टिव और एक लाइन दे विच खड़ी हो गई और उस लाइन दे बिल्कुल विचकार दी लैफ्ट एंड राइट दे उत्ते पंजाब पुलिस तैनात और बिल्कुल विचकार दी फतेहवीर सिंह नूं एंबूलेंस दे विच बिठाया जाएगा। इस रेस्क्यू ऑपरेशन दियां बिल्कुल आखिरी तस्वीरां।
ਇਸ ਰੈਸਕਿਊ ਆਪਰੇਸ਼ਨ ਦੇ ਲਈ ਆਰਮੀ ਵੀ ਪਹੁੰਚ ਚੁੱਕੀ ਸੀ, ਪਰ NDRF ਦੀ ਟੀਮ ਨੂੰ ਇੰਜ ਲੱਗ ਰਿਹਾ ਸੀਗਾ ਕਿ ਸਾਡਾ ਰੈਸਕਿਊ ਆਪਰੇਸ਼ਨ ਜਿਹੜਾ ਬਿਲਕੁਲ ਆਖਰੀ ਪੜਾਅ ਦੇ ਉੱਤੇ ਹੈ, ਤੇ ਉਹਨਾਂ ਨੇ ਇੱਕ ਰਿਕੁਐਸਟ ਕੀਤੀ ਕਿ ਸਾਨੂੰ ਕੁਝ 2-2.5 ਘੰਟੇ ਦਾ ਸਮਾਂ ਦਿੱਤਾ ਜਾਵੇ, ਔਰ ਬਿਲਕੁਲ ਅਸੀਂ ਆਖਰੀ ਪੜਾਅ ਦੇ ਉੱਤੇ ਹਾਂ। ਉਹਨਾਂ ਨੇ ਵਿਸ਼ਵਾਸ ਦਵਾਇਆ, ਜਿਸ ਦੇ ਚੱਲਦੇ NDRF ਨੂੰ 2-2.5 ਘੰਟੇ ਦਾ 3 ਘੰਟੇ ਦਾ ਸਮਾਂ ਦਿੱਤਾ ਗਿਆ, ਔਰ ਉਹ ਸਮਾਂ ਬਿਲਕੁਲ ख़त्म ਹੋਣ ਦੀ ਕਗਾਰ 'ਤੇ, ਔਰ ਰੈਸਕਿਊ ਆਪਰੇਸ਼ਨ ਵੀ ਆਖਰੀ ਪੜਾਅ 'ਤੇ। ਤੁਸੀਂ ਦੇਖ ਰਹੇ ਹੋ ਓਪਨ ਪੰਜਾਬੀ ਚੈਨਲ, ਔਰ ਬਿਲਕੁਲ ਆਖਰੀ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ ਦੀਆਂ। बस कुछ ही समय का इंतज़ार। ਲੋਕਾਂ ਦਾ ਭਾਰੀ ਇਕੱਠ, ਵੱਡੀ ਗਿਣਤੀ ਦੇ ਵਿੱਚ ਇਸ ਰੈਸਕਿਊ ਆਪਰੇਸ਼ਨ ਨੂੰ ਦੇਖਣ ਆਏ ਨੇ, ਫਤਿਹਵੀਰ ਸਿੰਘ ਨੂੰ ਦੇਖਣ ਆਏ ਨੇ ਲੋਕ, और लगातार ये उम्मीद की जा रही है कि फतेहवीर सिंह बहुत ही जल्द बाहर आउन और सुरक्षित बाहर आउन। ਲੋਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਪੁਲਿਸ ਮੁਲਾਜ਼ਮ ਹਲਕਤ ਦੇ ਵਿੱਚ ਨੇ, ਡਾਕਟਰ ਲਗਾਤਾਰ ਬਿਲਕੁਲ ਜ਼ੋਰ ਵੱਲ ਬਿਲਕੁਲ ਨਜ਼ਦੀਕ ਹੈ ਔਰ ਉਮੀਦ ਹੈ ਕਿ ਕੁਝ ਦੀ ਜਾਂਚ ਬਣਾ ਦੇ ਵਿੱਚ ਹੈਂਡਓਵਰ ਨਾ ਕਰਨ ਦਾ ਕਾਰਨ ਇਹ ਹੋਗਾ ਕਿ ਸਾਨੂੰ ਨਾ ਤਾਂ ਮੈਪ ਪ੍ਰੋਵਾਈਡ ਕਰਵਾਏਗੀ ਨਾ ਰੂਪਰੇਖਾ ਦੱਸੀ ਵੀ ਕਿਸ ਤਰ੍ਹਾਂ ਉਹ ਸਰਕਾਰ ਉਹ ਨੰਨਾ ਦੁਲਾਰਾ ਜਾਣੀ ਕਿ ਫਤਿਹ ਜਲਦ ਹੀ ਸਾਡੇ ਸਾਹਮਣੇ ਆ ਜਾਵੇਗਾ। JCB ਮਸ਼ੀਨਾਂ ਦੀ ਮਦਦ ਦੇ ਨਾਲ ਇਸ ਥਾਂ ਨੂੰ खोदा गया सीगा। इस तो पहला इत्थे खेत होंदे सन, बोरवेल अपनी जगह ते हुंदा सीगा जिसके उत्ते मिट्टी की बोरी रखी गई सी, उसके ऊपर एक पत्थर रखा गया सी जो कि उसके पिता वालों अचानक उसके जिस दिन अनसुखावी घटना वापरी सी वो पत्थर चुक के टायर में रख लिया गया ते बच्चा अपने प्यो नूं मिलण दे लई भजदा बाहर आया ते शायद उसके पिता नूं इस गल दा यकीन नहीं सीगा कि वो जो पत्थर चुकिया है उस लिए मुसीबत का पहाड़ बन के सामने आ सकता है। बच्चा अखा के सामने उस बोरवेल के डिग पिया। यह वो दसदा जो उसके परिवारक मैंबर ने साडे नाल सांझी कीती है। सो उस तो
ਪ੍ਰਸ਼ਾਸਨ ਨੂੰ ਮੌਕੇ ਤੇ ਬੁਲਾਇਆ ਗਿਆ। ਉਸ ਤੋਂ ਬਾਅਦ ਜੀਸੀਬੀ ਮਸ਼ੀਨ ਦੇ ਜ਼ਰੀਏ ਜਿਹੜੀ ਉੱਪਰਲੀ ਪਰਤ ਤਾਂ ਮਿੱਟੀ ਦੀ ਹੁੰਦੀ ਹੈ, ਪਰ ਰੇਤ ਹੇਠਾਂ ਜਿਉਂ ਤੁਸੀਂ ਖੁਦਾਈ ਕਰਦੇ ਹੋ ਤਾਂ ਰੇਤ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਰੇਤ ਵਾਲਾ ਇਲਾਕਾ ਬਣ ਚੁੱਕਿਆ ਹੈ। ਆਲੇ ਦੁਆਲੇ ਜਿਹੜੀ ਹਵਾ ਚੱਲ ਰਹੀ ਹੈ ਉਸ ਦੇ ਵਿੱਚ ਵੀ ਡਸਟ ਪਾਰਟੀਕਲ ਸੀ, ਕਿਉਂਕਿ ਲੋਕਾਂ ਦੀ ਮੂਵਮੈਂਟ ਹੋ ਰਹੀ ਹੈ। ਪਰ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਅਪੀਲ ਕੀਤੀ ਗਈ ਲੋਕਾਂ ਨੂੰ ਕਿ ਉਹ ਜ਼ਿਆਦਾ ਹਿਲਜੁਲ ਨਾ ਕਰਨ, ਕਿਉਂਕਿ ਜਿਹੜੇ ਅਧਿਕਾਰੀ ਇੱਥੇ ਰੈਸਕਿਊ ਆਪਰੇਸ਼ਨ ਕਰ ਰਹੇ ਨੇ ਉਹਨਾਂ ਨੂੰ ਠੀਕ ਹੈ ਨਾ ਕਿਤੇ ਦਿੱਕਤ ਆ ਰਹੀ ਹੈ, ਕਿਉਂਕਿ ਹੇਠਾਂ ਜਿਹੜਾ ਰੇਤ ਕੱਢਣ ਦਾ ਕੰਮ ਜਾਰੀ ਹੈ, ਬੱਚਿਆਂ ਨੂੰ ਬਾਹਰ ਕੱਢਣ ਦਾ ਕੰਮ ਜਾਰੀ ਹੈ, ਉਸ ਵਿੱਚ ਦਿੱਕਤ ਆ ਰਹੀ ਹੈ। ਕਿਉਂਕਿ ਉੱਪਰ ਤਾਂ ਅਸੀਂ ਬਹੁਤ ਸੌਖੇ ਤਰੀਕੇ ਨਾਲ ਸਾਹ ਲੈ ਰਹੇ ਹਾਂ, ਪਰ ਜਦੋਂ 100 ਫੁੱਟ ਦੇ ਹੇਠ ਜਦੋਂ ਡੂੰਘਾਈ ਦਾ ਪਤਾ ਚੱਲਦਾ ਤਾਂ ਉਸ ਵਕਤ ਉੱਥੇ ਸਿਵਾਏ ਮੋਇਸਚਰ ਤੋਂ ਸਿਵਾਏ ਨਮੀ ਤੋਂ ਹੋਰ ਕੁਝ ਨਹੀਂ ਦੇਖਿਆ ਜਾਂਦਾ। ਉੱਥੇ ਕੁੱਕੜ ਹਨੇਰਾ ਹੁੰਦਾ, ਇਸੇ ਕਰਕੇ ਹੈਲਮਟ ਦੇ ਉੱਤੇ ਸਰਚ ਲਾਈਟ ਲਗਾਈ ਜਾਂਦੀ ਹੈ। ਉਸ ਦੇ ਨਾਲ ਪੂਰੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਦਾ ਧਿਆਨ ਰੱਖਿਆ ਜਾਂਦਾ, ਸੇਫਟੀ ਗਾਰਡਸ ਉਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਆ ਤਾਂ ਜੋ ਅੰਦਰ ਜਾ ਕੇ ਕੋਈ ਵੀ ਘਟਨਾ ਨਾ ਵਾਪਰ ਸਕੇ। ਸੋ तमाम ਜਾਣਕਾਰੀ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਰਹੇ। ਸੋ ਲਗਾਤਾਰ NDRF ਦੀ ਜਿਹੜੀ ਟੀਮ ਹੈ ਉਹ ਮਾਸੂਮ ਬੱਚੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਪਹਿਲਾਂ ਆਰਮੀ ਦੀ ਇੱਕ ਟੁਕੜੀ ਵੀ ਇੱਥੇ ਆਈ ਸੀ, ਜਿਸ ਦੇ ਵਿੱਚ ਲਗਭਗ NDRF ਦੇ ਮੁਲਾਜ਼ਮਾਂ ਨੂੰ ਕਿ ਕਿਸ ਤਰ੍ਹਾਂ ਇੱਕ ਸਾਫ਼ ਹੈ ਵਧੀਆ ਤਰੀਕੇ ਦੇ ਨਾਲ ਜਿਹੜਾ ਇੱਥੇ ਪਲਾਨ ਕੀਤਾ ਜਾਵੇ ਕਿਸੇ ਕਿਸਮ ਦਾ ਵਿਗੜ ਨਾ ਪਵੇ। ਦਿੱਕਤ ਆਈ ਹੈ ਉਹ ਅੱਜ ਜੇ ਕੋਈ ਵੀ ਸਮੱਸਿਆ ਹੈ ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਲੋਕ ਰੇਤ ਕੱਢਣ ਦਾ ਕੰਮ ਜਿਹੜਾ ਜਾਰੀ ਹੈ। ਹੋਰ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿ ਜਿਹੜਾ ਬੱਚਾ ਹੈ ਉਹ ਕੁਝ ਹੀ ਪਲਾਂ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲੇਗਾ। ਲੋਕ ਵੀ ਉਡੀਕ ਕਰ ਰਹੇ ਨੇ, ਭਾਰੀ ਇਕੱਠ ਦੇਖਿਆ ਜਾ ਰਿਹਾ ਲੋਕਾਂ ਵੱਲੋਂ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਬੱਚੇ ਜਿਹੜਾ ਬੱਚਾ ਉਹ ਮਾਸੂਮ ਜਲਦੀ ਹੀ ਸਾਡੀ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਬਹੁਤ ਹੀ ਜਲਦੀ ਦੇਖਣ ਨੂੰ ਮਿਲੇਗਾ। ਸੋ ਲਗਾਤਾਰ ਤੁਹਾਨੂੰ ਲਾਈਵ ਫੁਟੇਜ ਦਿਖਾਈ ਜਾ ਰਹੀ ਹੈ। ਗਲੋਬਲ ਪੰਜਾਬ ਟੀਵੀ ਚੈਨਲ ਪੰਜਾਬੀ ਤੇ D5 ਚੈਨਲ ਪੰਜਾਬੀ ਵੱਲੋਂ ਇੱਕ ਪਲ ਦੀ ਤੁਹਾਨੂੰ ਤਾਜ਼ਾ ਅਪਡੇਟ ਜਾਣਕਾਰੀ ਦਿੱਤੀ ਹੈ। ਤੁਹਾਨੂੰ ਇਸ ਪਰ ਮੈਂ ਦੱਸੀਏ ਜਿਹੜੀ ਪੁਲਿਸ ਹੈ ਉਸਨੇ ਆਪਣੀ ਪੋਜੀਸ਼ਨ ਸੰਭਾਲੀ ਹੋਈ ਹੈ। ਆਲਾ ਅਧਿਕਾਰੀਆਂ ਨੇ ਹਿਦਾਇਤ ਦਿੱਤੀ ਸੀ ਆਪਣੇ ਜੂਨੀਅਰ ਕਾਂਸਟੇਬਲਸ ਨੂੰ ਕਿ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਆ, ਉਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਉਹਨਾਂ ਨਾਲ ਨਜਿੱਠਣਾ ਹੈ। ਐਂਬੂਲੈਂਸ ਜਿਹੜੀਆਂ ਉਹਨਾਂ ਨੇ ਆਪੋ ਆਪਣੀਆਂ ਪੋਜੀਸ਼ਨਸ ਲਾਈਆਂ ਹੋਈਆਂ। ਜਾਣਕਾਰੀ ਇਹ ਤੁਹਾਨੂੰ ਦੱਸਦੇ ਚੱਲੇ ਕਿ 에ਅਰ ਐਂਬੂਲੈਂਸ ਜੋ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਸਰਕਾਰ ਸਾਈਡ ਤੇ ਕਰ ਦਿੱਤਾ ਹੈ, ਕਿਉਂਕਿ ਜਿਸ ਵੇਲੇ ਫਤਿਹਵੀਰ ਨੂੰ ਫਸਟ ਤੋਂ ਬਾਹਰ ਕੱਢ ਕੇ ਡਾਕਟਰਾਂ ਦੇ ਜ਼ਰੀਏ ਇਲਾਜ ਲਈ ਹਸਪਤਾਲ ਤੇ ਭੇਜਿਆ ਜਾਣਾ ਤਾਂ ਉਸ ਦੌਰਾਨ ਲੋਕਾਂ ਦਾ ਹਜੂਮ ਰਸਤੇ ਦੇ ਵਿੱਚ ਅੜਚਨ ਨਾ ਬਣ ਸਕੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਨਜ਼ਰ ਆਉਂਦੇ ਹੋਏ ਪ੍ਰਸ਼ਾਸਨ ਨੇ ਆਪਣਾ ਕੰਮ ਲਗਭਗ ਮੁਕੰਮਲ ਕਰ ਲਿਆ ਔਰ ਕੁਝ ਹੀ ਪਲਾਂ ਦੇ ਵਿੱਚ ਸਾਡਾ ਫਤਿਹਵੀਰ ਸਾਡੇ ਦੇ ਹੋਵੇਗਾ। ਕੁਝ ਲੋਕਾਂ ਵੱਲੋਂ ਘਰੋਂ ਮਿੱਠੇ ਚਾਵਲ ਮਿੱਠਾ ਕੜਾਹ ਬਣਾ ਕੇ ਵੀ ਇੱਥੇ ਲਿਆਇਆ ਗਿਆ। ਲੋਕਾਂ ਦੇ ਵਿੱਚ ਐਜ਼ ਅ ਪ੍ਰਸ਼ਾਦ ਇੱਥੇ ਵੰਡਿਆ ਗਿਆ ਖੁਸ਼ੀ ਦੇ ਤੌਰ ਤੇ, ਕਿਉਂਕਿ ਪੰਜਾਬ ਦੇ ਵਿੱਚ ਰੀਤ ਹੈ ਜਦ ਵੀ ਕੋਈ ਸ਼ੁਭ ਕੰਮ ਹੋਣਾ ਹੁੰਦਾ ਤਾਂ ਉਸ ਤਰ੍ਹਾਂ ਮਿੱਠਾ ਜ਼ਰੂਰ ਵੰਡਿਆ ਜਾਂਦਾ ਹੈ ਔਰ ਲੋਕਾਂ ਨੇ ਇਸ ਆਸ ਦੇ ਨਾਲ ਮਿੱਠਾ ਵੰਡਿਆ ਕਿ ਜਿਹੜਾ ਉਹਨਾਂ ਦਾ ਪਿਆਰਾ ਛੋਟਾ ਜਿਹਾ ਦੁਲਾਰਾ ਬੱਚਾ ਫਤਿਹ ਹੈ ਉਹ ਸਹੀ ਸਲਾਮਤ ਵਾਪਸ ਆਏਗਾ, ਕਿਉਂਕਿ ਹਜ਼ਾਰਾਂ ਨਹੀਂ ਲੱਖਾਂ ਨਹੀਂ ਕਰੋੜਾਂ ਲੋਕਾਂ ਦੀ ਜਿਹੜੀ ਦੁਆ ਹੈ ਉਸ ਮਾਸੂਮ ਬੱਚੇ ਦੇ ਨਾਲ ਜੁੜੀ ਹੋਈ ਹੈ। ਉਸ ਮਾਸੂਮ ਬੱਚੇ ਦੇ ਹੱਕ ਲਈ ਅਰਦਾਸ ਕੀਤੀ ਗਈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪੰਜਾਬ ਦੇ ਕੈਬਨਿਟ ਮੰਤਰੀ ਸਰਕਾਰ DC ਹਰ ਕੋਈ ਵਿੱਚ ਅਧਿਕਾਰੀ ਬਿਨਾਂ ਕਿਸੇ ਜਾਤ ਪਾਤ ਜਾਣਕਾਰੀ ਦੇ ਰਹੇ ਹਾਂ। ਸਾਡੀ ਸਾਰੀ ਸਹਿਯੋਗੀ ਟੀਮ ਮੌਕੇ ਤੇ ਮੌਜੂਦ ਹੈ। ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਰੈਸਕਿਊ ਆਪਰੇਸ਼ਨ ਬਿਲਕੁਲ ਹੀ ਅੰਤਿਮ ਪੜਾਅ ਦੇ ਉੱਤੇ ਪਹੁੰਚ ਚੁੱਕਿਆ ਹੈ।
ਪੰਜ ਦਿਨ ਹੋ ਗਿਆ ਖੜਿਆ ਬਾਲੀ ਉਤਸੁਕਤਾ ਨਹੀਂ ਹੈਗੀ ਜਦੋਂ ਤੁਸੀਂ ਦੱਸਦੇ ਆਪਣੇ ਵੀ ਇੱਦਾਂ ਹੋ ਗਿਆ ਤੁਹਾਨੂੰ ਦੱਸ ਕੇ ਚੱਲੀਏ ਕਿ ਬੀਤੀ ਕੱਲ੍ਹ ਵੀ ਪੁਲਿਸ ਅਧਿਕਾਰੀਆਂ ਦੀ ਪੋਜੀਸ਼ਨ ਦੇ ਵਿੱਚ ਖੜੇ ਹੋਏ ਸਨ ਭਾਵੇਂ ਕੱਲ੍ਹ ਵਿੱਕੀ ਜੀ ਪ੍ਰੋਟੈਸਟ ਹੋ ਰਹੇ ਹੈ ਕਿ ਚੱਕਦੇ ਸੀ ਧਰਨੇ ਰੋਡ ਬਲੌਕ ਜਿਹੜੇ ਕਨਸਟੇਬਲ ਸੀ ਉਹਨਾਂ ਨੇ ਬਰਕਰਾਰ ਹੈ ਆਪਣੀ ਪੋਜੀਸ਼ਨ ਲਈ ਹੋਈ ਹੈ ਹੁਣ ਤੁਹਾਨੂੰ ਦੱਸਦੇ ਚੱਲੀਏ ਕਿ ਕੱਲ੍ਹ ਵੀ ਅਜਿਹੇ ਹਾਲਾਤ ਬਣੇ ਹੋਏ ਸਨ ਕਿਹਾ ਜਾ ਰਿਹਾ ਸੀ ਪ੍ਰਿੰਸੀਪਲ ਦੇ ਵਿੱਚ ਜਿਹੜਾ ਫਤਿਹਵੀਰ ਹੈ ਉਹ ਬਾਹਰ ਆ ਜਾਵੇਗਾ ਹੁਣ ਉਮੀਦ ਹੈ ਕਿ ਉਹ ਫਤਿਹਵੀਰ ਕੁਝ ਹੀ ਚੰਦ ਸਕਿੰਟਾਂ ਦੇ ਵਿੱਚ ਕੁਝ ਹੀ ਮਿੰਟਾਂ ਦੇ ਵਿੱਚ ਤੁਹਾਡੇ ਸਾਹਮਣੇ ਹੋਵੇਗਾ ਦੱਸਦੇ ਚੱਲੀਏ ਕਿ ਜਿਹੜੇ ਲੋਕ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੋਂ ਨਾਰਾਜ਼ ਚੱਲ ਰਹੇ ਸਨ ਉਹਨਾਂ ਨੇ ਪ੍ਰਸ਼ਾਸਨ ਤੋਂ ਨਾਰਾਜ਼ ਹੁੰਦੇ ਹੋਏ ਮਾਨਸਾ ਬਠਿੰਡਾ ਜਿਹੜਾ ਹਾਈਵੇ ਹੈ ਉਸ ਨੂੰ ਜਾਮ ਕਰ ਦਿੱਤਾ ਸੁਨਾਮ ਦੇ ਲਾਗੇ ਜਿਹੜਾ ਹਾਈਵੇ ਹੈ ਮਾਨਸਾ ਬਠਿੰਡਾ ਉਸ ਦੇ ਉੱਤੇ ਧਰਨਾ ਲਾਇਆ ਗਿਆ ਪ੍ਰਸ਼ਾਸਨ ਦੇ ਖਿਲਾਫ ਕਿਉਂਕਿ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲੱਗ ਰਹੇ ਸਨ ਕਿ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਢਿੱਲ ਵਿਖਾਈ ਹੈ ਰੈਸਕਿਊ ਆਪਰੇਸ਼ਨ ਦੇ ਵਿੱਚ ਜੋ ਕੰਮ ਪਹਿਲਾਂ ਕਰਨੇ ਚਾਹੀਦੇ ਸਨ ਉਹ ਬਹੁਤ ਡਿਲੇ ਨਾਲ ਕੀਤੇ ਗਏ ਹੈ ਸੋ ਇਸ ਨਾਰਾਜ਼ਗੀ ਨੂੰ ਰੱਖਦੇ ਹੋਏ ਤਮਾਮ ਲੋਕ ਉਹ ਪ੍ਰਦਰਸ਼ਨਕਾਰੀਆਂ ਨੇ ਮਾਨਸਾ ਬਠਿੰਡਾ ਹਾਈਵੇ ਜੋ ਕਿ ਸੁਨਾਮ ਦੇ ਲਾਗੇ ਲੱਗਿਆ ਸੀ ਪ੍ਰੋਟੈਸਟ ਚੱਕਦਾ ਉਹ ਜਾਮ ਕਰ ਦਿੱਤਾ ਸੀ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਸੋ ਫਿਲਹਾਲ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਉਸੇ ਪਿੰਡ ਦੀ ਜਿਹੜੇ ਪਿੰਡ ਦਾ ਵਸਨੀਕ ਹੈ ਸਾਡਾ ਹਰਮਨ ਪਿਆਰਾ ਫਤਿਹਵੀਰ ਔਰ ਕੁਝ ਹੀ ਪਲ ਦੇ ਵਿੱਚ ਫਤਿਹਵੀਰ ਸਾਡੇ ਸਾਰਿਆਂ ਦੇ ਸਾਹਮਣੇ ਆਵੇਗਾ ਅਸੀਂ ਮੌਜੂਦ ਹਾਂ ਫਤਿਹਵੀਰ ਦੇ ਘਰ ਦੇ ਬਿਲਕੁਲ ਬਾਹਰ ਜਿੱਥੇ ਫਤਿਹਵੀਰ ਦਾ ਪਰਿਵਾਰ ਵੀ ਇੰਤਜ਼ਾਰ ਕਰ ਰਿਹਾ ਹੈ ਹਰ ਕੋਈ ਅੱਖ ਬਣਾ ਕੇ ਉਸ ਨਜ਼ਰੀਏ ਨਾਲ ਉਸ ਬੋਰਵੈਲ ਦੇ ਉੱਤੇ ਦੇਖ ਰਿਹਾ ਜਿਸ ਦੇ ਰਸਤੇ ਮਾਸੂਮ ਛੋਟਾ ਜਿਹਾ ਰਾਜ ਦੁਲਾਰਾ ਜਾਣੀ ਕਿ ਫਤਿਹ ਬਾਹਰ ਆਵੇਗਾ ਪਰਿਵਾਰ ਬਹੁਤ ਹੀ ਔਖੇ ਸਮੇਂ ਦੇ ਵਿੱਚੋਂ ਇਹਨਾਂ 5 ਦਿਨਾਂ ਦੇ ਦੌਰਾਨ ਨਿਕਲਿਆ ਸੋ ਅੱਜ 10 ਜੂਨ 2019 10 ਜੂਨ ਜਾਣੀ ਕਿ ਫਤਿਹ ਦਾ ਜਨਮ ਦਿਨ ਸੋ ਤਮਾਮ ਜਾਣਕਾਰੀ ਸਾਡੇ ਚੈਨਲ ਵੱਲੋਂ ਤੁਹਾਡੇ ਸਾਹਮਣੇ ਸਾਂਝੀ ਕੀਤੀ ਜਾ ਰਹੀ ਹੈ ਇੱਕ ਇੱਕ ਪਲ ਦੀ ਜਾਣਕਾਰੀ ਤੁਹਾਨੂੰ ਸਾਡੇ ਚੈਨਲ ਵੱਲੋਂ ਦਿੱਤੀ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ ਜਿਹੜੇ ਲੋਕ ਬੋਰਵੈਲ ਦੇ ਉੱਤੇ ਬੈਠੇ ਹੋਏ ਆ 2 ਰੱਸੀਆਂ ਉਸ ਬੋਰਵੈਲ ਮਸ਼ੀਨ ਦੇ ਉੱਤੇ ਪਾਈਆਂ ਗਈਆਂ ਨੇ ਇੱਕ ਰੱਸੀ ਦੇ ਜ਼ਰੀਏ ਵਿਅਕਤੀ ਨੂੰ ਹੇਠਾਂ ਭੇਜਿਆ ਗਿਆ ਜੋ ਕਿ ਉੱਪਰਲੀ ਰੱਸੀ ਹੈ ਔਰ ਦੂਸਰੀ ਰੱਸੀ ਜੋ ਕਿ ਬਿਲਕੁਲ ਹੀ ਉਸ ਦੇ ਨਾਲ ਹੈ ਉਹਦੇ ਜ਼ਰੀਏ ਜਿਹੜੀ ਰੇਤ ਥੱਲੇ ਫਸੀ ਹੋਈ ਹੈ ਉਸ ਨੂੰ ਬਾਹਰ ਕੱਢਣ ਦਾ ਕੰਮ ਜਾਰੀ ਹੈ ਸੋ ਕਿਤੇ ਨਾ ਕਿਤੇ ਹੁਣ ਉਡੀਕ ਜਿਹੜੀ ਉਹ ਖਤਮ ਹੁੰਦੀ ਨਜ਼ਰ ਆ ਰਹੀ ਹੈ ਕਿਉਂਕਿ ਗੱਲਬਾਤ ਕੀਤੀ ਸੀ ਉਹ ਆਪਣੇ ਸਹਿਯੋਗੀਆਂ ਦੇ ਨਾਲ ਅਮਰੀਕ ਦੇ ਡਾਕਟਰ ਦੇ ਨਾਲ ਮੌਜੂਦ ਹੈ ਔਰ ਡਾਕਟਰਸ ਨੇ ਸਾਰੀ ਤਿਆਰੀ ਕੀਤੀ ਹੋਈ ਹੈ ਕਿਸ ਤਰ੍ਹਾਂ 에ਅਰ ਐਂਬੂਲੈਂਸ ਦੇ ਵਿੱਚ ਲੈ ਕੇ ਜਾਣਾ ਜਾਂ ਜਿਹੜੀ ਵੈਨ ਉਸ ਦੇ ਜ਼ਰੀਏ ਲੈ ਕੇ ਜਾਣਾ ਜਿਸ ਦੇ ਵਿੱਚ ਵੈਂਟੀਲੇਟਰ ਮਸ਼ੀਨ ਵੀ ਹੈ ਜਿਸ ਦੇ ਵਿੱਚ ਆਕਸੀਜਨ ਸਿਲੰਡਰ ਵੀ ਹੈ ਜਿਸ ਦੇ ਵਿੱਚ ਰੈਸਪੀਰੇਟਰੀ ਸਿਸਟਮ ਦੀ ਮਸ਼ੀਨ ਵੀ ਲਗਾਈ ਗਈ ਹੈ ਕਾਰਡ ਸਿਸਟਮ ਵੀ ਹੈ ਕਿਉਂਕਿ ਇੱਕ ਚੀਜ਼ ਦਾ ਬੜੀ ਦੇਖੇ ਦੇ ਨਾਲ ਕੰਮ ਕਰੇਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਸਾਹ ਲੈਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਉਸ ਦੀ ਦਿਲ ਦੀ ਧੜਕਨ ਠੀਕ ਹੈ ਉਹਦੀ ਹਾਰਟ ਕਿਸ ਪੋਜੀਸ਼ਨ ਦੇ ਨਾਲ ਚੱਲ ਰਹੀ ਹੈ ਸੋ ਤਮਾਮ ਛੋਟੇ ਫਾਈਲਾਂ ਜੋ ਕਿ ਬਹੁਤ ਜ਼ਰੂਰੀ ਹੈ ਇਹ ਤਮਾਮ ਮਸ਼ੀਨਰੀ ਆਈਸੀਯੂ ਦੇ ਵਿੱਚ ਹੁੰਦੀ ਹੈ ਪਰ ਸਪੈਸ਼ਲ ਆਈਸੀਯੂ ਦੀ ਜਿਹੜੀ ਮਸ਼ੀਨਰੀ ਹੈ ਉਹ ਇੱਥੇ ਇੱਕ ਐਂਬੂਲੈਂਸ ਦੇ ਵਿੱਚ ਮੁਹੱਈਆ ਕਰਵਾਈ ਗਈ ਹੈ ਉੱਥੇ ਲਗਾਈ ਗਈ ਹੈ ਔਰ ਤੁਹਾਨੂੰ ਦੱਸਦੇ ਚੱਲੀਏ 에ਅਰ ਐਂਬੂਲੈਂਸ ਦਾ ਵੀ ਪ੍ਰਬੰਧ ਕੀਤਾ ਜੀ ਸਰਕਾਰ ਨੇ ਸਾਰਾ ਖਰਚਾ ਆਪਣੇ ਜ਼ਿੰਮੇ ਚੁੱਕਿਆ ਹੋਇਆ ਹੈ ਰੈਸਕਿਊ ਆਪਰੇਸ਼ਨ ਦਾ ਇਸ ਦੀ ਜਾਣਕਾਰੀ ਸਥਾਨਕ ਜਿਹੜੇ ਮੰਤਰੀ ਸਨ ਕੈਬਨਿਟ ਮੰਤਰੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਬ੍ਰਿੰਦਰ ਸਿੰਘ ਉਹਨਾਂ ਨੇ ਸਾਡੇ ਨਾਲ ਜਦੋਂ ਸੁਬਾਹ ਗੱਲਬਾਤ ਕੀਤੀ ਤਾਂ ਉਹਨਾਂ ਨੇ
सरकार पंजाब के मुख्यमंत्री पंजाब की कांग्रेस सरकार चुकेगी और बच्चे के इलाज लिए जो भी खर्चा आएगा उसकी भी जिम्मेवारी पंजाब सरकार की होगी। तो हम उम्मीद है उस मासूम दी उस छोटे ਜਿਹੇ ਬੱਚੇ ਦੀ ਜਿਸ ਦੀ ਜੰਗ ਲਗਾਤਾਰ ਆਪਣੀ ਮੌਤ ਦੇ ਤਰੀਕੇ ਨਾਲ ਲੜ ਰਿਹਾ ਸੀਗਾ ਪੋਲੈਂਡ ਦੇ ਵਿੱਚ, ਜਿਸ ਦੇ ਵਿੱਚ ਉਹ ਪਿਛਲੇ 5 ਦਿਨਾਂ ਤੋਂ ਡਿੱਗਿਆ ਹੋਇਆ ਸੀ। ਸੋ ਲਗਾਤਾਰ ਤਸਵੀਰਾਂ ਤੁਸੀਂ ਸਾਡੇ ਚੈਨਲ ਦੇ ਉੱਤੇ ਦੇਖ ਰਹੇ ਹੋ। ਇੱਕ ਵਾਰ ਫਿਰ ਤੋਂ रेत बाहर कटी गई है और उम्मीद जताई जा रही है कि जल्द से जल्द रेत बाहर कटन तो बाद और छोटा जहा मासूम बच्चा मैंने फिर हो गया बाहर ऑटो कट हो जाता है टाइम लग्या हुआ है तो तमाम कनेक्ट कर लो फिर हो गए ਤੁਸੀਂ ਇੱਕ ਪਲ ਦੀ ਜਾਣਕਾਰੀ ਟੀਵੀ ਸਕਰੀਨ ਦੇ ਉੱਤੇ ਮੋਬਾਈਲ ਫੋਨ ਦੇ ਉੱਤੇ ਲੈ ਰਹੇ ਆਟੋ ਵਾਲਾ ਹੋ ਗਿਆ ਕਿ ਕਨੈਕਟ ਸੋ तमाम ਤਸਵੀਰਾਂ ਰੀਸੈਂਟ ਬਿਲਕੁਲ ਤਾਜ਼ਾ ਤਸਵੀਰਾਂ ਤਾਜ਼ਾ ਹਾਲਾਤ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾ ਰਹੇ ਨੇ ਜਿਸ ਦੇ ਵਿੱਚ ਡਾਕਟਰਾਂ ਦੀ ਟੀਮ ਪੁਲਿਸ ਬਲ NDRF ਦੇ ਮੁਲਾਜ਼ਮ जो SGM ने तहसीलदार ने हर वो सीनियर अधिकारी पिछले 5 दिनों तो ऐसे ही जगह पे डेरे लगा के बैठा हुआ है और तांग लगाई जा रही है उस मासूम की चल तो समा बहुत घट रह गया जब साडा फतेहवीर ਤੁਹਾਡਾ ਫਤਿਹਵੀਰ ਸਾਡੇ ਸਾਰਿਆਂ ਦਾ ਫਤਿਹਵੀਰ ਸਾਡੇ ਸਾਰਿਆਂ ਦੇ ਸਾਹਮਣੇ ਕੁਝ ਹੀ ਪਲਾਂ ਦੇ ਵਿੱਚ ਬਾਹਰ ਆ ਜਾਵੇਗਾ। ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ। मैं रिक्वेस्ट करांगा अपने कैमरा पर्सन ਨੂੰ ਇੱਕ ਵਾਰ ਕਿ ਲੋਕਾਂ ਦੇ ਹਜੂਮ ਵੱਲ ਕੈਮਰਾ ਘੁਮਾਇਆ ਜਾਵੇ, ਲੋਕਾਂ ਦਾ ਇਕੱਠ ਦਿਖਾਇਆ ਜਾਵੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇੱਥੇ ਮੌਜੂਦ ਹਨ। ਬੈਰੀਗੇਡਸ ਦੇ ਪਿੱਛੇ ਪਿੱਛੇ ਜਿੱਥੋਂ ਤੱਕ ਨਜ਼ਰ ਜਾ ਰਹੀ ਹੈ ਇਨਸਾਨ ਟਰਾਲੀਆਂ ਦੇ ਉੱਤੇ ਚੜੇ ਹੋਏ ਹਨ। ਪਿੰਡ ਵਾਸੀ ਦੂਰ ਦਰਾਡੇ ਆਏ ਹੋਏ ਸਿਰਫ ਨੇੜੇ ਤੇੜੇ ਤੋਂ ਪਿੰਡਾਂ ਤੋਂ ਨਹੀਂ ਬਲਕਿ ਦੂਰ ਦਰਾਡੇ ਦੇ ਸ਼ਹਿਰਾਂ ਤੋਂ ਵੀ ਕਈ ਕਿਲੋਮੀਟਰ ਦਾ ਫਾਸਲਾ ਜਿਹੜਾ ਉਹ ਤੈਅ ਕਰਦੇ ਹੋਏ ਕਈ ਵੱਡੇ ਸ਼ਹਿਰਾਂ ਤੋਂ ਸਨਅਤੀ ਸ਼ਹਿਰ ਲੁਧਿਆਣਾ ਤੋਂ ਅੰਮ੍ਰਿਤਸਰ ਤੋਂ ਹੋਰ ਕਈ ਦੂਰ ਦਰਾਡਿਓਂ ਲੋਕ ਇੱਥੇ ਮੌਜੂਦ ਨੇ ਆਪਣਾ ਘਰ ਬਾਹਰ ਛੱਡ ਕੇ ਸਾਰਾ ਕੁਝ ਛੱਡ ਕੇ ਉਹ ਸਾਹਮਣੇ ਆਏ ਔਰ ਤੁਸੀਂ ਦੇਖ ਸਕਦੇ ਮੁੜ ਤੋਂ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਿਹਾ ਉਸੇ ਬੋਰਵੈਲ ਦੇ ਜ਼ਰੀਏ ਜਿਸ ਦੇ ਵਿੱਚ ਪਟਿਆਲਾ ਦੇ IG ਇੱਥੇ ਮੌਜੂਦ ਹਨ ਔਰ ਬੋਰਵੈਲ ਦਾ ਉਹ ਜਾਇਜ਼ਾ ਲੈ ਕੇ ਸਾਹਮਣੇ ਆਏ ਹਨ। ਉਸ ਬੋਰਵੈਲ ਦੇ ਵਿੱਚ ਜੋ ਕਿ ਮਾਸੂਮ ਫਤਿਹਵੀਰ ਬਾਹਰ ਆਏ ਹਨ तमाम सीनियर लीडरशिप मौके पर मौजूद है। एक पल के उत्ते निगाह रखी जा रही है मंत्रिमंडल को लैके और जिन्हें भी उच्च अधिकारी ने मौके पर मौजूद है। एक पल के उत्ते एक घड़ी के उत्ते निगाह रखी जा रही है ਤਾਂ ਜੋ ਕਿਸੇ ਕਿਸਮ ਦੀ ਕੋਈ ਕੋਤਾਹੀ ਨਾ ਵਰਤੀ ਜਾਏ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਸੋ ਬੜੀ ਸੰਜੀਦਗੀ ਦੇ ਨਾਲ ਸੰਜਮ ਦੇ ਨਾਲ ਹਰ ਇੱਕ ਪਲ ਦੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੁਹਾਡੇ ਤੇ ਧਰਨਾ ਲੱਗਿਆ ਹੋਇਆ ਗੱਲਬਾਤ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੋਰ ਸਾਰੀ ਸਾਡੇ ਮੌਕੇ ਤੇ ਮੌਜੂਦ ਨੇ और आज दिन मनाया गया तुम देख सकते हो पंजाब के तमाम सीनियर पुलिस अधिकारी DC साहब जिन्हें भी सीनियर पहुंचे पंजाब के DC 11 भी बज सकते 12 भी बज सकते इस जगह के उच्च अधिकारी जड़े पुलिस कांस्टेबल हर कोई इतने पहुंचा हुआ जी कटिंग कर रहे हैं DC जड़े स्लो कर रहे हैं सब हो गए IG पहुंचे हुए एक कल दी जानकारी इतने ली जा रही है मौके के हालात देखे जा रहे हैं कि कदों तक ये बच्चा बाहर आता है। हर एक पुलिस मुलाजम आपको अपनी हद मेरे हिसाब से 17 घंटे से 12 घंटे उन्होंने उच्च अधिकारियों ने उन्होंने पोजीशन लैन के लिए किया हुआ है कवर कर सकते जिस पे चलते हद 20 घंटे अधिकारी मैं अपनी पोजीशन के तैनात नाल साडा सारा शहर सीज कर रखिਆ जी ਜ਼ਿਲ੍ਹੇ ਦੇ ਉਹ ਵੀ ਮੌਜੂਦ ਨੇ। ਲਗਾਤਾਰ ਪ੍ਰਸ਼ਾਸਨ ਵੱਲੋਂ ਬਰੀਕੀ ਦੇ ਨਾਲ ਇੱਕ ਹਰਕਤ ਦੇ ਉੱਤੇ ਅੱਖ ਰੱਖੀ ਜਾ ਰਹੀ ਹੈ
ਕਿ ਕਿਸੇ ਤਰੀਕੇ ਦੀ ਕੋਈ ਵੀ ਗਲਤੀ ਨਾ ਹੋ ਜਾਵੇ, ਕਿਉਂਕਿ ਕੁਝ ਹੀ ਪਲਾਂ ਦੇ ਵਿੱਚ ਫਤਿਹਵੀਰ ਲਾਈਵ ਹੀ ਚੱਲ ਰਿਹਾ ਬਾਹਰ ਆਉਣ ਵਾਲਾ ਪੁਲਿਸ ਦੀ ਟੁਕੜੀ ਜਿਹੜੀ ਤੁਸੀਂ ਦੇਖ ਸਕਦੇ ਹੋ ਹਰ ਇੱਕ ਕੋਨੇ ਤੇ ਤੈਨਾਤ ਕੀਤੀ ਗਈ ਹੈ। ਪੁਲਿਸ ਕਾਂਸਟੇਬਲ ਤੇ ਉਹਨਾਂ ਤੋਂ ਗਏ ਨੇ ਔਰ ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਗਈਆਂ ਜੇਕਰ ਸਥਿਤੀ ਤਣਾਅਪੂਰਨ ਹੁੰਦੀ ਹੈ, ਲੋਕ ਭਾਵੁਕ ਹੋ ਕੇ ਕਹਿਣ ਦੀ ਕੋਸ਼ਿਸ਼ ਕਰਦੇ ਆ ਅਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੇ ਨਾਲ ਨਜਿੱਠਿਆ ਜਾਏਗਾ। ਤੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਇੱਥੇ ਤੈਨਾਤ ਕੀਤੇ ਗਏ। ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਇਸ ਵਕਤ ਭਗਵਾਨਪੁਰਾ ਫੇਰਾ ਰੋਡ ਤੇ ਪਿੰਡ ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਭਗਵਾਨਪੁਰਾ ਦੀਆਂ। ਉਹ ਭਗਵਾਨਪੁਰਾ ਪਿੰਡ ਜੋ ਕਿ ਫਤਿਹਪੁਰ ਜਿਹੜੇ ਫਤਿਹ ਦੇ ਬਿਲਕੁਲ ਘਰ ਦੇ ਨਜ਼ਦੀਕ ਪਿੰਡ ਹੈ ਔਰ ਸੇਰੋ ਰੋਡ ਤੇ ਸਥਿਤ ਹੈ, ਸੁਨਾਮ ਦੇ ਬਿਲਕੁਲ ਲਾਗੇ ਹੈ। ਇੱਕ ਇੱਕ ਪਲ ਦੀ ਜਾਣਕਾਰੀ ਸਾਡੇ ਸਹਿਯੋਗੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। तमाम पुलिस बल ਇੱਥੇ तैनात है, सीनियर लीडरशिप तैनात है। विजेंद्र सिंगला जो कि पंजाब के कैबिनेट मिनिस्टर ने वो ऊपर बैठे हुए थले के हालातों का जायजा ले रहे हैं और उम्मीद जताई जा रही है कि जल्द ही यह बच्चा जड़ा वापस आएगा। सो फिलहाल मेरे सहयोगी कृष्ण जानकारी क्योंकि वो जिस तरह कह रहे हैं कि उन्होंने को कुछ जानकारी है वो जरूर साझी करेंगे, उस तो बाद मुड़ फिर तुहानू सारे हालातों की जानकारी दी जाएगी। सो फिलहाल दे लई कृष्ण तुहानू ब्रीफ दे विच जानकारी देंगे जो इन्हां कोल एक्सक्लूसिव जिस तरह का जो 99 घंटे कर चुके हैं, तकरीबन 100 के घंटा पार हो चुका है, 6 घंटा है, पर प्रशासनिक अधिकारी कितने कितने चुप्पी बट्टे दिखाई दे क्योंकि मीडिया की दूरी जो रखी गई है जी फैमिली यानी कि जी फतेहवीर सिंह की जो परिवार है उसको भी थोड़ा गया। सो 100 घंटे का तकरीबन कह सकते हैं कि 100 घंटा बीत चुका है, पर जो ऑपरेशन है रेस्क्यू ऑपरेशन हाले भी जारी है। तो एक ताज़ा अपडेट और इस मामले के है कि सुनाम का नज़दीक जो इलाका है यानी कि सवेरे भी खबर आई थी कि मानसा तो जो पटियाला हाईवे है स्टेट हाईवे कुछ जो इतों के लोग से गुस्से के आके उन्होंने जाम कर दिया सी, पर हाले भी जो जाम है वो बरकरार है। 3 जगह के उत्ते लोगों के वालों जो रोज़ के आके प्रदर्शन किया गया, लगातार ट्रकों को रोक के जो सड़कों के विचकार सुटिया गया भी तां जो किसी भी व्हीकल को आसानी के नाल ना लंघ एजुटेशन कर रहे हैं। पर लोगों का एक अल्टीमेट में भी है कि लोगों ने तकरीबन 9 तो लैके 9:30 बजे तक का प्रशासन को समा दिता कि जेकर प्रशासन इस मामले के रिकवरी नहीं करता तो आने वाले समय के भारी नुकसान सरकारी किन्नी का कर सकते। सूत्रों के हवाले तो खबरें भी सामने है कि सरकार को अल्टीमेटम दिता जा चुका है। लोगों के वालों जो सुनाम के जो इतने लोग ने वो अल्टीमेटम के रूप में सरकार को एक धमकी जरिए अपनी आवाज़ पहुँचाने की कोशिश कर रहे हैं कि जेकर प्रशासन इस तरह की कारगुजारी अगे बढ़ता रहा सो प्रशासन के हाथ क्योंकि 100 घंटे तो समा उपर बीत चुकी है, लगातार कह सकते हैं कि प्रशासन के हाथ हाल तक खाली दिखाई दे रहे हैं। भेज दिए भाजी भाजी इधर भी आ जाओ वाइट लेन जो वधिया है की हाल है ठीक ठाक कैमरा रिकॉर्ड तो नहीं ਤੁਸੀਂ ਕਰ ਲਓ ਪਹਿਲਾਂ ਬਾਅਦ ਚ ਮੈਂ ਰਿਕਾਰਡ ਕਰ ਲਾਂ ਤੁਸੀਂ ਪਹਿਲਾਂ ਕਰ ਲਓ लगातार आ गए हो ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬੀ ਸਿੰਗਰਾਂ ਚੋਂ ਪਹਿਲੇ ਸਿੰਗਰ ਦੀ ਐਂਟਰੀ ਇੰਦਰ ਪੰਡੋਰੀ ਜੀ ਜਿਹੜੇ ਇੱਥੇ ਫਤਿਹਵੀਰ ਸਿੰਘ ਦੀ ਰੈਸਕਿਊ ਆਪਰੇਸ਼ਨ ਨੂੰ ਦੇਖਣ ਆਏ ਨੇ। ਪੰਜਾਬੀ ਸਿੰਗਰ ਤੇ ਰਾਈਟਰ ਇੰਦਰ ਪੰਡੋਰੀ ਜਲਦ ਹੀ ਓਪਨ ਪੰਜਾਬੀ ਕੈਮਰੇ ਤੇ ਤੁਹਾਨੂੰ ਇੰਟਰੋਡਿਊਸ ਕਰਵਾਉਣੇ ਤੇ ਇਸ ਰੈਸਕਿਊ ਆਪਰੇਸ਼ਨ ਦੀਆਂ ਆਖਰੀ ਤਸਵੀਰਾਂ
ਬਹੁਤ ਹੀ ਜਲਦ ਇਸ ਰੈਸਕਿਊ ਆਪਰੇਸ਼ਨ ਦਾ ਸਕਸੈਸਫੁਲ ਐਂਡ ਹੋਣ ਜਾ ਰਿਹਾ। ਹਾਂਜੀ ਵੀਰੇ ਲੈ ਲਓ ਪਹਿਲਾਂ ਫਿਰ ਬਸ 2 ਮਿੰਟ ਵਾਈਟ ਅਪ ਕਰ ਦੇ ਠੀਕ ਹੈ ਲਗਾਤਾਰ ਸਾਰੇ ਭਾਜੀ ਜਿਹਨੂੰ ਕਹਾਂਗੇ ਉਹਨੂੰ ਦਵਾਉਣੇ ਠੀਕ ਹੈ ਕਰੋ ਸਾਰਿਆਂ ਨੂੰ ਕਰੋ ਕਰੀ ਜਾਓ। ਚੱਲੋ ਅੱਛਾ ਭਾਜੀ ਫਿਰ ਵੀਰੇ ਹੈਪੀ ਬਰਥਡੇ ਪੰਜਾਬ ਲਾਈਵ ਟੀਵੀ। ਅੱਛਾ ਜੀ ਵੀਰੇ ਕਿੱਦਾਂ ਠੀਕ ਠਾਕ ਹਾਂਜੀ ਹਾਂਜੀ ਕਿੱਦਾਂ ਨਹੀਂ ਚਲੋ ਕੋਈ ਨਹੀਂ ਪਛਾਣ ਅੱਛਾ ਅੱਛਾ ਹਾਂਜੀ ਤੁਸੀਂ ਆ ਹੁਣ ਵੀ ਉੱਥੇ ਸੀ ਉਦੋਂ ਮਾਲੜੀ ਪਿੰਡ ਉਸ ਦਿਨ ਨਹੀਂ ਸੀ ਤੁਸੀਂ ਉਹ ਤੇ ਕੁੜੀਆਂ ਵਾਲੇ ਕੋਲ ਗਏ ਆਹੋ ਬਹੁਤ ਵਾਇਰਲ ਹੋਈ ਤੁਹਾਡੀ ਕਲਿੱਪ ਅੱਜ ਲਿਆਂਦਾ ਮੈਂ ਅੱਜ ਵੀ ਹੈਗਾ ਹਾਂ ਨਾਲ ਚੱਲਦੇ ਆ ਉਹਦਾ ਸਵੇਰ ਦੇ ਆਪਾਂ ਅੱਛਾ ਠੀਕ ਹੈ ਕੋਈ ਨਹੀਂ ਕਰ ਦਿੰਦੇ ਮੋਰੇ ਬਾਈ ਕਿੱਥੇ ਆ ਤੁਹਾਡਾ ਲੱਗਾ ਅੱਛਾ ਉੱਧਰ ਤੁਹਾਡਾ ਕੋਈ ਨਹੀਂ ਵਧੀਆ ਹੈ ਨਾ ਉਧਰ ਆਇਓ ਸਟੂਡੀਓ ਤੁਸੀਂ ਚੰਡੀਗੜ੍ਹ ਕਰਦੇ ਹੋ ਕਿਤੇ ਇੰਡੀਅਨ ਆਈਡਲ ਦੀ ਪੈ ਗਿਆ ਉਹਦੀ ਵੀ ਨਕੋਦਰ ਹਾਂ ਪਲੱਸ ਆਪਾਂ ਸਟੂਡੀਓ ਰਣਵੀਰ ਦੀ ਕੀਤੀ ਰਣਵੀਰ ਆਇਆ ਸੀ ਨਕੋਦਰ ਥੋੜੇ ਦਿਨ ਨਹੀਂ ਹੋਏ ਤਾਂ ਮੈਂ ਲਿੰਕ ਵੀ ਭੇਜਿਆ ਸੀ ਰਣਵੀਰ ਕਦੇ ਦਾ ਤੂੰ ਆਵੇਂਗਾ ਵੀਰੇ ਮੈਂ ਤੁਸੀਂ ਕਿਹੜੇ ਨੰਬਰ ਤੇ ਭੇਜਿਆ ਤੁਹਾਡੇ ਵਾਲਾ ਮੇਰੇ ਕੋਲ ਪਰਸਨਲ ਨੰਬਰ ਵੀ ਹੈਗਾ ਮੈਂ ਤੁਹਾਨੂੰ ਰਿਪਲਾਈ ਨਹੀਂ ਕੀਤਾ ਮੇਰਾ 75 ਨੰਬਰ ਹੈ ਮੈਸੇਜ ਵੀਰੇ 1500 2000 ਰੋਜ਼ ਮੈਸੇਜ ਆਉਂਦਾ ਚੱਕਰ ਇਹ ਚੱਲ ਜਾਂਦੇ ਮੈਸੇਜ ਹਾਂ ਮੈਂ ਵੀ ਲਾਇਆ ਖੁਸ਼ਬਾਜ ਨੇ ਵੀ ਲਾਇਆ ਕਿੰਨੀ ਵਾਰੀ ਲਾਇਆ ਅੱਛਾ ਜੀ ਉਹਦਾ ਹੁਣ ਭਾਜੀ ਖੁਸ਼ਬਾਜ ਦਾ ਤਾਂ ਪੜਦੇ ਹੋਣੇ ਭਾਈ ਉਹਦਾ ਤਾਂ ਨਹੀਂ ਛੱਡਦੇ ਚੱਜ ਦਾ ਬੰਦਾ ਫੋਨ ਲਾਊ ਬਾਈ ਤਾਂ ਹੀ ਚੱਕ ਹੁੰਦਾ ਫੋਨ ਜੇ ਤੋਂ ਨੰਬਰ ਆ ਉਹ ਆਪਣਾ ਹੀ ਹੋਊਗਾ ਬੰਦਾ ਤਾਂ
ਇੱਕ ਨਾ ਫੋਨ ਦਾ ਜਿਹੜਾ ਟਾਈਮਿੰਗ ਆ ਭਾਜੀ, ਇੱਕ ਆ ਇਹੀ ਆ ਨੰਬਰ ਤਾਂ ਮੇਰਾ। ਇੱਥੇ ਪਰ ਨਾ ਫਿਰ ਮੈਸੇਜ ਬਹੁਤ ਆਉਂਦੇ ਆ, ਜਾਂ ਤੁਸੀਂ ਮਾੜੇ ਹੁਣ ਕਰ ਦਿਓ। ਇੱਕ ਆ पचहत्तर वाला नंबर है हमारा 500 नंबर ਪਿੱਛੇ ਨੂੰ ਛੱਡ ਦਿਓ। ਸਰ ਇੱਥੇ ਰਹਿਣਾ ਸਾਰੇ ਹੀ ਸਾਰੇ ਹੀ ਰਹੋ ਭਾਜੀ, ਜ਼ਿਆਦਾ ਵਧੀਆ ਰਹੋ। ਕਿਉਂਕਿ ਇੱਕ ਹਰ ਇੱਕ ਚੈਨਲ ਤੇ ਐਕਸਕਲੂਸਿਵ ਚੱਲੇਗੀ ਆਪੋ ਆਪਣੀ, ਨਾਲੇ ਇਸ ਸਮੇਂ ਸਾਰਾ ਪ੍ਰੋਜੈਕਸ਼ਨਸ ਨਾ ਉਸ ਪਾਸੇ ਨੂੰ ਹੈ, ਇੱਧਰ ਕਰਾਂਗੇ ਫੇਸ ਦੀ ਲਾਈਟ ਦੀ ਵੀ। ਚਲੋ ਫਿਰ ਉਧਰ ਹੋ ਜਾਓ। किस तरह की ਤੁਸੀਂ स्थिति है उसको ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਕਿੰਨਾ ਲੰਬਾ ਸਮਾਂ ਪ੍ਰਸ਼ਾਸਨ ਨੇ ਕਿਉਂਕਿ ਇਸ ਦੇ ਵਿੱਚ ਕਾਫੀ ਖਰਚ ਪਰ ਇਸ ਦੇ ਬਾਵਜੂਦ ਵੀ ਅੱਜ ਜਿਹੜੀ ਪ੍ਰਸ਼ਾਸਨ ਆਪਣੇ ਕੰਮ ਦੇ ਨਾਲ ਰੈਸਕਿਊ ਮਿਸ਼ਨ ਅੱਜ ਤੇ ਸ਼ੁਕਰੀਆ ਕਰਾਂਗਾ ਕਿ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਆਪਣੀ ਸੇਵਾ ਨਿਭਾਈ ਹੈ। ਢੇਰ ਸਾਰੇ ਇੱਥੇ ਐਨਡੀਆਰਐਫ ਦੀ ਟੀਮ ਹੈ, ਇੱਥੇ ਇੰਡੀਅਨ ਆਰਮੀ ਇਸ ਜ਼ਰੀਏ ਤੁਸੀਂ ਅੱਗੇ ਤੱਕ ਐਕਸ਼ਨ ਜਿਹੜੀ ਪਾਈ ਸੀ ਇੰਡੀਅਨ ਆਰਮੀ से दी गई थी, फिर उन्होंने सारी इलेक्शन से क्योंकि ਅਸੀਂ ਹੁਣ ਤੱਕ ਕੰਮ ਨਹੀਂ ਕਰਨਾ, ਨਾ ਤਾਂ ਪਰ ਯਾਰ ਬੜੀ ਅਸੀਂ ਕੁਝ 5 ਦਿਨਾਂ ਤੋਂ ਅਸੀਂ ਬੜੇ ਤੇ ਅਗਲੇ ਦਿਨ ਤੱਕ ਇੰਦਰ ਭਾਜੀ ਥੋੜੀ ਜਿਹੀ ਕੋਣੀ ਥੱਲੇ ਰੱਖਿਓ, ਬਸ ਬਹਿ ਜਾਓ ਭਾਵੇਂ ਇੱਥੇ ਬਹਿ ਜਾਓ, ਉਹਨੇ ਵੀ ਕੋਈ ਨਹੀਂ पूरे मामले से अपडेट आप ਪ੍ਰਸ਼ਾਦਾ ਵਾਹਿਗੁਰੂ ਜੀ ਹਾਂਜੀ ਦੇ ਦਿਓ ਦਿੱਤੀ ਗਿਆ। ਹਾਂਜੀ ਵਾਹਿਗੁਰੂ ਜੀ ਤੁਹਾਨੂੰ ਦੱਸਦੇ ਚੱਲੀਏ ਕਿ ਸਾਡੇ ਨਾਲ ਮਸ਼ਹੂਰ ਪੰਜਾਬੀ ਸਿੰਗਰ ਇੰਦਰ ਪੰਡੋਰੀ ਸਾਡੇ ਨਾਲ ਮੌਜੂਦ ਹੈ। ਔਰ ਸਭ ਤੋਂ ਪਹਿਲੇ ਪੰਡੋਰੀ ਸਾਹਿਬ ਤੁਹਾਡਾ ਸਵਾਗਤ ਹੈ। ਅਜਿਹੇ ਹਾਲਾਤਾਂ ਦੇ ਵਿੱਚ ਅੱਜ ਬਹੁਤ ਹੀ ਜਿਹੜਾ ਮੁਸ਼ਕਲ ਸਮਾਂ ਪਰਿਵਾਰ ਦੇ ਉੱਤੇ ਗੁਜ਼ਰਿਆ ਸੀਗਾ, ਆਖਿਰਕਾਰ ਹੁਣ ਉਹ ਰੈਸਕਿਊ ਆਪਰੇਸ਼ਨ ਜਿਹੜਾ ਬਿਲਕੁਲ ਆਪਣੇ ਅੰਤਿਮ ਪੜਾਅ ਦੇ ਵੱਲ ਹੈ ਔਰ ਸਾਰੇ ਕੰਮ ਮੁਕੰਮਲ ਕਰ ਰਹੇ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਹੜੇ ਪ੍ਰਸ਼ਾਸਨ ਨੇ ਇੱਥੇ ਕੰਮ ਕੀਤੇ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ? ਇੰਦਰ ਭਾਜੀ ਇੱਧਰ ਨੂੰ ਹੌਲੀ ਚੱਲਦਾ ਸੀ ਕਿਉਂਕਿ ਅਸੀਂ ਪਰਸੋਂ ਤੇ ਲੱਗੇ ਹੋਏ ਆ ਦੇਖਣ ਵਿੱਚ ਜੰਡੀ ਦੇ ਅੱਧਾ ਘੰਟਾ ਰਹਿ ਗਿਆ ਅੱਜ ਜਦੋਂ ਅਸੀਂ ਸ਼ਾਮ ਨੂੰ ਦੇਖਿਆ ਮੈਂ ਕਿਹਾ ਇੱਥੇ ਚੱਲ ਰਿਹਾ ਸਟੂਡੈਂਟਾਂ ਨੇ ਹੋਰ ਲੈ ਕੇ ਛੇਤੀ ਲੈ ਆਉਣਗੇ ਬਾਹਰ ਜੀ ਆਲਰੇਡੀ ਟਾਈਮ ਬਹੁਤ ਜ਼ਿਆਦਾ ਹੋ ਗਿਆ, ਆ ਜਾਣਾ ਚਾਹੀਦਾ। ਸਭ ਤੋਂ ਵੱਡੀ ਗੱਲ ਕੀ ਹੈ ਇਹਨਾਂ ਦਾ ਬਰਥਡੇ ਜੀ ਜੀ ਆਪਣਾ ਫੇਸ ਬਣਦਾ ਜੀ। ਸੋ ਜਿਵੇਂ ਤੁਸੀਂ ਦੇਖਿਆ ਕਿ ਮਸ਼ਹੂਰ ਸਿੰਗਰ ਇੰਦਰ ਪੰਡੋਰੀ ਹੈ ਔਰ ਕੀ ਕਹਿਣਾ ਚਾਹੋਗੇ ਉਹਨਾਂ ਪੰਜਾਬ ਦੇ ਵਲੰਟੀਅਰਸ ਦੇ ਲਈ ਜਿਨ੍ਹਾਂ ਨੇ ਬੇਇੰਤਹਾ ਦਿਨ ਰਾਤ ਧੁੱਪ ਦੇ ਵਿੱਚ ਧੁੱਪ ਦੀ ਪਰਵਾਹ ਕੀਤੇ ਬਿਨਾ 45 ਡਿਗਰੀ ਟੈਂਪਰੇਚਰ ਦੇ ਵਿੱਚ ਉਹਨਾਂ ਦੇ ਲਈ ਤੁਸੀਂ ਕੀ ਕਰੋਗੇ? ਇੱਥੇ ਕੰਮ ਕਰਦਾ ਜਿੰਨੀ ਗਰਮੀ ਤੇ ਹੁਣ ਵੀ ਦੇਖ ਲਓ ਕਿੰਨੀ ਧੂਪ ਸਲੂਟ ਹੀ ਆ ਸਾਡੇ ਵੱਲ। ਜੀ ਜੀ ਬਹੁਤ ਬਹੁਤ ਸ਼ੁਕਰੀਆ ਪੰਡੋਰੀ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇੰਦਰ ਪੰਡੋਰੀ ਜੀ ਸਾਡੇ ਨਾਲ ਸੀਗੇ। ਪੰਡੋਰੀ ਸਾਹਿਬ ਨੇ ਦੱਸਿਆ ਹੈ ਕਿ ਬਹੁਤ ਹੀ ਪਿਆਰੇ ਤਰੀਕੇ ਦੇ ਨਾਲ ਇਸ ਵਕਤ ਜੋਸ਼ ਦੇ ਨਾਲ ਦੇਖਿਆ ਜਿੰਨੀ ਵੀ ਰੈਸਕਿਊ ਟੀਮ ਹੈ ਪੂਰੀ ਜਦੋਜਹਿਦ ਦੇ ਨਾਲ ਪੂਰੇ ਜੋਸ਼ ਦੇ ਨਾਲ ਇਸ ਵਕਤ ਇੱਥੇ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ ਕਿਉਂਕਿ ਕੁਝ ਪਲ ਬਾਕੀ ਨੇ। ਨਾਲ ਦੀ ਨਾਲ ਪੰਡੋਰੀ ਜੀ ਨੇ ਬੈਸਟ ਵਿਸ਼ੇਸ ਵੀ ਦਿੱਤੀਆਂ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰੈਸਕਿਊ ਆਪਰੇਸ਼ਨ ਫਤਿਹਵੀਰ ਸਿੰਘ ਤੇ ਇਸ ਮੌਕੇ ਤੇ ਪੰਜਾਬੀ ਸਿੰਗਰ ਦੂਸਰੀ ਸਾਈਡ ਤੋਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਸੁਣਾਈ ਦੇ ਰਹੇ ਨੇ। ਇਸੇ ਦੌਰਾਨ ਸਾਡੇ ਕੋਲ ਇੰਦਰ ਪੰਡੋਰੀ ਪਹੁੰਚੇ ਨੇ ਤੇ ਉਹਨਾਂ ਨੂੰ ਪੁੱਛਦੇ ਆ ਇਸ ਮਸਲੇ ਤੇ ਪਹੁੰਚੇ ਹੋਏ ਨੇ। ਤੇ ਇੰਦਰ ਪੰਡੋਰੀ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਅਸੀਂ 2-3 ਦਿਨ ਤੋਂ ਹੀ ਦੇਖ ਰਹੇ ਸੀਗੇ ਕਿ ਅੱਧਾ ਘੰਟਾ ਸੋ ਅੱਧਾ ਘੰਟਾ ਨਹੀਂ ਹੋ ਰਿਹਾ ਸੀ। ਅੱਜ ਅਸੀਂ ਬੈਠੇ ਤਾਂ ਦੇਖਿਆ ਜਦੋਂ ਫਿਰ ਅੱਧਾ ਘੰਟਾ ਚੱਲੀ ਜਾ ਰਿਹਾ ਸੀ ਤੇ ਫਿਰ ਅਸੀਂ ਕਿਹਾ